ਤੁਹਾਡੇ ਲਈ ਸਵੇਰ ਦਾ ਅਪਡੇਟ ਅਮਰੀਕਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਪ੍ਰੋਗਰਾਮ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ 'ਚ ਸਹਿਯੋਗ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜਿਨ੍ਹਾਂ ਦੇ ਕੋਲੋਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ 408-272-2500। ਟਿਰਕੇਣਾ ਇਮੀਗ੍ਰੇਸ਼ਨ ਲਾ ਫਰਮ, US ਇਮੀਗ੍ਰੇਸ਼ਨ ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਰਨੀ ਜੇ ਟਿਰਕੇਣਾ 415-909-0573। ਗੁਰਪਾਲ ਸਿੰਘ ਸਪ੍ਰਿੰਗਫੀਲਡ ਵਰਜੀਨੀਆ, ਮਨਜੀਤ ਸਿੰਘ ਕੁਲਾਰ, ਅਵਤਾਰ ਸਿੰਘ ਮੰਜ਼ਿਲ ਕਲੋਵਿਸ, ਸਤਨਾਮ ਸਿੰਘ ਸਨੀ ਪੁਰੇਵਾਲ, ਅਮਰਜੀਤ ਸਿੰਘ ਦਸਾਂਝ ਯੂਬਾ ਸਿਟੀ, ਲਖਵੀਰ ਸਮਰਾ ਟੈਕਸਸ, ਗੁਰਮੇਲ ਸਿੰਘ ਲੱਦੜ ਬੇਕਰਸਫੀਲਡ, ਅਮਰਜੀਤ ਸਿੰਘ ਸਟਾਕਟਨ, ਸਰਬਜੀਤ ਸਿੰਘ ਟੂਰ ਨਿਊ ਜਰਸੀ, ਹਰਨੇਕ ਸਿੰਘ ਪਾਬਲਾ ਰੈਂਟਨ ਵਾਸ਼ਿੰਗਟਨ, H&M ਆਇਲ ontario, ਹਰਜੀਤ ਸਿੰਘ ਲੈਥਰੋਪ, ਗੁਰਮੇਲ ਸਿੰਘ ਬਲਬੀਰ ਬਾਸੀ ਐਲਗਰੋਵ, ਗੁਰਨੇਕ ਸਿੰਘ ਬਾਗੜੀ ਫਰੈਜ਼ਨੋ, ਧਰਮ ਸਿੰਘ ਰਵਿੰਦਰ ਬਸਰਾ ਬੇਕਰਸਫੀਲਡ, ਸ਼ਮਸ਼ੇਰ ਸਿੰਘ ਢੱਲੋਂ ਨਿਊਯਾਰਕ, ਗਰੇਵਾਲ ਟਰੈਵਲ ਸਰਵਿਸਿਜ਼ ਯੂਬਾ ਸਿਟੀ, ਟੈਕਸ ਪੇਰੋਲ ਵੀਜ਼ਾ OCI ਕਾਰਡ ਪਾਸਪੋਰਟ ਦੀਆਂ ਸਰਵਿਸਿਜ਼ ਲੈ ਸਕਦੇ ਹੋ। ਕਾਲ 5307517605। ਤੇ ਊੜਾ ਡੈਟ ਰਿਲੀਫ ਵਾਲੇ ਨਰਮਲ ਸਿੰਘ ਮਾਨ, ਇਕਨੋਮਿਕ ਹਾਰਡਸ਼ਿਪ ਚੱਲ ਰਹੀ ਹੈ, ਬੈਂਕਰਪਸੀ ਤੋਂ ਬਚਣਾ ਚਾਹੁੰਦੇ ਹੋ ਤਾਂ ਕਾਲ ਕਰੋ ਨਿਰਮਲ ਸਿੰਘ ਮਾਨ 8888889914 ਦੇ ਉੱਤੇ। ਇਹਨਾਂ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ 408-722-7698 ਦੇ ਉੱਤੇ। ਸੋ ਸਰੋਤਿਓ, ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਪੰਜਾਬੀ ਰੇਡੀਓ USA ਦੇ ਸਰੋਤੇ ਆ, ਪੰਜਾਬੀ ਰੇਡੀਓ USA ਦੇ 14 ਸਾਲ ਪੂਰੇ ਹੋਣ ਤੇ ਬਹੁਤ-ਬਹੁਤ ਵਧਾਈਆਂ। ਤੇ ਆਪਾਂ ਕੁਝ ਖਬਰਾਂ ਸਾਂਝੀਆਂ ਕਰਾਂਗੇ, ਉਸ ਤੋਂ ਬਾਅਦ ਤੁਹਾਡੀਆਂ ਕਾਲਸ ਵੀ ਲਵਾਂਗੇ। ਤੁਹਾਨੂੰ ਅੱਜ ਸਾਰਾ ਦਿਨ ਕਾਲਸ ਚੱਲੂਗੀਆਂ ਵੱਖ-ਵੱਖ ਪ੍ਰੋਗਰਾਮਾਂ 'ਚ। ਸਵੇਰ ਵਾਲਾ ਪ੍ਰੋਗਰਾਮ ਜਿਹੜਾ ਅਪਡੇਟ ਅਮਰੀਕਾ, ਤੁਸੀਂ ਕਦੋਂ ਸੁਣਨਾ ਸ਼ੁਰੂ ਕੀਤਾ, ਕਿੱਦਾਂ ਦਾ ਪ੍ਰੋਗਰਾਮ ਲੱਗਿਆ, ਕੀ ਤੁਹਾਨੂੰ ਨੌਲੇਜ ਮਿਲਿਆ, ਸਾਡੇ 'ਚ ਕੀ ਇੰਪਰੂਵਮੈਂਟ ਆਈ ਜਾਂ ਕੀ ਇੰਪਰੂਵਮੈਂਟ ਚਾਹੀਦੀ ਹੈਗੀ ਆ, ਜ਼ਰੂਰ ਤੁਸੀਂ ਕਾਲ ਕਰਕੇ 408-272-5200 ਤੇ ਆਪਣੇ ਵਿਚਾਰ ਜਿਹੜੇ ਆ ਪੇਸ਼ ਕਰ ਸਕਦੇ ਹੈਗੇ ਜੀ। ਤੇ ਸਾਡੇ ਵੱਲੋਂ ਵੀ, ਮੇਰੇ ਵੱਲੋਂ ਵੀ, ਸਾਰਿਆਂ ਨੂੰ ਹੀ, ਤੁਹਾਨੂੰ ਵੀ ਹਰਜੋਤ ਜੀ, ਪੰਜਾਬੀ ਰੇਡੀਓ USA ਦੀ ਸਾਰੀ ਟੀਮ ਨੂੰ, ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪੰਜਾਬੀ ਰੇਡੀਓ USA ਦੀ 14ਵੀਂ ਵਰ੍ਹੇਗੰਢ ਦੇ ਉੱਤੇ ਲੱਖ ਲੱਖ ਵਧਾਈ ਹੋਵੇ। ਤੁਹਾਡੇ ਸਾਰਿਆਂ ਦੇ ਸਹਿਯੋਗ ਮਿਲਦਾ ਰਿਹਾ ਪਿਛਲੇ ਇਹਨਾਂ ਦਹਾਕਿਆਂ ਦੇ ਵਿੱਚ, ਇਹਨਾਂ ਸਾਲਾਂ ਦੇ ਵਿੱਚ। ਸੋ ਉਸ ਦੇ ਲਈ ਅਸੀਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਵਧਾਈ ਦੇਣੀ ਆ, ਫੀਡਬੈਕ ਦੇਣੀ ਆ, ਗੱਲ ਕਰਨੀ ਆ, ਤਾਂ ਉਸ ਦੇ ਲਈ ਤੁਸੀਂ ਜਿਹੜਾ ਜ਼ਰੂਰ ਕਾਲ ਜਿਹੜੀ ਉਹ ਕਰ ਸਕਦੇ ਆ 408-272-5200 ਦੇ ਉੱਤੇ। ਕੁਝ ਕੁ ਖਬਰਾਂ ਦੇ ਉੱਤੇ ਆਪਾਂ ਪਹਿਲਾਂ ਨਜ਼ਰ ਮਾਰਾਂਗੇ, ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਡੀਆਂ ਜਿਹੜੀਆਂ ਕਾਲਸ ਆ ਉਹ ਲੈਣੀਆਂ ਸ਼ੁਰੂ ਕਰਾਂਗੇ ਜੀ। ਅੱਜ ਦੀਆਂ ਖਬਰਾਂ ਵੱਲ ਚੱਲੀਏ। ਕੱਲ ਆਪਾਂ ਖਬਰ ਸਾਂਝੀ ਕੀਤੀ ਸੀ, ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਸਟੈਪ ਡਾਊਨ ਕਰ ਗਏ ਆ ਤੇ ਕਮਲਾ ਹੈਰਿਸ ਉਹਨਾਂ ਨੇ ਨੋਮੀਨੇਟ ਕੀਤਾ ਹੈਗਾ। ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨ ਆ ਉਹ ਕਮਲਾ ਹੈਰਿਸ ਉਹਨਾਂ ਦੇ ਹੱਕ 'ਚ ਵੀ ਆਏ ਆ। ਬਹੁਤ ਸਾਰੇ ਜਿਹੜੇ ਸੀਨੀਅਰ ਲੈਵਲ ਦੇ ਡੈਮੋਕ੍ਰੇਟਸ ਆ ਉਹ ਹਜੇ ਚੁੱਪ ਵੀ ਬੈਠੇ ਹੈਗੇ ਆ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਵੀ ਜਦੋਂ ਪਤਾ ਸੀ ਵੀ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਦੀ ਸਿਹਤ ਇੰਨੀ ਗੁੱਡ ਨਹੀਂ ਹੈਗੀ ਤੇ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਆ ਇਸ ਰੇਸ ਵਿੱਚ ਨਹੀਂ ਆਉਣਾ ਚਾਹੀਦਾ ਸੀ। ਵੀ ਪੂਰੀ ਦੁਨੀਆ 'ਚ ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਆ ਵੀ ਡੈਮੋਕ੍ਰੇਸੀ ਹੋਣੀ ਚਾਹੀਦੀ, ਫਿਰ ਇਹ ਤਾਂ ਡੈਮੋਕ੍ਰੇਸੀ ਵਾਲਾ ਕੰਮ ਨਹੀਂ ਨਾ ਹੋਇਆ ਹੈਗਾ ਤੇ ਤੁਸੀਂ ਮਰਜ਼ੀ ਨਾਲ ਇੱਕ ਜਾਣੇ ਨੂੰ ਜਿਹੜਾ ਨੋਮੀਨੇਟ ਕਰ ਦਿੱਤਾ ਹੈਗਾ, ਜਦ ਕਿ ਹੋਰ ਵੀ ਕੈਂਡੀਡੇਟ ਜਿਹੜੀ ਡੈਮੋਕ੍ਰੇਟ ਪਾਰਟੀ ਆ ਉਹਦੇ ਵਿੱਚੋਂ ਆ ਸਕਦੇ ਸੀਗੇ। ਸੋ ਜਿਹੜੇ ਕਮਲਾ ਹੈਰਿਸ ਆ ਉਹਨਾਂ ਨੂੰ ਮਿਸ਼ੀਗਨ ਦੀ ਜਿਹੜੀ ਹੈਗੀ ਗਵਰਨਰ ਬਿਟਮਰ ਗ੍ਰੈਚਨ, ਉਸਨੇ ਵੀ ਐਂਡੋਰਸ ਕਰ ਦਿੱਤਾ ਹੈਗਾ। ਪਰ ਜਿਹੜੀ ਹੈਰਾਨੀ ਦੀ ਗੱਲ ਇਹ ਆ ਵੀ ਹਜੇ ਤੱਕ ਪ੍ਰੈਜ਼ੀਡੈਂਟ ਬਰਾਕ ਓਬਾਮਾ ਹੋਣਾ ਨੇ ਐਂਡੋਰਸ ਨਹੀਂ ਕੀਤਾ ਹੈਗਾ। ਸੋ ਇਹਦੇ ਉੱਤੇ ਅੱਜ ਨਿਊਯਾਰਕ ਟਾਈਮ ਨੇ ਵੀ ਕਾਫੀ ਵੱਡਾ ਜਿਹੜਾ ਆਰਟੀਕਲ ਆ ਉਹ ਲਿਖਿਆ ਹੈਗਾ। ਹਾਲਾਂਕਿ ਸਾਰੇ ਜਾਣੇ ਆ ਜੋ ਉਹ ਕਮਲਾ ਹੈਰਿਸ ਦੇ ਪਿੱਛੇ ਉਹਨੂੰ ਐਂਡੋਰਸ ਕਰਨ ਜਾ ਰਹੇ ਹੈਗੇ ਆ, ਪਰ ਕਹਿੰਦੇ ਵੀ ਆਉਣ ਵਾਲੇ 70-72 ਘੰਟੇ ਕਾਫੀ ਹਾਰਡ ਆ ਜੋ ਕਮਲਾ ਹੈਰਿਸ ਦੇ ਲਈ। ਜਦੋਂ ਇਹਨਾਂ ਦੀ ਡੈਮੋਕ੍ਰੇਟਿਕ ਪਾਰਟੀ ਦੀ ਜਿਹੜੀ ਆ ਨੈਸ਼ਨਲ ਕਨਵੈਨਸ਼ਨ ਹੋਣੀ ਆ, ਉਹਦੇ ਵਿੱਚ ਵੀ ਕੋਈ ਨਾ ਕੋਈ ਇਸ਼ੂ ਉੱਠ ਸਕਦਾ ਹੈਗਾ ਉਸ ਟਾਈਮ ਤੇ। ਬਿਲਕੁਲ ਤਮਾਸ਼ਾ ਦੇਖਣ ਨੂੰ ਮਿਲ ਸਕਦਾ ਹੈ ਉੱਥੇ, ਕਈ ਕੁਛ ਜਿਹੜਾ ਉਹ ਹੋ ਸਕਦਾ ਆ। ਤੇ ਜਿੱਦਾਂ ਤੁਸੀਂ ਵੀ ਦੱਸ ਰਹੇ ਆ ਵੀ ਕਈ ਇਲੈਕਟਿਡ ਡੈਮੋਕ੍ਰੇਟਸ ਆ, ਉਹਨਾਂ ਨੇ ਤਾਂ ਮੈਨੂੰ ਲੱਗਦਾ ਜੇ ਟਵਿੱਟਰ ਤੇ ਰਾਸ਼ਟਰਪਤੀ ਬਾਈਡਨ ਨੇ ਜਦੋਂ ਅਨਾਊਂਸ ਨਹੀਂ ਸੀ ਕੀਤਾ, ਪਹਿਲਾਂ ਹੀ ਤਿਆਰ ਬੈਠੇ ਸੀਗੇ, ਨਾਲ ਦੇ ਨਾਲ ਹੀ ਉਹਨਾਂ ਨੇ ਜਿਹੜਾ ਐਂਡੋਰਸ ਕਰ ਦਿੱਤਾ। ਇੱਕ ਜਿਹੜੀ ਇਸ ਸਾਰੇ ਮਾਮਲੇ ਦੇ ਵਿੱਚ ਹੋਰ ਜਿਹੜੀ ਹਰਜੋਤ ਜੀ ਗੱਲ ਇਹ ਰਹੀ ਆ ਵੀ ਬਾਈਡਨ ਹੁਣਾਂ ਨੇ ਮੀਡੀਅਮ ਕਿਹੜਾ ਚੂਜ਼ ਕੀਤਾ ਆ। ਟਵਿੱਟਰ ਦੇ ਉੱਤੇ ਉਹਨਾਂ ਨੇ ਇਸ ਦਾ ਐਲਾਨ ਕੀਤਾ। ਉਸ ਤੋਂ ਕੁਝ ਘੰਟੇ ਪਹਿਲਾਂ ਇਹਨਾਂ ਦੇ ਕੈਂਪੇਨ ਦਾ ਜਿਹੜਾ ਮੈਨੇਜਰ ਸੀਗਾ
ਉਹ ਇੱਕ ਨਿਊਜ਼ ਵਾਲਿਆਂ ਦੇ ਨਾਲ ਆ ਕੇ ਮਿਲ ਕੇ ਉਹਨਾਂ ਦੇ ਨਾਲ ਇੰਟਰਵਿਊ ਦੇ ਵਿੱਚ ਕਹਿ ਰਿਹਾ ਸੀਗਾ ਵੀ ਲੈਟ ਮੀ ਬੀ ਕਲੀਅਰ ਵੀ ਪ੍ਰੈਜ਼ੀਡੈਂਟ ਬਾਈਡਨ ਰਨ ਕਰ ਰਹੇ ਆ, ਉਹ ਨੋਮੀਨੇਸ਼ਨ ਅਸੈਪਟ ਕਰਨਗੇ ਤੇ ਉਹ ਜਿਹੜੇ ਟਰੰਪ ਨੂੰ ਅਸੀਂ ਜਿਹੜਾ ਹਰਾਵਾਂਗੇ। ਪਰ ਉਸ ਤੋਂ ਕੁਝ ਘੰਟਿਆਂ ਦੇ ਵਿੱਚ ਜਿਹੜੇ ਬਾਈਡਨ ਹੁਣੀ ਉਹ ਆਪਣਾ ਜਿਹੜਾ ਉਹ ਮਨ ਬਦਲਦੇ ਆ, ਦਬਾਅ ਕਹਿ ਲਓ, ਮਨ ਬਦਲਣਾ ਕਹਿ ਲਓ, ਸਿਹਤ ਨੂੰ ਲੈ ਕੇ ਕਹਿ ਲਓ, ਕਈ ਜਿਹੜੇ ਆ ਉਸ ਦੇ ਉੱਤੇ ਦਬਾਅ ਜਿਹੜੇ ਪਏ ਤੇ ਉਹਨਾਂ ਨੇ ਇਵੈਂਚੁਅਲੀ ਜਿਹੜਾ ਆ ਇਹ ਫੈਸਲਾ ਲਿਆ। ਟਵਿੱਟਰ ਦੇ ਉੱਤੇ ਚਿੱਠੀ ਲਿਖ ਕੇ ਜੋ ਬਾਈਡਨ ਸਾਈਨ ਕਰਕੇ ਕਹਿ ਰਹੇ ਆ ਵੀ ਹਾਂ ਮੈਂ ਇਸ ਰੇਸ ਚੋਂ ਹੁਣ ਬਾਹਰ ਹੋ ਰਿਹਾ ਆ ਤੇ ਇਹ ਇਸ ਤਰੀਕੇ ਦੇ ਨਾਲ ਆ। ਓਬਵੀਅਸਲੀ ਸਾਰੇ ਤਰ੍ਹਾਂ ਦੇ ਜਿਹੜੇ ਪ੍ਰਤੀਕਰਮ ਆ ਉਹ ਆਪਾਂ ਨੂੰ ਦੇਖਣ ਨੂੰ ਮਿਲੇ। ਜਿਹੜੇ ਰਿਪਬਲਿਕਨਸ ਆ ਉਹਨਾਂ ਦੇ ਵਿੱਚ ਸਪੀਕਰ ਜੌਨਸਨ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਜੇ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ ਤਾਂ ਉਹਨਾਂ ਨੂੰ ਤਾਂ ਪ੍ਰੈਜ਼ੀਡੈਂਸੀ ਤੋਂ ਵੀ ਜਿਹੜਾ ਉਹ ਸਟੈਪ ਡਾਊਨ ਕਰ ਦੇਣਾ ਚਾਹੀਦਾ ਆ। ਜਦਕਿ ਜਿਹੜੇ ਕਈ ਡੈਮੋਕ੍ਰੇਟਸ ਆ ਉਹ ਆ ਰਹੇ ਸੀਗੇ ਵੱਖ-ਵੱਖ ਚੈਨਲਸ ਦੇ ਉੱਤੇ ਜਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਉਹ ਧੰਨਵਾਦ ਕਰ ਰਹੇ ਸੀਗੇ ਬਾਈਡਨ ਹੁਣਾਂ ਦਾ ਵੀ ਸੈਲਫਲੈਸ ਸਰਵਿਸ ਆ, ਮੁਲਕ ਨੂੰ ਮੋਹਰੇ ਰੱਖ ਕੇ, ਪਾਰਟੀ ਨੂੰ ਮੋਹਰੇ ਰੱਖ ਕੇ ਉਹਨਾਂ ਨੇ ਆਪਣੀ ਜਿਹੜੀ ਆ ਰੇਸ ਚੋਂ ਬਾਹਰ ਜਿਹੜਾ ਉਹ ਹੋਏ ਨੇ। ਸੋ ਇਹ ਬਹੁਤ ਕੁਛ ਜਿਹੜਾ ਇਸ ਦੇ ਵਿੱਚ ਚੱਲ ਰਿਹਾ ਆ। ਕੱਲ ਜਦ ਇਹਨਾਂ ਨੇ ਖੁਦ ਪ੍ਰੈਜ਼ੀਡੈਂਟ ਨੇ ਅੰਡੋਰਸ ਕਰ ਦਿੱਤਾ, ਦੇਖੋ 2 ਟਵੀਟਾਂ ਆਈਆਂ। ਪਹਿਲਾਂ ਉਹਨਾਂ ਦੇ ਆਈ ਵੀ ਮੈਂ ਜਾ ਰਿਹਾ ਆ, ਮੈਂ ਰੇਸ ਚੋਂ ਬਾਹਰ ਆ। ਫਿਰ ਉਸ ਤੋਂ 1 ਮਿੰਟ ਬਾਅਦ ਉਹਨਾਂ ਨੇ ਅੰਡੋਰਸਮੈਂਟ ਵਾਲੀ ਵੱਖਰੀ ਜਿਹੜੀ ਆ ਉਹ ਟਵੀਟ ਜਿਹੜੀ ਉਹ ਕੀਤੀ ਸੀਗੀ। ਸੋ ਇਸ ਟਾਈਮ ਅਮਰੀਕਾ ਦੇ ਵਿੱਚ ਸਿਆਸਤ ਨੇ ਪੂਰੀ ਤਰ੍ਹਾਂ ਪਾਸਾ ਜਿਹੜਾ ਉਹ ਪਲਟਿਆ ਹੈ, ਖਾਸ ਕਰਕੇ ਡੈਮੋਕ੍ਰੇਟ ਪਾਰਟੀ ਦੀ ਜਿਹੜੀ ਸਿਆਸਤ ਆ ਉਸ ਦੇ ਵਿੱਚ। ਤੇ ਕਾਫੀ ਇਲੈਕਟਡ ਅਧਿਕਾਰੀ ਆ ਉਹਨਾਂ ਨੇ ਜਿਹੜੀ ਇਸ ਟਾਈਮ ਕਹਿ ਸਕਦੇ ਆ ਵੀ ਅੰਡੋਰਸਮੈਂਟ ਆ ਉਹ ਕਰ ਦਿੱਤੀ ਆ। 209 ਪਬਲਿਕਲੀ ਜਿਹੜੇ ਆ ਕਮਲਾ ਹੈਰਿਸ ਦੇ ਹੱਕ ਦੇ ਵਿੱਚ ਆਏ ਆ, ਜਿਨ੍ਹਾਂ ਚੋਂ 16 ਗਵਰਨਰ, 33 ਸੈਨੇਟਰ ਤੇ 160 ਜਿਹੜੇ ਰਿਪਰੈਜ਼ੈਂਟੇਟਿਵ ਆ ਜਿਨ੍ਹਾਂ ਨੇ ਆਲਰੇਡੀ ਜਿਹੜਾ ਆ ਕਮਲਾ ਹੈਰਿਸ ਨੂੰ ਸਪੋਰਟ ਕਰ ਦਿੱਤਾ ਆ। 62 ਜਿਹੇ ਨੇ ਜਿਨ੍ਹਾਂ ਨੇ ਸਟੇਟਮੈਂਟ ਤਾਂ ਇਸ਼ੂ ਕੀਤੀਆਂ, ਪਰ ਹੈਰਿਸ ਹੁਣਾਂ ਦੀ ਸਪੋਰਟ ਦੇ ਵਿੱਚ ਉਹਨਾਂ ਨੇ ਕੋਈ ਸਪੈਸੀਫਿਕਲੀ ਨਹੀਂ ਲਿਖਿਆ, ਜਿਨ੍ਹਾਂ ਚੋਂ 7 ਗਵਰਨਰ, 12 ਸੈਨੇਟਰ ਤੇ 43 ਜਿਹੜੇ ਆ ਰਿਪਰੈਜ਼ੈਂਟੇਟਿਵ ਆ। 11 ਜਾਣਿਆਂ ਨੇ ਅਜੇ ਤੱਕ ਕਿਸੇ ਵੀ ਤਰੀਕੇ ਦੀ ਰਿਪਬਲਿਕਨਸ ਦੇ ਵਿੱਚੋਂ ਕੋਈ ਟਿੱਪਣੀ ਨਹੀਂ ਕੀਤੀ ਹੈਗੀ। ਮੇਨ ਜਿਹੜੇ ਬੰਦੇ ਜਿਨ੍ਹਾਂ ਨੇ ਸਪਾਂਸਰ ਜਿਹੜੇ ਐਗਰੀ ਕਰਦੇ ਆ ਕਮਲਾ ਹੈਰਿਸ ਉਹਨਾਂ ਦੇ ਨਾਲ ਬਿਲ ਕਲਿੰਟਨ, ਉਹਨਾਂ ਦੀ ਵਾਈਫ, ਨਾਲ ਹਿਲਰੀ ਕਲਿੰਟਨ ਤੇ ਇਸ ਤੋਂ ਬਿਨਾ ਜਿਮ ਕਲਾਈਵਨ ਸਾਊਥ ਕੈਰੋਲੀਨਾ ਤੋਂ ਬਾਈਡਨ ਦੇ ਅਲਾਈ ਸੀਗੇ। ਕੈਲੀਫੋਰਨੀਆ ਦੇ ਗਵਰਨਰ ਗੈਬਨ ਨਿਊਸਮ ਨੇ ਵੀ ਜਿਹੜਾ ਇੰਡੋਰਸ ਕੀਤਾ ਹੈਗਾ ਆ। ਟਰਾਂਸਪੋਰਟੇਸ਼ਨ ਸੈਕਟਰੀ ਪੀਟ ਬਟੀਜਸ, ਕਈ ਇਹ ਕਹਿ ਰਹੇ ਵੀ ਹੋ ਸਕਦਾ ਉਹ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਵੀ ਹੋ ਸਕਦੇ ਆ, ਉਹਨਾਂ ਨੇ ਇੰਡੋਰਸ ਕੀਤਾ। ਗਵਰਨਰ ਐਂਡੀ ਬਸ਼ੀਰ ਕੰਟਕੀ ਦੇ, ਉਹਨਾਂ ਨੇ ਵੀ ਜਿਹੜਾ ਆ ਕਮਲਾ ਹੈਰਿਸ ਉਹਨਾਂ ਨੂੰ ਇੰਡੋਰਸ ਕੀਤਾ। ਮਿਸ਼ੀਗਨ ਦੇ ਗਵਰਨਰ ਗ੍ਰੈਚਨ ਬਿਟਮਰ, ਰਿਪਰੈਜ਼ੈਂਟੇਟਿਵ ਪ੍ਰਾਇਮਲਾ ਜੈਪਾਲ ਜੋ ਕਾਂਗਰੈਸ਼ਨਲ ਪ੍ਰੋਗਰੈਸਿਵ ਕਾਕਸ ਦੇ ਚੇਅਰ ਆ, ਤੇ ਉਹਨਾਂ ਨੇ ਵੀ ਕੀਤਾ ਹੈਗਾ। ਕਲੋਬਚਰ ਜੋ ਬਾਈਡਨ ਹੁਣਾਂ ਦੇ ਤਾਂ ਹੈਰਿਸ ਹੁਣਾਂ ਦੇ ਅਗੇਂਸਟ ਰਨ ਕੀਤੇ ਸੀ, ਉਹਨਾਂ ਨੇ ਵੀ ਜਿਹੜਾ ਆ ਇੰਡੋਰਸ ਕਰ ਦਿੱਤਾ ਹੈਗਾ। ਕਾਂਗਰੈਸ਼ਨਲ ਬਲੈਕ ਕਾਕਸ ਨੇ ਕੀਤਾ ਹੈਗਾ। ਤੇ ਜਿਹੜੇ ਪ੍ਰੋਮੀਨੈਂਟ ਡੈਮੋਕ੍ਰੇਟ ਆ ਜਿਨ੍ਹਾਂ ਨੇ ਹਜੇ ਤੱਕ ਨਹੀਂ ਇੰਡੋਰਸ ਕੀਤਾ, ਉਹਨਾਂ ਦੇ ਵਿੱਚ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ, ਹਾਊਸ ਸਪੀਕਰ ਨੈਂਸੀ ਪਲੋਸੀ, ਤੇ ਜਿਹੜੇ ਹਾਊਸ ਦੇ ਮਿਨੋਰਟੀ ਲੀਡਰ ਆ ਹਕੀਮ ਜੈਫਰੀਜ਼, ਸੈਨੇਟ ਮੈਜੋਰਟੀ ਲੀਡਰ ਚੱਕ ਸ਼ੂਮਰ, ਇਹਨਾਂ ਨੇ ਸਟੇਟਮੈਂਟਸ ਹਜੇ ਕਮਲਾ ਹੈਰਿਸ ਦੇ ਹੱਕ ਵਿੱਚ ਨਹੀਂ ਜਾਰੀ ਕੀਤੀਆਂ। ਜੀ ਬਿਲਕੁਲ। ਸੋ ਇਹ ਪੂਰੀ ਤਰ੍ਹਾਂ ਜਿਹੜਾ ਹੁਣ ਦੇਖਣਾ ਹੋਊਗਾ ਵੀ ਇਸ ਦੇ ਵਿੱਚ ਕੀ ਜਿਹੜਾ ਉਹ ਬਣਦਾ ਆ, ਪਰ ਸਿਆਸਤ ਨੇ ਚੰਗਾ ਆ ਉਹ ਕਰਵਟ ਲਈ ਆ। ਇਨਸਾਈਡ ਸਕੂਪ ਉਹ ਵੀ ਤੁਹਾਨੂੰ ਦੱਸਦੇ ਜਾਈਏ। ਬਾਈਡਨ ਹੁਣੀ ਡਾਊਟ ਕਰਦੇ ਸੀ ਵੀ ਹੈਰਿਸ ਇਲੈਕਸ਼ਨ ਜਿੱਤ ਵੀ ਸਕਣਗੇ ਜਾਂ ਨਹੀਂ। 81 ਸਾਲਾਂ ਦੇ ਜਿਹੜੇ ਪ੍ਰੈਜ਼ੀਡੈਂਟ ਬਾਈਡਨ, ਜਿਨ੍ਹਾਂ ਨੂੰ ਇਹ ਲੱਗ ਰਿਹਾ ਸੀ ਵੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਆ ਉਹ ਡੋਨਲਡ ਟਰੰਪ ਨੂੰ ਹਰਾਉਣ ਦੇ ਕਾਬਲ ਨਹੀਂ ਹੈਗੇ। ਬਾਈਡਨ ਦੇ ਨਾਲ 3 ਕੰਮ ਕਰਦੇ ਜਿਹੜੇ ਉਹਨਾਂ ਦੇ ਸਾਥੀ ਆ, ਉਹਨਾਂ ਨੇ ਉਹਨਾਂ ਦੇ ਇਸ ਪਲਾਨਸ ਦੇ ਬਾਰੇ ਜਿਹੜੀ ਉਹ ਜਾਣਕਾਰੀ ਜਿਹੜੀ ਉਹ ਦਿੱਤੀ ਆ। ਪਰ ਇਹ ਦੇਖਿਆ ਗਿਆ ਵੀ ਹੁਣ ਜਦ ਉਹ ਜਾ ਰਹੇ ਸੀਗੇ ਰੇਸ ਚੋਂ ਬਾਹਰ ਹੋਏ ਦਬਾਅ ਦੇ ਕਰਕੇ, ਤਾਂ ਉਹਨਾਂ ਨੇ ਜਾਂਦੇ ਜਾਂਦੇ ਇਹ ਜਿਹੜਾ ਕਹਿ ਲਓ ਵੀ ਢੋਲ ਆ ਕਮਲਾ ਹੈਰਿਸ ਦੇ ਜਿਹੜੇ ਉਹ ਗੱਲ 'ਚ ਪਾ ਦਿੱਤਾ, ਜਿਸ ਤੋਂ ਬਾਅਦ ਦੇ ਵਿੱਚ ਆਪਾਂ ਜਿੱਦਾਂ ਤੁਹਾਨੂੰ ਦੱਸ ਰਹੇ ਵੀ ਤੇਜ਼ੀ ਦੇ ਨਾਲ ਬਹੁਤ ਸਾਰੇ ਜਿਹੜੇ ਡੈਮੋਕ੍ਰੇਟਸ ਆ ਉਹਨਾਂ ਦੀ ਪਿੱਠ ਦੇ ਉੱਤੇ
ਆ ਗਏ ਆ। ਪ੍ਰੈਜ਼ੀਡੈਂਟ ਓਬਾਮਾ ਨੇ ਇਹ ਸਟੇਟਮੈਂਟ ਜਿਹੜੀ ਉਹ ਜਾਰੀ ਕੀਤੀ, ਕਹਿੰਦੇ ਵੀ ਜੋ ਬਾਈਡਨ ਇਜ਼ ਅ ਪੈਟਰੀਅਟ ਆਫ ਦਾ ਹਾਈਐਸਟ ਆਰਡਰ, ਤੇ ਕਹਿੰਦੇ ਵੀ ਆਪਾਂ ਜਿਹੜੇ ਨੈਵੀਗੇਟ ਕਰਾਂਗੇ ਅਨਚਾਰਟਡ ਵਾਟਰਸ, ਵੀ ਅਜਿਹੇ ਆਪਾਂ ਦਰਿਆ ਦੇ ਵਿੱਚ ਆ, ਅਜਿਹੇ ਸਮੁੰਦਰ 'ਚ ਆ ਜਿੱਥੇ ਆਪਾਂ ਨੂੰ ਪਤਾ ਨਹੀਂ ਆ ਵੀ ਅੱਗੇ ਹੁਣ ਹੋਰ ਕੀ ਜਿਹੜਾ ਉਹ ਹੋਣ ਜਾ ਰਿਹਾ ਹੈਗਾ ਆ। ਕਮਲਾ ਹੈਰਿਸ ਦਾ ਕਹਿੰਦੇ ਜਿਹੜਾ ਸਟਾਫ ਆ ਉਹ 3.5 ਸਾਲ ਤੋਂ ਤਕਰੀਬਨ ਸੇਮ ਹੀ ਆ। ਹੁਣ ਇਹ ਵੀ ਦੇਖੋ ਹਰਜੋਤ ਸਿੰਘ ਜੀ, ਵੀ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਦਾ ਕੈਂਪੇਨ ਰਨ ਕਰ ਰਹੇ ਸੀਗੇ, ਮਿਲੀਅਨਸ ਆਫ ਡਾਲਰ ਉਹਨਾਂ ਨੇ ਵੀ ਰੇਜ਼ ਕੀਤੇ ਆ, ਹਰ ਥਾਂ ਦੇ ਉੱਤੇ ਜਾਂਦੇ ਰਹੇ ਆ। ਕੁਛ ਘੰਟੇ ਪਹਿਲਾਂ ਤੱਕ ਕਹਿੰਦੇ ਰਹੇ ਵੀ ਮੈਂ ਪ੍ਰੈਜ਼ੀਡੈਂਟ ਰੇਸ ਦੇ ਵਿੱਚ ਹੈਗਾ ਆ, ਫਿਰ ਅਚਨਚੇਤੇ ਉਹਨਾਂ ਦਾ ਇਹ ਚਿੱਠੀ ਜਿਹੜੀ ਉਹ ਆਉਂਦੀ ਆ। ਸੋ ਕਾਫੀ ਦੇਖਣ ਵਾਲਾ ਹੋਊਗਾ ਵੀ ਹੁਣ ਕੈਂਪੇਨ ਅਗਲਾ ਕੀ ਆ। ਕਮਲਾ ਹੈਰਿਸ ਨੇ ਕਿਹਾ ਵੀ ਆਈ ਵਿਲ ਅਰਨ ਐਂਡ ਵਿਨ ਜਿਹੜੇ ਡੈਲੀਗੇਟਸ ਆ। ਸੋ ਅਗਲੇ ਮਹੀਨੇ ਇਹ ਆ ਰਹੀ ਇਹਨਾਂ ਦੀ ਕਨਵੈਨਸ਼ਨ ਡੈਮੋਕ੍ਰੇਟ ਪਾਰਟੀ ਦੀ, ਉੱਥੇ ਕੀ ਬਣਦਾ ਆ ਉਹ ਸਾਰੇ ਜਾਣੇ ਦੇਖਣਗੇ। ਕੀ ਇਸ ਦੇ ਉੱਤੋਂ ਦੀ ਕੋਈ ਹੋਰ ਕੈਂਡੀਡੇਟ ਆ ਕੇ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਹੋਊਗੀ, ਜਾਂ ਫਿਰ ਕਮਲਾ ਹੈਰਿਸ ਹੀ ਜਿਹੜੀ ਮੇਨ ਟਿਕਟ ਹੋਊਗੀ ਵਾਈਸ ਪ੍ਰੈਜ਼ੀਡੈਂਟ ਪਿਕ ਦੇ ਲਈ। ਹੁਣ ਜਿਹੜੇ ਆ ਕਈ ਕਿਆਸ ਰਹੀਆਂ, ਕਈ ਨਾਮ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਚੁੱਕੇ ਆ। ਜੀ ਇੱਕ ਖਬਰ ਹੋਰ ਆਪਾਂ ਸਾਂਝੀ ਕਰਦੇ ਹਾਂ। ਅੱਜ ਨਿਊਯਾਰਕ ਟਾਈਮ ਨੇ ਕਾਫੀ ਵੱਡਾ ਆਰਟੀਕਲ ਲਿਖਿਆ ਆ ਵੀ ਕੁਝ ਜਿਹੜੇ ਕੈਂਡੀਡੇਟ ਆ ਉਹ ਉਹਨਾਂ ਦੇ ਭਾਰਤ ਦੇ ਨਾਲ ਸੰਬੰਧ ਹੈਗੇ ਆ। ਊਸ਼ਾ ਵੈਂਸ, ਹਾਲਾਂਕਿ ਉਹ ਸੈਂਡੀਗੋ ਬੋਰਨ ਆ, ਪਰ ਕਿਉਂਕਿ ਉਹਦੇ ਪੇਰੈਂਟਸ ਇੰਡੀਆ ਤੋਂ ਆਏ ਹੋਏ ਆ ਉਹਨਾਂ ਨੂੰ ਗਿਣਿਆ ਜਾ ਰਿਹਾ। ਕਮਲਾ ਹੈਰਿਸ ਵੀ ਹਮੇਸ਼ਾ ਕਹਿੰਦੀ ਰਹਿੰਦੀ ਆ ਵੀ ਮੇਰਾ ਸੰਬੰਧ ਹੈਗਾ, ਕਿਉਂਕਿ ਉਹਨਾਂ ਦੀ ਜਿਹੜੀ ਮਦਰ ਆ ਉਹ ਚੰਡੀਗੜ੍ਹ ਤੋਂ ਸੀਗੀ। ਇਸ ਤੋਂ ਬਿਨਾਂ ਵਿਵੇਕ ਰਾਮਾਸਵਾਮੀ ਕਾਫੀ ਇਹ ਵੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਲੜ ਰਹੇ ਸੀ, ਤੇ ਪਰ ਬਾਅਦ ਚ ਇਹਨਾਂ ਨੇ ਫਿਰ ਐਂਡੋਰਸ ਕਰ ਦਿੱਤਾ। ਤੇ ਹੋ ਸਕਦਾ ਇਹ ਜਿਹੜਾ ਮਾਈਕ ਜਿਹੜੇ ਬੈਂਸ ਆ, ਉਹਨਾਂ ਦੀ ਜਿਹੜੀ ਪੋਜੀਸ਼ਨ ਆ, ਜੇ ਜਿੱਤ ਜਾਂਦੇ ਹੈਗੇ ਆ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਉਹ ਐਜ਼ ਏ ਸੈਨੇਟ ਸੀਟ ਲੜਨ। ਇਸ ਤੋਂ ਬਿਨਾਂ ਨਿੱਕੀ ਹੈਲੀ, ਉਹ ਵੀ ਇੱਕ ਟਾਈਮ ਦੇ ਉੱਤੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਸੀ। ਹੋ ਸਕਦਾ ਕਿਉਂਕਿ ਉਹਨਾਂ ਨੇ ਹੁਣ ਟਰੰਪ ਨੂੰ ਇੱਕ ਵਾਰੀ ਫੇਰ ਐਂਡੋਰਸ ਕਰ ਦਿੱਤਾ ਆ, ਉਹ ਉਹਨਾਂ ਦੇ ਐਡਮਿਨਿਸਟ੍ਰੇਸ਼ਨ 'ਚ ਕਿਸੇ ਨਾ ਕਿਸੇ ਜਿਹੜੀ ਪੋਜੀਸ਼ਨ ਆ ਉਹਦੇ ਵਿੱਚ ਆ ਜਾਣ। ਸੋ ਇਸ ਵੇਲੇ ਦੀ ਜਿਹੜੀ US ਦੀ ਜਿਹੜੀ ਇਲੈਕਸ਼ਨ ਆ, ਉਹਨਾਂ 'ਚ ਜਿਹੜੀਆਂ ਟੌਪ ਦੀਆਂ ਪੋਜੀਸ਼ਨਸ ਆ ਉਹਨਾਂ ਦੇ ਵਿੱਚ ਹੁਣ ਤੁਹਾਨੂੰ ਨਾਮ ਦੱਸੇ ਦਿੱਤੇ ਆ। ਕਾਫੀ ਜਿਹੜੇ ਭਾਰਤੀ ਮੂਲ ਦੇ ਲੋਕ ਹੈਗੇ ਆ, ਕਾਫੀ ਵੱਡੀ ਗਿਣਤੀ ਦੇ ਵਿੱਚ ਇੰਡੀਅਨਸ ਅਮਰੀਕਾ ਦੇ ਵਿੱਚ ਰਹਿੰਦੇ ਆ, ਪਰ ਬਹੁਤ ਵੱਡੇ ਇਸ਼ੂ ਹੈਗੇ ਆ ਹਿੰਦੂ ਨੈਸ਼ਨਲਿਸਟ ਪੋਲਿਟਿਕਸ ਨੂੰ ਲੈ ਕੇ, ਪਿੱਛੇ ਜਿਹੇ ਕਾਸਟ ਨੂੰ ਲੈ ਕੇ ਕਾਫੀ ਵੱਡਾ ਜਿਹੜਾ ਇਸ਼ੂ ਆ ਉਹ ਅਮਰੀਕਾ ਦੇ ਵਿੱਚ ਬਣਿਆ ਸੀਗਾ। ਜਿਹੜੀ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਦੀ ਵਾਈਫ ਆ, ਉਹ 2014 ਤੱਕ ਡੈਮੋਕ੍ਰੇਟ ਰਜਿਸਟਰਡ ਸੀ। ਹਾਲਾਂਕਿ ਕਹਿੰਦੇ ਪਿਛਲੇ ਕੁਝ ਸਮੇਂ ਤਾਈਂ ਉਹਦੇ ਪੇਰੈਂਟਸ ਐਜ਼ ਏ ਡੈਮੋਕ੍ਰੇਟ ਜਿਹੜੇ ਆ ਉਹ ਰਜਿਸਟਰਡ ਸੀਗੇ। ਸੋ ਪਾਰਟੀ ਵੀ ਚੇਂਜ ਹੋ ਜਾਂਦੀ ਆ, ਪਰ ਇਸ ਵਾਰੀ ਕਾਫੀ ਜਿਹੜੇ ਕੈਂਡੀਡੇਟ ਆ ਉਹ ਇਨਵੋਲਵ ਆ। ਇਸ ਤੋਂ ਪਹਿਲਾਂ ਬੌਬੀ ਜਿੰਦਲ ਜਿਹੜੇ ਲੁਜ਼ੀਆਨਾ ਦੇ ਰਿਪਬਲਿਕਨ ਆ, ਉਹ 2016 ਦੇ ਵਿੱਚ ਵੀ ਜਿਹੜੀ ਆ ਉਹਨਾਂ ਨੇ ਗਵਰਨਰ ਵੀ ਰਹੇ ਆ। ਉਸ ਟਾਈਮ ਦੇ ਉੱਤੇ ਵੀ ਉਹ ਕੈਂਡੀਡੇਟ ਜਾਣੇ ਜਾ ਰਹੇ ਸੀ ਪ੍ਰੈਜ਼ੀਡੈਂਸ਼ੀਅਲ। ਸੋ ਅਮਰੀਕਾ ਦੀ ਪੋਲਿਟਿਕਸ ਵਿੱਚ ਬਹੁਤ ਸਾਰੇ ਲੋਕ ਜਿਨ੍ਹਾਂ ਦਾ ਇੰਡੀਆ ਦੇ ਨਾਲ ਸੰਬੰਧ ਹੈਗਾ ਆ, ਜਾਂ ਜਿਨ੍ਹਾਂ ਦੇ ਪੇਰੈਂਟਸ ਇੰਡੀਆ ਤੋਂ ਹੈਗੇ ਆ, ਉਹ ਇਸ ਟਾਈਮ ਇਸ ਇਲੈਕਸ਼ਨ 'ਚ ਕਾਫੀ ਇਨਵੋਲਵ ਆ। ਤੇ ਤੁਸੀਂ ਜ਼ਰੂਰ ਸਾਡਾ ਜਿਹੜਾ ਅਪਡੇਟ ਅਮਰੀਕਾ ਪ੍ਰੋਗਰਾਮ ਆ ਸੁਣਦੇ ਰਹੋ। ਆਪਾਂ ਜਿੰਨੀ ਕੁ ਕੋਸ਼ਿਸ਼ ਹੋਊਗੀ, ਕਿਹੜੇ ਵੱਡੇ ਇਸ਼ੂ ਹੈਗੇ ਆ ਅਮਰੀਕਾ 'ਚ ਇਸ ਵਾਰ ਇਲੈਕਸ਼ਨ ਦੇ, ਕੈਂਡੀਡੇਟਸ ਕਿਹੜਾ ਕਿੱਥੇ ਖੜਾ ਹੈਗਾ, ਉਹ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਮੇਨ ਇਸ਼ੂਜ਼ ਆਪਾਂ ਹਮੇਸ਼ਾ ਤੁਹਾਡੇ ਨਾਲ ਡਿਸਕਸ ਕਰਦੇ ਰਹੇ ਹਾਂ, ਇਕੋਨਮੀ ਨੂੰ ਲੈ ਕੇ, ਇਨਫਲੇਸ਼ਨ ਮਹਿੰਗਾਈ ਨੂੰ ਲੈ ਕੇ, ਕ੍ਰਾਈਮ ਨੂੰ ਲੈ ਕੇ, ਹੋਮਲੈਸਨੈਸ ਨੂੰ ਲੈ ਕੇ, ਕਾਫੀ ਮੈਸਅਪ ਇਮੀਗ੍ਰੇਸ਼ਨ ਨੂੰ ਲੈ ਕੇ। ਪਰ ਜੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਟੀਮ ਵੀ ਆ ਜਾਂਦੀ ਆ, ਵੀ ਕੀ ਉਹ ਇਸ ਨੂੰ ਹੈਂਡਲ ਕਰ ਲੂਗੇ? ਇੰਨੀ ਜਲਦੀ ਹੋ ਸਕਦਾ ਜਿਹੜਾ ਇੰਨਾ ਜ਼ਿਆਦਾ ਮੈਸਅਪ। ਕੱਲ ਮੈਂ ਕਾਫੀ ਆਰਟੀਕਲ ਪੜ੍ਹਦਾ ਸੀ ਵੀ ਬਿਲੀਅਨਸ ਆਫ ਡਾਲਰ ਹੋਮਲੈਸਨੈਸ ਤੇ ਖਰਚ ਹੋਏ ਆ। ਪਰ ਕਹਿੰਦੇ ਵੀ ਜਿਹੜਾ ਮੇਨ ਇਸ਼ੂ ਆ ਉਹ ਹੋਮਲੈਸਨੈਸ ਨਹੀਂ, ਮੇਨ ਇਸ਼ੂ ਮੈਂਟਲ ਹੈਲਥ ਦਾ ਆ। ਠੀਕ ਆ, ਉਹਨਾਂ ਨੂੰ ਡਰੱਗਸ ਦਾ ਆ। ਉਹਦੇ ਬਾਰੇ ਕੋਈ ਵੀ ਜਿਹੜਾ ਪੋਲੀਟੀਸ਼ੀਅਨ ਗੱਲ ਨਹੀਂ ਕਰਦਾ ਹੈਗਾ ਵੀ ਉਹ ਉਹਨਾਂ ਨੂੰ ਕਿਸ ਤਰ੍ਹਾਂ ਟਰੀਟ ਕਰਨਾ ਤਾਂ ਕਿ ਉਹ ਆਪਣੀ ਲਾਈਫ ਦੇ ਵਿੱਚ ਸੁਧਰ ਸਕਣ ਤੇ ਫਿਰ ਉਹਨਾਂ ਨੂੰ ਰੈਗੂਲਰ ਜਿਹੜਾ ਆ ਜੌਬਸ ਮਿਲ ਸਕਣ। ਪਰ ਜਿਹੜੇ ਬਿਲੀਅਨਸ ਆਫ ਡਾਲਰ ਜਿਹੜੇ ਸਪੈਂਡ ਹੋ ਰਹੇ ਆ, ਬਹੁਤ ਸਾਰੇ ਜਿਹੜੇ ਸ਼ਹਿਰ ਆ, ਸਿਆਟਲ, ਪੋਰਟਲੈਂਡ, ਕੈਲੀਫੋਰਨੀਆ ਦੇ ਸੈਨ ਫਰਾਂਸਿਸਕੋ, ਓਕਲੈਂਡ, ਲਾਸ ਐਂਜਲਸ ਇਸ ਟਾਈਮ ਬੜੀ ਬੁਰੀ ਸਿਚੁਏਸ਼ਨ ਦੇ ਵਿੱਚ ਹੈਗੇ ਆ। ਜੀ ਬਿਲਕੁਲ।
ਕਮਲਾ ਦੇਵੀ ਹੈਰਿਸ ਕਈ ਜਣੇ ਪੁੱਛਦੇ ਵੀ ਕਿਉਂ, ਮਤਲਬ ਫੁੱਲ ਨਾਮ ਇਹੀ ਆ ਜੀ। ਜਦੋਂ ਜੀ ਕਮਲਾ ਡੀ ਹੈਰਿਸ ਜਿਹੜਾ ਲਿਖਦੇ ਉਹ ਡੀ, ਉਹ ਦੇਵੀ ਆ ਉਸ ਦੇ ਵਿੱਚ। ਓਕਲੈਂਡ ਦੀ ਜੰਮੀ ਹੈ 1964 ਦੇ ਵਿੱਚ। ਸ਼ਾਮਾਲਾ ਗੋਪਾਲਨ ਤੇ ਡੋਨਲਡ ਹੈਰਿਸ ਜਿਹੜੇ ਇਹਦੇ ਪਿਤਾ ਦਾ ਤੇ ਮਾਤਾ ਦਾ ਨਾਂ ਸੀਗਾ। ਇਹਦੀ ਜਿਹੜੀ ਮਾਤਾ 1960 ਦੇ ਵਿੱਚ ਅਮਰੀਕਾ ਜਿਹੜੇ ਉਹ ਆਏ ਸੀਗੇ, ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੀ ਤੋਂ ਪੜ੍ਹੀ ਸੀਗੀ। ਤੇ ਜਿਹੜਾ ਡੈਡ ਆ ਹੈਰਿਸ, ਜਿਹੜਾ ਲਾਸਟ ਨੇਮ ਆਉਂਦਾ ਆ, ਉਹ ਜਮੈਕਾ ਤੋਂ 1961 ਦੇ ਵਿੱਚ ਉਹ ਵੀ ਬਰਕਲੀ ਜਿਹੜਾ ਉਹ ਪੜ੍ਹਨ ਆਏ ਸੀ, ਜਿਹੜਾ ਕਿ ਪ੍ਰੋਫੈਸਰ ਵੀ ਰਹੇ ਸੀ ਸਟੈਨਫੋਰਡ ਯੂਨੀਵਰਸਿਟੀ ਦੇ ਵਿੱਚ। ਇਹਨਾਂ ਦੀ ਇੱਕ ਛੋਟੀ ਭੈਣ ਮਾਇਆ, ਉਹ ਵੀ ਜਿਹੜੇ ਉਹ ਹੈਗੇ ਆ। ਤੇ ਸੋ ਪਹਿਲੀ ਇਹ ਉਦੋਂ ਬਣੀ ਸੀਗੀ ਬੀਬੀ ਜਿਹੜੀ ਸਾਊਥ ਏਸ਼ੀਅਨ ਡਿਸੈਂਟ ਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਸੀ, ਤੇ ਬਲੈਕ ਵੂਮਨ ਦੇ ਤੌਰ ਦੇ ਉੱਤੇ ਵੀ। ਜਦੋਂ 2020 ਦੇ ਵਿੱਚ ਬਾਈਡਨ ਹੋਣਾ ਨੇ ਇਹਨਾਂ ਨੂੰ ਆਪਣੇ ਰਨਿੰਗ ਮੇਟ ਦੇ ਵਜੋਂ ਜਿਹੜਾ ਉਹ ਐਲਾਨਿਆ ਸੀਗਾ, ਤੇ ਪ੍ਰੈਜ਼ੀਡੈਂਸ਼ੀਅਲ ਟਿਕਟ ਦੇ ਉੱਤੇ ਇਹ ਪਹਿਲੀ ਸਾਊਥ ਏਸ਼ੀਅਨ ਨੋਮੀਨੀ ਤੇ ਤੀਸਰੀ ਜਿਹੜੀ ਅਜਿਹੀ ਔਰਤ ਬਣੀ ਸੀ ਜਿਸ ਨੂੰ ਵਾਈਸ ਪ੍ਰੈਜ਼ੀਡੈਂਟ ਦੇ ਲਈ ਵੀਪ ਵੀ ਜਿਸ ਨੂੰ ਆਖ ਦਿੱਤਾ ਜਾਂਦਾ ਆ ਵੀ, ਉਸ ਦੇ ਲਈ ਜਿਹੜਾ ਉਹ ਕੀਤਾ ਸੀਗਾ। ਸੋ ਕਾਫੀ ਲੰਮਾ ਚੌੜਾ ਇਸ ਦਾ ਵੀ ਇਤਿਹਾਸ ਰਿਹਾ ਆ। ਸੈਨ ਫਰਾਂਸਿਸਕੋ ਦੇ ਵਿੱਚ ਇੱਕ ਵਿਲੀ ਬਰਾਊਨ ਜਿਹੜੇ ਹੁੰਦੇ ਸੀਗੇ, ਉਹ ਇਹਨਾਂ ਦੇ ਮੈਂਟਰ ਦੇ ਤੌਰ ਦੇ ਉੱਤੇ ਇਹਨਾਂ ਨੂੰ ਦੇਖਿਆ ਜਾਂਦਾ ਹੈ ਵੀ ਉਹਨਾਂ ਨੇ ਹੀ ਇਹਨਾਂ ਨੂੰ ਸਿਆਸਤ ਦੇ ਵਿੱਚ ਕਹਿ ਲਓ ਵੀ ਥਾਪੜਾ ਦੇ ਕੇ ਇੱਥੇ ਤੱਕ ਜਿਹੜਾ ਉਹ ਲੈ ਕੇ ਆਂਦਾ ਆ, ਤੇ ਅੱਜ ਜਿਹੜਾ ਇਸ ਪਾਸੇ ਆ। ਸੋ ਦੇਖੋ ਕਮਲਾ ਦੇਵੀ ਹੈਰਿਸ ਦਾ ਭਵਿੱਖ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਰਹਿੰਦਾ ਆ। ਹੁਣ ਜਿੰਨੀ ਕੁ ਸਪੋਰਟ ਮਿਲ ਗਈ ਆ ਹਰਜੋਤ ਸਿੰਘ ਜੀ, ਜੇ ਹੁਣ ਇਸ ਦੇ ਉੱਤੋਂ ਦੀ ਆਉਂਦਾ ਤੇ ਡੈਮੋਕ੍ਰੇਟਾਂ ਦਾ ਹੋਰ ਜ਼ਿਆਦਾ ਖਲਾਰਾ ਪੈ ਸਕਦਾ ਆ। ਪਰ ਲੱਗਦਾ ਆ ਮੋਸਟ ਪ੍ਰੋਬਬਲੀ ਲੱਗ ਇਹੀ ਰਿਹਾ ਆ ਵੀ ਕਮਲਾ ਹੈਰਿਸ ਜਿਹੜੀ ਉਹ ਮੇਨ ਪ੍ਰੈਜ਼ੀਡੈਂਸ਼ੀਅਲ ਟਿਕਟ ਦੇ ਉੱਤੇ ਨੋਮੀਨੀ ਹੋ ਸਕਦੀ ਆ। ਪਰ ਉਹਨਾਂ 13 ਮਿਲੀਅਨ ਲੋਕ ਉਹ ਵੀ ਸਿਰ ਨੂੰ ਹੱਥ ਮਾਰ ਰਹੇ ਆ ਵੀ ਭਾਈ ਸਾਡੀ ਵੋਟ ਦਾ ਮਤਲਬ ਕੀ ਬਣਿਆ ਜੇ ਉਹ ਪ੍ਰਾਇਮਰੀਜ਼ ਦੇ ਵਿੱਚ ਅਸੀਂ ਜਿਹੜੀ ਉਹ ਵੋਟ ਪਾ ਰਹੇ ਸੀਗੇ। ਇੱਥੇ ਹੁਣ ਡੈਮੋਕ੍ਰੇਟ ਪਾਰਟੀ ਇਹ ਕਹਿ ਸਕਦੀ ਆ ਵੀ ਦੇਖੋ ਉਸ ਟਿਕਟ ਦੇ ਵਿੱਚ ਇੱਕ ਬਾਈਡਨ ਸੀਗੇ ਤੇ ਇੱਕ ਕਮਲਾ ਹੈਰਿਸ ਸੀ, ਸੋ ਉਹਨਾਂ ਚੋਂ ਇੱਕ ਜਾਣਾ ਤਾਂ ਇਸ ਟਿਕਟ ਦੇ ਉੱਤੇ ਤੁਹਾਨੂੰ ਫਿਰ ਵੀ ਅਸੀਂ ਦੇਣ ਜਾ ਰਹੇ ਹਾਂ, ਦੂਜਾ ਜਿਹੜਾ ਕੋਈ ਹੋਰ ਜਿਹੜਾ ਉਹ ਲਿਆਂਦਾ ਜਾਊਗਾ। ਸੋ ਲੈਟਸ ਸੀ ਕੀ ਇਸ ਦੇ ਵਿੱਚ ਹੁੰਦਾ ਆ। ਰਿਪਬਲਿਕਨ ਪਾਰਟੀ ਹੁਣ ਅਟੈਕ ਕਰ ਰਹੀ ਹੈ ਕਮਲਾ ਹੈਰਿਸ ਦੇ ਉੱਤੇ ਇਹ ਕਹਿ ਕੇ ਵੀ ਜੋ ਬਾਈਡਨ ਦਾ ਰੈਕਡ ਆ ਉਹ ਕਮਲਾ ਜਿਹੜੀ ਆ ਹੈਰਿਸ ਦਾ ਉਹੀ ਰੈਕਡ ਆ। ਸੋ ਜੋ ਖਾਮੀਆਂ ਪ੍ਰੈਜ਼ੀਡੈਂਸੀ ਦੇ ਵਿੱਚ ਬਾਈਡਨ ਹੋਣਾ ਦੀਆਂ ਰਹੀਆਂ ਆ, ਉਹ ਬੇਸਿਕਲੀ ਇਹਨਾਂ ਦੀਆਂ ਵੀ ਜਿਹੜੀ ਉਹ ਨਾਲ ਹੀ ਬਰਾਬਰ ਰਹੀਆਂ ਆ। ਸੋ ਕਾਫੀ ਜਿਹੜਾ ਉਹ ਮੁਕਾਬਲਾ ਅੱਗੇ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇ। ਇੱਕ ਖਬਰ ਆਪਾਂ ਹੋਰ ਸਾਂਝੀ ਕਰਦੇ ਹਾਂ ਤੇ ਉਹ ਤੋਂ ਬਾਅਦ ਬ੍ਰੇਕ ਲਵਾਂਗੇ, ਫਿਰ ਅਸੀਂ ਕਾਲਸ ਲਵਾਂਗੇ ਤੁਹਾਡੀਆਂ 408 272 5200 ਤੇ। ਸੀਕ੍ਰੇਟ ਸਰਵਿਸ ਦੇ ਜਿਹੜੇ ਡਾਇਰੈਕਟਰ ਆ ਉਹਨਾਂ ਨੂੰ ਹੁਣ ਲਾ ਮੇਕਰਸ ਨੂੰ ਫੇਸ ਕਰਨਾ ਪੈਣਾ ਆ। ਉਹਨਾਂ ਦੀ ਹੀਅਰਿੰਗ ਹੋਊਗੀ। ਆਲਰੇਡੀ ਉਹਨਾਂ ਨੇ ਮੰਨ ਲਿਆ ਵੀ ਜਿਹੜਾ ਸਾਡਾ ਮਿਸ਼ਨ ਸੀ ਪ੍ਰੈਜ਼ੀਡੈਂਟ ਟਰੰਪ ਹੋਣਾ ਨੂੰ ਇੱਕ ਤਰ੍ਹਾਂ ਦੇ ਨਾਲ ਪ੍ਰੋਟੈਕਟ ਕਰਨ ਦਾ, ਕਿਉਂਕਿ ਦੋ ਚੀਜ਼ਾਂ ਹੈ, ਇੱਕ ਤਾਂ ਉਹ ਸਾਬਕਾ ਰਾਸ਼ਟਰਪਤੀ ਹੈ, ਇੱਕ ਮੌਜੂਦਾ ਰਾਸ਼ਟਰਪਤੀ ਦੇ ਕੈਂਡੀਡੇਟ ਆ, ਉਹਦੇ ਵਿੱਚ ਕਹਿੰਦੇ ਅਸੀਂ ਫੇਲ ਹੋਏ ਹੈਗੇ ਆ। ਸੋ ਇਹ ਕਾਫੀ ਵੱਡਾ ਇਸ਼ੂ ਜਿਹੜਾ ਆ ਬਣਨਾ ਆ। ਹੁਣ ਉਹਨਾਂ ਦੀ ਹੀਅਰਿੰਗ ਹੋਣੀ ਆ। ਸੀਕ੍ਰੇਟ ਸਰਵਿਸ ਦੀ ਜਿਹੜੀ ਡਾਇਰੈਕਟਰ ਆ ਕਿੰਬਰਲੀ ਚੀਟਲ, ਉਹਨਾਂ ਦੇ ਉੱਤੇ ਤਾਂ ਇਹ ਵੀ ਪ੍ਰੈਸ਼ਰ ਪਿਆ ਸੀ ਵੀ ਉਹਨਾਂ ਨੂੰ ਰਿਜ਼ਾਈਨ ਕਰਨਾ ਚਾਹੀਦਾ। ਅਜੇ ਉਹਨਾਂ ਨੇ ਇਹ ਕਿਹਾ ਵੀ ਮੈਂ ਰਿਜ਼ਾਈਨ ਤਾਂ ਨਹੀਂ ਕਰਨਾ, ਪਰ ਸਪੀਕਰ ਮਾਈਕ ਜੌਨਸਨ ਤੇ ਸੈਨੇਟ ਮਿਨੋਰਟੀ ਲੀਡਰ ਮਿਚ ਮਕੋਨਲ ਇਹਨਾਂ ਨੇ ਕਿਹਾ ਆ ਵੀ ਕੱਲਾ ਇਹ ਨਹੀਂ, ਸੀਕ੍ਰੇਟ ਸਰਵਿਸ ਦੀ ਡਾਇਰੈਕਟਰ ਨਹੀਂ ਤੇ ਹੋਮਲੈਂਡ ਸਿਕਿਉਰਿਟੀ ਦੇ ਚੇਅਰ ਜਿਹੜੇ ਮਾਰਕ ਗ੍ਰੀਨ ਆ, ਉਹਨਾਂ ਨੇ ਵੀ ਇਹ ਕਿਹਾ ਆ ਵੀ ਇਹਨਾਂ ਨੂੰ ਜਿਹੜਾ ਆ ਸਟੈਪ ਡਾਊਨ ਕਰਨਾ ਚਾਹੀਦਾ ਹੈ। ਜੀ ਛੋਟੀ ਜੀ ਬ੍ਰੇਕ ਤੇ ਬ੍ਰੇਕ ਤੋਂ ਬਾਅਦ ਦੇ ਵਿੱਚ ਪੰਜਾਬੀ ਰੇਡੀਓ USA ਦੀ 14ਵੀਂ ਵਰ੍ਹੇਗੰਢ ਦੇ ਉੱਤੇ ਤੁਸੀਂ ਆਪਣੇ ਜਿਹੜੇ ਆ ਗੱਲਬਾਤ ਕਰ ਸਕਦੇ ਹੋ। ਆਪਣੀ ਵਧਾਈ ਦਾ ਸੰਦੇਸ਼, ਕੋਈ ਵੀ ਸੰਦੇਸ਼ ਆ, ਕੀ ਤੁਹਾਡੀ ਫੀਡਬੈਕ ਆ, ਉਹ ਜਿਹੜੀ ਆ ਤੁਸੀਂ ਜ਼ਰੂਰ ਸਾਂਝ ਪਾ ਸਕਦੇ ਆ। 408 272 5200 ਦੇ ਉੱਤੇ ਤੁਸੀਂ ਕਾਲ ਕਰ ਸਕਦੇ ਆ। ਹੁਣ ਤੇ ਲੈਨੇ ਇੱਕ ਛੋਟੀ ਜੀ ਬ੍ਰੇਕ ਤੇ ਬ੍ਰੇਕ ਤੋਂ ਬਾਅਦ ਦੇ ਵਿੱਚ ਤੁਹਾਡੇ ਸਾਰਿਆਂ ਨਾਲ ਜੁੜਦੇ ਹਾਂ।
Red dot, magnify. So I shot 8.
ਸਾਰਿਆਂ ਨੇ ਇੱਕ ਵਾਰੀ ਫੇਰ ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਹਰਜੋਤ ਸਿੰਘ ਜੀ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਤੇ ਇੱਕ ਵਾਰੀ ਫੇਰ 14ਵੀਂ ਵਰ੍ਹੇਗੰਢ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ। ਤੇ ਹੁਣ ਆਪਾਂ ਕਾਲ ਦਾ ਸਿਲਸਿਲਾ ਵੀ ਸ਼ੁਰੂ ਕਰਾਂਗੇ। ਨੰਬਰ ਹੈ ਜੀ 408 272 5200 408272 5200। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜਿਹੜੇ ਆ ਅੱਜ ਦੇ ਇਸ ਵਿਸ਼ੇਸ਼ 14ਵੀਂ ਵਰ੍ਹੇਗੰਢ ਦੇ ਉੱਤੇ ਜਿਹੜਾ ਵਿਸ਼ੇਸ਼ ਪ੍ਰੋਗਰਾਮ ਚੱਲ ਰਿਹਾ ਆ ਉਸ ਦੇ ਵਿੱਚ ਤੁਸੀਂ ਆਪਣੀ ਕਾਲ ਆਪ ਕਰ ਸਕਦੇ, ਆਪਣੇ ਵਿਚਾਰ ਜਿਹੜੇ ਉਹ ਸਾਂਝ ਪਾ ਸਕਦੇ ਆ। ਸ਼ੁਰੂਆਤ ਕਰਦੇ ਹਾਂ ਅੱਜ ਦੇ ਪਹਿਲੇ ਕਾਲਰ, ਉਹਨਾਂ ਦੇ ਨਾਲ ਜੁੜੇ ਨੇ ਨਛੱਤਰ ਸਿੰਘ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ੍ਰੀ ਅਕਾਲ ਭਾਜੀ, ਹਰਜੋਤ ਸਿੰਘ ਤੇ ਭਾਜੀ ਰਾਜਕਰਨ ਸਿੰਘ ਤੇ ਪੰਜਾਬੀ ਰੇਡੀਓ ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਜੀ, ਤੁਹਾਨੂੰ ਰੇਡੀਓ ਪੰਜਾਬੀ ਰੇਡੀਓ ਦੇ 14ਵੀਂ ਵਰ੍ਹੇਗੰਢ ਤੇ ਸਾਰੇ ਸਟਾਫ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਕਰੋ। ਤੁਹਾਨੂੰ ਇਹਦੇ ਤੋਂ ਬੜਾ ਕੁਝ ਸਿੱਖਣ ਨੂੰ ਮਿਲਿਆ ਜੀ ਭਾਜੀ, ਤੁਹਾਡੇ ਪ੍ਰੋਗਰਾਮਾਂ ਤੋਂ। ਮਾਰੀ ਕਿਰਪਾ ਤੁਸੀਂ ਸਾਰੇ ਤਰ੍ਹਾਂ ਦੇ ਪ੍ਰੋਗਰਾਮ, ਰਾਜਨੀਤਿਕ, ਧਾਰਮਿਕ, ਸਮਾਜਿਕ, ਹਰ ਤਰ੍ਹਾਂ ਦੀ ਜਿਹੜੀ ਸਾਨੂੰ ਲੋੜ ਆ ਆਪਣੀ ਕਮਿਊਨਿਟੀ ਨੂੰ, ਉਹ ਸਾਰੀਆਂ ਚੀਜ਼ਾਂ ਸਾਨੂੰ ਪੇਸ਼ ਕਰਦੇ ਹੋ। ਅਸੀਂ ਸਿੱਖਦੇ ਹਾਂ ਤੁਹਾਡੇ ਕੋਲੋਂ। ਅਪਡੇਟ ਪ੍ਰੋਗਰਾਮ ਬੜਾ ਜਿਹੜਾ ਕਿ ਇਹਦੀਆਂ ਨਵੀਆਂ ਨਿਊਜ਼ਾਂ, ਹਰ ਰੋਜ਼ ਦੀਆਂ ਇੱਥੋਂ ਦੇ ਨਵੇਂ ਕਾਨੂੰਨ, ਹਰ ਇੱਕ ਚੀਜ਼ ਜਿਹੜੀ ਕਿ ਸਾਨੂੰ ਕਿਸੇ ਲੋਕਾਂ ਨੂੰ ਪਤਾ ਹੀ ਨਹੀਂ, ਨਾ ਅਸੀਂ ਅਗਲੇ ਸਮਝ ਸਕਦੇ ਹਾਂ, ਸਾਨੂੰ ਬੜਾ ਪਤਾ ਲੱਗਦਾ। ਸਾਡੀ ਸਾਰੀ ਟੀਮ ਬਹੁਤ ਬਹੁਤ ਧੰਨਵਾਦ। ਤੁਸੀਂ ਚੜ੍ਹਦੀ ਕਲਾ ਕਰੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ, ਬਹੁਤ ਬਹੁਤ। ਸੁਰਿੰਦਰ ਸਿੰਘ ਜੀ, ਜੀ ਆਇਆਂ ਨੂੰ ਜੀ। ਹਾਂਜੀ ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ, ਮੇਰੀ ਵੱਲੋਂ ਸਾਡੇ ਤੁਹਾਡੇ ਸਾਰੇ ਪਰਿਵਾਰ ਨੂੰ ਜੋ ਰੇਡੀਓ USA ਦੇ ਨਾਲ ਸੰਬੰਧਿਤ ਹੈ, ਇਹਨਾਂ ਨੂੰ ਲੱਖ ਲੱਖ 14 ਵਰ੍ਹੇ ਪੂਰੇ ਹੋਣ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਨਾਲ ਨਾਲ ਸਾਨੂੰ ਇਹ ਵੀ ਯਾਦ ਆ ਰਿਹਾ, ਜਦੋਂ ਭੈਣ ਜੀ ਬਲਵਿੰਦਰ ਹੁਣੀ ਤੇ ਹੋਰ ਉਹਨਾਂ ਦੇ ਸਾਥੀ ਸਟੋਕਟਨ ਗੁਰਦੁਆਰਾ ਸਾਹਿਬ ਆਏ ਸੀ, ਤੇ ਅਸੀਂ ਵੀ ਉੱਥੇ ਲਾਈਨ 'ਚ ਲੱਗ ਕੇ ਥੋੜਾ ਬਹੁਤਾ ਜੋ ਤਿਲ ਫੁੱਲ ਨਾਲ ਦੇ ਰਹੇ ਸੀ, ਉਹ ਸਾਨੂੰ ਟਾਈਮ ਆਇਆ ਯਾਦ। ਤੇ ਨਾਲੇ ਇੰਨਾ ਟਾਈਮ ਬੜੀ ਜਲਦੀ ਫਟਾਫਟ ਹੀ ਦੌੜ ਗਿਆ ਜੀ। ਧੰਨਵਾਦ ਸੁਰਿੰਦਰ ਜੀ। ਜੀ ਜੋ ਸੇਵਾਵਾਂ ਤੁਸੀਂ ਦਿੱਤੀਆਂ ਉਹ ਤਾਂ ਭਾਜੀ ਹੁਣੀ ਪਹਿਲਾਂ ਸਾਰੀਆਂ ਦੱਸ ਹੀ ਗਏ ਆ। ਇਹਦਾ ਕੋਈ ਕਹਿਣੇ ਵਾਲੀ ਗੱਲ ਨਹੀਂ ਕਿ ਰੱਬ ਤੁਹਾਨੂੰ ਹਰ ਤਰ੍ਹਾਂ ਦੀ ਤਰੱਕੀ ਦੇਵੇ। ਤੇ ਹੋਰ ਵੀ ਮੈਂ ਬਾਕੀ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਹੁਣ ਵੀ ਜਿੰਨਾ ਵੀ ਜੋ ਵੀ ਛੋਟਾ ਮੋਟਾ ਤਿਲ ਫੁੱਲ ਹੈਗਾ ਆ, ਜ਼ਰੂਰ ਨਾਲ ਥੋੜ੍ਹਾ ਬਹੁਤਾ ਮਦਦ ਕਿਤੇ ਕਦਾਏ ਏਦਾਂ ਕਰਦੇ ਰਹਿਣ। ਬਾਕੀ ਅਸੀਂ ਫਿਰ ਦੁਬਾਰਾ ਬਹੁਤ ਬਹੁਤ ਤੁਹਾਨੂੰ ਵਧਾਈਆਂ ਦਿੰਦੇ ਸਾਰਿਆਂ ਨੂੰ। ਬਹੁਤ ਸ਼ੁਕਰੀਆ ਸੁਰਿੰਦਰ ਜੀ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਜਿਹੜੇ ਸਾਡੇ ਸਰੋਤੇ ਆ, ਰੁਪਿੰਦਰ ਕੌਰ ਜੀ ਵਧਾਈਆਂ ਦੇ ਰਹੇ ਆ, ਚਰਨਜੀਤ ਕੌਰ ਜੀ, ਅਮਰ ਸਿੰਘ ਜੀ ਕਹਿੰਦੇ ਸਾਡੇ ਬਹੁਤ ਪ੍ਰੋਗਰਾਮ ਵਧੀਆ ਹੁੰਦੇ ਹੈਗੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ। ਅਵਤਾਰ ਗਿੱਲ ਜੀ, ਓਂਕਾਰ ਸਿੰਘ ਜੀ, ਜਗਤਾਰ ਗਿੱਲ ਜੀ, ਕੌਰ, ਹਰਜੀਤ ਸਿੰਘ, ਅਮਰੀਕ ਸਿੰਘ, ਬਲਜੀਤ ਕੌਰ, ਸੁਲੱਖਣ ਸਿੰਘ ਤੁੰਗ, ਮਨਜਿੰਦਰ ਸਿੰਘ, ਗੁਰਚਰਨ ਸਿੰਘ ਖਾਲਸਾ, ਕੀਰਤਪਾਲ ਸਿੰਘ ਕੰਗ, ਸੋ ਸਾਰਿਆਂ ਦਾ ਅਸੀਂ ਧੰਨਵਾਦ ਜਿਹੜਾ ਉਹ ਕਰਦੇ ਹਾਂ। ਤੇ ਆਓ ਅਗਲੇ ਕਾਲਰਸ ਵੱਲ ਨੂੰ ਵੀ ਵੱਧਦੇ ਹਾਂ। ਜੁੜੇ ਨੇ ਆਪਣੇ ਨਾਲ ਜਗਜੀਤ ਜੀ। ਸਤਿ ਸ਼੍ਰੀ ਅਕਾਲ ਜੀ। ਜਗਜੀਤ ਜੀ, ਸਵਾਗਤ ਹੈ ਜੀ। ਸਾਰੇ ਸਰੋਤਿਆਂ ਨੂੰ, ਸਾਰੀ ਪੰਜਾਬੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ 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 ਆਇਆਂ ਨੂੰ ਸਤਿ ਸ਼੍ਰੀ ਅਕਾਲ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਾਰੇ ਸਰੋਤਿਆਂ, ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤਾਂ ਮੈਂ ਤਾਂ ਵੈਸੇ 2-3 ਦਿਨ ਪਿੱਛੇ ਪਹਿਲਾਂ ਵੀ ਵਧਾਈਆਂ ਦਿੱਤੀਆਂ ਸੀ। ਅੱਜ ਵੀ ਸਪੈਸ਼ਲ ਪ੍ਰੋਗਰਾਮ ਰੱਖਿਆ ਤੇ ਮੈਂ ਚਲੋ ਅੱਜ ਹਾਜ਼ਰੀ ਲਵਾ ਲਈਏ। ਬਹੁਤ ਬਹੁਤ ਥੈਂਕ ਯੂ ਜੀ। ਮੈਂ ਚਲੋ ਹਾਂਜੀ ਹਾਂਜੀ। ਤੇ ਮੈਂ ਤਾਂ ਵੈਸੇ ਸਵੇਰੇ ਸਾਲ ਕੁ ਤੇ ਤੁਹਾਡੇ ਨਾਲ ਜੁੜਿਆ ਜੀ। ਪਹਿਲਾਂ ਤਾਂ ਮੈਂ ਰੇਡੀਓ ਘੱਟ ਸੁਣਿਆ, ਪਰ ਓਦਾਂ ਤੁਹਾਡੀਆਂ ਜਿਹੜੀਆਂ ਇੰਸ਼ੋਰੈਂਸ ਵਾਲੀਆਂ ਸੇਵਾਵਾਂ ਤੋਂ ਅਸੀਂ ਖਾਲਸਾ ਜੀ ਤੋਂ ਪਹਿਲਾਂ ਲੈਂਦੇ ਰਹੇ 5-6 ਸਾਲ, ਉਹਨਾਂ ਨਾਲ ਵੀ ਜੁੜੇ ਹਾਂ ਅਸੀਂ। ਮੈਡੀਕਲ ਦੀਆਂ ਸਹੂਲਤਾਂ ਸਾਰੀਆਂ ਲੈਂਦੇ ਹਾਂ ਜੀ। ਤਾਂ ਬਹੁਤ ਵਧੀਆ ਤੁਹਾਡਾ ਪ੍ਰੋਗਰਾਮ ਹੈ। ਸਾਰਾ ਦਿਨ ਬਹੁਤ ਵਧੀਆ ਪ੍ਰੋਗਰਾਮ ਆਉਂਦੇ ਹੈ। ਤਾਂ ਮੈਂ ਤਾਂ ਬਸ ਇਹੀ ਬੇਨਤੀ ਕਰੂੰਗਾ ਸਾਰੇ ਸਰੋਤਿਆਂ ਨੂੰ ਕਿ ਵੱਧ ਤੋਂ ਵੱਧ ਸਪਾਂਸਰ ਕਰੋ ਤੇ ਇਸੇ ਤਰ੍ਹਾਂ ਹੀ ਦਿਨ ਰਾਤ ਚੌਗੀਆਂ ਤਰੱਕੀਆਂ ਪੰਜਾਬੀ ਰੇਡੀਓ 'ਚ ਕਰਦਾ ਰਹੇ। ਥੈਂਕ ਯੂ ਬਹੁਤ ਸ਼ੁਕਰੀਆ ਜਗਜੀਤ ਜੀ, ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਸੋ ਹਰਜੋਤ ਸਿੰਘ ਜੀ 2010 ਦੇ ਇਹੀ ਮਹੀਨੇ ਦੇ ਉਹ ਦਿਨ ਸੀਗੇ, ਸ਼ੁਰੂਆਤ ਕੀਤੀ ਹੈ ਉਸ ਟਾਈਮ। ਉਦੋਂ ਮੈਂ ਅਜੇ ਪੰਜਾਬ 'ਚ ਸੀਗਾ ਤੇ ਸਤੰਬਰ ਦੇ ਵਿੱਚ ਮੈਂ ਇੱਥੇ ਆਇਆ ਹਾਂ। ਉਦੋਂ ਤੱਕ ਪੰਜਾਬੀ ਰੇਡੀਓ USA ਚੱਲਣਾ ਬੇਰੀਏ 'ਚ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਕੁਦਰਤੀ ਤੁਹਾਡੇ ਨਾਲ ਜਿਹੜਾ ਉਹ ਮੇਲ ਹੁੰਦਾ ਆ, ਜਿਹੜੀ ਸੈਨੋਜੇ ਸਟੇਟ ਦੇ ਵਿੱਚ ਜਿਹੜੀ ਸਿੱਖ ਸਟੂਡੈਂਟ ਐਸੋਸੀਏਸ਼ਨ ਆ, ਉਸ ਦੇ ਥਰੂ ਤੁਹਾਡੇ ਨਾਲ ਮੁਲਾਕਾਤ ਹੁੰਦੀ ਆ।
ਉਸ ਤੋਂ ਬਾਅਦ ਦੇ ਵਿੱਚ ਫਿਰ ਤੁਹਾਡੇ ਨਾਲ ਜੁੜਦੇ ਹਾਂ ਤੇ ਉਦੋਂ ਦੇ ਜੁੜੇ ਹਾਂ। ਸੋ ਇਹ ਮੌਕਾ ਦੇਣ ਦੇ ਲਈ ਧੰਨਵਾਦ। ਕਦੀ ਨਹੀਂ ਸੀ ਸੋਚਿਆ ਵੀ ਕਦੀ ਰੇਡੀਓ ਦੇ ਉੱਤੇ ਇੱਕ ਬੋਲਣ ਵਾਲੇ ਵੀ ਅਸੀਂ ਬਣਾਂਗੇ। ਹੁਣ ਭਾਵੇਂ ਬੰਦੇ ਨੂੰ ਇਦਾਂ ਲੱਗਦਾ ਹੋਵੇ, ਸੋਚਦੇ ਆ, ਪਰ ਕਿਸੇ ਟਾਈਮ ਦੇ ਉੱਤੇ ਪਬਲਿਕ ਸਪੀਕਿੰਗ ਤੋਂ ਬੜੇ ਬੰਦਾ ਡਰਦਾ ਸੀ, ਜੀ ਮਾਈਕ ਤੋਂ ਬਹੁਤ ਡਰ ਲੱਗਦਾ ਸੀ ਵੀ ਇਹ ਪਤਾ ਨਹੀਂ ਕਿੱਦਾਂ ਕੰਮ ਆ, ਕੀ ਚੀਜ਼ ਆ, ਕਿੱਦਾਂ ਕਿਵੇਂ ਆ। ਪਰ ਤੁਹਾਡੇ ਸਾਰਿਆਂ ਦੀ ਹੱਲਾਸ਼ੇਰੀ ਦੇ ਨਾਲ, ਸਾਰੇ ਸੁਣਨ ਵਾਲਿਆਂ ਦੀ, ਤੁਹਾਡੇ ਸਾਡੇ ਜਿਹੜੇ ਮੈਂਬਰ ਆ, ਹਰਜੋਤ ਜੀ, ਬਲਵਿੰਦਰ ਜੀ, ਬਾਕੀ ਜਿਹੜੀ ਟੀਮ ਆ, ਸਾਰਿਆਂ ਦੇ ਜਿਹੜੇ ਸਹਿਯੋਗ ਦੇ ਨਾਲ ਆਪਾਂ ਅੱਜ ਇੱਥੇ ਤੱਕ ਪਹੁੰਚੇ ਆ। ਹਰ ਇੱਕ ਦਾ ਜਿਹੜੇ ਕੰਮ ਕਰਕੇ ਗਏ ਵੀ ਆ, ਉਹ ਵੀ ਤਾਂ ਵੀ ਨਾਲ ਵੀ ਜੁੜੇ ਆ ਆਪਣੇ। ਸੋ ਇਹ ਖਾਸੀਅਤ ਆ ਪੰਜਾਬੀ ਰੇਡੀਓ USA ਦੀ, ਵੀ ਆਪਾਂ ਹਰ ਇੱਕ ਨੇ ਆਪੋ ਆਪਣੀ ਜ਼ਿੰਦਗੀ ਦੇ ਰਾਹ ਹੁੰਦੇ ਆ, ਕੋਈ ਇੱਧਰ ਨੂੰ ਹੋ ਜਾਂਦਾ, ਕੋਈ ਉੱਧਰ ਨੂੰ ਹੋ ਜਾਂਦਾ, ਤਾਂ ਇੱਦਾਂ ਹੈ। ਪਰ ਫਿਰ ਵੀ ਜਿਹੜੇ ਉਹ ਜੁੜੇ ਰਹਿੰਦੇ ਆ ਨਾਲ, ਤੇ ਇਹ ਇੱਕ ਬਹੁਤ ਚੰਗੀ ਗੱਲ ਆ। ਸੋ ਇਹ ਜਿਹੜੇ ਪਰਿਵਾਰ ਦੇ ਵਿੱਚ ਇੱਦਾਂ ਹੀ ਵਾਧਾ ਹੁੰਦਾ ਰਵੇ। ਤੁਸੀਂ ਲੱਖਾਂ ਹੀ ਜਿਹੜਾ ਸਰੋਤਿਆਂ ਨੇ, ਦਰਸ਼ਕਾਂ ਨੇ ਇਸ ਦੇ ਵਿੱਚ ਆਪਣਾ ਇਸ ਪਰਿਵਾਰ ਦੇ ਨਾਲ ਜੁੜੇ ਆ, ਉਸ ਦੇ ਲਈ ਅਸੀਂ ਤੁਹਾਡਾ ਸਾਰਿਆਂ ਦਾ ਜਿਹੜਾ ਜੀ। ਉਹ ਤਹਿ ਦਿਲੋਂ ਸੋ ਬਿਲਕੁਲ ਧੰਨਵਾਦ ਕਰਦੇ ਹਾਂ। 2010 ਚ ਰਾਜਕਨਵੀਰ ਸਿੰਘ ਦੀ ਸਟੂਡੈਂਟ ਆਏ ਸੀ, ਫਿਰ ਮਾਸਟਰਸ ਕੀਤੀ ਇਹਨਾਂ ਨੇ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਸੈਨ ਹੋਜ਼ੇ ਸਟੇਟ ਯੂਨੀਵਰਸਿਟੀ ਤੋਂ। ਫਿਰ ਹੁਣ 14 ਸਾਲਾਂ 'ਚ ਪੰਜਾਬੀ ਰੇਡੀਓ USA, ਇੱਕ ਚਿੱਪ ਵਾਲੇ ਰੇਡੀਓ ਤੋਂ ਹੁਣ 15 ਸਾਡੇ AM/FM ਸਟੇਸ਼ਨ ਆ। ਸੋਸ਼ਲ ਮੀਡੀਆ ਤੇ ਬਹੁਤ ਆਪਾਂ ਐਕਟਿਵ ਆ, ਹਜ਼ਾਰਾਂ ਦੀ ਗਿਣਤੀ 'ਚ ਆਪਣੇ ਨਾਲ ਲੋਕ ਪੂਰੀ ਦੁਨੀਆ 'ਚ ਜੁੜੇ ਹੋਏ ਹੈਗੇ ਆ। ਤੇ ਫਿਰ ਇਹਨਾਂ ਦਾ ਵਿਆਹ ਵੀ ਹੋ ਗਿਆ, ਪਰਿਵਾਰ 'ਚ ਵੀ ਵਾਧਾ ਹੋਇਆ। ਤੇ ਮੇਰੇ ਵੱਲ ਵੀ ਤੁਸੀਂ ਦੇਖ ਲਓ ਵੀ 2010 ਚ ਕਾਲੀ ਦਾੜੀ ਸੀ, ਐਨਕਾਂ ਹੈ ਨਹੀਂ ਸੀ, ਹੁਣ ਐਨਕਾਂ ਵੀ ਲੱਗ ਗਈਆਂ। ਤੇ ਦਾੜੀ ਸੋ ਵੀ ਚੇਂਜਸ ਬਹੁਤ ਹੋਈਆਂ। ਪਰਸਨਲੀ ਵੀ, ਪ੍ਰੋਫੈਸ਼ਨਲੀ ਵੀ ਬੜਾ ਕੁਝ ਜਿਹੜਾ ਉਹ ਚੇਂਜ ਹੋਇਆ। ਪਰ ਇਹ ਆ ਵੀ ਤੁਸੀਂ ਹਰ ਚੇਂਜ ਦੇ ਵਿੱਚ, ਹਰ ਥਾਂ ਦੇ ਉੱਤੇ ਸਾਡੇ ਸਾਰੇ ਜਿਹੜੇ ਸਰੋਤਿਆਂ, ਦਰਸ਼ਕਾਂ ਨੇ ਜਿਹੜਾ ਉਹ ਸਾਥ ਦਿੱਤਾ। ਚਾਹੇ ਉਹ ਦੇਖੋ, ਹਰ ਇੱਕ ਚੀਜ਼ ਫਾਈਨੈਂਸ਼ੀਅਲੀ ਨਹੀਂ ਹੁੰਦੀ। ਫਾਈਨੈਂਸ਼ੀਅਲੀ ਜਿਨ੍ਹਾਂ ਨੇ ਸਪਾਂਸਰ ਕੀਤੇ ਉਹਨਾਂ ਦਾ ਧੰਨਵਾਦ ਹੈ ਹੀ ਹੈ। ਅੱਗੇ ਤੋਂ ਅੱਗੇ ਦੱਸਣਾ, ਲੋਕਾਂ ਨੂੰ ਵੱਖ-ਵੱਖ ਥਾਂ ਦੇ ਉੱਤੇ ਐਪ ਜਾ ਕੇ ਡਾਊਨਲੋਡ ਕਰਾਉਣੀ, ਜਦੋਂ ਕਿਤੇ ਤੁਸੀਂ ਬਿਜ਼ਨਸ ਤੇ ਕਿਤੇ ਜਾਂਦੇ ਆ, ਉੱਥੇ ਜਾ ਕੇ ਦੱਸਣਾ ਵੀ ਤੁਸੀਂ ਆਹ ਸੁਣਦੇ ਆ, ਇੱਥੇ ਤੁਹਾਨੂੰ ਐਡ ਲਵਾਉਣੀ ਚਾਹੀਦੀ ਆ। ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜਾ ਇਸ ਦੇ ਨਾਲ ਜਿਹੜਾ ਜੋੜਦੇ ਆ। ਸੋ ਬਹੁਤ ਸ਼ੁਕਰੀਆ ਉਸ ਚੀਜ਼ ਦੇ ਲਈ। ਅਸੀਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਜਿਹੜਾ ਉਹ ਧੰਨਵਾਦ ਕਰਦੇ ਹਾਂ। ਤੇ ਆਪਣੇ ਅਗਲੇ ਕਾਲਰਸ ਦੇ ਵੱਲ ਹਰਜੋਤ ਜੀ ਵੱਧਦੇ ਜਾਈਏ। ਅਜਮੇਰ ਸਿੰਘ ਜੀ ਜੁੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਖਾਲਸਾ, ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤਕਰੀਬਨ 14 ਸਾਲ ਤੋਂ ਜੁੜਿਆ ਹਾਂ, ਜਦੋਂ ਤੋਂ ਲਿਆ ਤੁਸੀਂ ਜੀ ਸ਼ੁਰੂ ਕੀਤਾ। ਧੰਨਵਾਦ ਜੀ। ਤੇ ਇੱਥੇ ਜਾਨੀ ਬਹੁਤ ਵਧੀਆ ਤੋਂ ਵਧੀਆ ਪ੍ਰੋਗਰਾਮ ਆਉਂਦੇ ਆ, ਦੱਸਣ ਦੀ ਤਾਂ ਲੋੜ ਹੀ ਨਹੀਂ ਆ। ਬਹੁਤ ਸਾਰੇ ਵੀਰ ਮੇਰੇ ਦੱਸੀ ਜਾ ਰਹੇ ਆ ਤੇ ਸਾਨੂੰ ਬਹੁਤ ਜਾਣਕਾਰੀ ਮਿਲਦੀ ਆ। ਦਿਨ ਰਾਤ ਅਸੀਂ ਇਸ ਨਾਲ ਜੁੜੇ ਹੋਏ ਆ। ਬਹੁਤ ਬਹੁਤ ਤੁਹਾਡਾ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਅਸੀਂ ਵੀ ਚੜ੍ਹਦੀਆਂ ਕਲਾਂ 'ਚ ਰਹੀਏ, ਸੁਣਦੇ ਰਹੀਏ। ਬਿਲਕੁਲ ਜੀ, ਬਿਲਕੁਲ ਸਹੀ ਗੱਲ। ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬਹੁਤ ਵਾਰ ਅਚੰਭੇ ਵੀ ਹੁੰਦੇ ਆ ਰਾਜਕਨਵੀਰ ਸਿੰਘ, ਜਦੋਂ ਇੱਕ ਜੋੜਾ ਆਂਦਾ ਆ ਆਪਣੇ ਰੇਡੀਓ ਸਟੇਸ਼ਨ ਤੇ, ਨਾਲ ਉਹਨਾਂ ਦੇ ਬੱਚਾ ਵੀ ਹੁੰਦਾ ਤੇ ਲੱਡੂਆਂ ਦਾ ਡੱਬਾ, ਕਹਿੰਦੇ ਜੀ ਸਾਡਾ ਤਾਂ ਵਿਆਹ ਤੁਹਾਡੇ ਰੇਡੀਓ ਦੇ ਰਾਹੀਂ ਹੋਇਆ ਸੀ। ਐਸੇ ਸੋ ਬਹੁਤ ਸਾਨੂੰ ਜਦੋਂ ਸਰੋਤੇ ਮਿਲਦੇ ਆ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜੇ ਰੇਡੀਓ ਨਾ ਹੁੰਦਾ ਆਪਾਂ ਨੂੰ ਮਿਲਣਾ ਹੀ ਨਹੀਂ ਸੀ ਕਿਸੇ ਨੂੰ ਵੀ, ਹਨਾ। ਬਿਲਕੁਲ ਤੇ ਬਿਲਕੁਲ ਜੀ, ਸਹੀ ਗੱਲ। ਸੋ ਪਰਿਵਾਰ ਬਹੁਤ ਇੱਕ ਦੂਜੇ ਨਾਲ ਮਿਲਦੇ ਆ। ਕਿੱਦਾਂ ਸਾਨੂੰ ਕਾਲਸ ਆਉਂਦੀਆਂ ਨਿਊਯਾਰਕ ਤੋਂ, ਯਾਰ ਆਹ ਬੰਦਾ ਤੁਹਾਡੇ ਕਾਲ ਕਰਕੇ ਗਿਆ ਸੀ ਐਡਮਿੰਟਨ ਤੋਂ, ਵੀ ਅਸੀਂ ਤਾਂ 40 ਸਾਲ ਪਹਿਲਾਂ ਇਕੱਠੇ ਪੜ੍ਹਦੇ ਰਹੇ ਆ, ਵੀ ਉਹਦਾ ਨੰਬਰ ਲੱਭ ਕੇ ਸਾਨੂੰ ਮਿਲਾ ਦਿਓ। ਸੋ ਏਦਾਂ ਵੀ ਮੇਲ ਬਹੁਤ ਹੁੰਦੇ ਆ। ਇਹ ਦੇਖੋ, ਦੁਆਵਾਂ ਨੇ ਸਾਰਿਆਂ ਦੀਆਂ, ਇਹ ਆਸ਼ੀਰਵਾਦ ਨੇ, ਇਹ ਅਰਦਾਸਾਂ ਨੇ ਇੱਕ ਦੂਜੇ ਨੂੰ। ਇਹ ਜਿਹੜਾ ਸਾਧਨ ਆ ਯੂਨਾਈਟਿੰਗ ਪੰਜਾਬੀਜ਼ ਆਲ ਓਵਰ, ਆਪਾਂ ਐਵੇਂ ਨਹੀਂ ਕਹਿੰਦੇ, ਇਸ ਲਈ ਇਹੀ ਸਾਡਾ ਕਾਰਨ ਆ। ਹੁਣ ਦੇਖੋ, ਸਾਡੇ ਚੜ੍ਹਦੇ ਪੰਜਾਬ ਦੇ ਵੀ ਆ, ਲਹਿੰਦੇ ਪੰਜਾਬ ਦੇ ਵੀ ਆ, ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਉਹ ਇਸ ਦੇ ਵਿੱਚ ਸ਼ਮੂਲੀਅਤ ਪਾਉਂਦੇ ਆ। ਇਸ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਕਮਰ ਔਲਖ ਜੀ ਵਧਾਈ ਦਿੰਦੇ ਹੋਏ ਕਹਿੰਦੇ ਆ ਵੀ ਮੈਂ ਜਦੋਂ ਦਾ ਰੇਡੀਓ ਸੁਣਨਾ ਸ਼ੁਰੂ ਕੀਤਾ, ਫਰੈਜ਼ਨੋ ਪੀ ਪੜ੍ਹਨੀ ਜਿਹੜੀ ਉਹ ਬੰਦ ਕਰ ਦਿੱਤੀ ਆ, ਕਿਉਂਕਿ ਤਾਂ ਸਾਨੂੰ ਸਾਰੀਆਂ ਅਪਡੇਟਸ ਜਿਹੜੀਆਂ ਇੱਥੋਂ ਮਿਲ ਜਾਂਦੀਆਂ। ਸੋ ਬਹੁਤ ਬਹੁਤ ਧੰਨਵਾਦ। ਅਸੀਂ ਦੇਖੋ, ਲੋਕ ਆ ਕੇ ਜਦੋਂ ਮਿਲਦੇ ਆ ਕਿੰਨੇ ਚੇਂਜ ਹੁੰਦੇ ਆ। ਹਰ ਇੱਕ ਜਿਹੜਾ ਆਪਣੇ ਹਿਸਾਬ ਦੇ ਨਾਲ, ਜਿਨ੍ਹਾਂ ਨੇ ਸਨਮਾਨਿਤ ਵੀ ਕੀਤਾ, ਕੋਈ ਸ਼ੀਲਡ ਦੇ ਨਾਲ ਕਰਦਾ, ਕੋਈ ਸਰਟੀਫਿਕੇਟ ਦੇ ਨਾਲ ਕਰਦਾ, ਕੋਈ ਜੱਫੀ ਪਾ ਕੇ ਕਰਦਾ, ਕੋਈ ਆਸ਼ੀਰਵਾਦ ਦੇ ਨਾਲ ਕਰਦਾ। ਸੋ ਇਹ ਜਿਹੜਾ ਨਿੱਘ ਆ, ਇਹ ਪਿਆਰ ਆ, ਇਹ ਜਿਹੜਾ ਸਨੇਹ ਆ, ਇਹ ਇਸੇ ਲਈ ਆ ਕਿਉਂਕਿ ਆਪਾਂ ਲੋਕਾਂ ਦੀ ਬਾਤ ਪਾਉਂਦੇ, ਲੋਕਾਂ ਦੀ ਗੱਲ ਕਰਦੇ, ਲੋਕਾਂ ਦੇ ਨਾਲ ਜਿਹੜਾ ਉਹ ਖੜਦੇ ਆ।
ਤੇ ਇਸ ਲਈ ਸਾਨੂੰ ਬਹੁਤ ਮਾਣ ਆ ਆਪਣੇ ਆਪ ਦੇ ਉੱਤੇ ਵੀ ਤੇ ਤੁਹਾਡੇ ਸਾਰਿਆਂ ਦੇ ਉੱਤੇ ਵੀ ਬਹੁਤ ਮਾਣ ਆ ਵੀ ਤੁਸੀਂ ਹਮੇਸ਼ਾ ਸਾਡੀਆਂ ਗੱਲਾਂ ਨੂੰ ਸਿਰ ਮੱਥੇ ਦੇ ਉੱਤੇ ਜਿਹੜਾ ਉਹ ਲਿਆ ਆ ਤੇ ਇਦਾਂ ਹੀ ਜਿਹੜਾ ਆਪਣਾ ਆਸ਼ੀਰਵਾਦ ਬਣਾ ਕੇ ਰੱਖੋ ਤੇ ਅਸੀਂ ਸਾਡੇ ਸਾਰੇ ਸੁਣਨ ਵਾਲਿਆਂ ਦੀ ਦੇਖਣ ਵਾਲਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਸਿਹਤਯਾਬੀ ਦੀ, ਤੰਦਰੁਸਤੀ ਦੀ ਜਿਹੜੀ ਉਹ ਅਰਦਾਸ ਕਰਦੇ ਹਾਂ। ਅਗਲੇ ਜਿਹੜੇ ਕਾਲਰ ਨੇ ਹਰਜੋਤ ਜੀ ਜੁੜੇ ਨੇ ਆਪਣੇ ਨਾਲ, ਜਸਵਿੰਦਰ ਕੌਰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਭਾਈ ਜਾਨ ਨੂੰ ਬਹੁਤ ਬਹੁਤ ਵਧਾਈਆਂ USA ਰੇਡੀਓ ਦੇ ਬਾਰੇ ਦੀਆਂ। ਇਹ ਤੁਹਾਨੂੰ ਵੀ ਜੀ। ਹਾਂਜੀ ਅਸੀਂ ਤਾਂ ਜੀ ਜੀਣਾ ਹੀ ਜਿੱਦਾਂ ਕਹਿੰਦੇ ਇੱਥੇ ਆ ਕੇ ਇਹਦੇ ਨਾਲ ਸਿੱਖਿਆ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਨਹੀਂ ਤਾਂ ਦਿਲ ਨੂੰ ਏਦਾਂ ਕਰਦਾ ਸੀ ਵੀ ਚਲੇ ਜਾਈਏ। ਹਾਂ ਨਹੀਂ ਇਹ ਤੁਸੀਂ ਇਕੱਲੇ ਨਹੀਂ, ਬਹੁਤ ਸਾਰੇ ਜਿਹੜੇ ਸਾਡੇ ਬਹੁਤ ਸਰੋਤੇ ਆ ਇਹ ਇਸ ਤਰੀਕੇ ਦੇ ਨਾਲ ਸੋਚਦੇ ਆ। ਬਹੁਤ ਸਾਨੂੰ ਕਾਲਰਸ ਸੋ ਅਸੀਂ ਸਾਥੀ ਬਣੇ ਇਹਨਾਂ ਦੇ ਸਾਰਿਆਂ ਦੇ। ਥੈਂਕ ਯੂ। ਬਹੁਤ ਬਹੁਤ ਮਤਲਬ ਤੁਹਾਡਾ ਥੈਂਕ ਯੂ, ਸ਼ੁਕਰੀਆ। ਬਹੁਤ ਬਹੁਤ ਕਾਮਯਾਬੀਆਂ ਕਰੋ, ਬਹੁਤ ਬਹੁਤ ਵਧੇ ਫੁੱਲੇ ਤਾਂ ਅਸੀਂ ਵੀ ਤੁਹਾਨੂੰ ਏਦਾਂ ਹੀ ਨਾਲ ਨਾਲ ਸੁਣਦੇ ਰਹੀਏ। ਥੈਂਕ ਯੂ। ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਹਾਨੂੰ ਵੀ ਵਧਾਈ। ਧੰਨਵਾਦ ਜੀ। ਧੰਨਵਾਦ। ਜਗਤਾਰ ਸਿੰਘ ਗਿੱਲ ਜੀ ਆਪਣੇ ਨਾਲ। ਹਾਂਜੀ ਸੌਰੀ ਹਰਜੋਤ ਜੀ ਮੈਂ ਵਿੱਚ ਕੱਟ ਰਿਹਾ ਤੇ ਆਪਣੇ ਨਾਲ। ਹਾਂਜੀ ਜਗਤਾਰ ਗਿੱਲ ਜੀ, ਜੀ ਆਇਆਂ ਨੂੰ, ਸਵਾਗਤ ਹੈ, ਵਧਾਈਆਂ ਜੀ। ਵਧਾਈਆਂ ਜੀ ਤੁਹਾਨੂੰ 14 ਸਾਲ ਪੂਰੇ ਹੋਣ ਤੇ ਦੋਨਾਂ ਵੀਰਾਂ ਨੂੰ, ਸਾਰੇ ਸਰੋਤਿਆਂ ਨੂੰ, ਬਿਕਰ ਸਪੀਡ ਦੀ ਸੰਗਤ ਵੱਲੋਂ ਸਾਰਾ ਬਿਕਰ ਸਪੀਡ ਤੁਹਾਨੂੰ ਵਧਾਈਆਂ ਭੇਜ ਰਿਹਾ। ਅਸੀਂ ਗੁਰੂ ਘਰ ਬੈਠੇ ਸੀ ਤੇ ਉੱਥੋਂ ਗੱਲਾਂ ਕਰ ਰਹੇ ਹਾਂ। ਬਾਕੀ ਗੱਲਾਂ ਤਾਂ ਜੀ ਤਾਂ ਬਹੁਤ ਕਰਦਾ, ਪਰ ਤੁਹਾਡੀਆਂ ਸੁਣ ਕੇ ਹਾਸਾ ਬਹੁਤ ਆਈ ਜਾਂਦਾ। ਜਿਹੜਾ ਕੁਝ ਤੁਸੀਂ ਸੁਣਦੇ ਆ ਵੀ ਐਨਕਾਂ ਲੱਗ ਗਈਆਂ, ਐਨਕਾਂ ਸਾਡੇ ਵੀ ਲੱਗ ਗਈਆਂ, ਅਸੀਂ ਵੀ ਰੇਡੀਓ ਸੁਣਦੇ ਬੁੱਢੇ ਹੋ ਚੱਲੇ। ਸਹੀ ਗੱਲ ਹੈ। ਛੋਟੇ ਵੀਰਾਂ ਨੂੰ ਜੀਤਾ ਕਰਦਾ ਨਹੀਂ ਬੰਦ ਕਰਨ ਨੂੰ, ਪਰ ਤੁਹਾਡੀਆਂ ਸੁਣ ਕੇ ਹਾਸਾ ਬੜਾ ਆਉਂਦਾ। ਧੰਨਵਾਦ ਜੀ, ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਸੋ ਬਹੁਤ ਵਾਰ ਕਈ ਜਿਹੜੇ ਸਾਡੇ ਸਰੋਤੇ ਹੁੰਦੇ ਉਹ ਸੋਚਦੇ ਵੀ ਸ਼ਾਇਦ ਅਸੀਂ ਕਈ ਵਾਰੀ ਇੰਡੀਆ ਦੇ ਕ੍ਰਿਟੀਕਲ ਹੁੰਦੇ ਆ। ਤੁਸੀਂ ਜਦੋਂ ਸਾਡੀਆਂ ਖਬਰਾਂ ਸੁਣਦੇ ਆ ਨਾ, ਆਪਾਂ ਚਾਹੇ ਜੋ ਬਾਈਡਨ ਹੋਵੇ ਚਾਹੇ ਟਰੰਪ ਹੋਵੇ, ਉਹਨਾਂ ਨੂੰ ਵੀ ਕ੍ਰਿਟੀਸਾਈਜ਼ ਕਰਦੇ ਆ। ਬਿਲਕੁਲ। ਦੇਖੋ ਸਾਡਾ ਪੰਜਾਬੀ ਰੇਡੀਓ USA ਦਾ ਜਿਸ ਤਰ੍ਹਾਂ ਦਾ ਮੇਨ ਮਕਸਦ ਆ ਵੀ ਯੂਨਾਈਟਿੰਗ ਪੰਜਾਬੀਜ਼ ਆਲ ਓਵਰ। ਸਾਡੇ ਹਿੰਦੂ ਵੀ ਕੰਮ ਕਰਦੇ ਆ, ਮੁਸਲਮਾਨ ਵੀ ਆ, ਸਿੱਖ ਵੀ ਆ, ਸਾਰੇ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਕਿਸੇ ਧਰਮ ਨਾਲ, ਕਿਸੇ ਮੁਲਕ ਦੇ ਨਾਲ। ਇੱਥੋਂ ਤੱਕ ਕਿ ਕ੍ਰਿਸਚੀਅਨ ਵੀ, ਹਰਜੋਤ ਸਿੰਘ ਜੀ, ਆਪਣੇ ਸਾਰੇ ਇੰਜੀਨੀਅਰ ਤਾਂ ਕ੍ਰਿਸਚੀਅਨ ਆ। ਸਾਰੇ ਜਿੰਨੇ ਇੰਜੀਨੀਅਰ ਆ ਸਾਡੇ 5-6 ਜਿੰਨੇ ਗੋਰੇ ਆ ਵੱਖ-ਵੱਖ ਸਟੇਸ਼ਨਾਂ ਦੇ, ਸਾਰੇ ਕ੍ਰਿਸਚੀਅਨ। ਸੋ ਸਾਡਾ ਜਿਹੜਾ ਕਿਤੇ ਵੀ ਧੱਕਾ ਹੁੰਦਾ ਹੈ ਨਾ, ਜਿਹੜਾ ਸਾਡੇ ਜੀਨ ਵਿੱਚ ਆ, ਉਹ ਆਪਾਂ ਜ਼ਰੂਰ ਉਹਦੇ ਉਲਟ ਬੋਲਦੇ ਆ ਵੀ ਹਾਂ ਇੱਥੇ ਧੱਕਾ ਹੋ ਰਿਹਾ, ਚਾਹੇ ਉਹ ਹਿੰਦੂਆਂ ਨਾਲ ਹੋਵੇ, ਸਿੱਖਾਂ ਨਾਲ ਹੋਵੇ, ਮੁਸਲਮਾਨਾਂ ਨਾਲ ਹੋਵੇ, ਕ੍ਰਿਸਚਨਾਂ ਨਾਲ ਹੋਵੇ। ਫਲਸਤੀਨ 'ਚ ਦੇਖ ਲਓ ਜੋ ਹੋ ਰਿਹਾ, ਆਪਾਂ ਬੋਲਦੇ ਆ ਹਨਾ। ਤੇ ਹਾਲਾਂਕਿ ਸਾਡਾ ਜਿਹੜਾ ਮੁਲਕ ਆ ਉਹ ਇਜ਼ਰਾਈਲ ਦੇ ਹੱਕ 'ਚ ਆ ਟੋਟਲੀ ਹਨਾ। ਸੋ ਆਪਾਂ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਸੋ ਇਹ ਤੁਹਾਡਾ ਸਾਰਿਆਂ ਦਾ ਸਾਂਝਾ ਰੇਡੀਓ ਹੈਗਾ ਆ। ਵੱਧ ਤੋਂ ਵੱਧ ਜਿੰਨੇ ਵੀ ਸਰੋਤੇ ਪੂਰੇ ਦੁਨੀਆ ਦੇ ਵਿੱਚ, ਉਹਨਾਂ ਨੂੰ ਨਾਲ ਜੋੜਿਆ ਕਰੋ, ਕਿਉਂਕਿ ਸਾਡਾ ਤਾਂ ਮੇਨ ਮਕਸਦ ਇਹ ਸੀ ਵੀ ਸਾਰਿਆਂ ਨੂੰ, ਪੂਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਜੋੜਨਾ ਹੈਗਾ। ਪਰ ਇਹ ਅਨਫੋਰਚੂਨੇਟ ਪਾਰਟ ਆ, ਜਿਹੜੀ ਭਾਰਤ ਦੀ ਸਰਕਾਰ ਆ, ਉਹ ਸਾਡੇ ਉੱਥੇ ਫੇਸਬੁੱਕ ਚੈਨਲ ਤੇ YouTube ਚੈਨਲ ਬੰਦ ਕਰ ਦਿੰਦੀ ਆ, ਇੰਸਟਾਗ੍ਰਾਮ ਵੀ ਬੰਦ ਕੀਤਾ ਹੋਇਆ। ਹਾਲਾਂਕਿ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਉਹਨਾਂ ਦੇ ਨਾਲ, ਪਰ ਪਤਾ ਨਹੀਂ ਕਿਉਂ ਉਹਨਾਂ ਨੂੰ ਇਹ ਜਿਹੜੀ ਪ੍ਰੋਬਲਮ ਲੱਗਦੀ ਹੈਗੀ ਆ ਵੀ ਅਸੀਂ ਪਤਾ ਨਹੀਂ ਕੀ ਬੋਲਦੇ ਹੈਗੇ ਆ। ਤੇ ਸੋ ਸਾਡੇ ਜਿਹੜੇ ਪੰਜਾਬ 'ਚ ਵਸਦੇ ਜਿਹੜੇ ਸਾਡੇ ਭੈਣ ਭਰਾ ਆ ਜਾਂ ਪੂਰੇ ਇੰਡੀਆ ਦੇ ਵਿੱਚ, ਉਹ ਸਾਤੋਂ ਫਿਰ ਵਾਂਝੇ ਰਹਿ ਜਾਂਦੇ ਹੈਗੇ। ਜੀ ਬਿਲਕੁਲ ਜੀ। ਤੇ ਹਰਜੋਤ ਸਿੰਘ ਜੀ ਆਪਣੇ ਅਗਲੇ ਕਾਲਰ ਉਹਨਾਂ ਵੱਲ ਵੱਧਦੇ ਆ। ਕੁਲਵੰਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਹਾਂਜੀ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਂ ਕਿਹਾ ਤੁਸੀਂ ਪੁੱਛਦੇ ਕੀ ਇੱਥੋਂ ਪਤਾ ਲੱਗਾ ਹੈ, ਮੈਂ ਕਿਹਾ ਦੱਸਣ ਲਈ ਕੁਝ ਨਹੀਂ ਤੂੰ ਦੱਸੀਏ ਕੀ ਵੀ ਦੇਖੋ, ਇੱਕ ਤਾਂ ਬਹੁਤ ਬਹੁਤ ਵਧਾਈਆਂ ਜਿਹਨੇ ਰੇਡੀਓ ਬਣਾਇਆ, ਦੂਜਾ ਬਹੁਤ ਬਹੁਤ ਵਧਾਈਆਂ ਸਾਨੂੰ ਹਸਾਉਣ ਪਾਉਣ ਵਾਲਿਆਂ ਦੇ, ਹਰ ਇੱਕ ਚੀਜ਼ ਦਾ, ਸਾਰੇ ਵਰਲਡ ਦਾ, ਸਾਰੀ ਦੁਨੀਆ ਦਾ ਸਾਨੂੰ ਇੱਥੋਂ ਖਬਰ ਮਿਲਦੀ। ਤੇ ਤੀਜਾ ਇਹ ਦੇਖੋ, ਸੁੱਤੇ ਉੱਠਦਿਆਂ ਹੀ ਬਸ ਬਟਨ ਦੱਬ ਦਈਦਾ ਤੇ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਸੁਣ ਲਈ। ਕੀ ਬਾਤ। ਤੇ ਤੀਜਾ ਮੈਂ ਇਹ ਕਹਿੰਦੀ ਆ ਕਿ ਆਪਾਂ ਨੂੰ ਜਿੱਦਾਂ ਇਕੱਲੇ ਰੇਡੀਓ ਦਾ ਹੀ ਨਹੀਂ ਜਨਮ ਦਿਨ, ਸੁਣਾਉਣ ਵਾਲਿਆਂ ਦਾ, ਸਾਰੀ ਟੀਮ ਦਾ, ਸਾਰਿਆਂ ਦਾ ਜਨਮ ਦਿਨ ਆ। ਤੇ ਬਹੁਤ ਬਹੁਤ ਵਧਾਈਆਂ। ਦੂਜੀ ਗੱਲ ਇਹ ਆ ਵੀ ਜਿਹਨੇ ਇਹਦਾ ਨਾਂ ਰੱਖਿਆ ਰੱਬ ਦੇ ਨਾਂ ਤੇ, ਵਾਕਈ ਇਹ ਦੂਜਾ ਰੱਬ ਆ ਰੇਡੀਓ, ਜਿਹਦੀ ਹਰ ਇੱਕ ਖਬਰ ਸਾਨੂੰ ਮਿਲਦੀ ਹੈ। ਬਹੁਤ ਸ਼ੁਕਰੀਆ। ਤੇ ਬਹੁਤ ਬਹੁਤ ਖੁਸ਼ੀ ਵਾਲਾ ਦਿਨ ਅੱਜ, ਸਭ ਤੋਂ ਵੱਡਾ ਜਨਮ ਦਿਨ ਦੁਨੀਆ ਦਾ। ਕੀ ਬਾਤ, ਬੜੀ ਮਿਹਰਬਾਨੀ ਤੁਹਾਡੀ ਜ਼ਰਾ ਨਵਾਜ਼ੀ ਦੇ ਲਈ, ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ, ਬਹੁਤ ਮਿਹਰਬਾਨੀ। ਰਾਜਨ ਸੈਣੀ ਜੀ, ਭਿੰਦਾ ਜੱਟ ਜੀ, ਨਿਰਮਲ ਸੋਤਾ, ਧੀਰਾ ਵਿਰਕ, ਰਵਿੰਦਰ ਗਰੇਵਾਲ, ਸਰਜੀਤ ਸਿੰਘ ਉੱਪਲ, ਬਲਦੇਵ ਬਰਾੜ, ਡਾਕਟਰ ਸਿੰਘ, ਇਹ ਸਾਰੇ
ਪੰਜਾਬੀ ਰੇਡੀਓ ਯੂਐਸਏ ਦੀ ਫੇਸਬੁੱਕ ਤੋਂ ਵਧਾਈਆਂ ਦੇ ਰਹੇ ਹੈਗੇ ਜੀ। ਪਰਮਜੀਤ ਔਲਖ, ਮਹਿੰਦਰ ਸਿੰਘ, ਸਰਬਜੀਤ ਸਿੰਘ, ਸਤਬੀਰ ਸਿੰਘ, ਦੀਪੀ ਸਿੰਘ ਖਹਿਰਾ ਜੀ, ਸੋ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਦੇਖੋ ਹਰਜੋਤ ਸਿੰਘ ਜੀ, ਕਈ ਦੀ ਨਾ ਕੋਈ ਬੰਦਾ ਗੱਲ ਕਹਿ ਜਾਂਦਾ ਆ, ਹੁਣ ਜਿੱਦਾਂ ਸਾਡੇ ਮਾਤਾ ਜੀ ਕਹਿ ਕੇ ਗਏ ਆ ਵੀ ਜਿਨ੍ਹਾਂ ਨੇ ਨਾਂ ਰੱਖਿਆ ਰੱਬ ਦਾ ਹੀ ਨਾਂ ਰੱਖਿਆ, ਇਹ ਬਹੁਤ ਵੱਡਾ ਤੁਸੀਂ ਸਾਨੂੰ ਦਰਜਾ ਜਿਹੜਾ ਉਹ ਦਿੰਦੇ ਆ। ਅੱਜ ਦੀ ਜ਼ਿੰਦਗੀ ਦੇ ਵਿੱਚ, ਅੱਜ ਦੇ ਜ਼ਮਾਨੇ ਦੇ ਵਿੱਚ ਹਰਜੋਤ ਸਿੰਘ ਜੀ, ਕੋਈ ਕਿਸੇ ਨੂੰ ਆਪਣੇ ਨਾਲ ਜੋੜ ਕੇ ਰੱਖਦਾ ਆ, ਤੁਸੀਂ ਉਹਨੂੰ ਆਪ ਸਾਥੀ ਦਿੰਦੇ ਆ, ਆਪਣਾ ਸਮਾਂ ਦਿੰਦੇ ਆ, ਵਕਤ ਦਿੰਦੇ ਆ, ਸੁਣਦੇ ਆ, ਫੀਡਬੈਕ ਦਿੰਦੇ ਆ, ਗੱਲ ਕਰਦੇ ਆ, ਚੰਗਾ ਮਾੜਾ ਜਿਹੜਾ ਉਹ ਸਮੇਂ ਦੇ ਵਿੱਚ ਨਾਲ ਜਿਹੜਾ ਉਹ ਰਹਿੰਦੇ ਆ। ਇਹ ਬਹੁਤ ਵੱਡਾ ਜਿਹੜਾ ਉਹ ਤੁਸੀਂ ਸਾਨੂੰ ਰੁਤਬਾ ਦੇ ਰਹੇ ਆ, ਉਸ ਦੇ ਲਈ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਪ੍ਰਮਾਤਮਾ ਦਾ ਸਭ ਤੋਂ ਪਹਿਲਾਂ ਜਿਹੜਾ ਉਹ ਸ਼ੁਕਰਾਨਾ ਆ ਵੀ ਜਿਸ ਨੇ ਇਹ ਬਲ ਬਖਸ਼ਿਆ, ਇਹ ਕਰਵਾ ਰਿਹਾ, ਤੇ ਇਹੀ ਅਰਦਾਸ ਪ੍ਰਮਾਤਮਾ ਅੱਗੇ ਕਰਦੇ ਆ ਵੀ ਇਦਾਂ ਹੀ ਜਿਹੜਾ ਉਹ ਕਰਵਾਉਂਦਾ ਰਹੇ, ਤੇ ਇਦਾਂ ਹੀ ਜਿਹੜੇ ਸਾਡੇ ਸਾਥੀ ਆ, ਇਦਾਂ ਹੀ ਸਾਡੀ ਜਿਹੜੀ ਟੀਮ ਆ ਉਹ ਉਸ ਦੇ ਵਿੱਚ ਵਾਧਾ ਹੁੰਦਾ ਰਹੇ, ਤਾਂ ਜੋ ਲੋਕਾਂ ਦੀ ਗੱਲ ਆਪਾਂ ਹਮੇਸ਼ਾ ਹੀ ਕਰਦੇ ਰਹੀਏ। ਗੈਰੀ ਬਿਡਿੰਗ ਜੀ ਤੇ ਹਰਭੁਪਿੰਦਰ ਸਿੰਘ ਤੂਰ ਟੈਕਸਸ ਤੋਂ ਵਧਾਈਆਂ ਦੇ ਰਿਹਾ। ਸੋ ਪੂਰੀ ਦੁਨੀਆ ਤੋਂ ਸਾਡੇ ਨਾਲ ਜਿਹੜੇ ਸਰੋਤੇ ਆ ਉਹ ਜੁੜਦੇ ਹੈਗੇ। ਬਿਲਕੁਲ। ਭਿੰਦਾ ਜੱਟ ਜੀ ਦੱਸਦੇ ਜਾਈਏ, ਬੜੇ ਕਮਾਲ ਦੇ ਜਿਹੜੇ ਸਿੰਗਰ ਨੇ, ਜਿਨ੍ਹਾਂ ਦੇ ਲੋਕ ਫੈਨ ਆ, ਕਈ ਵਾਰੀ ਸਾਡੇ ਵੀ ਉਹ ਫੈਨ ਬਣ ਜਾਂਦੇ ਆ। ਸੋ ਉਸ ਦੇ ਲਈ ਭਿੰਦਾ ਜੱਟ ਜੀ ਦਾ ਵੀ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਆ। ਸੋ ਇਹਨਾਂ ਦੇ ਗੀਤ ਵੀ ਬਹੁਤ ਮਕਬੂਲ ਹੋਏ ਸੀ ਜੈਜੀ ਵੀ ਦੇ ਟਾਈਮ ਦੇ ਨਾਲ। ਉਸ ਟਾਈਮ ਦੇ ਉੱਤੇ ਦੋਨੋਂ ਟੌਪ ਦੇ ਜਿਹੜੇ ਆ ਇਹ ਸਿੰਗਰ ਸੀ, ਤੇ ਉਹਨਾਂ ਦੇ ਵਿੱਚੋਂ ਇੱਕ ਨੇ। ਤੇ ਅਗਲੇ ਜਿਹੜੇ ਕਾਲਰ ਨੇ ਆਪਣੇ ਨਾਲ ਗਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਵਧਾਈਆਂ ਤੁਹਾਨੂੰ, ਸਾਰੇ ਮੁਲਕਾਂ ਦੇ ਬਜ਼ੁਰਗਾਂ ਨਾ ਜਿਹੜੇ ਇਹ ਤੁਹਾਡੇ ਨਾਲ ਜੁੜੇ ਹੋਏ, ਸਾਰੇ ਬੁੜਿਆਂ ਦੀ ਉਮਰ ਵਧਾਤੀ ਤੁਸੀਂ। ਵਾਹ ਜੀ ਵਾਹ, ਕੀ ਬਾਤ ਹੈ। ਪ੍ਰਮਾਤਮਾ ਬਸ ਏਦਾਂ ਹੀ ਕੰਮ ਕਰਾਈ ਚੱਲੇ, ਬਸ ਵਾਹਿਗੁਰੂ। ਤੇ ਰਣਜੋਤ, ਮੇਰੀ 100 ਸਾਲ ਦੇ ਨੇੜ ਉਮਰ ਹੋਈ ਵੀ ਆ। ਅੱਛਾ ਜੀ, ਕੀ ਬਾਤ ਹੈ, ਬਹੁਤ ਬਹੁਤ ਵਧਾਈਆਂ ਜੀ। ਫਿਰ ਤਾਂ ਕੋਈ ਦਾ ਵੀ ਫੌਜਾ ਸਿੰਘ ਨੂੰ ਬੋਲਦਾ ਮੈਂ, ਬਹੁਤ ਤੁਹਾਡਾ ਕੈਮਰਾ ਹੋ। ਧੰਨਵਾਦ ਆ ਤੁਹਾਡਾ, ਜਿਹੜਾ ਮਨੋਰੰਜਨ ਸਾਰੇ ਟਿਕਾਣੇ ਸੁਣਾਉਣੇ ਆ। ਮੰਜੀ ਸਾਹਿਬ ਤੋਂ ਕਥਾ ਆਉਂਦੀ ਆ, ਤੜਕੇ ਬੁਲਾ ਕੇ ਬਹਿ ਜਾਈਦਾ, ਤੇ ਬਹੁਤ ਬਹੁਤ ਵੱਡੀਆਂ ਵੱਡੀਆਂ ਖੁਸ਼ੀਆਂ ਤੇ ਬੇਅੰਤ ਖੇਡ ਆ ਜੀ। ਜਿਹੜੇ ਬਜ਼ੁਰਗਾਂ ਦੀ ਤੁਸੀਂ ਨਾ ਇੱਕ ਜਵਾਨੀ ਲਿਆਤੀ ਬਜ਼ੁਰਗਾਂ ਤੇ। ਕਿਆ ਵਾਹ ਵਾਹ, ਏਦਾਂ ਹੀ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਬਾਬੇ ਭੰਗੜਾ ਪਾਉਂਦੇ, ਵਾਕਿਆ ਹੀ ਪਾਉਂਦੇ ਆ ਜੀ। ਕਿਆ ਬਾਤ ਹੈ, ਥੈਂਕ ਯੂ ਥੈਂਕ ਯੂ ਜੀ, ਬਹੁਤ ਵਧੀਆ, ਧੰਨਵਾਦ ਹੈ। ਇਹ ਤਾਂ ਬੜੀ ਖੁਸ਼ੀ ਹੋਈ ਆ ਜੀ, ਬਹੁਤ ਵੱਡੀਆਂ ਵੱਡੀਆਂ ਨਾ ਜਿਹੜੇ ਤੁਸੀਂ ਮਨੋਰੰਜਨ ਬੋਲਦੇ ਆ, ਤੁਹਾਡੇ ਬੋਲ। ਤੇ ਹੁਣ ਮੈਂ ਇੱਕ ਸ਼ੇਰ ਲਾ ਦਿਆਂ। ਲਾ ਦਿਓ ਜੀ, ਲਾ ਦਿਓ, ਆਉਣ ਦਿਓ ਜੀ, ਥੋੜਾ ਛੇਤੀ ਇਰਸ਼ਾਦ। ਸਭ ਇਲਮ ਕਿਤਾਬਾਂ ਠੱਪ ਕਰਕੇ, ਅਲਫ ਬਕਾਲਾ ਚੁੱਪ ਕਰਕੇ, ਜੇ ਦੁਨੀਆ ਜਿੱਤਣੀ ਚਾਹੁੰਦਾ ਤੱਕ ਮਨ ਸਮਝਾਲਾ ਚੁੱਪ ਕਰਕੇ, ਪੂਜਾ ਪਵੇ ਨਾ ਕਿਸੇ ਦੀ ਹੋਰ ਕਰਨੀ, ਇੱਕ ਪੀਰ ਮਨਾ ਲੈ ਚੁੱਪ ਕਰਕੇ, ਦਿਲ ਚ ਗੁਰੂ ਦੀ ਦਰਬਾਰ ਸਿੰਘਾ, ਇੱਕ ਤਸਵੀਰ ਵਿਸਾਲਾ ਚੁੱਪ ਕਰਕੇ, ਤਸਵੀਰ ਵਿਸਾਲਾ ਚੁੱਪ ਕਰਕੇ। ਕਿਆ ਬਾਤ ਹੈ, ਸ਼ੁਕਰੀਆ ਗਿੰਦਰ ਜੀ, ਬਹੁਤ ਧੰਨਵਾਦ, ਬੜੀ ਮਿਹਰਬਾਨੀ। ਬਸ ਏਦਾਂ ਹੀ ਆਪਣਾ ਆਸ਼ੀਰਵਾਦ ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਬਹੁਤ ਸਾਰੇ ਜਿਹੜੇ ਸਾਡੇ ਸਰੋਤੇ ਆ ਫੇਸਬੁੱਕ ਤੇ ਪਾ ਰਹੇ, ਜੈਕ ਸਿੰਘ ਹੁਣੀ ਵੀ ਕਾਲਾਂ ਨਹੀਂ ਮਿਲ ਰਹੀਆਂ, ਸਾਰੀਆਂ ਬਿਜ਼ੀ ਹੋ ਗਈਆਂ। ਤੇ ਬਾਕੀ ਪ੍ਰੋਗਰਾਮਾਂ 'ਚ ਵੀ ਤੁਸੀਂ ਹਿੱਸਾ ਪਾ ਸਕਦੇ ਹੋ। ਜਗਤਾਰ ਬਨਵੈਤ ਹੋਣੀ, ਗਰਮੀਤ ਸੈਣੀ ਹੋਣੀ, ਸਤਪਾਲ ਭੰਗੂ ਹੋਣੀ, ਸਾਰੇ ਵਧਾਈਆਂ ਦੇ ਰਹੇ। ਬਿਲਕੁਲ ਜੀ। ਸੰਤ ਸਿੰਘ ਢਿੱਲੋਂ ਜੀ ਕਹਿੰਦੇ ਨੇ ਵੀ ਤੁਹਾਡੇ ਐਨਕਾਂ ਵੀ ਤਾਂ ਹੀ ਲੱਗੀਆਂ, ਲੋਕਾਂ ਨੂੰ ਤੁਸੀਂ ਆਰਟੀਕਲ ਪੜ੍ਹਦੇ ਰਹਿੰਦੇ, ਅਪਡੇਟ ਕਰਦੇ ਆ, ਸੋ ਜ਼ੋਰ ਲੱਗ ਜਾਂਦਾ ਆ। ਸੋ ਉਸ ਦੇ ਲਈ ਥੈਂਕ ਯੂ। ਬਿਲਕੁਲ, ਮੈਂ ਦੱਸਦੇ ਜਾਵਾਂ ਵੀ ਮੈਂ 1999 ਚ ਆਇਆ ਸੀ। ਪਹਿਲਾਂ ਮੈਂ ਐਜ਼ ਇੰਜੀਨੀਅਰ ਜੌਬ ਕਰਦਾ ਰਿਹਾ, ਤੇ ਬਹੁਤ ਘੱਟ, ਜਿੱਦਾਂ ਜਿੰਨੀ ਕੋਈ ਜ਼ਰੂਰਤਮੰਦ ਸੈਨੋਜ਼ੇ ਮਰਕਰੀ ਨਿਊਜ਼ ਪੜ੍ਹ ਲਈ ਜਾਓ, ਪਰ ਜਦ ਤੋਂ ਰੇਡੀਓ ਨਾਲ ਜੁੜੇ ਆ, ਹੁਣ ਬਹੁਤ ਸਾਰੀਆਂ ਅਖਬਾਰਾਂ ਪੜ੍ਹੀ ਦੀਆਂ, ਤੇ ਬਹੁਤ ਨੌਲੇਜ ਮਿਲਦਾ ਹੈਗਾ। ਬਹੁਤ ਸਾਡੇ ਵੀ ਜਿਹੜੇ ਨੌਲੇਜ ਦੇ ਵਿੱਚ ਵਾਧਾ ਜਿਹੜਾ ਉਸ ਦੇ ਵਿੱਚ ਹੋਇਆ। ਬਹੁਤ ਸ਼ੁਕਰੀਆ। ਆਪਣੇ ਨਾਲ ਗੁਰਮੀਤ ਜੀ ਜੁੜੇ ਨੇ ਯੂਕੇ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਿਹਾ ਅਸੀਂ ਵੀ ਵਧਾਈਆਂ ਦੇ ਦਈਏ। ਜੀ ਆਇਓ ਜੀ, ਆਇਓ ਜੀ। ਲੰਘੋ ਵਲੈਤੀਓ, ਲੰਘੋ। ਹੋਰ ਸੁਣਾਓ ਮਹਾਰਾਜ, ਚੜ੍ਹਦੀ ਕਲਾ। ਬਿਲਕੁਲ ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਤੁਹਾਡੇ ਵੀ ਨਵੀਂ ਸਰਕਾਰ ਬਣਨ ਦੀਆਂ ਵਧਾਈਆਂ ਜੀ। ਭਾਜੀ ਕਾਲਾ ਮਾਲਾ ਜਿਹਾ ਹੋ ਗਿਆ, ਸਰਕਾਰ ਕਾਲਾ ਮਾਲਾ ਬਣੀ ਹੈ। ਚਲੋ, ਇਹ ਚੇਂਜ ਬਹੁਤ ਜ਼ਰੂਰੀ ਆ। ਜੇ ਚੇਂਜ ਨਾ ਹੋਵੇ ਫਿਰ ਕੰਟਰੀ ਮੈਸਅਪ ਹੋ ਜਾਂਦੀ ਆ। ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਆਪਾਂ ਨੂੰ ਤਾਂ ਖਾਲਿਸਤਾਨ ਵਾਲੇ ਚਾਹੀਦੇ ਆ, ਬਸ ਜਿਆਦਾ ਵੀ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ। ਕੋਈ ਨੀ, ਮਹਾਰਾਜ ਕਿਰਪਾ ਕਰੂ ਜੀ। ਹਾਂਜੀ ਹਾਂਜੀ ਮਹਾਰਾਜ, ਹੁਣ ਤਾਂ ਬਹੁਤ ਕੁੱਟ ਖਾ ਲਈ ਆ, ਬਹੁਤ ਆਪਣੇ 2.5 ਲੱਖ ਤੋਂ ਉੱਪਰ ਤਾਂ ਆਪਣੇ ਜਵਾਨ ਚੜਾਈ ਕਰ ਗਏ ਇਸੇ ਦੇ ਵਿੱਚ ਹੀ।
ਤੇ ਇਹਦਾ ਹੁਣ ਕਿਰਪਾ ਕਰਕੇ ਮੈਂ ਕਹਿੰਦਾ ਰੇਡੀਓ ਦਾ ਬਰਥਡੇ ਆ ਤੇ ਇਹਦੇ ਉੱਤੇ ਅਰਦਾਸ ਕਰਦੀ ਹੈ ਕਿ ਮਹਾਰਾਜ ਕਿਰਪਾ ਕਰ ਦੇਣ। ਜੀ ਧੰਨਵਾਦ ਜੀ, ਧੰਨਵਾਦ। ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਰਾਜਕਰਵੀਰ ਸਿੰਘ ਜੀ ਕੁਝ ਮਿੰਟ ਹੋਰ ਲੈਣੇ ਆ ਤੇ ਆਪਾਂ ਮਸੂਦ ਮੱਲੀ ਉਹਨਾਂ ਤੋਂ 5-7 ਮਿੰਟ ਉਧਾਰੇ ਲੈ ਲੈਣੇ। ਨਹੀਂ ਉਹਨਾਂ ਨੂੰ ਨਾਲ ਹੀ ਬਿਠਾ ਲੈਣਾ, ਉਧਾਰੇ ਕੀ ਲੈਣਾ, ਆਪਾਂ ਉਹਨਾਂ ਨੂੰ ਉਧਾਰ ਚ ਲੈ ਲੈਣਾ ਇੱਥੇ ਅੱਜ ਨਾਲ ਹੀ। ਅੱਜ ਇਹ ਲਗਾਤਾਰ ਕੰਟੀਨਿਊਸਲੀ ਆਪਾਂ ਚੱਲਦੇ ਰਹਿਣਾ, ਵਿੱਚ ਬ੍ਰੇਕ ਵੀ ਲਾ ਲੈਣੀ ਆ, ਵਿੱਚ ਆਪਣੀ ਟੀਮ ਦੇ ਮੈਂਬਰ ਜਿਹੜੇ ਆ ਉਹ ਵੀ ਨਾਲ ਜੁਆਇਨ ਕਰਦੇ ਰਹਿਣੇ ਆ, ਉਹਨਾਂ ਨੇ ਵੀ ਨਾਲ ਜਿਹੜੇ ਪ੍ਰੋਗਰਾਮ ਆ ਉਹ ਕਰੀ ਜਾਣਾ ਹੈ। ਪਹਿਲਾਂ ਨਾ ਰਾਜਕਰਵੀਰ ਸਿੰਘ ਜੀ ਬਜ਼ੁਰਗ ਆਏ ਸੀ ਵੀ ਬਜ਼ੁਰਗਾਂ ਨੂੰ ਬਹੁਤ, ਪਰ ਮੈਂ ਦੇਖਦਾ ਕਿਉਂਕਿ ਅਮਰੀਕਾ ਕੈਨੇਡਾ ਚ ਸਾਰੇ ਮੁਲਕਾਂ ਚ ਅਕਲ ਪੁਣਾ ਬਹੁਤ ਆ, ਇਕੱਲੇ ਆ ਆਪਾਂ ਹਨਾ, ਟਰੱਕ ਤੇ ਜਾਂਦੇ ਇਕੱਲੇ ਆ, ਸਟੋਰ ਤੇ ਕੰਮ ਕਰਦੇ ਇਕੱਲੇ ਆ। ਸੋ ਆਪਾਂ ਪਹਿਲਾਂ ਬਹੁਤ ਵਾਰ ਸੋਚਦੇ ਸੀ ਵੀ ਖਰੇ ਜੰਗ ਲੋਕ ਨਹੀਂ ਸੁਣਦੇ, ਜਦੋਂ ਆਪਾਂ ਨਗਰ ਕੀਰਤਨਾਂ ਤੇ ਹੋਰ ਪ੍ਰੋਗਰਾਮਾਂ ਤੇ ਜਾਂਦੇ ਆ, ਜਿੰਨੀ ਜੰਗ ਜਨਰੇਸ਼ਨ ਸਾਨੂੰ ਮਿਲਦੀ ਹੈ ਭਾਈ, ਸਾਨੂੰ ਇਮੀਗ੍ਰੇਸ਼ਨ ਦਾ, ਟਰੱਕਿੰਗ ਦਾ, ਹੋਰ ਅਪਡੇਟ ਅਮਰੀਕਾ, ਅਪਡੇਟ ਕੈਲੀਫੋਰਨੀਆ, ਜਿੰਨਾ ਨੌਲੇਜ ਮਿਲਦਾ ਉਹ ਸਾਰੇ ਸੁਣਦੇ ਆ। ਸੋ ਉਹ ਖੁਸ਼ੀ ਬਹੁਤ ਹੁੰਦੀ ਆ ਜਦੋਂ ਇੱਕ ਭੈਣ ਬਿਕਰਸਫੀਲਡ ਤੋਂ ਕਾਲ ਆਈ ਵੀ ਭਾਜੀ ਮੈਂ MA MPhil ਪੰਜਾਬੀ ਚ ਕਰਕੇ ਪੰਜਾਬੀ ਯੂਨੀਵਰਸਿਟੀ ਤੋਂ ਆਈ ਸੀ ਤੇ ਸਾਡਾ ਸਟੋਰ ਆ ਤੇ ਮੈਨੂੰ ਧਰਮ ਬਾਰੇ ਇੰਨਾ ਪਤਾ ਹੀ ਨਹੀਂ ਸੀ, ਮੈਂ ਸਵੇਰੇ ਸ਼ਾਮ ਗੁਰਬਾਣੀ ਸੁਣਦੀ ਸੀ ਰੇਡੀਓ ਤੇ, ਹੁਣ ਸਾਡਾ ਵੀ ਸਾਰਾ ਪਰਿਵਾਰ ਹੀ ਅੰਮ੍ਰਿਤਧਾਰੀ ਹੋ ਗਿਆ ਗੁਰਬਾਣੀ। ਸੋ ਉਦੋਂ ਤੁਹਾਨੂੰ ਵੀ ਲੱਗਦਾ ਵੀ ਅਸੀਂ ਕੁਛ ਕਰ ਰਹੇ ਹਾਂ। ਨਹੀਂ ਬਿਲਕੁਲ ਹਰਜੋਤ ਸਿੰਘ ਜੀ, ਇਹੀ ਹੁੰਦੀ ਹੈ, ਤੁਸੀਂ ਜਦੋਂ ਕਮਿਊਨਿਟੀ ਦੇ ਨਾਲ ਜੁੜਦੇ, ਕਮਿਊਨਿਟੀ ਦੇ ਲਈ ਕਰਦੇ ਆ, ਉਹੀ ਇੱਕ ਮੇਨ ਜਿਹੜੀ ਆ ਉਹ ਚੀਜ਼ ਹੁੰਦੀ ਆ। ਤੇ ਤੁਸੀਂ ਜਿਹੜਾ ਇਸ ਦੇ ਵਿੱਚ, ਮੈਨੂੰ ਯਾਦ ਆ ਹਰਜੋਤ ਸਿੰਘ ਜੀ, ਡਿਟਰੋਇਟ ਮਿਸ਼ੀਗਨ ਤੋਂ ਇੱਕ ਜੋੜਾ ਆਇਆ ਸੀ, ਉਹ ਕੈਲੀਫੋਰਨੀਆ ਘੁੰਮਣ ਆਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਜਦੋਂ ਤੋਂ ਮੈਂ ਸੁਣ ਲੱਗ, ਗੁਰਸ਼ਰਨ ਸਿੰਘ ਸੀ, ਮੈਨੂੰ ਨਾਂ ਚੇਤਾ ਆ ਗਿਆ ਉਹਨਾਂ ਦਾ, ਤੇ ਉਹ ਨਵਾਂ ਹੀ ਅਜੇ ਨਵਾਂ ਹੀ ਵਿਆਹ ਹੋਇਆ ਸੀ, ਕਹਿੰਦੇ ਬੜੇ ਪ੍ਰੋ ਇੰਡੀਆ ਜਿੱਦਾਂ, ਹਾਂ ਕਹਿੰਦੇ ਵੀ ਪਤਾ ਨਹੀਂ ਸੀਗਾ ਉਹਨਾਂ ਨੂੰ, ਉਹ ਸੰਤਾਂ ਦੇ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ, ਨੌਲੇਜ ਨਹੀਂ ਸੀਗੀ। ਤੇ ਜਦੋਂ ਦਾ ਕਹਿੰਦੇ ਰੇਡੀਓ ਸੁਣਨ ਲੱਗਾ ਤੇ ਮੇਰੇ ਲਈ ਜਿਹੜਾ ਉਹ ਰੁਤਬਾ ਆ ਉਹ ਚੇਂਜ ਜਿਹੜਾ ਹੋਇਆ। ਸੋ ਸਾਡੀ ਜਿਹੜੀ ਗੱਲ ਹੁੰਦੀ ਆ, ਚਾਹੇ ਜਿੱਦਾਂ ਪਹਿਲਾਂ ਵੀ ਕਿਹਾ, ਚਾਹੇ ਸਮਾਜਿਕ ਇਸ਼ੂ ਆ, ਚਾਹੇ ਧਾਰਮਿਕ ਨੇ, ਚਾਹੇ ਪੰਥ ਦੀ ਗੱਲ ਆ, ਚਾਹੇ ਪੰਜਾਬੀਅਤ ਦੀ ਗੱਲ ਆ, ਚਾਹੇ ਇੱਥੋਂ ਦੀ ਗੱਲ ਆ, ਆਪਾਂ ਹਰ ਇੱਕ ਚੀਜ਼ ਦੇ ਨਾਲ ਜਿਹੜਾ ਉਹ ਜੋੜਿਆ। ਇੱਕ ਚੀਜ਼ ਜਿਹੜੀ ਜ਼ਰੂਰ ਆਪਾਂ ਕਵਾਂਗੇ, ਕਈ ਵਾਰੀ ਇਦਾਂ ਲੱਗਦਾ ਵੀ ਸ਼ਾਇਦ ਆਪਣੇ ਮੀਆਂ ਮਿੱਠੂ ਵਾਲੀ ਗੱਲ ਨਾ ਹੋਵੇ, ਪਰ ਇਹ ਆ ਵੀ ਲੋਕਾਂ ਨੂੰ ਜਦੋਂ ਤੋਂ ਅਸੀਂ ਅਮਰੀਕਾ ਦੇ ਨਾਲ, ਇੱਥੋਂ ਦੀਆਂ ਖਬਰਾਂ ਦੇ ਨਾਲ, ਲੋਕਲ ਜਿਹੜੀਆਂ ਚੀਜ਼ਾਂ ਦੇ ਨਾਲ ਜੋੜਿਆ ਆ, ਅਸੀਂ ਸਾਰੀ ਜਿਹੜਾ ਪੰਜਾਬੀ ਮੀਡੀਆ ਦੇ ਵਿੱਚ ਤਬਦੀਲੀ ਦੇਖੀ ਆ ਵੀ ਉਸ ਤੋਂ ਬਾਅਦ ਦੇ ਵਿੱਚ ਉਸ ਤਰੀਕੇ ਦੇ ਨਾਲ ਜਿਹੜਾ ਕਰਨ ਲੱਗੇ ਆ, ਉਹ ਬਹੁਤ ਵਧੀਆ ਚੀਜ਼ ਆ। ਉਹਦੇ ਨਾਲ ਲੋਕਾਂ ਨੂੰ ਜਿਹੜਾ ਹੋਰ ਨੌਲੇਜ ਦੇ ਵਿੱਚ ਵਾਧਾ ਹੁੰਦਾ, ਤੁਹਾਡੇ ਕੀ ਹੱਕ ਨੇ, ਇੱਥੇ ਤੁਸੀਂ ਕੀ ਕਰ ਸਕਦੇ ਆ, ਕੀ ਜਿਹੜਾ ਆ ਉਹ ਚੀਜ਼ ਜਿਹੜੀ ਉਹ ਹੋਊਗੀ, ਉਹ ਸਾਰੀਆਂ ਚੀਜ਼ਾਂ ਦੇ ਨਾਲ ਜਿਹੜਾ ਉਹ ਵਾਧਾ ਹੋਇਆ, ਲੋਕਾਂ ਦੇ ਜਿਹੜੇ ਆ ਉਸ ਦੇ ਵਿੱਚ ਪਸਾਰ ਹੋਇਆ ਆ। ਤੇ ਆਪਣੇ ਅਗਲੇ ਕਾਲਰਸ ਉਹਨਾਂ ਨਾਲ ਗੱਲ ਕਰਦੇ ਆ। ਹਰਜੋਤ ਜੀ ਜੁੜੇ ਨੇ ਆਪਣੇ ਨਾਲ, ਅਮਰਜੀਤ ਜੀ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਮਰਜੀਤ ਸਿੰਘ ਜੀ, ਆਪਣਾ ਜਿੰਨੇ ਸਾਡੇ ਸਰੋਤੇ ਆ ਉਹ ਜਰੂਰ ਦੱਸ ਦਿਓ ਵੀ ਕਿੱਥੋਂ ਕਾਲ ਕਰਦੇ ਸੋ ਸਾਨੂੰ ਪਤਾ ਲੱਗ ਜਾਏ। ਆਪਾਂ ਨੂੰ ਤਾਂ ਪਤਾ ਅਮਰਜੀਤ ਸਿੰਘ ਜੀ ਯੂਬਾ ਸਿਟੀ ਤੋਂ ਕਾਲ ਕਰਦੇ ਆ। ਭਾਜੀ ਇਸ ਟਾਈਮ ਮੈਂ ਗਲੈਨ ਆ, ਇਹ ਕੂਸਾ ਤੋਂ 30 ਮੀਲ ਨੌਰਥ ਆ, ਉੱਥੋਂ ਮੈਂ ਲੋਡ ਚੱਕਦਾ। ਅੱਛਾ ਜੀ। ਸੋ ਅਸੀਂ ਫਿਰਦੇ ਰਹਿੰਦੇ ਸਾਰੇ ਪਾਸੇ, ਪਰ ਹੈਗੇ ਯੂਬਾ ਸਿਟੀ ਤੋਂ ਆ ਜੀ। ਠੀਕ। ਨਾਲੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਥੈਂਕ ਯੂ ਜੀ। ਹੱਕ ਸੱਚ ਲਈ ਸਾਨੂੰ ਸਿਖਾਲਿਆ ਵੀ ਕਿੱਦਾਂ ਖੜਨਾ, ਬਹੁਤ ਤੁਹਾਡਾ ਧੰਨਵਾਦ ਇਹਦਾ ਵੀ। ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਪਾਰਟਿਸਿਪੇਟ ਕਰਦੇ ਰਹਿੰਦੇ ਆ ਵੱਖ-ਵੱਖ ਪ੍ਰੋਗਰਾਮਾਂ 'ਚ, ਆਪਣੇ ਸੁਜੈਸ਼ਨ ਦਿੰਦੇ ਰਹਿੰਦੇ। ਸੋ ਸਾਡਾ ਇਹ ਬਹੁਤ ਜ਼ਰੂਰੀ ਆ, ਜਿੱਥੇ ਕਿਤੇ ਸਾਤੇ ਗਲਤੀ ਹੁੰਦੀ ਆ ਸੁਧਾਰ ਸਕਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਹੈ। ਜੀ ਜੀ ਬਿਲਕੁਲ। ਦੂਜੀ ਗੱਲ ਆ ਜੀ, ਹਾਂਜੀ ਹਾਂਜੀ, ਕੋਈ ਨਹੀਂ ਬਈ, ਜਿੱਦਾਂ ਮੇਰੀ ਭਾਜੀ ਵੱਖਰੀ ਕਹਾਣੀ ਆ, ਮੈਂ ਪੰਜਾਬੀ ਰੇਡੀਓ USA ਨਾਲ ਜੁੜਿਆ ਨਾ, ਜਿੱਦਾਂ ਮੈਨੂੰ 8 ਸਾਲ ਹੋ ਗਏ ਆ, ਮੈਂ ਈਸਟ ਨੂੰ ਜਾਂਦਾ ਹੁੰਦਾ ਸੀਗਾ ਨਾ ਬੰਦਾ ਜਦੋਂ ਈਸਟ ਨੂੰ ਜਾਂਦਾ, ਮੈਂ ਚਲਾਉਂਦਾ ਵੀ ਸੋਲੋ ਹੁੰਦਾ ਸੀਗਾ ਜੀ, ਮਨ ਡਿਪਰੈਸ ਹੋ ਜਾਣਾ ਨਾ, ਤੇ ਮੈਂ ਪੰਜਾਬੀ ਰੇਡੀਓ USA ਨਾਲ ਜੁੜਿਆ ਨਾ, ਮਨ ਬਹੁਤ ਖੁਸ਼ ਰਹਿਣਾ ਜਦੋਂ ਨਾ ਪੰਜਾਬੀ ਰੇਡੀਓ USA ਸੁਣਨ ਲੱਗ ਪਿਆ, ਮਨ ਵੀ ਨਹੀਂ ਡਿਪਰੈਸ ਹੋਣਾ, ਬਹੁਤ ਵਧੀਆ ਨਾ। ਜ਼ਿਆਦਾ ਮੈਂ ਪਹਿਲਾਂ ਗੋਰਿਆਂ ਦੇ ਸਟੇਸ਼ਨ ਸੁਣਦਾ ਹੁੰਦਾ ਸੀ ਤਾਂ ਈਸਟ ਨੂੰ ਜਾਣਾ ਜਾਂ ਕੁਛ, ਪਰ ਮੈਂ ਦੇਖਿਆ ਜਿੰਨੇ ਮੈਂ ਸਟੇਸ਼ਨ ਸੁਣਿਆ ਪੰਜਾਬੀ ਰੇਡੀਓ USA ਨੰਬਰ 1 ਆ ਨਾ। ਕੀ ਬਾਤ ਹੈ, ਥੈਂਕ ਯੂ ਅਮਰਜੀਤ ਜੀ, ਥੈਂਕ ਯੂ। ਓਕੇ, ਧੰਨਵਾਦ ਜੀ, ਬਹੁਤ ਧੰਨਵਾਦ। ਸੋ ਰਾਜ ਜੀ, ਆਪਾਂ ਜਿੰਨੇ ਵੀ ਸਾਡੇ ਕਾਲਰਸ ਆ ਉਹਨਾਂ ਨੂੰ ਆਪਣਾ ਨਾਮ ਤੇ ਜਿੱਥੋਂ ਤੁਸੀਂ ਕਾਲ ਕਰ ਰਹੇ ਦੱਸ ਕੇ ਛੇਤੀ ਕਰ ਲਿਓ। ਮੈਨੂੰ ਮੈਸੇਜ ਆਇਆ ਮੇਰੇ ਦਾ ਇੱਥੇ ਭਾਜੀ ਸਟੂਡੀਓ 'ਚ ਹਨੇਰੀਆਂ ਆ ਗਈਆਂ ਆ, ਮੇਰੇ ਇੱਥੇ ਉਹਨਾਂ ਦਾ ਮੈਸੇਜ ਆਇਆ, ਕਹਿੰਦਾ ਮੈਂ 29 ਵਾਰ ਕਾਲ ਕਰ ਚੁੱਕਾ ਆ, ਦੇਖ ਲਓ 29 ਟਾਈਮ ਵੀ ਮਿਲ ਨਹੀਂ ਰਹੀ ਹੈ। ਲਓ ਅਗਲੇ ਕਾਲਰ ਇਨਫੈਕਟ ਉਹੀ ਆ, ਉਹਨਾਂ ਦੀ ਕਾਲ ਮਿਲ ਗਈ ਆ। ਪਰ ਉਸ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਆਪਾਂ ਮਸੂਦ
ਮੱਲੀ ਜੀ ਨੂੰ ਇਸ ਟਾਈਮ ਹਨੇਰੀਆਂ ਦੇ ਨਾਲ ਆਪਣੇ ਕੋਲ ਜਿਹੜੇ ਉਹ ਪਹੁੰਚ ਚੁੱਕੇ ਨੇ। ਜੀ ਆਇਆਂ ਨੂੰ ਜੀ, ਮਸੂਦ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਬਹੁਤ ਧੰਨਵਾਦ, ਦੋਵੇਂ ਹੱਥ ਜੋੜ ਕੇ ਥੈਂਕ ਯੂ ਸੋ ਮਚ। ਰਾਜਕਰਨਵੀਰ ਸਿੰਘ ਜੀ, ਹਰਜੋਤ ਸਿੰਘ ਖਾਲਸਾ ਜੀ, ਬਹੁਤ ਬਹੁਤ ਵਧਾਈਆਂ ਜੀ ਸਭ ਨੂੰ, ਥੈਂਕ ਯੂ। ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਜੀ। ਜੀ ਤੇ ਆਪਣੇ ਨਾਲ ਅਗਲੇ ਕਾਲਰ ਹਰਜੀਤ ਜੀ ਆ। 30 ਕਾਲਾਂ ਤੋਂ ਬਾਅਦ 30ਵੀਂ ਕਾਲ ਮਿਲੀ ਹੈ ਹਰਜੀਤ ਜੀ, ਜੀ ਆਇਆਂ ਨੂੰ ਜੀ। ਜੀ ਸਤਿ ਸ੍ਰੀ ਅਕਾਲ ਜੀ। ਕਹਿੰਦੇ ਸਿਫਾਰਿਸ਼ਾਂ ਵੀ ਬਹੁਤ ਪਾਈਆਂ ਇਧਰੋਂ ਉਧਰੋਂ, ਮਸਾਂ ਹੀ ਮਿਲੀ ਹੈ ਕਾਲ। ਉਹ ਮਹਾਰਾਜ, ਮੈਂ ਪਤਾ ਇਹ ਤਾਂ ਲੱਗ ਗਿਆ, ਭਾਵੇਂ 30 ਸਾਲ ਤੇ 35 ਸਾਲ ਤੋਂ ਆਪਾਂ ਜਾਣਦੇ, ਪਰ ਸਿਫਾਰਿਸ਼ ਨਹੀਂ ਚੱਲਦੀ ਪੰਜਾਬੀ ਰੇਡੀਓ ਤੇ। ਇਹ ਤਾਂ ਕਲੀਅਰ ਹੋ ਗਿਆ, ਇਹ ਕਲੀਅਰ ਹੋ ਗਿਆ ਹੁਣ, ਇਹ ਕਲੀਅਰ ਹੋ ਗਿਆ ਵੀ ਸਿਫਾਰਿਸ਼ ਨਾਲ ਨਹੀਂ ਪੰਜਾਬੀ ਰੇਡੀਓ ਤੇ ਜਿਹੜੇ ਸਰੋਤੇ ਉਹੀ ਲਾ ਸਕਦੇ ਕਾਲਾਂ, ਹਨਾ ਜੀ ਜੀ। ਤੇ ਦੇਖੋ ਜੀ, ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ, ਸਾਰੀ ਟੀਮ ਨੂੰ। ਆ ਮੱਲੀ ਸਾਹਿਬ ਤੇ ਹਨੇਰੀਆਂ ਲਿਆ ਰਹੀ ਆ, ਹਨਾ। ਧੰਨਵਾਦ ਮਹਾਰਾਜ ਤੁਹਾਡਾ। ਮੈਂ ਇਹਨਾਂ ਮੱਲੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜੇ ਆਪਣੇ ਦੂਜੀ ਕਮੇਟੀ ਦਾ ਉਹ ਵੀ ਵਧਾਈਆਂ ਦੇਣ ਤਾਂ ਬਹੁਤ ਚੰਗੀ ਗੱਲ ਹੋਊਗੀ ਜੀ। ਇਸ ਤੋਂ ਬਾਅਦ ਖੁਸ਼ੀ ਵਾਲੀ ਗੱਲ ਕੀ, ਅਸੀਂ ਤੇ ਸਭ ਨੂੰ ਸੱਦਾ ਦਿੰਨੇ ਜੀ। ਹਾਂਜੀ, ਉਹਨਾਂ ਨੂੰ ਵੀ ਦਿਓ ਸੱਦਾ। ਤੇ ਬਾਕੀ ਗੱਲ ਇਹ ਆ ਵੀ ਪੰਜਾਬੀ ਰੇਡੀਓ ਨੇ ਜਿੱਦਾਂ ਆਪਣੀ ਆਵਾਜ਼ ਬੁਲੰਦ ਕੀਤੀ ਆ, ਆਪਣੀ ਕਮਿਊਨਿਟੀ ਦਾ ਰੇਡੀਓ ਬਣਿਆ, ਪੰਜਾਬੀ ਕਮਿਊਨਿਟੀ ਦਾ ਰੇਡੀਓ ਬਣਿਆ ਜੀ। ਤੇ ਗੱਲ ਇਹ ਆ ਵੀ ਜਿੱਦਾਂ ਆਸ਼ੀਰਵਾਦ ਜਨਤਾ ਦੇ ਰਹੇ, ਬਹੁਤ ਚੰਗੀ ਗੱਲ ਆ। ਆਸ਼ੀਰਵਾਦ ਦੇ ਨਾਲ ਸਹਿਯੋਗ ਵੀ ਚਾਹੀਦਾ ਆ। ਪੈਸੇ ਬੋਲੇ ਵੀ ਜਿੱਦਾਂ ਮੱਲੀ ਸਾਹਿਬ ਜਾਂ ਪ੍ਰਵੀਨ ਜੀ, ਹੋਰ ਹਿੰਦੂ ਮੁਸਲਿਮ ਸਿੱਖ ਈਸਾਈ, ਹਾਂਜੀ ਸਾਰੇ ਇਕੱਠੇ ਕਰ ਦਿੱਤੇ ਆ ਪੰਜਾਬੀ ਰੇਡੀਓ ਨੇ। ਤੇ ਸਹਿਯੋਗ ਦਿਓ, ਸਪਾਂਸਰ ਕਰੋ ਵੱਧ ਤੋਂ ਵੱਧ, ਹਨਾ। ਇਸ ਤਰ੍ਹਾਂ ਜਿੱਦਾਂ ਵੀ ਕੋਈ ਹਫ਼ਤੇ ਬਾਅਦ ਕਰਦਾ ਸਪਾਂਸਰ, ਮਹੀਨੇ ਬਾਅਦ, ਕੋਈ ਸਾਲ ਬਾਅਦ, ਹੁਣੇ ਸਾਲਗਿਰਾ ਹੀ ਮਨਾ ਲਓ ਵੀ ਚਲੋ ਜੀ 10 20 100 50 ਜਿੰਨਾ ਵੀ ਦੇਣੇ ਕਿਸੇ ਨੇ, ਤੇ ਇਹ ਯੂ ਕਾਲ ਕਰਕੇ ਸਹਿਯੋਗ ਦਿਓ, ਤਾਂ ਹੀ ਇਹ ਕਮਿਊਨਿਟੀ ਦਾ ਰੇਡੀਓ ਚੱਲੂਗਾ। ਮੈਨੂੰ ਯਾਦ ਆ ਕਿ ਜਦੋਂ ਦਾ ਮੈਂ ਜੁੜਿਆ ਰੇਡੀਓ ਨਾਲ, ਚ ਹਰਜੋਤ ਸਿੰਘ ਨਾਲ ਬਹੁਤ ਦੇਰ ਦੇ ਜੁੜੇ ਹਾਂ। ਪਹਿਲਾਂ ਨਿਊਜ਼ਪੇਪਰ ਹੁੰਦੇ ਸੀਗੇ, ਨਗਰ ਕੀਰਤਨ ਦੇ ਪ੍ਰੋਗਰਾਮ ਹੁੰਦੇ ਗੁਰਦੁਆਰਿਆਂ ਤੋਂ ਚੱਲਦੇ, ਹਨਾ ਜੀ ਜੀ। ਉਹਦੇ ਵਿੱਚ ਐਡ ਆਉਂਦੀ ਹੁੰਦੀ ਸੀ, ਕਿੰਨੇ ਕਿੰਨੇ ਉਹ ਨਿਊਜ਼ਪੇਪਰਾਂ ਨੂੰ ਪੈਸੇ ਦੇਣੇ ਪੈਂਦੇ ਸੀ ਘਰ ਘਰ ਤੱਕ ਪਹੁੰਚਾਉਣ ਲਈ। ਪਰ ਜਦੋਂ ਦਾ ਪੰਜਾਬੀ ਰੇਡੀਓ ਆਇਆ, ਇਹ ਤਾਂ ਘਰ ਘਰ ਛੱਡੋ, ਸਾਰੀ ਦੁਨੀਆ ਤੱਕ ਹੀ ਪਹੁੰਚਾਤੀ ਇਹਨਾਂ ਨੇ। ਤਾਂ ਤੁਹਾਡੀ ਐਡਵਰਟਾਈਜ਼ਿੰਗ ਕਹਿ ਲਓ ਜਾਂ ਸੁਨੇਹਾ ਗੁਰਦੁਆਰਿਆਂ ਵੱਲੋਂ ਵੀ ਇੱਥੇ ਨਗਰ ਕੀਰਤਨ ਹੋ ਰਿਹਾ, ਇੱਥੇ ਹੋ ਰਿਹਾ। ਤਾਂ ਮੈਂ ਉਹਨਾਂ ਜਿਹੜੇ ਨਹੀਂ ਪਹੁੰਚ ਸਕਦੇ ਹਰਜੀਤ ਸਿੰਘ ਜੀ, ਚਾਹੇ ਕੋਈ ਇੰਡੀਆ ਬੈਠਾ ਜਾਂ ਕੋਈ ਇੰਗਲੈਂਡ ਬੈਠਾ, ਉਹ ਦੇਖ ਸਕਦਾ। ਹਾਂਜੀ, ਕੋਈ ਰਾਈਡ ਨਹੀਂ ਹੈਗੀ ਅਮਰੀਕਾ 'ਚ, ਵੀ ਵੱਡੀ ਇੱਕ ਪ੍ਰੋਬਲਮ ਆ, ਹਰ ਇੱਕ ਦੇ ਕੋਲ ਰਾਈਡ ਵੀ ਨਹੀਂ ਆ, ਪਹੁੰਚ ਵੀ ਨਹੀਂ ਸਕਦੇ। ਸੋ ਇਹੀ ਕਾਰਨ ਹੈ। ਸੋ ਥੈਂਕ ਯੂ ਹਰਜੀਤ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਦੇਖੋ ਘਰ ਤੱਕ, ਹਾਂ ਨਹੀਂ ਨਹੀਂ, ਤਾਂ ਇੱਥੇ ਗੱਲ ਇੱਥੇ ਨਹੀਂ ਸਮਾਪਤੀ ਨਹੀਂ, ਅਜੇ ਨਹੀਂ। ਅੱਛਾ, 30 ਵਾਰ ਕਰ ਲਈ, 30 ਵਾਰ ਲਈ ਹੈ ਕਾਲ, ਸਹੀ ਗੱਲ ਆ। ਨਹੀਂ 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 ਨਹੀਂ, ਇਹ ਨਹੀਂ। ਰਾਜਕਰਨ ਸਾਲ ਬਾਅਦ ਤੋਂ ਮੌਕਾ ਮਿਲਿਆ ਮੈਨੂੰ ਬੋਲਣ ਦਾ। ਹੁਣ ਇਹ ਬਾਕੀ ਨਾ ਕਹਿਣ ਵੀ ਤੁਸੀਂ ਇਕੱਲਿਆਂ ਨਹੀਂ ਲੈ ਲਿਆ, ਪਹੁੰਚਾਉਂਦੇ ਆ, ਹਨਾ। ਨਹੀਂ ਏਦਾਂ ਨਹੀਂ ਗਾ। ਅੱਛਾ, ਜਿਹੜਾ ਮੈਂ ਪ੍ਰੋਗਰਾਮ ਨਵਾਂ ਸ਼ੁਰੂ ਸੁਣਿਆ, ਮੈਂ ਉਹਦੇ ਬਾਰੇ ਦੱਸ ਦਵਾਂ ਨਾ ਸਰੋਤਿਆਂ ਨੂੰ। ਜਿਹੜੀਆਂ ਕਮੇਟੀਆਂ ਸੇਵਾ ਕੋ ਦਿੰਦੀਆਂ, ਉਹ ਸਹਿਯੋਗ ਵੀ ਕਰਨ, ਕਿਉਂਕਿ ਕਮੇਟੀ ਦਾ ਰੇਡੀਓ ਆ। ਕਮੇਟੀ ਦਾ ਰੇਡੀਓ ਘਰ ਤੱਕ ਗੱਲ ਤੁਹਾਡੀ ਪਹੁੰਚਾਉਣ ਲਈ ਉਹਨੇ ਸਹਿਯੋਗ ਵੀ ਕਰੋ, ਸਪਾਂਸਰ ਵੀ ਕਰੋ। ਪਰ ਮੈਨੂੰ ਹੁਣ ਹੀ ਪਤਾ ਲੱਗਾ ਸੀਗਾ ਕਿ ਗੁਰਬਾਣੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਆ ਨਵਾਂ, ਹਨਾ। ਉਹਦੇ ਚ ਜਿਹੜਾ ਸਵੇਰੇ ਚੱਲਦਾ, ਉਹਦੇ ਚ ਜਿੱਦਾਂ ਲੋਕ ਸ਼ਬਦਾਂ ਦੀ ਫਰਮਾਇਸ਼ ਕਰਦੇ ਜਾਂ ਆਪਣਾ ਸੁਨੇਹਾ ਦੇਣਾ ਚਾਹੁੰਦੇ ਆ, ਜਾਂ ਬੱਚਿਆਂ ਦਾ ਜਨਮ ਦਿਨ ਹੁੰਦਾ, ਬਹੁਤ ਚੰਗੀ ਗੱਲ ਆ। ਆਪਣਾ ਨਾਂ ਦੱਸ ਕੇ ਜਾਂ ਬੱਚਿਆਂ ਦਾ ਨਾਮ ਦੱਸ ਕੇ ਸਾਰੀ ਦੁਨੀਆ ਤੱਕ ਜਿਹੜੇ ਰਿਸ਼ਤੇਦਾਰ ਤੁਹਾਡੇ ਰਹਿੰਦੇ ਆ, ਉਹਨਾਂ ਤੱਕ ਪਹੁੰਚਾਉਣ ਲਈ ਤੁਸੀਂ ਕਿੱਥੇ ਹੈਗੇ, ਕਿੱਥੋਂ ਬੋਲ ਰਹੇ, ਕਿਹੜਾ ਜਨਮ ਦਿਨ ਆ, ਉਹਨਾਂ ਨੂੰ ਸਪਾਂਸਰ ਕਰੋ, ਤਾਂ ਕਿ ਉਹਦੇ ਨਾਲ ਤੁਹਾਡੇ ਬਾਰੇ ਵੀ ਇੱਕ ਦੂਜੇ ਨੂੰ ਪਤਾ ਲੱਗ ਸਕੇ, ਤੇ ਇਹਨਾਂ ਦਾ ਰੇਡੀਓ ਦਾ ਵੀ ਸਹਿਯੋਗ ਹੋ ਸਕੇ। ਇਹਨਾਂ ਨੂੰ ਸਪਾਂਸਰ ਕਰਕੇ ਇਹਨਾਂ ਦਾ ਸਹਿਯੋਗ ਦਿਓ ਇਹਨਾਂ ਨੂੰ, ਤਾਂ ਕਿ ਸਾਡਾ ਕਮਿਊਨਿਟੀ ਦਾ ਰੇਡੀਓ ਇਸੇ ਤਰ੍ਹਾਂ ਹੀ ਸਾਰੀ ਦੁਨੀਆ ਤੇ ਚੱਲਦਾ ਰਹੇ। ਤੇ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਹਰਜੀਤ ਜੀ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਸੋ ਹੁਣ ਬਹੁਤ ਵਾਰ ਰਾਜਕਰਮੀਰ ਸਿੰਘ ਜੀ, ਆਪਾਂ ਦੇਖਦੇ ਹਾਂ ਟਰੱਕਾਂ ਵਾਲੇ ਵੀਰ ਵੀ ਵਿਚਾਰੇ ਨਾਰਾਜ਼ ਆ ਵੀ ਬੜਾ ਬਿਜ਼ਨਸ ਸਲੋ ਚੱਲ ਰਿਹਾ, ਆਪਾਂ ਦੇਖਦੇ ਹੀ ਆ। ਹੋਰ ਬਿਜ਼ਨਸ ਵੀ ਜਿਹੜੇ ਸਟੋਰਾਂ ਵਾਲੇ ਵੀ, ਹਰਜੀਤ ਸਿੰਘ ਉਹਨਾਂ ਦੇ ਬਿਜ਼ਨਸ ਦਾ ਰੀਟੇਲ ਸਲੋ ਆ। ਸੋ ਉੱਥੇ ਦੇਖੋ ਰੇਡੀਓ ਦਾ ਵੀ ਬਿਜ਼ਨਸ ਸਲੋ ਹੈਗਾ ਆ। ਰੇਡੀਓ ਤੇ ਐਡਸ ਬਹੁਤ ਘੱਟ ਹੋਈਆਂ ਆ, ਕਿਉਂਕਿ ਕਿੰਨੀਆਂ ਟਰੱਕਿੰਗ ਨਾਲ ਰਿਲੇਟਡ ਬਿਜ਼ਨਸ ਦੀਆਂ ਸੀਗੀਆਂ। ਸੋ ਬਿਲਕੁਲ ਇਹਨਾਂ ਦੀ ਜਿਹੜੀ ਬੇਨਤੀ ਹੈਗੀ ਆ, ਆਪਾਂ ਚਲੋ ਕਹਿਣਾ ਤਾਂ ਨਹੀਂ ਚਾਹੁੰਦੇ ਸੀ, ਜ਼ਰੂਰ ਪ੍ਰੋਗਰਾਮ ਜ਼ਰੂਰ ਸਪਾਂਸਰ ਕਰਿਆ ਕਰੋ, ਹਨਾ। ਸਪੈਸ਼ਲੀ ਜਿਹੜਾ ਗੁਰਬਾਣੀ ਵਾਲਾ ਹੁੰਦਾ, ਕਿਸੇ ਦਾ ਜਨਮ ਦਿਨ ਆ ਬੱਚੇ ਦਾ, ਕਿਸੇ ਦੀ ਐਨਵਰਸਰੀ ਆ, ਕੋਈ ਏਦਾਂ ਦੀ ਲਿਮਿਟ ਨਹੀਂ ਹੈ ਵੀ ਬਹੁਤ ਜ਼ਿਆਦਾ ਪੈਸੇ ਦੇਣੇ ਹੈਗੇ ਆ।
ਸਿਰਫ ਜਿਹੜਾ ਇਹ ਆ ਵੀ ਚਲੋ ਆਪਾਂ ਗੁਰੂ ਘਰ ਵੀ ਅਰਦਾਸ ਕਰਦੇ ਆ ਤੇ ਨਾਲ ਦੀ ਨਾਲ ਜੇ ਰੇਡੀਓ ਤੇ ਅਰਦਾਸ ਹੋਊਗੀ, ਸਾਰੇ ਜਿੰਨੇ ਸਰੋਤੇ ਸੁਣ ਰਹੇ ਆ ਉਹਨਾਂ ਵੱਲੋਂ ਅਰਦਾਸ ਹੋਊਗੀ। ਜੀ ਜੀ, ਧੰਨਵਾਦ, ਥੈਂਕ ਯੂ। ਤੇ ਅਗਲੇ ਆਪਣੇ ਕਾਲਰ ਨੇ ਸਰਬਜੀਤ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਨੂੰ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈਆਂ। ਰਾਜਕਨਵੀਰ ਜੀ, ਹਰਜੋਤ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਜੋਗੀ ਜੀ ਨੂੰ ਵਧਾਈਆਂ ਦੇ ਦਿਓ, ਰਵਨੀਤ ਜੀ ਨੂੰ ਵਧਾਈਆਂ, ਬਲਵਿੰਦਰ ਕੌਰ ਜੀ ਨੂੰ ਵਧਾਈਆਂ, ਸਾਰਿਆਂ ਨੂੰ ਬਹੁਤ। ਮਸੂਦ ਜੀ ਨਾਲ ਬੈਠੇ, ਇਹਨਾਂ ਨੂੰ ਤੇ ਦੇ ਦਿਓ ਜੀ, ਕੋਟ ਕੋਟ ਵਧਾਈਆਂ ਜੀ। ਜੀ ਧੰਨਵਾਦ ਜੀ, ਧੰਨਵਾਦ ਸਰਬਜੀਤ ਜੀ, ਥੈਂਕ ਯੂ, ਮਿਹਰਬਾਨੀ। ਓਕੇ, ਸ਼ੁਕਰੀਆ, ਸਭ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮਸੂਦ ਜੀ, ਆਪਣੇ ਅਗਲੇ ਕਾਲਰ ਨੇ ਮਹਿੰਦਰ ਜੀ। ਮਹਿੰਦਰ ਜੀ, ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੈਲਕਮ ਟੂ ਦ ਸ਼ੋ, ਵੈਲਕਮ ਟੂ ਦ ਪ੍ਰੋਗਰਾਮ। ਹਾਂਜੀ ਮਹਿੰਦਰ ਜੀ। ਸਤਿ ਸ੍ਰੀ ਅਕਾਲ ਜੀ ਭਾਜੀ। ਸਤਿ ਸ੍ਰੀ ਅਕਾਲ ਜੀ, ਆਇਆਂ ਨੂੰ, ਸਵਾਗਤ ਹੈ ਆਪ ਜੀ ਦਾ। ਹਾਂਜੀ, ਬੜਾ ਵਧੀਆ ਮਜ਼ੇਦਾਰ ਪ੍ਰੋਗਰਾਮ ਭਾਜੀ, ਸੁਣ ਕੇ ਤੁਹਾਡਾ ਮਜ਼ਾ ਆ ਰਿਹਾ। ਥੈਂਕ ਯੂ। ਤੇ ਨਾਲ ਕੰਮ ਕਰ ਰਿਹਾ, ਵਧਾਈਆਂ ਤੁਹਾਨੂੰ 14ਵੇਂ ਰੇਡੀਓ ਦਿਵਸ ਦੀਆਂ। ਜੀ ਥੈਂਕ ਯੂ ਜੀ। ਤੇ 14 ਸਾਲ ਤੋਂ ਹੀ ਲਗਾਤਾਰ ਸੁਣਦੇ ਆ ਰਹੇ ਹਾਂ ਜੀ। ਕੀ ਬਾਤ, 2010 ਤੋਂ। ਸ਼ੁਕਰੀਆ ਜੀ। ਹਾਂਜੀ, ਤੁਹਾਡਾ ਇਮੀਗ੍ਰੇਸ਼ਨ ਦਾ ਪ੍ਰੋਗਰਾਮ ਬੜਾ ਵਧੀਆ ਹੁੰਦਾ ਜੀ। ਧੰਨਵਾਦ ਜੀ, ਧੰਨਵਾਦ ਜੀ। ਬੜਾ ਮਜ਼ਾ ਆਉਂਦਾ ਜੀ ਸੁਣ ਕੇ, ਸਾਰਾ ਦਿਨ ਗੁਰੂ ਫਿਰ ਦੇਖ ਲੈ। ਨਾਲੇ ਗੈਸ ਸਟੇਸ਼ਨ ਕੰਮ ਕਰ ਰਹੇ ਨੇ ਨਿਊ ਜਰਸੀ ਚ। ਹਾਂ, ਤੁਹਾਡੇ ਫੁੱਲ ਸਰਵਿਸ ਗੈਸ ਸਟੇਸ਼ਨ ਹੈ ਜਾਂ ਹੁਣ ਆ ਗਿਆ ਆਪੇ ਫੁੱਲ ਸਰਵਿਸ? ਅੱਛਾ, ਫੁੱਲ ਸਰਵਿਸ, ਠੀਕ ਹੈ ਜੀ। ਧੰਨਵਾਦ ਜੀ, ਲੈ ਰਹੇ ਹਾਂ ਤੇ ਨਾਲ ਤੁਹਾਡਾ ਰੇਡੀਓ ਸੁਣੀ ਜਾ ਰਹੀ ਹੈ। ਬਿਲਕੁਲ ਜੀ, ਸ਼ੁਕਰੀਆ ਮਹਿੰਦਰ ਜੀ, ਬਹੁਤ ਧੰਨਵਾਦ, ਬਹੁਤ ਵਧਾਈਆਂ। ਇਦਾਂ ਹੀ ਸੁਣਦੇ ਰਹਿਣਾ ਜੀ, ਬਸ ਸ਼ੁਕਰੀਆ। ਸੋ ਬਿਲਕੁਲ ਸਰੋਤਿਓ, ਜਲਦੀ ਕਾਲ ਕਰੋ ਤੇ ਨਾਲ ਦੀ ਨਾਲ ਦੱਸਦੇ ਜਾਓ ਨਾਮ ਤੇ ਕਿੱਥੋਂ ਕਾਲ ਕਰ ਰਹੇ ਹੋ। ਬਿਲਕੁਲ ਜੀ। ਬਲਵੀਰ ਕੌਰ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਨੂੰ ਬਹੁਤ ਬਹੁਤ ਹਾਰਦਿਕ ਵਧਾਈਆਂ ਜੀ। ਜੀ ਧੰਨਵਾਦ ਜੀ, ਧੰਨਵਾਦ। ਹਾਂਜੀ, ਮੈਂ ਤਾਂ, ਮੇਰੀ ਤਾਂ ਜ਼ਿੰਦਗੀ ਬਣ ਗਈ ਹੋਇਆ ਇਸ ਰੇਡੀਓ ਨਾਲ। ਕੀ ਬਾਤ। ਹਾਂਜੀ, ਸਾਰਾ ਦਿਨ ਮੈਂ ਰੇਡੀਓ ਹੀ ਸੁਣਦੀ ਹਾਂ, ਹੋਰ ਕੁਛ ਨਹੀਂ। ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਬਲਵੀਰ ਜੀ? ਮੈਂ ਰੋਜ਼ਵਿਲ ਤੋਂ ਬੋਲਦੀ ਹਾਂ ਜੀ। ਠੀਕ ਆ ਜੀ, ਧੰਨਵਾਦ ਜੀ, ਬਹੁਤ ਬਹੁਤ। ਹੋਰ ਵੀ ਜਿਹੜੇ ਆਂਢੀ ਗੁਆਂਢੀ ਆ ਸਾਰਿਆਂ ਨੂੰ ਦੱਸਿਆ ਕਰੋ, ਕਿਉਂਕਿ ਕਈ ਵਾਰੀ ਕੀ ਆ ਨਾ, ਵੀ ਨਵੇਂ ਪਰਿਵਾਰ ਆਉਂਦੇ ਆ ਪੰਜਾਬ ਤੋਂ, ਜਿਹੜੇ ਬੱਚੇ ਆ ਜਾਂ ਉਹ ਕੰਮ ਤੇ ਚਲ ਜਾਂਦੇ ਆ, ਵੀ ਇਕੱਲੇ ਹੁੰਦੇ ਆ। ਸੋ ਉਹਨਾਂ ਨੂੰ ਰੇਡੀਓ ਨਾਲ ਜੋੜੋ, ਤਾਂ ਕਿ ਕਦੇ ਵੀ ਉਹ ਫੀਲ ਨਹੀਂ ਕਰੂਗੇ ਵੀ ਅਸੀਂ ਪੰਜਾਬ 'ਚ ਬੈਠੇ, ਘਰ ਬੈਠੇ, ਪਰਿਵਾਰ 'ਚ ਬੈਠੇ। ਬਿਲਕੁਲ ਜੀ, ਥੈਂਕ ਯੂ। ਹਾਂਜੀ, ਇਸੇ ਤਰ੍ਹਾਂ ਆ ਜੀ, ਤੁਹਾਡਾ ਰੇਡੀਓ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ, ਮੈਂ ਤਾਂ ਇਹੀ ਅਰਦਾਸ ਕਰਦੀ ਰਹਿੰਦੀ ਹਾਂ ਜੀ। ਕੀ ਬਾਤ ਹੈ, ਸ਼ੁਕਰੀਆ। ਬਸ ਏਦਾਂ ਹੀ ਅਰਦਾਸਾਂ ਚ ਯਾਦ ਰੱਖਿਓ ਜੀ। ਕੀ ਬਾਤ। ਹਾਂਜੀ, ਥੈਂਕ ਯੂ ਜੀ, ਬਹੁਤ ਧੰਨਵਾਦ ਜੀ, ਧੰਨਵਾਦ। ਆ ਗਏ ਨੇ ਜੀ ਆਪਣੇ ਈਸਟ ਕੋਸਟ ਤੋਂ ਗੁਰਪਾਲ ਜੀ। ਹਾਂਜੀ ਗੁਰਪਾਲ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਤਿੰਨਾਂ ਭਰਾਵਾਂ ਨੂੰ, ਸਲਾਮ ਅਲੈਕੁਮ ਤਿੰਨਾਂ ਭਰਾਵਾਂ ਨੂੰ। ਗੁਰਪਾਲ ਬੋਲਦਾ ਵਰਜੀਨੀਆ ਤੋਂ। ਹਾਂਜੀ ਹਾਂਜੀ। ਪੰਜਾਬੀ ਰੇਡੀਓ ਦਾ ਬਾਜੀ ਕੀ ਕੁਝ ਦਿੱਤਾ ਤੁਸੀਂ ਆਪਣੇ ਕੋਲ, ਤੁਹਾਡੀ ਟੀਮ ਦਾ ਇੰਨਾ ਪਿਆਰ ਹੈ ਇੱਕ ਦੂਜੇ ਨਾਲ। ਜਦੋਂ ਮੈਂ ਰੇਡੀਓ ਸੁਣਨਾ ਸ਼ੁਰੂ ਕੀਤਾ, ਰਾਜਕਰਨਵੀਰ ਨੂੰ ਭਾਜੀ ਨੂੰ ਨਾ, ਮੈਂ ਪਹਿਲਾਂ ਹਰਜੋਤ ਭਾਜੀ ਹੁਣੀ ਤੇ ਬਲਵਿੰਦਰ ਭਾਜੀ ਹੁਣੀ ਆਪਣਾ ਬੇਟਾ ਸਮਝਿਆ ਆਪਣਾ ਨਾ। ਬੇਟਿਆਂ ਕੋਈ ਆ, ਬੇਟਾ ਹੀ ਸਾਨੂੰ ਸਾਰਿਆਂ ਨੂੰ ਔਲਾਦ ਤਰ੍ਹਾਂ ਉਹਨਾਂ ਨੂੰ, ਰੱਬ ਇਹਨਾਂ ਨੂੰ ਕਰਮਾਂ ਚ ਰੱਖੇ ਜੀ। ਜਾਨੀ ਦੇਖੋ, ਲੱਗਦਾ ਨੀ ਇੱਕ ਟੱਬਰ ਲੱਗਦਾ ਆਪਣਾ। ਦੂਜੀ ਗੱਲ, ਰਾਜਕਰਨਵੀਰ ਦੀ ਭਾਜੀ ਆਪਣੀ ਇੰਨੀ ਜਵਾਨ ਮਿੱਠੀ ਆ, ਛੋਟਾ ਆ ਵੱਡਾ ਆ ਕਿੱਦਾਂ ਆ, ਇਹਨਾਂ ਨੇ ਕਿਸੇ ਨੂੰ ਜੀ ਤੋਂ ਬਗੈਰ ਗੱਲ ਨਹੀਂ ਕੀਤੀ ਆਪਣੇ। ਇਹ ਮੈਂ ਦੂਜਾ ਸਿੱਖਿਆ। ਸ਼ੁਕਰੀਆ ਜੀ। ਤੇ ਤੀਜੀ ਗੱਲ ਜਿਹੜੀ ਮੈਂ ਕਰੋ ਜੋ ਸੁਣਨਾ ਸ਼ੁਰੂ ਕੀਤਾ, ਤਾਂ ਤੁਸੀਂ ਕੈਲੀਫੋਰਨੀਆ ਰੇਡੀਓ USA ਪੰਜਾਬੀ ਰੇਡੀਓ ਵਾਲਿਆਂ ਦਾ USA ਦੇ ਆਪਣੇ ਕੈਲੀਫੋਰਨੀਆ ਦੇ ਵਿੱਚ ਮਿੰਨੀ ਪੰਜਾਬ ਵਸਾਇਆ ਪਿਆ ਆਪਣਾ ਸਾਰਾ। ਹੁਣ ਸਾਨੂੰ ਪਤਾ ਲੱਗਦਾ ਕਿ ਆਪਣੇ ਪੰਜਾਬੀਆਂ ਦਾ ਕਿੰਨਾ ਗੜ੍ਹ ਆ ਉੱਥੇ। ਆਪਣੇ ਤਾਂ ਸਿਰਫ ਇੱਕ ਤੋਂ USA ਰੇਡੀਓ ਪੰਜਾਬੀ ਦਾ ਪਤਾ ਲੱਗਾ ਸਾਨੂੰ ਭਾਜੀ ਆਪਣੇ ਨਾਲ। ਥੈਂਕ ਯੂ ਜੀ, ਧੰਨਵਾਦ। ਧੰਨਵਾਦ ਜੀ ਤੁਹਾਡਾ। ਬਿਲਕੁਲ, ਹੁਣ ਦੇਖੋ ਤੁਹਾਡਾ ਏਰੀਆ ਵੀ ਆ ਕੇ ਵਾਸ਼ਿੰਗਟਨ DC ਵੀ ਰਾਜਕਰਨਵੀਰ ਸਿੰਘ ਹੁਣੀ ਕਵਰ ਕਰਤਾ, ਤੇ ਤੁਹਾਡੀ ਜਿਹੜੀ ਮਹਿਮਾਨ ਨਵਾਜੀ ਆ ਉਹਦਾ ਵੀ ਬਹੁਤ ਮੈਂ ਉਹੀ ਗੱਲ ਕਹਿਣੀ ਸੀਗੀ ਵੀ ਅਸੀਂ ਇਹਨਾਂ ਦੇ ਕੋਲ ਗਏ, ਇਹਨਾਂ ਦੇ ਕੋਲ ਰੁਕੇ, ਬਹੁਤ ਹੀ ਜ਼ਿਆਦਾ ਪਿਆਰ ਦੇ ਨਾਲ ਰੱਖਿਆ, ਕਿਸੇ ਚੀਜ਼ ਦੀ ਕੋਈ ਥੋੜ ਨਹੀਂ, ਹਰ ਇੱਕ ਚੀਜ਼ ਗਾਂਹ ਹੋ ਕੇ, ਇੱਥੋਂ ਤੱਕ ਕਿ ਆਪਣਾ ਕੰਮ ਵੀ ਛੱਡ ਕੇ ਜਿਹੜਾ ਉਹ ਸਾਡੇ ਨਾਲ ਜਿਹੜੇ ਉਹ ਜਾਂਦੇ ਰਹੇ। ਇਸ ਦੇ ਲਈ ਬਹੁਤ ਬਹੁਤ ਧੰਨਵਾਦ। ਇਹ ਜਾਣਦਾ ਕੋਈ ਨਹੀਂ ਹੁੰਦਾ, ਮਸੂਦ ਜੀ, ਹਰਜੋਤ ਜੀ, ਕੋਈ ਅਸੀਂ ਕਿਹੜਾ ਜਾਣਦੇ ਸੀਗੇ ਇਹਨਾਂ ਨੂੰ, ਪਹਿਲੀ ਦੀ ਉਦੋਂ ਉਹਨਾਂ ਨੂੰ ਮਿਲੇ ਸੀਗੇ ਤੇ ਆ ਕੇ ਇੰਨੇ ਪਿਆਰ ਦੇ ਨਾਲ ਅਸੀਂ ਰਹੇ, ਇਦਾਂ ਲੱਗਦਾ ਵੀ ਜਿੱਦਾਂ ਪਰਿਵਾਰ 'ਚ ਹੀ ਜਿਹੜੇ ਆਏ ਸੀ। ਸੋ ਇਹ ਪੰਜਾਬੀ ਰੇਡੀਓ USA ਦੇ ਪਰਿਵਾਰ ਦੇ ਕਰਕੇ ਹੀ ਆ, ਪੰਜਾਬੀ ਰੇਡੀਓ USA ਦੇ ਕਰਕੇ ਹੀ ਆ
ਵੀ ਇੰਨਾ ਜਿੱਥੇ ਵੀ ਜਾਂਦੇ ਮਣਾ ਮੂੰਹੀ ਪਿਆਰ ਮਿਲਦਾ। ਬਹੁਤ ਸ਼ੁਕਰੀਆ ਗੁਰਪਾਲ। ਬਿਲਕੁਲ ਇਦਾਂ ਧੰਨਵਾਦ ਤੁਹਾਡਾ। ਬਿਲਕੁਲ ਬਿਲਕੁਲ, ਮੈਂ ਲੰਮੀ ਗੱਲ ਨਹੀਂ ਕਰਨੀ ਭਾਜੀ, ਇੰਨੀ ਸੇਵਾ ਤੁਸੀਂ ਆਪਣੀ ਕਮਿਊਨਿਟੀ ਦੀ ਕਰ ਰਹੇ ਹੋ। ਬਾਕੀ ਮੁੰਡੇ ਦਾ ਵਿਆਹ ਵੀ ਹੁਣ ਹੋ ਜਾਣਾ ਆ ਹੁਣ, ਹੈ ਗੁਰਪਾਲ ਜੀ, ਹੁਣ ਮੁੰਡੇ ਦਾ ਵਿਆਹ ਵੀ ਕਰ ਦੇਣਾ ਆਪਾਂ। ਮੈਂ ਤੁਹਾਨੂੰ ਉਹ ਤਾਂ ਕਹਿੰਦਾ, ਜੇ ਉਹ ਮੈਨੂੰ ਪੰਜਾਬੀ ਵੀਡੀਓ ਦਿੱਤਾ ਜਾਂ ਆਪਣੇ ਜੋ ਕੰਮ ਮੇਰਾ ਸਿਰੇ ਚੜ ਗਿਆ ਫਿਰ ਤੁਹਾਨੂੰ ਮੈਂ ਦੱਸੂਗਾ। ਮੈਨੂੰ ਇਹ ਦੱਸੂਗਾ ਨਹੀਂ, ਆਪਾਂ ਲੱਡੂ ਭੇਜਣੇ ਆ, ਲੱਡੂ ਖਾਣੇ ਆ ਸੀ। ਬਾਕੀ ਕੋਈ ਪਤਾ ਵੀ ਨਹੀਂ ਤੁਹਾਡੇ ਸ਼ਹਿਰ ਹੀ ਹੋਣਾ ਬੜਾ, ਚਲੋ ਕੋਈ ਸਹੀ ਦੱਸੂ ਭਾਜੀ ਤੁਹਾਨੂੰ ਆਪਣੇ। ਬ੍ਰੇਕਿੰਗ ਆਨ ਡਈ ਆ ਪਹਿਲਾਂ ਕੁੜਮਾ ਨੂੰ ਮਿਲ ਲੈਣ ਦੋ, ਫਿਰ ਆਉਣਗੇ ਲੱਡੂ। ਸ਼ੁਕਰੀਆ ਗੁਰਪਾਲ ਜੀ। ਸੁਖਵਿੰਦਰ ਜੀ। ਸੁਖਵਿੰਦਰ ਜੀ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸੈਕਰਾਮੈਂਟੋ ਤੋਂ ਦਾਸ ਤੁਹਾਡੀ ਸੁਖਵਿੰਦਰ ਸਿੰਘ ਗਰੇਵਾਲ ਬੋਲਦਾ ਜੀ। ਹਾਂਜੀ ਗਰੇਵਾਲ ਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ ਜੀ। ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਜੀ 14ਵੀਂ ਵਰ੍ਹੇਗੰਢ ਦੀਆਂ। ਥੈਂਕ ਯੂ ਜੀ। ਉਹ ਉਰਦੂ ਦਾ ਸ਼ੇਰ ਯਾਦ ਆਇਆ, इरशाद। हम तो अकेले ही तुरे थे मंजिल की तरफ, हम सफर मिलते गए कारवां बनता गया। क्या बात। ਮੈਨੂੰ ਉਹ ਗੱਲ ਯਾਦ ਹੈ ਜਦੋਂ ਅੱਜ ਤੋਂ 14 ਸਾਲ ਪਹਿਲਾਂ ਸਾਡਾ ਪ੍ਰੋਗਰਾਮ ਸੀ ਰੀਨੋ ਗੁਰੂ ਘਰ ਵਿੱਚ ਜੀ, ਤੇ ਉਦੋਂ ਆਪਣੀ ਸਾਰੀ ਟੀਮ ਉੱਥੇ ਪਹੁੰਚੀ ਹੋਈ ਸੀ ਜੀ। ਤੇ ਉਦੋਂ ਇੰਨਾ ਨਹੀਂ ਸੀ ਪਤਾ ਤੇ ਇਹ ਰੇਡੀਓ ਇੰਨੀ ਤਰੱਕੀ ਕਰੇਗਾ ਜੀ, ਕਿਉਂਕਿ ਜਿਹੜੇ ਆਮ ਤੌਰ ਤੇ ਰੇਡੀਓ ਚੱਲਦੇ ਸੀਗੇ ਜਾਂ ਅੱਜ ਹੋਰ ਵੀ ਚੱਲਦੇ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਬਹੁਤ ਕੇਵਲ ਉਹ ਐਡਵਰਟਾਈਜ਼ਮੈਂਟ ਉਹ ਇਦਾਂ ਦੀਆਂ ਦਿੰਦੇ ਨੇ ਪੈਸਿਆਂ ਦੀ ਖਾਤਰ ਜਿਹੜੀਆਂ ਉਹ ਮਨੁੱਖਤਾ ਦੇ ਅਨੁਕੂਲ ਨਹੀਂ ਹਨ। ਪਰ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਜੀ। ਤੁਹਾਡੀ ਕਿਹੜੀ ਸਿਫਤ ਕੀਤੀ ਜਾਏ ਜੀ? ਅੰਮ੍ਰਿਤ ਵੇਲੇ ਗੁਰਬਾਣੀ ਦਾ ਪ੍ਰਸਾਰ, ਉਸ ਤੋਂ ਬਾਅਦ ਫਿਰ ਤੁਸੀਂ ਵੇਖ ਲਓ ਖਬਰਾਂ, ਨਿਊਜ਼, ਸਾਰੀ ਦੁਨੀਆ ਦੀ ਜਾਣਕਾਰੀ, ਅਪਡੇਟ, ਅਮਰੀਕਾ ਫਿਰ ਕੈਲੀਫੋਰਨੀਆ ਦੀ ਅਪਡੇਟ, ਫਿਰ ਤੁਸੀਂ ਜਿਹੜਾ ਸਿਹਤ ਸੰਭਾਲ ਦਾ ਪ੍ਰੋਗਰਾਮ ਹੈ ਉਹਦੇ ਨਾਲ ਇੰਨੇ ਲੋਕ ਰਾਜੀ ਹੋਏ ਨੇ। ਮੈਂ ਕਈ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੇ ਗੋਡੇ ਠੀਕ ਹੋ ਗਏ, ਕਿਸੇ ਦਾ ਹਾਰਟ ਠੀਕ ਹੋ ਗਿਆ, ਕਿਸੇ ਦਾ ਕੁਝ ਠੀਕ ਹੋ ਗਿਆ। ਜੀ, ਘਰੇਲੂ ਨੁਸਖੇ ਹੈ। ਬਿਲਕੁਲ। ਸਾਰੀ ਟੀਮ ਦਾ ਬਹੁਤ ਧੰਨਵਾਦ। ਸਪੈਸ਼ਲ ਤੌਰ ਤੇ ਇਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਹ ਗੱਲ, ਇਸ ਰਾਜ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਐਨ ਮੌਜੂਦ ਹੁੰਦੇ ਸੀ ਤੇ ਉਹੀ ਰੁਤਬਾ ਸਾਡੇ ਪੰਜਾਬੀ ਰੇਡੀਓ ਨੂੰ ਇਸ ਵੇਲੇ ਮੌਜੂਦ ਹੈ ਜੀ। ਸਾਡੇ ਮਲਿਕ ਸਾਹਿਬ ਪਾਕਿਸਤਾਨ ਤੋਂ ਹੈ ਜੀ, ਤੇ ਫਿਰ ਸਾਡੇ ਹੁਣ ਤਾਂ ਅਮਰੀਕਾ ਵਾਲੇ ਬਣ ਗਏ। ਮੂਵੀ ਨਹੀਂ ਸੀ ਜੱਟ ਜੂਲੀਅਟ, ਪੱਕੇ ਕੈਨੇਡਾ ਵਾਲੇ, ਹੁਣ ਆਪਾਂ ਪੱਕੇ ਅਮਰੀਕਾ ਵਾਲੇ। ਪੱਕੇ ਅਮਰੀਕਾ ਵਾਲੇ ਬਣ ਗਏ ਜੀ। ਬਿਲਕੁਲ ਸਹੀ ਗੱਲ ਹੈ। ਗੱਲ ਇਹ ਹੈ ਨਾ ਵੀ ਦੇਖੋ ਭਾਈਚਾਰਕ ਸਾਂਝ ਕਿੰਨੀ ਵਧੀਆ, ਫਿਰ ਇਹ ਹੁਣ ਕੱਲਾ ਸਾਡਾ ਸਿੱਖਾਂ ਦਾ ਥੋੜੀ ਹੈਗਾ, ਇਹ ਸਾਰਿਆਂ ਦਾ ਸਾਂਝਾ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡਾ ਬਹੁਤ ਪਿਆਰਾ ਭਾਈਚਾਰਾ ਜੀ, ਸਾਡਾ ਮੁਸਲਮਾਨ ਭਾਈਚਾਰਾ ਬਹੁਤ ਪਿਆਰਾ ਭਾਈਚਾਰਾ, ਹਿੰਦੂ ਭਾਈਚਾਰਾ ਤੇ ਸਿੱਖ, ਈਸਾਈ ਸਾਰੇ ਸਾਨੂੰ ਸਾਰੇ ਬੜੇ ਪਿਆਰੇ ਨੇ। ਤੇ ਜੋ ਤੁਸੀਂ ਇੰਨਾ ਕੁਝ ਤੁਸੀਂ ਦੇਖੋ ਕਿੰਨੀ ਅਵੇਅਰਨੈਸ ਮਿਲੀ ਹੈ ਤੁਹਾਡੇ ਇਸ ਰੇਡੀਓ ਦੇ ਰਾਹੀਂ। ਇਹ ਟਰੈਕਟਰ ਭਰਾਵਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕਿੰਨਾ ਨੁਕਸਾਨ ਹੋਣਾ ਬਚਿਆ, ਜਿਹੜਾ ਪਿਛਲੇ ਸਮੇਂ ਦੇ ਵਿੱਚ ਤਾਂ ਨਹੀਂ ਇਹ ਬਹੁਤ ਮਹਿੰਗੇ ਟਰੱਕ ਲੈਣ ਨੂੰ ਫਿਰਦੇ ਸੀਗੇ ਤਾਂ ਸਮਾਂ ਦੇਖ ਕੇ, ਪਰ ਤੁਹਾਡੀ ਅਵੇਅਰਨੈਸ ਤੇ ਸਦਕਾ ਉਹ ਬਚੇ। ਹੋਰ ਕਿੰਨੇ ਥਾਂ ਤੇ ਜਿੱਥੇ ਵੀ ਕਿਸੇ ਭਾਈਚਾਰੇ ਦੇ ਨਾਲ ਕੋਈ ਜ਼ੁਲਮ ਹੁੰਦਾ ਤੇ ਤੁਸੀਂ ਸਾਰੇ ਜਾ ਕੇ ਡਟ ਕੇ ਉਹਨਾਂ ਦੇ ਨਾਲ ਖਲੋਂਦੇ ਹੋ ਤੇ ਨਾਲੇ ਉਹਨਾਂ ਦੀ ਖਬਰ ਲੋਕਾਂ ਤੱਕ ਜਾਂਦੀ ਹੈ, ਬਾਕੀ ਭਾਈਚਾਰੇ ਨੂੰ ਪਤਾ ਲੱਗਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ ਭਰਿਆ ਜੀਵਨ ਇਸੇ ਤਰ੍ਹਾਂ ਸਾਡੇ ਸਾਰੇ ਭਰਾਵਾਂ ਨੂੰ ਜੀਵਨ ਦੀਆਂ ਅਨੰਤ ਖੁਸ਼ੀਆਂ ਬਖਸ਼ਿਸ਼ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਥੈਂਕ ਯੂ, ਬਹੁਤ ਧੰਨਵਾਦ ਗਰੇਵਾਲ ਜੀ, ਬਹੁਤ ਧੰਨਵਾਦ। ਸੋ ਕੱਲ ਇਹੀ ਨਹੀਂ ਹਰਜੋਤ ਜੀ, ਮਸੂਦ ਜੀ, ਚਾਹੇ ਟਰੱਕਿੰਗ ਦੀ ਗੱਲ ਆ, ਖੇਤੀਬਾੜੀ ਦੀ ਜਿਹੜੀ ਗੱਲ ਆ ਉਹ ਵੀ ਆਪਣੇ ਆ, ਇਮੀਗ੍ਰੇਸ਼ਨ ਦੀ ਆ, ਬਾਕੀ ਐਕਸਪਰਟਸ ਜਿਹੜੇ ਆ ਉਹ ਵੱਖ-ਵੱਖ ਜਿਹੜੇ ਥਾਵਾਂ ਦੇ ਆਪਾਂ ਲੈ ਕੇ ਆਉਂਦੇ ਆ। ਕਦੇ ਆਪਣੇ ਨਾਲ ਸਿੱਖ ਹਿਸਟੋਰੀਅਨ ਜੁੜਦੇ ਨੇ, ਕਦੇ ਆਰਟਿਸਟ ਜੁੜਦੇ ਨੇ, ਹਰ ਇੱਕ ਤਰ੍ਹਾਂ ਦੇ ਦੁਨੀਆ ਦੇ ਕਹਿ ਸਕਦੇ ਵੀ ਜਿੱਦਾਂ ਦੇ ਵੀ ਪੇਸ਼ੇ ਆ ਉਹਦੇ ਨਾਲ ਪੰਜਾਬੀ ਦਾ ਕੋਈ ਵੀ ਟੈਲੈਂਟ ਕਿਸੇ ਵੀ ਖੇਤਰ ਤੋਂ ਆ, ਪੰਜਾਬੀ ਰੇਡੀਓ ਯੂਐਸਏ ਦਾ ਬੂਹਾ ਉਹਦੇ ਲਈ ਖੁੱਲਾ ਹੈ। ਬਿਲਕੁਲ। ਅਮਰਜੀਤ ਬੈਂਸ ਜੀ, ਦਰਸ਼ਨ ਗਰੇਵਾਲ, ਬਲਵਿੰਦਰ ਸਿੰਘ ਗਰੇਵਾਲ, ਮਨਜਿੰਦਰ ਸਿੰਘ, ਚੰਦ ਸਿੰਘ ਸਰਾਂ, ਢਾਲੀਵਾਲ, ਦੀਪ, ਸੁਖਜਿੰਦਰ ਸਿੰਘ, ਭੁਪਿੰਦਰ ਥਿੰਦ, ਬੂਟਾ ਸਿੰਘ ਤੱਖਰ,
ਰਸ਼ਪਾਲ ਕੌਰ ਪ੍ਰਿੰਸੀਪਲ, ਬਹਾਦਰ ਸਿੰਘ, ਰਾਜਨ ਸੈਣੀ, ਰਣਦੀਪ ਗਿੱਲ, ਸੂਮਲ, ਚਰਨਜੀਤ ਕੌਰ, ਬਹਾਦਰ ਸਿੰਘ, ਪਲਵਿੰਦਰ ਕੌਰ, ਚਰਨਜੀਤ ਕੌਰ, ਕੁਲਵੰਤ ਸਿੰਘ, ਕਵੀਸ਼ਰ ਜਸਵਿੰਦਰ ਸਿੰਘ, ਸ਼ਕੀਲ ਅਹਿਮਦ, ਏਕਮ ਸਿੰਘ, ਜਗਤਾਰ ਡਮੇਲੀ, ਮਨਜੀਤ ਸਿੰਘ ਕੁਲਾਰ, ਹਰਭੁਪਿੰਦਰ ਸਿੰਘ ਤੂਰ, ਮਿੰਟੂ, ਤਰਲੋਚਨ ਢਿੱਲੋਂ, ਸੁਖਜਿੰਦਰ ਸਿੰਘ, ਮਨਜੀਤ ਕੌਰ, ਵਿਕਰਮਜੀਤ ਸਿੰਘ ਜੋਸਨ, ਗੁਰਪ੍ਰੀਤ ਸਿੰਘ, ਸੁਖਜਿੰਦਰ ਸਿੰਘ, ਪਰਮਜੀਤ ਸਿੰਘ, ਸਤਪਾਲ ਭੰਗੂ, ਜਗਤਾਰ ਬਣਵੈਤ, ਗੁਰਮੀਤ ਸੈਣੀ, ਇਹ ਸਾਰੇ ਜਾਣੇ ਜਿਹੜੀਆਂ ਉਹ ਵਧਾਈਆਂ ਪੇਸ਼ ਕਰ ਰਹੇ ਨੇ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਬਿਲਕੁਲ। ਤੇ ਆਪਣੇ ਅਗਲੇ ਕਾਲਰ ਨੇ ਹਰਦੇਵ ਜੀ ਮਸੂਦ ਜੀ। ਹਰਦੇਵ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਮਹਾਰਾਜ। ਵਾਲੇਕੁਮ ਸਲਾਮ ਜੀ, ਸਲਾਮਤ ਰਹੋ। ਹਾਂਜੀ, ਫਰੀਨੋ ਤੋਂ ਜਸਵੰਤ ਸਿੰਘ ਖਾਲੜਾ ਪਾਰਕ ਤੋਂ ਬੋਲ ਰਹੇ ਹਾਂ। ਕੀ ਬਾਤ ਹੈ ਜੀ। ਜੀ ਸਾਰੇ ਖਾਲੜਾ ਪਾਰਕ ਵਾਲੇ ਬਾਬਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਹਰਦੇਵ ਜੀ। ਤੇ ਹਰਜੋਤ ਜੀ ਹੁਣੀ ਕਵਰ ਕਰਦੇ ਆ ਸਾਨੂੰ ਆ ਕੇ 21 ਸਤੰਬਰ ਨੂੰ ਫੇਰ ਪ੍ਰੋਗਰਾਮ ਰੱਖਿਆ, ਜਿਸ ਚ ਬੀਬੀ ਪਰਮਜੀਤ ਖਾਲੜਾ ਜੀ ਫੇਰ ਪਹੁੰਚ ਰਹੇ ਆ ਜੀ। ਠੀਕ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਕਿਉਂਕਿ ਭਾਈ ਜਸਵੰਤ ਸਿੰਘ ਖਾਲੜਾ ਕੌਮ ਦੇ ਹੀਰੇ ਆ। ਉਹਨਾਂ ਦੀ ਯਾਦ ਦੇ ਵਿੱਚ ਜਿੰਨੇ ਵੀ ਬਜ਼ੁਰਗ ਪਾਰਕ 'ਚ ਹਮੇਸ਼ਾ ਹਰ ਸਾਲ ਇਹ ਉਹਨਾਂ ਦੀ ਸ਼ਹੀਦੀ ਨੂੰ ਜਿਹੜੀ ਆ ਯਾਦ ਕਰਦੇ ਆ, ਮਨਾਉਂਦੇ ਹੈਗੇ ਆ। ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਆ ਜਿਹੜੇ ਨਹੀਂ ਸਰੋਤੇ ਉੱਥੇ ਪਹੁੰਚ ਸਕਦੇ ਉਹਨਾਂ ਤੱਕ ਪੂਰੀ ਵੀਡੀਓ ਆ, ਲਾਈਵ ਜਿਹੜੀ ਕਵਰੇਜ ਆ ਉਹ ਦਿਖਾਈਏ। ਬਿਲਕੁਲ ਜੀ। ਤੁਹਾਨੂੰ ਜੀ ਆਇਆਂ ਕਹਾਂਗੇ, ਸਾਰੀ ਸੰਗਤ ਨੂੰ ਜੀ ਆਇਆਂ ਕਹਾਂਗੇ, ਜਰੂਰ ਹਾਜ਼ਰੀ ਭਰਨੀ। ਜਰੂਰ ਹਰਦੇਵ ਜੀ, ਬਹੁਤ ਧੰਨਵਾਦ। ਸੋ ਇਹ ਵੀ ਵੱਡਾ ਮਰਹਲਾ ਸੀ ਹਰਜੋਤ ਸਿੰਘ ਜੀ, ਵੀ ਜਦੋਂ ਸ਼ਹੀਦਾਂ ਦੇ ਨਾਂ ਦੇ ਉੱਤੇ ਅਮਰੀਕਾ ਦੇ ਵਿੱਚ ਸਿੱਖ ਸ਼ਹੀਦਾਂ ਦੇ ਨਾਂ ਦੇ ਉੱਤੇ ਜਿਹੜੇ ਪਾਰਕ ਦਾ ਨਾਮ ਜਿਹੜਾ ਉਹ ਰੱਖਿਆ ਗਿਆ। ਇਹ ਉਹ ਵਕਤ ਸੀਗਾ ਜਦੋਂ ਕਮਿਊਨਿਟੀ ਦੇ ਵਿੱਚ ਭਾਰਤੀ ਸਟੇਟ ਦੇ ਦੁਆਰਾ ਬੜਾ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਉਦੋਂ ਆਪਾਂ ਕਮਿਊਨਿਟੀ ਰੇਡੀਓ ਹੁੰਦੇ ਹੋਏ, ਆਪਣੀ ਕੌਮ ਦਾ ਰੇਡੀਓ ਹੁੰਦੇ ਹੋਏ ਸਾਰਿਆਂ ਨੂੰ ਹੋਕਾ ਦਿੱਤਾ, ਹਾਂ ਦਾ ਨਾਰਾ ਮਾਰਿਆ, ਤਾਂ ਜੋ ਜਿਹੜਾ ਆ ਇਹ ਜਿਹੜੇ ਪਾਰਕ ਦਾ ਨਾਮ ਆ ਉਹ ਰੱਖਿਆ ਜਾ ਸਕੇ। ਸ਼ਹੀਦ ਜਸਵੰਤ ਸਿੰਘ ਖਾਲੜਾ ਪਾਰਕ ਜਿਹੜਾ ਉਹ ਨਾਮ ਰੱਖਿਆ ਗਿਆ। ਉਸ ਟਾਈਮ ਦੇ ਉੱਤੇ ਜਿਹੜੇ ਕਾਫੀ ਕੁਛ ਜਿਹੜਾ ਚੱਲ ਰਿਹਾ ਸੀ, ਪਰ ਜਿਹੜਾ ਆਪਾਂ ਸਾਰੇ ਜਾਣੇ ਮਿਲ ਜੁਲ ਕੇ ਉਸ ਨੂੰ ਕਰਾਉਣ 'ਚ ਕਾਮਯਾਬ ਰਹੇ ਹਾਂ ਜੀ। ਹਰਜੋਤ ਜੀ, ਆਪਣੇ ਅਗਲੇ ਕਾਲਰ ਨੇ ਸੁਰਿੰਦਰ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਿਹੜਾ ਲੈਥਰੋ ਸਟਾਕਟਨ ਤੋਂ ਬੋਲ ਰਿਹਾ ਆ ਜੀ। ਤੇ ਮੇਰੀ ਆਪ ਜੀ ਦੀ ਟੀਮ ਨੂੰ ਦਿਲਪ੍ਰੀਤ ਸਿੰਘ ਤੋਂ ਲੈ ਕੇ ਹਰਜੋਤ ਸਿੰਘ ਤੱਕ ਨਾ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਸਾਰਿਆਂ ਸਰੋਤਿਆਂ ਨੂੰ ਵਧਾਈਆਂ। ਤੇ ਬਾਕੀ ਜੋ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਕੀ ਕਰਨਾ ਚਾਹੀਦਾ ਆ, ਉਹ ਸਰੋਤਿਆਂ ਨੇ ਸਾਰਿਆਂ ਨੇ ਦੱਸ ਦਿੱਤਾ ਆ। ਬਸ ਮੇਰੇ ਵੱਲੋਂ ਤਾਂ ਇਹ ਸਤਿਗੁਰੂ ਅੱਗੇ ਅਰਦਾਸ ਆ ਕਿ ਹੁਣ ਤੱਕ ਜਿਸ ਤਰ੍ਹਾਂ ਸਾਥ ਦਿੱਤਾ ਆ, ਇਸੇ ਤਰ੍ਹਾਂ ਹੀ ਅਗਾਂਹ ਪੰਜਾਬੀ ਰੇਡੀਓ ਨੂੰ ਸਾਥ ਦੇ ਕੇ ਤੇ ਇਹਨਾਂ ਕੋਲੋਂ ਆਪਣੀ ਸੇਵਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਵਲ ਕ੍ਰਿਸ਼ਨ ਜੀ। ਹਾਂਜੀ, ਕੇਵਲ ਕ੍ਰਿਸ਼ਨ ਜੀ, ਜੀ ਆਇਆਂ ਨੂੰ ਜੀ। ਸਤਿ ਸ੍ਰੀ ਅਕਾਲ ਭਾਜੀ, ਕੇਵਲ ਕ੍ਰਿਸ਼ਨ ਬੋਲ ਰਿਹਾ ਜਿੱਥੋਂ। ਜੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਾਡੀ ਟੀਮ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਬੜਾ ਹੀ, ਮੈਂ 12 ਸਾਲ ਤੋਂ ਰੇਡੀਓ ਸੁਣਦਾ, ਬੜਾ ਹੀ ਮਨ ਖੁਸ਼ ਹੁੰਦਾ। ਤੇ ਜਦੋਂ ਮੈਂ ਕਿਤੇ ਉਦਾਸ ਹੁੰਦਾ ਸੀ, ਮੇਰੇ ਘਰ ਦੇ ਕਹਿੰਦੇ ਨੇ ਰੇਡੀਓ ਲਾ ਲਓ ਫਟਾਫਟ। ਮੈਂ ਉਹ ਰੇਡੀਓ ਲਾ ਕੇ ਤੇ ਮੈਂ ਮਨ ਖੁਸ਼ ਹੋ ਜਾਂਦਾ। ਤੇ ਮੇਰੀ ਪਰਮਾਤਮਾ ਇਹੋ ਦੁਆ ਵਾ, ਤੁਸੀਂ ਰਾਜੀ ਰਹੋ, ਤਰੱਕੀਆਂ ਕਰੋ, ਆਨੰਦ ਮਾਣੋ, ਸੁਣਨ ਵਾਲੇ ਵੀ ਰਾਜੀ ਰਹਿਣ ਤੇ ਸੁਣਾਉਣ ਵਾਲੇ ਵੀ ਰਾਜੀ ਰਹਿਣ। ਸ਼ੁਕਰੀਆ, ਧੰਨਵਾਦ ਜੀ। ਆਪਣੇ ਅਗਲੇ ਕਾਲਰ ਨੇ ਜੀ ਹਰਵਿੰਦਰ ਕੌਰ ਜੀ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹਰਜੋਤ ਸਿੰਘ ਜੀ ਨੂੰ ਔਰ ਆਪਣੇ ਨੂੰ ਰਾਜਕਰਨ ਨੂੰ ਔਰ ਮੱਲੀ ਸਾਹਿਬ ਨੂੰ ਥੈਂਕ ਯੂ, ਧੰਨਵਾਦ ਤੁਹਾਡਾ। ਔਰ ਮੈਂ ਸਭ ਤੋਂ ਪਹਿਲਾਂ ਵਧਾਈਆਂ ਦਿੰਦੀ ਆ। ਕੱਲ ਮੈਂ ਸੋਚਿਆ ਸੀ ਮੈਂ ਕਰੋੜ ਵਧਾਈਆਂ ਦੇਵਾਂਗੀ ਤੇ ਕਿਸੇ ਨੇ ਪਹਿਲਾਂ ਹੀ ਮੇਰੀਆਂ ਖੋਲੀਆਂ। ਮੈਂ ਉਹ ਕਹਿੰਦੀ 2-3 ਕਰੋੜ। ਉਹ ਹੁਣ ਅਰਬਾਂ ਜਾ ਜਾਓ, ਹੁਣ ਗਾਹ ਲੰਘ ਜੀਏ ਕਰੋੜਾਂ ਤੋਂ ਵੀ। ਮੈਂ ਕਿਹਾ 2-3 ਕਰੋੜ ਵਧਾਈਆਂ ਦੇਵਾਂਗੀ।
ਹੁਣ 5-10 ਤੋਂ ਘੱਟ ਨਹੀਂ ਸਰਨੀਆਂ। ਚਲੋ ਮੈਂ ਤਾਂ ਇੱਥੋਂ ਤੱਕ ਹੀ ਪਹੁੰਚ ਸਕੀ ਆ। ਕੋਈ ਗੱਲ ਨਹੀਂ, ਥੈਂਕ ਯੂ। ਬਹੁਤ ਬਹੁਤ ਧੰਨਵਾਦ। ਦੂਜੀ ਗੱਲ ਇਹ ਹੈ ਵੀ ਰੇਡੀਓ ਤੋਂ ਤਾਂ ਮੈਂ ਜੁੜੀ ਹੋਈ ਹੈ ਤਕਰੀਬਨ 58-60 ਤੋਂ। ਜੀ ਜੀ। ਆਪਦਾ ਮੇਰੇ ਕੋਲੇ ਆਇਆ 63 ਚ। ਉਹ ਵੀ ਆਪਣਾ ਦੂਜਾ ਕੀ ਕਹਿੰਦੇ ਹੁੰਦੇ ਆ ਟਰਾਂਸਟ। ਠੀਕ ਹੈ ਜੀ। ਹਾਂਜੀ ਸੋ ਚਲੋ ਰੇਡੀਓ ਤੋਂ ਪਹਿਲਾਂ ਜੁੜੀ ਸੀ। ਇੱਥੇ ਜਦੋਂ ਮੈਂ 2010 ਵਿੱਚ ਆਈ 20 ਮਾਰਚ ਨੂੰ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਨੂੰ ਤਾਂ ਰੇਡੀਓ, ਮੈਂ ਕਿਹਾ ਉੱਥੋਂ ਤਾਂ ਮੈਂ ਲਿਆ ਹੀ ਨਹੀਂ, ਨਾ ਹੀ ਉੱਥੋਂ ਤਾਂ ਚੱਲਣਾ ਵੀ ਨਹੀਂ ਸੀ, ਤੇ ਮੈਂ ਕਿਹਾ ਜੀ ਵੀ ਰੇਡੀਓ ਮੈਨੂੰ ਲੈ ਕੇ ਦਿਓ। ਉਹਨਾਂ ਨੇ ਕਿਸੇ ਬੀਬੀ ਨੂੰ ਕਿਹਾ, ਉਹਨਾਂ ਨੇ ਰੇਡੀਓ ਲੈਤਾ। ਅੱਛਾ ਜੀ। ਉਦੋਂ ਹਲੇ ਆਇਸ਼ਾ ਜੀ ਦਾ ਰੇਡੀਓ ਚੱਲਦਾ ਸੀ। ਜੀ ਜੀ। ਥੋੜੀ ਦੇਰ ਬਾਅਦ ਫਿਰ ਉਹਨਾਂ ਦਾ ਚੱਲ ਪਿਆ। ਇਹਨਾਂ ਨਾਲ ਮੈਂ ਗਾਉਂਦੀ ਵੀ ਰਹੀ ਹਾਂ ਸੁਰ ਪੰਜਾਬ ਦੇ ਵਿੱਚ। ਹਾਂਜੀ ਮੈਂ ਹਰ ਮਤਲਬ ਰੋਜ਼ ਹੀ ਤਕਰੀਬਨ ਗਾਉਂਦੀ ਰਹੀ। ਉਦੋਂ ਹਰ ਰੋਜ਼ ਹੀ ਹੁੰਦਾ ਸੁਰ ਪੰਜਾਬ ਦਾ। ਜੀ ਜੀ। ਇਸ ਕਰਕੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਜੀ। ਬਹੁਤ ਬਹੁਤ ਤਰੱਕੀ ਕਰੇ ਰੇਡੀਓ। ਸ਼ੁਕਰੀਆ। ਸਾਡਾ ਸਹਾਰਾ ਹੀ ਇਹ ਆ। ਅਪਡੇਟ ਵੀ ਤੇ ਆਪਣਾ ਕੀ ਕਹਿੰਦੇ ਹੁੰਦੇ ਇਹਨੂੰ, ਅਪਡੇਟ ਤੇ ਦੋਨੋਂ ਟਾਈਮ ਦਾ ਸੁਣਦੀ ਐ ਮੈਂ। ਸਾਰੀਆਂ ਖਬਰਾਂ ਤੇ ਨਾਲੇ ਮੱਲੀ ਸਾਹਿਬ ਦਾ ਦੋਨੋਂ ਪ੍ਰੋਗਰਾਮ। ਜੀ ਥੈਂਕ ਯੂ, ਬੜੀ ਮਿਹਰਬਾਨੀ। ਥੈਂਕ ਯੂ ਮਾਤਾ ਜੀ, ਬਹੁਤ ਸ਼ੁਕਰੀਆ। ਤੇ ਇਸ ਤੋਂ ਕਾਲ ਕਰਨ ਦੇ ਲਈ ਸਟੂਡੀਓ ਦਾ ਨੰਬਰ ਹੈ 408-272-5200। ਜਿਹੜੇ ਕਹਿ ਰਹੇ ਨੇ ਸਾਨੂੰ ਫੇਸਬੁੱਕ ਦੇ ਉੱਤੇ ਜਾਂ YouTube ਦੇ ਉੱਤੇ ਵੀ ਕਾਲ ਨਹੀਂ ਮਿਲ ਰਹੀ, ਤਾਂ ਲਾਈਨਸ ਓਪਨ ਨੇ। ਨੰਬਰ ਹੈ 408-272-5200। ਤੇ ਆਪਣੇ ਅਗਲੇ ਕਾਲਰ ਨੇ ਜੀ ਮਹਿਰਾਬ ਜੀ। ਮਹਿਰਾਬ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਰੇਡੀਓ ਨੂੰ ਵਧਾਈਆਂ ਦੇਣੀਆਂ। ਹਾਂ ਜੀ ਆਇਆਂ ਨੂੰ, ਥੈਂਕ ਯੂ। ਸਾਨੂੰ ਵੀ ਕਿਊਟ ਜੀਆਂ ਵਧਾਈਆਂ ਨਾਲ ਮਿਲ ਗਈਆਂ। ਕਿਹੜੀ ਜਗ੍ਹਾ ਤੋਂ ਬੋਲਦਾ ਮਹਿਰਾਬ? ਕਿਹੜੇ ਸਿਟੀ ਚੋਂ? ਫ੍ਰੈਜ਼ਨੋ ਤੋਂ। ਕਿਆ ਬਾਤ ਹੈ, ਵੈਰੀ ਨਾਈਸ। ਮੈਨੂੰ ਰੇਡੀਓ ਤੋਂ ਇੰਨਾ ਬਹੁਤ ਪਤਾ ਲੱਗਿਆ। ਅੱਛਾ, ਥੈਂਕ ਯੂ ਮਹਿਰਾਬ, ਥੈਂਕ ਯੂ। ਮੈਂ ਪੇਂਟਿੰਗ ਦੀ ਕਲਾਸ ਲਾਉਣਾ ਹੁੰਦਾ। ਪੇਂਟਿੰਗ ਦੀ ਕਲਾਸ ਲਾਈ ਸੀ। ਹਾਂ, ਸੋ ਵਧੀਆ ਰਿਹਾ ਸੀ ਆਰਟ ਕੈਂਪ। ਹਾਂਜੀ, ਵੈਰੀ ਨਾਈਸ। ਨਾਲ ਮੈਂ ਬਾਤਾਂ ਵੀ ਸੁਣਦਾ। ਸੁਣਾਉਂਦੇ ਵੀ ਆ। ਵਾਹ ਵਾਹ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਸਾਰੀ ਟੀਮ ਨੂੰ ਵਧਾਈਆਂ। ਥੈਂਕ ਯੂ ਮਹਿਰਾਬ, ਧੰਨਵਾਦ ਜੀ, ਥੈਂਕ ਯੂ, ਮਿਹਰਬਾਨੀ, ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ। ਸੋ ਗੁਰਵਿੰਦਰ ਸਿੰਘ ਸੰਘਾ ਜੀ, ਜਸਵਿੰਦਰ ਸੰਧੂ, ਰਾਜਪਾਲ ਸੰਧੂ ਜੀ, ਸਤਨਾਮ ਸਿੰਘ, ਅਮਰਜੀਤ ਸਿੰਘ, ਅਮਰਜੀਤ ਕਿਰਨ ਤੂਰ, ਇਹ ਵੀ ਜਿਹੜੇ ਆ ਸਾਨੂੰ YouTube ਤੇ Facebook ਦੇ ਜਰੀਏ ਵਧਾਈਆਂ ਭੇਜ ਰਹੇ ਆ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਨੇ ਜੀ। ਮਸੂਦ ਜੀ ਅਗਲੇ ਕਾਲਰ ਨੇ ਬਲਜਿੰਦਰ ਜੀ। ਬਲਜਿੰਦਰ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤਿੰਨਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਰਾਜਕਰਨਵੀਰ ਤੇ ਖਾਲਸਾ ਜੀ ਤੇ ਮਲਿਕ ਸਾਹਿਬ ਤੇ ਪ੍ਰਵੀਰ ਬਾਜੀ ਹੁਣੀ ਚੱਲ ਗਏ ਵਿੱਚੋਂ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੀ ਟੀਮ ਨੂੰ ਜੀ। ਚਲੇ ਨਹੀਂ ਗਏ ਬਾਹਰ, ਕਾਲ ਵੀ ਚੱਕ ਰਹੇ ਨਾਲ। ਹਾਂਜੀ, ਮੈਨੂੰ ਪਤਾ ਜੀ ਪਿੱਛੇ ਕਾਲਾਂ ਚੱਕਦੇ ਆ, ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ ਜੀ, ਥੈਂਕ ਯੂ। ਮੁੰਡਾ ਮੁੱਛਕੁੱਟ ਗੱਭਰੂ ਹੋ ਚੱਲਾ। ਹਾਂ, ਟੀਨੇਜਰ ਹੋ ਗਿਆ ਜੀ, ਟੀਨੇਜਰ ਹੋ ਗਿਆ ਨਾ। ਤੇ ਖਾਲਸਾ ਜੀ ਇੱਕ ਗੱਲ ਤਾਂ ਕੀਤੀ ਹੈ ਕਿ ਜਿਹੜਾ ਤੁਸੀਂ ਰੇਡੀਓ ਚਲਾਇਆ ਨਾ, ਕਿ ਇੱਕ ਮਾਲਾ ਦੇ ਵਿੱਚ ਬਹੁਤ ਸੋਹਣੇ ਮਣਕੇ ਪਰੋਤੇ ਸਾਰੇ ਤਰ੍ਹਾਂ ਦੇ। ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਇਹ ਕਰਾਂਗੇ ਕਿ ਰੇਡੀਓ ਦਾ ਫਾਇਦਾ ਬੜਾ ਹੋਇਆ ਜੀ, ਕਿ ਜੇ ਘਰ 'ਚ ਰੇਡੀਓ ਚੱਲਦਾ ਹੋਵੇ, ਘਰ 'ਚ ਕੋਈ ਨਾ ਵੀ ਹੋਵੇ, ਤਾਂ ਬਾਹਰੋਂ ਜੇ ਕੋਈ ਆਵੇ ਤਾਂ ਅਗਲਾ ਸੋਚ ਕੇ ਉੱਦਾਂ ਹੀ ਮੁੜ ਜਾਂਦਾ ਕਿ ਘਰ ਕੋਈ ਹੈਗਾ ਜੀ। ਇਹ ਬੜਾ ਵੱਡਾ ਫਾਇਦਾ। ਵਿਦਆਊਟ ਮੰਥਲੀ ਫੀਸ ਉਹ ਵਾ ਸਰਵਿਸ। ਹਾਂਜੀ, ਹੁਣ ਮੈਂ ਜਿਹੜੀ ਗੱਲ ਕਰਨ ਲੱਗਾ ਕਿ ਆਪਾਂ ਬਰਥਡੇ ਦਾ ਮਨਾ ਰਹੇ, ਬਰਥਡੇ ਦੇ ਉੱਤੇ ਮੈਂ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਬਰਥਡੇ ਦੇ ਉੱਤੇ ਸਗਨ ਵੀ ਪਾ ਕੇ ਜਾਈਦਾ ਹੁੰਦਾ ਸੀ। ਆਪਾਂ ਅਗਲੀ ਵਾਰ ਤੋਂ ਨਾ ਕਿ ਖਾਲਸਾ ਜੀ ਇੱਕ ਰੱਖੀਏ ਕਿ
ਜਿੱਦਣ ਆਪਣੇ ਰੇਡੀਓ ਦਾ ਬਰਥਡੇ ਹੁੰਦਾ ਕਿ ਆਪਾਂ ਉਦਣ ਸਰੋਤਿਆਂ ਨੂੰ ਬੇਨਤੀ ਕਰੀਏ ਕਿ ਮਾੜਾ ਮੋਟਾ ਆਪਾਂ ਸਗਨ ਵੀ ਪਾ ਕੇ ਜਾਇਆ ਕਰੀਏ ਕਿ ਤਾਂ ਕਿ ਇਹ ਕਮਿਊਨਿਟੀ ਦਾ ਰੇਡੀਓ ਚੱਲਦਾ ਰਹੇ। ਚਲੋ ਥੈਂਕ ਯੂ ਬਲਜਿੰਦਰ ਜੀ, ਤੁਸੀਂ ਸੋਚਦੇ ਬੜੀ ਵੱਡੀ ਸੇਵਾ ਆ ਤੇ ਫ੍ਰੀ ਚ ਜਿਹੜੀ ਕਰ ਰਹੇ ਹੋ। ਜਿਹੜੀਆਂ ਪਹਿਲਾਂ ਅਖਬਾਰਾਂ ਪੜ੍ਹਦੇ ਹੁੰਦੇ ਸੀ, ਆ ਕਰੋਨਾ ਚਲੋ ਅਖਬਾਰਾਂ ਤਾਂ ਖਤਮ ਕਰਤੀਆਂ ਸੀਗੀਆਂ, ਪਰ ਹੁਣ ਰੇਡੀਓ ਦਾ ਬਹੁਤ ਵੱਡਾ ਸਹਾਰਾ ਹੈ ਜੀ। ਹਰੇਕ ਤਰ੍ਹਾਂ ਦੀ ਖਬਰ, ਹਰੇਕ ਤਰ੍ਹਾਂ ਦੀ ਅਪਡੇਟ ਰੇਡੀਓ ਤੋਂ ਸੁਣਨ ਨੂੰ ਮਿਲ ਜਾਂਦੀ ਆ। ਸਵੇਰ ਤੋਂ ਗੁਰਬਾਣੀ ਤੋਂ ਲੈ ਕੇ ਸ਼ਾਮ ਗੁਰਬਾਣੀ ਤੱਕ ਜਾਂ ਰਾਤ ਦੀਆਂ ਬਾਤਾਂ ਤੱਕ, ਰਾਤ ਦੇ 12 ਵਜੇ ਤੇ ਰੇਡੀਓ ਸਾਰੀ ਰਾਤ ਚੱਲਦਾ ਰਹਿੰਦਾ। ਬੜੀ ਮਿਹਰਬਾਨੀ ਜੀ। 24 ਘੰਟੇ ਚੱਲਦਾ, ਤੁਸੀਂ ਸੋ ਜਾਂਦੇ 12 ਵਜੇ। ਉਹਨੇ ਸੁਣੀ ਜਾ ਜੀ, ਨਹੀਂ ਸਾਹ ਵੀ ਲੈਣਾ ਜ਼ਰੂਰੀ, ਕੋਈ ਗੱਲ ਨਹੀਂ। ਖਾਲਸਾ ਜੀ ਏਦਾਂ ਨਾ ਵੀ ਕੰਮ ਵੀ ਜ਼ਰੂਰੀ ਹੈ। ਬਿਲਕੁਲ ਉਹ ਤਾਂ ਜ਼ਰੂਰੀ ਜੀ, ਸਾਥ ਵੀ ਜ਼ਰੂਰੀ ਹੈ ਤੇ ਨਾਲ ਕੰਮ ਵੀ ਜ਼ਰੂਰੀ ਹੈ ਨਾ ਜੀ। ਬਿਲਕੁਲ, ਥੈਂਕ ਯੂ ਬਲਜਿੰਦਰ ਜੀ, ਬੜੀ ਮਿਹਰਬਾਨੀ, ਥੈਂਕ ਯੂ ਜੀ, ਸ਼ੁਕਰੀਆ। ਤੇ ਆਪਾਂ ਰਾਜ ਜੀ ਇੱਕ ਬ੍ਰੇਕ ਲੈ ਲੈਂਦੇ ਆ। ਨਹੀਂ ਤੁਸੀਂ ਬ੍ਰੇਕ ਲੈ ਲਓ, ਆਪਾਂ ਖਿੱਚੀ ਚੱਲਦੇ ਆ। ਦੇ ਵਿੱਚ ਥੋੜੇ ਵੇ ਐਡਵਰਟਾਈਜ਼ਮੈਂਟ ਵਾਲੇ ਵੀ ਸਾਡੇ ਜਿਹੜੇ ਨਾਰਾਜ਼ ਹੋ ਜਾਂਦੇ, ਥੋੜੀਆਂ ਐਡਸ ਵੀ ਲਾ ਲਓ। ਲਾ ਦਿੰਦੇ, ਲਓ ਜੀ, ਜਿੱਦਾਂ ਤੁਹਾਡਾ ਹੁਕਮ ਜੀ। ਤੇ ਉਹਨਾਂ ਦੇ ਨਾਲ ਵੀ ਆ, ਕਿਉਂਕਿ ਦੇਖੋ ਉਹਨਾਂ ਦੇ ਸਾਥ ਦੇ ਨਾਲ ਹੀ ਆ ਚੱਲ ਰਿਹਾ ਜੀ। ਤੇ ਅਸੀਂ ਉਮੀਦ ਕਰਦੇ ਸਾਡੇ ਜਿਹੜੇ ਸਰੋਤੇ ਆ ਹੋਲਡ ਤੇ ਆ, ਉਹ ਹੋਲਡ ਤੇ ਏਦਾਂ ਬਣੇ ਰਹਿਣਗੇ ਤੇ ਕੁਛ ਹੀ ਛਾਣਾ ਦੇ ਵਿੱਚ ਅਸੀਂ ਮੁੜ ਕੇ ਵਾਪਸ ਆਉਂਦੇ ਹਾਂ ਜੀ।
ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਆਪ ਸਭ ਦਾ ਸਵਾਗਤ ਹੈ ਸਰੋਤੇ ਪ੍ਰੋਗਰਾਮ ਦੇ ਵਿੱਚ। ਪ੍ਰੋਗਰਾਮ ਚੱਲ ਰਿਹਾ ਜੀ ਇਸ ਟਾਈਮ 14ਵੀਂ ਵਰ੍ਹੇਗੰਢ ਦੀਆਂ ਜਸ਼ਨਾਂ ਦਾ। ਮਸੂਦ ਜੀ, ਜੀ ਆਇਆਂ ਨੂੰ ਇੱਕ ਵਾਰੀ ਫਿਰ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਵਧਾਈਆਂ ਜੀ ਬਹੁਤ ਬਹੁਤ। ਥੈਂਕ ਯੂ ਸੋ ਮਚ ਰਾਜ ਜੀ, ਥੈਂਕ ਯੂ ਸੋ ਮਚ। ਬਹੁਤ ਧੰਨਵਾਦ ਕਿ ਤੁਸੀਂ ਸੁਣਨ ਵਾਲੇ ਸਰੋਤਿਆਂ ਦੇ ਰੂਬਰੂ ਕੀਤਾ, ਚਾਵਾਂ ਵਾਲੇ ਦਿਨ ਰੂਬਰੂ ਕੀਤਾ। ਔਰ ਮੇਰੇ ਲਈ ਤੇ ਇਹ ਦਿਨ ਇਸ ਲਈ ਵੀ ਖਾਸ ਹੈ ਕਿ ਅੱਜ ਪਹਿਲੀ ਵਾਰ ਪੰਜਾਬੀ ਰੇਡੀਓ USA ਦੀ ਇਹ ਜਿਹੜੀ ਵਰ੍ਹਾਗੰਢ ਹੈ ਇਹ ਅਮਰੀਕਾ 'ਚ ਬੈਗ ਮੈਂ ਸੈਲੀਬ੍ਰੇਟ ਕਰ ਰਿਹਾ। ਸੋ ਇਹ ਚਾਰ ਹੈ ਜਿਹੜੇ ਇਹਨਾਂ ਨੂੰ ਸ਼ਾਇਦ ਮੈਂ ਲਫ਼ਜ਼ਾਂ 'ਚ ਬਿਆਨ ਨਾ ਕਰ ਸਕਾਂ। ਕੀ ਬਾਤ ਹੈ। ਨਹੀਂ ਆਪਾਂ ਲਫ਼ਜ਼ ਤੁਹਾਡੇ ਜਿਹੜੇ ਕਢਾ ਹੀ ਲੈਣੇ ਆ। ਤੇ ਜਿਹੜੇ ਕਾਲਰਸ ਆਪਣੇ ਨਾਲ ਜੁੜੇ ਆਪਾਂ ਵਾਰੀ ਸਰੋਨਾ ਵੱਲ ਵੀ ਜਿਹੜਾ ਉਹ ਵੱਧਦੇ ਜਾਂਦੇ ਆ ਤੇ ਸਰੋਤੇ ਕਾਲ ਵੀ ਕਰ ਸਕਦੇ ਹੋ 408 272 5200 ਦੇ ਉੱਤੇ। ਆਪਣੇ ਅਗਲੇ ਜਿਹੜੇ ਕਾਲਰ ਨੇ ਲਖਵਿੰਦਰ ਜੀ। ਹਾਂਜੀ, ਜੀ ਆਇਆਂ ਨੂੰ ਜੀ। ਲਖਵਿੰਦਰ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹ, ਵੈਲਕਮ ਜੀ। ਚਲੋ, ਥੈਂਕ ਯੂ ਮਿਹਰਬਾਨੀ ਹੋਲਡ ਕਰਨ ਲਈ। ਬਿਲਕੁਲ ਜੀ, ਬਹੁਤ ਸ਼ੁਕਰੀਆ। ਥੈਂਕ ਯੂ ਜੀ, ਥੈਂਕ ਯੂ। ਕੀ ਬਾਤ ਹੈ, ਕੀ ਬਾਤ, ਸ਼ੁਕਰੀਆ। ਇਹ ਕਹਿ ਰਿਹਾ ਹੁਣ ਸਿੱਧਾ ਕੈਮਰਾ ਚੱਲ ਗਿਆ, ਉਹ ਆਵਾਜ਼ ਨਹੀਂ ਆ ਰਹੀ ਘੱਟ ਬਹੁਤ। ਥੈਂਕ ਯੂ। ਉਦੋਂ ਚੱਕ ਲਾ ਨਾ ਸਾਈਡ ਤੋਂ। ਥੈਂਕ ਯੂ ਜੀ ਬਿਲਕੁਲ ਬੜੀ ਥੈਂਕ ਯੂ ਲਖਵਿੰਦਰ ਵੀਰ ਜੀ, ਬਹੁਤ ਸ਼ੁਕਰੀਆ ਜੀ। ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ। ਆਪਣੇ ਅਗਲੇ ਜਿਹੜੇ ਕਾਲਰ ਨੇ ਜੁੜੇ ਹੋਏ ਨੇ ਜੀ ਇਸ ਟਾਈਮ ਗੁਰਮੇਜ ਜੀ। ਸਤਿ ਸ਼੍ਰੀ ਅਕਾਲ ਜੀ। ਰਾਜਕਾਨ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਪਣੇ ਪ੍ਰਵੀਨ ਸ਼ਰਮਾ, ਰਾਣੀ ਕਾਲੋ, ਮਸੂਰ ਮੱਲੀ, ਪ੍ਰਵੀਨ, ਸਾਰੀ ਫੈਮਿਲੀ, ਚੰਡੀਤ ਜੋਗੀ, ਜਿੰਨੇ ਵੀ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ 15ਵੇਂ ਸਾਲ ਦੀ ਰੇਡੀਓ ਦੀ ਵਧਾਈ ਹੋਵੇ। ਤੁਹਾਡੇ ਧੰਨਵਾਦ ਕਰਦੇ ਤੁਹਾਨੂੰ। ਤੁਹਾਡਾ ਪ੍ਰੋਗਰਾਮ ਬਹੁਤ ਵਧੀਆ, ਸਾਰੇ ਹੀ ਬਹੁਤ ਜ਼ਿਆਦਾ ਵਧੀਆ ਹੁੰਦੇ, ਸੁਣਨ ਨੂੰ ਮਿਲਦੇ ਆ। ਸਾਨੂੰ ਵੀ ਪਤਾ ਲੱਗਦਾ, ਸਮਝ ਆਉਂਦੀ ਆ ਵੀ ਕੀ ਕੁਛ ਪੰਜਾਬ 'ਚ ਹੁੰਦਾ, ਕੀ ਕੁਛ ਅਮਰੀਕਾ 'ਚ, ਸਾਰਿਆਂ ਦੇਸ਼ਾਂ ਦਾ ਤੁਸੀਂ ਦੱਸਦੇ ਆ। USA ਦੀ ਅਸੀਂ ਜਿੰਨੀ ਵੀ ਸਿਫਤ ਰੇਡੀਓ ਦੀ ਕਰ ਲਈਏ ਉਨੀ ਥੋੜੀ ਆ। ਪਰਮਾਤਮਾ ਤੁਹਾਡੀ ਵੱਡੀ ਉਮਰ ਕਰੇ, ਤਰੱਕੀਆਂ ਤੁਹਾਨੂੰ ਵਧਾਵੇ, ਪੰਜਾਬੀ ਰੇਡੀਓ ਦੀ ਵੀ ਉਮਰ ਕਰੇ। ਸੱਚੇ ਪਾਤਸ਼ਾਹ ਸੁਣਨ ਵਾਲਿਆਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ। ਥੈਂਕ ਯੂ ਜੀ। ਸਾਡੇ ਅਸੀਂ ਨਾ ਪ੍ਰੋਗਰਾਮ ਸੁਣਦੇ ਆ, ਰੇਡੀਓ ਨਾਲ ਸਾਡਾ ਦਿਲ ਲੱਗਦਾ ਆ। ਸੱਚੇ ਪਾਤਸ਼ਾਹ ਮੈਂ ਤਾਂ ਸੁਣਦੀ ਰਹਿੰਦੀ ਆ, ਰਾਜਕਾਰਨ ਤੁਹਾਡਾ ਰੇਡੀਓ ਸੁਣਦੀ ਰਹਿੰਦੀ ਆ। ਸ਼ੁਕਰੀਆ ਗੁਰਮੇਜ ਜੀ, ਥੈਂਕ ਯੂ ਜੀ। ਹਾਂਜੀ, ਤੁਹਾਡੇ ਵੀ ਵੱਡੀਆਂ ਉਮਰਾਂ ਹੋਣ। ਸਾਰੀ ਮੈਨੂੰ ਹੁਣ ਤੁਹਾਡੀ ਵਾਈਫ ਦੇ ਨਾਂ ਦਾ ਨਹੀਂ ਪਤਾ, ਮੈਨੂੰ ਪਤਾ ਹੈ ਕਿ ਉਹ ਵੀ ਪ੍ਰੋਗਰਾਮ ਚਾਹੁੰਦੀ ਆ ਤੇ ਪਰ ਮੈਨੂੰ ਤੁਸੀਂ ਨਾ ਇੱਕ ਹੀ ਨਾਂ ਆ ਇੱਥੇ ਸਾਰਿਆਂ ਨੇ। ਇੱਥੇ ਨਾ ਮੈਨੂੰ ਲੱਗਦਾ ਏਦਾਂ ਰੱਖਿਆ ਇਹਨਾਂ ਨੇ ਵੀ ਇੱਕ ਨਾਲ ਹੀ ਵਾਈਫ ਜ਼ਿੰਦਗੀ ਨਾ, ਉਹ ਸਾਰਿਆਂ ਦਾ ਹੀ ਇੱਕ ਹੀ ਨਾਂ ਆ। ਕਿਰਨੀ ਨਾਂ ਆ ਸਾਰਿਆਂ ਦਾ ਇੱਥੇ। ਬਹੁਤ ਚੰਗੇ ਲੱਗਦੇ ਆ ਜੀ। ਓਕੇ, ਪਰਮਾਤਮਾ ਤੁਹਾਡੀਆਂ ਵੀ ਵੱਡੀਆਂ ਉਮਰਾਂ ਕਰੇ, ਵੱਡੀ ਉਮਰ ਕਰੇ, ਕਰੋੜਾਂ ਦੇ ਹਿਸਾਬ ਨਾਲ ਤੁਹਾਨੂੰ ਵਧਾਈ ਦਿੰਦੀ। ਬਹੁਤ ਸ਼ੁਕਰੀਆ, ਬਹੁਤ ਪਿਆਰ ਨਾਲ ਕਬੂਲ ਕਰ ਰਹੇ ਆ। ਤੇ ਆਪਣੇ ਨਾਲ ਪ੍ਰਵੀਨ ਜੀ ਵੀ ਜੁੜ ਗਏ ਨੇ। ਹਾਂਜੀ ਸ਼ਰਮਾ ਜੀ, ਜੀ ਆਇਆਂ ਨੂੰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰਾਜਕਰਨਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਨ ਵਾਸਤੇ। ਮੱਲੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸ਼ਰਮਾ ਜੀ, ਕੀ ਹਾਲ ਚਾਲ ਹੈ? ਬਹੁਤ ਵਧੀਆ ਔਰ ਸਰੋਤਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ, ਬਹੁਤ ਪਿਆਰ। ਮੈਂ ਸੁਣ ਰਿਹਾ ਸੀ ਪ੍ਰੋਗਰਾਮ, ਜਦੋਂ ਕਾਲ ਚੱਕਦੇ ਸੀ ਤੇ ਇਹੀ ਸਾਰਿਆਂ ਦਾ ਸ਼ਿਕਵਾ ਹੁੰਦਾ ਸੀਗਾ ਕਿ ਭਾਈ ਲੱਗ ਨਹੀਂ ਰਹੀ। ਸੋ ਇਹ ਪਿਆਰ ਆ ਤੁਹਾਡਾ, ਸਾਰਿਆਂ ਦਾ ਸਤਿਕਾਰ ਆ ਪੰਜਾਬੀ ਰੇਡੀਓ USA ਨੂੰ, ਜਿਹੜਾ ਤੁਸੀਂ ਮਣਾ ਮੂੰਹ ਹੀ ਦਿੰਦੇ, ਜਿਹਨੂੰ ਨਾ ਤੋਲਿਆ ਜਾ ਸਕਦਾ ਨਾ ਮਿਣਿਆ ਜਾ ਸਕਦਾ। ਵਾਹ ਜੀ, ਕੀ ਬਾਤ ਹੈ। ਇੱਕ ਵਾਰ ਫਿਰ ਦੱਸ ਜਾਈਏ ਰਾਜ ਜੀ ਕਿ ਇਸ ਵੇਲੇ ਤੁਸੀਂ ਪੰਜਾਬੀ ਰੇਡੀਓ USA ਦੀ ਮੈਰਾਥਨ ਸੈਲੀਬ੍ਰੇਸ਼ਨ ਟ੍ਰਾਂਸਮਿਸ਼ਨ ਹੈ ਜਿਹੜੀ, ਇਹ ਸਾਡੇ YouTube ਚੈਨਲ ਔਰ Facebook ਤੇ ਲਾਈਵ ਵੀ ਦੇਖ ਸਕਦੇ ਜੀ। ਬਿਲਕੁਲ। ਤੇ ਮਸੂਦ ਜੀ ਅਗਲੇ ਆਪਣੇ ਨਾਲ ਕਾਲਰ ਨੇ ਬੂਟਾ ਸਿੰਘ ਜੀ। ਹਾਂਜੀ ਬੂਟਾ ਸਿੰਘ ਜੀ, ਜੀ ਆਇਆਂ ਨੂੰ ਜੀ। ਹਾਂਜੀ ਰਾਜ। ਹਾਂਜੀ ਬੂਟਾ ਸਿੰਘ ਜੀ, ਸਤਿ ਸ਼੍ਰੀ ਅਕਾਲ। ਮਸੂਦ ਜੀ ਤੇ ਪ੍ਰਵੀਨ ਜੀ ਤੇ ਵੱਡੇ ਛੋਟੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿੰਦੇ ਹੁੰਦੇ ਨਾ ਜੀ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕੀ ਬਾਤ ਹੈ। ਹੁਣ ਵੇਖ ਲਓ, ਚੰਗੇ
ਜਿਹੜੇ ਕੰਮ ਕਰਦੇ ਆ ਚੰਗਾ ਗਿਆਨ ਵੰਡਦੇ ਆ ਨਾ, ਤੇ ਉਹਦੀਆਂ ਕਰਕੇ ਤੇ ਪਿਆਰ ਸਰੋਤਿਆਂ ਦਾ ਇੰਨੀਆਂ ਗੱਲਾਂ ਘੱਟੋ ਘੱਟ ਨਾ, ਮੈਂ ਅੱਜ ਤੁਹਾਨੂੰ ਯਾਦ ਕਰਾ ਦੇਣਾ ਇੰਡੀਆ ਵਾਲਾ ਸਿਚੁਏਸ਼ਨ ਹੈ ਨਾ। ਹਾਂਜੀ। ਤੇਲ ਦੀ ਪੈ ਜਾਂਦੀ ਸ਼ਾਰਟੇਜ, ਤੇ 50-50 60 ਨਾ ਲਾਈਨਾਂ ਦੇ ਵਿੱਚ ਖੜੇ ਰਹਿਣ ਬੰਦਿਆਂ ਨੇ 5-5 10 ਦੇਣਾ। ਠੀਕ ਹੈ। ਤੇ ਜਦੋਂ ਮਿਲ ਜਾਣਾ ਨਾ ਤੇ ਆਖਣਾ ਵੀ ਬਹੁਤ ਵਧੀਆ, 100 ਲੀਟਰ ਹੀ ਭਾਵੇਂ ਮਿਲ ਗਿਆ ਜਾਂ 50 ਲੀਟਰ ਹੀ ਮਿਲ ਜੇ। ਤੇ ਤੁਹਾਡੀ ਆਵਾਜ਼ ਕੱਟੀ ਜਾ ਰਹੀ ਹੈ ਬੂਟਾ ਸਿੰਘ ਜੀ। ਪ੍ਰਮਾਤਮਾ ਦਾ ਵੀ ਤੇ ਤੁਹਾਡਾ ਵੀ ਭਾਈ, ਮੇਰੀ ਲਾਈਨ ਮਿਲ ਗਈ। ਤੇਲ ਮਿਲੇ ਜਿੰਨੀ ਖੁਸ਼ੀ ਹੈ। ਹਾਂਜੀ, ਤੇਲ ਮਿਲੇ ਜਿੰਨੀ ਖੁਸ਼ੀ ਹੋ ਗਈ ਵੀ ਉਦੋਂ ਤੇਲ ਨਹੀਂ ਸੀ ਮਿਲਦਾ ਹੁੰਦਾ, ਤੇ ਭੁੱਖੇ ਤੇ ਰਹਿ ਕੇ ਵੀ ਤੇ ਐ ਕਰਨਾ। ਕੀ ਬਾਤ ਹੈ, ਸ਼ੁਕਰੀਆ, ਬੜੀ ਮਿਹਰਬਾਨੀ ਬੂਟਾ ਸਿੰਘ ਜੀ, ਧੰਨਵਾਦ। ਥੈਂਕ ਯੂ ਜੀ, ਰੌਣਕ ਲਾਈ ਰੱਖਿਆ ਕਰੋ ਏਦਾਂ ਹੀ ਕਾਲਾਂ ਕਰਕੇ। ਧੰਨਵਾਦ ਜੀ, ਥੈਂਕ ਯੂ ਜੀ, ਥੈਂਕ ਯੂ ਜੀ। ਅਗਲੇ ਕਾਲਰ ਨੇ ਸਤਨਾਮ ਜੀ। ਹਾਂਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਸਾਰੇ ਪੰਜਾਬੀ ਦੇ ਸਾਰੇ ਟੱਬਰ ਨੂੰ ਤੇ ਸਾਰੀ ਟੀਮ ਨੂੰ ਜੀ ਮੁੰਡੇ ਦੇ ਜਨਮ ਦੀਆਂ ਲੱਖ ਲੱਖ ਵਧਾਈਆਂ। ਕਦੋਂ ਪੈਦਾ ਹੋਏ ਤੇ ਕਿੰਨੇ ਜੇ ਕਦੇ ਹੁਣ ਪਤਾ ਨਹੀਂ ਲੱਗਣਾ ਅਡਲਟ ਕਦੋਂ ਹੋਣਾ। ਤੇ ਪਰ ਹੋ ਬਸ ਏਦਾਂ ਹੀ ਸਾਥ ਦੇ ਨਾਲ ਆ ਜੀ ਤੁਹਾਡੇ। ਬਹੁਤ ਚੰਗਾ ਲੱਗਾ ਸਾਰੇ। ਪਰ ਇੱਕ ਮੈਂ ਜ਼ਰੂਰ ਗੱਲ ਕਹਿਣੀ ਚਾਹੂੰਗਾ ਵੀ ਦੇਖੋ, ਪੰਜਾਬੀ USA ਨੇ ਕਹਿੰਦੇ ਸਭੇ ਸਾਂਝੀ ਬਾਲ ਖੁਦਾ ਨੂੰ ਕੋਈ ਨਾ ਦੱਸੇ ਬਾਹਰ, ਇਹ ਸੱਚ ਕਰਕੇ ਦਿਖਾ ਦਿੱਤਾ ਹੈ। ਕੀ ਬਾਤ ਹੈ, ਸ਼ੁਕਰੀਆ। ਕਾਇਮ ਕਰ ਦਿੱਤੀ ਹੈ, ਮਿਸਾਲ ਕਾਇਮ ਕਰਤੀ। ਤੇ ਬਹੁਤ ਚੰਗਾ ਪ੍ਰੋਗਰਾਮ ਤੁਹਾਡੇ ਸਾਰੇ ਬਾਅਦ ਕਿਹੜਾ ਕਿਹਨੂੰ ਮਾੜਾ ਕਿ ਚੰਗਾ, ਤੇ ਸਾਰੇ ਬਹੁਤ ਵਧੀਆ, ਮਤਲਬ ਕੋਈ ਘਾਟ ਹੈ ਹੀ ਕੋਈ ਨਹੀਂ। ਮੈਂ ਤਾਂ ਕਈ ਵਾਰ ਵੀ ਜਿੱਦਾਂ ਕਿ ਹਾਂ ਜਿਹੜਾ ਕਈ ਵਾਰ ਸੈਕਰਾਮੈਂਟੋ ਹੋਣਾ ਤੇ 1470 ਨਾ ਵੀ ਚੱਲੀ 1450 ਹੀ ਚੱਲੀ ਜਾਂਦਾ ਉੱਥੇ। ਜੀ ਜੀ ਜੀ, ਬਿਲਕੁਲ ਬਿਲਕੁਲ। ਉਹੀ ਸੰਗਤ ਨੇ ਇੰਨਾ ਮਤਲਬ ਬਹੁਤ ਵਧੀਆ ਲੱਗਾ, ਚੰਗੇ ਬਹੁਤ ਮਾਰਾ ਤੁਹਾਨੂੰ ਚੜ੍ਹਦੀਆਂ ਲੰਬੀਆਂ ਉਮਰਾਂ ਹੋਣ ਤੁਹਾਡੀਆਂ, ਤੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਤੇ ਮੈਂ ਆਪਣੇ ਜਨਮ ਦਿਨ ਤੇ ਜੀ ਮੈਂ ਸ਼ਗਨ ਜ਼ਰੂਰ ਦੇਣਾ ਚਾਹੁੰਦਾ, $201 ਮੇਰੇ ਮੁੰਡੇ ਨੂੰ ਸ਼ਗਨ ਮੇਰਾ ਕਬੂਲ। ਕੀ ਬਾਤ, ਬਹੁਤ ਸ਼ੁਕਰੀਆ, ਬਹੁਤ ਬਹੁਤ ਸਤਨਾਮ ਜੀ, ਬਹੁਤ ਧੰਨਵਾਦ ਜੀ, ਮਿਹਰਬਾਨੀ। ਸੋ ਜਿੱਦਾਂ ਪਹਿਲਾਂ ਵੀ ਹਰਜੋਤ ਸਿੰਘ ਜੀ ਕਹਿ ਕੇ ਗਏ ਸੀ, ਜਦੋਂ ਤੁਸੀਂ ਕਾਲ ਕਰਦੇ ਆਪਣੇ ਸ਼ਹਿਰ ਦਾ ਨਾਮ ਜਿਹੜਾ ਉਹ ਜ਼ਰੂਰ ਦੱਸ ਦਿਆ ਕਰੋ। ਵਧੀਆ। ਤੇ ਪ੍ਰਵੀਨ ਜੀ, ਕੱਲਾ ਅੱਜ 14ਵੀਂ ਵਰੇਗੰਢ ਹੀ ਨਹੀਂ ਆ, ਅੱਜ ਮਸੂਦ ਹੁਣਾਂ ਦੀ ਪਹਿਲੀ ਵਰੇਗੰਢ ਅਮਰੀਕਾ ਆਇਆ ਤੇ। ਹਾਂ, ਬਹੁਤ ਜੀ, ਜੀ ਆਇਆਂ ਨੂੰ ਅਮਰੀਕਾ ਆਇਆ ਨੂੰ। ਇਹੀ ਦਿਨ ਸੀਗੇ 21 ਸੀ ਕਿ 22 ਸੀ? 21 ਹੋਈ ਸੀ, 21 ਲੈਂਡਿੰਗ ਹੋਈ ਸੀ। ਬਿਲਕੁਲ ਇਦਾਂ ਹੀ ਅੱਜ ਦਾ ਦਿਨ ਹੀ, ਉਦੋਂ ਤੇ ਹੋਸ਼ ਹੀ ਨਹੀਂ ਸੀ ਆਉਂਦਿਆਂ ਸੌਂਗੇ। ਅੱਖ ਜਦੋਂ ਗੁੱਲੀ ਉਦੋਂ 22 ਜੁਲਾਈ ਸੀ। ਸੋ ਜੀ ਆਇਆਂ ਨੂੰ ਜੀ, ਤੁਹਾਨੂੰ ਇੱਕ ਵਾਰੀ ਫੇਰ ਮੈਂ ਕਹਿੰਦਾ ਥੈਂਕ ਯੂ ਸੋ ਮਚ, ਮੈਨੂੰ ਜੀਣ ਦਾ ਮੌਕਾ ਦਿੱਤਾ ਔਰ ਅਹਿਸਾਸ ਹੋਇਆ ਕਿ ਜੀਣਾ ਕੀ ਹੁੰਦਾ ਹੈ। ਇਹ ਇੱਥੇ ਆ ਕੇ ਪਤਾ ਲੱਗਾ ਜੀ। ਥੈਂਕ ਯੂ। ਬਿਲਕੁਲ ਬਿਲਕੁਲ। ਸੋ ਇਸ ਤਰ੍ਹਾਂ ਹੀ ਹੈ, ਬਹੁਤ ਸਾਰੀਆਂ ਦੁਆਵਾਂ ਦੇ ਨਾਲ, ਬਹੁਤ ਸਾਰੇ ਮਲੀ ਸਾਹਿਬ ਇਸੇ ਤਰ੍ਹਾਂ ਉਮੀਦ ਨਾਲ ਜੀਵੇ ਆਸਾ ਮਰੇ ਨਿਰਾਸ਼ਾ, ਕਹਿੰਦੇ ਬੰਦਾ ਆਸ ਤੇ ਜਿਉਂਦਾ, ਬੰਦਾ ਬਿਹਤਰ ਦੀ ਤਲਾਸ਼ ਚ ਜਿਉਂਦਾ ਜੀ। ਬਿਲਕੁਲ ਇਸ ਤਰ੍ਹਾਂ ਤੇ ਉਮੀਦ ਚ ਜਿਉਂਦਾ। ਸੋ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਰੇ ਕਾਲ ਕਰ ਰਹੇ ਹੋ, ਸਵੇਰ ਦਾ ਬਹੁਤ ਸਾਰਾ ਪਿਆਰ ਦੇ ਰਹੇ ਹੋ, ਔਰ ਥੱਕਣਾ ਨਹੀਂ, ਹਾਰਨਾ ਨਹੀਂ, ਹੰਬਣਾ ਨਹੀਂ ਗਾ, ਲਾਈਨਾਂ ਦੇ ਮਗਰ ਲੱਗੇ ਰਹੋ ਬਸ। ਬਿਲਕੁਲ ਬਿਲਕੁਲ। ਲੱਭ ਜੋ ਤੇਲ ਜੀ, ਤੇਲ ਪੈ ਗਿਆ ਜੀ। ਤੇ ਚਲੋ ਜੀ, ਪ੍ਰੀਤਮ ਸਿੰਘ ਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੈਂ ਪ੍ਰੀਤਮ ਸਿੰਘ ਬੋਲ ਰਿਹਾ ਜੀ, ਮੈਂ ਟਿੱਕੇ ਤੋਂ। ਤੇ ਅੱਜ ਤੁਹਾਡੇ ਪੰਜਾਬੀ ਰੇਡੀਓ USA ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਇਸੇ ਤਰ੍ਹਾਂ ਹੀ ਸਾਰੇ ਸਰੋਤਿਆਂ ਦੇ ਨਾਲ ਤੁਹਾਡਾ ਪ੍ਰੇਮ ਪਿਆਰ ਬਣਾਈ ਰੱਖੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਮੱਲੀ ਸਾਹਿਬ ਨੇ ਵੀ ਉਹਨਾਂ ਦੀ ਪਹਿਲੀ ਵਰ੍ਹੇਗੰਢ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ ਜੀ, ਥੈਂਕ ਯੂ। ਤੇ ਮੈਂ ਦੱਸ ਦੇਵਾਂ ਜੀ, ਮੇਰੀ ਅੱਜ 5ਵੀਂ ਵਰ੍ਹੇਗੰਢ ਹੈ ਜੀ। ਅਮਰੀਕਾ ਆਇਆ ਜੀ? ਅਮਰੀਕਾ ਆਇਆ ਜੀ। ਹਾਂਜੀ, ਅੱਜ ਤਾਂ ਵਧਾਈ ਤੇ ਵਧਾਈ ਚੜੀ ਪਈ ਆ। ਰੱਬ ਨੇ ਬਰਕਤ ਸੋਹਣਾ ਦੇਣਾ, ਲੱਡੂ ਆਉਣਾ ਰੁਕਣ ਬਸ ਹੁਣ। ਸਹੀ ਆ, ਬਿਲਕੁਲ। ਹਾਂਜੀ ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਜੀ, ਬਹੁਤ ਬਹੁਤ। ਸਾਡੀ ਫੈਮਿਲੀ ਆਈ ਨੂੰ 5 ਸਾਲ ਹੋ ਗਏ ਜੀ। 23 ਜੁਲਾਈ ਨੂੰ ਸੁਬਾਹ ਅਰਲੀ ਮਾਰਨਿੰਗ ਅਸੀਂ ਲੈਂਡ ਕੀਤਾ ਸੀ। ਤੇ 5 ਸਾਲ ਪੂਰੇ ਕਰ ਚੁੱਕੇ। ਬਹੁਤ ਬਹੁਤ ਵਧਾਈਆਂ ਜੀ, ਜੁਗ ਜੁਗ ਜੀਓ, ਚੜ੍ਹਦੀਆਂ ਕਲਾਂ ਚ ਰਹੋ। ਬਹੁਤ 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 ਮੁਬਾਰਕਾਂ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਵਰਨ ਕੌਰ ਜੀ, ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਤੇ ਨਾ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਵਧਾਈਆਂ ਹੋਣ। ਪਹਿਲਾਂ ਸਭ ਤੋਂ ਪਹਿਲਾਂ ਪਤਾ ਨੀ ਵਾਰੀ ਆਉਣੀ ਕਿ ਨਹੀਂ ਆਉਣੀ, ਬਲਵਿੰਦਰ ਨੂੰ ਸਤਿ ਸ੍ਰੀ ਅਕਾਲ ਪਹਿਲਾਂ ਵਧਾਈਆਂ। ਬਹੁਤ ਜਿਹਦਾ ਨਾਂ ਸੁਣਿਆ, ਪਹਿਲੀ ਵਾਰ ਜਿਹਦਾ ਨਾਂ ਸੁਣਿਆ ਸੀਗਾ। ਹਾਂ, ਉਹਨਾਂ ਦੇ ਸਿਰ ਤੇ ਹੀ ਚੱਲਦਾ ਜੀ ਇਹ ਸਾਰਾ ਕੁਝ। ਹਾਂਜੀ, ਬਿਲਕੁਲ। ਜਿੱਦਾਂ ਅਸੀਂ ਤਾਂ ਅੱਛਾ ਚੱਲਦਾ ਹੁੰਦਾ ਸੀਗਾ, ਮੁੜ ਕੇ ਰੱਖ ਦਿੱਤਾ ਸਾਂਭ ਕੇ।
ਤੇ ਮੁੰਡੇ ਨੇ ਕੋਈ ਛੋਟਾ ਫਿਰਦਾ ਸੀਗਾ ਤੇ ਉਹਨੇ ਲਾ ਲਿਆ, ਮੈਂ ਕਿਹਾ ਨਹੀਂ ਨਹੀਂ ਇਹ ਨਹੀਂ ਚੱਲਣਾ, ਉਹਨੇ ਲਾਇਆ ਤਾਂ ਸੱਚੀ ਬਲਵਿੰਦਰ ਬੋਲੀ। ਸਾਡੀ ਪਹਿਲੀ ਫੀਮੇਲ ਵੌਇਸ ਜੀ। ਇੰਨੀ ਖੁਸ਼ੀ ਹੋਈ ਬਹੁਤ ਜ਼ਿਆਦੀ, ਮੈਨੂੰ ਖਿਆਲ ਹੋ ਹੀ ਗਏ ਹੋਣੇ 14 ਕੁ ਸਾਲ ਹੀ ਐਗਜ਼ੈਕਟਲੀ 14 ਸਾਲ ਹੋਏ ਸੀ। ਹਾਂਜੀ ਤੇ ਉਹ ਹੋ ਗਿਆ ਮੁੰਡਾ, ਕਿੰਨੀਆਂ ਯਾਦਾਂ ਸਾਂਭੀਆਂ ਹੋਈਆਂ, ਹੋ ਗਿਆ ਹੁਣ। ਬਹੁਤ ਧੰਨਵਾਦ। ਹਾਂਜੀ ਤੇ ਮੈਂ ਕਿਹਾ ਵੀ ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਬਲਵਿੰਦਰ ਨੂੰ ਵਧਾਈਆਂ ਦਿਆਂ ਜਿਹਦੀ ਮੈਂ ਆਵਾਜ਼ ਸੁਣੀ ਸਭ ਤੋਂ ਪਹਿਲਾਂ। ਕੀ ਬਾਤ ਹੈ। ਤੇ ਕਿੱਥੋਂ ਬੋਲਦੇ ਸਵਰਨ ਕੌਰ ਜੀ? ਮੈਂ ਇੱਥੋਂ ਸੈਲਮੇ ਤੋਂ ਬੋਲ ਰਹੀ। ਸੈਲਮੇ ਤੋਂ ਬੋਲਦੇ, ਕੀ ਬਾਤ ਹੈ, ਠੀਕ ਹੈ ਜੀ, ਧੰਨਵਾਦ ਜੀ ਮਾਤਾ ਜੀ। ਜੀ ਪਤਾ ਨਹੀਂ ਵਾਰੀ ਆਉਣੀ ਕਿ ਨਹੀਂ ਆਉਣੀ, ਮੈਂ ਹੁਣੇ ਆ ਗਈ ਜੀ, ਆ ਗਈ ਆ ਗਈ ਆ ਗਈ ਆ ਗਈ, ਧੰਨਵਾਦ, ਮਿਹਰਬਾਨੀ। ਤਿੰਨਾਂ ਬੱਚਿਆਂ ਨੂੰ, ਕਿਵਾਂ ਨੂੰ ਹੀ ਨਾਲ, ਪ੍ਰਵੀਨ ਨੂੰ, ਸਭ ਦਾ ਪ੍ਰੋਗਰਾਮ ਸੁਣੀ ਸਾਰਿਆਂ ਨੇ ਜੀ, ਬਿਲਕੁਲ ਜੀ, ਥੈਂਕ ਯੂ। ਓਕੇ ਬੇਗਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ। ਤੇ ਇਹ ਜਿਹੜੀ ਜ਼ਰੂਰ ਆਪਾਂ ਦੱਸਦੇ ਜਾਈਏ ਗੱਲ ਨਾ, ਜਿੱਦਾਂ ਆਪਣੇ ਪਹਿਲੇ ਮਸੂਦ ਜੀ ਪ੍ਰਵੀਨ ਜੀ ਗੱਲ ਕਰਕੇ ਗਏ ਸੀ ਨਾ ਵੀ ਬੱਚਾ ਕਦੋਂ ਵੱਡਾ ਹੋ ਗਿਆ, ਅਕਸਰ ਆਖਿਆ ਜਾਂਦਾ ਵੀ ਨਿਆਣੇ ਨੂੰ ਪਾਲਣ ਦੇ ਵਿੱਚ ਪਿੰਡ ਦਾ ਸਹਿਯੋਗ ਹੁੰਦਾ। ਹਾਂਜੀ, ਪੂਰੇ ਜਿਹੜੀ ਉਹ ਚੀਜ਼ ਦਾ ਸਹਿਯੋਗ ਹੁੰਦਾ ਹੈ। ਸੋ ਇਹ ਪੂਰੀ ਕਮਿਊਨਿਟੀ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਇੱਥੇ ਆ। ਸੋ ਇਸ ਲਈ ਅਸੀਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਉਹ ਕਰਦੇ ਆ। ਬਹੁਤ ਆਏ ਬਹੁਤ ਗਏ, ਜਿੱਦਾਂ ਆਖਿਆ ਵੀ ਜਾਂਦਾ ਹੈ ਨਾ ਵੀ ਇਹ ਗੱਲਾਂ ਵੀ ਆ, ਪਰ ਅਸੀਂ ਇਸ ਮੁਕਾਮ ਤੱਕ ਪਹੁੰਚਣ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੁਸੀਂ ਅੱਗੇ ਤੋਂ ਅੱਗੇ ਦੱਸਦੇ ਆ, ਅੱਗੇ ਤੋਂ ਅੱਗੇ ਜਿਹੜਾ ਇਸ ਨੂੰ ਵਧਾਉਂਦੇ ਆ, ਉਸ ਦੇ ਲਈ ਤੁਹਾਡਾ ਧੰਨਵਾਦ। ਤੇ ਉਹ ਚੀਜ਼ ਨੂੰ ਛੱਡਣਾ ਨਹੀਂ। ਅਸੀਂ ਜਿਹੜੀ ਆ ਕਮਿਊਨਿਟੀ ਦੀ, ਪੰਜਾਬੀਆਂ ਦੀ ਜਿਹੜੀ ਆ ਕੌਮ ਦੀ ਗੱਲ ਆ ਕਰਦੇ ਰਵਾਂਗੇ, ਮਜਲੂਮਾਂ ਦੇ ਨਾਲ ਖੜਦੇ ਰਵਾਂਗੇ, ਤਾਂ ਤੁਸੀਂ ਜਿਹੜੀ ਆ ਉਹ ਬਾਤ ਅੱਗੇ ਇਦਾਂ ਹੀ ਪਾਉਂਦੇ ਰਹਿਣਾ। ਦੇਖੋ ਜੀ, ਭਰੋਸਾ ਨਾ ਰਵੇ ਤਾਂ ਸਰਕਾਰਾਂ ਵੀ ਡਿੱਗ ਪੈਂਦੀਆਂ। ਹਾਂਜੀ, ਲੋਕਾਂ ਦਾ ਭਰੋਸਾ ਬਹੁਤ ਜ਼ਰੂਰੀ ਆ। ਮੈਨੂੰ ਯਾਦ ਆ ਪ੍ਰਵੀਨ ਜੀ, ਰੀਸੈਂਟਲੀ ਨਾ ਕੁਝ ਸਾਲ ਪਹਿਲਾਂ ਕੋਵਿਡ ਦੇ ਦੌਰਾਨ ਇੱਕ ਜਿਹੜਾ ਸਭ ਤੋਂ ਵੱਡਾ ਪਬਲਿਕ ਰੇਡੀਓ 160 ਮੁਲਕਾਂ 'ਚ ਆਪਣੀ ਰਿਪੋਰਟ ਉਸ ਟਾਈਮ ਦੇ ਉੱਤੇ ਜਿਹੜੀ ਉਹ ਚੱਲੀ ਸੀਗੀ, ਉਹਦੇ ਵਿੱਚ ਇਹੀ ਗੱਲਾਂ ਸੀ ਵੀ ਤੁਸੀਂ ਇਦਾਂ ਕਿੱਦਾਂ। ਉਹ ਬੀਬੀ ਦੇ ਨਾਲ ਜਦੋਂ ਮੈਂ ਗੱਲ ਕਰ ਰਿਹਾ ਸੀ, ਉਦੋਂ ਮੈਂ ਦੱਸ ਰਿਹਾ ਸੀ, ਮੈਂ ਕਿਹਾ ਦੇਖੋ ਜੀ, ਇੱਜ਼ਤ ਬਣਾਉਣ ਨੂੰ ਲੱਗ ਜਾਂਦਾ ਬਹੁਤ ਜ਼ਿਆਦਾ ਟਾਈਮ, ਮਿਟਣ ਨੂੰ ਲੱਗਦਾ ਹੈ ਥੋੜਾ ਸਮਾਂ। ਤੇ ਅੱਜ ਜਿਹੜੀ ਅਸੀਂ ਗੱਲ ਕਰਦੇ, ਕਮਿਊਨਿਟੀ ਜੇ ਉਹਨੂੰ ਮੰਨਦੀ ਆ, ਤੇ ਉਹਦੇ ਪਿੱਛੇ ਸਾਡੀ ਦਹਾਕਿਆਂ ਬੱਧੀ ਜਿਹੜੀ ਉਹ ਮਿਹਨਤ ਆ ਤੇ ਉਹਨਾਂ ਦਾ ਜਿਹੜਾ ਉਹ ਸਹਿਯੋਗ ਆ, ਤਾਂ ਅਸੀਂ ਅੱਜ ਇਸ ਮੁਕਾਮ ਦੇ ਉੱਤੇ ਆ, ਤਾਂ ਕਮਿਊਨਿਟੀ ਵਾਲੇ ਜਿਹੜੇ ਉਹ ਸਾਡੇ ਨਾਲ ਜਿਹੜੇ ਉਹ ਜੁੜਦੇ ਆ। ਸੋ ਬਸ ਇਸੇ ਤਰੀਕੇ ਨਾਲ ਆਪਣਾ ਆਸ਼ੀਰਵਾਦ ਆਪਣੀਆਂ ਅਰਦਾਸਾਂ 'ਚ ਯਾਦ ਰੱਖਣਾ। ਕਰਨਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੀਆਂ ਟੀਮ ਨੂੰ ਬਹੁਤ ਬਹੁਤ ਵਧਾਈਆਂ ਜੀ। ਧੰਨਵਾਦ ਜੀ, ਧੰਨਵਾਦ ਜੀ, ਥੈਂਕ ਯੂ। ਮੱਲੀ ਸਾਹਿਬ ਨੂੰ ਵੀ ਵਧਾਈਆਂ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ, ਥੈਂਕ ਯੂ। ਸਾਰੀ ਜਦੋਂ ਦੇ ਅਸੀਂ ਆਏ ਆ, ਬਹੁਤ ਵਧੀਆ, 6 ਸਾਲ ਹੋ ਗਏ ਸਾਨੂੰ। ਇਮੀਗ੍ਰੇਸ਼ਨ ਦੇ ਪ੍ਰੋਗਰਾਮ ਤੇ ਅਮਰੀਕਾ ਬਾਰੇ, ਦੁਨੀਆ ਬਾਰੇ ਬਹੁਤ ਕੁਝ ਸਮਝਿਆ, ਸਿੱਖਿਆ ਗਿਆ ਜੀ। ਇਸ ਵਾਰ ਬਹੁਤ ਵਧੀਆ ਹੋਈ ਵੀ ਭਾਈ ਅਮਰੀਕ ਸਿੰਘ ਦੀ ਕਥਾ ਮਹੀਨਾ ਡੇਢ ਮਹੀਨਾ ਚੱਲਦੀ ਰਹੀ, ਤੇ ਸ਼ਾਮਾਂ ਨੂੰ ਰੋਜ਼ ਮੇਰੇ ਇੰਡੀਆ ਫੋਨ ਲਾ ਲਈਦਾ ਸੀ, ਤੇ ਡੇਲੀ ਆ ਕੇ ਉਹ ਲਾਈਵ ਤੇ ਸੁਣਦੇ ਰਹੇ ਜੀ। ਕੀ ਬਾਤ, ਧੰਨਵਾਦ ਤੁਹਾਡਾ ਜੀ। ਥੈਂਕ ਯੂ ਕਰਨਦੀਪ ਜੀ, ਸਾਰੀ ਟੀਮ ਬਹੁਤ ਬਹੁਤ ਵਧਾਈਆਂ ਜੀ। ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ। ਅਵਤਾਰ ਲਾਲੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਰੇ ਪਰਿਵਾਰ ਨੂੰ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਮੱਲੀ ਸਾਹਿਬ ਨੂੰ ਸਪੈਸ਼ਲ ਲਓ ਜੀ, ਸਪੈਸ਼ਲ ਬਾਈਪਾਸ ਕਰਕੇ ਕਰ ਲਓ। ਸਾਲ ਹੋ ਗਿਆ ਨਾ। ਸਹੀ ਗੱਲ, ਮਿਹਰਬਾਨੀ ਜੀ, ਮਿਹਰਬਾਨੀ। ਦੇਖੋ ਜੀ, ਤਰਸਦੇ ਨੇ ਲੋਕ ਇਸ ਮੁਲਕ ਦੇ ਵਿੱਚ ਆਉਣ ਦੇ ਲਈ, ਤੇ ਆਉਂਦਿਆਂ ਨੂੰ ਕੰਮ ਮਿਲੇ, ਵਧੀਆ ਮਿਲੇ, ਲੋਕਾਂ 'ਚ ਨਾ ਬਣੇ, ਇਹ ਤੋਂ ਵੱਡੀ ਹੋਰ ਚੀਜ਼ ਕੀ ਹੋ ਸਕਦੀ ਹੈ। ਜੀ ਜੀ, ਸਹੀ ਗੱਲ ਹੈ ਭਾਜੀ। ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਧੰਨਵਾਦ ਜੀ, ਧੰਨਵਾਦ, ਥੈਂਕ ਯੂ। 14 ਸਾਲ ਏਦਾਂ ਹੀ ਲੰਘ ਗਏ, ਲੋਕ ਕੱਲ ਹੀ ਚੱਲੇ ਆ। ਬਸ ਅਗਲੇ 14 ਵੀ ਏਦਾਂ ਹੀ ਲਗਾ ਲੈਣੇ ਆਪਾਂ। ਚਲੋ ਬਾਬਾ ਜਿਆਦਾ ਹੀ ਲਗਾ ਦੇ ਜੀ। ਸ਼ੁਕਰੀਆ, ਵਧੀਆ ਹੋਇਆ, ਸ਼ੁਕਰੀਆ, ਮਿਹਰਬਾਨੀ ਅਵਤਾਰ ਜੀ। ਓਕੇ। ਦੇਖੋ, ਇਹਨਾਂ ਨੇ ਕਾਲ ਕਰਨੀ ਹੁੰਦੀ ਜਦੋਂ ਗੀਤਾਂ ਦੀ ਫਰਮਾਇਸ਼ ਦਾ ਪ੍ਰੋਗਰਾਮ ਹੁੰਦਾ, ਕਰਨਾ ਹੀ ਕਰਨਾ ਬਿਨਾਂ ਨਾਗਾ। ਦੇਖੋ, ਹਰ ਇੱਕ ਦੇ ਆਪੋ ਆਪਣੇ ਹੁੰਦੇ ਨੇ, ਕਿਸੇ ਨੇ ਕੋਈ, ਕਿਸੇ ਨੇ ਕੋਈ। ਸਾਨੂੰ ਇਹ ਨਹੀਂ ਹੈ ਕੋਈ ਗਰੇਜ ਵੀ ਕੋਈ ਇਹਦਾ ਕੋਈ ਸੁਣਦਾ ਜੀ ਉਹਦਾ ਕੋਈ ਸੁਣਦਾ। ਤੁਸੀਂ ਪੰਜਾਬੀ ਰੇਡੀਓ USA ਨੂੰ ਸੁਣਦੇ ਰਹੋ, ਉਹਦਾ ਆਨੰਦ ਮਾਣਦੇ ਰਹੋ। ਬਹੁਤ ਸ਼ੁਕਰੀਆ। ਬਿਲਕੁਲ ਬਿਲਕੁਲ। ਹਾਂਜੀ, ਸ਼ਰਨਜੀਤ ਕੌਰ ਜੀ। ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਾਰੀ ਟੀਮ ਨੂੰ ਲੱਖ ਲੱਖ ਵਧਾਈਆਂ ਨੇ, ਸਾਰੇ ਹਰਜੋਤ ਸਿੰਘ, ਸਾਰੀ ਗਿਣੀਏ ਚ ਚਲੋ ਆਪਾਂ ਗਿਣ ਨਹੀਂ ਸਕਦੇ ਆ, ਤੇ ਪਰ ਮੈਂ ਏਦਾਂ ਸਾਂਝੀ ਵਧਾਈ ਦੇਣੀ ਸਾਰਿਆਂ ਨੂੰ, ਲੱਖ ਲੱਖ ਵਧਾਈਆਂ। ਤੇ ਪ੍ਰਵੀਨ ਜੀ, ਆਪਣਾ ਮਸੂਰ ਜੀ ਤੇ ਰਾਜਕਰਨ ਜੀ, ਫਿਰ ਡੱਬੇ ਡੁੱਬੇ ਖਿਲਾਓ, ਮੈਂ ਤੇ ਆ ਨਹੀਂ ਸਕਦੀ। ਤੇ ਗੱਲ ਸੁਣੋ ਮੇਰੀ, ਮੈਂ ਇੱਕ ਦਿਲ ਦੀ ਗੱਲ ਦੱਸਣ ਲੱਗੀ। ਦੱਸੋ ਜੀ, ਦੱਸੋ ਜੀ। ਹਾਂ, ਜਦੋਂ ਮੈਂ ਇੱਥੇ ਆਈ ਤੇ ਸਾਡੇ ਵੀ ਮੇਰਾ ਇਹਨਾਂ ਦਾ ਡੈਡੀ ਵੀ ਮੁੱਕ ਗਿਆ, ਹਾਰਟ ਅਟੈਕ ਨਾ,
ਤੇ ਫੇਰ ਕੀ ਹੋਇਆ ਵੀ ਮੈਂ ਥੋੜਾ ਚਿਰ ਵੀ ਏਦਾਂ ਬਹੁਤ ਸਿਰ ਨੂੰ ਜਿਹੜੀ ਟੈਨਸ਼ਨ ਜੀ ਹੋ ਜਾਂਦੀ ਉਹ ਹੋ ਗਈ ਹਨਾ, ਹੋ ਗਈ। ਤੇ ਮੇਰੀ ਕੁੜੀ ਕਹਿੰਦੀ ਆ ਵੀ ਵੱਡੀ, ਜਦੋਂ ਮੈਂ ਹੁਣ ਇਹ ਕਹਿਣ ਲੱਗੇ, ਉਹਨੇ ਕੀ ਕੀਤਾ ਵੀ ਆਂਦੀ ਵੀ ਮੰਮੀ ਏਦਾਂ ਕੀਤੇ ਨਹੀਂ ਗੁਜ਼ਾਰਾ ਹੋਣਾ, ਤੇ ਵੀ ਜਾਣ ਵਾਲੇ ਚਲ ਜਾਂਦੇ ਹਨਾ, ਮਰੇ ਨਾ ਮਰਿਆ ਨਹੀਂ ਜਾਂਦਾ। ਤੇ ਕਹਿੰਦੀ ਆ ਲੈ ਨੰਬਰ, ਇੱਥੇ ਨਾ ਆਂਟੀਆਂ ਬੋਲਦੀਆਂ, ਤੂੰ ਉਹਨਾਂ ਨੂੰ ਜੋ ਮਰਜ਼ੀ ਸੁਣਾਇਆ ਕਰ, ਜੋ ਮਰਜ਼ੀ ਸੁਣਾਇਆ ਕਰ, ਗੱਲਾਂ ਬਾਤਾਂ ਕਰਿਆ ਕਰ। ਤੇ ਪਹਿਲੀ ਵਾਰੀ ਮੈਨੂੰ ਉਹਨੇ ਨੰਬਰ ਲਿਆ ਕੇ ਦਿੱਤਾ ਤੇ ਮੈਂ ਰਾਜ ਕਰਨ ਫੋਨ ਲਾਇਆ ਤੇ ਤੁਹਾਡਾ ਪ੍ਰੋਗਰਾਮ ਆਇਆ ਬਾਬਾ ਖੁੰਡੇ ਵਾਲਾ। ਅੱਛਾ, ਖੁੰਡੇ ਵਾਲਾ ਬਾਬਾ। ਤੇ ਹਾਂਜੀ, ਤੇ ਉਹ ਤੁਸੀਂ ਸੁਣਾਓ ਤੇ ਮੈਨੂੰ ਇੰਨਾ ਖੁਸ਼ੀ ਹੋਈ ਵੀ ਚਲੋ ਰਾਣੀ ਕਾਲੋ ਵਿੱਚ ਬੋਲੇ, ਤੁਸੀਂ ਬੋਲੋ ਰਾਜ ਕਰਨ। ਤੇ ਇਹ ਮੈਂ ਆਵਾਜ਼ਾਂ ਸੁਣੀਆਂ ਤੇ ਪਹਿਲਾਂ ਕਾਲ ਚੁੱਕੀ ਭੈਣ ਬਲਵਿੰਦਰ ਨੇ, ਤੇ ਉਹਨੂੰ ਮੈਂ ਦੱਸਿਆ, ਗਾਣਾ ਗਾਇਆ ਸੀ ਨਵੀਂ ਮੈਂ ਆਈ ਅਮਰੀਕਾ ਰਹਿ ਗਈ ਹੱਕੀ ਬੱਕੀ ਹਨਾ। ਸਹੀ ਗੱਲ ਹੈ। ਤੇ ਮੈਂ ਤੇ ਉਹ ਮੈਨੂੰ ਕਹਿੰਦੀ ਆ ਵੀ ਤੂੰ ਏਦਾਂ ਨਾ ਕਹਿ, ਵੀ ਕੋਈ ਨੀ ਸੁਣਨ ਵਾਲਾ, ਤੂੰ ਇੱਥੇ ਸਾਨੂੰ ਜਦੋਂ ਰਾਤ ਦਿਨ ਕਾਲ ਕਰ, ਅਸੀਂ ਤੇਰੇ ਨਾਲ ਆ, ਤੇ ਤੂੰ ਆਪਣਾ ਦਿਲ ਆਪਣਾ ਬੰਨ, ਜੋ ਹੁੰਦਾ ਸਾਰਾ ਮਹਾਰਾਜ ਨੂੰ ਪਤਾ ਹਨਾ। ਤੇ ਮੈਨੂੰ ਇੰਨਾ ਉਦੋਂ ਹੌਸਲਾ ਮਿਲਿਆ ਵੀ ਮੇਰੀਆਂ ਭੈਣਾਂ ਹੈਗੀਆਂ ਇੱਥੇ ਸੁਣਨ ਨੂੰ, ਕੋਈ ਨੀ ਸਾਰੇ ਸੁਣਦੇ। ਪਰ ਇੰਨੀ ਲੱਖ ਵਧਾਈ ਹੋਵੇ ਮੈਨੂੰ ਉਦੋਂ ਦਾ ਜੋੜਿਆ ਤੁਸਾਂ ਨਾਲ, ਮੈਂ ਪਿੱਛੇ ਨਹੀਂ ਹਟੀ। ਜੇ ਉਹ ਤੁਹਾਡਾ ਹੋ ਗਿਆ ਬੇਬੀ 14 ਸਾਲਾਂ ਦਾ ਤੇ ਮੈਂ ਬੁੱਢੀ ਹੋ ਗਈ। ਦਿਲ ਹੋਣਾ ਚਾਹੀਦਾ ਜੀ, ਜਵਾਨ ਉਮਰਾਂ ਚ ਕੀ ਰੱਖਿਆ। ਰੇਡੀਓ ਨੇ ਹਰ ਇੱਕ ਜਜ਼ਬੇ ਜਵਾਨ ਰੱਖੇ ਜੀ, ਔਰ ਤੁਹਾਨੂੰ ਸਾਰਿਆਂ ਨੂੰ ਨਾਲ ਜੋੜਿਆ ਜੀ। ਕਿਆ ਬਾਤ। ਮਸੂਰ ਮੱਲੀ ਨੂੰ ਵੀ ਫੇਰ ਵਧਾਈਆਂ ਤੇ ਸਾਰੀ ਟੀਮ ਨੂੰ ਲੱਖ ਵਧਾਈਆਂ। ਓਕੇ, ਸਤਿ ਸ੍ਰੀ ਅਕਾਲ। ਥੈਂਕ ਯੂ ਜੀ। ਹਾਂਜੀ ਰਾਜਪਾਲ ਜੀ, ਸਤਿ ਸ੍ਰੀ ਅਕਾਲ। ਬੇਕਰਫੀਲਡ ਵਾਲਿਓ, ਠੀਕ ਹੋ? ਹਾਂਜੀ ਹਾਂਜੀ, ਸਾਧ ਸੰਗਤ ਜੀ ਨੂੰ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅਸੀਂ ਟੀਮ ਨੂੰ ਵੀ ਬਹੁਤ ਬਹੁਤ ਜ਼ਿਆਦਾ ਵਧਾਈਆਂ ਦਿੰਦੇ ਆ, ਤੇ ਇਹਦਾ ਰੇਡੀਓ ਹੀ ਆਪਣਾ, ਤੇ ਆਪਾਂ ਨੂੰ ਆਪਣੇ ਆਪ ਨੂੰ ਵੀ ਵਧਾਈਆਂ ਲੈਂਦੇ ਆ। ਆ ਕੀਤੀ ਨਾ ਗੱਲ, ਹਾਂ ਬਿਲਕੁਲ ਸਹੀ ਆ। ਹਾਂਜੀ, ਤੇ ਦੂਸਰੀ ਗੱਲ ਤੁਹਾਨੂੰ ਅੱਜ ਦੱਸਦੇ ਆ, ਕੱਲ ਨਾ ਮੇਰਾ ਮਨ ਬੜਾ ਉਦਾਸ ਸੀਗਾ। ਮੈਂ ਐਡਮਿੰਟਨ ਗਿਆ ਹੋਇਆ ਸੀਗਾ, ਮੇਰੇ ਆਪਣਾ ਪਿੰਡੂ ਦੇ ਬੇਟੇ ਦਾ ਵਿਆਹ ਸੀਗਾ। ਠੀਕ ਆ। ਤੇ ਉਸ ਤੋਂ ਬਾਅਦ ਮੇਰੀ ਫਲਾਈਟ ਸੀਗੀ ਆਪਣਾ ਐਡਮਿੰਟਨ ਤੋਂ ਸਿਆਟਲ ਤੋਂ ਲਾਸ ਐਂਜਲਸ। ਠੀਕ ਆ। ਤੇ ਕੱਲ ਮੇਰੀ ਫਲਾਈਟ ਕੈਂਸਲ ਹੋ ਗਈ ਆਪਣਾ, ਤੇ ਕੱਲ ਮੇਰਾ ਮਨ ਬੜਾ ਉਦਾਸ ਹੋਇਆ। ਮੈਂ ਯਾਰ ਸਿਆਟਲ ਕੈਂਸਲ ਹੋ ਗਈ ਆ, ਤੇ ਹੁਣ ਇੱਥੇ ਮੇਰਾ ਕਜ਼ਨ ਰਹਿੰਦਾ, ਇਹ ਫਿਰ ਮੈਨੂੰ ਘਰੇ ਲੈ ਆਏ। ਤੇ ਮੈਂ ਇਹਨਾਂ ਨੂੰ ਆਣ ਕੇ ਗੱਲ ਕੀਤੀ। ਮੈਂ ਹੁਣ ਪਹਿਲਾਂ ਤੜਕੇ ਸਵੇਰੇ ਉੱਠੋ ਸਾਰ ਜੋ ਖਬਰਾਂ ਚੱਲੀਆਂ ਰੇਡੀਓ ਔਨ ਕੀਤਾ ਫੇਸਬੁੱਕ ਤੇ ਮੈਂ ਕਿਹਾ ਵੀ ਤੁਸੀਂ ਆਹ ਸੁਣਦੇ ਨੇ? ਇਹਨਾਂ ਨੇ ਯਾਰ ਸਾਨੂੰ ਤਾਂ ਪਤਾ ਨੀਗਾ। ਮੈਂ ਯਾਰ ਪਤਾ ਕੋਈ ਨੀਗਾ ਯਾਰ, ਤੁਸੀਂ ਹੁਣੇ ਡਾਊਨਲੋਡ ਕਰਾਇਆ ਇਸ ਚੀਜ਼ ਦੀ। ਅੱਜ ਯਾਨੀ ਕਿ ਚਲੋ ਜਿਹੜਾ ਫਲਾਈਟ ਕੈਂਸਲ ਹੋਣ ਦੀ ਹੁਣ ਮੈਨੂੰ ਖੁਸ਼ੀ ਹੋ ਗਈ ਹੈ। ਵਾਹ ਜੀ ਵਾਹ, ਇੱਕ ਵਧੀਆ ਕਾਰਜ ਕਰ ਰਹੇ ਆ, ਕੀ ਬਾਤ ਹੈ। ਹਾਂਜੀ, ਵੀ ਜਾਨੀ ਕਿ ਜੇ ਫਲਾਈਟ ਕੈਂਸਲ ਨਾ ਹੁੰਦੀ ਤੇ ਇਹਨਾਂ ਨੂੰ ਨਹੀਂ ਪਤਾ ਲੱਗਣਾ ਸੀਗਾ। ਬਹੁਤ ਸ਼ੁਕਰੀਆ ਜੀ। ਜਿੰਨੀ ਪਹਿਲਾਂ ਅਦਾਸ ਸੀ ਮਨ, ਉਦੋਂ ਡਬਲ ਖੁਸ਼ੀ ਚ ਹੋ ਗਿਆ ਜੀ ਹੁਣ। ਵਾਹ ਜੀ ਵਾਹ, ਥੈਂਕ ਯੂ, ਮਿਹਰਬਾਨੀ। ਬਹੁਤ ਸ਼ੁਕਰੀਆ ਰਾਜਪਾਲ ਜੀ, ਬੜੀ ਮਿਹਰਬਾਨੀ। ਅਗਲੇ ਕਾਲਰ ਨੇ ਅਵਤਾਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ ਸਿੱਧੂ ਸੈਕਰਾਮੈਂਟੋ ਤੋਂ। ਜੀ ਅਵਤਾਰ ਜੀ। ਸਭ ਤੋਂ ਪਹਿਲਾਂ ਤਾਂ ਦੋਨੋਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਸਾਰਿਆਂ ਨੂੰ 14 ਸਾਲ ਪੂਰੇ ਹੋਣ ਤੇ ਇਧਰੋਂ ਮੱਲੀ ਸਾਹਿਬ ਨੂੰ ਪਹਿਲੇ ਸਾਲ ਜਨਮ ਦਿਨ ਤੇ, ਇਹਨਾਂ ਦਾ ਜਨਮ ਦਿਨ ਹੀ ਕਹਿ ਸਕਦੇ। ਅਮਰੀਕਾ ਜਾ ਕੇ ਬੰਦਾ ਜੰਮਦਾ ਹੀ ਆ। ਸਹੀ ਗੱਲ। ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਪ੍ਰੋਗਰਾਮ ਹੁੰਦੇ ਆ, ਬਹੁਤ ਇਨਫੋਰਮੇਟਿਵ ਹੁੰਦੇ ਆ। ਤੇ ਮੈਂ ਬਹੁਤਾ ਟਾਈਮ ਨਹੀਂ ਲੈਂਦਾ ਕਿਉਂਕਿ ਕਾਫੀ ਲੰਮੀ ਲਾਈਨ ਹੋਣੀ ਹੈ। ਜੀ ਸ਼ੁਕਰੀਆ, ਥੈਂਕ ਯੂ। ਸਾਰਿਆਂ ਨੂੰ ਦੁਬਾਰਾ ਫਿਰ ਬਹੁਤ ਬਹੁਤ ਮੁਬਾਰਕਾਂ ਜੀ, ਸਪੈਸ਼ਲੀ ਮੱਲੀ ਸਾਹਿਬ ਨੂੰ ਵੀ, ਉਹਨਾਂ ਦੇ ਪਹਿਲੇ ਦੇ ਬਹੁਤ ਧੰਨਵਾਦ। ਸ਼ੁਕਰੀਆ। ਆਪਣੇ ਅਗਲੇ ਕਾਲਰ ਨੇ ਜਸਬੀਰ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਹੁਤ ਮੁਬਾਰਕਾਂ ਦਿੰਦੀ ਹਾਂ ਸਾਰੀ ਪੰਜਾਬੀ ਰੇਡੀਓ USA ਦੀ ਟੀਮ ਨੂੰ ਜੀ। ਤੁਹਾਡੇ ਕਰਕੇ ਅਸੀਂ ਜ਼ਿੰਦਗੀ ਵਿੱਚ ਇੱਕ ਨਵਾਂ ਜੀਵਨ ਦਾ ਮੋੜ ਲੈ ਕੇ ਆਏ। ਜ਼ਿੰਦਗੀ ਤੁਹਾਨੂੰ ਮੈਂ ਜਦੋਂ ਪਹਿਲੀ ਕਾਲ ਕੀਤੀ ਸੀ ਤਾਂ ਮੈਂ ਦੱਸਿਆ ਸੀ ਕਿ ਹਿੰਮਤ ਨਹੀਂ ਪੈਂਦੀ ਸੀ, ਤਾਂ ਤੁਸੀਂ ਕਿਹਾ ਕਿ ਹਿੰਮਤ ਕਿਉਂ ਨਹੀਂ ਪੈਂਦੀ ਸੀ, ਤੇ ਮੈਂ ਦੱਸਿਆ ਕਿ ਇੱਥੇ ਆ ਕੇ ਸਾਡਾ ਜੀ ਨਹੀਂ ਲੱਗਦਾ USA ਵਿੱਚ। ਪਰ ਜਦੋਂ ਤੋਂ ਤੁਹਾਡੇ ਰੇਡੀਓ ਨੂੰ ਸੁਣਨ ਲੱਗਿਆ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਗਾਣਾ ਵੀ ਛੱਡ ਦਿੰਦੀ ਆ, ਕਿਤੇ ਆਂਦੀ ਜਾਂਦੀ ਵੀ ਛੱਡ ਦਿੰਦੀ ਕਿ ਮੈਂ ਸੁਣਨਾ ਹੀ ਸੁਣਨਾ। ਫਿਰ ਕਾਰ ਦੇ ਵਿੱਚ ਵੀ ਸੁਣਦੇ ਹੀ ਰਹਿੰਦੇ ਆ। ਈਵਨਲੀ ਕਾਰ ਦੇ ਵਿੱਚ ਵੀ ਮੈਂ ਆਪਣਾ ਦੂਸਰਾ ਰੇਡੀਓ ਵੀ ਲੈ ਕੇ ਜਾਂਦੀ ਆ ਕਿ ਜਿੰਨਾ ਮੈਂ ਆਪਣੇ ਘਰ ਤੋਂ ਅੰਦਰ ਤੱਕ ਡਿਸਟੈਂਸ ਹੀ ਕਰਨਾ, ਮੈਂ ਉਹ ਵੀ ਇੰਨਾ ਚੰਗਾ ਲੱਗਦਾ ਕਿ ਇੱਕ ਜੀਵਨ ਦੀ ਆਸ, ਇੱਕ ਨਵੀਂ ਕਿਰਨ ਤੁਸੀਂ ਦਿੱਤੀ ਹੈ, ਔਰ ਬੜਿਆਂ ਨੂੰ ਤੁਸੀਂ ਜੀਵਨ ਦੇ ਰਹੇ ਹੋ। ਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਦਿਨ ਰਾਤ ਤੁਹਾਡੀ ਤਰੱਕੀਆਂ ਦੀਆਂ ਬੁਲੰਦੀਆਂ ਤੇ ਤੁਸੀਂ ਤੁਹਾਡਾ ਚੈਨਲ ਛੂੰਹਦਾ ਰਹੇ, ਤੇ ਇਸੇ ਤਰ੍ਹਾਂ ਸਾਰੇ ਸਾਥ ਦਿੰਦੇ ਰਹਿਣ ਤਾਂ ਕਿ ਇਹ ਰੇਡੀਓ ਕਦੀ ਨਾ ਬੰਦ ਹੋਣ ਵਾਲਾ ਰੇਡੀਓ ਰਹਿ ਜਾਏ। ਤੁਸੀਂ ਸਾਥ ਦਿੰਦੇ ਰਹੋ, ਅਸੀਂ ਮਿਹਨਤ ਕਰਦੇ ਰਵਾਂਗੇ
ਤੇ ਬਸ ਇਦਾਂ ਹੀ ਚੱਲਦੇ ਰਵਾਂਗੇ ਆਪਾਂ। ਥੈਂਕ ਯੂ। ਕਦਮ ਨਾਲ ਕਦਮ ਵਧਾ ਕੇ, ਮੋਢੇ ਨਾਲ ਮੋਢਾ ਜੋੜ ਕੇ ਆਪਾਂ ਤੁਰਦੇ ਰਹਾਂਗੇ। ਬਿਲਕੁਲ ਜੀ, ਸ਼ੁਕਰੀਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸੂਦ ਜੀ, ਪ੍ਰਵੀਨ ਜੀ, ਜਦੋਂ ਆਏ ਨਾ, ਜਦੋਂ ਜਿੱਦਾਂ ਪਹਿਲਾਂ ਵੀ ਹਰਜੋਤ ਭਾਈ ਦੱਸ ਗਏ, ਮੈਂ ਇੱਥੇ ਪੜ੍ਹਾਈ ਦੇ ਲਈ ਆਇਆ ਸੀ, ਨਾਲ ਆਪਾਂ ਪੜ੍ਹਾਈ ਵੀ ਕੀਤੀ, ਨਾਲ ਇਹ ਵੀ ਜਿਹੜਾ ਉਹ ਕਰਨ ਲੱਗ ਗਏ। ਜਦੋਂ ਤੁਸੀਂ ਕਾਲਜ ਦੇ ਤੌਰ ਦੇ ਉੱਤੇ ਆਉਂਦੇ ਨਾ, ਮਾਪਿਆਂ ਤੋਂ ਦੂਰ, ਨਿਆਣਾ ਕਿੰਨਾ ਕਿਤੇ ਖਾਣ ਪੀਣ ਤੋਂ ਆਉਂਦਾ ਹੁੰਦਾ। ਸਾਨੂੰ ਏਦਾਂ ਹੁੰਦਾ ਸੀਗਾ ਵੀ ਜਦੋਂ ਇੱਥੇ ਜਾਣਾ, ਬਲਵਿੰਦਰ ਜੀ ਨੇ ਇਹ ਦੇਖੋ, ਇਹ ਟੱਬਰ ਦੀ ਬਰਕਤ ਕਿਉਂ ਆ ਵੀ ਇੱਥੇ ਲੰਗਰ 24 ਘੰਟੇ ਚੱਲਦਾ ਹੀ ਰਹਿੰਦਾ। ਘਰ ਦੀ ਬਣੀ ਰੋਟੀ ਉਹਨਾਂ ਨੇ ਕਦੀ ਨਹੀਂ ਏਦਾਂ ਕੀਤਾ ਵੀ ਕੌਣ ਆ, ਕਿੰਨੇ ਆ, ਜੀ ਕਿੱਦਾਂ ਆ। ਪ੍ਰਸ਼ਾਦੇ ਜਿਹੜੇ ਆ ਹਮੇਸ਼ਾ ਖੁੱਲੇ ਗਫਿਆਂ ਦੇ ਵਿੱਚ ਮਿਲਦੇ ਰਹੇ। ਪਿਆਰ ਐਸਾ ਜਿਹੜਾ ਗੂੜਾ ਜਿਹੜਾ ਉਹ ਪੈ ਜਾਂਦਾ ਆ ਵੀ ਫਿਰ ਬੰਦੇ ਦਾ ਜੀ ਨਹੀਂ ਕਰਦਾ। ਸੋ ਬਰਕਤਾਂ ਰੱਖੇ। ਹਾਂ, ਸੈਨੋਜੇ ਸਟੇਟ ਸਾਡੇ ਲਈ ਨਰਸਰੀ ਹੁੰਦੀ ਸੀ ਪੰਜਾਬੀ ਰੇਡੀਓ USA ਲਈ। ਬਹੁਤ ਸਾਰੇ, ਜਿੱਦਾਂ ਮੈਂ ਉਦਾਂ ਹੋਰ ਵੀ ਬਹੁਤ ਸਾਰੇ ਜਿਹੜੇ ਮੁੰਡੇ ਕੁੜੀਆਂ ਉੱਥੇ ਆਏ, ਉਹਨਾਂ ਨੇ ਆ ਕੇ ਪੜ੍ਹਾਈ ਵੀ ਕੀਤੀ। ਤੇ ਨਾਲ ਹਰਜੋਤ ਭਾਜੀ ਦਾ, ਬਲਵਿੰਦਰ ਜੀ ਦਾ ਇਹ ਹੁੰਦਾ ਸੀਗਾ ਵੀ ਆਪਣੇ ਨਿਆਣੇ ਆਉਂਦੇ ਆ, ਖੱਜਲ ਹੁੰਦੇ ਆ, ਇੱਧਰ ਉੱਧਰ ਜਾਂਦੇ ਆ, ਤੇ ਉਹ ਮੌਕਾ ਦਿੰਦੇ ਸੀਗੇ ਵੀ ਤੁਸੀਂ ਆ ਕੇ ਜਿਹੜਾ ਉਹ ਕੰਮ ਕਰੋ। ਸੋ ਇਹਨਾਂ ਦਾ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਜਿਹੜੇ ਅੱਜ ਚਿਹਰਿਆਂ ਨੂੰ ਤੁਸੀਂ ਜਾਣਦੇ ਆ, ਇਹ ਇਹਨਾਂ ਦੀ ਬਦੌਲਤ ਹੈ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਆਪਾਂ ਇੱਥੇ ਤੱਕ ਪਹੁੰਚ। ਮੈਂ ਥੋੜਾ ਜਿਹਾ ਵਾਅਦਾ ਹੋਰ ਇੱਥੇ ਕਰਨਾ ਚਾਹਾਂਗਾ ਰਾਜ ਜੀ, ਕਿ ਤੁਹਾਡਾ ਤੇ ਤਜਰਬਾ ਇੱਥੋਂ ਰਿਹਾ ਨਾ। ਵੇਖੋ ਕਿ ਸਾਡੇ ਵਰਗੇ ਜਿਹੜੇ ਜੀ ਸਨ, ਜਿਹੜੇ ਪਾਕਿਸਤਾਨ ਦੇ ਕਮਿਊਨਿਟੀ ਰੇਡੀਓ, ਪ੍ਰਾਈਵੇਟ ਸੈਕਟਰ ਦੇ ਰੇਡੀਓਜ਼ ਤੱਕ ਸਿਰਫ ਕੰਮ ਕਰਦੇ ਸਨ। ਪ੍ਰਵੀਨ ਸ਼ਰਮਾ ਹੋਣਾ ਨੇ ਜਿਹੜੇ, ਇਹਨਾਂ ਨੇ ਟੀਵੀ ਵੀ ਕੀਤਾ, ਲੇਕਿਨ ਵੇਖਿਆ ਗਿਆ ਕਿ ਪੰਜਾਬੀ ਦੇ ਨਾਲ ਜੁੜੇ ਕਿਹੜੇ ਲੋਕ ਨੇ, ਪ੍ਰੋਫੈਸ਼ਨਲ ਨੇ, ਜਿਹੜੇ ਦਿਲੋਂ ਸੱਚੇ ਹੈ ਨੇ, ਖੋਟ ਨਹੀਂ ਕੀ ਹੈ, ਜਿਨ੍ਹਾਂ ਨੂੰ ਹੋਰ ਪਾਲਿਸ਼ ਕੀਤਾ ਜਾ ਸਕਦਾ। ਦੇਖ ਲਓ ਕਿ ਉਹ ਭਾਵੇਂ ਪ੍ਰਵੀਨ ਸ਼ਰਮਾ ਹੋਣੇ ਨੇ, ਭਾਵੇਂ ਮੈਂ ਆ, ਭਾਵੇਂ ਪ੍ਰਵੀਨ ਮਸੂਦ ਆ, ਭਾਵੇਂ ਜੀਤ ਹੋਣੇ ਨੇ, ਕੋਈ ਵੀ ਹੈ, ਅਸੀਂ ਸਾਰੇ ਅੱਜ ਇੱਕ ਵਿਹੜੇ 'ਚ ਹਾਂ। ਸੋ ਇਹਦੇ 'ਚ ਫਰਕ ਕੋਈ ਨਹੀਂ ਕੀਤਾ ਗਿਆ, ਨਾ ਕਿਸੇ ਧਰਮ ਦਾ, ਨਾ ਕਿਸੇ ਮੁਲਕ ਦਾ, ਸਿਰਫ ਵਡਿਆਈ ਵੇਖੀ ਔਰ ਪੰਜਾਬੀਅਤ ਵੇਖੀ। ਔਰ ਉਸ ਤੋਂ ਬਾਅਦ ਸਾਨੂੰ ਰੱਬ ਦਾ ਸ਼ੁਕਰਾਨਾ ਕਿ ਸੁਣਨ ਵਾਲਿਆਂ ਦੀਆਂ ਸੁਰਨ ਵਾਲਿਆਂ ਦੇ ਰੂਪ ਦੇ ਵਿੱਚ ਜਿਹੜੀਆਂ ਰੂਹਾਂ ਟੱਕਰ ਗਈਆਂ, ਉਹਨਾਂ ਨੇ ਬੱਲੇ ਬੱਲੇ ਕਰਾ ਦਿੱਤੀ। ਤੇ ਅੱਜ ਵੀ ਦੇਖੋ ਤੁਸੀਂ, ਉਮਰ ਦਾ ਉਹਨਾਂ ਦੀ ਭਾਵਨਾ 'ਚ ਕੋਈ ਫਰਕ ਨਹੀਂ। ਅੱਜ ਵੀ ਲੰਗਰਾਂ ਦੀ ਸੇਵਾ ਉਸੇ ਤਰ੍ਹਾਂ ਹੈ, ਬਰਕਰਾਰ ਹੈ। ਕੋਈ ਫਰਕ ਨਹੀਂ, ਕੋਈ ਫਰਕ ਨਹੀਂ। ਰੱਬ ਬਰਕਤਾਂ ਦੇਵੇ, ਸਿਹਤ ਤੰਦਰੁਸਤੀ ਦੇਵੇ, ਔਰ ਦੇਣ ਨਹੀਂ ਦਿੱਤਾ ਜਾਣਾ। ਹਾਂਜੀ, ਅੱਜ ਵੀ ਆਪਣੇ ਭੈਣ ਭਰਾ ਜਿਹੜੇ ਆਉਂਦੇ ਨੇ, ਉਹਨਾਂ ਨੂੰ ਗਾਹੇ ਬਗਾਹੇ ਕੋਸ਼ਿਸ਼ ਇਹਨਾਂ ਦੀ ਰਹਿੰਦੀ ਹੈ, ਟੀਮ ਦੇ ਨਾਲ ਇਨਵੋਲਵ ਕਰਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਕਾਰ ਮਾੜਾ ਮੋਟਾ ਬਣਦਾ ਸਰਦਾ ਜ਼ਰੂਰ ਹੱਥ ਤੇ ਰੱਖਦੇ ਨੇ, ਔਰ ਵੱਡੀ ਭਾਵਨਾ ਉਹਨਾਂ ਦੀ। ਜੀ, ਸੁਰਿੰਦਰ ਕੌਰ ਜੋਹਲ ਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਜਸਵਿੰਦਰ ਕੌਰ ਜੋਹਲ, ਜਸਵਿੰਦਰ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਅਸੀਂ ਨਹੀਂ ਨਾਂ ਚੇਂਜ ਕਰਨਾ ਅੱਜ ਤੁਹਾਡਾ। ਚੱਲ ਵਧੀਆ, 14 ਸਾਲ ਹੋ ਗਏ ਰੇਡੀਓ ਚੱਲਦੇ ਨੂੰ। ਬਹੁਤ ਬਹੁਤ ਕੋਟ ਵਧਾਈਆਂ ਸਾਰਿਆਂ ਨੂੰ, ਤੇ ਇੱਕ ਪ੍ਰਵੀਨ ਨੂੰ ਵੀ, ਤੇ ਦੂਜੇ ਨੂੰ ਪ੍ਰਵੀਨ ਸ਼ਰਮੇ ਨੂੰ, ਤਾਂ ਮਸੂਦ ਮੱਲੀ ਨੂੰ ਵੀ ਬਹੁਤ ਬਹੁਤ ਬੜੀ ਮਿਹਰਬਾਨੀ, ਬੜੀ ਮਿਹਰਬਾਨੀ। ਸਾਰੀ ਟੀਮ ਨੂੰ ਵੀ ਵਧਾਈਆਂ ਆ। ਥੈਂਕ ਯੂ। ਮੈਂ ਪਹਿਲੀ ਵਾਰੀ ਉਦੋਂ ਕੀਤਾ ਸੀ ਫੋਨ, ਕਰਨਵੀਰ, ਜਦੋਂ ਹਨਾ ਵਰਲਡ ਕੱਪ ਜਿੱਤਿਆ ਸੀ। ਉਦੋਂ ਅਸੀਂ ਆਪਾਂ ਕਮੈਂਟਰੀ ਕੀਤੀ ਸੀ। ਉਦੋਂ ਜਿਹੜਾ ਗੁਰਜਸ ਪਾਲ ਆ, ਉਹਨੇ ਫੋਨ ਚੱਕਿਆ ਤੇ ਮੈਂ ਉੱਤੋਂ ਗਾਣਾ ਲਵਾਇਆ, ਮਾਤਾ ਜੀ ਘਰ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ, ਸਾਹਿਬਜ਼ਾਦਿਆਂ ਦਾ। ਦੇਖ ਲਓ ਕਿਦਾਂ ਯਾਦ ਆ ਸਾਰੀਆਂ ਪਹਿਲੀਆਂ ਕਾਲਾਂ, ਕਿਦਾਂ ਯਾਦ ਆ। ਉਹਨੇ ਲਾ ਕੇ ਦਿੱਤਾ, ਤੇ ਮੈਂ ਹਨਾ ਬਹੁਤ ਫੋਨ ਕਰਦੀ ਰਹੀ, ਹੁਣ ਜਰਾ ਘਟੀ ਹੋਈਆਂ। ਬਹੁਤ ਬਹੁਤ ਸਾਰੇ ਹੀ ਆਪਣੇ ਜਿੰਨੇ ਸਰੋਤੇ ਸਭ ਨੂੰ ਵਧਾਈਆਂ। ਬਹੁਤ ਖੁਸ਼ੀ ਹੋਈ ਆ, ਇਹਨਾਂ ਜੁੜੇ ਹੋਏ ਆ। ਜਦੋਂ ਨਹੀਂ ਚੱਲਦਾ ਉਦੋਂ ਹੋਰ ਹੀ ਤਰ੍ਹਾਂ ਲੱਗੂਗਾ। ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ, ਤੁਹਾਨੂੰ ਵੀ ਅਸੀਂ ਨਹੀਂ ਕਰਦੇ। ਤੰਦਰੁਸਤੀ ਦੇਵੇ ਤਾਂ ਸਾਰਿਆਂ ਨੂੰ, ਆਪਾਂ ਨੂੰ ਹਨਾ, ਇਹਨਾਂ ਨੂੰ ਵੀ ਤਰੱਕੀਆਂ ਬਖਸ਼ੇ। ਸਾਨੂੰ ਬੜਾ ਚਾਅ ਆ। ਸ਼ੁਕਰੀਆ। ਦੇਖੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦੇਖੋ ਗੱਲ ਇਹ ਆ ਰਾਜਕਰਨਵੀਰ ਸਿੰਘ ਜੀ, ਵੀ ਸਰੋਤੇ ਕਾਲ ਕਰਕੇ ਇੰਨਾ ਖੁਸ਼ ਹੁੰਦੇ ਆ। ਬਿਲਕੁਲ, ਅਸੀਂ ਕਿੰਨੇ ਵਡਭਾਗੇ ਵੀ ਅਸੀਂ ਇਸ ਵਿੱਚ ਬੈਠੇ ਆ। ਦੇਖੋ, ਮੈਂ ਤਾਂ ਪਰਸਨਲੀ ਦੱਸ ਸਕਦਾ, ਚਲੋ ਤੁਸੀਂ ਤਾਂ ਮੀਡੀਆ ਵਾਲੇ ਖੇਤਰ ਤੋਂ ਜੁੜ ਕੇ ਇੱਧਰ ਆਏ ਆ। ਹਾਂਜੀ ਹਾਂਜੀ। ਮੈਂ ਇੰਜੀਨੀਅਰਿੰਗ ਵਾਲੇ ਪਾਸੇ ਜਦੋਂ ਇੱਧਰ ਆਇਆ, ਮੈਂ ਇਹ ਸੋਚਦਾ ਵੀ ਸਵਿਚ ਕਰਤੀ, ਚਲੋ ਉਹ ਸਵਿਚ ਹੋਇਆ, ਚਲੋ ਪ੍ਰਮਾਤਮਾ ਨੇ ਜਿਹੜੀ ਸੇਵਾ ਲੈਣੀ ਆ ਉਹ ਕਰਨੀ ਆ, ਉਹਦੇ ਆਸ਼ੀਰਵਾਦ ਦੇ ਨਾਲ ਆ। ਇਦਾਂ ਹੀ ਵੱਡੀ ਗੱਲ ਹੈ ਇਹ ਆ ਵੀ ਜੇ ਅੱਜ ਉਹੀ IT ਵਾਲੀ ਜੌਬ ਮੈਂ ਕਰਦਾ ਹੁੰਦਾ, ਜਿਹੜੀ ਮੈਂ ਪਹਿਲੋਂ 3 ਸਾਲ ਉੱਥੇ ਬੰਗਲੌਰ ਕਰਦਾ ਆਇਆ, ਅੱਜ ਕਿਸੇ ਕਿਊਬਿਕਲ 'ਚ ਬੈਠਾ ਮੈਂ ਵੀ ਕੋਡ ਲਿਖਦਾ ਹੋਣਾ ਸੀ, ਲੋਕਾਂ ਨੇ ਥੋੜੀ ਜਾਣਨਾ ਸੀਗਾ। ਸੋ ਇਹ ਜਿਹੜੇ ਵੱਡੇ ਭਾਗ ਆ, ਇਹ ਲੋਕਾਂ ਦੇ ਵਿੱਚ ਜਿਹੜਾ ਨਾਮ ਬਣਦਾ ਆ, ਜਾਂ ਲੋਕ ਜਾਣਨ ਲੱਗਦੇ ਆ, ਜਾਂ ਲੋਕਾਂ ਦੀ ਸੇਵਾ ਦਾ ਮੌਕਾ ਮਿਲਦਾ ਆ, ਇਹ ਬਹੁਤ ਘੱਟ ਜਿਹੜਾ ਹੁੰਦਾ ਆ। ਤੇ ਇਹ ਓਪਰਚੁਨਿਟੀ ਮਿਲੀ, ਇਸ ਦੇ ਲਈ ਅਸੀਂ ਪੰਜਾਬੀ ਰੇਡੀਓ USA ਦਾ ਇਸ ਮੰਚ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਤੇ ਆਪਣੇ ਅਵਤਾਰ ਸਿੰਘ ਜੀ ਅਗਲੇ ਕਾਲਰ ਨੇ, ਜੀ ਆਇਆਂ ਨੂੰ ਜੀ।
ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਵਧਾਈਆਂ ਮਾਰਾ ਤੁਹਾਨੂੰ ਮੱਲੀ ਸਾਹਿਬ ਜੀ, ਖਾਲਸਾ ਜੀ ਨੂੰ। ਤੇ ਮੈਂ ਇੱਕ ਸਾਂਝੀ ਕਰਨ ਲੱਗਾ ਗੱਲ ਤੁਹਾਡੇ ਨਾਲ ਜ਼ਿੰਦਗੀ ਦਾ ਤਜਰਬਾ ਜੋ ਮੈਨੂੰ ਰੇਡੀਓ ਵੱਲੋਂ ਪ੍ਰਾਪਤ ਹੋਇਆ ਸੀ। ਜੀ ਜੀ ਜ਼ਰੂਰ। 1918 ਦੇ ਵਿੱਚ ਮੈਂ ਪਾਕਿਸਤਾਨ ਨਨਕਾਣਾ ਸਾਹਿਬ ਜਾ ਰਿਹਾ ਸੀ। ਭੈਣ ਬਲਵਿੰਦਰ ਮੈਨੂੰ ਕਹਿੰਦੀ ਤੁਸੀਂ ਜਾਣਾ ਨਨਕਾਣਾ ਸਾਹਿਬ? ਹਾਂਜੀ। ਕਹਿੰਦੇ ਉੱਥੇ ਇੱਕ ਆਪਣਾ ਬੰਦਾ ਤੇ ਉਹਦੇ ਲਈ ਗਿਫਟ ਲੈ ਕੇ ਜਾਣਾ। ਅੱਛਾ ਜੀ, ਮੈਂ ਲੈ ਗਿਆ ਉੱਥੇ। ਫਿਰ ਮੱਲੀ ਸਾਹਿਬ ਮਿਲੇ। ਇਹਨਾਂ ਨੇ ਇੰਨਾ ਮਾਣ ਰੇਡੀਓ ਦੇ ਨਾਮ ਦਿੱਤਾ, ਯੂਨੀਵਰਸਿਟੀ ਦੇ ਵਿੱਚ ਮੈਨੂੰ ਬੋਲਣ ਦਾ ਟਾਈਮ ਦਿੱਤਾ ਉੱਥੇ। ਘੁਮਾਇਆ। ਹਾਂਜੀ। ਤੇ ਇਸ ਕਰਕੇ ਮੱਲੀ ਸਾਹਿਬ ਨਾਲ ਜਦੋਂ 5 ਸਾਲ ਪਹਿਲਾਂ ਰੇਡੀਓ ਨੇ ਮੈਨੂੰ ਮਿਲਾਤਾ ਜੀ, ਬੜਾ ਕਰੇ। ਫਿਰ ਮੈਂ ਮੱਲੀ ਸਾਹਿਬ ਦੇ ਚਾਹ ਪਾਣੀ ਪੀ ਗਿਆ। ਭੈਣ ਜੀ ਨੇ ਬੜੀ ਮਹਿਮਾਨਬਾਜ਼ੀ ਕੀਤੀ। ਕਿਆ ਬਾਤ। ਤੁਹਾਡਾ ਤੁਸੀਂ ਨਿਮਾਣਿਆਂ ਦਾ ਮਾੜਿਆਂ ਦਾ ਇੰਨਾ ਕਬੂਲ ਕੀਤਾ ਔਰ ਇੰਨੀ ਵਡਿਆਈ ਦੇ ਰਹੇ ਜੀ। ਥੈਂਕ ਯੂ ਨਸੀਬ ਜੀ ਬਹੁਤ। ਹਾਂਜੀ ਹਾਂਜੀ। ਹੋਰ ਮਾਰਾ ਬਹੁਤ ਬਹੁਤ ਵਧਾਈਆਂ ਤੁਹਾਨੂੰ ਮੱਲੀ ਸਾਹਿਬ ਨੂੰ ਨਵੇਂ ਸਾਲ। ਥੈਂਕ ਯੂ ਜੀ। ਇਹਨਾਂ ਦਾ ਨਵਾਂ ਸਾਲ ਹੀ ਆ। ਨਹੀਂ ਥੈਂਕ ਯੂ ਬਹੁਤ। ਥੈਂਕ ਯੂ, ਮਿਹਰਬਾਨੀ, ਸ਼ੁਕਰੀਆ। ਰੇਡੀਓ ਦੇ ਸਦਕਾ ਮੈਂ ਉੱਥੇ ਇਹਨਾਂ ਦਾ ਪਿਆਰ ਮਿਲਿਆ ਜੀ ਮੈਨੂੰ ਬਹੁਤ ਜ਼ਿਆਦਾ। ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਇਸ ਪਿਆਰ ਨੂੰ ਕਬੂਲਿਆ ਜੀ। ਥੈਂਕ ਯੂ ਜੀ। ਥੈਂਕ ਯੂ। ਹਾਂਜੀ ਠੀਕ ਹੈ ਮੱਲੀ ਸਾਹਿਬ ਜੀ। ਥੈਂਕ ਯੂ। ਮੈਂ ਅੱਜ ਸਵੇਰੇ ਜਦੋਂ ਰੇਡੀਓ ਬਾਬਤ ਗੱਲਬਾਤ ਕਰ ਰਿਹਾ ਸੀ ਨਾ ਰਾਜਕਰਨਵੀਰ ਸਿੰਘ ਜੀ, ਤੇ ਉਹ ਕਿਉਂਕਿ ਆਪਣਾ ਦਿਮਾਗ ਖਬਰਾਂ ਵਾਲੇ ਪਾਸੇ ਰਹਿੰਦਾ। ਮੈਂ ਜਦੋਂ ਪ੍ਰੋਗਰਾਮ ਕਰਕੇ ਹਟਿਆ ਮੇਰੇ ਉਦੋਂ ਦਿਮਾਗ 'ਚ ਆਇਆ ਵੀ ਕਿੰਨੇ ਲੋਕਾਂ ਦੇ ਘਰ ਵਸ ਗਏ ਹੋਣੇ ਰੇਡੀਓ ਨਾਲ, ਰਿਸ਼ਤਿਆਂ ਨਾਲ। ਜਦੋਂ ਬਕਾਇਦਾ ਮਠਿਆਈ ਦਾ ਡੱਬਾ ਇੱਥੇ ਰਾਜੀ ਹੁੰਦਾ ਆ, ਵੇਖੀ ਦਾ ਕਾਹਦਾ, ਕਈ ਵਾਰ ਲਫਾਫਾ ਇੱਕ ਹੁੰਦਾ ਆ, ਉਦੋਂ ਹੁੰਦਾ ਕਿ ਯਾਰ ਅਸੀਂ ਪ੍ਰੋਗਰਾਮ ਕਰ ਥੱਕ ਗਏ। ਇਹ 15 ਮਿੰਟ ਰਿਸ਼ਤਿਆਂ ਦੀਆਂ ਅਨਾਉਂਸਮੈਂਟਾਂ ਕਰਦਾ, ਕਿਤੇ ਸੂਟ ਆ ਰਿਹਾ, ਕਿਤੇ ਕੁਛ ਆ ਰਿਹਾ, ਕਿਤੇ ਕੁਛ ਆ ਰਿਹਾ। ਨਗਰ ਕੀਰਤਨਾਂ ਤੇ ਜਾਈਦਾ ਭਰਾਵਾ, ਇਹਨਾਂ ਦੇ ਆਲੇ ਦੁਆਲੇ ਮਠਿਆਈਆਂ, ਪਾਣੀ ਵੀ ਆਪ ਪੀਣਾ ਪ੍ਰੋਗਰਾਮ ਕਰਦੇ ਆ ਵੀ ਇਹੋ ਜਿਹੀਆਂ ਮਿੱਠੀਆਂ ਮੌਜਾਂ ਹੋਰ ਕਿਸੇ ਦੀਆਂ। ਦੇਖੋ ਜੀ, ਘਰ ਵਸ ਜਾਣ, ਘਰ ਜੁੜ ਜਾਣ, ਇਹ ਤੋਂ ਵੱਡੀ ਹੋਰ ਚੀਜ਼ ਇਸ ਤਰ੍ਹਾਂ ਹੀ ਹੈ। ਉਹ ਇੱਕ ਕ੍ਰੈਡਿਟ ਜਿਹੜਾ ਕਿਸੇ ਹੱਦ ਤੱਕ ਸਾਡੇ ਨੇ ਜਿਹੜੇ ਰਿਸ਼ਤਿਆਂ ਵਾਲੇ ਇਹਨਾਂ ਨੂੰ ਅਸੀਂ ਬਕਾਇਦਾ ਵੀ ਜਦੋਂ ਮਠਿਆਈ ਦਾ ਡੱਬਾ ਹੁੰਦਾ, ਜਦੋਂ ਮਿਲਕ ਕੇਕ ਹੁੰਦਾ, ਜਦੋਂ ਪਤੀਸਾ ਹੁੰਦਾ, ਉਦੋਂ ਥੋੜੀ ਜਿਹੀ ਜੈਲਸੀ ਫੀਲ ਹੁੰਦੀ ਹੈ। ਨਹੀਂ ਵੰਡ ਲੈਂਦਾ ਤੇ ਉਹ ਕੱਲੇ ਕੋਲ ਖਾਧੀ ਨਹੀਂ ਨਾ ਜਾਂਦੀ। ਜੀ ਇਸ ਦੇ ਨਾਲ ਜਿਹੜੇ ਸਾਡੇ ਆਨਲਾਈਨ ਕਮੈਂਟ ਕਰ ਰਹੇ ਉਹਨਾਂ ਦਾ ਵੀ ਥੋੜੇ ਜਿਹੇ ਨਾਮ ਮੈਂ ਸ਼ੇਅਰ ਕਰ ਦਈਏ। ਮੈਂ ਸਿਰਫ ਕਰਦਾ ਮੈਂ ਫਸੀਉਦੀਨ ਸਾਹਿਬ ਸਾਨੂੰ ਪੰਜਾਬ ਯੂਨੀਵਰਸਿਟੀ ਤੋਂ ਵੀ ਸੁਣ ਰਹੇ, ਉਹਨਾਂ ਦਾ ਵੀ ਬਹੁਤ ਧੰਨਵਾਦ, ਵਧਾਈਆਂ ਦੇ ਰਹੇ ਜੀ। ਧੰਨਵਾਦ ਉਹਨਾਂ ਦਾ ਵੀ। ਦਿਲਬਾਗ ਸੰਧੂ ਜੀ, ਰਿੱਪੀ ਸੋਹਤਾ ਜੀ, ਜਸਵੀਰ ਸਿੰਘ ਜੀ, ਪਰਮਿੰਦਰ ਕੌਰ ਬੈਂਸ, ਦਿਲਬਾਗ ਸੰਧੂ, ਅਵਤਾਰ ਸਿੰਘ ਪੱਟੀ, ਸ਼ਮਸ਼ੇਰ ਸਿੰਘ ਮੰਡੇਰ, ਮਨੋਹਰ ਅਗਰਵਾਲ, ਪਲਵਿੰਦਰ ਸਿੰਘ, ਜਗਤਾਰ ਗਿੱਲ ਜੀ, ਹਰਜਿੰਦਰ ਧਾਲੀਵਾਲ, ਸੁਖੀ ਜੱਸਲ, ਨਕਾਸ਼, ਫਸੀਹ ਨਕਾਸ਼, ਤਰਲੋਚਨ ਸਿੰਘ, ਡਾਕਟਰ ਸਿੰਘ, ਪ੍ਰਕਾਸ਼ ਜੀ, ਸਰਬਜੀਤ ਸਿੰਘ, ਅਮਰਜੀਤ ਬੈਂਸ, ਇਹਨਾਂ ਸਾਰਿਆਂ ਦਾ ਅਸੀਂ ਫੇਰ ਇੱਕ ਵਾਰ ਤੋਂ ਧੰਨਵਾਦ ਕਰਦੇ ਹਾਂ ਜੀ। ਥੈਂਕ ਯੂ ਜੀ। ਅਗਲੇ ਕਾਲਰ ਨੇ ਮਸੂਦ ਜੀ ਬਲਵੰਤ ਜੀ ਆਪਣੇ ਨਾਮ। ਜੀ ਬਲਵੰਤ ਜੀ, ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਂ ਜੀ ਬਲਵੰਤ ਸਿੰਘ ਬੋਲਦਾ ਹੇਵੜ ਤੋਂ। ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੇ ਆਪਾਂ ਜੀ ਸ਼ੁਰੂ ਤੋਂ ਹੀ ਇਸੇ ਰੇਡੀਓ ਪੰਜਾਬੀ ਦੇ ਨਾਲ ਜੁੜੇ ਆ, ਤੇ ਇੱਥੋਂ ਤੱਕ ਕਿ ਸਾਡੀ ਫੈਮਿਲੀ ਮਿਲੀ ਤੇ ਰਹਿੰਦੀ ਆ, ਇਹਨਾਂ ਨੂੰ ਆਪਣੇ ਖਾਲਸਾ ਜੀ ਨੂੰ ਪਤਾ। ਇੱਥੋਂ ਉਹਨਾਂ ਵਾਸਤੇ ਅਸੀਂ ਜਦੋਂ ਕਦੇ ਆਉਂਦੇ ਸੀ ਕਿ ਹੋਰ ਕੋਈ ਚੀਜ਼ ਨਾ ਲੈ ਕੇ ਜਾਇਓ, ਇੱਕ ਆ ਪੰਜਾਬੀ ਰੇਡੀਓ ਯੂਐਸ ਦਾ ਹਵਾਈ ਪਰਿਵਾਰ ਲੈ ਕੇ ਜਾਓ। ਹਾਂਜੀ, ਤੇ ਉਹ ਵੈਸੇ ਜਦੋਂ ਆਉਂਦਾ ਕੋਈ ਨਾ ਕੋਈ ਮੈਨੂੰ ਵੀ ਭੇਜੋ, ਚੱਲਦਾ ਹੀ ਰਹਿੰਦਾ ਕੰਮ। ਇੱਥੇ ਵੀ ਜਿੰਨਾ ਹੋ ਸਕੇ ਉਹਨਾਂ ਵੱਧ ਤੋਂ ਵੱਧ ਕਹੀਦਾ। 35 ਰੁਪਈਆਂ ਦੀ ਚੀਜ਼ ਆ ਤੇ ਇਹਦਾ ਮੁੱਲ ਤੈਨੂੰ ਇਹਨੇ ਅੱਜ ਹੀ ਮੋੜ ਜਾਣਾ। ਸਾਰੀ ਉਮਰ ਤੁਸੀਂ ਇਹਦੇ ਬੈਨੀਫਿਟ ਲੈਣੇ ਆ। ਤੇ ਬਹੁਤ ਬਹੁਤ ਵਧਾਈਆਂ ਸਾਰੀ ਟੀਮ ਨੂੰ, ਸਾਰੇ ਸੁਣਨ ਵਾਲਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਮਰਜੀਤ ਬੈਂਸ ਜੀ ਲਿਖਦੇ, ਕਹਿੰਦੇ ਵੀ ਇੱਕ ਦਿਨ ਗੱਡੀ 'ਚ ਬੈਠਾ ਮੈਂ ਤੇ ਡਰਾਈਵ ਕਰ ਰਿਹਾ ਸੀ, ਤੇ ਕਹਿੰਦਾ ਯੂਜਲੀ ਜਦੋਂ ਮੈਂ ਜਾਂਦਾ ਰੇਡੀਓ ਔਨ ਕਰ ਲਈਦਾ, ਤੇ ਉਦੋਂ ਮੈਂ ਔਨ ਨਹੀਂ ਕੀਤਾ। ਤੇ ਕੁੜੀ ਮੇਰੀ ਕਹਿੰਦੀ ਵੀ ਤੁਹਾਨੂੰ ਚੇਤਾ ਭੁੱਲ ਗਿਆ, ਰੇਡੀਓ ਔਨ ਕਰੋ। ਤੇ ਉਹ ਕਹਿੰਦੇ ਵੀ ਮੇਰੀ ਗੁੱਡੀ ਨੂੰ ਵੀ ਬਹੁਤ ਚੰਗਾ ਲੱਗਦਾ ਹੈ, ਕਹਿੰਦੇ ਵੀ ਸੋਹਣੇ ਸੌਂਗ ਚੱਲਦੇ ਆ, ਸੋ ਇੰਟਰਸਟਿਡ ਆ, ਸੋ ਉਹਦੇ ਲਈ ਵੀ ਅਸੀਂ ਥੈਂਕ ਯੂ। ਸੋ ਸਾਡਾ ਇਹੀ ਮਕਸਦ ਆ ਮਸੂਦ ਜੀ, ਪ੍ਰਵੀਨ ਜੀ, ਵੀ ਛੋਟੀ ਉਮਰ ਦੇ ਲੈ ਕੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ, ਇਨ ਬਿਟਵੀਨ ਜਿੰਨੇ ਵੀ ਆ, ਸਾਰੇ ਹੀ ਜਾਣੇ, ਸਾਰੇ ਉਮਰ ਵਰਗ ਦੇ ਜਿਹੜੇ ਲੋਕ ਆ ਉਹ ਇਹਦੇ ਨਾਲ ਜੁੜਦੇ ਆ। ਦਿਲਪ੍ਰੀਤ ਮਾਨ ਜੀ ਪ੍ਰਵੀਨ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਰੀ ਟੀਮ ਨੂੰ, ਪੰਜਾਬੀ ਰੇਡੀਓ ਨੂੰ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਜੀ ਬਹੁਤ ਮੱਲੀ ਸਾਹਿਬ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਥੈਂਕ ਯੂ ਮਹਾਰਾਜ। ਸਾਡੇ ਪ੍ਰੋਗਰਾਮ ਸੁਣੀ ਦੇ ਡੈਨਵਰ ਮੈਂ ਹੈਗਾ ਤੇ ਬਹੁਤ ਵਧੀਆ ਪ੍ਰੋਗਰਾਮ ਸਾਡੇ ਆਉਂਦੇ ਆ, ਬੜਾ ਪਿਆਰ, ਬਹੁਤ ਹੀ ਮਜ਼ਾ ਆਉਂਦਾ ਜੀ। ਥੈਂਕ ਯੂ ਜੀ। ਤੁਹਾਡੇ ਕਵੀ ਦਰਬਾਰ, ਕੁਝ ਗੱਲਾਂ, ਕੁਝ ਗੀਤ, ਹੋਰ ਸਾਰੇ ਪ੍ਰੋਗਰਾਮ ਸੁਣੀਦੇ ਆ ਜੀ। ਬਹੁਤ। ਫਿਰ ਮੈਂ ਆਪਣੇ ਗਾਣੇ ਵੀ ਦੇਣੇ ਸੀ 2,
ਮੇਰੇ ਜ਼ਰੂਰ 2 ਗਾਣੇ ਦਿਓ, ਜੋ ਕੁਝ ਗੱਲਾਂ ਕੁਝ ਗੀਤ ਦੇ ਵਿੱਚ ਆਪਣੇ। ਇੱਕ ਤਾਂ ਹੈਗਾ ਜੀ ਅਦਬ ਦੇ ਜਨਮ ਦਿਨ ਦਾ, ਇੱਕ ਭੰਗੜੇ ਦਾ, ਉਹ ਜ਼ਰੂਰ ਦਿਓ। ਕਵੀ ਦਰਬਾਰ ਚ ਵੀ ਹਿੱਸਾ ਲਿਓ ਤੁਸੀਂ। ਹਾਂਜੀ ਹਾਂਜੀ, ਕਵੀ ਦਰਬਾਰ ਚ ਵੀ ਹਿੱਸਾ ਲੈ ਕੇ ਉਹਦੇ ਚ ਵੀ ਸੁਣਾਇਓ ਜਰੂਰ। ਹਾਂਜੀ ਹਾਂਜੀ, ਉਹ ਚ ਵੀ ਹਿੱਸਾ ਲਈਦਾ ਜੀ। ਠੀਕ ਹੈ ਜੀ, ਥੈਂਕ ਯੂ ਥੈਂਕ ਯੂ ਦਿਲਪ੍ਰੀਤ ਜੀ, ਬਹੁਤ ਸ਼ੁਕਰੀਆ ਜੀ। ਹਾਂਜੀ, ਓਕੇ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਮਾਈਲ ਹਾਈ ਸਟੇਟ ਆ ਇਹਨਾਂ ਦੀ, ਇਹਨੂੰ ਕਹਿੰਦੇ ਕੋਲੋਰਾਡੋ। ਹਾਂਜੀ, ਮਤਲਬ ਓਵਰਆਲ ਜਿਹੜੀ ਉਹਦੀ ਸਮੁੰਦਰ ਤੋਂ ਜਿਹੜੇ ਆ 1 ਮੀਲ ਉੱਚਾ ਆ। ਸੋ ਉਥੇ ਪਹਾੜ ਬਹੁਤ ਨੇ, ਬਹੁਤ ਜ਼ਿਆਦਾ ਲੋਕ ਉੱਥੇ, ਬਰਫ਼ ਵਗੈਰਾ ਵੀ ਬਹੁਤ ਪੈਂਦੀ ਆ। ਤੇ ਇਹ ਵੀ ਨਾਲ ਇਹਨਾਂ ਦੇ ਸੂਬੇ ਨੂੰ ਹੋ ਜਾਂਦਾ ਵੀ ਪਹਿਲਾ ਅਮਰੀਕਾ ਦਾ ਸੂਬਾ ਸੀਗਾ ਜਿੱਥੇ ਭੰਗ ਲੀਗਲ ਹੋਈ ਸੀ। ਅੱਛਾ, ਮੈਂ ਇੱਕ ਤਜਰਬਾ ਸ਼ੇਅਰ ਕਰ ਰਿਹਾ ਸੀਗਾ। ਮੈਂ ਕਿਹਾ ਜਿਹੜੇ ਭਾਜੀ ਹੁਣੇ ਗੱਲ ਕਰਕੇ ਗਏ ਵੀ 35 ਰੁਪਈਆਂ ਦੀ ਚੀਜ਼ ਹੈ ਹਨਾ। ਬਹੁਤ ਵਾਰ ਨਾ ਆਪਾਂ ਨੂੰ ਪੰਜਾਬੀ ਰੇਡੀਓ ਐਸੇ ਤੇ ਉੱਤੇ ਕਾਲਾਂ ਆਉਂਦੀਆਂ ਨੇ ਇਹੋ ਜਿਹੀਆਂ ਸਰੋਤਿਆਂ ਦੀਆਂ, ਉਹ ਕਹਿੰਦੇ ਵੀ ਅਸੀਂ ਗਿਫਟ ਕਰਨਾ ਇੰਟਰਨੈਟ ਰੇਡੀਓ। ਬਕਾਇਦਾ ਤੌਰ ਤੇ ਯੂਰਪ ਦੇ ਵਿੱਚ, ਆਸਟ੍ਰੇਲੀਆ, ਨਿਊਜ਼ੀਲੈਂਡ ਭੇਜਣ ਵਾਸਤੇ, ਆਪਦੇ ਰਿਸ਼ਤੇਦਾਰਾਂ ਨੂੰ ਜੋੜਨ ਵਾਸਤੇ। ਮਤਲਬ ਇਹ ਮੁਹੱਬਤ ਆ ਉਹਨਾਂ ਦੀ ਜਿਹੜੀ ਮਤਲਬ ਜਿਹਦਾ ਦੇਣ ਹੀ ਨਹੀਂ ਦਿੱਤਾ ਜਾ ਸਕਦਾ। ਬਿਲਕੁਲ ਸਹੀ। ਤੇ ਇੱਕ ਮੈਨੂੰ ਯਾਦ ਆ ਕਾਲ ਆਈ ਭੈਣ ਜੀ ਹੋਰਾਂ ਦੀ, ਉਹਨਾਂ ਦੇ ਅੰਕਲ ਨਾ ਕਿ ਫਾਦਰ ਸਾਹਿਬ, ਉਹ ਬੇਰੀਆ ਰਹਿੰਦੇ ਸੀਗੇ। ਉਹਨਾਂ ਦਾ ਰੇਡੀਓ ਖਰਾਬ ਹੋ ਗਿਆ ਜੀ ਕਿਸੇ ਕਾਰਨ ਕਰਕੇ। ਜੀ। ਤੇ ਉਹ ਵਿਚਾਰੇ ਕਿਸੇ ਬਹੁਤ ਹੀ ਨਾਮਰਾਦ ਬਿਮਾਰੀ ਦੇ ਮਤਲਬ ਸ਼ਿਕਾਰ ਹੋ ਗਏ ਸੀ। ਬਹੁਤ ਇਮੋਸ਼ਨਲ ਸੀਗੇ ਭੈਣ ਜੀ, ਉਹ ਮੈਨੂੰ ਅੱਜ ਵੀ ਯਾਦ ਹੈ। ਉਹ ਕਹਿੰਦੇ ਵੀਰ ਜੀ ਬਹੁਤ ਜ਼ਰੂਰੀ ਆ ਵੀ ਰੇਡੀਓ ਉਹਨਾਂ ਨੂੰ ਲੈ ਕੇ ਦੇਣਾ। ਉਹ ਜਦੋਂ ਰੇਡੀਓ ਜਿੰਨਾ ਚਿਰ ਚੱਲਦਾ ਰਹਿੰਦਾ ਤੇ ਉਹ ਭੁੱਲੇ ਰਹਿੰਦੇ, ਉਸ ਗਮ ਦੇ ਵਿੱਚੋਂ ਬਾਹਰ ਨਿਕਲ ਰਹਿੰਦੇ। ਸੋ ਇੰਨੀ ਇਮੋਸ਼ਨਲ ਸਪੋਰਟ, ਇੰਨੀ ਭਾਵਨਾਤਮਕ ਸਪੋਰਟ, ਔਰ ਇਹ ਰੇਡੀਓ ਦੇ ਹਿੱਸੇ ਆਈ ਆ। ਨਿਸ਼ਬਦ ਆਪਾਂ ਮਤਲਬ ਕਹਿ ਨਹੀਂ ਸਕਦੇ, ਇਹਦੇ ਬਾਪ ਕੋਈ ਸ਼ਬਦ ਨਹੀਂ ਹੈਗੇ ਜੀ। ਮਨਜਿੰਦਰ ਸੰਧੂ ਜੀ ਕੈਨੇਡਾ ਤੋਂ ਸੁਣ ਰਹੇ ਨੇ, ਸਰਬਜੀਤ ਗਰੇਵਾਲ ਜੀ ਅਟਲਾਂਟਾ ਤੋਂ। ਸੋ ਉਹ ਵੀ ਜਿਹੜੀਆਂ ਵਧਾਈਆਂ ਭੇਟ ਕਰ ਰਹੇ ਆ, ਧੰਨਵਾਦ ਇਹਨਾਂ ਦਾ। ਆਪਣੇ ਨਾਲ ਇਸ ਟਾਈਮ ਜੁੜੇ ਹੋਏ ਨੇ ਅਰਸ਼ਦੀਪ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਦੇਖੋ ਵਧਾਈਆਂ ਤਾਂ ਮੈਂ ਤੁਹਾਨੂੰ ਦੇਣੀਆਂ ਸੀ, ਫਿਰ ਮੈਂ ਸੋਚਿਆ ਵੀ ਰੇਡੀਓ ਤਾਂ ਸਾਡਾ ਆਪਣਾ ਹੀ ਹੈ ਜੀ। ਤੁਹਾਨੂੰ ਵੀ ਨਾਲ ਹੀ ਆ, ਸਾਨੂੰ ਵੀ ਨਾਲ ਹੀ ਆ ਜੀ, ਸਾਨੂੰ ਵੀ ਵਿੱਚੇ ਵਧਾਈਆਂ। ਹਾਂ, ਨਹੀਂ ਅਸੀਂ ਪੰਜਾਬੀ ਅਮਰੀਕਨ ਗਰੁੱਪ ਕਰਨੀਆਂ ਤੇ ਸਾਰੇ ਸਾਡੇ ਕਿਸਾਨ ਭਾਈਚਾਰੇ ਕੈਲੀਫੋਰਨੀਆ ਦੇ ਹੈਗੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਸਾਰੀ ਟੀਮ ਦਾ। ਤੇ ਕਿਉਂਕਿ ਸਾਡੇ ਲਈ ਇੱਕ ਮਾਧਿਅਮ ਬਣਿਆ, ਜਾਂ ਜਿਹਨੂੰ ਅਸੀਂ ਵਰਤਦੇ ਹਾਂ ਬਹੁਤ ਜ਼ਿਆਦਾ, ਜਿੰਨੀ ਸਾਡੀ ਇਨਫੋਰਮੇਸ਼ਨ ਲੋਕਾਂ ਸ਼ੇਅਰ ਕਰਨੀ ਚਾਹੁੰਦੇ ਹਨ। ਤੇ ਪਹਿਲਾਂ ਸਾਨੂੰ ਬਹੁਤ ਵੱਡੀ ਸਮੱਸਿਆ ਸੀ, ਜਿਸ ਜਦੋਂ ਦਾ ਆਪਾਂ ਸ਼ੁਰੂ ਕੀਤਾ, ਹੁਣ 2-3 ਸਾਲ ਹੋ ਗਏ, ਤੇ ਬਹੁਤ ਜ਼ਿਆਦਾ ਸਾਡੇ ਲਈ ਹੈਲਪ ਆ ਤੁਹਾਡੀ ਸਾਰੀ ਟੀਮ ਦਾ ਹੈ ਨਾ। ਖਾਲਸਾ ਜੀ ਤੇ ਭੈਣ ਜੀ ਹੋਣੀ ਤੇ ਪ੍ਰਵੀਨ ਸ਼ਰਮਾ, ਮੱਲੀ ਸਾਹਿਬ ਨੂੰ ਵੀ ਬਹੁਤ ਬਹੁਤ ਵਧਾਈ ਸਾਲ ਦੇ ਹੋ ਗਏ ਆ। ਥੈਂਕ ਯੂ ਧੰਨਵਾਦ ਤੁਹਾਡਾ। ਤੇ ਅਮਰੀਕਾ ਆ ਕੇ ਬੰਦਾ ਦੁਬਾਰਾ ਜਨਮ ਹੀ ਹੋ ਜਾਂਦਾ। ਫਿਰ ਇਕਰਾਰ ਕਰਨ ਦੇ ਮੰਨਣ ਦੇ ਨਹੀਂ ਜੀ, ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਵੀ। ਤੇ ਆਪਾਂ ਪ੍ਰਮਾਤਮਾ ਕਰੇ ਆਪਾਂ ਅੱਗੇ ਵੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੀਏ, ਜਹਾਂ ਵਧੀਆ ਖੁੱਲੀਏ, ਹੈ ਨਾ। ਠੀਕ ਹੈ, ਧੰਨਵਾਦ। ਥੈਂਕ ਯੂ ਜੀ। ਆਪਣੇ ਅਗਲੇ ਕਾਲਰ ਨੇ ਸੁਰਿੰਦਰਜੀਤ ਕੌਰ ਜੀ। ਹਾਂਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਟੀਮ ਨੂੰ ਜੀ, ਸਾਰਿਆਂ ਨੂੰ, ਰਾਜਕਰਨ ਸਾਹਿਬ ਤੇ ਹਰਜੋਤ ਭਾਜੀ, ਮਕਸੂਦ ਮੱਲੀ, ਪ੍ਰਵੀਨ ਸ਼ਰਮਾ, ਸਾਰਿਆਂ ਨੂੰ ਕਿਹਦਾ ਨਾਂ ਲਵਾਂ, ਸਾਰੀ ਟੀਮ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਸਾਡੇ ਨਿੱਕੇ ਵੀਰ ਰੇਡੀਓ ਸਟੇਸ਼ਨ ਗੱਭਰੂ ਹੋਇਆ, ਜਵਾਨੀ ਕਿਤਾਬ ਚੜ੍ਹਦੀਆਂ ਕਲਾ ਚ ਰਵੇ, ਇਸੇ ਤਰ੍ਹਾਂ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਦਾ ਰਵੇ। ਤੇ ਅਸੀਂ ਤਾਂ ਸਾਰੇ ਜੋ ਬੱਚੇ ਬੁੱਢੇ ਸਭ ਇਹਦੇ ਨਾਲ ਜੁੜਿਆ, ਇਹਦੇ ਨਾਲ ਘਰ ਦੇ ਵਿੱਚ ਰੌਣਕ ਬਹੁਤ ਰਹਿੰਦੀ ਹਰ ਵੇਲੇ। ਕੋਈ ਵੀ ਆਪਣੇ ਆਪ ਨੂੰ ਇਕੱਲਾ ਨਹੀਂ ਮਹਿਸੂਸ ਕਰਦਾ, ਖਾਸ ਕਰਕੇ ਬਜ਼ੁਰਗਾਂ ਦੀ ਜਿੰਦ ਜਾਨ ਵਾ, ਇਹਨੇ ਉਮਰ ਵਧਾਤੀ ਬਜ਼ੁਰਗਾਂ ਦਾ, ਹੈ ਨਾ। ਹਾਂ, ਉਮਰ ਵਧਾ ਦਿੱਤੀ, ਉਹਨਾਂ ਨੂੰ ਜੀਣ ਦਾ ਇੱਕ ਮਕਸਦ ਮਿਲ ਗਿਆ। ਤੇ ਜਿਹੜੇ ਉਹ ਤੁਹਾਡੇ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਕਰ ਲੈਂਦੇ, ਆਪਣੇ ਦੁੱਖ ਸੁੱਖ ਸਾਰੇ ਸਾਂਝੇ ਕਰ ਲੈਂਦੇ, ਔਰ ਤੁਸੀਂ ਸੁਣਦੇ ਵੀ ਆ ਧਿਆਨ ਨਾਲ, ਸੁਣਦੇ ਵੀ ਆ, ਉਹਨਾਂ ਨੂੰ ਮੌਕਾ ਵੀ ਦਿੰਦੇ ਆ ਬੋਲਣ ਦਾ, ਹੈ ਨਾ। ਸਾਰਿਆਂ ਨੂੰ ਗੱਲ ਕਰਨ ਦਾ ਇੱਥੇ ਮੌਕਾ ਮਿਲਦਾ ਆ, ਨਹੀਂ ਤਾਂ ਕੋਈ ਕਿਸੇ ਦੀ ਗੱਲ ਹੀ ਨਹੀਂ ਸੁਣ ਕੇ ਰਾਜੀ, ਜਿੱਦਾਂ ਰੇਡੀਓ ਸਟੇਸ਼ਨ ਸੁਣਦਾ, ਹੈ ਨਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਸ਼ੁਕਰੀਆ ਜੀ। ਅਸੀਂ ਸੁਣਦੇ ਹਾਂ ਜੀ ਗੱਲ ਰੇਡੀਓ ਤੇ, ਅਨਲੈਸ ਕੋਈ ਆ ਕੇ ਕੋਈ ਜ਼ਿਆਦਾ ਹੀ ਕੋਈ ਨਾ ਖਰਾਬੀ ਕਰ ਜੇ ਤਾਂ ਕਹਿਣਾ ਕਿ ਨਹੀਂ, ਪਰ ਆਪਾਂ ਕੱਢਦੇ ਨਹੀਂ ਪੰਜਾਬੀ ਰੇਡੀਓ। ਅਸੀਂ ਕਦੇ ਵੀ ਹਰ ਇੱਕ ਦੇ ਅਸੀਂ ਓਪੀਨੀਅਨ ਦਾ, ਹਰ ਇੱਕ ਦੇ ਵਿਊਜ਼ ਦਾ ਆਪਾਂ ਰਿਸਪੈਕਟ ਕਰੀਏ। ਬਿਲਕੁਲ ਜੀ, ਬਿਲਕੁਲ।
ਮਸੂ ਜੀ ਆਪਣੇ ਅਗਲੇ ਕਾਲਰ ਨੇ ਬਲਕਾਰ ਜੀ। ਜੀ ਬਲਕਾਰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ। ਹਾਂਜੀ ਰਾਜਕਰਮਵੀਰ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਫੇਅਰਫੀਲਡ ਤੋਂ ਬੋਲ ਰਿਹਾ ਵੀਰ ਜੀ, ਬਹੁਤ ਬਹੁਤ ਵਧਾਈਆਂ ਸਾਰੀ ਟੀਮ ਨੂੰ। ਧੰਨਵਾਦ। ਨਾਂ ਲੈਂਦਿਆਂ ਤੇ ਬਹੁਤ ਲੰਮਾ ਟਾਈਮ ਲੰਘ ਜੂਗਾ। ਸਾਰੀ ਟੀਮ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਹਰਮਕਾਨ ਫਤਿਹ ਬਖਸ਼ੇ। ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ। ਪ੍ਰਵੀਨ ਜੀ, ਪਰਮਿੰਦਰ ਕੌਰ ਜੀ। ਹਾਂਜੀ ਪਰਮਿੰਦਰ ਕੌਰ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਆਉਣੇ। ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਜੀ ਥੈਂਕ ਯੂ। ਥੈਂਕ ਯੂ ਜੀ। ਹਾਂਜੀ ਅਸੀਂ ਤੁਹਾਡਾ ਪ੍ਰੋਗਰਾਮ ਰੋਜ਼ ਸੁਣਦੀ ਹੁੰਦੀ ਆ ਮੈਂ, ਜਿੱਦਾਂ ਮੇਰੀ ਅੱਜ ਵਿਆਹ ਦੀ ਐਨਵਰਸਰੀ ਵੀ ਹੈਗੀ ਆ ਅੱਜ। ਵਧਾਈਆਂ, ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਕਿ ਮੈਂ ਜਿਸ ਤਰ੍ਹਾਂ ਆਈ ਵੈਰੀ ਸ਼ੇਅਰ ਐਂਡ ਕੇਅਰ ਪਰਸਨ, ਤਾਂ ਮੈਂ ਭਾਜੀ ਫਰੈਂਡਲੀ ਆ। ਮਹਾਰਾਜ ਦੀ ਕਿਰਪਾ ਦੇ ਨਾਲ 40 ਸਾਲ ਹੋ ਗਏ ਮੇਰੇ ਲਿਵਿੰਗਸਟਨ ਦੇ ਵਿੱਚ ਰਹਿੰਦੀ ਨੂੰ। ਬਾਬਾ ਜੀ ਨੇ ਬਖਸ਼ਿਸ਼ ਕੀਤੀ ਆਪਣੇ ਭੈਣ ਭਰਾਵਾਂ ਦੀ ਸੇਵਾ ਦੀ। ਜੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਮਨ ਸਾਡਾ। ਕਿਆ ਬਾਤ, ਬਹੁਤ ਵਧੀਆ ਜੀ। ਥੈਂਕ ਯੂ ਜੀ। ਥੈਂਕ ਯੂ ਜੀ, ਮਿਹਰਬਾਨੀ ਜੀ, ਮਿਹਰਬਾਨੀ ਜੀ। ਅਗਲੇ ਕਾਲਰ ਨੇ ਅਮੋਲਕ ਸਿੰਘ ਜੀ। ਹਾਂਜੀ ਅਮੋਲਕ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਇੰਨਾ ਵਧੀਆ ਪ੍ਰੋਗਰਾਮ ਤੁਸੀਂ ਕਰਦੇ ਆ ਜੀ, ਤੇ ਕੋਈ ਜਾਣੀ ਕਹਿਣ ਦੀ ਗੱਲ ਨਹੀਂ। ਸਾਰਿਆਂ ਪੱਖਾਂ ਤੋਂ ਕਵਰ ਕਰਦੇ ਆ, ਗੁਰੂ ਘਰਾਂ ਨੂੰ ਵੀ, ਦੁੱਖ ਸੁੱਖ ਦੇ ਵਿੱਚ ਵੀ, ਤੇ ਸਾਰਿਆਂ ਕੰਮਾਂ ਲਈ ਵੀ, ਲੋਕਾਂ ਲਈ ਹੋਰ ਸਾਰੀ ਕੋਈ ਜਾਣੀ ਕਹਿਣ ਦੀ ਗੱਲ ਨਹੀਂ। ਇੰਨਾ ਵਧੀਆ ਪ੍ਰੋਗਰਾਮ ਆ। ਤੇ ਹੁਣ ਤਾਂ ਜਦ ਦਾ ਮੈਂ ਰਿਟਾਇਰ ਹੋ ਗਿਆ ਵੀ ਮੈਂ ਖੱਤੇ 'ਚ ਵੀ ਇੱਕ ਰੇਡੀਓ ਲਿਆ ਤੁਹਾਡਾ, ਤੇ ਆਪਣੇ ਟਰੈਕਟਰ ਤੇ ਵੀ ਉਹਨੂੰ ਸੈੱਟ ਕੀਤਾ ਉਹਨੂੰ। ਮੈਂ ਬਾਂਝਾ ਰਹਿਣਾ ਤੁਹਾਡੇ ਪ੍ਰੋਗਰਾਮ ਤੋਂ, ਤੁਹਾਡੀਆਂ ਗੱਲਾਂ ਤੋਂ, ਕਿਸੇ ਤੋਂ, ਤੇ ਰਾਤ ਲਈ ਵੀ ਸੈੱਟ ਕੀਤਾ ਇੱਕ ਦੋ। ਤੇ ਬਹੁਤ ਸੋਹਣਾ ਪ੍ਰੋਗਰਾਮ, ਬਹੁਤ ਤੁਸੀਂ ਇਹਨੂੰ ਮੈਨੇਜ ਕਰਦੇ ਆ, ਬਹੁਤ ਸੋਹਣਾ ਤੁਸੀਂ ਇਹਨੂੰ ਪ੍ਰੋਗਰਾਮ ਕਰਦੇ ਆ। ਸਾਰੇ ਧੰਨਵਾਦ, ਧੰਨਵਾਦ ਅਮੋਲਕ ਜੀ। ਰੱਬ ਰੱਖਾ ਜੀ। ਸੋ ਇਹ ਦੇਖੋ, ਇਹ ਖਾਸੀਅਤ ਆ ਪੰਜਾਬੀ ਰੇਡੀਓ USA ਦੀ, ਲੋਕ ਮਿਸ ਨਹੀਂ ਕਰਨਾ ਚਾਹੁੰਦੇ ਇੱਕ ਵੀ ਮਿੰਟ ਦਾ। ਹਰ ਇੱਕ ਘਰ ਦੇ ਵਿੱਚ 2-2 3-3 ਜਿਹੜੇ ਆ ਰੇਡੀਓ ਸੈਟਸ ਜਿਹੜੇ ਉਹ ਪਏ ਹੁੰਦੇ ਆ। ਵੀ ਇਹ ਆ ਵੀ ਅਸੀਂ ਪਿੱਛੇ ਬੈਕਯਾਰਡ ਨੂੰ ਜਾਈਏ ਤਾਂ ਵੀ ਸੁਣਨਾ ਜੀ। ਇਹ ਇੱਕ ਤਜਰਬਾ, ਮੈਂ ਮਾਫੀ ਚਾਹੁੰਦਾ ਗੱਲ ਕਰਾਂ। ਕੋਈ ਨਹੀਂ, ਜ਼ਰੂਰ। ਅਸੀਂ ਇੱਥੇ ਫ੍ਰੈਜ਼ਨੋ ਗਏ ਨਾ, ਨਛੱਤਰ ਸਿੰਘ ਸਭ ਤੋਂ ਪਹਿਲੇ ਕਾਲਰ ਸੀ ਅੱਜ ਦੇ। ਉਹਨਾਂ ਦੇ ਘਰ ਲਿਟਰਲੀ ਗਰਾਜ 'ਚ ਵੱਖਰਾ, ਬੈਕਯਾਰਡ 'ਚ ਵੱਖਰਾ, ਰੂਮ 'ਚ ਵੱਖਰਾ ਹੈ, ਕਿਚਨ 'ਚ ਵੱਖਰਾ। ਹੈਰਾਨ ਹੋ ਗਿਆ ਮੈਂ ਕਿ ਯਾਰ 5 ਰੇਡੀਓ ਇੱਕੋ ਘਰ 'ਚ ਚੱਲਣ ਦੇ ਔਰ ਔਨ ਨੇ ਸਾਰੇ ਦੇ ਸਾਰੇ। ਬਿਲਕੁਲ ਜੀ, ਬਿਲਕੁਲ। ਜਿਹੜੀ ਅਮੋਲਕ ਜੀ ਨੇ ਗੱਲ ਕੀਤੀ, ਦੇਖੋ ਦੁੱਖ ਵੀ ਨਾਲ ਨਾਲ ਹੀ ਚੱਲਦੇ ਆ। ਸੱਚ ਹੈ ਜੀ, ਸੱਚ ਹੈ। ਜਿੱਦਾਂ ਆਪਾਂ ਰੇਡੀਓ ਦੀ ਇਹ ਆਪਣੇ ਵੱਲੋਂ, ਸਾਡੇ ਵੱਲੋਂ ਰਹੀ ਆ ਵੀ ਕਮਿਊਨਿਟੀ ਦੇ ਲਈ, ਚਲੋ ਖੁਸ਼ੀ ਦੇ ਵਿੱਚ ਹਰ ਇੱਕ ਜਣਾ ਸਪੈਂਡ ਕਰਦਾ, ਸਪਾਂਸਰ ਕਰਦੇ ਨੇ, ਵਧੀਆ। ਪਰ ਕਦੀ ਵੀ ਜਿਹੜੇ ਸ਼ੋਕ ਸਮਾਚਾਰ ਨੂੰ ਲੈ ਕੇ ਕਦੀ ਵੀ ਉਸ ਦੇ ਲਈ ਉਹ ਨਹੀਂ ਆ ਕਰਨ ਦਾ। ਉਹ ਮਕਸਦ ਇਹ ਆ, ਕਈ ਵਾਰੀ ਸਾਨੂੰ ਕਹਿ ਵੀ ਦਿੰਦੇ ਹੋਈ ਆ, ਸਾਨੂੰ ਡਰ ਲੱਗਦਾ ਸੁਣ ਕੇ, ਪਰ ਇਹ ਅਸਲੀਅਤ ਆ ਦੁਨੀਆ ਦੀ, ਸੱਚਾਈ ਆ, ਇਹ ਅਖੀਰ ਆ। ਪਰ ਇਹਦੇ ਵਿੱਚ ਇਹ ਆ ਵੀ ਉਹ ਤੋਂ ਨਾ ਉਹਦੀ ਕੋਈ ਪੇਮੈਂਟ ਹੁੰਦੀ ਆ। ਦੱਸਣ ਦਾ ਮਕਸਦ ਇਹ ਹੁੰਦਾ ਵੀ ਜਿਹੜੇ ਨਾਲ ਦੇ ਉਹਦੇ ਪਿੰਡ ਦੇ ਰਹਿਣ ਵਾਲੇ ਹੁੰਦੇ ਆ, ਜਾਂ ਉਸ ਇਲਾਕੇ ਦੇ ਰਹਿਣ ਵਾਲੇ ਹੁੰਦੇ ਆ, ਸਗੇ ਸੰਬੰਧੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਉਹਦੇ ਨਾਲ ਅੱਜ ਕੱਲ ਵਕਤ ਆਪਾਂ ਨੂੰ ਸਭ ਨੂੰ ਹੀ ਪਤਾ ਆ। ਨਾਲੇ ਜਿਹਦੇ ਘਰ 'ਚ ਏਡੀ ਟ੍ਰੈਜੇਡੀ ਹੋਈ ਹੁੰਦੀ ਆ, ਉਹਦੇ ਕੋਲ ਵਕਤ ਵੀ ਨਹੀਂ ਹੁੰਦਾ, ਔਖਾ ਹੁੰਦਾ। ਉੱਥੇ ਪਿੰਡਾਂ ਦੇ ਵਿੱਚ ਹੁੰਦਾ ਸੀ, ਅੱਗੇ ਤੋਂ ਅੱਗੇ ਏਦਾਂ ਪਤਾ ਲੱਗ ਜਾਂਦਾ ਸੀ, ਕਹਿ ਦਿੰਦੇ ਸੀ, ਦੱਸ ਦਿੰਦੇ ਸੀ। ਰੇਡੀਓ ਦੇ ਮਾਧਿਅਮ ਦੇ ਨਾਲ ਏਦਾਂ ਹੁੰਦਾ ਆ। ਤੇ ਅਫਸੋਸ ਦੀ ਗੱਲ ਇਹ ਵੀ ਆ ਵੀ ਬਹੁਤ ਸਾਰੇ ਜਿਹੜੇ ਸਾਡੇ ਲਿਸਨਰ ਆ ਉਹ ਜਾਈ ਜਾ ਰਹੇ ਆ। ਪਰ ਇਹ ਆ ਵੀ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਵੀ ਕੋਈ ਵੀ ਏਦਾਂ ਦਾ ਦੁੱਖ ਸੁੱਖ ਦੇ ਵੇਲੇ ਕੋਈ ਵੀ ਹੋਵੇ ਤਾਂ ਜ਼ਰੂਰ ਜਿਹੜਾ ਤੁਸੀਂ ਰੇਡੀਓ ਨੂੰ, ਪੰਜਾਬੀ ਰੇਡੀਓ USA ਨੂੰ ਯਾਦ ਰੱਖਿਆ ਕਰੋ। ਆਪਾਂ ਤੁਹਾਡੇ ਨਾਲ ਹਰ ਇੱਕ ਚੀਜ਼ ਦੇ ਵਿੱਚ ਸ਼ਾਮਿਲ ਹੈਗੇ ਆ ਜੀ। ਆਪਣੇ ਅਗਲੇ ਕਾਲਰ ਨੇ ਸੁਖਵਿੰਦਰ ਜੀ। ਹਾਂਜੀ ਜੀ ਆਇਆਂ ਨੂੰ ਸੁਖਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਸਾਰੀ ਟੀਮ ਨੂੰ। ਬਹੁਤ ਪੋਜ਼ਿਟਿਵਲੀ ਤੁਸੀਂ ਕੰਮ ਕਰਦੇ ਹੋ ਜੀ। ਬਹੁਤ ਪ੍ਰੋਗਰਾਮ ਬਹੁਤ ਅੱਛੇ ਹੁੰਦੇ ਆ ਜੀ। ਔਰ ਕਹਿੰਦੇ ਰੂਹ ਦੀ ਖੁਰਾਕ ਬਣ ਚੁੱਕੀ ਆ ਭਾਉ ਸਾਡੀ। ਹਰ ਵੇਲੇ ਘਰ ਵਿੱਚ ਕਹਿੰਦੇ ਚੱਲਦਾ ਰਹਿੰਦਾ ਹੈ। ਮੈਂ ਹਾਸੇ ਦੀ ਗੱਲ ਦੱਸਦੀ ਕਿ ਮੈਂ ਜਿਹੜਾ ਅਮਰੀਕਨ ਰੇਡੀਓ ਨਾ CD ਪਲੇਅਰ ਪਾਉ ਲਿਆਂਦਾ ਸੀਗਾ, ਉਹਦੇ 'ਚ ਰੇਡੀਓ ਵੀ ਚੱਲਦਾ ਸੀਗਾ। ਤੇ ਉਹ ਮੈਂ ਪਏ ਨੂੰ ਮੈਂ ਕਿਹਾ ਵੇਖਾਂ ਇਹਦੇ ਤੇ 105 ਚੱਲਦਾ ਕਿ 1470 ਚੱਲਦਾ।
ਉਹਦੇ ਤੋਂ ਦੋਨੇ ਚੱਲ ਗਏ ਤਾਂ ਉਹ ਹਮੇਸ਼ਾ ਹੀ ਮੱਧਮ ਆਵਾਜ਼ ਦੇ ਵਿੱਚ ਆਉਣ ਹੀ ਰਹਿੰਦਾ। ਕੀ ਬਾਤ ਹੈ। ਔਰ ਅੰਮ੍ਰਿਤ ਵੇਲੇ ਜਿਹੜੀ ਗੁਰਬਾਣੀ ਆਉਂਦੀ ਹੈ ਉਹ ਸਭ ਤੋਂ ਜ਼ਿਆਦਾ, ਮੈਂ ਕਹਿੰਦੀ ਬਜ਼ੁਰਗਾਂ ਦੀ ਵੀ ਬੱਚਿਆਂ ਦੀ ਵੀ ਰੇਡੀਓ ਚ ਲੱਗਦਾ ਹੈ, ਉਹ ਸਭ ਤੋਂ ਜ਼ਿਆਦਾ ਰੂਹ ਦੀ ਖੁਰਾਕ ਹੈ ਜੀ। ਬਿਲਕੁਲ, ਉਹਦੇ ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਹੀ ਹੈ ਜੀ ਸਭ ਕੁਝ। ਬਿਲਕੁਲ, ਬਹੁਤ ਜੀ, ਹਾਂਜੀ, ਬਹੁਤ ਬਹੁਤ ਕਹਿੰਦੇ ਤਰੱਕੀਆਂ ਬਖਸ਼ੇ ਜੀ। ਇਸੇ ਤਰ੍ਹਾਂ ਕਹਿੰਦੇ ਹੁੰਦੇ ਆਪਣੀ ਕਮਿਊਨਿਟੀ ਦੀ, ਆਪਣੀ ਕੌਮ ਦੀ ਸੇਵਾ ਕਰਦੇ ਰਹੋ ਜੀ। ਥੈਂਕ ਯੂ ਜੀ। ਤੇ ਇੱਕ ਸਿਰਫ ਮੈਂ ਬਾਕੀ ਭਰਾਵਾਂ ਦੇ ਦਰਸ਼ਨ ਸਾਹਿਬ, ਇੱਕ ਪ੍ਰਵੀਨ ਸ਼ਰਮਾ ਭਰਾ ਨੂੰ ਨਹੀਂ ਮਿਲੇ ਹਲੇ। ਅੱਜ ਆ ਜਾਓ YouTube ਤੇ ਦੇਖੋ। ਨਹੀਂ ਇਸ ਤਰ੍ਹਾਂ ਹੋ ਗਿਆ ਨਾ, ਪਰ ਜਿਹੜੇ ਪਰਸਨਲ ਜਿਹੜੀ ਫੇਸਬੁੱਕ ਇਹ ਏਦਾਂ ਵੀ ਇਹ ਵੀਕਐਂਡ ਤੇ ਫਿਰ ਕਈ ਵਾਰੀ ਇੱਧਰ ਉੱਧਰ ਚਲੇ ਜਾਂਦਾ ਨਹੀਂ ਇਹ, ਫਿਰ ਨਗਰ ਕੀਰਤਨ ਮਿਸ ਕਰ ਜਾਂਦਾ ਕਈ ਵਾਰੀ ਇਹ। ਕਾਫੀ ਵਾਰ ਮਿਸ ਕਰਕੇ ਚਲੋ ਐਤਕੀ ਕਹਿੰਦੇ ਹੁੰਦੇ ਅਗਲੇ ਸਾਲ ਸੈਕਰਾਮੈਂਟੋ ਆਉਣਾ ਤੇ ਜੁੱਬਾ ਸਿਟੀ ਆਉਣਾ, ਉੱਥੇ ਇਹਨਾਂ ਦੀ ਉਡੀਕ ਰਹੇਗੀ। ਬਿਲਕੁਲ ਜੀ, ਜ਼ਰੂਰ ਮਿਲਣਾ ਜੀ। ਦਰਸ਼ਨ ਹੋਣਗੇ, ਨਹੀਂ ਤਾਂ ਸਾਨੂੰ ਖੁਦ ਆਉਣਾ ਪੈਣਾ ਫਰੀਦਕੋਟ। ਪਿੰਨੀਆਂ ਲੈ ਕੇ ਆਉਣੀ ਆਪਣੇ ਸਾਨੂੰ। ਇਹ ਤੇ ਕੋਈ ਸ਼ੱਕ ਨਹੀਂ, ਪਿੰਨੀਆਂ ਔਰ ਲਾਚੀਆਂ ਵਾਲਾ ਸੌਂਫ ਵਾਲਾ ਦੁੱਧ ਆ, ਉਹ ਤਾਂ ਅਸੀਂ ਕਿਤੇ ਸੈਕਰਾਮੈਂਟੋ ਕਿਸੇ ਕੰਮ ਵੀ ਜਾਈਏ ਤੁਹਾਡੇ ਲੋ ਆ ਜਾਂਦਾ। ਨਹੀਂ ਜੀ, ਜ਼ਰੂਰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੁਖਵਿੰਦਰ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ। ਮੱਲ ਸਿੰਘ ਜੀ, ਹਾਂਜੀ ਜੀ ਆਇਆਂ ਨੂੰ। ਮੱਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਾਲਕ ਰੈਦਰ ਤੋਂ ਬੋਲਦਾ ਜੀ। ਤੁਹਾਨੂੰ ਲੱਖ ਲੱਖ ਵਧਾਈਆਂ, ਸਾਰੇ ਸਟਾਫ ਨੂੰ, ਮਹਾਰਾਜ ਤੁਹਾਡੇ ਪਰਿਵਾਰਾਂ ਨੂੰ, ਤੁਹਾਨੂੰ ਤੇ ਤੁਹਾਡੇ ਰੇਡੀਓ ਸਟੇਸ਼ਨ ਨੂੰ ਚੜ੍ਹਦੀ ਕਲਾ ਰੱਖੇ। ਧੰਨਵਾਦ, ਧੰਨਵਾਦ ਮੱਲ ਸਿੰਘ ਜੀ, ਧੰਨਵਾਦ, ਬੜੀ ਮਿਹਰਬਾਨੀ। ਤੁਹਾਡੇ ਪਰਿਵਾਰਾਂ ਨੂੰ ਵੀ, ਤੁਹਾਨੂੰ ਵੀ, ਸੁਣਨ ਵਾਲਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਮਾਰੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਹਾਂਜੀ, ਆਪਣੇ ਪੰਜਾਬੀ ਰੇਡੀਓ USA ਦੇ ਹੋਸਟ ਤੇ ਦੋਸਤ ਜਗਤਾਰ ਗਿੱਲ ਜੀ ਵੀ ਆਪਣੇ ਨਾਲ ਇਸ ਟਾਈਮ ਜੁੜ ਚੁੱਕੇ ਆ ਜੀ। ਆਓ ਗਿੱਲ ਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਸੋਚਿਆ ਮੈਂ ਆਪਣੀ ਟੀਮ ਨੂੰ ਤੇ ਸਾਰਿਆਂ ਨੂੰ ਵਧਾਈਆਂ ਦੇਣਾ ਤੇ ਵਿੱਚੇ ਮੈਨੂੰ ਵੀ ਆ ਜਾਣੀਆਂ ਵਧਾਈਆਂ। ਜੀ ਆਇਆਂ ਨੂੰ ਵਧਾਈਆਂ ਜੀ, ਵਧਾਈਆਂ ਬਹੁਤ ਬਹੁਤ। ਵਾਹ ਵਾਹ। ਹਾਂਜੀ, ਹੁਣ ਮੈਂ ਇੱਕ ਬਾਜ਼ਾਰ ਤੋਂ ਪੌੜੀ 14 ਸੁਣਦਿਆਂ ਨੂੰ ਹੋ ਗਏ, 9 ਸੁਣਾਉਂਦਿਆਂ ਨੂੰ ਹੋ ਗਏ। ਦੱਸੋ ਕੀ ਮਤਲਬ ਹੈ ਜੀ? ਸਿੱਧਾ ਕਹੋ ਵੀ 9 ਆਉਣੇ ਰੌਂਦਿਆਂ ਨੂੰ ਹੋ ਗਏ ਬਸ। ਨਹੀਂ, ਮੈਂ ਤੈਨੂੰ ਦੱਸਦਾ 14 ਸਾਲ ਪੰਜਾਬੀ ਜਿਹੜੀ ਨੂੰ ਸੁਣਦੇ ਨੂੰ ਹੋ ਗਏ ਤੇ 9 ਸਾਲ ਮੈਂ ਤੁਹਾਡੀ ਟੀਮ ਦਾ ਮੈਂਬਰ ਬਣੇ ਨੂੰ ਹੋ ਗਿਆ। ਬਿਲਕੁਲ, ਕੀ ਬਾਤ ਹੈ। ਹਾਂਜੀ, 2 ਜੂਨ 2015 ਚ ਮੇਰਾ ਪਹਿਲਾ ਪ੍ਰੋਗਰਾਮ ਹੋਇਆ ਸੀ ਜੀ। 9 ਸਾਲ ਮੈਂ ਆਉਣ ਵਾਲੇ ਪ੍ਰੋਗਰਾਮ ਚ ਦੱਸਿਆ ਹੋਇਆ। ਮੈਂ ਅਵੇਅਰ ਕਰਦਾ ਸੀ ਆਪਣਾ ਇਹ ਪ੍ਰੋਗਰਾਮ ਲੱਗ ਜਾਵੇ, ਉਸ ਤੋਂ ਵਾਲੇ ਪ੍ਰੋਗਰਾਮ ਚ ਦੱਸੂਗਾ ਮੈਂ। ਕੀ ਬਾਤ ਹੈ, ਕੀ ਬਾਤ। ਬਹੁਤ ਵਧੀਆ ਜਗਤਾਰ ਗਿੱਲ ਜੀ, ਬਹੁਤ ਸੋਹਣਾ, ਬਹੁਤ ਵਧੀਆ। ਤੁਹਾਡੇ ਪੁਰਾਣੇ ਗੀਤਾਂ ਦੇ ਲੋਕ ਬਹੁਤ ਇੰਜੋਏ ਕਰਦੇ ਆ। ਬਿਲਕੁਲ ਬਿਲਕੁਲ। ਦੇਖੋ, ਪੰਜਾਬੀ ਰੇਡੀਓ USA ਨੇ ਤਾਂ ਆਪਣਾ ਨਾਮ ਵਰਲਡ ਵਾਈਡ ਬਣਾਇਆ ਹੈ, ਸਾਡਾ ਨਾਮ ਵੀ ਬਣਦਾ ਹੈ। ਕਿਤੇ ਵੀ ਜਾਈਦਾ ਤੇ ਜਦੋਂ ਉੱਥੇ ਦੁੱਖ ਸੁੱਖ ਮੌਕੇ ਕੋਈ ਸਪੀਚ ਦੇਣੀ ਪੈਂਦੀ, ਹੁਣ ਤੁਹਾਨੂੰ ਪਿਛਲੇ ਇੱਕ ਦੀ ਦੱਸਦਾ 2 ਵੀਕਾਂ ਪਹਿਲਾਂ ਸਿਆਟਲ ਮੈਂ ਗਿਆ ਤੇ ਮੇਰੀ ਭਤੀਜੀ ਦੀ ਮੈਰਿਜ ਮੈਂ ਆਨੰਦ ਕਾਰਜਾਂ ਤੇ ਉਹਨਾਂ ਦੇ ਲਈ ਥੋੜਾ ਬੋਲਿਆ ਤੇ ਦੇਖ ਲਓ ਵੀ ਜਦੋਂ ਮੈਂ ਉੱਥੇ ਬਾਹਰ ਆਇਆ ਤੇ ਮੇਰੇ ਦੁਆਲੇ 15-20 ਮੁੰਡੇ ਇਕੱਠੇ ਹੋ ਗਏ। ਭਾਈ ਜੀ ਕਹਿੰਦੇ ਤੁਹਾਡਾ ਰੇਡੀਓ ਸੁਣ ਕੇ ਤਾਂ ਅਸੀਂ ਟਰੱਕ ਚਲਾ ਰਹੇ ਹਾਂ। ਕੀ ਬਾਤ ਹੈ, ਕੀ ਬਾਤ ਹੈ। ਤੇ ਬਾਕੀ ਆਪਾਂ ਮਾਲਕਾਂ ਨੂੰ ਬੇਨਤੀ ਕਰਾਂਗੇ ਅਗਲੀ ਫਿਰ 20 ਸਭ ਜਿਹੜਾ ਅਗਲਾ 15ਵੀਂ ਫਿਰ ਧੂਮ-ਧਾਮ ਨਾਲ ਮਨਾਈ ਜਾਵੇ। ਹਾਂਜੀ, ਪਹਿਲੇ ਗੱਲ ਕਰਦੀ ਹੈ ਜਿਵੇਂ ਕਹਿੰਦੇ ਨਾ, ਦੱਸਦੀ ਹੈ ਭਾਈ ਉਹਨਾਂ ਦਾ ਅਗਲੇ ਸਾਲ ਅਸੀਂ ਧੂਮ-ਧਾਮ ਨਾਲ ਬਣਾਉਣੀ ਹੈ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਸ਼ੁਕਰੀਆ, ਚੜ੍ਹਦੀ ਕਲਾ ਹੋਵੇ। ਮੁਬਾਰਕਾਂ ਸਾਰਿਆਂ ਨੂੰ। ਧੰਨਵਾਦ ਜੀ, ਸਭ ਨੂੰ ਮੁਬਾਰਕਾਂ। ਕਸਰ ਤੇ ਅੱਜ ਵੀ ਅਸੀਂ ਕੋਈ ਨਹੀਂ ਛੱਡੀ, 3 ਬੰਦੇ ਸਭ ਕੁਝ ਛੱਡ ਕੇ ਬੈਠੇ ਆ। ਇੱਕ ਬ੍ਰੇਕ ਲੈ ਲਈਏ ਹੁਣ ਛੋਟੀ ਜੀ, ਮਿਹਰਬਾਨੀ, ਜਿੱਦਾਂ ਮੁਨਾਸਿਬ ਸਮਝੋ ਜੀ। ਹਾਂ, ਇੱਕ ਛੋਟੀ ਜੀ ਬ੍ਰੇਕ ਲੈਨੇ ਆ ਤੇ ਉਸ ਤੋਂ ਬਾਅਦ ਪ੍ਰੋਗਰਾਮ ਕੰਟੀਨਿਊ ਰਹੇਗਾ। ਨਜ਼ਰੀਏ ਵਾਲਿਆਂ ਨੂੰ ਆਪਾਂ ਕਹਿ ਦਿੰਨੇ ਆ, ਮਾੜਾ ਜਿਹਾ ਇੰਤਜ਼ਾਰ ਕਰ ਲਓ, ਥੋੜਾ ਜਿਹਾ ਸਾਨੂੰ ਮੌਕਾ ਦਿਓ। ਮਸਾਂ ਹੀ 14 ਸਾਲ ਪੂਰੇ ਹੋਏ। ਤੇ ਮਿਲਦੇ ਆ ਜੀ ਇੱਕ ਛੋਟੀ ਜੀ ਬ੍ਰੇਕ ਤੋਂ ਬਾਅਦ। ਜਿਹੜੇ ਆਨਲਾਈਨ ਵੀ ਜੁੜੇ ਆ ਸਾਡੇ ਨਾਲ, Facebook YouTube ਤੇ ਵੀ ਜੁੜੇ ਆ, ਇਦਾਂ ਹੀ ਜੁੜੇ ਰਹੋ। ਤੁਹਾਨੂੰ ਵੀ ਜਿਹੜਾ ਆ ਕੇ ਇਦਾਂ ਹੀ ਮਿਲਦੇ ਆ।
ਬ੍ਰੇਕ ਤੋਂ ਬਾਅਦ ਇੱਕ ਵਾਰ ਮੁੜ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੇ ਆਪਾਂ 14ਵੀਂ ਵਰ੍ਹੇਗੰਢ ਦੇ ਜਸ਼ਨਾਂ ਦੇ ਵਿੱਚ ਤੁਹਾਡੀਆਂ ਸਭ ਦੀਆਂ ਕਾਲਸ, ਤੁਹਾਡੇ ਸਭ ਦੇ ਵਿਊਜ਼ ਲੈ ਰਹੇ ਹਾਂ। ਇੱਕ ਵਾਰ ਮੁੜ ਤੋਂ ਜੁੜ ਚੁੱਕੇ ਨੇ ਮਸੂਦ ਮਲੀ ਸਾਹਿਬ। ਮਲੀ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਜੀ ਬੜੀ ਮਿਹਰਬਾਨੀ, ਥੈਂਕ ਯੂ ਸੋ ਮਚ ਜੀ, ਧੰਨਵਾਦ। ਔਰ ਮੈਂ ਕੱਲਾ ਨਹੀਂ ਜੁੜਿਆ, ਤੁਸੀਂ ਦੇ ਯਾਰ ਕੀ ਧਮਾਕੇ ਕਰ ਦਿੱਤੇ ਜੀ ਜੀ ਹਾਂਜੀ ਜੀ ਬਿਲਕੁਲ। ਆਪਣੇ ਨਾਲ ਜੁੜ ਚੁੱਕੇ ਨੇ ਪ੍ਰਵੀਨ ਮਸੂਦ ਜੀ। ਪ੍ਰਵੀਨ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੇਰੇ ਲਈ ਸਾਰੇ ਸਰੋਤਿਆਂ ਨੂੰ, ਸਾਰੇ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮਲੀ ਸਾਹਿਬ ਤੇ ਪ੍ਰਵੀਨ ਜੀ ਆਪਾਂ ਵਧੀਆ ਕਾਲਸ ਵੱਲ ਸਰੋਤੇ ਉਡੀਕ ਰਹੇ ਆ ਉਹਨੇ ਜਾਣ। ਹਾਂਜੀ ਬਿਲਕੁਲ। ਬਲਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ ਬਲਵਿੰਦਰ ਕੌਰ ਜੀ, ਤੁਸੀਂ ਆਉਣੇ ਰਹੋ ਜੀ। ਮੇਰਾ ਨਾਮ ਬਲਵਿੰਦਰ ਕੌਰ। ਹਾਂਜੀ ਬਲਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਤੁਹਾਨੂੰ ਸਾਰੀ ਟੀਮ ਨੂੰ ਬਹੁਤ ਵਧਾਈਆਂ ਹੋਣ ਪੰਜਾਬੀ ਰੇਡੀਓ ਜੀ। ਥੈਂਕ ਯੂ ਜੀ। ਹਾਂਜੀ ਅਸੀਂ ਮੈਂ ਜੁੜੀ ਆ ਇਹਨਾਂ ਜਦੋਂ ਜਨਮ ਹੋਇਆ ਸੀ ਦਾ। ਠੀਕ ਹੈ ਜੀ। ਪਹਿਲਾਂ ਅਸੀਂ ਚੜ੍ਹਦੀ ਕਲਾ ਰੇਡੀਓ ਹੁੰਦਾ ਸੀ ਤੇ ਉਹ ਲਾਉਂਦੇ ਸੀ ਤੇ ਸਾਡੇ ਕੋਈ ਆਏ ਨੂਨ ਬੰਦੇ ਸੀ ਜਾਣਨ ਵਾਲੇ, ਉਹ ਕਹਿਣ ਲੱਗੇ ਵੀ ਪੰਜਾਬੀ ਰੇਡੀਓ ਚਾਲੂ ਹੋਇਆ ਨਵਾਂ, ਤੁਸੀਂ ਉਹ ਲਓ। ਅੱਛਾ ਜੀ। ਉਹ ਸਾਡਾ ਰੇਡੀਓ ਲੈ ਗਏ ਘਰ ਤੇ ਉੱਥੇ ਚਿੱਪ ਪਾ ਕੇ ਲਿਆਤੀ। ਉਸ ਦਿਨ ਤੋਂ ਲੈ ਕੇ 2010 ਤੋਂ ਲੈ ਕੇ ਹੁਣ ਤੱਕ ਕਦੀ 3 ਰੇਡੀਓ ਰੱਖੇ ਮੈਂ। ਹਾਂ ਬਾਕੀ ਫੋਨਾਂ ਤੇ ਡਾਊਨਲੋਡ ਕੀਤਾ ਹੈ। ਦੂਜਾ ਮਸੂਦ ਹੋਣੀ ਕਹਿੰਦੇ ਸੀ ਵੀ ਤੂੰ ਕੀ ਖੱਟਿਆ। ਅੱਛਾ ਜੀ। ਰੇਡੀਓ ਤੋਂ ਕੀ ਸੀ? ਮੈਂ ਜੋ ਖੱਟਿਆ ਕਿਸੇ ਦੇ ਨਹੀਂ ਮੇਰਾ ਖੱਟਿਆ ਹੁਣ, ਇਸ ਤੋਂ ਇਹ ਚੀਜ਼ ਜਿਹੜੀ ਖੱਟੀ ਮੈਂ। ਅੱਛਾ ਜੀ। ਮੇਰੇ ਗ੍ਰੈਂਡਸਨ ਦਾ ਜਨਮ 2010 ਦਾ, 2 ਸਾਲ ਦਾ ਜਦੋਂ ਮੈਂ ਰੇਡੀਓ ਤੇ ਲਾਤਾ ਉਹਨੂੰ। ਹਰ ਬੱਚਿਆਂ ਦੇ ਪ੍ਰੋਗਰਾਮ ਚ ਸ਼ੁਰੂ ਤੋਂ ਲੈ ਕੇ ਜਦੋਂ ਤੋਤਲਾ ਬੋਲਦਾ ਸੀ, ਭੈਣ ਜੀ ਬਲਵਿੰਦਰ ਨੂੰ ਪਤਾ ਹੈ, ਤੇ ਉਸ ਤੋਂ ਲੈ ਕੇ ਹੁਣ ਤੱਕ ਬੱਚਿਆਂ ਦਾ ਪ੍ਰੋਗਰਾਮ ਜਿੱਦਾਂ ਦਾ ਬੰਦ ਉਦੋਂ ਤੱਕ ਉਹ ਨਾਲ ਰੇਡੀਓ ਨਾਲ ਅਟੈਚ ਹੋਇਆ ਤੇ ਇੰਨੀ ਕਲੀਅਰ ਪੰਜਾਬੀ ਆ ਉਹਦੀ। ਕਿਆ ਬਾਤ ਹੈ। ਇਹਨਾਂ ਵੀ ਸੁਣਿਆ ਪ੍ਰਵੀਨ ਜੀ ਤੇ ਇੱਕ ਦੋ ਵਾਰੀ ਮੈਂ ਦਿੱਤਾ ਆਪਣੇ ਪ੍ਰੋਗਰਾਮ ਚ, ਉਹਨੇ ਪਾਰਟੀਸਪੇਟ ਕੀਤਾ ਬੁੱਧਵਾਰ ਵਿੱਚ। ਹਾਂਜੀ ਜਦੋਂ ਬੱਚਾ ਹਾਂ ਤੇ ਫਿਰ ਦੂਜਾ ਕਵੀ ਦਿਵਾਰ ਚ 2 ਵਾਰੀ ਬੁੱਧਵਾਰੀ, ਫਿਰ ਮੈਂ ਕਿਹਾ ਤੂੰ ਕੋਈ ਨਹੀਂ ਕਰ ਲੈ ਤੇ ਬੰਦ ਹੋ ਗਿਆ ਨਾ ਬੱਚਿਆਂ ਦਾ ਪ੍ਰੋਗਰਾਮ ਹੋਣਾ, ਤੇ ਉਹ ਮੈਨੂੰ ਬੜਾ ਲੋਸ ਹੋਇਆ। ਪਰ ਮੈਂ ਜੋ ਸਿੱਖਿਆ, ਮੇਰਾ ਬੱਚੇ ਕਿਸੇ ਨੇ ਮੇਰਾ ਇਹ ਗੱਲ ਨਹੀਂ ਕੀਤੀ ਵੀ ਹਾਂ ਕੋਈ ਸਿੱਖਿਆ ਇਹ ਚੀਜ਼। ਇੰਨੀ ਕਲੀਅਰ ਪੰਜਾਬੀ ਤੇ ਇੰਨੀ ਸੋਹਣੀ ਉਹ ਪੰਜਾਬੀ ਪੜ੍ਹਦਾ, ਅੱਜ ਉਹਨੇ ਪੂਰਾ ਪਾਠ ਗੁਰੂ ਗ੍ਰੰਥ ਸਾਹਿਬ ਦਾ ਪਾਠ ਦਾ ਭੋਗ ਪਾਇਆ ਹੈ। ਇਸੇ ਕਰਕੇ ਸਿਰਫ ਪੰਜਾਬੀ ਦੀ ਜਿਹੜੀ ਬਦੌਲਤ ਹੈ ਸਭ ਕੁਝ ਹੋਇਆ ਉਹਨੂੰ। ਥੈਂਕ ਯੂ ਜੀ, ਥੈਂਕ ਯੂ, ਬਹੁਤ ਧੰਨਵਾਦ। ਹਾਂਜੀ ਇਹ ਤਾਲੀ ਕਰਕੇ। ਹਾਂਜੀ ਮੈਂ ਇਹ ਕੁਛ ਕਿਹਾ। ਬਾਕੀ ਜੀ ਮਾਮਾ ਦਾਦੀਆਂ ਜੋੜਦੀਆਂ ਰੇਡੀਓ ਨਾਲ, ਉਹਨਾਂ ਨੂੰ ਚਾਹੀਦਾ ਥੋੜਾ ਜਿਹਾ ਬੱਚਿਆਂ ਦੇ ਵਿੱਚ ਕੁਝ ਇਨਕਰੇਜਮੈਂਟ ਪਾਉਣਾ। ਬਿਲਕੁਲ ਹਾਂ, ਕਿਉਂਕਿ ਆਹ ਚੱਲ ਜਾਣਾ ਬੱਚਿਆਂ ਨੇ ਗਾਂ ਅੱਗੇ ਆਉਣਾ, ਇਹਨਾਂ ਨੂੰ ਸਿਖਾਉਣ ਕੁਛ। ਉਹਨਾਂ ਦੀ ਇਹ ਐਪਰੀਸ਼ੀਏਸ਼ਨ ਹੈ ਉਹਨਾਂ ਨੂੰ, ਬੱਚਿਆਂ ਨੂੰ ਸਿਖਾਉਣ ਵਾਸਤੇ। ਤੇ ਤੁਹਾਡਾ ਤੇ ਬਹੁਤ ਵੱਡਾ ਯੋਗਦਾਨ ਆ, ਜਿੰਨਾ ਤੁਸੀਂ ਮੈਂ ਦੱਸ ਨਹੀਂ ਸਕਦੇ ਵੀ ਕਿੰਨਾ ਸਾਡਾ ਜੀਵਨ ਬਦਲੀ ਕੀਤਾ ਹੈ। ਥੈਂਕ ਯੂ ਜੀ, ਥੈਂਕ ਯੂ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ ਜੀ। ਆਪਣੇ ਅਗਲੇ ਕਾਲਰ ਨੇ ਬਲਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਬਲਵਿੰਦਰ ਸਿੰਘ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਪ੍ਰਵੀਨ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਯੂਐਸਏ ਦੀ ਟੀਮ, ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲੱਖ ਵਧਾਈ। ਤੇ ਮਸੂਦ ਮਲੀ ਨੂੰ ਤੇ ਪ੍ਰਵੀਨ ਜੀ ਮਲੀ ਨੂੰ ਅੱਡ ਤੋਂ ਵਧਾਈ। ਜੀ ਥੈਂਕ ਯੂ, ਬਹੁਤ ਧੰਨਵਾਦ ਤੁਹਾਡਾ। ਤੇ ਅਸੀਂ ਪਹਿਲੇ ਦਿਨ ਤੋਂ ਜੁੜੇ ਹੋਏ ਹਾਂ ਜੀ। ਜਿੱਦਣ ਆਹ ਸਟੂਡੀਓ ਖੋਲੇ ਸੀ ਆਪਣਾ ਫ੍ਰਿਜਨ ਵਾਲਾ, ਉਦੋਂ ਰਾਜਕਰਨ ਤੇ ਦਿਲਪ੍ਰੀਤ ਤੇ ਮੈਂ 3 ਜਾਣੇ ਸੀਗੇ। ਠੀਕ ਹੈ ਜੀ। ਤੇ ਇਹ ਹਿਸਾਬ ਲਾ ਲਓ ਵੀ ਦੇਖ ਲਓ, ਅੱਜ ਤੋਂ 14 ਸਾਲ ਪਹਿਲਾਂ ਜਦੋਂ ਕਮੈਂਟਰੀ ਹੁੰਦੀ ਸੀ ਜਾਂ ਵੋਟਾਂ ਦੀ ਗਿਣਤੀ ਹੁੰਦੀ ਸੀ, ਅਸੀਂ ਰਾਤ ਨੂੰ ਜਾਗ ਕੇ ਹਰਵਿੰਦਰ ਕੰਗ, ਰਾਜਕਰਨ, 2-3 ਮੁੰਡੇ ਹੋਰ ਹੁੰਦੇ ਸੀਗੇ ਜੀ। ਤੇ ਹੁਣ 14 ਸਾਲਾਂ ਦੇ ਵਿੱਚ ਆਪ ਵੀ ਚੇਤੇ ਭੁੱਲ ਗਏ, ਕਿਉਂਕਿ ਮੁੰਡੇ ਵੀ ਆਉਣ ਹਟ ਗਏ ਤੇ ਬਹੁਤ ਮੁੰਡੇ ਆਏ, ਬਹੁਤ ਮੁੰਡੇ ਗਏ, ਪਰ ਅਸੀਂ ਨਾਲ ਹੀ ਆ ਉਦੋਂ। ਧੰਨਵਾਦ, ਥੈਂਕ ਯੂ। ਰੇਡੀਓ ਇੱਕ ਲਿਵਿੰਗ ਰੂਮ ਚੱਲਦਾ, ਇੱਕ ਰੂਮ ਦੇ ਵਿੱਚ ਚੱਲਦਾ। ਥੈਂਕ ਯੂ ਜੀ। ਇਸੇ ਤਰ੍ਹਾਂ ਹੀ ਆਪਾਂ ਹੁਣ ਮਸੂਦ ਮਲੀ ਦਾ ਮੈਂ ਮੈਸੇਂਜਰ ਤੇ ਫੇਸਬੁੱਕ ਤੇ ਜੁੜਿਆ ਹੋਇਆ ਹੈਗਾ, ਮੈਸੇਜ ਮੈਂ ਕਰ ਦਿੰਦਾ ਹੁੰਦਾ ਇਹਨਾਂ ਨੂੰ ਜੀ। ਤੇ ਜਾਣੀ ਇਹ ਹੈ ਵੀ ਜਦੋਂ ਇਹ ਪਾਕਿਸਤਾਨ ਸੀ, ਪਾਕਿਸਤਾਨ ਤੋਂ ਵੀ ਇਹਨਾਂ ਨੇ ਉੱਥੋਂ ਲਾਈਵ ਕਵਰੇਜ ਦੇਣੀ, ਉਦੋਂ ਵੀ ਬੜਾ ਵਧੀਆ ਲੱਗਦਾ ਸੀ। ਇਹੀ ਲੱਗਦਾ ਹੁੰਦਾ ਸੀ ਪਤਾ ਨਹੀਂ ਪਾਕਿਸਤਾਨ ਹੀ ਬੈਠੇ। ਬਹੁਤ ਧੰਨਵਾਦ। ਬੜੀ ਅਪਾਰ ਕਿਰਪਾ ਸੀ ਇਹਨਾਂ ਦਾ, ਬੜਾ ਬੜਭਾਗਾ ਸਮਾਂ ਸੀਗਾ ਜਿਹੜਾ ਇਹ ਇੰਨਾ ਟਾਈਮ ਕੱਢ ਕੇ ਜਾਂਦੇ ਸੀ, ਨਾਲੇ ਗੁਰੂਆਂ ਦੇ ਦਰਸ਼ਨ ਕਰਦੇ ਸੀ, ਨਾਲੇ ਲੋਕਾਂ ਨੂੰ ਬਿਲਕੁਲ ਸੌਂਦੇ ਤਾਂ ਨਹੀਂ, ਮਤਲਬ ਸੌਂਦੇ ਤਾਂ ਸੀ ਨਾ। ਜੀ ਧੰਨਵਾਦ ਤੁਹਾਡਾ, ਤੁਸੀਂ ਕਬੂਲਿਆ, ਬਹੁਤ ਧੰਨਵਾਦ ਤੁਹਾਡਾ, ਜਿੰਦੇ ਵਾਸਤੇ ਬਹੁਤ ਧੰਨਵਾਦ ਜੀ ਬਲਵਿੰਦਰ ਜੀ, ਬਹੁਤ ਧੰਨਵਾਦ ਤੁਹਾਡਾ। ਆਪਣੇ ਨਾਲ ਅਗਲੇ ਕਾਲਰ ਜੁੜੇ ਨੇ ਰਮਿੰਦਰ ਸਿੰਘ ਬਸਰਾਜ ਜੀ, ਮਾਫ ਕਰਨਾ ਰਮਿੰਦਰ ਸਿੰਘ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਰਮਿੰਦਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਥੈਂਕ ਯੂ ਜੀ, ਥੈਂਕ ਯੂ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅਸੀਂ ਵੀ 14 ਸਾਲ ਦੇ ਜੁੜੇ ਆ ਜੀ ਤੁਹਾਡੇ ਨਾਲ। ਜੀ ਜੀ, ਥੈਂਕ ਯੂ। ਕਿੱਥੋਂ ਕਾਲ ਕਰ ਰਹੇ ਹੋ ਤੁਸੀਂ? ਮੈਂ ਬੇਕਰ ਸਟਰੀਟ ਤੋਂ ਬੋਲਦਾ, ਰਵਿੰਦਰ ਸਿੰਘ ਬਸਰਾ। ਠੀਕ ਹੈ ਜੀ, ਠੀਕ ਹੈ, ਥੈਂਕ ਯੂ ਜੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਮਲ ਬੰਗਾ ਜੀ, ਸਤਿ ਸ਼੍ਰੀ ਅਕਾਲ ਕਮਲ ਜੀ, ਤੁਸੀਂ ਆਉਣੇ ਰਹੋ ਜੀ। ਕਮਲ ਜੀ ਤੁਸੀਂ ਆਉਣੇ ਰਹੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ। ਅੱਜ ਨਾ ਤੁਸੀਂ ਇੱਕ ਹੋਕਾ ਦੇ ਦਿਓ ਰੇਡੀਓ ਤੇ ਜੀ, ਵੀ ਅੱਜ ਟਾਈਮ ਦੀ ਪਾਬੰਦੀ ਹੈ, ਲਾਈਨਾਂ ਲੱਗੀਆਂ ਆ ਤੇ 100 ਹੱਥ ਰੱਸਾ ਤੇ ਸਿਰੇ ਤੇ ਗੰਢ। ਹੁਣ ਪਿਆਰ ਏਡਾ ਢੁਕਵਾਂ ਤੁਹਾਡਾ ਸਾਰਿਆਂ ਦਾ, ਕੀ ਕਰੀਏ? ਇਹ ਖਿਆਲ ਤੁਸੀਂ ਆਪ ਕਰਨਾ। ਨਹੀਂ, ਉਦਾਂ ਮੈਂ ਗੱਲ ਕਰਦਾ, ਪਤਾ ਕੀ ਆ, ਪਰਸਨਲ ਸਟੋਰੀਆਂ ਮੇਰੇ ਕੋਲ ਵੀ ਬਹੁਤ ਆ, ਹਰ ਬੰਦੇ ਕੋਲ ਹੈ ਨਾ। ਹਾਂਜੀ ਹਾਂਜੀ। ਤੇ ਤੁਸੀਂ, ਤੁਹਾਡੇ ਕੋਲ ਤਾਂ ਸਾਰੇ ਸੌਦਾ ਹੈਗਾ, 100 ਹੱਥ ਰੱਸਾ ਸਿਰੇ ਤੇ ਗੰਢ, ਵੀ ਅੱਜ ਇਹੀ ਫਾਰਮੂਲਾ ਚੱਲਣਾ। ਕੋਈ ਨਾ ਕੋਈ ਨਾ ਕੋਈ ਨਾ, ਵਧਾਈਆਂ ਤੁਹਾਨੂੰ ਬਹੁਤ ਬਹੁਤ, 14 ਸਾਲ ਪੂਰੇ ਹੋਣ ਦੇ। ਨਹੀਂ ਜੀ, ਇੱਕ ਮੈਂ ਸ਼ੇਅਰ ਜ਼ਰੂਰ ਪੇਸ਼ ਕਰਨਾ, ਜੋ ਕੁਝ ਮੈਨੂੰ ਬਖਸ਼ਿਆ ਰੱਬ ਨੇ। ਜੀ ਜੀ, ਥੈਂਕ ਯੂ, ਥੈਂਕ ਯੂ। ਪੰਜਾਬੀ ਰੇਡੀਓ USA ਨੂੰ 14ਵੇਂ ਵਰ੍ਹੇਗੰਢ ਦੀ ਵਧਾਈ ਹੋਵੇ ਜੀ। ਤੇ ਨਾਲ ਨਾਲ ਸਾਰੀ ਟੀਮ ਨੂੰ ਜੀ ਹੁਨਰ ਤੇ ਤਰੱਕੀ ਸਹਾਈ ਹੋਵੇ। ਵਾਹ ਜੀ ਵਾਹ, ਵਾਹ ਜੀ ਵਾਹ। ਹੁਨਰ ਤੇ ਤਰੱਕੀ ਸਹਾਈ ਹੋਵੇ। ਥੈਂਕ ਯੂ ਤੁਹਾਡੇ ਟਾਈਮ ਦਾ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ, ਥੈਂਕ ਯੂ। ਹਰਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਹਰਜਿੰਦਰ ਜੀ ਤੁਸੀਂ ਆਉਣੇ ਰਹੋ ਜੀ। ਹਾਂਜੀ ਹਰਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਹਰਜਿੰਦਰ ਜੀ ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ, ਥੈਂਕ ਯੂ। ਤੂੰ ਕਾਲ ਦੁਬਾਰਾ ਕਰ ਲਿਓ। ਜਸਪਾਲ ਜੀ ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਹਾਂਜੀ, ਸਾਰਿਆਂ ਨੂੰ, ਸਾਰੇ ਟੀਮ ਨੂੰ ਜੀ ਤੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਕਿਹੜੇ ਕਿਹੜੇ ਪੱਖ ਤੋਂ ਮੈਂ ਤੁਹਾਡੀ ਸਲਾਹਨਾ ਕਰਾਂ, ਚਾਹੇ ਗੁਰਬਾਣੀ ਤੋਂ, ਚਾਹੇ ਖਬਰਾਂ ਤੋਂ, ਤੇ ਬਾਕੀ ਵੀ ਹੈਲਥ ਦੇ ਪ੍ਰੋਗਰਾਮ, ਸਾਰੇ ਪ੍ਰੋਗਰਾਮ ਤੁਹਾਡੇ ਸੁਣੀਦੇ ਆ। ਮੇਰੇ ਕੋਲ, ਮੈਂ ਇੰਨਾ ਟਾਈਮ ਨਹੀਂ ਤੁਹਾਡਾ ਵੇਸਟ ਕਰਨਾ ਚਾਹੁੰਦਾ। ਸਾਰੇ ਜਿੰਨੇ, ਹਾਂਜੀ, ਤੁਹਾਨੂੰ ਲੱਖ ਲੱਖ ਵਧਾਈ ਹੋਵੇ 14ਵੀਂ ਵਰ੍ਹੇਗੰਢ ਤੇ। ਹਰਜੋਤ ਸਿੰਘ ਹੋਏ, ਬਲਵਿੰਦਰ ਕੌਰ ਤੇ ਆਪਣੇ ਰਾਜਵੀਰ ਜੀ, ਤੇ ਮੱਲੀ ਸਾਹਿਬ, ਮਿਸੇਜ ਮੱਲੀ, ਪ੍ਰਵੀਨ ਮੱਲੀ ਤੇ ਪ੍ਰਵੀਨ ਸ਼ਰਮਾ ਜੀ, ਥੈਂਕ ਯੂ, ਥੈਂਕ ਯੂ। ਸਾਰੇ ਅਮਰਜੀਤ ਹੋਇਆ, ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਧੰਨਵਾਦ ਜੀ, ਥੈਂਕ ਯੂ। ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਥੈਂਕ ਯੂ ਤੁਹਾਡਾ ਬਹੁਤ ਬਹੁਤ। ਸੋ ਆਪਣੇ ਅਗਲੇ ਕਾਲਰ ਨੇ ਸੁਖਵਿੰਦਰ ਕੌਰ ਜੀ। ਸਤਿ ਸ਼੍ਰੀ ਅਕਾਲ ਸੁਖਵਿੰਦਰ ਕੌਰ ਜੀ, ਤੁਸੀਂ ਆਉਣੇ ਰਹੋ ਜੀ। ਸੁਖਵਿੰਦਰ ਕੌਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੁਖਵਿੰਦਰ? ਹਾਂਜੀ ਹਾਂਜੀ ਜੀ। ਵੀਰ ਜੀ ਤੁਹਾਨੂੰ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਹੋਵੇ, ਲੱਖ ਲੱਖ ਜੀ। ਧੰਨਵਾਦ ਜੀ, ਥੈਂਕ ਯੂ। ਅਸੀਂ ਤਾਂ ਜੀ ਹੁਣੇ ਹੀ ਜੁੜੇ ਆ, ਜ਼ਿਆਦਾ ਦੇਰ ਨਹੀਂ ਹੋਈ, 2 ਸਾਲ ਹੋਏ। ਕੋਈ ਗੱਲ ਨਹੀਂ ਜੀ, ਜੀ ਜੀ ਹਾਂ। ਤੁਹਾਨੂੰ ਕੋਟੀ ਕੋਟੀ ਪ੍ਰਣਾਮ, ਕੋਟੀ ਕੋਟੀ ਵਧਾਈਆਂ, ਬਹੁਤ ਬਹੁਤ ਥੈਂਕ ਯੂ ਜੀ। ਜਿਹੜਾ ਲਫ਼ਜ਼ਾਂ ਵਿੱਚ ਤੁਹਾਡਾ ਸ਼ੁਕਰੀਆ ਅਦਾ ਕਰੇ, ਉਹ ਵੀ ਨਹੀਂ, ਸਾਨੂੰ ਲਫ਼ਜ਼ ਵੀ ਨਹੀਂ ਆਉਂਦੇ। ਤੁਹਾਡਾ ਆਣਾ, ਇਹਨੀ ਸਲਾਹਨਾ ਕਰ ਲੈਣਾ, ਇਹ ਸ਼ੁਕਰੀਆ ਨਹੀਂ ਜੀ, ਇਹ ਤੇ ਸ਼ਾਬਾਸ਼ੀ ਹੈ। ਪਰ ਸਾਨੂੰ ਤੁਹਾਡੀ ਇਸੇ ਤਬਕੀ ਦੀ ਲੋੜ ਹੈ। ਹਾਂਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ। ਚੱਕ ਭਰ ਕੇ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਜਿੰਨਾ ਚਿਰ ਤੁਹਾਡੀ ਆਵਾਜ਼ ਨਹੀਂ ਸੁਣਦੇ, ਉਹਨਾਂ ਚਿਰ ਸਾਨੂੰ ਸ਼ਾਂਤੀ ਨਹੀਂ ਮਿਲਦੀ। ਥੈਂਕ ਯੂ, ਥੈਂਕ ਯੂ, ਤੁਸੀਂ ਇੰਨਾ ਮਾਣਦੇ ਹੋ। ਹਾਂਜੀ, ਥੈਂਕ ਯੂ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਥੈਂਕ ਯੂ। ਬਲਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ। ਬਲਵਿੰਦਰ ਕੌਰ ਜੀ ਤੁਸੀਂ ਆਉਣੇ ਰਹੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਵਿੰਦਰ ਕੌਰ ਬੋਲੋ, ਸਤਿ ਸ਼੍ਰੀ ਅਕਾਲ। ਰੇਡੀਓ ਟੀਮ ਨੂੰ ਸਭ ਨੂੰ ਸਤਿ ਸ਼੍ਰੀ ਅਕਾਲ, ਲੱਖ ਲੱਖ ਵਧਾਈ ਹੋਵੇ। ਥੈਂਕ ਯੂ ਜੀ, ਥੈਂਕ ਯੂ। ਮੰਨੀ ਭਾਈ, ਡਬਲ ਵਧਾਈਆਂ ਹੋ ਗਈਆਂ ਤੁਹਾਡੇ। ਬਿਲਕੁਲ ਜੀ, ਮੈਂ ਟੋਕਰਾ ਚੁੱਕ ਲੈਣਾ ਭਾਰਦਾ ਜੀ, ਇਹ ਕਰਮ ਰੱਬ ਵੱਲੋਂ ਹੁੰਦੇ ਰਹਿਣ ਜੀ। ਥੈਂਕ ਯੂ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਦਿਨ ਤੁਸੀਂ ਰਸ ਚੌਗਣੀ ਹੋਵੇ। ਜੀ ਜੀ, ਥੈਂਕ ਯੂ, ਬਹੁਤ ਧੰਨਵਾਦ। ਆਪਣਾ ਜਿੰਨਾ ਚਿਰ ਅਸੀਂ ਰੇਡੀਓ ਨਾ ਸੁਣੀ, ਸਾਨੂੰ ਤਾਂ ਚੈਨ ਨਹੀਂ ਆਉਂਦੀ। ਤੁਸੀਂ ਬਹੁਤ ਸਾਨੂੰ ਆਰੇ ਲਾ ਦਿੱਤਾ ਆ ਟੀਵੀ ਵਿੱਚ ਸਾਡੇ। ਜੀ ਜੀ, ਥੈਂਕ ਯੂ, ਥੈਂਕ ਯੂ, ਤੁਸੀਂ ਇੰਨਾ ਬਹੁਤ ਮਾਣ ਦਿੱਤਾ, ਤੁਸੀਂ ਮਾਨਤਾ ਦਿੱਤੀ। ਬਹੁਤ ਸੋਹਣੇ ਤੁਸੀਂ ਪ੍ਰੋਗਰਾਮ ਦਿੱਤੇ 24 ਘੰਟੇ। ਥੈਂਕ ਯੂ ਜੀ, ਥੈਂਕ ਯੂ ਜੀ ਜੀ, ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਗੁਰਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ। ਗੁਰਦੀਪ ਜੀ ਤੁਸੀਂ ਆਉਣੇ ਰਹੋ ਜੀ। ਗੁਰਦੀਪ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਗੁਰਦੀਪ ਸਿੰਘ ਢਾਲੀਵਾਲ ਬੋਲਦਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਰੇਡੀਓ ਸਟੇਸ਼ਨ ਦੇ 14 ਸਾਲ ਹੋ ਗਏ, ਉਹਦੀ ਬਹੁਤ ਬਹੁਤ ਵਧਾਈ ਤੇ ਸਾਰੀ ਟੀਮ ਨੂੰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਤੇ ਰੇਡੀਓ ਨੂੰ ਬਹੁਤ ਬਹੁਤ ਤਰੱਕੀ ਦੇਵੇ। ਸਾਰੇ ਜਿੰਨੇ ਵੀ ਮਤਲਬ ਪ੍ਰੋਗਰਾਮ ਦੇਣ ਵਾਲੀ ਟੀਮ ਹੈ, ਬਹੁਤ ਸਾਰੇ ਨਾਇਸ ਇੱਕ ਦੂਏ ਤੋਂ ਵੱਧ ਤੇ ਸਾਰਿਆਂ ਦੀ ਪਰਮਾਤਮਾ ਲੰਮੀ ਉਮਰ ਕਰੇ, ਤਾਂ ਤਰੱਕੀ ਦੇਵੇ, ਪਿਆਰ ਵਧਾਵੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਰੇਡੀਓ। ਜੀ ਧੰਨਵਾਦ ਜੀ, ਥੈਂਕ ਯੂ ਥੈਂਕ ਯੂ ਥੈਂਕ ਯੂ ਜੀ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਰਭਜਨ ਕੌਰ ਜੀ, ਸਤਿ ਸ਼੍ਰੀ ਅਕਾਲ ਹਰਭਜਨ ਕੌਰ ਜੀ, ਤੁਸੀਂ ਆਉਣੇ ਰਹੋ ਜੀ। ਹਾਂਜੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਵਧਾਈਆਂ ਸਾਰੀ ਟੀਮ ਨੂੰ, ਪੁੱਤ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ, ਥੈਂਕ ਯੂ। ਧੰਨਵਾਦ ਤੁਹਾਡਾ। ਦਿਨ ਦੁਗਣੀ ਕਰੇ ਪ੍ਰਮਾਤਮਾ, ਰਾਤ ਚੌਗੁਣੀ ਕਰੇ, ਹੋ ਤੁਸੀਂ। ਸਾਡੇ ਵਰਗੇ ਬਜ਼ੁਰਗਾਂ ਦੀਆਂ ਉਮਰਾਂ ਵੱਧ ਗਈਆਂ, ਪੁੱਤ ਇਕੱਲੇਪਣ ਨੂੰ ਬਹੁਤ ਔਖਾ ਸੀ। ਧੰਨਵਾਦ ਜੀ ਧੰਨਵਾਦ, ਥੈਂਕ ਯੂ। ਤੁਹਾਡੀਆਂ ਦੁਆਵਾਂ ਜੀ, ਰੇਡੀਓ ਜਿਹੜਾ ਚੱਲ ਰਿਹਾ ਤੁਹਾਡੀਆਂ ਦੁਆਵਾਂ ਕਰਕੇ। ਫਿਰ ਵੀਰਵਾਰ ਨੂੰ ਦੇਖ ਲਾ ਬੁਝਾਰਤਾਂ ਹੁੰਦੀਆਂ, ਫਿਰ ਸਵੇਰੇ ਮੰਜੀ ਸਾਹਿਬ ਤੋਂ ਕਥਾ ਆਉਂਦੀ ਆ, ਉਹ ਬਹੁਤ ਕਰਮ ਵਾਲੇ ਆ ਜਿਨ੍ਹਾਂ ਦੇ ਕੰਨਾਂ 'ਚ ਪੈਂਦੀ ਆ ਪੁੱਤ ਜੀ। ਥੈਂਕ ਯੂ ਜੀ। ਉਸ ਤੋਂ ਬਾਅਦ 8 ਵਜੇ ਖਬਰਾਂ ਆ ਜਾਂਦੀਆਂ, ਬਹੁਤ ਰੰਗ ਭਾਗ ਲਾਏ ਪਏ ਆ ਜੀ। ਬਿਲਕੁਲ ਬਿਲਕੁਲ ਬਿਲਕੁਲ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਬਲਵਿੰਦਰ ਤੋਂ ਲਾ ਕੇ ਪ੍ਰਵੀਨ ਨੂੰ, ਮਸੂਦ ਮੱਲੀ ਨੂੰ ਜੀ। ਥੈਂਕ ਯੂ ਸਾਨੂੰ ਮੈਨੂੰ ਨਾ ਭੁੱਲ ਜਾਂਦੇ ਰਾਜੇ, ਭੁੱਲ ਜਾਂਦੀ ਆ ਹੁਣ। ਕੋਈ ਨਾ ਰੇਡੀਓ ਨੂੰ ਕਹਿਦਾ ਸਾਡੇ ਸਭ ਤੱਕ ਆ ਗਿਆ, ਰੇਡੀਓ ਦਾ ਨਾਮ ਤੁਸੀਂ ਲੈ ਲਿਆ, ਮਿਲ ਸਹੀ ਸਾਰੇ। ਹਾਂਜੀ ਹਾਂਜੀ, ਸਿਆਣੇ ਕਹਿੰਦੇ ਤੈਨੂੰ ਹੋ ਕੇ ਫਿਰ ਮੈਂ ਕੱਟ ਦਿੰਦੀ ਆ, ਰੋਟੀ ਖਾਣ ਚਲੀ ਗਈ, ਕੁੜੀਆਂ ਕਹਿੰਦੇ ਰੋਟੀ ਗਰਮਾ ਕਾਲਾ ਮਾਤਾ ਤੇ ਠੰਡੀ ਹੋ ਜੂ। ਅੱਛਾ ਜੀ। ਫਿਰ ਮੈਂ ਰੋਟੀ ਖਾਣ ਚਲੀ ਗਈ, ਪੁੱਤ ਮੈਂ ਤਾਂ ਤੁਰ ਨਹੀਂ ਹੁੰਦਾ, ਮੈਂ ਲੱਤਾਂ ਨਹੀਂ ਚੱਲਦੀਆਂ ਮੇਰੀਆਂ, ਸ਼ੂਗਰ ਦਾ ਅਟੈਕ ਹੋ ਗਿਆ ਸੀ, ਹੁਣ ਘਟ ਗਿਆ ਵਾਲਾ। ਜੀ ਜੀ, ਬਹੁਤ ਧੰਨਵਾਦ ਜੀ। ਮੈਂ ਬੈੱਡ ਤੇ ਪਈ ਰਹਿੰਦੀ ਆ, ਬਸ ਮੈਨੂੰ ਤਾਂ ਬਹੁਤ ਮੌਜ ਵੱਜੀ ਵੀ ਆ ਕੁੱਤੇ ਦੀ। ਜੀ ਜੀ ਧੰਨਵਾਦ। ਬਹੁਤ ਕੁੱਤਿਆਂ ਪੜੋਤਿਆਂ ਵਾਲਾ ਕਰੇ ਪਰਮਾਤਮਾ ਤੁਹਾਨੂੰ। ਥੈਂਕ ਯੂ ਥੈਂਕ ਯੂ ਜੀ, ਥੈਂਕ ਯੂ ਬਹੁਤ ਧੰਨਵਾਦ। ਮਨਿੰਦਰ ਸਿੱਧੂ ਜੀ ਸਾਡੇ ਨਾਲ ਜੀ ਸੋਸ਼ਲ ਮੀਡੀਆ ਰਾਹੀਂ ਜੁੜੇ, ਫੇਸਬੁੱਕ ਔਰ YouTube ਰਾਹੀਂ। ਇਸ ਤੋਂ ਅੱਡ ਜੀ ਮਨਜੀਤ ਸਿੰਧੂ ਨੇ ਜਿਹੜੇ ਉਹ ਨੇ, ਸੁਨੀਤਾ ਸਿੰਘ ਨੇ ਜਿਹੜੇ ਸੁਨੀਤਾ ਸਿੰਘ ਜੀ ਉਹ ਨੇ, ਔਰ ਇਸ ਤੋਂ ਅੱਡ ਜੀ ਸਾਡੇ ਬਾਕੀ ਜਿਹੜੇ ਚਾਹਤਕਾਰ ਨੇ ਜਿਹੜੇ ਪਿਆਰ ਇਸ ਵੇਲੇ ਦੇ ਰਹੇ ਨੇ, ਉਹਨਾਂ ਦੇ ਵਿੱਚ ਰੋਜ਼ਲੀਨ ਬਾਟੀਆ ਔਰ ਬਲਵਿੰਦਰ ਸਿੰਘ ਜੀ, ਇਹ ਸਭ ਸਾਡੇ ਨਾਲ ਜੁੜੇ ਹੋਏ। ਬਹੁਤ ਧੰਨਵਾਦ। ਪੰਜਾਬੀ ਰੇਡੀਓ USA ਦੀ ਇਹ ਲਾਈਵ ਟ੍ਰਾਂਸਮਿਸ਼ਨ ਸਾਡੇ ਰੇਡੀਓ ਨੈਟਵਰਕ ਕੇ ਨੈਸ਼ਨਲ ਔਰ ਇੰਟਰਨੈਸ਼ਨਲੀ ਤੁਸੀਂ ਸੁਣ ਹੀ ਰਹੇ ਜੇ। ਇਸ ਤੋਂ ਅੱਡ ਤੁਸੀਂ ਪੰਜਾਬੀ ਰੇਡੀਓ USA ਦੇ ਫੇਸਬੁੱਕ ਪੇਜ, ਇੰਸਟਾਗ੍ਰਾਮ, ਟਵਿੱਟਰ ਔਰ ਟਿਕਟੌਕ ਦੇ ਨਾਲ ਨਾਲ ਸਾਡੇ YouTube ਚੈਨਲ ਤੇ ਵੀ ਸਾਨੂੰ ਦੇਖ ਸਕਦੇ ਜੀ। ਬਿਲਕੁਲ। ਚਰਨਜੀਤ ਕੌਰ, ਸੁਨੀਤਾ ਸਿੰਘ ਤੇ ਇਹਦੇ ਨਾਲ ਜਸਵੀਰ ਕੌਰ ਜੀ, ਇਹ ਫੇਸਬੁੱਕ ਤੇ ਜੁੜੇ ਹੋਏ ਨੇ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਔਰ ਤੁਹਾਡੀਆਂ ਰਾਇਆਂ ਦਾ, ਤੁਹਾਡੇ ਕਮੈਂਟਸ ਦਾ। ਲਵਲੀ ਮਹਿੰਦੀਪੁਰੀ ਆ ਜੀ, ਇਹ ਵੀ ਫੇਸਬੁੱਕ ਦੇ ਉੱਤੇ ਆਪਾਂ ਨੂੰ ਦੇਖ ਰਹੇ ਨੇ। ਪਰਮਜੀਤ ਕੌਰ ਪੰਮੀ ਜੀ ਇਹ ਕਹਿ ਰਹੇ ਨੇ ਕੋਟ ਵਧਾਈ ਜੀ 14ਵੀਂ ਵਰ੍ਹੇਗੰਢ ਦੇ ਉੱਤੇ। ਤੇ ਇਸੇ ਤਰ੍ਹਾਂ ਆਪਾਂ ਨੂੰ ਨਰਿੰਦਰ ਸਿੰਘ ਜੀ, ਹਰਦੀਪ ਰੈਂਪੀ ਉੱਪਲ ਜੀ, ਜਰਨੈਲ ਸਿੰਘ ਜੀ, ਇਹ ਸਾਰੇ, ਕਿਰਨਪ੍ਰੀਤ ਕੌਰ ਜੀ, ਚਮਕੌਰ ਬਰਾੜ ਜੀ, ਸਾਰੇ ਫੇਸਬੁੱਕ ਤੇ ਆਪਾਂ ਨੂੰ ਦੇਖ ਰਹੇ ਨੇ। ਸਰਬਜੀਤ ਗਰੇਵਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਕਾਲਸ ਦੇ ਵੱਲ ਚੱਲਦੇ ਹਾਂ। ਰੂਬੀ ਘੁੰਮਣ ਜੀ, ਸਤਿ ਸ਼੍ਰੀ ਅਕਾਲ ਰੂਬੀ ਜੀ, ਤੁਸੀਂ ਆਉਣੇ ਰਹੋ ਜੀ। ਰੂਬੀ ਘੁੰਮਣ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਦੀ USA ਪੰਜਾਬੀ ਰੇਡੀਓ ਦੀ ਟੀਮ ਨੂੰ ਸਾਰੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਜੀ ਥੈਂਕ ਯੂ, ਬਹੁਤ ਧੰਨਵਾਦ। ਹਾਂਜੀ ਹਾਂਜੀ, ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਸਾਰਿਆਂ ਲਈ, ਬਜ਼ੁਰਗਾਂ ਲਈ, ਬੱਚਿਆਂ ਲਈ। ਔਰ ਸਵੇਰੇ ਤੁਸੀਂ ਜਿਹੜਾ ਪ੍ਰੋਗਰਾਮ ਗੁਰਬਾਣੀ ਦਾ ਹੁੰਦਾ, ਬਹੁਤ ਅੱਛੀ ਸੇਵਾ ਕਰ ਰਹੇ ਹੋ। ਔਰ ਮੈਂ ਇਹੀ ਕਹਿੰਦੀ ਹਾਂ, ਜਿਹੜੀ ਆਪਣੀ ਪੰਜਾਬੀ ਰੇਡੀਓ USA ਦੀ ਟੀਮ ਹੈ, ਮਹਾਰਾਜ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਥੈਂਕ ਯੂ ਬਹੁਤ ਧੰਨਵਾਦ ਜੀ। ਸਰਬਜੀਤ ਸਿੰਘ ਸਰਾਂ ਜੀ ਕਰਮਨ ਤੋਂ, ਸਤਿ ਸ਼੍ਰੀ ਅਕਾਲ ਸਰਬਜੀਤ ਸਿੰਘ ਜੀ, ਤੁਸੀਂ ਆਉਣੇ ਰਹੋ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਵਧਾਈਆਂ ਜੀ ਮਹਾਰਾਜ। ਤੁਸੀਂ ਪੰਜਾਬੀ ਰੇਡੀਓ USA ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਸਮੁੱਚੀ ਟੀਮ। ਜਿਸ ਤਰ੍ਹਾਂ ਪਿਛਲੇ ਸਾਲਾਂ ਤੋਂ ਘਰੇ ਬੈਠਿਆਂ ਨੂੰ ਤੁਸੀਂ ਦੂਰ ਦੂਰ ਤੋਂ ਸਭ ਕੁਝ ਸਾਨੂੰ ਦਿਖਾ ਦਿੰਦੇ ਆ, ਏਦਾਂ ਹੀ ਚੜ੍ਹਦੀ ਕਲਾ 'ਚ ਪ੍ਰੋਗਰਾਮ ਚੱਲਦੇ ਰਹਿਣ ਤਾਂ ਸਾਡੇ ਨਾਲ ਜੁੜੇ ਰਹੀਏ। ਸਪੈਸ਼ਲੀ ਜਦੋਂ ਦੇ ਫ੍ਰੈਜ਼ਨੋ ਆਏ ਹੋਏ ਆ, ਸਾਨੂੰ ਤਾਂ ਸਾਡੇ ਘਰ 'ਚ ਰੇਡੀਓ ਆ ਕੇ ਰੱਖਿਆ ਬੈਠਾ ਹੋਇਆ ਜੀ। ਹੁਣ ਬਹੁਤ ਧੰਨਵਾਦ ਮੁੱਚੀ ਟੀਮ ਦਾ ਜੀ, ਬਹੁਤ ਬਹੁਤ ਧੰਨਵਾਦ ਆ। ਬਹੁਤ ਬਹੁਤ ਦਾ ਕੈਮ ਸਿੰਘ ਹੋਣਾ ਦਾ ਬਹੁਤ ਚੜ੍ਹਦੀ ਕਲਾ ਚ ਰਹੋ ਜੀ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਤੇ ਆਪਣੇ ਅਗਲੇ ਕਾਲਰ ਨੇ ਮਲੀ ਸਾਹਿਬ ਗਗਨਦੀਪ ਜੀ। ਗਗਨਦੀਪ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਗਗਨਦੀਪ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਦੇ ਸੁਣਨ ਵਾਲੇ ਸਰੋਤਿਆਂ ਨੂੰ ਤੇ ਸਾਰੀ ਟੀਮ ਨੂੰ 14 ਸਾਲ ਪੂਰੇ ਹੋਏ ਹੁਣ ਤੇ ਲੱਖ ਲੱਖ ਵਧਾਈ ਹੋਵੇ। ਤੇ ਪ੍ਰਮਾਤਮਾ 15ਵੇਂ ਸਾਲ ਦੇ ਵਿੱਚ ਬਹੁਤ
ਸਾਰਿਆਂ ਨੂੰ ਤੰਦਰੁਸਤੀ ਤੇ ਨਵੀਂ ਤੋਂ ਨਵੀਂ ਚੀਜ਼ ਲਿਆ ਕੇ ਪੇਸ਼ ਕਰੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਜੀ ਜੀ। ਤੇ ਤੁਸੀਂ ਬਸ ਛੋਟੀ ਜੀ ਗੱਲ ਕਰਕੇ ਮੁੱਕ ਰਿਹਾ, ਤੁਸੀਂ ਤਿੰਨ ਉਹ ਹੀਰੇ ਹੋ ਜਿਹੜੇ ਪੰਜਾਬੀ ਰੇਡੀਓ USA ਨੇ ਪਾਣੀ ਦੇ ਵਿੱਚ ਲਿਆ ਕੇ ਮਣਕੇ ਪਰੋਏ ਆ, ਤੁਸੀਂ ਬਾਹਰੋਂ ਲਿਆ ਕੇ। ਥੈਂਕ ਯੂ, ਬਹੁਤ ਧੰਨਵਾਦ, ਬਹੁਤ ਧੰਨਵਾਦ। ਤੇ ਇਸ ਜਵਾਕ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਮੱਲੀ ਸਾਹਿਬ ਨਾਲ ਤੇ ਬੜੇ ਸੰਬੰਧ ਨੇ, ਕਿਉਂਕਿ ਸਾਡੇ ਵਿਰਕਾਂ ਦੇ ਦੋਹਤਰੇ ਨੇ। ਬਾਕੀ ਸਾਨੂੰ ਪਿੰਡ ਦੀ ਯਾਦ ਦਵਾ ਦਿੰਦੇ ਆ ਬਜ਼ੁਰਗਾਂ ਦੀ ਉੱਥੇ ਦੀ। ਜੀ ਮੇਰੇ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ। ਪਰਮਾਤਮਾ ਲੰਮੀ ਉਮਰ ਬਖਸ਼ੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਜੀ। ਥੈਂਕ ਯੂ, ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ। ਕੁਲਦੀਪ ਜੀ, ਸਤਿ ਸ੍ਰੀ ਅਕਾਲ। ਕੁਲਦੀਪ ਜੀ ਤੁਸੀਂ ਆਉਣੇ ਰਹੋ ਜੀ। ਸਤਿ ਸ੍ਰੀ ਅਕਾਲ ਜੀ ਮੱਲੀ ਸਾਹਿਬ, ਸਾਰੀ ਟੀਮ ਨੂੰ ਲੱਖ ਲੱਖ ਵਧਾਈਆਂ। ਧੰਨਵਾਦ ਜੀ, ਲੱਖ ਵਧਾਈਆਂ ਜੀ। ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ। ਮੈਂ ਤੁਹਾਨੂੰ ਦੱਸਣਾ ਵੀ ਅਸੀਂ ਨਾ ਚਲੇ ਗਏ ਆਪਣੀ ਧੀ ਵੱਲ। ਹਾਂਜੀ। ਤੇ ਸਾਰੀ ਰਾਤ ਖੁੱਲੀ ਜਾਈ ਰੇਡੀਓ ਚੱਲਦਾ ਹੀ ਛੱਡ ਜਾਂਦੇ ਹੁੰਦੇ ਆ। ਜੀ ਜੀ ਜੀ, ਥੈਂਕ ਯੂ। ਇਹ ਰੇਡੀਓ ਏਦਾਂ ਨਾ ਘਰ ਦੀ ਰੱਖ। ਜੀ ਜੀ, ਮੈਨੂੰ ਲੱਗਦਾ ਤੁਸੀਂ ਭਾਵੁਕ ਹੋ ਗਏ ਹੋ, ਇਮੋਸ਼ਨਲ ਹੋ ਗਏ ਹੋ, ਔਰ ਇਹ ਤੁਹਾਡੇ ਲਗਾਅ ਨੂੰ ਪ੍ਰਗਟ ਕਰਦੀ ਹੈ ਚੀਜ਼। ਤੁਹਾਡੇ ਅਸੀਂ ਦੇਣਦਾਰ ਹਾਂ ਤੁਹਾਡੇ। ਬਿਲਕੁਲ, ਕੋਈ ਨਾ, ਤੁਸੀਂ ਸੰਭਾਲੋ ਆਪਣੇ ਆਪ। ਹਾਂਜੀ ਹਾਂਜੀ ਹਾਂਜੀ। ਮੈਂ ਜੀ ਜਦੋਂ ਇੰਡੀਆ ਜਾਂਦਾ ਹੈ ਨਾ, ਹਾਂਜੀ ਹਾਂਜੀ, ਮੈਂ ਉਹਨਾਂ ਨਾਲ ਮੈਂ ਉੱਥੇ ਵੀ ਸੁਣਦਾ ਰਹਿਣਾ। ਵਾਹ ਜੀ, ਥੈਂਕ ਯੂ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਥੈਂਕ ਯੂ। ਹਾਂਜੀ, ਇਹ ਤੁਹਾਡਾ ਪਿਆਰ ਹੈ ਜੀ। ਜਦੋਂ ਤੁਸੀਂ ਇਹਨੂੰ ਬਿਆਨ ਕਰਦੇ ਆ ਤਾਂ ਤੁਹਾਡੇ ਜਿਹੜੇ ਸ਼ਬਦ ਨੇ ਉਹ ਗਲ ਭਰ ਆਉਂਦਾ, ਜਿਵੇਂ ਆਪਾਂ ਕਹਿੰਦੇ ਗੱਚ ਭਰ ਜਾਂਦਾ। ਮੱਖਣ ਸਿੰਘ ਜੀ ਨਿਊਜ਼ੀਲੈਂਡ ਤੋਂ ਸੁਣ ਰਹੇ ਨੇ ਆਪਾਂ ਨੂੰ ਇਸ ਟਾਈਮ, ਨਿਊਜ਼ੀਲੈਂਡ ਤੋਂ ਜੁੜੇ ਹੋਏ ਨੇ ਆਪਣੇ ਨਾਲ। ਮੱਖਣ ਦਸਾਂਝ ਜੀ, ਬਹੁਤ ਧੰਨਵਾਦ ਤੁਹਾਡਾ। ਹਾਂਜੀ, ਨਰਿੰਦਰਪਾਲ ਸੋਹਤਾ ਜੀ ਤੇ ਦਰਸ਼ਨ ਸਿੰਘ ਜੀ ਨੇ ਹੁਣੇ ਇਸ ਟੀਮ ਨੂੰ ਜੁਆਇਨ ਕੀਤਾ, ਬਹੁਤ ਧੰਨਵਾਦ ਤੁਹਾਡਾ। ਔਰ ਇਸ ਤੁਹਾਡੇ ਦਰਸ਼ਨ ਸਿੰਘ ਜੀ ਨੇ ਔਰ ਨਰਿੰਦਰਪਾਲ ਸੋਹਤਾ ਜੀ, ਹਾਂਜੀ, ਇਹ ਵੀ ਸਾਡੇ ਨਾਲ ਨੇ ਜੀ। ਬਿਲਕੁਲ। ਆਪਣੇ ਅਗਲੇ ਕਾਲਰ ਨੇ ਜੀ ਨਛੱਤਰ ਗਿੱਲ। ਨਛੱਤਰ ਗਿੱਲ ਜੀ, ਸਤਿ ਸ੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਹਾਂਜੀ ਹਾਂਜੀ ਹਾਂਜੀ, ਮੈਂ ਨਛੱਤਰ ਸਿੰਘ ਗੱਲ ਬੋਲਦਾ ਜੀ, ਬੈਕਰਫੀਲਡ ਤੋਂ। ਜੀ ਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸ ਚੀਜ਼ ਦੀ ਦੇ ਰਿਹਾ ਕਿ ਤੁਸੀਂ ਬਹੁਤ ਕੁਝ ਦਿਖਾ ਰਹੇ ਆ। ਤੁਸੀਂ ਇਹਦੇ ਵਿੱਚ ਸਭ ਤੋਂ ਵੱਡਾ ਚਮਤਕਾਰ ਤਾਂ ਇਹ ਆ ਜੀ, ਮੇਰੇ ਘਰ ਵਾਲੀ ਨੂੰ 12-13 ਸਾਲ ਹੋ ਗਏ ਸਰਜਰੀ ਹੋਈ, ਧੌਣ ਦੇ ਮਣਕੇ ਕੱਢਤੇ ਉਹਦੇ ਡਾਕਟਰ ਨੇ ਇੱਥੇ। ਅੱਛਾ। ਉਹ ਆਪਦੀ ਜ਼ਿੰਦਗੀ ਜਿਹੜੀ ਆ ਨਵੀਂ ਪ੍ਰੂਵ ਕਰ ਲਈ ਤੁਹਾਡਾ ਰੇਡੀਓ ਸੁਣ ਕੇ। ਉਹ ਤੁਹਾਨੂੰ ਦਿਨੇ ਰਾਤ ਯਾਦ ਹੀ ਕਰਦੀ ਰਹਿੰਦੀ ਹਰ ਵਕਤ। ਉਹਦਾ ਟਾਈਮ ਇੰਨਾ ਸੋਹਣਾ ਲੰਘਦਾ, ਪੁੱਛੋ ਨਾ ਇਸ ਗੱਲ ਦੇ ਵਿੱਚ। ਤੁਸੀਂ ਵੀ ਮੈਨੂੰ ਇੱਥੇ ਆ ਕੇ ਕੀਤਾ ਸੀਗਾ, ਬਾਬੇ ਦੀਪ ਦੇ ਆ ਕੇ ਤੁਸੀਂ ਮੈਨੂੰ ਇਨਵਾਈਟ ਕੀਤਾ ਸੀ ਇੱਥੇ। ਮੈਂ ਸਿੰਘ ਲੋਹੀ ਹਾਂ। ਠੀਕ ਹੈ ਜੀ, ਠੀਕ ਹੈ। ਤੇ ਤੁਹਾਡਾ ਮੈਂ ਮਾਣ ਨਹੀਂ ਦੇ ਸਕਦਾ ਇਸ ਗੱਲ ਦੇ ਵਿੱਚ, ਮੇਰੇ ਕੋਲ ਸ਼ਬਦ ਹੈ ਨਹੀਂ ਇਹ ਗੱਲ ਕਹਿਣ ਵਾਸਤੇ ਵੀ ਜਿੰਨਾ ਤੁਹਾਨੂੰ ਇੱਥੇ ਤੁਸੀਂ ਤਰੱਕੀ ਕੀਤੀ ਹੈ। ਤੁਸੀਂ ਸਾਨੂੰ ਮਾਣ ਦਿੱਤਾ ਤੇ ਮੇਰੇ ਘਰ ਵਾਲੀ ਨੂੰ ਮਾਣ ਦਿੱਤਾ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਹਾਂਜੀ, ਉਹਨਾਂ ਦੇ ਦੁੱਖ ਨੂੰ ਘੱਟ ਕਰੇ, ਚੜ੍ਹਦੀ ਕਲਾ ਰੱਖੇ, ਤੁਹਾਨੂੰ ਚੜ੍ਹਦੀ ਕਲਾ ਰਹੀ। ਇਸੇ ਤਰ੍ਹਾਂ ਤੁਸੀਂ ਲਾਉਂਦੇ ਰਹੋ, ਇਸੇ ਤਰ੍ਹਾਂ ਸਾਰਾ ਪ੍ਰੋਗਰਾਮ ਕਰਦੇ ਰਹੋ, ਜਿੰਨਾ ਵੀ ਪ੍ਰੋਗਰਾਮ ਹੈ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਧੰਨਵਾਦ ਤੁਹਾਡਾ ਨਛੱਤਰ ਗਿੱਲ ਜੀ, ਬਹੁਤ ਧੰਨਵਾਦ। ਦੀਨ ਦੁਖੀਏ ਜਿੰਨੇ ਲੋਕ ਨੇ, ਆਸਰਾ ਬਹੁਤ ਵੱਡਾ ਹੈ। ਲੋਕ ਗੱਲ ਕਰਦੇ ਭਾਵੁਕ ਹੋ ਜਾਂਦੇ ਮੱਲੀ ਸਾਹਿਬ, ਸ਼ਬਦ ਉਹਨਾਂ ਦੇ ਮਿਲਦੇ ਨੇ ਜਦੋਂ ਗੱਚ ਭਰ ਆਉਂਦਾ। ਹਾਂਜੀ, ਜਦੋਂ ਨਗਰ ਕੀਰਤਨਾਂ ਤੇ ਮਿਲਦੇ ਨੇ, ਉਦੋਂ ਮੈਂ ਦੱਸ ਨਹੀਂ ਸਕਦਾ ਸ਼ਰਮਾ ਜੀ, ਉਹ ਕਈ ਵਾਰ ਤੇ ਏਡੇ ਕਿ ਇਮੋਸ਼ਨਲ ਹੋ ਕੇ ਮਿਲਦੇ, ਮੇਰੀਆਂ ਆਪਣੀਆਂ ਅੱਖਾਂ ਭਰ ਜਾਂਦੀਆਂ। ਹਾਂਜੀ ਹਾਂਜੀ, ਸਪੈਸ਼ਲੀ ਇਹ ਤਜਰਬਾ ਹੋਇਆ ਪਿਛਲੇ ਸਾਲ ਪ੍ਰਵੀਨ ਜੀ ਔਰ ਸ਼ਰਮਾ ਜੀ ਯੂਨੀਵਰਸਿਟੀ ਨਗਰ ਕੀਰਤਨ ਤੇ। ਹਾਂਜੀ ਹਾਂਜੀ, ਉਹ ਬਜ਼ੁਰਗ ਨੇ ਜਿਹੜੇ ਜਿਨ੍ਹਾਂ ਕੋਲ ਤੁਰਿਆ ਨਹੀਂ ਜਾ ਰਿਹਾ, ਜਿਹੜੇ ਵੀਲ ਚੇਅਰ ਤੇ ਆ ਰਹੇ ਔਰ ਆ ਕੇ ਪੁੱਛ ਰਹੇ ਕਿ ਮਸੂਦ ਮੱਲੀ ਕਿਹੜਾ ਆ। ਜਦੋਂ ਮਿਲਦੇ ਸਨ ਤੇ ਫਿਰ ਕਹਿੰਦੇ ਸਨ ਕਿ ਮੈਂ ਸ਼ੇਖੂਪੁਰਿਓਂ ਆ, ਮੈਂ ਮਿੰਟਗੁਮਰੀਓਂ ਆ, ਮੈਂ ਉੱਥੋਂ ਆ। ਤੇ ਉਸ ਤੋਂ ਬਾਅਦ ਉਹ ਗੱਲ ਵੱਖਰੀ ਛੱਡਦੇ ਨਹੀਂ ਸੀ। ਉਦੋਂ ਮੈਨੂੰ ਮਹਿਸੂਸ ਹੁੰਦਾ ਸੀਗਾ ਕਿ ਯਾਰ ਇਹਨਾਂ ਨੂੰ ਕੋਈ ਆਪਣਾ ਗਵਾਚਾ ਲੱਭ ਗਿਆ। ਸੋ ਮੈਂ ਇਹਨਾਂ ਦਾ ਉਹ ਆਪਣਾ ਆ। ਇਹ ਸਭ ਦੇਣਾ ਪੰਜਾਬੀ ਰੇਡੀਓ USA ਦੀਆਂ। ਇਹ ਇਮੋਸ਼ਨ, ਇਹ ਜਜ਼ਬਾਤ ਪਹਿਲਾਂ ਸ਼ਾਇਦ ਲਾਈਫ 'ਚ ਘੱਟ ਸਨ। ਇਹ ਮੈਂ ਸਮਝਣਾ ਮੇਰੇ ਕਰਮ ਨੇ, ਮੇਰੇ ਭਾਗ ਨੇ ਕਿ ਰੱਬ ਨੇ ਮੇਰੇ ਤੇ ਇਹ ਮੁਹੱਬਤ ਭਰੀ ਵਰਖਾ ਜਿਹੜੀ ਇਹ ਨਿਸ਼ਾਵਰ ਕਰਤੀ। ਮੈਂ ਦੋਵੇਂ ਹੱਥ ਜੋੜ ਕੇ ਸਭ ਦਾ ਧੰਨਵਾਦੀ ਹਾਂ। ਮਨਵਿੰਦਰ ਕੌਰ ਜੀ, ਸੁਖਜਿੰਦਰ ਸਿੰਘ ਜੀ, ਇਹ ਜੁੜੇ ਨੇ ਆਪਣੇ ਨਾਲ ਲਾਈਵ ਸਟ੍ਰੀਮ ਦੇ ਉੱਤੇ, ਫੇਸਬੁੱਕ ਦੇ ਉੱਤੇ। ਤੇ ਇਸ ਟਾਈਮ ਪੰਜਾਬ ਵਾਲੇ ਵੀ ਜਾਗਦੇ ਆ ਜੀ। ਸਿੰਘ ਸਿੱਧੂ ਆਈਡੀ ਆ ਫੇਸਬੁੱਕ ਤੇ, ਉਹ ਕਹਿੰਦੇ ਕਿ ਸਾਰੇ ਪਰਿਵਾਰ ਨੂੰ ਮੁਬਾਰਕਾਂ ਪੰਜਾਬ ਤੋਂ। ਤਾਂ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਜੀ। ਆਪਣੇ ਅਗਲੇ ਕਾਲਰ ਨੇ ਜੀ ਕੁਲਵੰਤ ਕੌਰ। ਸਤਿ ਸ਼੍ਰੀ ਅਕਾਲ ਕੁਲਵੰਤ ਕੌਰ ਜੀ, ਤੁਸੀਂ ਆਉਣੇ ਰਹੋ ਜੀ। ਦੂਜੀ ਵਾਰ ਆਈ ਆ ਮੈਂ। ਆਪਣਾ ਰੇਡੀਓ ਤੁਹਾਨੂੰ ਕਿੰਨੇ ਅੱਗੇ ਮੈਂ 4-5 ਵਾਰੀ ਲਾਇਆ, ਕੱਟਿਆ ਕਿ ਮੈਂ ਕਿਹਾ ਸ਼ਾਇਦ ਫਿਰ ਬਿਜੀ ਹੋ ਜਾ। ਲਾਈਨਾਂ ਲੱਗੀਆਂ ਹੋਈਆਂ ਜੀ ਅੱਜ ਇਸ ਤਰ੍ਹਾਂ। ਹਾਂਜੀ, ਤੇ ਉਹ ਮੈਂ ਮਾੜੀ ਜੀ ਗੱਲ ਕਰਨੀ ਸੀ। ਮੈਂ ਕਿਹਾ ਰੇਡੀਓ ਕੱਲਾ ਰੇਡੀਓ ਨਹੀਂ, ਇੱਕ ਡਾਕਟਰ ਵੀ ਹੈ ਉਹ। ਕੀ ਬਾਤ ਹੈ।
ਤੇ ਬਾਕੀ ਇਹੋ ਜਿੱਦਾਂ ਆਪਾਂ ਨੂੰ ਬਾਣੀ 'ਚ ਜੋ ਕੁਝ ਮਿਲਦਾ, ਦੂਜੇ ਨੰਬਰ ਤੇ ਉਹ ਕੁਝ ਰੇਡੀਓ 'ਚ ਮਿਲਦਾ। ਤੇ ਤੀਜੀ ਇੱਕ ਗੱਲ ਮੈਂ ਕਹਿਣੀ ਸੀ, ਮੈਂ ਜਦੋਂ ਮੇਰਾ ਛੋਟਾ ਜਿਹਾ ਪੋਤਾ ਆ 5 ਸਾਲ ਦਾ, ਤੇ ਉਹਨੂੰ ਮੈਂ ਜਦੋਂ ਕਹੂੰਗੀ ਨਾ USA ਪੰਜਾਬੀ ਰੇਡੀਓ, ਤੇ ਉਹ ਕਹੂਗਾ USA ਦਾਦੀ ਰੇਡੀਓ। क्या बात है, सही चलो है। जी, कोई साई तो बन गई ना, कोई लेबल तो लभ गया। सही। ਬਾਕੀ ਜਿਹੜੇ ਹਸਾਉਣ ਰੋਣ ਵਾਲਿਆਂ ਨੂੰ ਖੁਸ਼ੀ ਗਮੀ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਵਧਾਈਆਂ। ਤੇ ਮਹਿਰਾਬ ਦਾ ਛੋਟਾ ਭਰਾ ਹੀ ਅਰਬਾਬ। ਹਾਂਜੀ ਜੀ, ਵਾਹ ਵਾਹ ਵਾਹ, ਉਹ ਇਹ ਤਾਂ ਠੀਕ ਹੈ, ਬਹੁਤ ਧੰਨਵਾਦ। ਹਾਂਜੀ ਬਹੁਤ ਧੰਨਵਾਦ, ਬਹੁਤ ਧੰਨਵਾਦ। ਹਾਂਜੀ, ਇਹਦਾ ਕਰਕੇ ਮੈਂ ਦੁਬਾਰਾ ਲਾਇਆ। ਓਕੇ ਬਾਈ, ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸੁਖਰਾਜ ਸਿੰਘ ਜੀ, ਸਤਿ ਸ਼੍ਰੀ ਅਕਾਲ ਸੁਖਰਾਜ ਜੀ, ਤੁਸੀਂ ਆਉਣੇ ਰਹੋ ਜੀ। ਹੈਲੋ, ਹਾਂਜੀ ਸੁਖਰਾਜ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ 14 ਸਾਲ ਦੀਆਂ ਬਹੁਤ ਜਿਹੜੀ ਚੱਲਦਾ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ। ਥੈਂਕ ਯੂ ਜੀ। ਅਸੀਂ 14 ਸਾਲ ਦੇ ਤੁਹਾਡੇ ਨਾਲ ਜੁੜੇ ਹੋਏ ਆ। ਕਿੱਥੋਂ ਗੱਲ ਕਰ ਰਹੇ? ਮੈਂ ਯੂਨੀਵਰਸਿਟੀ ਤੋਂ ਗੱਲ ਕਰਦਾ ਜੀ। ਜੀ ਐਨ ਜੀ, ਜੀ ਐਨ ਯੂਨੀਵਰਸਿਟੀ ਤੋਂ। ਤੇ ਜਦੋਂ ਦੇ ਮੱਲੀ ਸਾਹਿਬ ਉੱਥੋਂ ਪਹਿਲਾਂ ਪਾਕਿਸਤਾਨ ਤੋਂ ਲਾਈਵ ਕਰਦੇ ਹੁੰਦੇ ਸੀ, ਤਾਂ ਉਦੋਂ ਵੀ ਅਸੀਂ ਸੁਣਦਾ ਹੁੰਦਾ। ਮੈਂ ਇੱਕ ਦਿਨ ਪ੍ਰੋਗਰਾਮ ਇਹਨਾਂ ਦਾ, ਪਰ ਪਰਮਾਤਮਾ ਕਰੇ ਹੁਣ ਤਾਂ ਪ੍ਰਵੀਨ ਜੀ ਤੇ ਮੱਲੀ ਜੀ ਇੱਥੇ ਆ ਗਏ, ਹੁਣ ਤਾਂ ਮੈਂ ਪ੍ਰੋਗਰਾਮ ਜ਼ਰੂਰ ਬਹੁਤ ਵਧੀਆ ਹੋ ਗਿਆ। ਕਿੰਨਾ ਵੀ ਸਾਰਾ ਹਾਂਜੀ ਬਹੁਤ ਹੋ ਗਏ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਿਰ ਮੱਤੇ ਜੀ, ਬਹੁਤ ਵਧਾਈਆਂ ਤੁਹਾਨੂੰ, ਸਾਰੀ ਟੀਮ ਨੂੰ ਜੀ, ਸਾਰੀ ਟੀਮ ਨੂੰ ਜੀ। ਹਰਜੋਤ ਬੜੀ ਮਿਹਰਬਾਨੀ, ਬਿਲਕੁਲ ਜੀ, ਬਿਲਕੁਲ। ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ, ਥੈਂਕ ਯੂ। ਸਤਵੰਤ ਸਿੰਘ ਜੀ, ਸਤਿ ਸ਼੍ਰੀ ਅਕਾਲ ਸਤਵੰਤ ਜੀ। ਸਤਵੰਤ ਜੀ, ਤੁਸੀਂ ਆਉਣੇ ਰਹੋ ਜੀ। ਹਾਂ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂ, ਤੁਹਾਨੂੰ ਵਧਾਈਆਂ ਭਾਈ ਨਵੇਂ ਜਨਮ ਦਿਨ ਦੀਆਂ ਉਹਦੇ ਕਹਿੰਦੇ ਰੇਡੀਓ ਦੇ ਜੀ। ਠੀਕ ਹੈ, ਥੈਂਕ ਯੂ, ਥੈਂਕ ਯੂ। 14 ਸਾਲ ਪੂਰੇ ਕਰ ਗਿਆ ਜੀ। ਹਾਂਜੀ ਹਾਂਜੀ, ਕਰੋੜਾਂ ਕਰੋੜਾਂ ਤੁਹਾਨੂੰ ਵਧਾਈਆਂ ਜੀ। ਮੈਂ ਨਿਊਯਾਰਕ ਤੋਂ ਬੋਲ ਰਿਹਾ ਸਤਵੰਤ ਸਿੰਘ। ਹਾਂਜੀ, ਥੈਂਕ ਯੂ, ਥੈਂਕ ਯੂ, ਬਹੁਤ ਧੰਨਵਾਦ। ਥੈਂਕ ਯੂ ਭਾਜੀ, ਮੁਬਾਰਕ। ਬਹੁਤ ਧੰਨਵਾਦ, ਬਹੁਤ ਧੰਨਵਾਦ USA ਦੇ ਨਾਲ। ਬਿਲਕੁਲ ਜੀ। ਹਰਵਿੰਦਰ ਜੀ, ਸਤਿ ਸ਼੍ਰੀ ਅਕਾਲ ਹਰਵਿੰਦਰ ਜੀ, ਤੁਸੀਂ ਆਉਣੇ ਰਹੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਸਾਰੀ ਟੀਮ ਨੂੰ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਧੰਨਵਾਦ ਜੀ, ਥੈਂਕ ਯੂ। ਕਿੱਥੋਂ ਗੱਲ ਕਰ ਰਹੇ ਹੋ? ਅਸੀਂ ਇੱਥੋਂ ਦਾ ਸੈਨ ਹੋਜ਼ੇ ਤੋਂ ਬੋਲਦੇ ਹਾਂ। ਠੀਕ ਹੈ ਜੀ। ਹਾਂਜੀ, ਸਾਡੇ ਸਾਰੇ ਰਿਲੇਟਿਵ ਦੇ ਤੁਹਾਡੇ ਰੇਡੀਓ ਚੱਲਦੇ, ਬਹੁਤ ਸੋਹਣੇ ਤੁਹਾਡੇ ਪ੍ਰੋਗਰਾਮ ਹੁੰਦੇ। ਹਾਂਜੀ, ਥੈਂਕ ਯੂ। ਕਈ ਵਾਰੀ ਅਸੀਂ ਆਪਣਾ ਖਾਣਾ ਪੀਣਾ ਮਿਸ ਕਰ ਲਈਦਾ, ਤੇ ਅਸੀਂ ਤੁਹਾਡਾ ਪ੍ਰੋਗਰਾਮ ਨਹੀਂ ਮਿਸ ਕਰਦੇ। ਧੰਨਵਾਦ ਜੀ, ਧੰਨਵਾਦ, ਇਹ ਤੁਹਾਡਾ ਪਿਆਰ ਹੈ। ਬਹੁਤ ਬਹੁਤ ਵਧੀਆ ਤੁਹਾਡਾ ਪ੍ਰੋਗਰਾਮ ਹੈ, ਤੇ ਚੜ੍ਹਦੀ ਕਲਾ ਚ ਰੱਖੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ। ਜੀ, ਥੈਂਕ ਯੂ ਜੀ, ਥੈਂਕ ਯੂ, ਬਹੁਤ ਧੰਨਵਾਦ। ਤੰਦਰੁਸਤੀਆਂ ਦੇਵੇ, ਬਸ ਏਦਾਂ ਹੀ ਰਹੋ ਚੜ੍ਹਦੀ ਕਲਾ ਚ। ਹਾਂਜੀ, ਬਹੁਤ ਬਹੁਤ ਵਧੀਆ ਤੁਹਾਡਾ ਪ੍ਰੋਗਰਾਮ ਹੈ। ਹਾਂਜੀ ਹਾਂਜੀ ਹਾਂਜੀ, ਥੈਂਕ ਯੂ ਜੀ, ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। 9:30 ਵਜੇ ਤੋਂ ਕਾਲਾਂ ਦਾ ਸਿਲਸਿਲਾ ਸ਼ੁਰੂ ਹੋਇਆ ਜੀ। ਤੇ ਹਾਂਜੀ, ਹਰਜੀਤ ਸਿੰਘ ਜੀ ਆਏ ਸੀਗੇ, ਹੋਰ ਵੀ ਕਾਲਰ ਆਏ ਜਿਹੜੇ 30 ਵਾਰ ਟਰਾਈ ਕੀਤੀ, ਔਰ ਦੇਣ ਨਹੀਂ ਦਿੱਤਾ ਜਾ ਸਕਦਾ। ਬੰਦਾ ਇੱਕ ਵਾਰੀ ਕਾਲ ਆਉਂਦਾ, 2 ਵਾਰੀ, 3 ਵਾਰੀ, 4 ਵਾਰੀ, ਕਿੰਨੀ ਵਾਰੀ ਲਾਉਂਦਾ ਨਾ ਕਾਲ, 30 ਵਾਰੀ। ਹੁਣ ਜਿਹੜੇ ਕਾਲਰ ਉਦੋਂ ਹੰਭ ਗਏ ਸੀਗੇ, ਉਹ ਆ ਸਕਦੇ ਬਿਲਕੁਲ ਇਸ ਤਰ੍ਹਾਂ ਹੀ, ਕਿਉਂਕਿ ਹੁਣ ਲੱਗ ਰਹੀ ਹੈ। ਜਦੋਂ ਤੱਕ ਉਹ ਆਉਂਦੇ ਨੇ, ਉਦੋਂ ਤੱਕ ਇੱਕ ਅਸੀਂ ਅੱਜ ਸਾਰਾ ਦਿਨ ਸਵਾਲ ਪੁੱਛਣਾ ਵੀ ਹੈ। ਮੈਂ ਪ੍ਰਵੀਨ ਸ਼ਾਮ ਨੂੰ ਵੀ ਪ੍ਰੋਗਰਾਮ ਕਰਾਂਗੇ, ਹਾਂਜੀ ਹਾਂਜੀ, ਉਹਦੇ ਚ ਵੀ ਇਹ ਹੋਏਗਾ। ਪ੍ਰਵੀਨ ਸ਼ਰਮਾ ਜੀ, ਪੰਜਾਬੀ ਰੇਡੀਓ USA ਦੇ ਨਾਲ ਤੁਹਾਡੀ ਲਾਈਫ 'ਚ ਕੀ ਚੇਂਜ ਹੈ? ਬਹੁਤ ਜ਼ਿਆਦਾ ਚੇਂਜ ਆਇਆ। ਮਤਲਬ ਮੇਰਾ ਸਵਾਲ ਆ, ਪਰਸਨਲੀ ਦੱਸਾਂ ਕਿ ਪ੍ਰੋਫੈਸ਼ਨਲੀ ਦੱਸਾਂ? ਇਹ ਦੋਵੇਂ ਸੂਰਤਾਂ। ਪਰਸਨਲੀ ਤਾਂ ਇਹ ਆਇਆ ਕਿ ਮੈਂ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਟੀਵੀ ਦੀ ਦੁਨੀਆ ਤੋਂ ਆਏ ਸੀ ਹਨਾ, ਤੇ ਉਹ ਤੇਜ਼ ਚੀਜ਼ਾਂ ਨੂੰ ਬੋਲਣ ਦਾ, ਯਾਨੀ ਕਿ ਕਿਉਂਕਿ ਉੱਥੇ ਬੰਦਾ ਜਾਂਦਾ, ਇਹ ਹੋ ਗਿਆ, ਉਹ ਹੋ ਗਿਆ, ਦਵਾ ਹਨਾ, ਤੁਹਾਡੇ ਤੇ ਪ੍ਰੈਸ਼ਰ ਹੁੰਦਾ ਕਿ ਛੇਤੀ ਛੇਤੀ ਇਨਫੋਰਮੇਸ਼ਨ ਦਿਓ। ਮੈਨੂੰ ਮੇਰੇ ਚ ਠਹਿਰਾ ਨਹੀਂ ਸੀ। ਪ੍ਰੋਫੈਸ਼ਨਲੀ ਤਾਂ ਠਹਿਰਾ ਆਇਆ। ਪਰਸਨਲੀ ਸਮੇਂ ਦੀ ਪਾਬੰਦੀ ਤੇ ਇਸ ਤਰ੍ਹਾਂ, ਮਤਲਬ ਜਦੋਂ ਆਪਾਂ ਰੇਡੀਓ ਦੀ ਅਹਿਮੀਅਤ ਕੀ ਹੈ, ਲੋਕ ਕਿਵੇਂ ਚੀਜ਼ਾਂ ਨੂੰ ਦੇਖਦੇ ਨੇ, ਸਾਰਾ ਕੁਛ, ਇਹ ਬਹੁਤ ਸਾਰੇ ਇੱਕ ਜਿਵੇਂ ਸ਼ਾਨਦਾਰ ਵਿਅਕਤੀਤਵ ਵਾਸਤੇ ਜਿਹੜੀਆਂ ਚੀਜ਼ਾਂ ਚਾਹੀਦੀਆਂ, ਉਹ ਆਪਾਂ ਰੋਜ਼ਮਰਾ ਸਿੱਖਦੇ ਹਾਂ। ਇੱਥੇ ਆ ਕੇ ਰੋਜ਼ਮਰਾ ਸਿੱਖਦੇ ਹਾਂ ਕਿ ਕਿਵੇਂ ਸਮੇਂ ਦੀ ਪਾਬੰਦੀ ਕਿਵੇਂ ਹੈ, ਸਮੇਂ ਦੀ ਅਹਿਮੀਅਤ ਕੀ ਹੈ, ਚੀਜ਼ਾਂ ਨੂੰ ਕਿਵੇਂ ਪੇਸ਼ ਕਰੀਦਾ, ਪ੍ਰੈਜੈਂਟੇਸ਼ਨ ਤੁਹਾਡੀ ਕੀ ਹੋਣੀ ਚਾਹੀਦੀ ਹੈ, ਨਵੇਂ ਲਫ਼ਜ਼, ਨਵੇਂ ਸ਼ਬਦ, ਨਵੀਆਂ ਚੀਜ਼ਾਂ ਬੰਦਾ ਹਰ ਰੋਜ਼ ਸਿੱਖਦਾ। ਸੋ ਮੇਰੇ ਹਿਸਾਬ ਨਾਲ ਆਪਾਂ ਪਰਸਨਲੀ ਤੇ ਪ੍ਰੋਫੈਸ਼ਨਲੀ ਗੇਨ ਹੀ ਕੀਤਾ ਇਹਦੇ ਨਾਲ। ਹਾਂਜੀ, ਔਰ ਲਗਾਤਾਰ ਕਰਦੇ ਜਾ ਰਹੇ ਹਾਂ। ਬਿਲਕੁਲ ਠੀਕ ਹੈ। ਹਾਂਜੀ ਜੀ, ਪ੍ਰਵੀਨ ਮਸੂਦ ਮੱਲੀ ਜੀ, ਤੁਹਾਡੀ ਲਾਈਫ 'ਚ ਕੀ ਚੇਂਜ ਆਇਆ ਪੰਜਾਬੀ ਰੇਡੀਓ USA ਦੇ ਆਉਣ ਨਾਲ? ਜੇ ਤੇ ਕਾਲਾਂ ਨੇ ਤੇ ਲੈ ਲਵੋ, ਸਵਾਲ ਮੈਂ ਧਰਤਾ ਹੈ, ਪ੍ਰਵੀਨ ਕੋਲ ਜਵਾਬ ਆ। ਹਾਂਜੀ, ਆਪਾਂ ਚੱਲਦੇ ਕਾਲਰਸ ਦੇ ਬਾਅਦ ਚੱਲਦੇ ਹਾਂ। ਹਾਂਜੀ ਹਾਂਜੀ, ਪਹਿਲਾਂ ਕਾਲਰਸ ਬਾਅਦ ਚੱਲਦੇ ਹਾਂ ਆਪਾਂ। ਗੁਰਦਿਆਲ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ। ਗੁਰਦਿਆਲ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। USA ਰੇਡੀਓ ਨੂੰ 14 ਸਾਲ ਦੀ ਲੱਖ ਲੱਖ ਵਧਾਈਆਂ ਹੋਣ। ਜੀ ਜੀ, ਬਹੁਤ ਵਧਾਈਆਂ ਜੀ, ਥੈਂਕ ਯੂ। ਸਾਰੇ ਪਰਿਵਾਰ ਨੂੰ ਵਧਾਈਆਂ, ਸੁਣਨ ਵਾਲਿਆਂ ਨੂੰ ਵੀ, ਤੁਹਾਨੂੰ ਕਰਨ ਵਾਲਿਆਂ ਨੂੰ, ਮੱਲੀ ਸਾਹਿਬ ਨੂੰ ਸਾਲ ਦੀਆਂ ਵਧਾਈਆਂ। ਬੜੀ ਮਿਹਰਬਾਨੀ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ। ਹੋਰ
ਪ੍ਰਵੀਨ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਜੀ ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ। ਹਾਂਜੀ, ਆਪਣੇ ਅਗਲੇ ਕਾਲਰ ਨੇ ਜੀ ਹਰਕਮਲ ਬਰਿਆਰ। ਹਾਂਜੀ ਹਰਕਮਲ ਜੀ, ਤੁਸੀਂ ਆਨ 에ਅਰ ਹੋ ਜੀ, ਸਤਿ ਸ਼੍ਰੀ ਅਕਾਲ। ਹਰਕਮਲ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ। ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਧਾਈਆਂ ਜੀ ਰੇਡੀਓ ਦੀ 14ਵੀਂ ਵਰ੍ਹੇਗੰਢ ਦੀਆਂ। ਹਾਂਜੀ ਥੈਂਕ ਯੂ ਜੀ, ਥੈਂਕ ਯੂ। ਸੁਣਨ ਵਾਲਿਆਂ ਨੂੰ ਤੇ ਰੇਡੀਓ ਦੇ ਸਟਾਫ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਥੈਂਕ ਯੂ। ਹਾਂਜੀ, ਤੇ ਤੁਹਾਡੀ ਪ੍ਰੋਗਰਾਮਸ ਕਾਫੀ ਇਨਫੋਰਮੇਟਿਵ ਤੇ ਜਾਗਰਤ ਕਰਨ ਵਾਲੇ ਹੁੰਦੇ ਆ ਵੀ, ਇੱਕ ਜਿਵੇਂ ਕਹ ਲਈ ਇੱਕ ਵਨ ਸੋਰਸ ਹੈ ਸਾਰੀ ਇਨਫੋਰਮੇਸ਼ਨ ਦਾ ਨਾ। ਹਾਂਜੀ ਹਾਂਜੀ, ਇੱਕ ਬਟਨ ਨੱਪੋ ਤੇ ਸਾਰੇ ਤਰ੍ਹਾਂ ਦੇ ਸਾਰੇ ਫੀਲਡਸ ਦੀ ਇਨਫੋਰਮੇਸ਼ਨ ਮਿਲ ਜਾਂਦੀ ਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਜੋ ਇੰਨੀ ਆਪਣੀ ਇਨਫੋਰਮੇਸ਼ਨ ਇਕੱਠੀ ਕਰਕੇ ਲਾਉਂਦੇ, ਕਿਉਂਕਿ ਬੈਕ ਤੁਸੀਂ ਦੇਖਦੇ ਹੋ ਬਹੁਤ ਮਿਹਨਤ ਲੱਗਦੀ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਨੂੰ। ਕਿਉਂਕਿ ਜੇ 1 ਘੰਟੇ ਦਾ ਪ੍ਰੋਗਰਾਮ ਹੁੰਦਾ ਪਰ ਉਹਦੇ ਮਗਰ ਬੈਕ ਵਰਕ ਕਿੰਨਾ ਹੁੰਦਾ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਧੰਨਵਾਦ ਤੁਹਾਡਾ। ਇਹ ਹਾਂਜੀ ਕਿਆ ਬਾਤ, ਇਹ ਬਹੁਤ ਵੱਡੀ ਗੱਲ ਕਿ ਤੁਸੀਂ ਇਹ ਸੋਚਦੇ ਜੇ ਹਾਂਜੀ ਕਿਵੇਂ ਮੂੰਹ ਚੁੱਕ ਕੇ ਨਹੀਂ ਬੈਠਾ ਜਾਂਦਾ। ਇਹਦੇ ਵਾਸਤੇ ਪੂਰਾ ਤਿਆਰੀ ਇੱਕ ਛਾਨਣਾ ਛਾਣ ਕੇ ਜੇ ਆਪਾਂ ਇੱਕ ਕਲਿੱਪ ਦੇਖ ਲੈਣਾ ਵੀ 2 ਮਿੰਟ ਦਾ ਕਲਿੱਪ ਆ, ਪਰ ਉਹਦੇ ਮਗਰ ਮਿਹਨਤ ਕਿੰਨੀ ਲੱਗਦੀ ਹੈ, ਮਗਰ ਬਿਹਾਈਂਡ ਜਿੰਨਾ ਸਟਾਫ ਆ ਸਾਰਾ ਹਨਾ, ਕੋਈ ਕੈਮਰਾ ਦੀ ਡਿਊਟੀ ਨਿਭਾ ਰਿਹਾ, ਕੋਈ ਟੈਕਨੀਕਲ ਡਿਪਾਰਟਮੈਂਟ 'ਚ ਬੈਠਾ, ਹਾਂਜੀ ਕੋਈ ਵੀਡੀਓ ਤੇ ਬੈਠਾ। ਥੈਂਕ ਯੂ ਸੋ ਮਚ ਜੀ, ਥੈਂਕ ਯੂ ਸੋ ਮਚ, ਥੈਂਕ ਯੂ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਿੰਘ ਸਿੱਧੂ ਜੀ ਤੇ ਲਖਵੀਰ ਸਿੰਘ ਜੀ, ਮੋਨਿਕਾ ਸਰਾਂ ਜੀ, ਇਹ ਜੱਸੀ ਜੀ ਤੇ ਮਨਜੀਤ ਚੌਹਾਨ ਇਹ ਆਪਣੇ ਨਾਲ ਲਾਈਵ ਸਟ੍ਰੀਮ ਤੇ ਜੁੜੇ ਨੇ, ਫੇਸਬੁੱਕ ਤੇ ਜਰੀਏ ਜੁੜੇ ਹੋਏ ਨੇ। ਹਾਂਜੀ, ਮੋਨਿਕਾ ਸਰਾਂ ਜੀ ਇਹ ਟਰੱਕਿੰਗ ਦੇ ਪ੍ਰੋਗਰਾਮ ਦੇ ਵਿੱਚ ਜਾਂ ਹੋਰ ਪ੍ਰੋਗਰਾਮਾਂ ਦੇ ਵਿੱਚ ਵੀ ਜੁੜਦੇ ਨੇ, ਆਪਣੀ ਜਿਹੜੀ ਇੱਕ ਰਾਏ ਉਹ ਰੱਖਦੇ ਨੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਫੇਸਬੁੱਕ ਦੇ ਜ਼ਰੀਏ ਜੁੜਦੇ ਨੇ, ਹਮੇਸ਼ਾ ਇਹਨਾਂ ਦੀ ਰਾਏ ਆਉਂਦੀ ਰਹਿੰਦੀ ਹੈ। ਮਨਜੀਤ ਚੌਹਾਨ ਜੀ ਕੰਗ੍ਰੈਚੁਲੇਸ਼ਨਸ ਕਹਿ ਰਹੇ ਨੇ ਆਪਾਂ ਨੂੰ ਸਾਰਿਆਂ ਨੂੰ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਹਾਂਜੀ, ਤੇ ਕਾਲ ਕਰਨ ਦੇ ਲਈ ਸਟੂਡੀਓ ਦਾ ਨੰਬਰ ਹੈ 468 272 5200। ਆਪਾਂ ਸਾਰੇ 14ਵੀਂ ਵਰ੍ਹੇਗੰਢ ਦੇ ਮੌਕੇ ਪੰਜਾਬੀ ਰੇਡੀਓ USA ਦੇ ਜਸ਼ਨਾਂ ਨੂੰ ਮਨਾ ਰਹੇ ਹਾਂ। ਪੰਜਾਬੀ ਰੇਡੀਓ USA ਨੂੰ ਤੁਸੀਂ ਕਿੱਥੇ ਕਿੱਥੇ ਸੁਣਦੇ ਹੋ, ਜਗ੍ਹਾ ਦਾ ਨਾਮ ਜ਼ਰੂਰ ਦੱਸੋ, ਕਿਵੇਂ ਜੁੜੇ, ਕੀ ਬਦਲਾਅ ਆਏ, ਕਿਵੇਂ ਜ਼ਿੰਦਗੀਆਂ ਬਦਲੀਆਂ, ਜ਼ਰੂਰ ਦੱਸੋ। ਹਾਂਜੀ ਜੀ ਪ੍ਰਵੀਨ ਜੀ, ਤੁਹਾਡੀ ਵਾਰੀ। ਹਾਂਜੀ, ਗੱਲ ਇਹ ਵੀ ਕਿ ਚੇਂਜਸ ਜਿਹੜੇ ਨੇ ਉਹ ਮਤਲਬ ਉਦਾਂ ਤੇ ਲਾਈਫ ਦੇ ਵਿੱਚ ਆਉਂਦੇ ਰਹਿੰਦੇ, ਪਰ ਪੰਜਾਬੀ ਰੇਡੀਓ USA ਦੇ ਨਾਲ ਜੁੜ ਕੇ ਇੱਕ ਤੇ ਸਿੱਖਿਆ ਬਹੁਤ ਕੁਝ। ਮਤਲਬ ਜਦੋਂ ਕਹਿ ਲੋ ਕਿ ਸ਼ੁਰੂ ਕੀਤਾ ਸੀ ਉਦੋਂ ਤੇ ਮੱਲੀ ਸਾਹਿਬ ਦੇ ਮੁਕਾਬਲੇ 'ਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਬੰਦਾ ਬੈਠਾ ਹੋਏਗਾ ਜਿਹਨੂੰ ਬਿਲਕੁਲ ਜ਼ੀਰੋ ਹੋਏ, ਤੇ ਨਾਲ ਹੁਣ ਮੱਲੀ ਸਾਹਿਬ ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਉਹ ਕੀ ਮੁਕਾਬਲਾ ਹੋਏਗਾ। ਅੰਦਾਜ਼ੇ ਦੂਜੇ ਢਹਿ ਗਏ ਨੇ ਜੀ, ਮੁੱਦੀਆਂ ਹੋ ਗਈਆਂ, ਖੁਰਲੀਆਂ। ਤੁਸੀਂ ਜਾਰੀ ਰੱਖੋ। ਵੇਲੇ ਦੇ ਨਾਲ ਨਾਲ ਚੇਂਜਸ ਆਏ ਤੇ ਕੁਝ ਜ਼ਾਹਿਰ ਇਹਨਾਂ ਕੋਲ ਵੀ ਸਿੱਖਿਆ, ਬਹੁਤ ਕੁਝ ਸਿੱਖਿਆ। ਪੰਜਾਬੀ ਰੇਡੀਓ USA ਨੇ ਹਿੰਮਤ ਹੌਸਲਾ ਇਹਨਾਂ ਦਿੱਤਾ ਕਿ ਵੀ ਕਬੂਲ ਕੀਤਾ। ਠੀਕ ਹੈ, ਜੇ ਮੰਦਾ ਚੰਗਾ ਵੀ ਕਦੀ ਹੋ ਜਾਂਦਾ ਸੀ ਤੇ ਇਹ ਨਹੀਂ ਹੁੰਦਾ ਸੀ ਕਿ ਲੋ ਜੀ ਇਹ ਬਹੁਤ ਹੋ ਗਿਆ, ਪਰ ਇਹ ਕਿ ਉਹਦੇ ਚ ਹੱਲਾਸ਼ੇਰੀ ਹੁੰਦੀ ਸੀ, ਕੋਈ ਗੱਲ ਨਹੀਂ ਸਿੱਖ ਜਾਏਗੀ। ਉਹ ਮੱਲੀ ਸਾਹਿਬ ਹੋ ਸਕਦਾ ਉਸ ਵੇਲੇ ਥੋੜੇ ਐਗਰੈਸਿਵ ਹੁੰਦੇ ਹੋਣ, ਬਟ ਇਹ ਕਿ ਮੈਨੂੰ ਉੱਤੋਂ ਜਿਹੜੇ ਆਰਡਰ ਹੁੰਦੇ ਕੋਈ ਗੱਲ ਨਹੀਂ, ਇਹਨੂੰ ਕੁਝ ਨਹੀਂ ਕਹਿਣਾ, ਸਿੱਖ ਜਾਏਗੀ। ਠੀਕ ਹੋ ਗਿਆ। ਅਸਲ ਚ ਮੇਰੇ ਚ ਇੰਨਾ ਸਬਰ ਨਹੀਂ ਜੀ, ਮੈਂ 24 ਘੰਟੇ ਨਾਲ ਕੱਟਣੇ, ਤੁਸੀਂ 1 ਘੰਟੇ ਦੇ ਪ੍ਰੋਗਰਾਮ 2 ਘੰਟੇ ਦੀ ਬਰਦਾਸ਼ਤ ਕਰਨੇ। ਹੁਣ ਇਦਾਂ ਦੇ ਨਾ ਤੋਲੋ। ਇਹਦਾ ਇਹ ਫਾਇਦਾ ਹੋਇਆ ਕਿ ਕੋਸ਼ਿਸ਼ ਕੀਤੀ, ਤੇ ਹੁਣ ਜਿੱਦਾਂ ਅੱਗੇ ਅਸੀਂ ਪ੍ਰੋਗਰਾਮ ਵਗੈਰਾ ਦੇਣੇ ਆ ਤੇ ਉਹਦੇ ਵਿੱਚ ਜਦੋਂ ਤੋਂ ਅਸੀਂ ਬੋਲਨੇ ਆ ਰੇਡੀਓ ਤੇ, ਇਹਦਾ ਮਤਲਬ ਇਹ ਨਹੀਂ ਵਾਕਈ ਜਿਹੜੀ ਤੁਸੀਂ ਪਹਿਲੇ ਗੱਲ ਕੀਤੀ ਕਿ ਉਦਾਂ ਹੀ ਮੂੰਹ ਚੁੱਕ ਕੇ ਬਹਿ ਗਿਆ, ਉਹ ਨਹੀਂ ਹੈਗਾ। ਜਦੋਂ ਅਸੀਂ ਰੇਡੀਓ ਤੇ ਬੋਲਨੇ ਉਹਦੇ ਵਾਸਤੇ ਕਰਨਾ ਪੈਂਦਾ ਜੀ। ਜਿਹੜੀਆਂ ਮੰਗਵਾਈਆਂ ਪਾਕਿਸਤਾਨ ਤੋਂ, ਮੇਕਅਪ ਆਬਵੀਅਸਲੀ ਜਿਹੜਾ ਨਾ ਜ਼ਰੂਰੀ ਹੁੰਦਾ ਹੈ ਮੱਲੀ ਸਾਹਿਬ। ਐਂ ਵੇਖੋ, ਸਾਨੂੰ ਬੰਦਿਆਂ ਨੂੰ ਇਹ ਜਿਹਾ ਮਸਲਾ ਨਹੀਂ, ਮੂੰਹ ਤੇ ਛਿੱਟਾ ਮਾਰਿਆ ਆਣ ਕੇ ਬਹਿ ਗਏ। ਸਹੀ ਸਹੀ ਸਹੀ, ਇਹ ਮਸਲੇ ਤੁਹਾਡੇ ਨੇ। ਗੱਲ ਇਹ ਵੇ ਨਾ ਕਿ ਜਦੋਂ ਤੁਸੀਂ ਮਤਲਬ ਰੇਡੀਓ ਤੇ ਬੈਠੇ ਹੋ ਤਾਂ ਫਿਰ ਕਮ ਸੇ ਕਮ ਇਹ ਵੇ ਕਿ ਤੁਸੀਂ ਕੋਈ ਨਾ ਕੋਈ ਜਾਣਕਾਰੀ ਇਕੱਠੀ ਕਰਕੇ ਬਹਿਣਾ। ਇਹ ਤਾਂ ਨਹੀਂ ਹੈਗਾ ਕਿ ਦੋ ਘੜੀਆਂ ਤੋਂ ਗੱਲ ਕੀਤੀ ਤਿਆਰੀ ਕਰਨੀ। ਮੈਨੂੰ ਲਾਜਵਾਬ ਕਰ ਦਿੱਤਾ ਇੱਥੇ, ਤੁਸੀਂ ਸੱਚੇ, ਇੱਥੇ ਮੈਂ ਕੁਝ ਨਹੀਂ ਕਹਿ ਸਕਦਾ। ਸਹੀ, ਬਿਲਕੁਲ। ਜਿਸ ਟੌਪਿਕ ਤੇ ਵੀ ਤੁਸੀਂ ਗੱਲ ਕਰਨੀ, ਉਸ ਟੌਪਿਕ ਤੇ ਉਸ ਰਿਲੇਟਡ ਇਨਫੋਰਮੇਸ਼ਨ, ਇੰਨੀ ਕੁਝ ਜਾਣਕਾਰੀ ਤੁਹਾਡੇ ਕੋਲ ਬਹੁਤ ਹੀ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਗੱਲਬਾਤ ਕਰ ਸਕੋ। ਬਿਲਕੁਲ ਬਿਲਕੁਲ। ਤੇ ਸਿੱਖਿਆ ਬਹੁਤ ਕੁਝ, ਤੇ ਨਾਲ ਇਹ ਵੇ ਕਿ ਆਪਣੀ ਜਿਹੜੀ ਉਹ ਜਾਣਕਾਰੀ ਉਹਦੇ ਚ ਬਹੁਤ ਵਾਧਾ ਹੋਇਆ। ਹਾਂਜੀ ਬਿਲਕੁਲ, ਬਿਲਕੁਲ ਏਦਾਂ ਹੀ ਸਿੱਖਦਾ ਜੀ ਬੰਦਾ। ਔਰ ਸਦਕੇ ਜਾਈਏ ਉਹਨਾਂ ਸਰੋਤਿਆਂ ਦੇ ਜਿਹੜੇ ਉਸ ਟਾਈਮ ਦੀ ਕਦਰ ਕਰਦੇ ਨੇ, ਜਿਹੜਾ ਇੱਕ ਤਾਂ ਯਾਰ ਦੱਸ ਗਿਆ ਬੰਦਾ, ਜਿਹੜੇ ਜਦੋਂ ਤਿਆਰੀ ਚੱਲਦੀ, ਜਦੋਂ ਪ੍ਰੈਪਰੇਸ਼ਨ ਚੱਲਦੀ ਹੈ, ਸਦਕੇ ਜਾਈਏ। ਬਹੁਤ ਧੰਨਵਾਦ। ਇੱਕ ਗੱਲ ਮੈਂ ਮਿਸ ਕਰ ਗਈ ਵਿੱਚੋਂ, ਮੈਂ ਕਿਉਂਕਿ ਪਿੱਛੇ ਜ਼ਾਹਿਰ ਜਦੋਂ ਪਾਕਿਸਤਾਨ ਸੀ ਉਦੋਂ ਤੇ ਜ਼ਾਹਿਰ ਇਹਨਾਂ ਕੋਲ ਸਿੱਖ ਰਹੀ, ਪਰ ਪਿਛਲੇ ਜਿਹੜੇ 3 ਮਹੀਨੇ ਜਦੋਂ ਮੈਂ
ਇੱਥੇ ਅਮਰੀਕਾ ਹੀ, ਉਹਨਾਂ ਦਿਨਾਂ ਦੇ ਵਿੱਚ ਮੈਂ ਸੱਚੀ ਗੱਲ ਹੈ ਬਹੁਤ ਜ਼ਿਆਦਾ ਸਿੱਖਿਆ। ਬਲਵਿੰਦਰ ਜੀ ਦੇ ਨਾਲ ਪ੍ਰੋਗਰਾਮਾਂ ਦੇ ਵਿੱਚ ਬੈਠ ਕੇ ਮੈਨੂੰ ਬਹੁਤ ਕੁਝ ਪਤਾ ਲੱਗਿਆ ਕਿ ਕਿਹੜੀ ਗੱਲ ਮੈਂ ਕਿਹੜੇ ਵੇਲੇ ਕਿੰਨੀ ਕੁ ਕਰਨੀ ਆ। ਇਹ ਸਾਰੀ ਡਿਟੇਲ ਜਿਹੜੀ ਹੈ ਨਾ, ਸੱਚੀ ਗੱਲ ਹੈ, ਮੈਂ ਉਹਨਾਂ ਕੋਲ ਸਿੱਖੀ ਹੈਗੀ। 3 ਮਹੀਨੇ ਦੇ ਵਿੱਚ ਬਹੁਤ ਟ੍ਰੇਨ ਕਰ ਛੜਿਆ ਉਹਨਾਂ ਨੇ, ਜਾਂ ਸ਼ਾਇਦ ਉਹਨਾਂ ਦਾ ਸਿਖਾਉਣ ਦਾ ਤਰੀਕਾ ਕੁਝ ਉਸ ਤਰ੍ਹਾਂ ਦਾ ਸੀ ਜਿਹਦੇ ਚ ਮੈਂ ਜਲਦੀ ਲਰਨ ਕਰ ਲਿਆ। ਬਿਲਕੁਲ ਜੀ, ਬਿਲਕੁਲ। ਹੋ ਰਿਹਾ ਹੀ 3 ਮਹੀਨੇ ਸਨ ਸ਼ਰਮਾ ਜੀ, ਜਿਹੜੇ ਵਿਆਹ ਤੋਂ ਬਾਅਦ ਮੈਂ ਕੁਝ ਸੁੱਖ ਨਾ ਕੱਟਿਆ। ਆਪਾਂ ਕਾਲਾਂ ਵੱਲ ਚੱਲੀਏ। ਮੱਲੀ ਸਾਹਿਬ, ਤੁਸੀਂ ਵੀ ਕੋਈ ਮੌਕਾ ਨਹੀਂ ਛੱਡਦੇ। ਦੇਖੋ, ਸੀਰੀਅਸ ਗੱਲ ਕਰ ਰਹੇ ਸੀ ਵਿਚਾਰੇ। ਨਹੀਂ ਜੀ, ਮੈਂ ਤੇ ਆਪਣੇ ਫੱਟ ਤੇ ਉਹਨਾਂ ਨੇ ਇੰਨੇ ਵਧੀਆ ਤਰੀਕੇ ਨਾਲ ਭੈਣ ਜੀ ਹੋਰਾਂ ਨੇ ਦੱਸਿਆ ਵੀ ਚਲੋ ਵਧੀਆ ਤਰੀਕੇ ਨਾਲ, ਪਰ ਤੁਸੀਂ ਕੋਈ ਮੌਕੇ ਤੇ ਚੌਕਾ ਮਾਰਨ ਨੂੰ ਹਟਦੇ ਨਹੀਂਗੇ। ਆਪਾਂ ਬ੍ਰੇਕ ਦੇ ਲਈ ਰੋਕਦੇ ਆ, ਇੱਕ ਬ੍ਰੇਕ ਦੇ ਲਈ। ਬ੍ਰੇਕ ਹੁਣ 12 ਵਜੇ ਹੀ ਲਿਆ ਜੇ। ਹਾਂਜੀ, 12 ਵੱਜ ਗਏ ਜੀ। ਅੱਛਾ ਜੀ, ਵੱਜ ਗਏ। ਮੇਰੇ ਵਾਲੇ ਵਜੇ ਪਏ ਜੀ 14 ਸਾਲ ਪਹਿਲਾਂ ਦੇ। ਉਹ ਠੀਕ ਹੈ। ਸੋ ਸਰੋਤੇ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਕਾਲਸ ਕਰ ਰਹੇ ਹੋ, ਲਗਾਤਾਰ ਜੁੜੇ ਹੋਏ ਹੋ ਪੰਜਾਬੀ ਡੀਐਸ। ਡਾਇਲ ਕਰਦੇ ਰਹੋ ਜੀ 408-272-5200 ਅੱਜ ਵਧਾਈਆਂ ਦਾਂਗੇ, ਵਧਾਈਆਂ ਲਾਂਗੇ। ਔਰ ਆਗੇ ਦੱਸੋ ਤੁਸੀਂ ਵੀ ਕਿ ਪੰਜਾਬੀ ਰੇਡੀਓ ਯੂਐਸਏ ਦੇ ਆਉਣ ਦੇ ਨਾਲ ਤੁਹਾਡੀ ਲਾਈਫ ਅੰਦਰ ਕੀ ਚੇਂਜ ਆਇਆ, ਆਗੇ ਐਕਸਪ੍ਰੈਸ ਕਰੋ। ਸਾਨੂੰ ਉਡੀਕ ਹੈ ਤੁਹਾਡੀਆਂ ਕਾਲਾਂ ਦੀ। ਅੱਜ ਦਾ ਦਿਨ ਤੁਹਾਡਾ ਹੈ, ਅੱਜ ਦਾ ਕਹਿ ਲਓ ਕਿ ਸੈਲੀਬ੍ਰੇਸ਼ਨ ਤੁਹਾਡੀ ਹੈ। ਜੇ ਸਾਰੀ ਸੈਲੀਬ੍ਰੇਸ਼ਨ ਤੁਹਾਡੇ ਵਾਸਤੇ ਹੈ ਤਾਂ ਤੁਹਾਡੀ ਸਾਂਝ ਜਿਹੜੀ ਉਹ ਸਾਡੇ ਲਈ ਵੈਲਿਊ ਰੱਖਦੀ। ਬਿਲਕੁਲ, ਅਸੀਂ ਸਦਕੇ ਜਾਂਦੇ ਹਾਂ, ਅਸੀਂ ਬਲਹਾਰ ਜਾਂਦੇ ਹਾਂ ਉਹਨਾਂ ਕਾਲਰਸ ਦੇ ਜਿਨ੍ਹਾਂ ਨੇ ਪੇਸ਼ੈਂਸ ਬਣਾਈ ਰੱਖਿਆ। ਹੁਣ ਕਾਲਸ ਕਾਫੀ ਨੇ, ਇੱਕ ਬ੍ਰੇਕ ਦੇ ਲਈ ਰੋਕਦੇ ਹਾਂ ਆਪਾਂ, ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪ੍ਰੋਗਰਾਮ ਦੇ ਸ਼ਾਮਲ ਕਰਾਂਗੇ। ਜਾਂਦੇ ਸੋਸ਼ਲ ਮੀਡੀਆ ਵਾਲਿਆਂ ਨੂੰ ਇੱਕ ਮੌਕਾ ਹੋਰ ਦੇ ਜੀਏ। ਮਨਜੀਤ ਚੌਹਾਨ, ਪ੍ਰਵਿੰਦਰ ਸਿੰਘ, ਜੱਸੀ ਜੀ ਤੇ ਪਿੰਦਰ ਸਿੱਧੂ ਜੀ, ਸਤਦੇਵ ਸ਼ਰਮਾ ਜੀ, ਬਲਵਿੰਦਰ ਕਲੇਰ ਜੀ, ਨੀਤੂ ਧੋਤ ਜੀ, ਇਹ ਸਾਰੇ ਆਪਣੇ ਨਾਲ ਲਾਈਵ ਸਟ੍ਰੀਮ ਤੇ ਜੁੜੇ ਨੇ, ਫੇਸਬੁੱਕ ਤੇ ਜੁੜੇ ਨੇ। ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ। ਤੁਹਾਡੀਆਂ ਸਾਰਿਆਂ ਦੀਆਂ ਮੁਬਾਰਕਾਂ ਸਾਡੇ ਸਿਰ ਮੱਥੇ। ਬਹੁਤ ਧੰਨਵਾਦ। ਆਪਾਂ ਇੱਕ ਬ੍ਰੇਕ ਦੇ ਲਈ ਰੁਕਦੇ ਹਾਂ। ਬ੍ਰੇਕ ਤੋਂ ਪਾਰ ਇਸੇ ਤਰ੍ਹਾਂ ਗੱਲਾਂ ਬਾਤਾਂ ਦਾ ਸਿਲਸਿਲਾ, ਤੁਹਾਡੇ ਸਾਰਿਆਂ ਦੇ ਤਜਰਬਿਆਂ ਦਾ ਸਿਲਸਿਲਾ ਆਪਾਂ ਜਾਰੀ ਰੱਖਾਂਗੇ। ਬਿਲਕੁਲ।
ਬ੍ਰੇਕ ਤੋਂ ਬਾਅਦ ਇੱਕ ਵਾਰ ਮੁੜ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਜਸ਼ਨ ਮਨਾ ਰਹੇ ਹਾਂ ਪੰਜਾਬੀ ਰੇਡੀਓ USA ਦੀ 14ਵੀਂ ਵਰ੍ਹੇਗੰਢ ਤੇ 14 ਸਾਲ ਸ਼ਾਨਦਾਰ ਬੇਮਿਸਾਲ। ਇੱਕ ਵਾਰ ਮੁੜ ਤੋਂ ਜੁੜ ਚੁੱਕੇ ਨੇ ਪ੍ਰਵੀਨ ਮਸੂਦ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਆਉਣੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇੱਕ ਵਾਰ ਮੁੜ ਤੋਂ ਜੁੜ ਚੁੱਕੇ ਨੇ ਮਸੂਦ ਮੱਲੀ ਸਾਹਿਬ। ਮੱਲੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਜੀ। ਮੱਲੀ ਸਾਹਿਬ ਕਾਲਸ ਦਾ ਸਿਲਸਿਲਾ ਸ਼ੁਰੂ ਕਰ ਗਏ ਆਪਣੇ ਸਰੋਤੇ ਲਗਾਤਾਰ ਜੀ ਜਿੱਦਾਂ ਲਾਈਨਾਂ ਲੱਗੀਆਂ ਵੇਟ ਕਰ ਰਹੇ ਨੇ ਲਗਾਤਾਰ। ਬਿਲਕੁਲ ਜੀ। ਸੋ ਲਾਈਨਾਂ ਨਾਲ ਚੱਲਾਂਗੇ ਜੀ ਔਰ ਡਾਇਲ ਕਰਦੇ ਰਿਹਾ ਜੀ 408 272 5200 4082725200 ਜਦੋਂ ਤੱਕ ਤੁਸੀਂ ਕਾਲ ਕਰਦੇ ਰਹੋਗੇ ਅਸੀਂ ਵੀ ਬੈਠੇ ਰਹਾਂਗੇ। ਇਹਨਾਂ ਜਸ਼ਨਾਂ ਦੇ ਦਰਮਿਆਨ ਤੁਸੀਂ ਪੰਜਾਬੀ ਰੇਡੀਓ USA ਨਾਲ ਜੁੜਿਆ ਕੋਈ ਵੀ ਸਾਂਝ ਤਜਰਬਾ ਕੋਈ ਵੀ ਗੱਲ ਸਾਂਝੀ ਕਰਨਾ ਚਾਹੁੰਦੇ ਹੋ, ਸਵੇਰ ਤੋਂ ਸੈਂਕੜੇ ਕਾਲਸ ਸੈਂਕੜੇ ਲੋਕ ਆਪਣਾ ਸਰੋਤੇ ਤਜਰਬਾ ਸਾਂਝਾ ਕਰ ਗਏ ਨੇ। ਚੰਨਨਦੀਪ ਸਿੰਘ ਜੀ ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਚੰਨਨਦੀਪ ਸਿੰਘ ਜੀ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਬਹੁਤ ਵਧੀਆ ਬਹੁਤ ਵਧੀਆ, ਤੁਸੀਂ ਦੱਸੋ ਜੀ। ਸਤਿ ਸ਼੍ਰੀ ਅਕਾਲ ਸਾਰੇ ਭਾਜੀ। ਪੰਜਾਬੀ ਰੇਡੀਓ USA ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਭਾਜੀ। ਬਹੁਤ ਧੰਨਵਾਦ। ਤੇ ਮੈਂ ਇੱਥੋਂ ਫਰੀਜਨੋ ਤੋਂ ਬੋਲਣ ਡਿਆ ਵਾ, ਚੰਦਨਜੀਤ ਸਿੰਘ ਮੇਰਾ ਨਾਮ ਆ ਜੀ। ਤੇ ਮੈਂ ਤੁਹਾਡਾ ਭਾਜੀ 2016 ਤੋਂ ਸੁਣਨਾ ਸ਼ੁਰੂ ਕੀਤਾ ਸੀ ਜੀ ਪ੍ਰੋਗਰਾਮ। ਠੀਕ ਹੈ ਜੀ। ਤੇ ਬਾਕੀ ਆ ਮੱਲੀ ਭਾਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਮਜ਼ਾ ਆਉਂਦਾ ਭਾਜੀ ਦਾ ਵੀ ਪ੍ਰੋਗਰਾਮ ਵੇਖ ਕੇ। ਠੀਕ ਹੈ ਜੀ। ਤੁਸੀਂ ਕਬੂਲ ਦੇ ਜੇ, ਜੀਂਦੇ ਵਸਦੇ ਰਹੋ। ਨਹੀਂ ਭਾਜੀ, ਬਹੁਤ ਬਹੁਤ ਵਧੀਆ ਲੱਗਦਾ ਤੁਹਾਡਾ ਪ੍ਰੋਗਰਾਮ। ਬਹੁਤ ਨੌਲੇਜ ਮਿਲਦੀ ਆ, ਅਪਡੇਟ ਮਿਲਦੀ ਰਹਿੰਦੀ ਟਾਈਮ ਟੂ ਟਾਈਮ। ਮੈਂ ਸਵੇਰੇ ਅੱਜ ਫਰੀਜਨੋ ਤੋਂ ਗਿਆ ਸੀ ਟ੍ਰੇਸੀ, ਉਦੋਂ ਪਾਠ ਚੱਲਦਾ ਪਿਆ ਸੀਗਾ। ਠੀਕ ਹੈ ਜੀ। ਤੇ ਜਦੋਂ ਮੈਂ ਵਾਪਸ ਮੁੜਦਾ ਸੀਗਾ ਉਦੋਂ ਵੀ ਮੈਂ ਸੁਣਿਆ ਤੇ ਮੈਂ ਕਿਹਾ ਕਿ ਕਿਉਂ ਨਾ ਅੱਜ ਭਾਜੀ ਹੁਣਾਂ ਨੂੰ ਫਿਰ ਸਾਰਿਆਂ ਨੂੰ ਵਧਾਈਆਂ। ਕੀ ਬਾਤ ਹੈ, ਸਾਨੂੰ ਚਾਹ ਹੋ ਗਏ। ਥੈਂਕ ਯੂ। ਚਾਹ ਹੋ ਗਿਆ ਅੱਜ ਦਾ ਦਿਨ ਤੁਹਾਡਾ। ਹਾਂ ਜੀ। ਥੈਂਕ ਯੂ ਭਾਜੀ, ਥੈਂਕ ਯੂ ਜੀ, ਬਹੁਤ ਬਹੁਤ ਮੁਬਾਰਕਾਂ। ਬਹੁਤ ਧੰਨਵਾਦ, ਬਹੁਤ ਧੰਨਵਾਦ। ਅਗਲੇ ਕਾਲਰ ਨੇ ਜੀ ਆਪਣੇ ਗੁਰਸਿਮਰਤ। ਸਤਿ ਸ਼੍ਰੀ ਅਕਾਲ ਗੁਰਸਿਮਰਤ ਜੀ, ਤੁਸੀਂ ਆਉਣੇ ਰਹੋ ਜੀ। ਗੁਰਸਿਮਰਤ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ USA ਦੀ 14ਵੀਂ ਵਰ੍ਹੇਗੰਢ ਤੇ ਜਸ਼ਨ ਤੇ ਸਾਰੀ ਟੀਮ ਨੂੰ ਤੇ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ, ਬਹੁਤ ਧੰਨਵਾਦ। ਥੈਂਕ ਯੂ ਜੀ। ਮੈਂ ਜੀ 2013 ਦੇ ਵਿੱਚ ਫਰੀਜਨੋ ਆਇਆ ਸੀ ਇੱਥੇ। ਠੀਕ ਹੈ ਜੀ। ਉਦੋਂ ਤੋਂ ਹੀ ਆਪਣੇ ਪੰਜਾਬੀ ਰੇਡੀਓ USA ਦੇ ਨਾਲ ਜੁੜੇ ਹੋਏ ਹਾਂ ਜੀ। ਧੰਨਵਾਦ ਜੀ, ਬਹੁਤ ਧੰਨਵਾਦ। ਤੇ ਬਹੁਤ ਪੁਰਾਣੇ ਸਮੇਂ ਤੋਂ ਬਾਕੀ ਕੁਝ ਟੀਮ ਦੇ ਮੈਂਬਰਾਂ ਦਾ ਮੈਂ ਪਰਸਨਲੀ ਉਹ ਵੀ ਮੈਨੂੰ ਜਾਣਦੇ ਆ, ਮਿਲੇ ਆ। ਭਾਜੀ ਹਰਜੋਤ ਜੀ, ਠੀਕ ਹੈ ਜੀ, ਤੇ ਭੈਣ ਜੀ ਬਲਵਿੰਦਰ ਕੌਰ ਜੀ, ਅਸੀਂ ਇਕੱਠੇ ਕਈ ਵਾਰੀ ਨਾਲ ਆਪਣੇ ਰਾਜਕਰਨ ਵੀਰ ਜੀ ਹੁੰਦੇ ਸੀ। ਅਸੀਂ ਡਾਕਟਰਾਂ ਦੇ ਗੁਰਦੁਆਰੇ ਵੀ ਇਕੱਠੇ, ਲੰਗਰ ਵਗੈਰਾ ਵੀ ਇਕੱਠੇ ਛਕਦੇ ਰਹੇ ਹਾਂ ਜੀ। ਠੀਕ ਹੈ, ਧੰਨਵਾਦ। ਮਿਲਦੇ ਰਹੇ ਤੇ 2 ਵਜੇ ਤੋਂ ਤੁਹਾਡੇ ਲਾ ਲਈਦੇ ਆ ਪ੍ਰੋਗਰਾਮ ਜੀ, ਸਵੇਰੇ ਅੰਮ੍ਰਿਤ ਵੇਲੇ ਤੋਂ। ਜੀ ਜੀ, ਥੈਂਕ ਯੂ। ਤੇ ਸਾਰਾ ਦਿਨ ਸੁਣੀਦੀ ਆ ਜੀ। ਇੱਥੋਂ ਤੱਕ ਕਿ ਰੋਟੀ ਵੀ ਜਦੋਂ ਖਾਈਦੀ ਆ ਨਾ ਉਦੋਂ ਜੇ ਘਰੇ TV ਰੇਡੀਓ ਦੂਜੇ ਪਾਸੇ ਪਿਆ ਤਾਂ ਮੋਬਾਈਲ ਤੇ ਲਾ ਲਈਦਾ ਜੀ। ਹਾਂ, ਕੀ ਬਾਤ ਹੈ, ਕੀ ਬਾਤ। ਮੋਬਾਈਲ ਤੇ ਲਾ ਕੇ ਰੋਟੀ ਖਾਈਦੀ ਆ ਜੀ, ਸੁਣੀਦੀ ਆ। ਥੈਂਕ ਯੂ ਜੀ, ਥੈਂਕ ਯੂ। ਤੇ ਮੈਂ ਅੱਜ ਕੱਲ ਥੋੜੇ ਦਿਨ ਤੋਂ ਸਿਨੋਜੀ ਰਹਿ ਰਿਹਾ ਜੀ। ਇੱਥੇ ਵੀ ਮੇਰਾ ਪੰਜਾਬੀ ਰੇਡੀਓ USA ਦੇ ਨਾਲ ਹੀ ਮਾਰਕੀਟ ਆ, ਉੱਥੇ ਮੇਰੀ ਡਿਊਟੀ ਹੁੰਦੀ ਆ। ਅੱਛਾ, ਠੀਕ ਹੈ। ਤੇ ਉੱਥੇ ਵੀ ਰਾਤ ਨੂੰ ਮੈਂ ਤਕਰੀਬਨ 11 ਵਜੇ ਤੋਂ ਲਾ ਕੇ ਜੀ ਸਾਰੀ ਰਾਤ ਦਾ ਸਵੇਰੇ 8 ਵਜੇ ਤੱਕ ਹੁੰਦੀ ਆ ਡਿਊਟੀ। 8 ਵਜੇ ਤੱਕ ਰੇਡੀਓ ਸੁਣਦਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਗੱਡੀ 'ਚ ਬਹਿ ਜਾਣਾ, ਫਿਰ ਮੈਂ ਖਬਰਾਂ ਗੱਡੀ 'ਚ ਬਹਿ ਕੇ ਸੁਣਦਾ ਜੀ। ਠੀਕ ਹੈ ਜੀ, ਥੈਂਕ ਯੂ। ਸ਼ਰਮਾ ਜੀ ਜਾਂ ਮਿੰਟੂ ਜੀ ਸੁਣਾਉਂਦੇ ਆ। ਹਾਂਜੀ ਹਾਂਜੀ, ਥੈਂਕ ਯੂ। ਤੇ ਮੱਲੀ ਸਾਹਿਬ ਤਾਂ ਇਹਨਾਂ ਨੂੰ ਮੈਂ ਮੱਲੀ ਸਾਹਿਬ ਨੂੰ ਮੈਂ ਮਿਲ ਨਹੀਂ ਸਕਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ, ਪ੍ਰੋਗਰਾਮ 'ਚ ਮੈਂ ਜ਼ਰੂਰ ਸ਼ਿਰਕਤ ਕਰਦਾ ਜੀ। ਠੀਕ ਹੈ, ਥੈਂਕ ਯੂ। ਦੇ ਪ੍ਰੋਗਰਾਮ ਜਿੱਦਾਂ ਅੰਤਾਕਸ਼ਰੀ ਤੇ ਹੋਰ ਸਾਰੇ ਪ੍ਰੋਗਰਾਮਾਂ 'ਚ ਬਹੁਤ ਧੰਨਵਾਦ। ਤੇ ਮਹਾਰਾਜ ਕਰੇ ਤਰੱਕੀਆਂ ਦੇਵੇ, ਹੋਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਪੰਜਾਬੀ ਰੇਡੀਓ USA ਨੂੰ। ਥੈਂਕ ਯੂ ਜੀ, ਥੈਂਕ ਯੂ। ਤੇ ਤੁਹਾਡੀ ਜੋ ਬੇਬਾਕੀ ਹੈ ਨਾ, ਮਤਲਬ ਹਾਂਜੀ ਨਹੀਂ, ਬਹੁਤ ਸਾਰੇ ਰੇਡੀਓ ਹੈ, TV ਚੈਨਲ ਹੈ, ਅਸੀਂ ਅੱਜ ਕੱਲ ਦੇਖਦੇ ਹਾਂ ਜੀ, ਜਿਹੜੀ ਹਕੂਮਤ ਹੁੰਦੀ ਆ ਉਹਦੇ ਗੁਣ ਗਾਉਣ ਲੱਗ ਜਾਂਦੇ ਆ ਜੀ। ਪਰ ਇੱਕੋ ਇੱਕ ਪੰਜਾਬੀ ਰੇਡੀਓ USA ਆ ਜਿਹੜੀ ਸੱਚ ਦੀ ਤੇ ਨਿਰਪੱਖ ਗੱਲ ਕਰਦੀ ਆ ਜੀ। ਥੈਂਕ ਯੂ, ਬਹੁਤ ਧੰਨਵਾਦ। ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਜੀ। ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਗੱਲ ਤੋਂ, ਜਾਣੀ ਜੋ ਸੱਚਾਈ ਪੰਜਾਬੀ ਰੇਡੀਓ USA ਦੱਸ ਰਿਹਾ ਨਾ ਜੀ, ਉਹ ਦੁਨੀਆ ਦਾ ਕੋਈ TV ਜਾਂ ਕੋਈ ਹੋਰ, ਮੈਂ ਨਹੀਂ ਕਹਿ ਰਿਹਾ ਕਿ ਮੇਰੀ ਸੋਚ ਦੇ ਵਿੱਚ ਕਿ ਉਹ ਇਸ ਤਰ੍ਹਾਂ ਕਰ ਰਿਹਾ। ਵਾਹ ਜੀ ਵਾਹ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਹਾਂਜੀ, ਬਹੁਤ ਧੰਨਵਾਦ। ਹਾਂਜੀ, ਤੁਸੀਂ ਸਾਰੇ ਬਹੁਤ ਮਹਾਰਾਜ ਕਿਰਪਾ ਨਾਲ ਤਰੱਕੀਆਂ ਕਰੋ। ਕਈ ਵਾਰੀ ਤਾਂ ਨਾ ਮਨ ਭਰ ਜਾਂਦਾ। ਸਹੀ ਗੱਲ ਆ, ਜੋ ਸੱਚਾਈ ਹੁੰਦੀ ਹੈ ਨਾ ਉਹ ਦੇਖ ਕੇ ਜੀ ਗੱਲ ਵੀ ਨਹੀਂ ਹੋ ਸਕਦੀ ਹੁੰਦੀ। ਠੀਕ ਹੈ ਜੀ। ਤੇ ਮੱਲੀ ਸਾਹਿਬ ਤਾਂ ਕਿਆ ਬਾਤ ਹੈ ਜੀ, ਇਨਸਾਨੀਅਤ ਦੇ ਮੁਜੱਸਮੇ ਹੈ ਜੀ ਇਹ। ਥੈਂਕ ਯੂ ਜੀ, ਬਹੁਤ ਪਿਆਰ।
ਬਹੁਤ ਧੰਨਵਾਦ ਜੀ। ਮੈਨੂੰ ਭਾਜੀ ਔਰ ਮੈਨੂੰ ਰਾਜਕਰਨਵੀਰ ਜੀ, ਗੁੱਡੂ ਗਰੇਵਾਲ ਦੇ ਨਾਂ ਤੋਂ ਜ਼ਿਆਦਾ ਜਾਣਦੇ ਨਹੀਂ। ਠੀਕ ਹੈ ਜੀ, ਕੋਈ ਨਹੀਂ, ਥੈਂਕ ਯੂ ਹਰਜੋਤ ਭਾਜੀ ਵੀ। ਜੀ ਓਕੇ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਆਪਣੇ ਅਗਲੇ ਕਾਲਰ ਨੇ ਨਵਤੇਜ ਸਿੰਘ ਜੀ। ਨਵਤੇਜ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ 에ਅਰ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪ ਸਭ ਨੂੰ ਜੀ ਮੁਬਾਰਕਾਂ। ਅੱਜ ਨਵੇਂ ਹਾਂਜੀ ਹਾਂਜੀ ਜੀ ਹਾਂਜੀ। ਤੇ ਮੱਲੀ ਸਾਹਿਬ ਨੂੰ ਸਾਲ ਦੀਆਂ ਤੇ ਪ੍ਰਵੀਨ ਹੁਣਾਂ ਨੂੰ 1.5 ਸਾਲ ਦੀਆਂ ਦਾ ਸਹੀ ਬਿਲਕੁਲ ਸਹੀ। ਹੋਰ ਠੀਕ ਆ ਜੀ। ਬਾਕੀ ਮੈਂ ਸੁਣਦਾ 2020 ਦੇ ਵਿੱਚ ਆਇਆ ਸੀਗਾ ਮੈਂ ਇੱਥੇ, ਜਦੋਂ ਕਰੋਨਾ ਸ਼ੁਰੂ ਹੋਇਆ ਸੀਗਾ ਆਉਂਦਾ ਹੀ, ਤੇ ਉਦੋਂ ਤੋਂ ਜੁੜੇ ਆ ਨਾਲ ਜੀ। ਪਹਿਲਾਂ ਨਿਊਯਾਰਕ ਸੁਣਦੇ ਹੁੰਦੇ ਸੀਗੇ, ਉੱਥੇ ਆਏ ਸੀਗੇ ਅਸੀਂ, ਸਾਡੇ ਬ੍ਰਦਰ ਉੱਥੇ ਆ, ਤੇ ਬਾਅਦ ਵਿੱਚ ਇੱਧਰ ਮੂਵ ਹੋ ਕੇ ਫ੍ਰੀ ਨਾ ਹੋਇਆ। ਤੇ ਇੱਥੇ ਵੀ ਹੁਣ ਟਰੱਕਿੰਗ ਦੇ ਕੰਮ ਦੇ ਵਿੱਚ ਆ, ਤੇ ਇੱਥੇ ਚੱਲਦਾ ਹੀ ਰਹਿੰਦਾ ਸਾਰੀ ਦਿਹਾੜੀ। ਜੀ ਜੀ। ਤੇ ਹਾਂਜੀ, ਐਪ ਤੇ ਚੱਲਦਾ ਰਹਿੰਦਾ। ਤੇ ਜਦੋਂ ਸਵੇਰ ਨੂੰ 2 ਵਜੇ ਤੋਂ ਸ਼ੁਰੂ ਹੋ ਜਾਂਦਾ, ਜੋ ਗੁਰਬਾਣੀ ਹੁੰਦੀ ਹੈ, ਜਦੋਂ ਵੀ ਸ਼ੁਰੂ ਕਰੀਏ, ਜਿੱਦਾਂ ਟ੍ਰੈਫਿਕ ਜੀ ਸ਼ੁਰੂ ਹੋ ਜਾਂਦਾ ਜੀ। ਜੀ ਜੀ, ਬਿਲਕੁਲ ਬਿਲਕੁਲ। ਇੱਕ ਸਾਨੂੰ ਜਿੱਦਾਂ ਮੈਂ ਇੱਕ ਪ੍ਰੋਬਲਮ ਸਾਨੂੰ ਐਪ ਦੇ ਵਿੱਚ ਆਉਂਦੀ ਹੈ, ਕਈ ਵਾਰੀ ਜਿੱਦਾਂ ਗੁਰਬਾਣੀ ਵੀ ਚੱਲ ਰਹੀ, ਕੋਈ ਪ੍ਰੋਗਰਾਮ ਚੱਲਦਾ ਵਿੱਚ ਨਾ, ਜਿੱਦਾਂ ਉਹਦੇ ਵਿੱਚ ਆਪਣੀ ਆ ਜਾਂਦੀ ਆ, ਐਡ ਆਉਣੀਆਂ ਸ਼ੁਰੂ ਹੋ ਜਾਂਦੀਆਂ ਦੂਜੀਆਂ, ਸਪੈਨਿਸ਼ ਵਿੱਚ ਜਾਂ ਇੰਗਲਿਸ਼ ਵਿੱਚ। ਠੀਕ ਹੈ ਜੀ। ਬੰਦ ਹੋ ਜਾਣ ਕੋਸਟ ਕਹਿ ਜਿੱਦਾਂ, ਉਹ ਜੇ ਤੁਸੀਂ ਪੂਰੇ ਤੁਸੀਂ ਸਕਦੇ ਤਾਂ ਐਂਡਰਾਇਡ ਤੇ ਸੁਣਦੇ ਹੋ? ਇਹਦੇ ਤੇ ਮੈਂ ਥੋੜਾ ਜਿਹਾ ਨਹੀਂ ਹਾਂਜੀ ਠੀਕ ਹੈ। ਹਾਂਜੀ ਜੀ, ਮੈਂ ਅਰਜ਼ ਕਰਦਾ, ਜਿਹੜੀਆਂ ਮੋਬਾਈਲ ਐਪਸ ਨੇ, ਸਾਡੇ ਬਹੁਤ ਸਾਰੇ ਸਟੇਸ਼ਨ ਜਿੱਦਾਂ ਅਪਗ੍ਰੇਡ ਹੋ ਰਹੇ ਨੇ, ਸੋਲਿਡ ਸਟੇਟ ਤੋਂ ਡਿਜੀਟਲ ਹੋ ਰਹੇ ਨੇ, ਇਸ ਤਰ੍ਹਾਂ ਐਪਸ ਦੇ ਉੱਤੇ ਵੀ ਕੰਮ ਹੋ ਰਿਹਾ ਹੈ। ਔਰ ਅਸੀਂ ਐਡ ਫ੍ਰੀ ਐਪ ਜਿਹੜੀ ਇਹਨੂੰ ਕਰਨ ਦਾ ਯਤਨ ਹੈ ਜਿਹੜਾ ਸਾਡਾ ਚੱਲ ਰਿਹਾ, ਔਰ ਬਹੁਤ ਛੇਤੀ ਤੁਸੀਂ ਉਸ ਰੂਪ 'ਚ ਰੱਬ ਨੇ ਚਾਹਿਆ ਸੁਣੋਗੇ ਜੀ। ਹਾਂਜੀ ਹਾਂਜੀ, ਕੋਈ ਇਹਦੇ ਤੇ ਆਲਰੇਡੀ ਕੰਮ ਹੋ ਰਿਹਾ ਜੀ। ਥੈਂਕ ਯੂ। ਓਕੇ ਜੀ। ਹਾਂਜੀ ਹਾਂਜੀ, ਥੈਂਕ ਯੂ ਨਵਜੀਤ ਜੀ, ਨਵਤੇਜ ਜੀ, ਥੈਂਕ ਯੂ, ਬਹੁਤ ਧੰਨਵਾਦ। ਠੀਕ ਹੈ ਜੀ, ਥੈਂਕ ਯੂ। ਇਮਰਾਨ ਨਾਸਰ ਐਲ ਗਰੋਵ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਨ 에ਅਰ ਹੋ ਜੀ। अस्सलाम वालेकुम इमरान साहब जी। आए नो इमरान जी, ਤੁਸੀਂ ਆਨ 에ਅਰ ਹੋ ਜੀ। ਸਤਿ ਸ਼੍ਰੀ ਅਕਾਲ इमरान साहब जी। आए नो अस्सलाम वालेकुम। ਸ਼ਾਇਦ ਉਹਨਾਂ ਦੀ ਆਵਾਜ਼। ਹਾਂਜੀ, ਆਪਾਂ ਅਗਲੇ ਕਾਲਰ ਵੱਲ ਚੱਲਦੇ ਹਾਂ ਜੀ। ਆਪਣੇ ਅਗਲੇ ਕਾਲਰ ਨੇ ਜੀ ਰੂਬੀ ਘੁੰਮਣ ਜੀ। ਸਤਿ ਸ਼੍ਰੀ ਅਕਾਲ ਘੁੰਮਣ ਜੀ। ਅਗੇਨ ਜੀ ਆਏ नो जी, ਸਤਿ ਸ਼੍ਰੀ ਅਕਾਲ। ਰੂਬੀ, ਤੁਸੀਂ ਆਨ 에ਅਰ ਹੋ ਜੀ। ਸਤਿ ਸ਼੍ਰੀ ਅਕਾਲ। ਆਪਾਂ ਕੋਸ਼ਿਸ਼ ਕਰਦੇ ਹਾਂ ਜਿਹੜੀਆਂ ਸਰੋਤਿਆਂ ਦੀਆਂ ਕਾਲਸ ਨੇ ਉਹ ਲਈਏ ਤੇ ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਐਡ ਕਰੀਏ। ਉਹਨਾਂ ਦੀ ਆਵਾਜ਼ ਨਹੀਂ ਸੀ ਆ ਰਹੀ। ਆਪਾਂ ਜਦੋਂ ਮੱਲੀ ਸਾਹਿਬ, ਤੁਸੀਂ ਦੇਖੋ ਵੀ ਸਰੋਤਿਆਂ ਦਾ ਜਿਹੜਾ ਲਗਾ ਉਹ ਕਿਸ ਪੱਧਰ ਦਾ, ਕਿਸ ਕਦਰ, ਉਹ ਮਤਲਬ ਦੀਵਾਨੇ ਨੇ ਉਹਨਾਂ ਨੂੰ ਰੇਡੀਓ ਬਣਾਓ। ਕਹਿੰਦੇ ਰੋਟੀ ਅਸੀਂ ਲੇਟ ਕਰ ਲੈਂਦੇ ਹਾਂ, ਬਾਅਦ ਚ ਕਰ ਲੈਂਦੇ ਹਾਂ। ਮਤਲਬ ਖਾਣਾ ਤਾਂ ਇਨਸਾਨ ਦੀ ਮੁੱਢਲੀ ਲੋੜ ਹੈ। ਆਪਾਂ ਜਦੋਂ ਕੋਈ ਪੁੱਛਦਾ ਵੀ ਕੰਮ ਕਰਦਾ, ਅਗਲਾ ਕਹਿੰਦਾ ਢਿੱਡ ਮਾਰੇ ਭੱਜੇ ਫਿਰਦੇ ਆ। ਪੰਜਾਬੀ ਦੇ ਵਿੱਚ ਇਹ ਖਾਣ ਆ ਨਾ। ਲੇਕਿਨ ਵੇਖੋ ਕਿ ਰੱਬ ਦਾ ਕਰਮ ਵੇਖੋ, ਰੱਬ ਦੇ ਕਰਮ ਵੇਖੋ ਕਿ ਇਹ ਵੈਲਿਊ ਉਹਨੇ ਦਿੱਤੀ ਹੈ ਕਿ ਸਾਡੇ ਜਿਹੜੇ ਸਰੋਤੇ ਨੇ ਉਹ ਸਾਨੂੰ ਇਸ ਹੱਦ ਤੱਕ ਖਾਣ ਦੇ ਨੇ, ਪੀਂਦੇ ਨੇ, ਸੌਣ ਤੋਂ ਪਹਿਲਾਂ ਤੱਕ ਕਿਤੇ ਜਾਣ ਆਂਦੇ ਨੇ। ਪੰਜਾਬੀ ਰੇਡੀਓ USA ਉਹਨਾਂ ਦੇ ਨਾਲ ਹੈ ਜੀ, ਔਰ ਨਾਲ ਰੱਖਦੇ ਨੇ। ਧੰਨਵਾਦ। ਬਿਲਕੁਲ ਇਦਾਂ ਹੀ ਉਹਨਾਂ ਨੇ ਘਰ ਦੇ ਜੀ ਵਾਲਾ ਹਾਲ ਹੈਗਾ ਕਿ ਘਰ ਦਾ ਕੋਈ ਜੀ ਇਦਾਂ ਮਿਸ ਹੋ ਜਾਂਦਾ ਹੈਗਾ। ਜਦੋਂ ਰੇਡੀਓ ਬੰਦ ਹੋਏ ਤੇ ਇਦਾਂ ਹੀ ਲੱਗਦਾ ਜਿੱਦਾਂ ਨਾ ਕਿ ਘਰ ਦਾ ਕੋਈ ਜੀ ਜਿਹੜਾ ਉਹ ਨਹੀਂ ਹੈਗਾ। ਹਾਂਜੀ ਹਾਂਜੀ। ਔਰ ਇੱਕ ਮੈਂ ਯਾਦ ਮੇਰੇ ਜ਼ਿਹਨ ਦੇ ਵਿੱਚ ਆ ਉਹ ਗੱਲ ਜਿਹੜੀ ਉਹਨਾਂ ਨੇ ਅਗਲੀ ਜਨਰੇਸ਼ਨ ਬਾਰੇ ਬੋਲੀ ਸੀ, ਬੱਚਿਆਂ ਬਾਰੇ, ਕਿ ਮਾਂ ਬੋਲੀ ਪੰਜਾਬੀ ਨਾਲ ਜੋੜਨ ਦਾ, ਵਿਰਸੇ ਨਾਲ, ਸੱਭਿਆਚਾਰ ਨਾਲ ਜੋੜਨ ਦਾ ਕਿੱਡਾ ਵੱਡਾ ਤਹਈਆ। ਆਪਾਂ ਇਹਨਾਂ ਸਾਰੇ ਦੇਖੋ, ਤੁਸੀਂ ਜੋ ਵੀ ਗੱਲ ਆ ਕੇ ਕਰਦੇ ਹੋ, ਸਾਨੂੰ ਉਹ ਗੱਲ ਹੱਲਾਸ਼ੇਰੀ ਤਾਂ ਦਿੰਦੀ ਪਰ ਸਾਨੂੰ ਇੱਕ ਹੋਰ ਪਾਸੇ ਸੋਚਣ ਤੇ ਵੀ ਮਜਬੂਰ ਕਰਦੀ ਆ ਵੀ ਕਿੰਨੀ ਅਹਿਮੀਅਤ ਆ। ਇਲਾਜ ਦੱਸ ਰਹੇ ਆ, ਇਮੀਗ੍ਰੇਸ਼ਨ ਸਰਵਿਸਿਜ਼ ਬਾਰੇ ਦੱਸ ਰਹੇ ਆ, ਅਮਰੀਕਾ ਦੀ ਇਕਨੋਮੀ, ਜੌਬਸ, ਲੇ ਆਫ, ਟਰੱਕਿੰਗ, ਕੀ ਕੁਝ ਦੱਸੀਏ ਮਤਲਬ, ਹਨਾ। ਹਾਂਜੀ ਜੀ। ਰੂਬੀ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ 에ਅਰ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਦੁਬਾਰਾ ਆਈ ਸੀ ਇਸ ਕਰਕੇ ਜੀ। ਆਏ ਨੂੰ ਜੀ, ਕੋਈ ਮੁਬਾਰਕਾਂ ਮੈਂ ਦੇਤੀਆਂ ਸੀ, ਫਿਰ ਵੀ ਤੁਹਾਨੂੰ ਦੁਬਾਰਾ ਫਿਰ ਮੁਬਾਰਕਾਂ। ਥੈਂਕ ਯੂ, ਥੈਂਕ ਯੂ। ਦੋਹਰੀ ਵਾਰ ਖੈਰ ਮੁਬਾਰਕਾਂ ਜੀ। ਦੋਹਰੀ ਵਾਰੀ ਮੈਂ ਦੁਬਾਰਾ ਤਾਂ ਇਹ ਦੱਸਣ ਵਾਸਤੇ ਕਿ ਚੇਂਜ ਕੀ ਆਈ ਹੈਗੀ ਆ। ਬਹੁਤ ਜ਼ਿਆਦਾ ਚੇਂਜ ਆਈ ਹੈਗੀ ਹੈ। ਨੰਬਰ 1, ਸਭ ਤੋਂ ਪਹਿਲਾਂ ਤਾਂ ਜਿਹੜੀ ਟੀਵੀ ਦੀ ਬਿਮਾਰੀ ਹੈ, ਨੈਗੇਟਿਵਿਟੀ ਫੈਲਾਉਂਦੀ ਆ, ਛੁਟਕਾਰਾ ਹੋ ਗਿਆ ਜੀ। ਠੀਕ ਹੈ ਜੀ। ਹਾਂਜੀ, ਤੇ ਪ੍ਰੋਗਰਾਮ ਮੈਨੇ ਅੱਛੇ ਹੁੰਦੇ ਆ, ਉਹ ਵੇਖੀ ਦੇ, ਘਰ ਦੇ ਵਿੱਚ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ। ਦੂਸਰਾ ਫਿਰ ਅਸੀਂ ਆਪਣਾ ਜਿੱਥੇ ਮੈਂ ਕੰਮ ਕਰਦੀ, ਆਪਾਂ ਐਪ ਸਾਰਿਆਂ ਨੂੰ ਕਹੀਦਾ ਵੀ ਲਾਓ। ਅਸੀਂ ਜਦੋਂ ਲੰਚ ਕਰਦੇ ਆ ਨਾ, ਲੰਚ ਕਰਦੇ ਸੀ ਨਾਲ ਪੰਜਾਬੀ ਰੇਡੀਓ ਲਾ ਲਈਦਾ ਆ।
ਹਰ ਫੀਲਡ ਦੇ ਵਿੱਚ ਤੁਸੀਂ ਸਾਡੇ ਨਾਲ ਚੱਲ ਰਹੇ ਹੋ। ਤਾਂ ਹੀ ਲੰਚ ਕਰਦੇ ਸਮੇਂ ਤਾਂ ਹੀ ਤੁਸੀਂ ਫਿਰ ਗੀਤ ਦੀ ਫਰਮਾਇਸ਼ ਕਰਦੇ ਆ, ਤੁਹਾਡੀ ਫਰਮਾਇਸ਼ ਵੀ ਆਉਂਦੀ ਹੁੰਦੀ ਹੈ। ਹਾਂਜੀ ਸਾਰਾ ਹੀ ਵੈਸੇ ਜਿਹੜੇ ਪੰਜਾਬੀ ਰੇਡੀਓ ਦੀ ਸਾਰੀ ਟੀਮ ਹੈ, ਸਾਰੇ ਹੀ ਬਹੁਤ ਵੱਧ ਤੋਂ ਵੱਧ ਤਰੀਕੇ ਜਾਂਦੇ ਹੈਗੇ ਆ, ਸਾਰੇ ਬਹੁਤ ਵੀਰੇ, ਸਾਰੇ ਹੀਰੇ ਭੈਣਾਂ ਵੀ। ਪਰ ਜਿਹੜੇ ਮੱਲੀ ਸਾਹਿਬ ਹੈ ਨਾ, ਉਹ ਮੈਨੂੰ ਪ੍ਰੋਗਰਾਮ ਉਹਨਾਂ ਦੇ ਅੱਛੇ ਤੇ ਬੜੇ ਲੱਗਦੇ, ਲੇਕਿਨ ਮੈਨੂੰ ਉਹਨਾਂ ਦੇ ਟਾਈਮ ਦਾ ਪਤਾ ਨਹੀਂ ਹੁੰਦਾ ਕਈ ਵਾਰੀ। ਜੀ ਮੇਰਾ ਜੀ ਸਵੇਰੇ ਸੁਣੋ ਟਾਈਮ ਸੁਣੋ, ਹੁਣ ਟਾਈਮ ਸਵੇਰੇ ਜੀ 10 ਵਜੇ ਤੋਂ ਲੈ ਕੇ ਤੇ 11:30 ਤੱਕ ਮੈਂ ਆਵਾਂਗਾ ਨਾਲ ਹਨੇਰੀਆਂ ਦੇ, ਫਿਰ ਸਵਾਰੀ ਦੁਪਹਿਰੇ 1 ਤੋਂ 2 ਵਜੇ ਕੁਝ ਗੱਲਾਂ ਕੁਝ ਗੀਤ, ਫਿਰ ਮੰਡੇ ਟੂ ਫਰਾਈਡੇ ਸ਼ਾਮ ਨੂੰ 8:45 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਕਦੀ ਇਤਿਹਾਸ ਬੋਲਵੇ। ਸੈਟਰਡੇ ਨੂੰ ਜੀ ਸਵੇਰੇ ਲਹਿੰਦੇ ਪੰਜਾਬ ਦੀਆਂ ਬਾਤਾਂ, ਦੁਪਹਿਰਾਂ ਨੂੰ ਕਵੀ ਦਰਬਾਰ ਔਰ ਰਾਤ ਨੂੰ ਸੂਫੀ ਸਨੇਹੇ। ਤੇ ਜੇ ਫਿਰ ਵੀ ਕਿਤੇ ਕੋਈ ਗੁੰਜਾਇਸ਼ ਹੋਵੇ ਦੱਸ ਦੇਣਾ, ਮੈਂ ਹਾਜ਼ਰ ਹਾਂ। ਹਾਂਜੀ ਬਹੁਤ ਧੰਨਵਾਦ। ਇੱਕ ਹੋਰ ਦੱਸਣਾ। ਹਾਂਜੀ ਉਹ ਆਪਾਂ ਜਿਹੜੇ ਆਪਣਾ ਕਹੀਏ ਨਾ ਪੰਜਾਬੀ ਰੇਡੀਓ ਦੇ ਐਪ ਜਿਹੜਾ ਆਪਾਂ ਕਰਦੇ ਆ ਨਾ, ਉਹ ਸਿਰਫ ਇੱਕ ਰੇਡੀਓ ਹੀ ਆ ਰਿਹਾ ਹੈਗਾ, ਬਾਕੀ 3 ਸਟੇਸ਼ਨ ਗੁਰਬਾਣੀ ਔਰ ਪੰਜਾਬੀ ਆਲਰੇਡੀ ਕੰਮ ਚੱਲ ਰਿਹਾ, ਅਪਗ੍ਰੇਡੇਸ਼ਨ ਚੱਲ ਰਿਹਾ, ਆਲਰੇਡੀ ਕੰਮ ਚੱਲ ਰਿਹਾ। ਅਸੀਂ ਪਹਿਲੇ ਗਰਾਊਂਡ ਟਰਾਂਸਮਿਟਰਸ ਨੇ ਜਿਹੜੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਉਸ ਤੋਂ ਬਾਅਦ ਜੀ ਸਾਡਾ ਜਿਹੜਾ ਡਿਜੀਟਲ ਮੀਡੀਆ ਦਾ ਸਾਰਾ ਸੈਟਅਪ ਹੈ, ਇਹ ਪੂਰੀ ਪਲੈਨਿੰਗ ਹੋ ਚੁੱਕੀ ਹੈ, ਬਸ ਇੱਕ ਸਮਝੋਗੇ ਵਾਰੀ ਆਉਣ ਵਾਲੀ ਸਾਰਿਆਂ। ਹਾਂਜੀ ਓਕੇ ਜੀ, ਓਕੇ, ਥੈਂਕ ਯੂ ਜੀ, ਜੁੜੇ ਰਹੋ ਬਸ ਤੁਸੀਂ। ਥੈਂਕ ਯੂ। ਹਾਂਜੀ ਥੈਂਕ ਯੂ ਬਹੁਤ ਧੰਨਵਾਦ ਤੁਹਾਡਾ। ਸੋਸ਼ਲ ਮੀਡੀਆ ਤੇ ਜਿਹੜੇ ਸਰੋਤੇ ਨੇ ਉਹਨਾਂ ਦੀ ਵੀ ਸਾਂਝ ਵਿੱਚ ਪਵਾ ਲਈਏ, ਉਹਨਾਂ ਨੂੰ ਵਿੱਚ ਸ਼ਾਮਲ ਕਰ ਲਈਏ ਆਪਾਂ। ਆਪਣੇ ਨਾਲ ਜੁੜੇ ਨੇ ਮਨਜੀਤ ਸਿੰਘ ਨਿੱਜਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਧੰਨਵਾਦ ਤੁਹਾਡਾ ਮੁਬਾਰਕਾਂ ਦੇ ਲਈ। ਗੁਰਪ੍ਰੀਤ ਸਿੰਘ ਜੀ ਫੇਸਬੁੱਕ ਦੇ ਜ਼ਰੀਏ ਜੁੜੇ ਹੋਏ ਨੇ। ਵਿਕਰਮਜੀਤ ਜੋਸਨ ਉਹ ਕਹਿੰਦੇ ਕਿ ਆਈ ਲਵ ਪੰਜਾਬੀ ਰੇਡੀਓ ਯੂਐਸਏ, ਬਹੁਤ ਧੰਨਵਾਦ ਤੁਹਾਡਾ। ਹਰਜਿੰਦਰ ਦੋਸਾਂਝ ਜੀ ਕੰਗ੍ਰੈਚੁਲੇਸ਼ਨਸ ਦੇ ਰਹੇ ਨੇ, ਬੈਸਟ ਵਿਸ਼ੇਸ ਦੇ ਰਹੇ ਨੇ ਪੰਜਾਬੀ ਰੇਡੀਓ ਯੂਐਸਏ ਦੀ ਇੰਟਾਇਰ ਟੀਮ ਨੂੰ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਵੱਖ-ਵੱਖ ਮੰਚਾਂ ਦੇ ਜ਼ਰੀਏ, ਵੱਖ-ਵੱਖ ਪਲੇਟਫਾਰਮਸ ਦੇ ਜ਼ਰੀਏ ਪੰਜਾਬੀ ਰੇਡੀਓ ਯੂਐਸਏ ਦੇ ਨਾਲ ਜੁੜੇ ਹੋਏ ਹੋ, ਸਾਡੀ ਹੌਸਲਾ ਅਫਜ਼ਾਈ ਕਰਦੇ ਹੋ। ਔਰ ਬਿਲਕੁਲ ਸਾਨੂੰ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ ਕਿ ਪੰਜਾਬੀ ਰੇਡੀਓ ਯੂਐਸਏ ਜ਼ਿੰਦਗੀ ਦਾ ਇੱਕ ਅਟੁੱਟ ਅੰਗ, ਇੱਕ ਅਭਿੰਨ ਹਿੱਸਾ ਤੁਹਾਡਾ ਬਣ ਚੁੱਕਾ, ਜਿਹਨੂੰ ਤੁਸੀਂ ਜੁਦਾ ਨਹੀਂ ਕਰ ਸਕਦੇ। ਇਹ ਅੰਗ ਹੈ, ਕਿਸੇ ਵੀ ਉਂਗਲੀ ਦੇ ਨਹੁੰ ਤੱਕ ਨੂੰ ਵੀ ਆਪਾਂ ਜੁਦਾ ਨਹੀਂ ਕਰ ਸਕਦੇ। ਹਾਂਜੀ, ਸੋ ਆਪਾਂ ਕਾਲਜ ਦੇ ਵੱਲ ਚੱਲਦੇ ਹਾਂ ਤੇ ਸਰੋਤੇ ਤੁਸੀਂ ਵੀ ਕਾਲ ਕਰ ਸਕਦੇ ਹੋ। ਪੰਜਾਬੀ ਰੇਡੀਓ ਯੂਐਸਏ ਦੇ ਬਾਬਤ ਤੁਸੀਂ ਕੋਈ ਤਜਰਬਾ, ਕੋਈ ਯਾਦ, ਕੋਈ ਸਾਂਝ ਪੁਰਾਣੀ ਕਿਸੇ ਵੀ ਤਰੀਕੇ ਦਾ, ਕਿਹੜੇ ਕਿੱਥੋਂ ਬੋਲਦੇ ਹੋ, ਕਿਵੇਂ ਸੁਣਦੇ ਹੋ, ਕਿੰਨੀ ਸ਼ਿੱਦਤ ਤੱਕ ਤੁਹਾਡਾ ਇਹਦੇ ਨਾਲ ਲਗਾਅ ਪ੍ਰੇਮ ਹੈ, ਤੁਸੀਂ ਜ਼ਰੂਰ ਦੱਸੋ। ਤੁਹਾਡੇ ਸੁਝਾਵਾਂ ਦਾ ਵੀ ਅਸੀਂ ਇਸਤਕਬਾਲ ਕਰਦੇ ਹਾਂ, ਉਹਨਾਂ ਦੀ ਵੀ ਜੀ ਆਇਆਂ ਨੂੰ ਕਹਿੰਦੇ ਹਾਂ। 408 272 5200 ਸਟੂਡੀਓ ਦਾ ਨੰਬਰ ਹੈ। ਜਿਹੜੇ ਸਰੋਤੇ ਸਵੇਰੇ ਟਰਾਈ ਕਰ ਰਹੇ ਸੀ, ਹੁਣ ਥੋੜੀ ਜੀ ਰੈਲ ਹੈ, ਹੁਣ ਆ ਸਕਦੇ ਬਿਲਕੁਲ। ਕਾਲਜ ਦੇ ਵੱਲ ਚੱਲਦੇ ਹਾਂ ਮਲਿਕ ਸਾਹਿਬ ਤੇ ਪ੍ਰਵੀਨ ਮਸੂਦ ਜੀ। ਇੱਕ ਵਾਰ ਫਿਰ ਤੋਂ ਬਲਬੀਰ ਕੌਰ ਜੀ, ਸਤਿ ਸ਼੍ਰੀ ਅਕਾਲ ਬਲਬੀਰ ਜੀ, ਤੁਸੀਂ ਆਨ 에ਅਰ ਹੋ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪ੍ਰਵੀਨ, ਮੱਲੀ, ਬਹੁਤ ਬਹੁਤ ਪਿਆਰ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਬਹੁਤ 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 ਵਧਾਈਆਂ ਤੁਹਾਨੂੰ, ਤੁਸੀਂ ਤਾਂ ਰੌਣਕਾਂ ਹੀ ਲਾਈਆਂ ਪਈਆਂ ਆ। ਪ੍ਰਵੀਨ ਤੇਰੀ ਬਹੁਤ ਆਵਾਜ਼ ਬਹੁਤ ਨਾਈਸ ਆ, ਬਹੁਤ ਅੱਛੀ ਆ। ਔਰ ਮੱਲੀ ਤਾਂ ਇੰਨਾ ਨਾ ਹਨੇਰੀਆਂ ਨਾ ਆਉਂਦਾ, ਮੈਂ ਕਹੇ ਮੇਰਾ ਮੈਨੂੰ ਮਾਣ ਹੈ। ਅਸੀਂ ਗੋਤੀ ਆ, ਆਪਾਂ ਗੋਤੀ ਆ, ਆਪਾਂ ਮੱਲੀ ਸਾਹਿਬ। ਅੱਛਾ, ਠੀਕ ਹੈ ਜੀ, ਹਾਂ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ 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 ਵਧਾਈਆਂ। ਅਸੀਂ ਸਾਰੇ ਪ੍ਰੋਗਰਾਮ ਸੁਣੀ ਜਾਈਦੇ ਆ। ਥੈਂਕ ਯੂ, ਰਾਜੀ ਖੁਸ਼ੀ ਰਹੋ, ਏਦਾਂ ਦੀਆਂ ਰੌਣਕਾਂ ਲਾਏ ਰੱਖੋ। ਥੈਂਕ ਯੂ, ਬਹੁਤ ਧੰਨਵਾਦ। ਮੱਲੀ ਸਾਹਿਬ ਦੀ ਜਿਹੜਾ ਉਹ ਅੰਦਾਜ਼ ਆ ਨਾ, ਮਤਲਬ ਉਹਦੀ ਗੱਲ ਦੱਸਦਾ ਨਾਲ ਹਨੇਰੀਆਂ ਦੇ। ਹਾਂਜੀ, ਉਹ ਅਸੀਂ ਕਿਤੇ ਗਏ ਜੀ, ਮੱਲੀ ਸਾਹਿਬ ਨੂੰ ਤਾਂ ਯਾਦ ਹੀ ਹੋਣਾ, ਆਪਾਂ ਕਿਤੇ ਗਏ ਇੱਥੇ ਕਵਰ ਕਰਨ ਫਰੈਜ਼ਨੋ ਦੇ ਵਿੱਚ, ਤੇ ਉਦੋਂ ਗਰਮੀ ਦਾ ਵੀ ਥੋੜਾ ਜਿਹਾ ਜਲਾਓ ਸਿਖਰ ਤੇ ਸੀਗਾ ਤੇ 11 11:30 ਦਾ ਟਾਈਮ ਸੀਗਾ ਤੇ ਅਸੀਂ ਸਾਰੇ, ਮੈਂ ਬਿਹਾਈਂਡ ਦਾ ਕੈਮਰਾ ਸੀਗਾ ਤੇ ਮੱਲੀ ਸਾਹਿਬ ਔਨ ਮਾਈਕ ਤੇ ਸੀਗੇ ਤੇ ਮੱਲੀ ਸਾਹਿਬ ਨੇ એનર્ਜੀ ਨਾਲ ਸ਼ੁਰੂ ਕੀਤਾ, ਮਤਲਬ ਜਿਹੜੀ ਇਹਨਾਂ ਦਾ ਇੱਕ ਸ਼ੈਲੀ, ਇੱਕ ਅੰਦਾਜ਼ ਆ ਅਲੱਗ ਤਰ੍ਹਾਂ ਦਾ, ਔਰ ਬੜਾ ਸੋਹਣਾ ਲੱਗਦਾ ਉਹ ਅੰਦਾਜ਼, ਤੇ ਉਹਦੇ ਨਾਲ ਸ਼ੁਰੂ ਕੀਤਾ। ਤੇ ਮੱਲੀ ਸਾਹਿਬ ਨੇ ਦੂਜਿਆਂ ਨੂੰ ਵੀ ਕਿਹਾ ਵੀ ਤੁਸੀਂ ਵੀ ਰਿਸਪੌਂਡ ਕਰੋ। ਉਹਨਾਂ 25 ਜਾਣਾ ਤੋਂ ਉਨੀ એનર્ਜੀ ਨਾਲ ਇਕੱਠੀ ਹੋਈ ਜਿੰਨੀ ਮੱਲੀ ਸਾਹਿਬ ਇਕੱਲੀ ਇਕੱਠੀ ਕਰੀ। ਮੈਂ ਕਿਹਾ ਵੀ ਕਮਾਲ ਦੀ ਗੱਲ ਆ ਮੱਲੀ ਸਾਹਿਬ, ਕਿਆ ਬਾਤ ਹੈ। ਮਤਲਬ ਹਾਂਜੀ, ਮੈਨੂੰ ਨਹੀਂ ਪਤਾ ਇੰਨਾ ਮੇਰਾ ਧਿਆਨ ਰੱਖ ਜੇ। ਹਾਂ, ਮੈਂ ਕਿਹਾ ਵੀ ਮੈਂ ਧਿਆਨ ਨਾਲ ਬੋਲੂ। ਹਾਂਜੀ, ਨਹੀਂ ਬਹੁਤ ਸੋ ਹਰ ਇੱਕ ਦੀ ਆਪਣੀ ਸ਼ੈਲੀ, ਆਪਣਾ ਅੰਦਾਜ਼ ਆ, ਔਰ એનર્ਜੀ ਦੇ ਨਾਲ ਤੁਸੀਂ ਆਉਣੇ ਹੋ, ਔਰ ਵਾਕਈ ਹਨੇਰੀਆਂ ਆਉਂਦੀਆਂ ਨੇ, ਵਾਕਈ ਹਨੇਰੀਆਂ ਤੁਹਾਡੇ ਨਾਲ ਆਉਂਦੀਆਂ ਨੇ, ਤੁਸੀਂ ਇਕੱਲੇ ਨਹੀਂ ਆਉਂਦੇ। ਗਰਮੇਜ ਕੌਰ ਜੀ ਨੇ ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਜੀ ਗਰਮੇਜ ਜੀ ਆਇਆਂ ਨੂੰ। ਹਾਂਜੀ, ਮੈਂ ਦੁਬਾਰਾ ਆ ਗਈ ਜੀ। ਆਜੋ ਜੀ, ਆਜੋ ਜੀ, ਆਇਆਂ ਨੂੰ। ਬਹੁਤ ਵਧੀਆ ਤੁਹਾਡੇ ਪ੍ਰੋਗਰਾਮ ਸੁਣਦੀ ਆ। ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ। ਰੇਡੀਓ ਵੀ 15ਵੇਂ ਸਾਲ ਚ ਲੱਗ ਗਿਆ, ਮੇਰਾ ਵਾਲਾ ਹੋਵੇ।
ਮੈਂ ਤਾਂ ਇਹ ਕਹਿੰਦੀ ਆ ਮੱਲੀ ਸਾਹਿਬ ਜੀ ਹਨੇਰੀ ਲਿਆਉਣੇ ਨਾਲ ਮੀਂਹ ਵੀ ਲਿਆਓ, ਅਮਰੀਕਾ ਚ ਮੀਂਹ ਪੈਂਦਾ ਨਹੀਂ ਜੀ। ਸਹੀ ਗੱਲ, ਸਹੀ ਦੇਖੋ ਹਨੇਰੀਆਂ ਜਿਹੜੀਆਂ ਉਹ ਬੋਲਣ ਤੱਕ ਮੈਂ ਲੈ ਆਇਆ, ਹੁਣ ਬਾਕੀ ਹੈ ਜਿਹੜਾ ਉਹ ਜਿੰਨਾ ਕਿ ਆਪਣੇ ਵਾਚੀ ਉਹਨਾਂ ਜ਼ਰੂਰ ਯਤਨ ਕਰਾਂਗੇ। ਇਹ ਮੀਂਹ ਨਾਲ ਆ ਗਿਆ ਨਾ, ਹਨੇਰੀ ਪਿੱਛੋਂ ਮੀਂਹ ਨੇ ਆਉਣਾ ਹੀ ਆਉਣਾ ਜੀ। ਹਾਂਜੀ ਜੀ ਹੈਗੀ। ਬਾਕੀ ਸ਼ਰਮਾ ਪ੍ਰਵੀਨ ਸ਼ਰਮਾ ਵੀ ਜਿਹੜਾ ਇਹਨਾਂ ਦੇ ਪ੍ਰੋਗਰਾਮ ਵੀ ਬਹੁਤ ਸੁਣੀਦੇ 2 ਵਜੇ ਤੋਂ ਲਾ ਕੇ ਜਿਹੜਾ ਆਉਂਦਾ ਆ ਇੰਡੀਆ ਤੋਂ ਵੀ ਨਾਲ। ਤੇ ਬਾਕੀ ਇਹ ਪ੍ਰਵੀਨ ਦੂਜੀ ਆ ਪ੍ਰਵੀਨ ਤੇ ਮਸ਼ਹੂਰ ਮੱਲੀ ਦੇ ਵੀ ਪ੍ਰੋਗਰਾਮ ਬਹੁਤ ਵਧੀਆ ਸੁਣੀਦੇ ਆ। ਹਰਜੋਤ ਸਿੰਘ ਖਾਲਸਾ ਜੀ ਦੇ ਤੇ ਰਾਜਕਾਮ ਜੀ ਦੇ ਵੀ ਖਬਰਾਂ ਸੁਣੀਦੀਆਂ ਆ, ਸਾਰੀਆਂ ਸੁਣੀਦੀਆਂ। ਕੱਲੀ ਗੱਲ ਦਾ ਸਾਨੂੰ ਪਤਾ ਲੱਗਦਾ ਆ। ਇੰਨਾ ਇਹਨਾਂ ਦੇ ਪ੍ਰੋਗਰਾਮ ਵਧੀਆ। ਪਰਮਾਤਮਾ ਵੱਡੀ ਉਮਰ ਕਰੇ। ਸੱਚੇ ਪਾਤਸ਼ਾਹ ਸਾਰੀ ਟੀਮ ਨੂੰ ਬਹੁਤ ਬਹੁਤ ਮੇਰੀ ਵੱਲੋਂ ਵਧਾਈ ਹੋਵੇ। ਜਦੋਂ ਬਲਵਿੰਦਰ ਜੀ ਹੁਣੀ ਨਹੀਂ ਆਉਂਦੇ ਤੇ ਉਦੋਂ ਵੀ ਮਨ ਬਹੁਤ ਮੇਰਾ ਤਾਂ ਹਦਾਸ਼ ਹੋ ਜਾਂਦਾ। ਹਾਂਜੀ ਤੁਹਾਡਾ ਵਿਸ਼ੇਸ਼ ਲਗਾਅ ਉਹਨਾਂ ਦੇ ਨਾਲ। ਸਾਡਾ ਤੇ ਆਪਣਾ ਉਦਾਸ। ਹਾਂਜੀ ਸਾਰਿਆਂ ਦੇ ਪ੍ਰੋਗਰਾਮ ਸਾਨੂੰ ਦਿਲ ਕਰਦਾ ਹੁੰਦਾ। ਉਸ ਟਾਈਮ ਤਾਂ ਮੈਂ ਨਾ ਜੇ 4 ਤੋਂ 5:30 ਮੈਂ ਹਿੱਲਣਾ ਨਹੀਂ ਗਾ, ਸਾਰਾ ਹੀ ਬਲਵਿੰਦਰ ਜੀ ਦੇ ਪ੍ਰੋਗਰਾਮ ਸੁਣ ਕੇ ਫੇਰ ਜਾਣਾ ਭਾਰਤ ਨੂੰ। ਸਾਰਿਆਂ ਦੇ ਪ੍ਰੋਗਰਾਮ ਸਾਡੇ ਬਹੁਤ ਵਧੀਆ, ਚੜ੍ਹਦੀ ਕਲਾ ਰੱਖੇ ਪਰਮਾਤਮਾ। ਸੱਚੇ ਬਾਦਸ਼ਾਹ ਖੁਸ਼ੀਆਂ ਭਰਿਆ ਲਿਆਵੇ, ਸਾਡੀਆਂ ਤਰੱਕੀਆਂ ਮਹਾਰਾਜ ਵਧਾਵੇ। ਸੱਚੇ ਬਾਦਸ਼ਾਹ ਸਾਡੀਆਂ ਵੀ ਉਮਰਾਂ ਖਵਾਜੇ ਜਿਹੜੀਆਂ ਹੋਣ, ਸਾਡੇ ਬੋਲ ਸੁਣ ਕੇ ਮਨ ਖੁਸ਼ ਹੋ ਜਾਂਦਾ ਜੀ। ਥੈਂਕ ਯੂ ਬਹੁਤ ਧੰਨਵਾਦ ਤੁਹਾਡਾ। ਹਾਂਜੀ ਬਹੁਤ ਧੰਨਵਾਦ ਤੁਹਾਡਾ ਜੀ। ਤੁਹਾਡਾ ਬਹੁਤਾ ਧੰਨਵਾਦ ਹੈ ਜਿਹੜਾ ਤੁਸੀਂ ਸਾਨੂੰ ਟਾਈਮ ਦੇ ਦਿੰਦੇ ਆ। ਪਰਮਾਤਮਾ ਪੰਜਾਬੀ ਰੇਡੀਓ ਦੀ ਚੜ੍ਹਦੀ ਕਲਾ ਰੱਖੇ। ਹਾਂਜੀ ਸਤਿ ਸ੍ਰੀ ਅਕਾਲ ਜੀ। ਇੱਥੇ ਸਾਡਾ ਕੁਛ ਨਹੀਂਗਾ। ਹਾਂਜੀ ਸਾਡਾ ਕੁਛ ਨਹੀਂਗਾ। ਰੇਡੀਓ ਵੀ ਤੁਹਾਡਾ, ਟਾਈਮ ਵੀ ਤੁਹਾਡਾ, ਇਹ ਨੰਬਰ ਵੀ 408 272 52 ਤੁਹਾਡਾ, ਸਾਰਾ ਕੁਝ ਤੁਹਾਡਾ ਹੀ ਤੁਹਾਡਾ। ਜਰਨੈਲ ਸਿੰਘ ਜੀ ਸਤਿ ਸ੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਇਸ ਮੰਚ ਦੇ ਸੰਚਾਲਕ ਤੇ ਸਮੂਹ ਸੇਵਾਦਾਰ ਜਿੰਨੇ ਤੁਸੀਂ ਕੰਮ ਕਰ ਰਹੇ ਸਭ ਨੂੰ ਜੀ ਬਹੁਤ ਮੁਬਾਰਕਾਂ। ਚੜ੍ਹਦੀ ਕਲਾ ਕਰੇ। ਬਹੁਤ ਧੰਨਵਾਦ। ਮੈਨੂੰ ਤਕਰੀਬਨ 13.25 ਸਾਲ ਹੋ ਗਏ ਹੁਣ ਜੀ ਜੁੜੇ ਨੂੰ। ਕਿਆ ਬਾਤ ਹੈ। ਤੇ ਮੈਨੂੰ ਐਸਾ ਅਮਲੀ ਸਰਦਾਰ ਹਰਜੋਤ ਸਿੰਘ ਦੇ ਭੈਣ ਜੀ ਨੇ ਬਣਾਇਆ। ਮੈਂ ਰੋਜ਼ ਵੇਲੇ ਗੁਰੂ ਘਰ ਸੇਵਾ ਕਰਦਾ ਸੀਗਾ। ਕਿਆ ਬਾਤ ਹੈ। ਇਹਨਾਂ ਨੇ ਮੈਨੂੰ ਰੇਡੀਓ ਗਿਫਟ ਦੇ ਵਿੱਚ ਦਿੱਤਾ। ਜੀ ਐਸਾ ਗਿਫਟ ਦੇ ਵਿੱਚ ਦਿੱਤਾ ਜਿਵੇਂ ਕਹਿੰਦੇ ਮੈਂ ਤੁਹਾਨੂੰ 1 ਮਿੰਟ ਦਾ ਗੱਲ ਦੱਸਦਾ। ਕਿਸੇ ਦੇ ਘਰ ਨੂੰ ਅਮਲੀ ਬਣਾਉਣਾ ਹੋਵੇ ਨਾ, ਉਹਨੂੰ ਥੋੜੀ ਜਿਹੀ ਫੀਮ ਨਸ਼ਾ ਖਾਣਾ ਸ਼ੁਰੂ ਦੇ ਦਿਓ ਬਰੀ ਆਪਦੇ ਕੋਲੋਂ। ਹਾਂਜੀ ਉਹ ਲੱਗ ਜਾਂਦਾ ਬਸ ਪੱਕਾ ਹੀ। ਮੇਰਾ ਐਸਾ ਕੰਮ ਹੈ, ਮੈਂ ਕਿਹੜੀ ਕੰਪਨੀ ਦੇ ਵਿੱਚ, ਟਰੱਕਾਂ ਦੀ ਕੰਪਨੀ ਦੇ ਵਿੱਚ ਕੰਮ ਕਰਦਾ। ਮੈਂ ਫਰਿਜ ਨੂੰ ਰਹਿਣਾ ਹੁਣ, ਤੇ ਹਰ ਜਦੋਂ ਕਿਸੇ ਟਰੱਕ ਦੇ ਵਿੱਚ ਬੈਠਣਾ ਮੈਂ ਪਹਿਲਾਂ ਰੇਡੀਓ ਚਲਾਉਣਾ ਹੈ। ਕਿਹੜਾ ਘਰੇ ਹੈ ਉਹ 24 ਘੰਟੇ ਤਕਰੀਬਨ ਰੇਡੀਓ ਚੱਲਦਾ ਰਹਿੰਦਾ। ਇਹਦੇ ਵਿੱਚ ਖਬਰਾਂ ਵੀ, ਮਿਰਚਾਂ ਵੀ, ਲੂਣ ਮਿਰਚਾਂ ਵੀ, ਮਸਾਲਾ ਵੀ, ਕਾਲੀਆਂ ਮਿਰਚਾਂ, ਹਲਦੀ, ਅਜਵਾਇਣ, ਲੌਂਗ, ਇਲਾਇਚੀਆਂ, ਕੁੱਲ ਚੀਜ਼ ਹੈ ਜੀ, ਕੁੱਲ ਚੀਜ਼ ਹੈ। ਤੜਕਾ ਫੇਰ ਕੁਦਰਤ ਦੀ ਦੇਖੋ ਕੁਦਰਤ ਦੀ ਖੇਡ। ਮਹਾਰਾਜ ਦੀ ਬਾਣੀ ਚ ਦੇਖਿਆ ਅਵਰ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ। ਇਸ ਰੇਡੀਓ ਦੇ ਵਿੱਚ ਸੌਰੀ ਮਾਫ ਕਰਨਾ, ਮੁਸਲਮਾਨ ਵੀ ਹੈ, ਹਿੰਦੂ ਵੀ ਹੈ, ਸਿੱਖ ਵੀ ਹੈ, ਸਾਰੇ ਜਾਤਾਂ ਦੇ। ਸਾਰੇ ਮਾਫ ਕਰਨ ਵਾਲੇ ਕੜਜੀ, ਇਹ ਤੇ ਮਾਣ ਦੀ ਗੱਲ ਹੈ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਤੋਂ ਬਾਅਦ ਇੱਕ ਪੰਜਾਬੀ ਰੇਡੀਓ USA ਤੇ ਹੈ ਜਿੱਥੇ ਸਾਰੇ ਹੈ। ਜੀ ਹਾਂ ਸਾਰੇ ਹੈ। ਅੱਛਾ ਹੋਰ ਸਾਰੀਆਂ ਚੀਜ਼ਾਂ ਤੇ ਸੁਣਾਈ ਜਾਂਦੀਆਂ। ਉਹਦੀ ਕੋਈ ਕੀਮਤੀ ਨਹੀਂ ਜਿਹੜੀ ਹਰ ਕਥਾ ਘਰ ਦੇ ਵਿੱਚ ਕਥਾ ਕੀਰਤਨ ਨਿਤਨੇ ਪਾਠ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ ਫ੍ਰੀ। ਬਿਲਕੁਲ ਫ੍ਰੀ। ਵੱਡਾ ਸਾਨੂੰ ਇੱਕ ਗਿਫਟ ਮਿਲਿਆ ਪਿਆ, ਇਹਨੂੰ ਸੰਭਾਲਣ ਦੀ ਲੋੜ ਹੈ। ਇਹੀ ਅਰਦਾਸ ਹੈ ਸਤਿਗੁਰੂ ਮਹਾਰਾਜ ਦੇ ਅੱਗੇ ਵੀ ਇਹ ਅਕਾਲ ਪੁਰਖ ਵਾਹਿਗੁਰੂ ਇਸ ਰੇਡੀਓ ਨੂੰ ਚਲਾਉਣ ਵਾਲੇ ਸਾਰੇ ਸੇਵਾਦਾਰ ਜਿੰਨੇ ਵੀ ਤੁਸੀਂ ਕੰਮ ਕਰ ਰਹੇ ਹੋ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰਨ। ਥੈਂਕ ਯੂ ਬਹੁਤ ਧੰਨਵਾਦ। ਮੈਂ ਥੋੜਾ ਜਿਹਾ ਬਿਜੀ ਹਾਂ, ਨਹੀਂ ਹੋਰ ਵੀ ਟਾਈਮ ਲਾਉਣਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਹਾਡਾ ਇੱਕ ਕਮੈਂਟ ਵੀ ਦਿੱਤਾ, ਬਹੁਤ ਹੈ ਜੀ, ਬਹੁਤ ਮੁਬਾਰਕਾਂ, ਬਹੁਤ ਜ਼ਿਆਦਾ ਜੀ। ਥੈਂਕ ਯੂ ਜੀ। ਆਪਣੇ ਨਾਲ ਇੱਕ ਵਾਰ ਮੁੜ ਤੋਂ ਜੁੜੇ ਨੇ ਇਮਰਾਨ ਨਾਸਰ ਜੀ। ਸਤਿ ਸ਼੍ਰੀ ਅਕਾਲ ਇਮਰਾਨ ਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ ਸਰ ਜੀ, ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਜੀ। ਆਨ ਇਮਰਾਨ ਸਾਹਿਬ ਲੈਂਦੇ ਪੰਜਾਬ ਬੋਲ ਰਿਹਾ। ਮੈਂ ਕਿਹਾ ਵੀ ਕਿਸੇ ਨੇ ਕਾਲ ਨਹੀਂ ਕੀਤੀ, ਮੈਂ ਤੁਹਾਨੂੰ ਮੁਬਾਰਕ ਦੇ ਦਵਾਂ। ਮੋਸਟ ਵੈਲਕਮ ਜੀ। ਅਸੀਂ ਦੇਖਦੇ ਰਹੇ ਨੇ। ਕਿੱਥੋਂ ਬੋਲ ਰਹੇ ਜੀ? ਐਲਗਰੋ ਤੋਂ। ਅੱਛਾ ਜੀ, ਵੈਲਕਮ ਜੀ, ਵੈਲਕਮ। ਬਹੁਤ ਧੰਨਵਾਦ ਤੁਹਾਡਾ। ਪਹਿਲੀ ਵੀ ਗੱਲ ਕੀਤੀ ਨਾਤਿਕ ਹੋਤਾ ਆਪਣੀ ਤੇ। ਅੱਛਾ ਲੈਂਦੇ ਪੰਜਾਬ ਵੱਲੋਂ ਤੇ ਮੈਂ ਸਵੇਰ ਤੋਂ ਆਲਰੇਡੀ ਸੁਣ ਰਿਹਾ ਤੇ
ਕਿਵੇਂ ਲਹਿੰਦੇ ਪੰਜਾਬ ਨੂੰ ਤੁਹਾਨੂੰ ਫੋਨ ਨਹੀਂ ਕੀਤਾ, ਮੈਂ ਚਲੋ ਮੈਂ ਹੀ ਫੋਨ ਕਰਕੇ ਹੋ ਸਕਦਾ ਤੁਹਾਡੀ ਸੁਣ ਕੇ, ਤੁਹਾਡੀ ਆਵਾਜ਼ ਸੁਣ ਕੇ ਕੋਈ ਜੀ ਨੇ ਜਿਹੜੇ ਉਹ ਆ ਜਾਣ, ਸਾਂਝ ਬਣਾ ਲੈਣ, ਸਾਨੂੰ ਚਾਹ ਮਹਿਸੂਸ ਹੋਏਗਾ। ਅਸੀਂ ਸਭ ਦੇ ਬੂਹੇ ਖੁੱਲੇ, ਚੰਗੀ ਹਿੰਮਤ ਮਾਰ ਕੇ ਇਮਰਾਨ ਸਾਹਿਬ ਤੁਸੀਂ। ਹਾਂਜੀ ਠੀਕ ਹੈ ਭਾਈ ਜੀ, ਹਾਂਜੀ ਥੈਂਕ ਯੂ, ਉਹ ਰੱਬ ਰਾਖਾ। ਥੈਂਕ ਯੂ ਸੋ ਮਚ, ਥੈਂਕ ਯੂ। ਆਪਣੇ ਅਗਲੇ ਕਾਲਰ ਨੇ ਜੀ ਹਰਜਿੰਦਰ ਜੀ। ਸਤਿ ਸ਼੍ਰੀ ਅਕਾਲ ਹਰਜਿੰਦਰ ਜੀ, ਤੁਸੀਂ ਆਉਣੇ ਰਹੋ ਜੀ। ਹਰਜਿੰਦਰ ਜੀ ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹੈਲੋ, ਹਾਂਜੀ ਹਾਂਜੀ ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਮੱਲੀ ਸਾਹਿਬ ਤੇ ਸਾਨੂੰ ਵੀਜ਼ੇ ਤੋਂ ਬਗੈਰ ਹੀ ਸੈਰ ਕਰਾ ਦਿੰਦੇ, ਪਾਕਿਸਤਾਨ ਦੀ ਵਧਾਈ ਹੋਵੇ ਇਹਨਾਂ ਨੂੰ ਤੇ ਸਾਡੀ ਟੀਮ ਨੂੰ। ਤੁਹਾਡਾ ਬਹੁਤ ਧੰਨਵਾਦ ਹੈ, ਤੁਹਾਡਾ ਬਹੁਤ ਧੰਨਵਾਦ। ਹਾਂ ਮੈਂ ਤੁਸੀਂ ਇੱਕ ਇਹ ਵਧਾਈ ਦੇ ਪਾਤਰ ਹੋ ਕਿ ਤੁਸੀਂ ਸਾਡੇ ਵਰਗੇ ਸੀਨੀਅਰਸ ਨੂੰ ਨਾ ਦਿਲ ਲਾਈ ਰੱਖਦੇ ਹੋ, ਸਾਡੀ ਤੁਸੀਂ એનર્ਜੀ ਬਰਕਰਾਰ ਰੱਖਦੇ ਹੋ। ਖਾਸ ਕਰਕੇ ਵਿੰਟਰ ਦੇ ਵਿੱਚ ਜਦੋਂ ਸਵੇਰ ਵਿੰਟਰ ਹੁੰਦੀ ਹੈ ਤੇ ਤੁਸੀਂ ਤੇ ਇੱਕ ਖੁਰਾਕ ਦੇ ਜੀ ਸਾਡੀ। ਥੋੜੀ ਬੇਨਤੀ ਕਰਨੀ ਹੈ ਜੀ ਤੁਹਾਨੂੰ। ਹਾਂਜੀ ਹਾਂ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਸਾਰੇ ਟੌਪਿਕ ਤੁਸੀਂ ਲੈ ਲੈਂਦੇ ਜੇ, ਇੱਕ ਬੇਨਤੀ ਹੈ ਕਿ ਜਿਸ ਤਰ੍ਹਾਂ ਫਾਈਨੈਂਸ ਤੇ ਸਟਾਕਸ ਦੇ ਵਿੱਚ ਵੀ ਨਾ ਤੁਸੀਂ ਜਾਣਕਾਰੀ ਕਿਸੇ ਐਕਸਪਰਟ ਦੇ ਥਰੂ ਦਿਆ ਕਰੋ, ਓਵਰਆਲ ਕਮਿਊਨਿਟੀ ਦੀ ਗਰੋਥ ਵਾਸਤੇ ਨਾ ਉਹ ਬਹੁਤ ਫਾਇਦੇਮੰਦ ਲਊਗੀ। ਦੁਬਾਰਾ ਇੱਕ ਵਾਰੀ ਦੱਸਿਓ। ਫਾਈਨੈਂਸ ਤੇ ਸਟਾਕਸ ਦੇ ਉੱਤੇ ਐਕਸਪਰਟਸ ਨੂੰ ਲਿਆ ਕਰੋ। ਠੀਕ ਹੈ ਜੀ, ਠੀਕ ਹੈ। ਹਾਂਜੀ ਉਹਦੇ ਨਾਲ ਓਵਰਆਲ ਕਮਿਊਨਿਟੀ ਦੀ ਗਰੋਥ ਰਹੇਗੀ ਜੀ। ਇੱਕ ਐਡੀਸ਼ਨ ਇਹ ਚੀਜ਼ ਹੋ ਜਾਏਗੀ ਤੁਹਾਡੇ ਇਹਦੇ ਚ ਪਲੀਜ਼। ਠੀਕ ਹੈ ਜੀ, ਕੋਈ ਗੱਲ ਨੋਟ ਡਾਊਨ ਹੋ ਗਿਆ, ਕੋਈ ਨਾ। ਥੈਂਕ ਯੂ, ਬਹੁਤ ਮਿਹਰਬਾਨੀ ਜੀ। ਹਾਂਜੀ ਥੈਂਕ ਯੂ ਜੀ, ਥੈਂਕ ਯੂ, ਬਹੁਤ ਧੰਨਵਾਦ ਅਸੀਂ ਤੁਹਾਡਾ। ਹੋਰ ਵੀ ਇਹ ਚਾਹਾਂਗੇ, ਸਪੈਸ਼ਲੀ ਮੈਂ ਤੇ ਕਹਾਂਗਾ ਕਿ ਸ਼ਾਮ ਦੇ ਸਾਡੇ ਜਿਹੜੇ ਪ੍ਰੋਗਰਾਮ ਨੇ ਨਾ, ਹਾਂਜੀ ਉਹਦੇ ਵੱਲੋਂ ਜ਼ਰੂਰ ਸਲਾਹ ਦੇਵੋ, ਕੋਈ ਚੇਂਜਸ ਵੱਲੋਂ, ਕੋਈ ਆਈਡੀਆਜ਼ ਵੱਲੋਂ, ਕੁਝ ਨਵੇਂ ਆਈਡੀਆਜ਼। ਬਿਲਕੁਲ ਐਗਜ਼ੈਕਟਲੀ। ਮੈਂ ਪਰ ਇਹ ਸੱਦਾ ਦੇ ਰਿਹਾ ਹਾਂ ਕਿ ਜਿੱਥੇ ਤੁਸੀਂ ਇਹ ਆ ਕੇ ਦੱਸਣਾ ਕਿ ਪੰਜਾਬੀ ਰੇਡੀਓ ਯੂਐਸਏ ਦੇ ਤੁਹਾਡੀ ਲਾਈਫ 'ਚ ਆਉਣ ਦੇ ਨਾਲ ਕੀ ਚੇਂਜ ਆਏ, ਉੱਥੇ ਜ਼ਰੂਰ ਦੱਸੋ ਕਿ ਸਾਡੇ ਜਿਹੜੇ ਸ਼ਾਮ ਦੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਤੁਹਾਨੂੰ ਕਿਸ ਕਿਸਮ ਦਾ ਬਦਲਾਅ ਜਾਂ ਚੇਂਜ ਚਾਹੀਦਾ ਹੈ। ਔਰ ਦੂਸਰਾ ਵਧਾਈਆਂ ਵਾਸਤੇ ਤੇ ਅਸੀਂ ਸੱਦਾ ਦੇ ਰਹੇ ਹਾਂ ਜੀ ਸਾਰਿਆਂ ਨੂੰ। 408 272 5200 4082725200 ਇਹ ਨੰਬਰ ਡਾਇਲ ਕਰਕੇ ਤੁਸੀਂ ਵਧਾਈਆਂ 14ਵੀਂ ਵਰ੍ਹੇਗੰਢ ਦੇ ਜਸ਼ਨਾਂ ਦੇ ਵਿੱਚ ਸ਼ਾਮਲ ਹੋ ਸਕਦੇ ਹੋ, ਆਪਣੇ ਤਜਰਬੇ ਸਾਂਝੇ ਕਰ ਸਕਦੇ ਹੋ। ਅਮਨ ਗਿੱਲ ਤੇ ਮਨਜੀਤ ਗਿੱਲ ਜੀ ਫੇਸਬੁੱਕ ਦੇ ਜ਼ਰੀਏ ਸਾਡੇ ਨਾਲ ਜੁੜੇ ਨੇ, ਬਹੁਤ ਧੰਨਵਾਦ, ਤੁਹਾਡੀਆਂ ਵਧਾਈਆਂ ਸਾਡੇ ਲਈ ਆ ਗਈਆਂ ਨੇ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੁਸੀਂ ਪੰਜਾਬੀ ਰੇਡੀਓ ਯੂਐਸਏ ਦੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਵੀ ਨਾਲੋਂ ਨਾਲ ਹੀ ਜੁੜੇ ਜੇ। ਹਾਂਜੀ ਬਿਲਕੁਲ, ਕਾਲਸ ਦੇ ਜ਼ਰੀਏ ਤਾਂ ਸਰੋਤਿਆਂ ਦਾ ਪਿਆਰ ਮਿਲ ਹੀ ਰਿਹਾ, ਨਾਲ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਵੀ ਤੁਹਾਡੀ ਹਾਜ਼ਰੀ ਹੈ, ਤੁਹਾਡੀ ਮੌਜੂਦਗੀ ਹੈ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦੇ ਲਈ। ਜਾਵੇਦ ਜੀ ਸਤਿ ਸ਼੍ਰੀ ਅਕਾਲ। ਜਾਵੇਦ ਜੀ ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਮੁਬਾਰਕਾਂ ਤੇ अस्सलाम वालेकुम अली साहब जी। वालेकुम अस्सलाम, जी आया नु जी, जी आया नु। ਇਹਦਾ ਮਤਲਬ ਇਮਰਾਨ ਸਾਹਿਬ ਕੁੰਡੀ ਖੋਲ ਗਏ। ਹਾਂਜੀ ਹਾਂਜੀ, ਮੈਂ ਕਿਹਾ ਇਮਰਾਨ ਸਾਹਿਬ ਦਾ ਗਿਲਾ ਦੂਰ ਕਰੀਏ। ਬਹੁਤ ਵੈਲਕਮ ਜੀ, ਵੈਲਕਮ ਜੀ, ਥੈਂਕ ਯੂ। ਬਹੁਤ ਬਹੁਤ ਮੁਬਾਰਕਾਂ ਸਾਰੀ ਤੁਹਾਡੀ ਟੀਮ ਨੂੰ ਤੇ ਬਹੁਤ ਵਧੀਆ ਪ੍ਰੋਗਰਾਮ ਚੱਲਦੇ ਆ, ਬਹੁਤ ਅੱਛੀਆਂ ਮਾਲੂਮਾਤ ਤੁਹਾਨੂੰ ਮਿਲਦੀਆਂ। ਥੈਂਕ ਯੂ ਜੀ, ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਦਾ ਟਾਈਮ ਕੱਢ ਕੇ ਸਾਨੂੰ ਸਾਰਾ ਕੁਝ ਸ਼ੇਅਰ ਕਰਦੇ ਹੋ। ਤੁਹਾਡਾ ਵੱਡਾ ਪਾਨਾ, ਤੁਸੀਂ ਸਾਡੇ ਨਾਲ ਜੁੜੇ ਜੇ, ਇਹ ਬੜੀ ਮਾਣ ਦੀ ਗੱਲ ਹੈ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਨੂੰ ਉਹਦੇ ਜ਼ਮਾਨ 'ਚ ਰੱਖੇ। ਥੈਂਕ ਯੂ, ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਪਣੇ ਅਗਲੇ ਕਾਲਰ ਨੇ ਜੀ ਸਵਿਤਾ ਜੀ। ਸਵਿਤਾ ਜੀ ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਥੈਂਕ ਯੂ ਜੀ, ਥੈਂਕ ਯੂ। ਹਾਂਜੀ ਮੈਂ ਕਿਹਾ ਤੁਸੀਂ 2 ਦਿਨਾਂ ਨੂੰ ਤਾਂ ਪੈਸੇ ਮਿਲਾ ਰਹੇ ਹੋ। ਇੱਕ ਮੱਲੀ ਸਾਹਿਬ ਪਾਕਿਸਤਾਨ ਬੇਸ਼ੱਕ ਅਲੱਗ ਹੋ ਗਿਆ ਹੈ, ਹਾਂਜੀ, ਪਰ ਪੰਜਾਬ ਔਰ ਪਾਕਿਸਤਾਨ ਹੈਗਾ ਤਾਂ ਇੱਕੋ ਹੀ ਦਿਲ ਹੈ। ਪੰਜਾਬ ਇੱਕ ਹੀ ਸੀਗਾ। ਪੰਜਾਬੀ ਆਪਣੇ ਆਪਣੇ ਪਾਕਿਸਤਾਨ ਨੂੰ ਯਾਦ ਕਰਦੇ ਆ ਤੇ ਪਾਕਿਸਤਾਨ ਵਾਲੇ ਆਪਣੇ ਪੰਜਾਬ ਨੂੰ ਮਿਸ ਕਰਦੇ ਆ। ਤੇ ਪ੍ਰੋਗਰਾਮ ਤੁਹਾਡਾ ਬਹੁਤ ਵਧੀਆ ਹੈ ਤੇ ਵਿੱਚ ਵਿੱਚ ਕਦੇ ਕਦੇ ਨਾ ਪਾਕਿਸਤਾਨੀ ਗਾਣੇ ਤੇ ਵਿੱਚ ਹਿੰਦੀ ਮਿਕਸ ਲਗਾ ਦਿਆ ਕਰੋ, ਉਹਦੇ ਨਾਲ ਤਾਂ ਬਹੁਤ ਹੀ ਮਜ਼ਾ ਆ ਜਾਏਗਾ। ਪੰਜਾਬੀ ਮਿਕਸ ਇੰਤਾਕਸ਼ਰੀ ਹੋ ਜਾਏ ਨਾ ਤੇ ਬਹੁਤ ਵਧੀਆ ਲੱਗੇਗਾ ਜੀ। ਜ਼ਰੂਰ ਪਾ ਲਿਆ ਜੀ, ਪਾ ਲਿਆ। ਹਾਂਜੀ ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ। ਇੰਤਾਕਸ਼ਰੀ ਵੱਲੋਂ ਫੀਡਬੈਕ ਆਇਆ, ਬਿਲਕੁਲ ਕਰਨਾ ਇਹਦੇ ਤੇ ਅਮਲ ਜੀ। ਬਿਲਕੁਲ। ਅੱਛਾ ਮੱਲੀ ਸਾਹਿਬ ਤੇ ਪ੍ਰਵੀਨ ਮਸੂਦ ਜੀ, ਆਪਾਂ ਇੱਕ ਬ੍ਰੇਕ ਦੇ ਲਈ ਰੁਕ ਜਾਈਏ। ਕਾਲਸ ਤਾਂ ਬਿਲਕੁਲ ਕਾਫੀ ਫੜ ਲਈਏ। ਹਾਂਜੀ ਸਰੋਤੇ ਕਾਲ ਕਰਨ ਲਈ ਸਟੂਡੀਓ ਦਾ ਨੰਬਰ ਹੈ 408 272 5200। ਇਸ ਨੰਬਰ ਦੇ ਉੱਤੇ ਤੁਸੀਂ ਪੰਜਾਬੀ ਰੇਡੀਓ ਯੂਐਸਏ ਦੇ ਜਿਹੜੇ 14ਵੀਂ ਵਰ੍ਹੇਗੰਢ ਦੇ ਜਸ਼ਨ ਹੈ ਉਹਦੇ ਵਿੱਚ ਆ ਕੇ ਹਾਜ਼ਰੀ ਲਵਾਓ, ਪੰਜਾਬੀ ਰੇਡੀਓ ਯੂਐਸਏ ਦੇ ਨਾਲ ਆਪਣੇ ਤਜਰਬੇ ਸਾਂਝੇ ਕਰੋ। ਔਰ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ, ਅਸੀਂ ਬੜੇ ਮਸ਼ਕੂਰ ਹਾਂ ਕਿ ਲੋਕਾਂ ਨੇ ਇਮੋਸ਼ਨਲ ਹੋ ਕੇ ਬਾਤਾਂ ਪਾਈਆਂ ਨੇ, ਆਪਣੇ ਦਿਲਾਂ ਦੀ ਸਾਂਝਾਂ ਪਾਈਆਂ ਨੇ। ਔਰ ਬਹੁਤ ਸਾਰੇ ਤਜਰਬੇ ਨੇ ਮੱਲੀ ਸਾਹਿਬ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਦੋਂ ਆਪਾਂ ਵਾਪਸ ਆਵਾਂਗੇ ਔਨ 에ਅਰ। ਪੰਜਾਬੀ ਰੇਡੀਓ ਯੂਐਸਏ ਦੇ ਉੱਤੇ ਭਾਵਨਾਤਮਕ ਜਿਹੜਾ ਤਜਰਬਾ ਸੀਗਾ ਆਪਣਾ ਰਿਹਾ, ਇੱਕ
ਜਿਹੜੇ ਇੱਕ ਬਿਮਾਰੀ ਦੇ ਨਾਲ ਜੂਝ ਰਹੇ ਸੀ ਅੰਕਲ ਜੀ, ਉਹਨਾਂ ਨੇ ਆਪਣੀ ਗੱਲਬਾਤ ਸਾਂਝੀ ਕੀਤੀ। ਉਹ ਕਹਿੰਦੇ ਕਿ ਮੇਰਾ ਰੇਡੀਓ ਖਰਾਬ ਹੈ ਔਰ ਮੇਰਾ ਟਾਈਮ ਨਹੀਂ ਲੱਗਦਾ, ਮੈਨੂੰ ਇੰਨੀ ਜ਼ਰੂਰਤ ਹੈ, ਮਤਲਬ ਇਮੋਸ਼ਨਲ ਸਪੋਰਟ ਤੱਕ ਲੋਕ ਮਹਿਸੂਸ ਕਰਦੇ ਨੇ। ਔਰ ਮੇਰੇ ਖਿਆਲ ਦੇ ਨਾਲ ਇੱਕ ਮੀਡੀਆ ਅਦਾਰਾ ਹੁੰਦਿਆਂ, ਇੱਕ ਜਾਣਕਾਰੀ ਦਾ ਪਸਾਰਾ ਹੁੰਦਿਆਂ ਤੁਹਾਡੇ ਨਾਲ ਲੋਕ ਇਮੋਸ਼ਨਲੀ ਜੁੜ ਜਾਣ, ਇਸ ਤੋਂ ਵੱਡੀ ਕੋਈ ਪ੍ਰਾਪਤੀ ਨਹੀਂ। ਹਾਂਜੀ, ਲੋਕ ਕਹਿਣ ਕਿ ਸਾਡਾ ਤੁਹਾਡੇ ਬਿਨਾਂ ਪਲ ਵੀ ਨਹੀਂ ਲੰਘਦਾ, ਤੇ ਇਦੋਂ ਵੱਡੀ ਸ਼ਾਇਦ ਕੋਈ ਪ੍ਰਾਪਤੀ ਨਹੀਂ। ਸੋ ਹਾਂਜੀ, ਇਹ ਵਡਿਆਈਆਂ, ਇਹ ਸਾਰਾ ਕੁਝ ਹੈ ਮਹਾਰਾਜ ਦੇ ਹੱਥ, ਪਰ ਲੋਕ ਬਹੁਤ ਵੱਡੇ ਨੇ, ਲੋਕ ਹਮੇਸ਼ਾ ਲੋਕਾਂ ਦਾ ਆਪਾਂ ਸਤਿਕਾਰ ਕਰੀਦਾ। ਔਰ ਜਿਹੜੇ ਇਹਨੂੰ ਚਲਾਉਣ ਵਾਲੇ ਲੋਕ ਨੇ ਉਹ ਬਹੁਤ ਵੱਡੇ ਨੇ। ਹਰਜੋਤ ਸਿੰਘ ਖਾਲਸਾ ਜੀ, ਬਲਵਿੰਦਰ ਕੌਰ ਜੀ, ਉਹਨਾਂ ਦਾ ਬਹੁਤ ਵੱਡੇ ਟੀਚੇ ਉਹਨਾਂ ਨੇ ਮੱਲੇ ਹੋਏ ਨੇ, ਬਹੁਤ ਵੱਡੇ ਜੇਰੇ ਨੇ। ਸਾਡੇ ਅੱਗੇ ਬੰਦਿਆਂ ਦੀਆਂ ਗਲਤੀਆਂ ਗੁਲਤੀਆਂ ਵੀ ਮਾਫ ਕਰ ਜਾਂਦੇ ਨੇ ਵਿੱਚ ਸਾਰਾ ਕੁਝ। ਹਾਂਜੀ, ਸਾਡੀ ਸੋਚ ਉੱਥੋਂ ਤੱਕ ਨਹੀਂ ਪਹੁੰਚ ਸਕਦੀ ਜਿੱਥੋਂ ਤੱਕ ਉਹ ਸੋਚ। ਔਰ ਸਾਨੂੰ ਕਈ ਵਾਰੀ ਆਪਣੇ ਆਪ ਬਾਰੇ ਪਤਾ ਨਹੀਂ ਹੁੰਦਾ, ਉਹਨਾਂ ਨੂੰ ਸਾਰਾ ਪਤਾ ਹੁੰਦਾ। ਹਾਂਜੀ, ਸੋ ਦੇਖੋ, ਮੈਂਟਰ ਵਾਂਗ ਪਿਆਰ ਦਿੰਦੇ ਨੇ, ਅਗਵਾਈ ਕਰਦੇ ਨੇ, ਅਗਵਾਈ ਤਾਂ ਚਲੋ ਕਰ ਹੀ ਰਹੇ ਨੇ, ਪਰ ਵੱਡਿਆਂ ਦੀ ਕਮੀ ਨਹੀਂ ਮਹਿਸੂਸ ਹੋਣ ਦਿੰਦੇ। ਇਹ ਉਹਨਾਂ ਦਾ ਵੱਡਾਪਣ ਹੈ। ਉਮਰਾਂ ਦੇ ਵਿੱਚ ਵੀ ਵੱਡੇ ਨੇ, ਕਿਰਦਾਰਾਂ ਦੇ ਵਿੱਚ ਵੀ ਬਹੁਤ ਵੱਡੇ ਨੇ, ਸੋਚ ਦੇ ਵਿੱਚ ਵੀ ਬਹੁਤ ਵੱਡੇ ਨੇ, ਦਿਲਾਂ ਦੇ ਵਿੱਚ ਵੀ ਬਹੁਤ ਵੱਡੇ ਨੇ। ਔਰ ਉਹਨਾਂ ਦੀ ਇਹ ਸੋਚ ਸਦਕਾ, ਉਹਨਾਂ ਦੀ ਇਸ ਨੀਅਤ ਸਦਕਾ ਰੇਡੀਓ ਨੂੰ ਰੰਗ ਭਾਗ ਲੱਗੇ। ਦੇਖੋ, ਕੋਈ ਵੀ ਫੌਜ ਆ ਜਰਨੈਲ ਬਿਨਾਂ ਨਹੀਂ ਜਿੱਤ ਸਕਦੀ, ਕਿੰਨੀ ਮਰਜ਼ੀ ਤਕੜੀ ਹੋਵੇ, ਕਿੰਨੇ ਮਰਜ਼ੀ ਤੋਪਾਂ ਹੋਣ, ਕਿੰਨੇ ਮਰਜ਼ੀ ਗੋਲੇ ਹੋਣ। ਹਾਂਜੀ, ਔਰ ਇਹ ਜਿਹੜੀ ਅਗਵਾਈ ਉਹਨਾਂ ਨੇ ਸ਼ਾਨਦਾਰ ਦਿੱਤੀ ਹੈ, ਮੇਰਾ ਖਿਆਲ ਹੈ ਕਿ ਸਟੈਂਡਿੰਗ ਓਵੇਸ਼ਨ ਉਹਨਾਂ ਨੂੰ ਬਣਦੀ ਹੈ, ਦੋਨਾਂ ਜਣਿਆਂ ਨੂੰ, ਬਹੁਤ ਜਿਸ ਭਾਵਨਾ ਦੇ ਨਾਲ, ਜਿਸ ਸ਼ਿੱਦਤ ਦੇ ਨਾਲ, ਸਭ ਤੋਂ ਜ਼ਿਆਦਾ ਪੋਜ਼ਿਟਿਵਿਟੀ। ਹਾਂਜੀ, ਹਾਂ, ਬਿਲਕੁਲ, ਕਿਉਂਕਿ ਉਹਨਾਂ ਨੇ ਇਹ ਨਹੀਂ ਦੇਖਿਆ, ਮਤਲਬ ਕਿ ਸਾਰੇ ਟੀਮ ਮੈਂਬਰਸ ਨੂੰ ਇੱਕੋ ਜਿਹਾ ਰੱਖਿਆ ਹੋਇਆ ਹੈ। ਹਾਂ, ਕਮਾਲ ਦੀ ਮੁਹੱਬਤ, ਬਹੁਤ ਪਿਆਰ ਔਰ ਕਮਾਲ ਦੀ એનર્ਜੀ, ਕਮਾਲ ਦੀ ਸੋਚ, ਕਮਾਲ ਦੀ ਨੀਅਤ, ਕਮਾਲ ਦਾ ਏਜੰਡਾ, ਵਿਜ਼ਨ, ਮੈਂ ਕਹਿੰਦਾ ਕਿ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਜਿਸ ਤਰੀਕੇ ਦੇ ਨਾਲ ਉਹ ਦੋਨੇ ਜਾਣੇ ਇਸ ਰੇਡੀਓ ਨੂੰ ਚਲਾਉਣ ਦੇ ਲਈ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਔਰ ਅਸੀਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਅਸੀਂ ਕਈ ਵਾਰੀ ਥੱਕ ਜਾਂਦੇ ਹਾਂ, ਹੰਬ ਜਾਂਦੇ ਹਾਂ, ਔਰ ਰੈਸਟ ਵੀ ਕਰ ਲੈਂਦੇ ਹਾਂ, ਅਸੀਂ ਇਹ ਨਹੀਂ ਕਹਿੰਦੇ, ਪਰ ਉਹ ਲਗਾਤਾਰ ਤੁਰੇ ਆਉਂਦੇ ਨੇ, ਲਗਾਤਾਰ। ਉਹਨਾਂ ਦਾ ਮਤਲਬ ਰੱਬ ਉਹਨਾਂ ਦੀ એનર્ਜੀ, ਹਾਂ, ਬਿਲਕੁਲ। ਔਰ ਮੈਂ ਕਹਿੰਦਾ ਕਿ ਅਸੀਂ ਉਹਨਾਂ ਸਰੋਤਿਆਂ ਦੇ ਵੀ ਬਲਹਾਰ ਜਾਂਦੇ ਹਾਂ। ਮੈਨੂੰ ਅੱਜ ਪਹਿਲੀ ਵਾਰੀ ਅਹਿਸਾਸ ਹੋਇਆ ਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿੰਨੀ એનર્ਜੀ ਲਾਉਣੀ ਹੈ, ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿੰਨੀ ਮਗਜ਼ ਖਪਾਈ ਕਰਦੇ ਹਾਂ ਕਿਸੇ ਪ੍ਰੋਗਰਾਮ ਦੀ ਪ੍ਰੈਪਰੇਸ਼ਨ ਦੇ ਲਈ, ਉਹਨੂੰ ਤਿਆਰ ਕਰਨ ਦੇ ਲਈ। ਔਰ ਮੈਨੂੰ ਇੱਕ ਦਿਨ ਇੱਕ ਸੱਜਣ ਮਿਲੇ, ਉਹਨਾਂ ਨੇ ਬਕਾਇਦਾ ਤੌਰ ਤੇ, ਮਲੀ ਸਾਹਿਬ, ਉਹ ਕਹਿੰਦੇ ਕਿ ਅਸੀਂ ਤੁਹਾਡੀਆਂ ਰਿਪੋਰਟਾਂ ਸੁਣਦੇ ਹਾਂ, ਪਰ ਕਹਿੰਦੇ ਸਾਨੂੰ ਪਤਾ ਕਿ ਜਦੋਂ ਤੁਸੀਂ ਉਹ ਕੋਟ ਕਰਦੇ ਹੋ ਨਾ, ਤਰੀਕਾਂ ਵਾਈਜ਼, ਵੈਬਸਾਈਟਾਂ ਵਾਈਜ਼ ਜਾਂ ਕਿਵੇਂ ਵੀ, ਸਾਨੂੰ ਪਤਾ ਕਿ ਕਿੰਨਾ ਰਿਸਰਚ ਵਰਕ ਹੈ। ਔਰ ਹਾਂਜੀ, ਔਰ ਮੈਂ ਕਹਿੰਦਾ ਕਿ ਮੈਂ ਇਕੱਲਾ ਨਹੀਂ ਗਾ, ਤੁਸੀਂ ਹਰਜੋਤ ਸਿੰਘ ਖਾਲਸਾ, ਰਾਜਕਰਮਵੀਰ ਸਿੰਘ ਜੀ ਸਵੇਰੇ ਜਦੋਂ ਆਉਂਦੇ ਨੇ ਅਪਡੇਟ ਅਮਰੀਕਾ ਲੈ ਕੇ, ਕਿੰਨੀਆਂ ਚੀਜ਼ਾਂ ਕੋਟ ਕਰਦੇ ਨੇ। ਔਰ ਜਿਹੜੇ ਮੈਗਜ਼ੀਨ ਪ੍ਰੋਗਰਾਮ ਨੇ, ਉਹ ਆਪਣੀ ਅਲੱਗ ਤਰ੍ਹਾਂ ਦੀ ਮਿਹਨਤ ਪਾਉਂਦੇ ਨੇ, ਔਰ ਉਹਨਾਂ ਦੇ ਵਿੱਚ ਤੁਸੀਂ ਦੋਨਾਂ ਜਣਿਆਂ ਨੇ, ਕਿਆ ਬਾਤ ਆ, ਉਹ ਤਾਂ ਸਰੋਤੀ ਦੱਸ ਰਿਹਾ, ਮੈਂ ਉਹਦੇ ਬਾਰੇ ਕੀ ਕਵਾਂ, ਹਨਾ। ਹਾਂਜੀ, ਬਹੁਤ ਧੰਨਵਾਦ। ਸੋ ਆਪਾਂ ਇੱਕ ਬ੍ਰੇਕ ਦੇ ਲਈ ਰੁਕਦੇ ਹਾਂ, ਬ੍ਰੇਕ ਤੋਂ ਬਾਅਦ ਯਾਦਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸਰੋਤੇ ਜਿਹੜੇ ਕਾਲਰਸ ਕਾਲ ਤੇ ਨੇ, ਉਹ ਆਪਣਾ ਪੇਸ਼ੈਂਸ ਬਣਾਈ ਰੱਖਣ। ਅਸੀਂ ਇੱਕ ਜਲਦ ਸ਼ਾਰਟ ਬ੍ਰੇਕ ਤੋਂ ਬਾਅਦ ਵਾਪਸੀ ਕਰਦੇ ਹਾਂ।
ਇੱਕ ਤੋਂ ਬਾਅਦ ਇੱਕ ਵਾਰੀ ਫਿਰ ਆਪ ਸਭ ਦਾ ਸਵਾਗਤ ਹੈ। ਸੋ ਪ੍ਰੋਗਰਾਮ ਦੇ ਵਿੱਚ 14ਵੀਂ ਵਰ੍ਹੇਗੰਢ ਪੰਜਾਬੀ ਰੇਡੀਓ USA ਦੀ ਚੱਲ ਰਹੀ ਆ ਤੇ ਉਸ ਬਾਬਤ ਜਿਹੜਾ ਆਪਣਾ ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਆ ਉਹ ਚੱਲ ਰਿਹਾ ਆ ਤੇ ਸਭ ਨੂੰ ਇੱਕ ਵਾਰੀ ਫਿਰ ਅਸੀਂ ਬਹੁਤ-ਬਹੁਤ ਵਧਾਈ ਭੇਂਟ ਕਰਦੇ ਹਾਂ। ਤੇ ਮੇਰੇ ਨਾਲ ਇਸ ਟਾਈਮ ਜੁੜ ਚੁੱਕੇ ਨੇ ਇੱਕ ਵਾਰੀ ਫਿਰ ਪ੍ਰਵੀਨ ਸ਼ਰਮਾ ਜੀ। ਪ੍ਰਵੀਨ ਜੀ, ਜੀ ਆਇਆਂ ਨੂੰ ਇੱਕ ਵਾਰੀ ਫਿਰ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰਾਜਕਰਮਜੀਤ ਸਿੰਘ ਜੀ, ਔਰ ਬਹੁਤ ਧੰਨਵਾਦ ਉਹਨਾਂ ਸਰੋਤਿਆਂ ਦਾ ਜਿਨ੍ਹਾਂ ਨੇ ਲਗਾਤਾਰ 2-3 ਘੰਟਿਆਂ ਤੋਂ ਕਾਲਸ ਦੇ ਜ਼ਰੀਏ ਆਪਣੇ ਪਿਆਰ ਦਾ ਇਜ਼ਹਾਰ ਕੀਤਾ, ਪ੍ਰਗਟਾਵਾ ਕੀਤਾ ਜੀ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਸਰੋਤਿਓ, ਤੁਸੀਂ ਵੀ ਕਾਲ ਕਰਕੇ ਵਧਾਈ ਦੇ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕਰ ਸਕਦੇ ਹੋ। ਨੰਬਰ ਹੈ 408 272 5200 4082725200। ਆਪਣੇ ਅਗਲੇ ਕਾਲਰ ਜੁੜੇ ਹੋਏ ਨੇ ਪ੍ਰਵੀਨ ਜੀ ਚਾਹਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਗੁਰਵਿੰਦਰ ਜੀ। ਹਾਂਜੀ, ਮੈਂ ਕਿਹਾ ਮੇਰੇ ਵੱਲੋਂ, ਸਾਡੇ ਸਾਰੇ ਪਰਿਵਾਰ ਵੱਲੋਂ ਹਰਜੋਤ ਖਾਲਸਾ ਜੀ, ਭੈਣ ਜੀ ਬਲਵਿੰਦਰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮੈਂ ਉਹਨਾਂ ਨੂੰ ਇੱਕ ਵਾਰੀ ਆਫਿਸ ਆਏ ਰਿਕੁਐਸਟ ਕੀਤੀ ਸੀ, ਮੈਂ ਕਿਹਾ ਇਹ ਰੇਡੀਓ ਕਾਰਾਂ ਵਿੱਚ ਚਲਾਓ। ਉਹਨਾਂ ਨੇ ਮੇਰੀ ਇੱਛਾ ਪੂਰੀ ਕੀਤੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਥੈਂਕ ਯੂ ਜੀ, ਥੈਂਕ ਯੂ ਚਾਹਲ ਜੀ, ਮਿਹਰਬਾਨੀ, ਥੈਂਕ ਯੂ। ਓਕੇ ਜੀ, ਸੈਨੋਜ਼ੇ ਤੋਂ ਜੀ ਜੀ। ਸੋ ਬਿਲਕੁਲ, ਸੋ 1170 ਪੰਜਾਬੀਆਂ ਦਾ ਸਭ ਤੋਂ ਵੱਡਾ ਜਿਹੜਾ ਆ ਗੱਡੀਆਂ ਦੇ ਵਿੱਚ, ਟਰੱਕਾਂ 'ਚ ਆਨਲਾਈਨ ਜਿਹੜਾ AM ਸਟੇਸ਼ਨ ਜਿਹੜਾ ਉਹ ਹੈਗਾ 50,000 ਵਾਟ ਦਾ। ਉਸ ਨੂੰ ਵੀ ਚੱਲਦਿਆਂ ਨੂੰ ਸਾਲ ਤੋਂ ਉੱਤੇ ਦਾ ਵਕਤ ਜਿਹੜਾ ਉਹ ਹੋ ਗਿਆ ਆ ਤੇ ਬੇ ਏਰੀਏ ਤੋਂ ਬਹੁਤ ਮੰਗ ਸੀਗੀ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਸਦਕਾ ਆਪਾਂ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਜਿਹੜੇ ਹੋ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਇਸ ਚੀਜ਼ ਨੂੰ ਮੈਂਸ਼ਨ ਕਰਨ ਲਈ। ਮੁਖਤਿਆਰ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ ਇਹਨੂੰ ਜੀ। ਹਾਂਜੀ ਮੁਖਤਿਆਰ ਜੀ, ਮੈਨੂੰ ਲੱਗਦਾ ਹੋਲਡ ਤੇ ਪਾ ਕੇ ਭੁੱਲ ਗਏ ਨੇ। ਆਪਾਂ ਦੁਬਾਰਾ ਇਹਨਾਂ ਦੇ ਵੱਲ ਮੁੜਾਂਗੇ। ਉਨੀ ਦੇਰ ਤੱਕ ਕੁਲਵੰਤ ਕੌਰ ਜੀ ਨਾਲ ਗੱਲ ਕਰਦੇ ਹਾਂ। ਹਾਂਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਮੈਂ ਕਿਹਾ ਹੁਣ ਕਾਲਾਂ ਥੋੜ੍ਹੀਆਂ ਜਿਹੀਆਂ ਘੱਟ ਗਈਆਂ। ਮੈਂ ਤਾਂ ਨਹੀਂ, ਕਾਲਾਂ ਨਹੀਂ ਘਟੀਆਂ ਜੀ, ਬਿਲਕੁਲ ਚੱਲ ਰਹੀਆਂ। ਤੁਸੀਂ ਆਓ, ਜੀ ਆਇਆਂ ਨੂੰ, ਜਿੰਨੀ ਦੀ ਮਰਜ਼ੀ ਗੱਲ ਕਰੋ ਜੀ। ਅੱਛਾ ਜੀ, ਮੈਂ ਤਾਂ ਕਰਕੇ ਫਿਰ ਥੋੜਾ, ਮੈਂ ਪਹਿਲਾਂ ਸਵੇਰੇ ਹੀ ਗੱਲ ਕਰ ਲਈ ਸੀ ਦੂਜੀ ਤੀਜੀ ਕਾਲ ਤੇ। ਕੋਈ ਗੱਲ ਨਹੀਂ ਜੀ, ਆਓ ਜੀ, ਆਓ ਜੀ ਆਇਆਂ ਨੂੰ। ਹੋਰ ਦੱਸੋ, ਕੁਝ ਹੋਰ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਮੈਂ ਮੱਲੀ ਜੀ ਨੂੰ ਵਧਾਈਆਂ ਨਹੀਂ ਸੀ ਦਿੱਤੀਆਂ, ਇੱਕ ਉਹ ਵਧਾਈਆਂ ਦੇਣ ਆਈ ਆ। ਆਓ ਜੀ, ਆਓ ਜੀ। ਤੇ ਇੱਕ ਤਾਂ ਤੁਹਾਨੂੰ ਮੈਂ ਅੱਗੇ ਦੱਸਿਆ ਸੀ ਕਿ ਵੀ ਰੇਡੀਓ ਦੇ ਜਿਹਨੇ ਨਾਂ ਰੱਖਿਆ, ਬਹੁਤ ਬਹੁਤ ਉਹਨੂੰ ਵਧਾਈਆਂ, ਜਿੱਥੇ ਵੀ ਪ੍ਰਮਾਤਮਾ ਨੇ ਇਹਨੂੰ ਉਹਦੇ ਚਰਨਾਂ 'ਚ, ਕਿ ਉਹਨੇ ਰੱਬ ਦੇ ਨਾਂ ਤੇ ਰੱਖਿਆ। ਦੂਜੀ ਗੱਲ ਮੈਂ ਇਹ ਕਹਿੰਦੀ ਆ ਕਿ ਮੈਂ ਰੇਡੀਓ ਵਿੱਚ ਹਿੱਸਾ ਲੈਂਦੀ ਆ ਤੇ ਮੇਰੀ ਇੰਨੀ ਜਾਣਕਾਰੀ ਹੈ, ਮੈਂ ਜਿੱਥੇ ਵੀ ਜਾਵਾਂ ਨਾ, ਮੈਨੂੰ ਕੋਈ ਨਹੀਂ ਜਾਣਦਾ ਨਾ, ਦੂਜੀ ਕਹੂਗੀ ਉਹ ਆ ਕੁਲਵੰਤ ਜਿਹੜੀ ਰੇਡੀਓ 'ਚ ਬੋਲਦੀ ਹੁੰਦੀ ਹੈ। ਸਹੀ ਹੈ, ਸਹੀ ਹੈ। ਕੱਲ ਦੀ ਗੱਲ ਅਸੀਂ ਲੰਗਰ ਪਕਾਉਣ ਗਏ ਤੇ ਮੈਂ ਉਹ ਸਾਹਮਣੇ ਖੜੀ ਫਰੈਂਡ ਤੇ ਮੈਂ ਆਪਣਾ ਪੰਜਾਬੀ ਦਾ ਕਲਚਰ, ਮੈਂ ਕਿਹਾ ਹੱਸਣ ਲੱਗ ਪਈ। ਮੈਂ ਕਿਹਾ ਅੱਜ ਕੱਲ ਤਾਂ ਬੋਲਦੀ ਨੇ। ਕਹਿੰਦੀ ਲੈ, ਸਵੇਰੇ ਤਾਂ ਰੇਡੀਓ ਤੇ ਬੋਲੀ ਆ। ਮੈਂ ਕਿਹਾ ਸੋਤੇ ਸਤਿ ਸ੍ਰੀ ਅਕਾਲ ਬੁਲਾ ਦੇਣਾ। ਵਾਹ ਜੀ ਵਾਹ। ਲੋਕੀ ਏਦਾਂ ਹੀ ਪਛਾਣ ਲੈਂਦੇ, ਨਾਲੇ ਪਤਾ ਲੱਗ ਜਾਂਦਾ ਵੀ ਸਾਰੇ ਭਲੇ ਚੰਗੇ ਨੇ। ਤੇ ਦੂਜੀ ਗੱਲ, ਮੈਂ ਕਿਹਾ ਤੁਸੀਂ ਵੀ ਰੇਡੀਓ ਤੋਂ ਬੋਲਿਆ ਕਰੋ, ਆਪਣੇ ਵਰਗੇ ਹੀ ਵਿਚਾਰੇ ਜਿਹੜੇ ਬੋਲਦੇ ਆ ਨਾ, ਤੇ ਤੁਸੀਂ ਵੀ ਬੋਲੋ ਹਨਾ, ਕੋਸ਼ਿਸ਼ ਕਰਨੀ। ਫੇਰ ਜੇ ਕਹਿਣਗੇ ਰੇਡੀਓ ਹੈ ਨਹੀਂ, ਮੈਂ ਕਿਹਾ ਰੇਡੀਓ ਤਾਂ ਤੁਹਾਡੇ ਕੋਲ ਆ, ਉਹ ਕਿੱਦਾਂ? ਤੇ ਫੋਨਾਂ ਤੇ ਮੈਂ ਕਿਹਾ ਭਰੋ। ਸਹੀ ਗੱਲ ਆ, ਕਿਆ ਬਾਤ ਹੈ। ਹਾਂਜੀ, ਮੈਂ ਜਿੱਥੇ ਵੀ ਜਾਣਾ ਪਹਿਲੋਂ ਮੈਂ ਆਪਣਾ ਫੋਨ ਚੱਕਣਾ, ਕਿ ਜੇ ਲੰਮਾ ਟੂਰ ਆ ਕਿਤੇ ਜਾਣਾ, ਬੰਦਾ ਰਾਜ ਪਾਠ ਕਰ ਲੂ, ਕੋਈ ਹਾਸੇ ਮਸਕੂਲੇ ਵਾਲੀ ਕੋਈ ਗੱਲ ਸੁਣ ਲੂ, ਤੇ ਹਰ ਰੇਡੀਓ ਤੇ ਆਪਾਂ ਫੋਨ ਤੇ ਭਰਿਆ ਹੋਇਆ ਵਾ। ਤੇ ਤੀਜੀ ਗੱਲ ਇਹ ਆ ਵੀ ਮੈਨੂੰ ਜਿੱਦਾਂ ਇੱਕ ਜਦੋਂ ਮੱਲੀ ਜੀ ਦਾ ਪ੍ਰੋਗਰਾਮ ਆਉਂਦਾ, ਇੱਕ ਬਾਤਾਂ ਤੇ ਇੱਕ ਅੰਤਾਕਸ਼ੀ ਤੇ ਵਿਆਹ, ਜਿਹੜਾ ਮੱਲੀ ਜੀ ਦਾ ਉਹ ਤਾਂ ਮੈਂ 1.5 ਘੰਟਾ ਘਰਦਿਆਂ ਨੂੰ ਕਹਿੰਦੀ ਵੀ ਮੈਂ ਨੀ ਕੋਈ ਕੰਮ ਕਰਨਾ। ਸਹੀ ਹੈ ਜੀ, 1.5 ਘੰਟਾ ਮੇਰਾ ਵਿਆਹ ਵਾਲਾ ਹੀ ਲੰਘਦਾ। ਤੇ ਬਾਕੀ ਇੱਕ ਜਿਹੜਾ ਮੈਨੂੰ ਇੱਕ ਮੌਕਾ, 2 ਮੌਕੇ ਉੱਥੇ ਮਿਲੇ ਆਪਣੇ ਰੇਡੀਓ ਸਟੇਸ਼ਨ, ਆਪਾਂ ਗਏ ਸੀ ਉਦੋਂ ਮਹਿਰਾਬ ਨੂੰ ਲੈ ਕੇ। ਹਾਂਜੀ ਗਈ ਸੀ। ਤੇ ਉੱਥੇ ਇੱਕ ਦੇਖਿਓ ਜੀ, ਹੁਣ ਗੱਲ ਲੰਮੀ ਥੋੜੀ ਜਿਹੀ, ਮੇਰੀ ਭੈਣ ਦਾ ਨਾਂ ਮੈਂ ਭਰਿਆ ਕਿ ਉਹ ਪ੍ਰਾਈਜ਼ ਵਾਸਤੇ। ਚਲੋ ਉਹ ਬੱਚੇ ਆ ਤਾਂ ਉਹਦਾ ਨਹੀਂ ਟਾਈਮ ਲੱਗਦਾ ਹਨਾ,
ਫਿਰ ਮੈਂ ਇੱਕ ਦੂਜੀ ਭੈਣ ਦਾ ਉਹਦਾ ਨਿਕਲਿਆ ਤੇ ਉਹਨੂੰ ਮੈਂ ਬਹੁਤ ਕਾਲਾਂ ਕੀਤੀਆਂ ਵੀ ਤੂੰ ਚੱਲ ਨਾਲ ਲੈਣ। ਤੇ ਉਹਨੂੰ ਚਲੋ ਬੱਚੇ ਛੋਟੇ ਪੋਤੇ ਨਿੱਕੇ ਆ, ਪੋਤੇ ਜੋੜਿਆਂ ਨੂੰ ਨਿੱਕੇ ਨਿੱਕੇ ਆ, ਤੇ ਉਹ ਜਿੱਦਾਂ ਜਾ ਨਹੀਂ ਸਕੀ ਤੇ ਉੱਥੇ ਮੈਨੂੰ ਜਿਹੜਾ ਸਟੇਜ ਤੇ ਮੌਕਾ ਉਹਦੇ ਕਾਰਨ ਮਿਲਿਆ। ਹਾਂ ਸਹੀ ਹੈ ਜੀ। ਉਹ ਦੇਖੋ ਵੀ ਕਿੱਥੇ ਦੀ ਕਿੱਥੇ ਆ, ਪਰਮਾਤਮਾ ਲਿਜਾਂਦਾ। ਤੇ ਉਹਨੇ ਮੈਨੂੰ ਇਹ ਜਵਾਬ ਦਿੱਤਾ, ਕਹਿੰਦੀ ਤੂੰ ਹੀ ਭਰਿਆ ਸੀ ਤੇ ਤੈਨੂੰ ਹੀ ਮੌਕਾ ਮਿਲਣਾ ਸੀ, ਹਨਾ। ਹਾਂਜੀ ਚਲੋ ਹਾਂਜੀ, ਥੈਂਕ ਯੂ ਭੈਣ ਜੀ, ਥੈਂਕ ਯੂ, ਬੜੀ ਮਿਹਰਬਾਨੀ, ਸ਼ੁਕਰੀਆ ਸ਼ੁਕਰੀਆ। ਚਲੋ ਠੀਕ ਹੈ ਜੀ, ਓਕੇ ਥੈਂਕ ਯੂ ਜੀ, ਬੜੀ ਮਿਹਰਬਾਨੀ ਜੀ। ਤੇ ਆਪਣੇ ਅਗਲੇ ਜਿਹੜੇ ਕਾਲਰ ਆ ਪ੍ਰਵੀਨ ਜੀ, ਬੀਨਾ ਸਾਗਰ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹੈਲੋ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਜੀ ਠੀਕ ਹੈ ਜੀ, ਠੀਕ ਹੈ, ਤੁਸੀਂ ਦੱਸੋ ਜੀ। ਸਰ ਮੁਬਾਰਕਾਂ ਤੁਹਾਨੂੰ ਵਰ੍ਹੇਗੰਢ ਦੀਆਂ ਜੀ, 14ਵੀਂ ਵਰ੍ਹੇਗੰਢ ਦੀਆਂ। ਥੈਂਕ ਯੂ ਜੀ, ਤੁਹਾਨੂੰ ਵੀ ਜੀ। ਤੇ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ, ਮਤਲਬ ਇੱਕ ਰਿਪੋਰਟ ਤੁਹਾਡੇ ਰੇਡੀਓ ਦੀ। ਜੀ ਕਿ ਮੈਂ ਸਟਾਕਟਨ ਏਰੀਆ ਚੋਂ ਬੋਲਦਾ ਜੀ, ਸਟਾਕਟਨ ਦੇ ਵਿੱਚੋਂ ਹੀ। ਹਾਂਜੀ ਬਹੁਤ ਵਧੀਆ ਫ੍ਰੀਕੁਐਂਸੀ ਆਉਂਦੀ ਹੈ, ਜਿੱਥੇ ਇੰਨੀ ਕਲੀਅਰ ਵੋਕਲ ਆਉਂਦੀ ਹੈ, ਏਦਾਂ ਲੱਗਦਾ ਕਿ ਆਪਾਂ ਸਟੂਡੀਓ ਦੇ ਵਿੱਚ ਤੁਹਾਡੇ ਕੋਲ ਬੈਠੇ ਆ। ਥੈਂਕ ਯੂ ਜੀ, ਥੈਂਕ ਯੂ ਜੀ। ਹਾਂਜੀ ਬਹੁਤ ਹੀ ਵਧੀਆ। ਬਾਕੀ ਜਿਹੜਾ ਤੁਹਾਡਾ ਪ੍ਰੋਗਰਾਮ ਚੱਲ ਰਿਹਾ ਹਨਾ, ਇਹਨੂੰ ਜੇ ਅਸੀਂ ਮਤਲਬ ਪ੍ਰੋਗਰਾਮ ਵੀ ਕਹੀਏ ਤੇ ਜਿਹਨੂੰ ਗੱਲਾਂ ਦਾ ਗੁਲਦਸਤਾ ਕਹਿ ਦਈਏ ਤਾਂ ਬਹੁਤ ਵਧੀਆ ਹੋ ਸਕਦਾ ਹਨਾ। ਕੀ ਬਾਤ ਹੈ ਜੀ, ਬਿਲਕੁਲ ਜੀ, ਗੱਲਾਂ ਦਾ ਗੁਲਦਸਤਾ ਹੀ ਹੈ। ਗੱਲਾਂ ਮਤਲਬ ਕਿ ਪੰਜਾਬ ਤੋਂ ਵੀ, ਪਾਕਿਸਤਾਨ ਤੋਂ ਵੀ, ਹਨਾ, ਇੰਡੀਆ, UK ਤੋਂ ਵੀ ਆਈਆਂ ਕਾਲਾਂ। ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਮੈਂ ਮਤਲਬ ਸੋਚਿਆ ਜੇ ਮੈਂ ਗੱਲਾਂ ਦਾ ਗੁਲਦਸਤਾ ਬਹੁਤ ਵਧੀਆ ਗੁਲਦਸਤਾ ਜੀ ਗੱਲਾਂ ਦਾ। ਬਿਲਕੁਲ ਜੀ, ਬਿਲਕੁਲ। ਜਦੋਂ ਪਾਕਿਸਤਾਨੀਆਂ ਦੀਆਂ ਤੇ ਆਪਣੀਆਂ ਇਹ ਗੱਲਾਂ ਹੁੰਦੀਆਂ, ਦੋਨੇ ਦੀ ਇੱਕੋ ਹੀ ਆ ਹਨਾ। ਬਿਲਕੁਲ। ਉਸ ਵੇਲੇ ਦੀ ਮੇਰੀ ਇੱਕ ਗੱਲ ਜੀ ਯਾਦ ਆ ਗਈ ਕਿ ਨਾ ਬਾਰਡਰ ਨਾ ਤੋਪ ਸੀ ਰੱਬਾ, ਕਿੰਨੇ ਚੰਗੇ ਲੋਕ ਸੀ ਰੱਬਾ, ਬਾਬੇ ਦੇ ਨਨਕਾਣੇ ਦੇ ਲਈ ਨਾ ਕੋਈ ਰੋਕ ਤੇ ਟੋਕ ਸੀ ਰੱਬਾ। ਕਿਆ ਹੀ ਬਾਤ ਆ। ਆਪਾਂ ਮਿਲ ਕੇ ਸਾਰੇ ਇਹੀ ਅੱਲਾਹ ਤਾਲਾ ਅੱਗੇ, ਵਾਹਿਗੁਰੂ ਅੱਗੇ ਫਰਿਆਦ ਕਰੀਏ ਕਿ ਅਸੀਂ ਮੁੜ ਫੇਰ ਉਦਾਂ ਦੇ ਹੋ ਜਾਈਏ ਹਨਾ। ਇਹ ਗੱਲਾਂ ਬੈਠ ਕੇ ਅਸੀਂ ਖੁੰਡਾਂ ਦੇ ਬੈਠ ਕੇ ਇਕੱਠੇ ਕਰੀਏ ਹਨਾ। ਕੀ ਬਾਤ ਹੈ, ਬਿਲਕੁਲ ਸਹੀ ਗੱਲ ਹੈ ਜੀ। ਥੈਂਕ ਯੂ ਬੀਨਾ ਸਾਗਰ ਜੀ, ਥੈਂਕ ਯੂ, ਬੜੀ ਮਿਹਰਬਾਨੀ, ਬੜੀ ਮਿਹਰਬਾਨੀ, ਸ਼ੁਕਰੀਆ। ਪ੍ਰੇਮਦਾਸ ਜੀ, ਕਾਲ ਇਹਨਾਂ ਦੀ ਪਹਿਲਾਂ ਕੱਟ ਗਈ ਸੀ, ਹੁਣ ਦੁਬਾਰਾ ਜੁੜੇ ਨੇ ਸਾਡੇ ਨਾਲ। ਹਾਂਜੀ ਪ੍ਰੇਮਦਾਸ ਜੀ, ਸਵਾਗਤ ਹੈ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਜੀ ਬਹੁਤ ਬਹੁਤ ਵਧਾਈਆਂ ਹੋਣ ਨਵੇਂ ਵਰ੍ਹੇਗੰਢ ਦੀਆਂ। ਥੈਂਕ ਯੂ, ਤੁਹਾਨੂੰ ਵੀ ਜੀ, ਬਹੁਤ ਬਹੁਤ ਸ਼ੁਕਰੀਆ। ਇਹੀ ਇੱਕ ਸਾਥੀ ਆ। ਹਾਂਜੀ ਤੇ ਇਹ ਤੇ ਮੈਂ ਗੱਲਾਂ ਬਾਤਾਂ ਸੁਣਦਾ ਰਹਿੰਦਾ। ਹਾਂ ਕਿਰਪਾ ਕਰਕੇ ਜਿਹੜਾ ਹੁਣ ਕਲੀਅਰ ਹੋਇਆ, ਮੈਂ ਸੈਕਰਾਮੈਂਟੋ 'ਚ ਰਹਿਣਾ। ਆ ਜਾਂਦੀ ਵੀ ਮੈਂ ਆਨੰਦ ਆ ਜਾਂਦਾ ਜੀ ਸਰਦਾਰ ਸਾਹਿਬ। ਕੀ ਬਾਤ ਹੈ, ਕੀ ਬਾਤ ਹੈ ਜੀ, ਬਹੁਤ ਬਹੁਤ ਹੋਣ ਜੀ ਤੁਹਾਨੂੰ ਵੀ ਜੀ, ਤੁਹਾਨੂੰ ਵੀ ਜੀ, ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਹੀ ਹੈ। ਸ਼ੁਕਰੀਆ। ਅੱਛਾ, ਇੱਕ ਨਾਲੇ ਹੋਰ ਆ ਜੀ ਵੀ ਮੈਨੂੰ ਅੱਜ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਦੇ ਗਾਣਾ ਸੁਣਾਓ ਜੀ, ਇਸ ਖੁਸ਼ੀ ਦੇ ਵਿੱਚ। ਕੋਈ ਨਹੀਂ, ਸੁਣਾਵਾਂਗੇ ਜੀ। ਮੈਨੂੰ ਲੱਗਦਾ ਇੱਕ ਅੱਧੇ ਨੂੰ ਸੁਰਿੰਦਰ ਕੌਰ ਬਣਨਾ ਪਊ, ਇੱਕ ਅੱਧੇ ਨੂੰ ਪ੍ਰਕਾਸ਼ ਕੌਰ। ਉਹ ਸਾਡੇ ਪ੍ਰਕਾਸ਼ ਕੌਰ ਜੀ ਬਾਹਰ ਹੀ ਖੜੇ, ਉਹਨਾਂ ਤੋਂ ਕਹਿੰਦੇ ਉਹਨਾਂ ਨੂੰ ਕੋਈ ਨਾ ਥੈਂਕ ਯੂ ਜੀ, ਮਿਹਰਬਾਨੀ, ਸ਼ੁਕਰੀਆ ਪ੍ਰੇਮਦਾਸ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਵਰਜੀਨੀਆ ਵਾਲਿਓ, ਸਤਿ ਸ੍ਰੀ ਅਕਾਲ। ਕੁਲਵੀਰ ਜੀ ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਤੁਹਾਨੂੰ ਵੀ ਤੇ ਪ੍ਰਵੀਨ ਭਾਜੀ ਨੂੰ ਵੀ ਤੇ ਮੱਲੀ ਭਾਜੀ ਨੂੰ ਵੀ ਤੇ ਭੈਣ ਜੀ ਉਹਨਾਂ ਨੂੰ ਵੀ ਤੇ ਸਰਦਾਰ ਹਰਜੋਤ ਸਿੰਘ ਖਾਲਸਾ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ। ਥੈਂਕ ਯੂ ਜੀ, ਤੁਹਾਨੂੰ ਵੀ ਹੁੰਦੀਆਂ ਜੀ, ਦੁਨੀਆ ਵਧਾਈਆਂ ਜੀ। ਥੈਂਕ ਯੂ, ਚੜ੍ਹਦੀ ਕਲਾ ਬਖਸ਼ੇ ਮਹਾਰਾਜ, ਬੜੀ ਮਿਹਰਬਾਨੀ। ਬਾਕੀ ਵਰਜੀਨੀਆ ਵਾਲਿਓ, ਤੁਹਾਡੇ ਲਾ ਕੇ ਵਾਸ਼ਿੰਗਟਨ DC 'ਚ ਬੜਾ ਕੁਝ ਹੋਈ ਜਾਂਦਾ ਆ। ਬਾਈਡਨ ਕਹਿੰਦਾ ਮੈਂ ਨਹੀਂ ਲੜਦਾ। ਤੁਸੀਂ ਜਿਹੜਾ ਮਾਰਦੇ ਰਹਿੰਦੇ ਹੋ, ਤੁਹਾਨੂੰ ਮਿਲੇ ਆ। ਹਾਂ ਜੀ। ਬਾਕੀ ਇਹ ਆ ਵੀ ਬਹੁਤ ਵਧੀਆ ਪ੍ਰੋਗਰਾਮ ਹੈ ਸਾਰਾ, ਤੇ ਬਹੁਤ ਤੁਸੀਂ ਤਿਆਰੀ ਕਰਕੇ ਵਧੀਆ ਹੋ ਰਿਹਾ। ਅਪਡੇਟ ਅਮਰੀਕਾ ਵੀ ਬਹੁਤ ਵਧੀਆ, ਤੇ ਪ੍ਰਵੀਨ ਭਾਜੀ ਬਹੁਤ ਵਧੀਆ ਕਰਦੇ ਨੇ ਪ੍ਰੋਗਰਾਮ ਸਾਰਾ। ਥੈਂਕ ਯੂ। ਬਹੁਤ ਵਧੀਆ, ਮਤਲਬ ਕਿ ਹੋਮਵਰਕ ਕਰਕੇ ਆਉਂਦੇ ਹੋ ਸਾਰਾ ਕੁਝ ਜੀ। ਸਾਰੇ ਪ੍ਰੋਗਰਾਮ ਬਹੁਤ ਵਧੀਆ, ਇੱਕ ਤੋਂ ਬਾਅਦ ਦੇਖਣੇ ਜੀ। ਥੈਂਕ ਯੂ, ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ। ਥੈਂਕ ਯੂ। ਓਕੇ ਪ੍ਰਵੀਨ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅਰਿੰਦਰ ਜੀ, ਸਤਿ ਸ਼੍ਰੀ ਅਕਾਲ। ਹੈਲੋ। ਹਾਂਜੀ ਹਾਂਜੀ, ਤੁਹਾਡੀ ਵਾਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਜੀ ਬਹੁਤ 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 ਵਧਾਈਆਂ ਜੀ ਤੁਹਾਨੂੰ 14ਵੀਂ ਵਰ੍ਹੇਗੰਢ ਤੇ। ਪਹਿਲੇ ਦਿਨ ਤੋਂ, ਜਿੱਦਣ ਤੋਂ ਰੇਡੀਓ ਚੱਲਿਆ ਉਸ ਦਿਨ ਤੋਂ ਹੀ ਜੁੜੇ ਆ, ਜਿੱਦਾਂ ਨਾਲ ਸੁਣਦੇ ਆ ਸਾਰਾ ਹੀ। ਤੇ ਗੱਲ ਏਦਾਂ ਹੈਗੀ ਭਾਜੀ, ਉਹ ਕਹਿੰਦੇ ਵੀ ਮੇਰੇ ਬਾਬਾ ਜੀ ਗੱਲ ਕਰਦੇ ਹੁੰਦੇ ਸੀ, ਕਹਿੰਦੇ ਬਾਹਰਲੇ ਮੁਲਕਾਂ 'ਚ ਆ ਕੇ ਪੰਜਾਬ ਦੇ ਜੰਮਿਆਂ ਨੂੰ ਪਤਾ ਵੀ ਸਿਆਲ 'ਚ ਠੰਡੇ ਪਾਣੀ ਨਾਲ ਕਿੱਦਾਂ ਨਹਾਈਦਾ।
ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਵੀ ਜਦੋਂ ਕੋਈ ਵੀ ਪ੍ਰੋਗਰਾਮ ਜਾਂ ਕੋਈ ਬਿਜ਼ਨਸ ਤੁਸੀਂ ਸ਼ੁਰੂ ਕਰਦੇ ਆ ਵੀ ਉਹਦੇ ਲਈ ਬਹੁਤ ਬੰਦੇ ਨੂੰ ਵੀ ਸਫਰਿੰਗ ਕਰਨੀ ਪੈਂਦੀ ਆ, ਬਹੁਤ ਸੋਚਣਾ ਪੈਂਦਾ ਸਾਰਾ ਕੁਝ। ਤੁਸੀਂ ਉਹਨਾਂ ਪੜਾਵਾਂ ਦੇ ਵਿੱਚੋਂ ਜ਼ਰੂਰ ਲੰਘੇ ਹੋਵੋਗੇ, ਜਿੱਦਾਂ ਪਹਿਲਾਂ ਜਿੱਦਾਂ ਗੱਲ ਕਰਦੇ ਸੀ ਤੁਸੀਂ ਵੀ ਜਿਹੜਾ ਵੀ ਬਿਹਾਈਂਡ ਦਾ ਸੀਨ ਵੀ ਤੁਹਾਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਆ, ਇਹ ਤਾਂ ਤੁਸੀਂ ਜਾਣਦੇ ਆ ਕਿ ਨਹੀਂ? ਅਸੀਂ ਤੁਹਾਡੇ ਫੈਕਟ ਦੇਖੀਦੇ ਆ, ਜਿੱਦਾਂ ਵੀ ਜੋ ਤੁਸੀਂ ਅੱਧੇ ਘੰਟੇ 10 ਮਿੰਟਾਂ ਦੇ ਵਿੱਚ ਸਾਨੂੰ ਸਾਰੇ ਵਰਲਡ ਦੀ ਰਿਪੋਰਟ ਕੱਢ ਕੇ ਰੱਖ ਉਹਦੇ ਪਿੱਛੇ ਬਹੁਤ ਕੁਝ ਹੁੰਦਾ। ਸਹੀ ਗੱਲ ਹੈ ਜੀ, ਬਹੁਤ ਕੁਝ ਆ ਉਹਦੇ ਪਿੱਛੇ, ਤੁਹਾਡਾ ਕਿੰਨੀ ਮਿਹਨਤ ਆ ਜਾਂ ਕਿੱਦਾਂ ਵੀ ਉਸ ਚੀਜ਼ ਦੀ ਅਸੀਂ ਵੀ ਮੁੱਲ ਨਹੀਂ ਤਾਰ ਸਕਦੇ ਇਸ ਚੀਜ਼ ਦਾ। ਅਸੀਂ ਥੈਂਕ ਯੂ, ਬਹੁਤ ਸ਼ੁਕਰੀਆ ਵੀਰ ਜੀ, ਬਹੁਤ ਧੰਨਵਾਦ ਭਾਜੀ, ਬਹੁਤ ਜੇ ਤੁਸੀਂ ਉਹਨਾਂ ਨੂੰ ਉਸ ਚੀਜ਼ ਨੂੰ ਮਾਨਤਾ ਦਿੱਤੀ ਉਹਦਾ ਮੁੱਲ ਉਤਰ ਗਿਆ ਜੀ। ਹਾਂਜੀ, ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ, ਥੈਂਕ ਯੂ। ਮੁਖਤਿਆਰ ਜੀ, ਤੁਹਾਨੂੰ ਬੜੀ ਗੱਲ ਦੀਆਂ ਜੀ, 14 ਬੜੇ ਗੱਲ ਥੈਂਕ ਯੂ ਮੁਖਤਿਆਰ ਜੀ। ਹਾਂਜੀ ਮੁਖਤਿਆਰ ਜੀ, ਪਿੱਛੋਂ ਨਾ ਰੇਡੀਓ ਦੀ ਆਵਾਜ਼ ਬੰਦ ਕਰ ਦਿਓ। ਅਸੀਂ ਸੋਚਿਆ ਤੁਸੀਂ ਵਧਾਈਆਂ ਦੇ ਦਿੰਦੇ, ਇਹ ਤਾਂ ਪਿਛਲੇ ਕਾਲਰ ਹੀ ਜਿਹੜੇ ਵਧਾਈਆਂ ਦੇ ਰਹੇ ਸੀਗੇ। ਆਪਣੇ ਨਾ ਰੇਡੀਓ ਦੀ ਆਵਾਜ਼ ਬੰਦ ਕਰਕੇ ਤੁਸੀਂ ਸਿੱਧਾ ਫੋਨ ਤੇ ਗੱਲ ਕਰੋ ਸਾਡੇ ਨਾਲ। ਹਾਂਜੀ ਮੁਖਤਿਆਰ ਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਵਧਾਈਆਂ ਬਹੁਤ ਦਿਨਾਂ ਰੇਡੀਓ ਜੀ। ਥੈਂਕ ਯੂ ਜੀ, ਥੈਂਕ ਯੂ, ਮਿਹਰਬਾਨੀ ਜੀ। ਤੇ ਇੱਥੇ ਬਹੁਤ ਇਨਫੋਰਮੇਸ਼ਨ ਮਿਲਦੀ ਹੈ। ਸ਼ੁਕਰੀਆ, ਥੈਂਕ ਯੂ, ਬਹੁਤ ਚੰਗਾ ਕੰਮ ਕਰ ਰਹੇ ਨੇ। ਥੈਂਕ ਯੂ। I don't want to miss every day, all the time YouTube ਤੇ ਮੈਂ ਦੇਖਦਾ ਤੁਹਾਡਾ ਪ੍ਰੋਗਰਾਮ। ਥੈਂਕ ਯੂ, ਬਹੁਤ ਸ਼ੁਕਰੀਆ ਮੁਖਤਿਆਰ ਜੀ, ਕੀ ਬਾਤ ਹੈ, ਥੈਂਕ ਯੂ, ਬਹੁਤ ਸ਼ੁਕਰੀਆ। ਐਲੇ ਤੋਂ ਕਰ ਰਹੇ ਸੀਗੇ ਜੀ ਸਾਨੂੰ, ਆਪਾਂ ਨੂੰ ਇਹ ਜਿਹੜੀ ਉਹ ਕਾਲ। ਅਗਲੇ ਕਾਲਰ ਆਪਣੇ ਨਾਲ ਬਿੱਟੂ ਕੁੱਸਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਰਾਜਕਨਵੀਰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਤੁਹਾਨੂੰ ਸਾਰਿਆਂ ਦੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਹੋਣ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਹਾਂਜੀ, ਬਾਕੀ ਤਾਂ ਐ ਆ ਵੀ ਜਦੋਂ ਤੁਹਾਡਾ ਰੇਡੀਓ ਨਹੀਂ ਸੁਣਦੇ ਤਾਂ ਐਂ ਲੱਗਦਾ ਹੁੰਦਾ ਕੋਈ ਨਾ ਕੋਈ ਚੀਜ਼ ਮਿਸ ਹੋ ਗਈ ਆ, ਕਿਉਂਕਿ ਜਿੰਨੀ ਨੌਲੇਜੇਬਲ ਪ੍ਰੋਗਰਾਮ ਤੁਹਾਡੇ ਹੁੰਦੇ ਆ ਵੀ ਸਾਰਾ ਕੁਝ ਹੀ ਕਹਿੰਦੇ ਨੇ ਕੁਝੇ ਚ ਸਮੁੰਦਰ ਪਰੋ ਕੇ ਪਾਣ। ਕਿਆ ਹੀ ਬਾਤ, ਪੰਜਾਬੀ ਪ੍ਰੋਗਰਾਮ, ਦੂਜੇ ਅਮਰੀਕਨ ਪ੍ਰੋਗਰਾਮ, you have knowledge in every field, so you guys are so awesome. God bless you and stay always blessed, brother. Thank you, ਬਹੁਤ ਸ਼ੁਕਰੀਆ ਬਿੱਟੂ ਜੀ, ਬੜੀ ਮਿਹਰਬਾਨੀ, ਥੈਂਕ ਯੂ, ਮਿਹਰਬਾਨੀ। ਕੁਝ ਕੁ ਆਪਾਂ ਜਿਹੜੇ ਆਨਲਾਈਨ ਵਾਲੇ ਆ ਸਾਡੇ ਵੀਰ ਭੈਣ, ਉਹਨਾਂ ਦਾ ਵੀ ਨਾਮ ਜਿਹੜੇ ਵਿੱਚ ਨਸ਼ਰ ਕਰ ਦਈਏ ਜਿਨ੍ਹਾਂ ਨੇ ਵਧਾਈਆਂ ਭੇਂਟ ਕੀਤੀਆਂ ਆ। ਮਨਵਿੰਦਰ ਕੌਰ ਜੀ, ਸੁਖਜਿੰਦਰ ਸਿੰਘ ਜੀ, ਸਿੱਧੂ ਸਿੰਘ, ਲਖਵੀਰ ਸਿੰਘ, ਮੋਨਿਕਾ ਸਰਾਂ ਦੇ ਨਾਲ ਜੱਸੀ, ਮਨਜੀਤ ਚੌਹਾਨ, ਪ੍ਰਵਿੰਦਰ ਸਿੰਘ, ਪਿੰਦਰ ਸਿੱਧੂ, ਸਤਦੇਵ ਸ਼ਰਮਾ ਜੀ, ਬਲਵਿੰਦਰ ਕਲੇਰ, ਨੀਤੂ ਧੂਤ, ਮਨਜੀਤ ਸਿੰਘ ਨਿੱਜਰ, ਗੁਰਪ੍ਰੀਤ ਸਿੰਘ, ਵਿਕਰਮਜੀਤ, ਜੋਸਨ, ਹਰਜਿੰਦਰ ਦੋਸਾਂਝ, ਅਮਨ ਗਿੱਲ, ਮਨਜੀਤ ਗਿੱਲ, ਗੈਰੀ ਬੱਲ, ਗੁੱਡੂ ਗਰੇਵਾਲ, ਕੁਲਦੀਪ ਰੱਤੂ, ਰਾਜਵਿੰਦਰ ਕੌਰ, ਕੁਲਵੰਤ ਜੌਹਲ, ਸੁਰਿੰਦਰਪਾਲ ਸੇਖੋਂ, ਹਰਜੀਤ ਸਿੰਘ, ਹਰਦੇਵ ਓਟਲ, ਭੁਪਿੰਦਰ ਸਿੰਘ, ਬਿਸ਼ਨ ਰਾਏ, ਇਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਜਿਨ੍ਹਾਂ ਨੇ ਆ ਕੇ ਆਪਣੇ ਨਾਲ ਜਿਹੜਾ ਆ ਇਹ ਸਾਂਝ ਪਾਈ ਆ, ਇਹ ਯੋਗਦਾਨ ਪਾਇਆ ਆ, ਤੇ ਇੱਕ ਵਾਰੀ ਜਿਹੜੀਆਂ ਵਧਾਈਆਂ ਭੇਂਟ ਕੀਤੀਆਂ ਆ ਉਸ ਦੇ ਲਈ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਵਾਰੀ ਫੇਰ ਹਨੇਰੀਆਂ ਆ ਗਈਆਂ ਆਪਣੇ ਨਾਲ। ਮਲੀ ਸਾਹਿਬ, ਹਾਂਜੀ, ਥੈਂਕ ਯੂ ਜੀ, ਥੈਂਕ ਯੂ, ਧੰਨਵਾਦ ਤੁਹਾਡਾ ਕਿ ਤੁਸੀਂ ਨਾਲ ਜੋੜ ਲਿਆ। ਦਿਨ ਚਾਵਾਂ ਵਾਲਾ ਆ, ਇਹ ਨਾਲ ਹੀ ਰਹਿਣਾ ਜੀ। ਬਿਲਕੁਲ ਬਿਲਕੁਲ। ਤੇ ਅਗਲੇ ਕਾਲਰ ਵੱਲ ਵੱਧਦੇ ਆ ਜੀ, ਜੁੜੇ ਨੇ ਜੀ ਇਸ ਟਾਈਮ ਆਪਣੇ ਨਾਲ। ਆਓ ਜੀ, ਸਾਹਮਣੇ ਆਓ, ਲੱਖਾ ਸਿੰਘ ਜੀ। ਲੱਖਾ ਸਿੰਘ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਧਾਈਆਂ, ਸਭ ਲੱਖ ਲੱਖ ਵਧਾਈਆਂ ਸਾਰੇ। ਵਾਹ ਜੀ, ਤੁਹਾਡੇ ਨਾਂ ਜਿੰਨੀਆਂ ਹੀ ਉਹ ਤੋਂ ਵੱਧ ਹੀ। ਮੈਂ ਇਹ ਪ੍ਰੋਗਰਾਮ ਥੋੜਾ 2011 ਦੇ ਵਿੱਚ ਲਾਜੀ ਰੇਡੀਓ ਜਿਹੜੇ ਸੀਗੇ 2-3। ਹਾਂਜੀ। ਇੱਕ ਦੋ ਬੰਦਿਆਂ ਨੂੰ ਦਿੱਤੇ, ਇੱਕ ਤਾਂ ਮੈਂ ਨਰਸਿੰਗ ਹੋਮ ਦੇ ਕੇ ਆਇਆ, ਉੱਥੇ ਬਜ਼ੁਰਗ ਸੀਗੇ ਆਪਣੇ। ਕੀ ਬਾਤ ਹੈ, ਬਹੁਤ ਵਧੀਆ ਕੰਮ ਕੀਤਾ। ਮਾਮਾ ਜੀ ਸੀ ਮੇਰੇ, ਉਹ ਕਹਿੰਦੇ ਮੈਂ ਰੇਡੀਓ ਸੁਣ ਲਿਆ ਕਰ ਮਾਮਾ ਜੀ, ਮੈਂ ਨਾਲ ਪਾਠ ਹੁੰਦਾ, ਨਾਲ ਮਾੜੀ ਮੋਟੀ ਗੱਲਬਾਤ ਆ ਜਾਂਦੀ ਉਹਦੇ ਵਿੱਚ, ਬਟਨ ਲਾ ਕੇ ਆਪਣੇ ਬੈਠੇ ਹੌਲੀ ਸੁਣੀ ਗਏ। ਉਹ ਨਰਸਿੰਗ ਹੋਮ ਚ ਕਾਫੀ ਚਿਰ ਰਹੇ ਨੇ, ਤੇ ਉਹਨਾਂ ਮੈਂ ਸੁਣਨਾ ਚਾਹੁੰਦਾ ਸੀ ਜਾ ਕੇ, ਕਹਿੰਦੇ ਵੀ ਮੈਨੂੰ ਬੜਾ ਆਨੰਦ ਆਉਂਦਾ ਇਹਦੇ ਨਾਲ, ਵੀ ਇਹ ਜਾਨੀ ਬਜ਼ੁਰਗਾਂ ਦੀ ਲਾਈਫ ਹੀ ਬਣ ਜਾਂਦੀ ਇਹਦੇ ਨਾਲ। ਹੁਣ ਅਸੀਂ ਵੀ ਬਜ਼ੁਰਗ ਹੋ ਚੱਲੇ, ਸਾਡੀ ਉਮਰ 60 ਸਾਲ ਦੀ ਹੋ ਗਈ। ਹਾਂ ਜੀ, ਨਾ ਦਿਲ ਜਵਾਨ ਚਾਹੀਦੇ ਆ, ਉਮਰਾਂ ਚ ਕੀ ਰੱਖਣਾ, ਬਾਕੀ ਐਕਸਰਸਾਈਜ਼ ਕਰ ਲਿਆ ਕਰੋ। ਬਾਕੀ ਹੁਣ ਮਹਾਰਾਜ ਦੀ ਕਿਰਪਾ, ਸਵੇਰੇ ਉੱਠ ਕੇ ਪਾਠ ਸੁਣੀਦਾ,
ਸੁਖਮਨੀ ਸਾਹਿਬ ਦਾ ਪਾਠ, ਪੰਜਾਂ ਬਾਣੀ ਦਾ ਪਾਠ, ਸੁਖਮਨੀ ਆਉਂਦਾ ਦਾ ਕਿਆ ਹੀ ਬਾਤਾਂ ਜੀ, ਕਿਆ ਮਹਾਰਾਜ ਆਉਂਦਾ, ਉਹ ਬੜਾ ਆਨੰਦ ਆਉਂਦਾ ਸਾਰਾ ਦਿਨ, ਬੜਾ ਆਨੰਦ ਪੂਰਵਕ ਨਿਕਲਦਾ ਜੀ। ਵਧੀਆ, ਬਹੁਤ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਥੈਂਕ ਯੂ ਲੱਖਾ ਸਿੰਘ ਜੀ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ, ਥੈਂਕ ਯੂ। ਪਰਮਜੀਤ ਕੌਰ ਜੀ ਐਲਏ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਤਾਂ ਲੋਕੀ ਦੇ ਗਏ ਨੇ, ਹਨਾ। ਕੋਟ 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 ਬਹੁਤ ਧੰਨਵਾਦ। ਤੇ ਮੈਂ ਰਾਜਕਰਨ ਜੀ, ਹਾਂਜੀ, ਸਭ ਤੋਂ ਪਹਿਲਾਂ ਰੇਡੀਓ ਤੇ ਜਦੋਂ ਪਹਿਲਾਂ ਤਾਂ ਮੈਂ 6 ਚ ਫੋਨ ਕੀਤਾ ਸੀ, ਕਿਉਂਕਿ ਮੈਂ ਰੇਡੀਓ ਤੇ ਬਹੁਤ ਦੇਰ ਦੀ ਜੁੜੀ ਹੋਈ ਸੀ। ਜਦੋਂ ਦਾ ਆਲ ਇੰਡੀਆ ਰੇਡੀਓ ਸੀ, ਮੁੜ ਕੇ ਪ੍ਰਸਾਰ ਭਾਰਤੀ ਹੋ ਗਿਆ, ਮੁੜ ਕੇ ਮੈਂ USA ਆ ਗਈ। ਪਰ ਸਭ ਤੋਂ ਪਹਿਲਾਂ ਜਿਹੜੀ ਮੈਂ ਕਾਲ ਤੁਹਾਨੂੰ ਕੀਤੀ ਸੀ, ਤੁਸੀਂ ਚੁੱਕੀ ਸੀ। ਹਾਂਜੀ, ਕੀ ਬਾਤ ਹੈ, ਕੀ ਬਾਤ ਹੈ। ਜੀ ਦੇ 2011 ਦੀ ਗੱਲ ਹੈ। ਤੇ ਪਰ ਰਾਜਕਰਨ ਜੀ ਕਹਿੰਦੇ ਤੁਸੀਂ ਹੁਣ ਵੀ ਗਾਉਂਦੇ ਹੋ? ਮੈਂ ਕਿਹਾ ਥੋੜਾ ਥੋੜਾ ਗੁਰਦੁਆਰੇ ਤੇ ਪ੍ਰੋਗਰਾਮ ਕਰ ਦਿੰਦੀ। ਮੈਂ ਉਦੋਂ ਗੁਰਦੁਆਰੇ ਫਰੀਮੌਂਟ ਪ੍ਰੋਗਰਾਮ ਵੀ ਦਿੱਤਾ ਸੀ, ਕੋਈ ਸ਼ਬਦ ਪੜ੍ਹਿਆ ਸੀ, ਸ਼ਾਇਦ 2 ਪੜ੍ਹੇ ਸੀ। ਤੇ ਰਾਜਕਰਨ ਜੀ ਕਹਿੰਦੇ ਕੋਈ ਨਹੀਂ। ਫਿਰ ਮੈਂ ਕਿਹਾ ਮੈਨੂੰ ਇਹ ਸੀ ਕਿ ਮੈਂ ਆਈ ਹੋਈ ਹਾਂ, ਤਾਂ ਮੈਂ ਰੇਡੀਓ ਸਟੇਸ਼ਨ ਤੁਹਾਡੇ ਉੱਥੇ ਨੇੜੇ ਆ, ਮੈਨੂੰ ਕਹਿਣ ਵੀ ਲੱਗੇ ਜਿਹਨਾਂ ਕੋਲ ਗਏ ਸੀ ਤੁਹਾਨੂੰ ਲੈ ਜਾਵਾਂਗੇ, ਲੈ ਜਾਂਦੇ ਆ ਜਦੋਂ ਉਹ ਯੈਸ ਕਰ ਦਿੰਦੇ। ਪਰ ਰਾਜਕਰਨ ਜੀ ਕਹਿਣ ਲੱਗੇ ਠੀਕ ਹੈ, ਅਸੀਂ ਤੁਹਾਨੂੰ ਫੋਨ ਕਰ ਲਾਂਗੇ। ਹਾਂ, ਵੇਲੋ ਹੁਣ ਕਰੀਦਾ ਕਿ ਨਹੀਂ। ਹੁਣ ਤਾਂ ਹੀ ਐਲਏ ਨੂੰ ਵੀ ਆਈਦਾ, ਪਰ ਤੁਸੀਂ ਨਹੀਂ ਮਿਲਦੇ। ਅਸੀਂ ਨਹੀਂ ਮਿਲਦੇ, ਅਸੀਂ ਗੁਆਚ ਜਾਂਦੇ ਹਾਂ। ਨਹੀਂ, ਤੁਸੀਂ ਟਾਈਮ ਕਹਿੰਦੇ ਜੀ ਦੂਰ ਬੜੇ ਪੈ ਜਾਂਦੇ ਜਿੱਥੇ ਅਸੀਂ ਆਏ ਉੱਥੋਂ। ਤੁਹਾਡਾ ਬਹੁਤ ਧੰਨਵਾਦ ਹੈ। ਗੱਲ ਮੈਂ ਕਰਾਂ ਕਿ ਫਿਰ ਮੈਨੂੰ ਕਿੱਥੋਂ ਗੱਲ ਮਿਲਿਆ, ਬਲਵਿੰਦਰ ਕੌਰ ਜੀ ਦਾ ਨੰਬਰ ਮੈਨੂੰ ਕਿੱਥੋਂ ਮਿਲਿਆ ਸੀ, ਤਾਂ ਤੁਹਾਡੇ ਰੇਡੀਓ ਦਾ ਹੀ 2017 ਵਿੱਚ 16 ਵਿੱਚ ਮੇਰੇ ਹਸਬੈਂਡ ਮੇਰੇ ਨਾਲ ਸੀ, ਅਸੀਂ ਇੰਡੀਆ ਤੋਂ ਆ ਰਹੇ ਸੀ। ਔਰ ਜਹਾਜ਼ ਵਿੱਚੋਂ ਮੈਨੂੰ ਇੱਕ ਨੌਜਵਾਨ ਨੇ, ਜਿਹੜੇ ਮੀਆਂ ਬੀਬੀ ਕਰ ਰਹੇ ਸੀ ਸਫ਼ਰ, ਉਹਨਾਂ ਦੇ ਨਾਲ ਇੱਕ ਬੱਚਾ ਵੀ ਸੀ 3 ਸਾਲ ਦਾ। ਤੇ ਉਹਨਾਂ ਦੇ ਬੱਚੇ ਨੂੰ ਮੈਂ ਕੁਛ ਏਦਾਂ ਕਿਹਾ ਤੇ ਉਹ ਮੈਨੂੰ ਕਹਿਣ ਲੱਗੇ ਤੁਹਾਡੀ ਆਵਾਜ਼ ਤੇ ਬਿਲਕੁਲ ਰੇਡੀਓ ਦੀ ਆਵਾਜ਼ ਵਰਗੀ ਆ। ਤੇ ਮਿੰਟ ਜਿਹਾ ਉਹਨਾਂ ਨੇ ਮੈਨੂੰ ਕੀਤਾ। ਮੈਂ ਕਿਹਾ ਵੀ ਮੈਂ ਹੈ ਤਾਂ ਰੇਡੀਓ ਦੀ ਆਵਾਜ਼ ਆ, ਮੈਂ ਲੱਭਦੀ ਹਾਂ ਰੇਡੀਓ, ਇੱਥੇ ਮੈਨੂੰ ਮਿਲਿਆ ਨਹੀਂ। ਉਹ ਸ਼ਰਮਾ ਜੀ ਦੇ ਨਾਲ ਜਿਹੜੇ ਪਹਿਲਾਂ ਸੀਗੇ, ਕੀ ਨਾਂ ਸੀ, ਆਸ਼ਾ ਸ਼ਰਮਾ ਜੀ ਦੇ ਨਾਲ ਮੇਰੀ ਮੈਂ ਆਉਂਦੇ ਹੀ 6 ਚ ਹੀ ਗੱਲ ਕਰ ਲਈ ਸੀ, ਕਿਉਂਕਿ ਦੂਰਦਰਸ਼ਨ ਤੋਂ ਮੈਨੂੰ ਜਲੰਧਰੋਂ ਦੇਤਾ ਸੀ ਨੰਬਰ ਵੀ ਉੱਥੇ ਹੈਗੇ ਨੇ, ਤੁਸੀਂ ਉੱਥੇ ਕਰ ਲਿਓ, ਹਨਾ। ਤੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਤੁਸੀਂ ਇੱਥੇ ਮੂਵ ਹੋ ਜਾਓ। ਹੁਣ ਅਸੀਂ ਕਿੱਥੇ ਉੱਥੇ ਮੂਵ ਹੋਈਏ, ਹਨਾ। ਮੈਂ ਕਿਹਾ ਇਹ ਤਾਂ ਔਖਾ। ਖੈਰ, ਫਿਰ ਜਦੋਂ ਉਹ ਨੰਬਰ ਮਿਲਿਆ ਤੇ ਫਿਰ ਮੈਂ ਉਹਦੇ ਦੌਰਾਨ ਮੇਰੇ ਹਸਬੈਂਡ ਦੀ ਡੈਥ ਵੀ ਹੋ ਗਈ, ਮੈਂ ਫੋਨ ਵੀ ਨਾ ਕੀਤਾ, ਪਰਸ ਵਿੱਚ ਪਈ ਰਹੀ ਡਾਇਰੀ ਉਹ। ਤੇ ਇੱਕ ਵਾਰੀ ਮੇਰੇ ਹਸਬੈਂਡ ਦੀ ਡੈਥ ਤੋਂ ਬਾਅਦ ਮੈਨੂੰ ਫਿਰ ਉਹ ਡਾਇਰੀ ਲੱਭ ਗਈ 18 ਵਿੱਚ। ਫਿਰ ਵੀ ਮੈਂ ਫੋਨ ਨਾ ਕੀਤਾ, ਫਿਰ ਜਿਹੜਾ ਸੁੰਨਾਪਨ ਜਿਹਾ ਪੈ ਗਿਆ, ਹਸਬੈਂਡ ਪੂਰੇ ਹੋ ਗਏ। ਔਰ ਫਿਰ ਮੈਂ ਇੱਕ ਦਿਨ ਮੈਸੇਜ ਛੱਡਿਆ, ਜੋ ਨੰਬਰ ਉਹਨਾਂ ਨੇ ਮੈਨੂੰ ਦਿੱਤਾ ਸੀ ਬਲਵਿੰਦਰ ਕੌਰ ਜੀ ਦੇ ਉੱਤੇ ਰੇਡੀਓ ਦੇ ਨੰਬਰ ਤੇ। ਫਿਰ ਬਲਵਿੰਦਰ ਕੌਰ ਜੀ ਨੇ ਮੈਨੂੰ ਜਵਾਬ ਦਿੱਤਾ, ਫਿਰ ਮੈਂ ਭਾਗ ਲਿਆ। ਫਿਰ ਉਹ ਤੋਂ ਬਾਅਦ ਜਿੱਦਾਂ ਇੱਕ ਸੱਜਣ ਕਹਿ ਗਏ ਨੇ ਨਾ ਵੀ ਨਸ਼ਾ ਹੋ ਜਾਂਦਾ, ਫਿਰ ਉਹ ਨਸ਼ਾ ਹੀ ਹੋ ਗਿਆ। ਤੇ ਮੱਲੀ ਸਾਹਿਬ ਜੀ ਦੇ ਨਾਲ ਮੈਨੂੰ ਅਗਲੇ ਮਹੀਨੇ ਜੀ 11 ਮਹੀਨੇ ਹੋ ਜਾਣੇ ਨੇ। ਵੈਲਕਮ ਬਾ ਹਨੇਰੀਆਂ ਚਲਾਈ ਰੱਖਿਆ ਜੀ ਇਸੇ ਤਰ੍ਹਾਂ। ਹੁਣ ਤੇ ਮੇਰੇ ਪ੍ਰੋਗਰਾਮ 'ਚ ਬਰਾਬਰ ਦੀ ਸਾਂਝ ਹੁੰਦੀ ਹੈ, ਤੁਹਾਡੀ ਹੋ ਗਈ, ਆਪਣਾ ਮਹਿੰਦਰ ਸਿੰਘ ਹੋਣਾ ਦੀ ਹੋ ਗਈ, ਜਗਜੀਤ ਸਿੰਘ ਹੋਣੇ ਹੋ ਗਏ, ਸਨੀ ਹੋਣੇ ਆ ਕੇ ਬਹੁਤ ਸ਼ੁਗਰ ਲਾਉਂਦੇ ਨੇ। ਇਹ ਕੋਈ ਆਪਣਾ ਉਹ ਸਣ ਗੁਰਪਾਲ ਜੀ ਜਿਹੜੇ ਨੇ, ਰਣਜੀਤ ਹੋਣੇ। ਮੈਂ ਸਗੋਂ ਮਾਫੀ ਚਾਹੁੰਦਾ ਆ, ਸ਼ੁਰੂ 'ਚ ਮੈਂ ਉਹਨਾਂ ਨੂੰ ਭੈਣ ਜੀ ਕਹਿਤਾ। ਸਾਰੇ ਫੋਨ ਕਰ ਗਏ ਨੇ ਤੁਹਾਨੂੰ, ਤੁਹਾਡਾ ਪੰਜਾਬੀ ਰੇਡੀਓ ਚੜ੍ਹਦੀ ਕਲਾ 'ਚ ਰਹੇ, ਅਸੀਂ ਸਾਰੇ। ਥੈਂਕ ਯੂ, ਬੜੀ ਮਿਹਰਬਾਨੀ। ਮੱਲੀ ਜੀ, ਮੈਂ ਤੁਹਾਨੂੰ ਦੱਸਾਂ ਕਿ ਮੈਂ 51 ਹੱਸਣ ਵਾਲੀਆਂ ਗੱਲਾਂ ਇੱਕ ਡਾਇਰੀ 'ਚ ਲਿਖੀਆਂ ਸੀ, ਉਹ ਜ਼ਿੰਦਾਬਾਦ ਮੁੱਕ ਗਈਆਂ ਹੈਗੀਆਂ ਨੇ, ਜਿਹਦੇ ਵਿੱਚ ਮੈਂ ਉਹ ਤਾਂ ਹਾਲੀ ਤੁਹਾਨੂੰ 8 ਕੀ ਸੁਣਾਈਆਂ ਨੇ। ਬਾਕੀ ਤੁਸੀਂ ਜੋ ਛੇੜ ਦਿੰਦੇ ਹੋ ਫਿਰ ਉੱਥੋਂ ਹੋਰ ਚੇਤੇ ਆ ਜਾਂਦੇ ਨੇ, ਪਤਾ ਨਹੀਂ ਕਿੰਨੀਆਂ ਕਿ ਜੀਵਨ ਦੀਆਂ ਘਟਨਾਵਾਂ ਨੇ। ਅਸੀਂ ਸੁਣਨ ਵਾਲੇ ਸਰੋਤਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਹਾਂ ਜੋ ਇੰਨਾ ਪਿਆਰ ਦਿੰਦੇ ਨੇ। ਔਰ ਮੈਂ ਕਹਿੰਦੀ ਹਾਂ ਕਿ ਤੁਸੀਂ ਸਾਰੇ ਇਸੇ ਤਰ੍ਹਾਂ ਹੱਸਦੇ ਹਸਾਉਂਦੇ ਰਹੋ ਜਿੱਥੇ ਤੱਕ। ਧੰਨਵਾਦ ਪੰਮੀ ਜੀ, ਬੜੀ ਮਿਹਰਬਾਨੀ, ਥੈਂਕ ਯੂ। ਧੰਨਵਾਦ। ਗੁਰਬਾਣੀ ਦੇ ਨਾਲ ਗੁਰਬਾਣੀ ਸ਼ੁੱਧ ਹੋ ਜਾਂਦੀ ਹੈ ਜਿਹੜੇ ਪਾਠ ਕਰਦੇ ਨੇ ਸੁਣਨ ਦੇ ਨਾਲ, ਕਿਉਂਕਿ ਅਸੀਂ ਕਈ ਵਾਰੀ ਗਲਤ ਬੋਲਦੇ ਰਹਿੰਦੇ ਹਾਂ। ਬਹੁਤ ਧੰਨਵਾਦ ਗੁਰਬਾਣੀ ਦੇ ਪ੍ਰੋਗਰਾਮਾਂ ਦਾ, ਬਹੁਤ ਸਤਿਕਾਰ ਹੈ, ਸੁਣਨ ਵਾਲੇ ਸਾਰੇ ਸੁਣਦੇ ਨੇ। ਮੈਂ ਵੀ ਸੁਣਦੀ ਹੁੰਦੀ ਹਾਂ ਕਿ ਮੇਰੀ ਵੀ ਕਿਤੇ ਮਿਸਟੇਕ ਹੈ ਲਾ ਮਾਤਰ ਦੀ, ਤੇ ਮੈਨੂੰ ਵੀ ਸ਼ੁੱਧ ਹੋ ਜਾਏ। ਜੀ ਬੜਾ ਧੰਨਵਾਦ ਪੰਜਾਬੀ ਰੇਡੀਓ USA ਦਾ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਜੀ। ਇਹ ਜਿਹੜੀ ਗੱਲ ਕਰਦੇ ਮੈਨੂੰ ਆ ਗਈ ਚੇਤਾ ਕਾਲ ਇਹਨਾਂ ਦੀ, ਜਿਹੜੀ ਇਹਨਾਂ ਨੇ ਕੀਤੀ ਸੀ ਨਾ, ਉਦੋਂ ਵੀ ਅਸੀਂ ਵੀ ਨਵੇਂ ਸੀ, 2010 ਚ ਆਪਾਂ ਸ਼ੁਰੂ ਕੀਤਾ ਸੀ ਰੇਡੀਓ ਦਾ। ਆਪਾਂ ਨੂੰ ਇਦਾਂ ਐਕਸਪੀਰੀਅੰਸ ਨਹੀਂ ਸੀ, ਕਿਤੇ ਆਪਾਂ ਕਿਹੜਾ ਕਿਤੇ ਕੰਮ ਕਰਕੇ ਆਏ ਸੀ। ਇਹ ਸੀਗਾ ਵੀ ਆਮ ਲੋਕ ਅਸੀਂ ਇਕੱਠੇ ਹੋਏ, ਬਲਵਿੰਦਰ ਭੈਣ ਜੀ, ਹਰਜੋਤ ਭਾਜੀ, ਮੈਂ,
ਗੁਰਜਸਪਾਲ ਸੀ, ਹਰਵਿੰਦਰ ਸੀ, ਉਦੋਂ ਇਹ ਟੀਮ ਕੋਰ ਟੀਮ ਹੁੰਦੀ ਸੀ, ਨਾਲ ਰਾਣੀ ਭੈਣ ਜੀ ਹੁੰਦੇ ਸੀਗੇ। ਸਾਡਾ ਇਹ ਸੀਗਾ ਉਸ ਟਾਈਮ ਦੇ ਵੀ ਸਾਨੂੰ ਪਤਾ ਨਹੀਂ ਕੌਣ ਕਿੱਦਾਂ ਹੈ ਨਾ, ਸੋ ਅਸੀਂ ਜਿਹੜਾ ਉਹ ਚਾਹੁੰਦੇ ਸੀਗੇ ਵੀ ਜਿਹੜਾ ਕੁਆਲਿਟੀ ਆ ਉਹ ਕੰਟੈਂਟ ਜਿਹੜਾ ਆ ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਾ ਹੋਵੇ। ਇਹ ਤਾਂ ਹੁਣ ਆਪਾਂ ਜਦੋਂ ਕਿਸੇ ਨੂੰ ਜਾਣਦੇ ਆ, ਕਲੋਜ਼ਲੀ ਵਾਚ ਕਰਦੇ ਆ, ਪਤਾ ਹੁੰਦਾ ਆ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਗੱਲ ਹੁੰਦੀ ਆ। ਸੋ ਜੇ ਅੱਜ ਪੰਜਾਬੀ ਰੇਡੀਓ USA ਦਾ ਮਿਆਰ ਇੱਥੇ ਹੈਗਾ ਆ, ਉਹ ਕੁਆਲਿਟੀ ਦੇ ਉੱਤੇ ਕੰਟਰੋਲ ਰੱਖਣ ਦੇ ਕਰਕੇ ਆ। ਇਹ ਇਸ ਚੀਜ਼ ਦੇ ਲਈ ਮਾਫੀ ਵੀ ਆ, ਤੁਹਾਨੂੰ ਉਦੋਂ ਜੇ ਮੇ ਵੀ ਇਦਾਂ ਲੱਗਾ ਹੋਊਗਾ, ਪਰ ਇਹ ਸਾਡਾ ਉਦੋਂ ਪ੍ਰੋਸੈਸ ਸੀ, ਇਹ ਪ੍ਰੋਟੋਕਾਲ ਸੀਗਾ ਵੀ ਉਸ ਟਾਈਮ ਦੇ ਉੱਤੇ ਆਪਾਂ ਇਦਾਂ ਆ, ਤੇ ਪ੍ਰੋਟੋਕਾਲ ਅਜੇ ਵੀ ਅਸੀਂ ਛੱਡਿਆ ਨਹੀਂ ਇਦਾਂ। ਅਸੀਂ ਇਹੀ ਦੇਖੋ ਬੰਦਾ ਅਸੀਂ ਚੁਣ ਕੇ ਲਿਆਉਣਾ ਆ, ਪਰ ਇਹ ਵੀ ਅਸੀਂ ਪੂਰੀ ਘੋਖ ਪੜਤਾਲ ਕਰਕੇ ਹੀ ਜਿਹੜਾ ਹੋਵੇ, ਤਾਂ ਜੋ ਇਹ ਨਾ ਹੋਵੇ ਵੀ ਸਾਡੇ ਜਿਹੜੇ ਲਿਸਨਰਸ ਆ ਜਾਂ ਦੇਖਣ ਵਾਲੇ ਆ ਉਹਨਾਂ ਨੂੰ ਕੋਈ ਸ਼ਿਕਾਇਤ ਦਾ ਜਿਹੜਾ ਮੌਕਾ ਮਿਲੇ। ਬਿਲਕੁਲ ਜੀ, ਸੋ ਮਾਫੀ ਆ ਜੇ ਉਹਨਾਂ ਨੂੰ ਇਦਾਂ ਲੱਗਾ, ਪਰ ਅਸੀਂ ਪ੍ਰੋਟੋਕਾਲ ਦੇ ਉੱਤੇ ਹੀ ਰਹੇ ਆ। ਬਿਲਕੁਲ ਜੀ, ਤੇ ਆਪਣੇ ਅਗਲੇ ਜਿਹੜੇ ਕਾਲਰ ਜਿਹੜੇ ਹੋਏ ਨੇ ਗੁਰਪ੍ਰੀਤ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਆਈ ਹੋਪ ਮੈਂ ਹੀ ਗੁਰਪ੍ਰੀਤ। ਤੁਸੀਂ ਗੁਰਪ੍ਰੀਤ 10% ਤੁਸੀਂ ਹੋ ਜੀ, ਤੁਹਾਡੀ ਆਵਾਜ਼ ਪਹੁੰਚ ਗਈ ਆ। ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਫਰੀਮਾਉਂਟ ਤੋਂ ਬੋਲਦਾ ਹਾਂ ਜੀ। ਜੀ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰੀਆ ਜੀ, ਦੂਜਾ ਆਪ ਸਾਹਿਬ ਦਾ ਕਿ ਆਪ ਸਾਹਿਬ ਨੇ ਬਹੁਤ ਹੀ ਵਧੀਆ ਕਮਾਲ ਰੇਡੀਓ ਸਾਡੇ ਲਈ ਲਿਆਂਦਾ। ਮੈਂ ਵੀ ਬਹੁਤ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ, ਤੇ ਜਿਹੜੀਆਂ ਕੁਝ ਕੁ ਗੱਲਾਂ ਮੈਂ ਦੱਸਣੀਆਂ ਚਾਹੁੰਦਾ ਜੀ, ਪੁਆਇੰਟ ਆਊਟ ਕਰਨੀਆਂ ਚਾਹੁੰਦੀ ਹਾਂ ਕਿ ਜਿੱਦਾਂ ਇੱਕ ਜਦੋਂ ਨਿਊਜ਼ ਤੁਸੀਂ ਦਿੰਦੇ ਆ ਉਹਦੇ ਵਿੱਚ ਬਾਇਸ ਨਹੀਂ ਹੁੰਦੇ ਹੈਗੇ ਬਿਲਕੁਲ ਵੀ। ਚਾਹੇ ਮੈਂ ਐਕਚੁਅਲੀ ਨੋਟ ਕਰਦਾ ਸੀ ਜਦੋਂ ਖਾਲਿਸਤਾਨ ਦਾ ਇੱਥੇ, ਤੇ ਉਸ ਤੋਂ ਪਹਿਲਾਂ ਮੈਂ ਬਹੁਤ ਸੋਚਦਾ ਸੀਗਾ ਕਿ ਤੁਸੀਂ ਸੱਚੇ ਦਿਲੋਂ ਇਹ ਨਿਊਜ਼ ਲਾਉਂਗੇ ਕਿ ਨਹੀਂ ਕਿ ਖਾਲਿਸਤਾਨ ਦਾ ਜਿਹੜਾ ਰੈਫਰੈਂਡਮ ਹੋਣ ਲੱਗਾ। ਬਟ ਤੁਸੀਂ ਮੇਰਾ ਭਰਮ ਤੋੜ ਦਿੱਤਾ ਜਦੋਂ ਕੈਂਪੇਨ ਸ਼ੁਰੂ ਹੋਈ, ਤੁਸੀਂ ਇੱਥੇ ਰੇਡੀਓ ਤੇ ਚੱਲਣ ਲੱਗਿਆ ਕੰਮ, ਤਾਂ ਬਹੁਤ ਵਧੀਆ ਲੱਗਿਆ। ਫਿਰ ਜੀ ਉਹਦੇ ਬਾਅਦ ਤੁਸੀਂ ਜਿਹੜੇ ਰੇਡੀਓ ਦੇ ਵਿੱਚ ਸਿਰਫ ਇੱਕੋ ਹੀ ਨਹੀਂ ਕਿ ਨਿਊਜ਼ ਚੱਲਦੀ ਸਾਰਾ ਦਿਨ, ਨਿਊਜ਼ ਵੀ ਚੱਲਦੀ ਆ, ਖਬਰਾਂ ਵੀ ਆਉਂਦੀਆਂ ਆ, ਤੇ ਹੱਸਣ ਹਸਾਉਣ ਵਾਲਾ ਵੀ ਕੰਮ ਪੂਰਾ ਚੱਲਦਾ। ਸਾਰਿਆਂ ਦਾ ਸ਼ੁਕਰੀਆ, ਥੈਂਕ ਯੂ। ਸਾਰਿਆਂ ਨੂੰ ਬੇਨਤੀ ਕਰਨੀ ਆ ਜੀ, ਯੂਰ ਵੈਲਕਮ ਭਾਜੀ। ਬੇਨਤੀ ਇਹ ਆ ਜੀ, ਮੈਂ ਵੀ ਅੱਜ ਇਹ ਦਿਮਾਗ 'ਚ ਮੇਰੇ ਆਇਆ ਕਿ ਆਪਣੇ ਪੇਜ ਤੇ ਜਿਹੜੀ ਸਾਈਟ ਆ ਜੀ, ਉੱਥੇ ਇੱਕ ਡੋਨੇਸ਼ਨ ਵਾਲਾ ਲਾਓ। ਵੈਬਸਾਈਟ ਦੇ ਉੱਤੇ ਹੈਗਾ ਵੀਰ ਜੀ ਵਾਲਿਆਂ ਨੂੰ। ਹਾਂਜੀ, ਠੀਕ ਆ ਜੀ। ਤੇ ਮੈਂ ਬੇਨਤੀ ਇਹ ਕਰਨੀ ਆ ਜੀ ਕਿ ਅਸੀਂ ਇਹਨਾਂ ਨੂੰ ਇੰਡੀਪੈਂਡੈਂਟ ਰੱਖਣਾ ਆ, ਰੇਡੀਓ ਪੰਜਾਬੀ ਰੇਡੀਓ USA ਵਾਲਿਆਂ ਨੂੰ। ਤੇ ਜਾਂ ਤਾਂ ਇਹਨਾਂ ਨੂੰ ਬਾਹਰੋਂ ਫੰਡਿੰਗ ਆਉਣ ਲੱਗ ਜਾਵੇ, ਉਹਨਾਂ ਦੀਆਂ ਗੱਲਾਂ ਕਰਨ ਲੱਗ ਜਾਣ, ਤੇ ਜਾਂ ਅਸੀਂ ਸਾਰੇ ਰਲ ਕੇ ਅਸੀਂ ਇਹਨਾਂ ਨੂੰ ਖੁਸ਼ ਰੱਖੀਏ। $5 ਭਾਵੇਂ ਮਹੀਨੇ ਦੇ ਪੱਕੇ ਹੀ ਲਾ ਲੈਂਦੇ ਆ, ਪਰ ਇਹਨਾਂ ਨੂੰ ਆਪਣੀ ਉਹ ਜਾਈ ਜਾਵੇ ਜੀ, ਤੇ ਇੰਡੀਪੈਂਡੈਂਟ ਰਹਿਣ। ਸ਼ੁਕਰੀਆ ਜੀ, ਬੜੀ ਮਿਹਰਬਾਨੀ ਕਹਿਣੀ ਹੈ ਜੀ। ਜ਼ਰੂਰ ਪ੍ਰਵੀਨ ਭਾਜੀ। ਹਾਂਜੀ, ਪ੍ਰਵੀਨ ਭਾਜੀ ਦੇ ਨਾਲ ਇੱਕ ਗੱਲ ਕਹਿਣੀ ਹੈ ਜੀ। ਪ੍ਰਵੀਨ ਭਾਜੀ ਨਾਲ ਛੋਟਾ ਜਿਹਾ ਗਿਲਾ ਆ ਕਿ ਭਾਜੀ ਦੀ ਆਵਾਜ਼ ਘੱਟ ਸੁਣਦੀ ਤੇ ਉਹਨਾਂ ਨਾਲ ਗੱਲ ਨਹੀਂ ਹੁੰਦੀ ਬਹੁਤ। ਅੱਛਾ ਜੀ, ਨਹੀਂ ਮੈਂ ਨਾਲ ਹੀ ਹਾਂ ਜੀ। ਪ੍ਰਵੀਨ ਭਾਜੀ ਨੂੰ ਵੀ ਕਿਤੇ ਸ਼ੋਅ ਦਿਓ ਜੀ, ਜਿੱਥੇ ਭਾਜੀ ਨਾਲ ਸਿੱਧੀ ਗੱਲ ਹੋਇਆ ਕਰੇ। ਨਹੀਂ, 3 ਵਜੇ ਵਾਲੇ ਸ਼ੋਅ ਤੇ ਹੋਈਦਾ ਨਾਲ, ਸਾਂਝੀ ਸੱਚ ਹੁੰਦੇ ਆ, ਨਾਲ ਹੀ ਹੁੰਦੇ ਆ। ਅੱਛਾ ਠੀਕ ਹੈ, ਉਹ ਤੇ ਕਾਲਾਂ ਲੈਣੇ ਹੋ ਜੀ? ਬਿਲਕੁਲ 100% ਜੀ। ਰੈਫਰੈਂਡਮ ਤੇ ਆਪਾਂ ਕਰ ਰਹੇ ਲਈ ਤੇ ਇੱਕ ਸ਼ੋਅ ਕੀਤਾ, ਸਾਰੇ ਸ਼ੋਅ ਕਰਦੇ ਰਹੇ ਆਪਾਂ। ਠੀਕ ਹੈ ਜੀ, ਥੈਂਕ ਯੂ ਧੰਨਵਾਦ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਆਪ ਸਾਹਿਬ ਦਾ। ਸ਼ੁਕਰੀਆ, ਬੜੀ ਮਿਹਰਬਾਨੀ। ਇੱਕ ਚੀਜ਼ ਮੈਂ ਜ਼ਰੂਰ ਇੱਥੇ ਕਹਿਣੀ ਚਾਹੁੰਦਾ ਭਾਜੀ ਕਿ 14 ਸਾਲਾਂ 'ਚ ਤਾਂ ਹਲੇ ਕੋਈ ਮਰਹਲਾ ਆਇਆ ਨਹੀਂਗਾ ਕਿ ਜਦੋਂ ਗੁਰੂ ਸਾਹਿਬ ਤੋਂ ਬਿਨਾਂ ਕਿਸੇ ਹੋਰ ਨਹੀਂ ਝਾਕਣਾ ਪਿਆ ਹੋਵੇ। ਉਹਨਾਂ ਦੀ ਓਟ ਨਹੀਂ, ਉਸੇ ਦੀ ਪ੍ਰਮਾਤਮਾ ਦੀ ਓਟ ਉਹਦੇ ਆਸਰੇ ਨਾਲ ਆ। ਦੂਜੀ ਇਹ ਗੱਲ ਜ਼ਰੂਰ ਆ ਵੀ ਜਿਵੇਂ ਹੁਣ ਬਹੁਤ ਸਾਰੀਆਂ ਵੈਬਸਾਈਟਸ ਨੇ, ਉਹਨਾਂ ਦੀ ਸਬਸਕ੍ਰਿਪਸ਼ਨ ਆ, ਉਹਨਾਂ ਦੇ ਮਤਲਬ ਉਹਨਾਂ ਨੇ ਪੇਡ ਕੀਤਾ ਹੋਇਆ। ਜੋ ਤੁਸੀਂ ਵਿਜ਼ਿਟ ਕਰਦੇ ਆ ਤਾਂ ਜੇ ਆਪਾਂ ਆਪਣੇ ਮਨੋਂ ਹੀ ਜਾਂ ਆਪਣੇ ਤੌਰ ਤੇ ਜੇ ਆਪਾਂ ਇਸ ਤਰ੍ਹਾਂ ਕਿਸੇ ਅਦਾਰੇ ਨੂੰ ਚਾਹੁੰਦੇ ਆ, ਤਾਂ ਇੰਡੀਪੈਂਡੈਂਟਲੀ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੀ ਗਿਣਤੀ ਲਗਾਤਾਰ ਘਟ ਰਹੀ ਆ, ਕਿਉਂਕਿ ਹਰ ਇੱਕ ਕੋਲੇ ਫਾਈਨੈਂਸ਼ੀਅਲ ਜ਼ਾਹਿਰ ਹੈ ਵਸੀਲੇ ਹੀ ਨਹੀਂ ਹੋਣਗੇ। ਹਾਂਜੀ, ਤੇ ਫਿਰ ਕਿੱਦਾਂ ਤੁਰੇਗਾ ਸਿਸਟਮ? ਦੇਖੋ ਇਹ ਜਿਹੜੀ ਇਹਨਾਂ ਨੇ ਗੱਲ ਕੀਤੀ ਨਾ ਇੰਡੀਪੈਂਡੈਂਟ ਰੱਖਣਾ, ਦੇਖੋ ਪ੍ਰਮਾਤਮਾ ਜਿੰਨੀ ਦੇਰ ਤੱਕ ਰੱਖਦਾ ਆ, ਇਹ ਨਹੀਂ ਆ ਵੀ ਅਸੀਂ ਕਿਸੇ ਤੋਂ ਲੈ ਕੇ ਜਾਂ ਇਦਾਂ ਜਿਹੜਾ ਉਹ ਕਰੀਏ। ਨਾ ਹੀ ਅਸੀਂ ਕਦੀ ਕਿਸੇ ਨੂੰ ਕਹਿੰਦੇ ਆ ਵੀ ਤੁਸੀਂ ਕਿੰਨੇ ਆ। ਬਿਲਕੁਲ, ਹਾਂਜੀ, ਕਦੇ ਵੀ ਨਹੀਂ। ਦੇਖੋ ਜਿਹੜੇ ਬੰਦੇ ਸੋਸ਼ਲ ਸਿਕਿਉਰਿਟੀ ਤੇ ਬਜ਼ੁਰਗ ਆ, ਉਹ ਵੀ ਆਪਣੇ ਵੱਲੋਂ ਕਰਦੇ ਆ, ਬਿਜ਼ਨਸ ਵਾਲੇ ਵੀ ਜਿਹੜੇ ਆ ਉਹ ਵੀ ਘੱਲਦੇ ਆ। ਕਦੀ ਕਿਸੇ ਨੂੰ ਨਹੀਂ ਆਪਾਂ ਇਦਾਂ ਆਖਦੇ ਵੀ ਤੁਸੀਂ ਕਿੰਨੇ ਘੱਲਣੇ ਆ। ਜਿੰਨੀ ਕਿਸੇ ਦੀ ਸ਼ਰਧਾ, ਜਿੰਨਾ ਕੋਈ ਕਰ ਸਕਦਾ ਆ ਉਹਦੇ ਨਾਲ ਆ। ਬਾਕੀ ਦੁਆਵਾਂ 'ਚ, ਅਰਦਾਸਾਂ 'ਚ ਜਿਹੜਾ ਉਹ ਯਾਦ ਰੱਖਿਆ ਕਰੋ ਵੀ ਉਹ ਸਭ ਤੋਂ ਵੱਡੀ ਜਿਹੜੀ ਉਹ ਚੀਜ਼ ਰਹਿੰਦੀ ਆ। ਜੁੜੇ ਨੇ ਆਪਣੇ ਨਾਲ ਮੋਹਨ ਚੀਮਾ ਜੀ। ਹਾਂਜੀ ਮੋਹਨ ਚੀਮਾ ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਮੋਹਨ ਚੀਮਾ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਭ ਨੂੰ ਜੀ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੇਖੋ ਜੀ, ਸੁਣ ਕੇ ਬੜੀ ਖੁਸ਼ੀ ਹੁੰਦੀ ਹੈ ਵੀ 14 ਸਾਲ ਤੋਂ ਤੁਸੀਂ ਇੰਨੀ
ਮਤਲਬ ਕਿ ਮਨ ਨਾਲ ਤੁਸੀਂ ਸੇਵਾ ਕੀਤੀ ਕਮਿਊਨਿਟੀ ਦੀ। ਥੈਂਕ ਯੂ। ਮੈਂ ਐਜ਼ ਅ ਬਿਜ਼ਨਸ ਓਨਰ ਜਦੋਂ ਵੀ ਆਉਣਾ ਤੁਹਾਡੇ ਸਟੇਸ਼ਨ ਤੇ, ਜਦੋਂ ਗੱਲਬਾਤ ਕਰਨ ਜਾਣਾ ਤੇ ਮੈਨੂੰ ਘਰ ਵਾਲਾ ਮਾਹੌਲ ਫੀਲ ਹੁੰਦਾ। ਅਸੀਂ ਜਿਹੜੀਆਂ ਵੀ ਗੱਲਾਂ ਕਰਨੇ ਆ ਤੁਹਾਡੇ ਨਾਲ ਜਿਹੜੀਆਂ ਸਰੋਤਿਆਂ ਤੱਕ ਪਹੁੰਚਦੀਆਂ ਨੇ ਸਾਡੇ ਜੁੜੇ, ਭਾਵੇਂ ਅਮਰੀਕਾ ਚ ਨੇ, ਭਾਵੇਂ ਕੈਨੇਡਾ ਚ ਨੇ, ਭਾਵੇਂ ਉਹ ਹੋਰ ਦੁਨੀਆ ਦੇ ਕਈ ਦੇਸ਼ਾਂ ਚ ਹੈਗੇ ਨੇ, ਪਰ ਖਬਰਾਂ ਤੁਹਾਡੀਆਂ ਚੰਗੀਆਂ ਹੁੰਦੀਆਂ। ਤੁਹਾਡਾ ਬੋਲਣ ਦਾ ਤਰੀਕਾ, ਨਜ਼ਰੀਆ ਬੜਾ ਚੰਗਾ ਹੈਗਾ, ਗੱਲ ਸਭ ਨੂੰ ਸਾਰਿਆਂ ਦੇ ਕੰਨਾਂ ਤੱਕ ਪਹੁੰਚ ਜਾਂਦੀ ਹੈਗੀ ਹੈ। ਔਰ ਇੱਕ ਜਿਹੜੀ ਮੈਂ ਗੱਲ ਨੋਟ ਕੀਤੀ ਹੈਗੀ ਹੈ ਵੀ ਤੁਸੀਂ ਕਦੀ ਇਹ ਨਹੀਂ ਹੈਗਾ ਵੀ ਤੁਹਾਨੂੰ ਬੜਾ ਪੈਸਿਆਂ ਦਾ ਬੜਾ ਹੋਵੇ ਵੀ ਸਾਨੂੰ ਇੰਨੇ ਪੈਸੇ ਇੱਥੇ ਉਹ ਐਡ ਦੇ ਆ ਜਾਣੀ ਹੈ। ਮੈਂ ਜਦ ਤੱਕ ਮੈਂ ਤੁਹਾਡੇ ਨਾਲ ਐਡਵਰਟਾਈਜ਼ਮੈਂਟ ਕੀਤੀ ਹੈ, ਜੇ ਮੈਂ ਕਹਿ ਦਾਂ ਵੀ ਭਾਜੀ ਮੈਂ ਨਹੀਂ ਕਰਨੀ, ਤੁਸੀਂ ਕਦੀ ਇਹ ਨਹੀਂ ਕਿਹਾ ਵੀ ਤੁਸੀਂ ਕੰਟੈਕਟ ਲਿਖਿਆ ਜਾਂ ਆਹ ਲਿਖਿਆ। ਸੋ ਆਹ ਜਿਹੜੀਆਂ ਗੱਲਾਂ ਹੈਗੀਆਂ ਇਹ ਪੰਜਾਬੀ ਪੁਣ ਕਹਿ ਲਓ ਜਾਂ ਸਾਡਾ ਕਹਿ ਲਓ ਵੀ ਜਿਵੇਂ ਅਸੀਂ ਪੰਜਾਬੀ ਹੈਗੇ ਹਾਂ, ਜਿਵੇਂ ਸਾਡਾ ਸੋਚ ਸਮਝ ਹੈਗੀ ਹੈ ਵੀ ਤੁਸੀਂ ਉੱਦਾਂ ਕਰਦੇ ਸੀ। ਸੋ ਮੈਂ ਮਨੋਂ ਇਹ ਗੱਲ ਕਹਿ ਰਿਹਾ, ਖੁਸ਼ੀ ਨਾਲ ਗੱਲ ਕਹਿ ਰਿਹਾ ਕਿ ਪੰਜਾਬੀ ਜਿਹੜੀ USA ਦੇ ਜਿੰਨੇ ਵੀ ਹੋਸਟ ਹੈਗੇ ਨੇ ਜਾਂ ਜਿਹੜੇ ਤੁਹਾਡੇ ਨਾਲ ਸਾਰੇ ਤੁਸੀਂ ਇਕੱਠੇ ਬਹਿ ਕੇ ਫੈਮਿਲੀ ਵਗੈਰਾ ਐਟਮੋਸਫੇਅਰ ਪੇਸ਼ ਕਰਦੇ ਹੋ, ਤੇ ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਮੈਂ ਤੁਹਾਨੂੰ ਸਭ ਨੂੰ ਤੇ ਮਨੋਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਆਸ ਕਰਨਾ ਵੀ ਤੁਹਾਡਾ ਆਉਣ ਵਾਲੇ ਸਮੇਂ 'ਚ ਰੇਡੀਓ ਸਟੇਸ਼ਨ ਏਦਾਂ ਹੀ ਤਰੱਕੀਆਂ 'ਚ ਚੜ੍ਹਦਾ ਰਹੇ। ਬਹੁਤ ਸ਼ੁਕਰੀਆ ਬੜੀ ਮੋਹਨ ਚੀਮਾ ਜੀ ਆਪਣੇ ਨਾਲ ਜ਼ੈਂਡਰ ਮਾਰਗੇਜ ਰੀਅਲ ਏਸਟੇਟ ਤੋਂ ਆ, ਇਹ ਐਡ ਵੀ ਕਰਦੇ ਆ, ਆਪਣੇ ਨਾਲ ਗੱਲਬਾਤ ਵੀ ਕਰਦੇ ਆ। ਲੇਟੈਸਟ ਇੱਕ ਆਪਾਂ ਇਹਨਾਂ ਦੀ ਹੁਣੇ ਗੱਲਬਾਤ ਜਿਹੜੀ ਉਹ ਕੀਤੀ ਉਹ ਅੱਜ ਕੱਲ ਦੇ ਵਿੱਚ ਉਹ ਰਿਲੀਜ਼ ਕਰਨੀ ਆ ਵੀ ਕੀ ਲੇਟੈਸਟ ਰੀਅਲ ਏਸਟੇਟ ਦੇ ਵਿੱਚ ਜਿਹੜਾ ਉਹ ਚੱਲ ਰਿਹਾ। ਥੈਂਕ ਯੂ ਮੋਹਨ ਚੀਮਾ ਜੀ। ਤੁਸੀਂ ਕਦੀ ਇਹ ਨਹੀਂ ਆ, ਇਹ ਵੀ ਆਪਾਂ ਚਲੋ ਦੱਸ ਦਈਏ, ਕਈ ਵਾਰੀ ਹੁੰਦਾ ਨਾ ਵੀ ਚਲੋ ਬੰਦਾ ਇੰਟਰਵਿਊ ਕਰਦਾ ਜਾਂ ਕੋਈ ਕਹਿੰਦੇ ਨਹੀਂ ਯਾਰ ਤੂੰ ਆਹ ਚੀਜ਼ਾਂ ਪੁੱਛੀ, ਕਦੀ ਨਹੀਂ ਉਹਨਾਂ ਨੇ ਕਿਹਾ। ਆਪਾਂ ਹਮੇਸ਼ਾ ਆਪਣੇ ਜਿਹੜੇ ਵੀ ਸਵਾਲ ਹੁੰਦੇ ਆਪਾਂ ਡਾਇਰੈਕਟਲੀ ਪੁੱਛੀਦੇ ਆ, ਚਾਹੇ ਕਈ ਵਾਰੀ ਚੰਗਾ ਲੱਗੇ ਚਾਹੇ ਉਹ ਮਾੜਾ ਲੱਗੇ, ਪਰ ਉਹ ਜਵਾਬ ਦਿੰਦੇ। ਥੈਂਕ ਯੂ ਮੋਹਨ ਚੀਮਾ ਜੀ, ਕੁਆਲਿਟੀ ਵਾਲੀ ਗੱਲ ਜੀ, ਸ਼ੁਕਰੀਆ, ਥੈਂਕ ਯੂ। ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਕੰਟਰੈਕਟ ਵਾਲੀ ਗੱਲ ਮੈਂ ਐਡ ਕਰਨੀ ਚਾਹੁੰਦਾ ਜੀ ਤੁਹਾਡੀ ਇਜਾਜ਼ਤ। ਜ਼ਰੂਰ ਜੀ। ਮਤਲਬ ਜਦੋਂ ਆਪਾਂ ਇਸ ਲਾਈਨ ਦੇ ਵਿੱਚ ਵਿਚਰਦੇ ਆ ਤਾਂ ਫ੍ਰੀਲਾਂਸਰ ਦੇ ਤੌਰ ਤੇ ਕੰਮ ਕਰਦੇ ਆ, ਜੀ ਬਹੁਤ ਸਾਰੇ ਅਦਾਰਿਆਂ ਦੀ ਆਪਣੀ ਇੱਕ ਪਹੁੰਚ ਹੁੰਦੀ ਹੈ ਕਿ ਬਈ ਅਸੀਂ ਤੁਹਾਡੇ ਨਾਲ ਕੰਟਰੈਕਟ ਲਿਖਣਾ ਹੈ, ਕਿਉਂਕਿ ਹਰ ਇੱਕ ਦੇ ਚੰਗੇ ਮਾੜੇ ਤਜਰਬੇ ਹੋਏ ਹੁੰਦੇ ਆ, ਕੋਈ ਪੈਸੇ ਲੈ ਕੇ ਭੱਜ ਗਿਆ ਕਿਸੇ। ਸੋ ਆਪ ਵੀ ਕਹਿ ਦਿੰਦੇ ਚਲੋ ਭਾਜੀ ਠੀਕ ਹੈ, ਜਿਨ੍ਹਾਂ ਨਾਲ ਵੀ ਆਪਾਂ ਕੰਮ ਕੀਤਾ ਤਕਰੀਬਨ 8-9 ਅਦਾਰਿਆਂ ਦੇ ਨਾਲ, ਹਨਾ, ਉਹਨਾਂ ਨਾਲ ਲਿਖ ਲੈਣਾ ਵੀ ਚਲੋ ਠੀਕ ਹੈ ਭਾਈ ਤੁਸੀਂ ਲਿਖ ਲਓ, ਕੰਟਰੈਕਟ ਅਸੀਂ ਸਾਈਨ ਕਰ ਦਿੰਦੇ ਆ। ਸਾਲ ਦਾ ਹੋਣਾ ਤਾਂ ਚਲੋ ਤਜਰਬੇ ਤੇ ਡਿਪੈਂਡ ਕਰਨਾ, ਦਿਲ ਕਰਨਾ ਮੰਨਣਾ ਕਿ ਯਾਰ ਨਵਿਆਲਿਆ ਜਾਵੇ ਜਾਂ ਨਾ ਨਵਿਆਲਿਆ ਜਾਵੇ, ਆਪਦੇ ਤੇ ਡਿਪੈਂਡ ਹੁੰਦਾ ਸੀਗਾ। ਪੰਜਾਬੀ ਰੇਡੀਓ USA ਨਾਲ ਅੱਜ ਤੱਕ ਕੋਈ ਵੀ ਗੱਲ ਨਾ ਲਿਖ ਕੇ, ਨਾ ਕਮੈਂਟ ਕਰਕੇ, ਨਾ ਕੋਈ ਉਹਦੇ ਚ ਕਮਿਟਮੈਂਟ ਕਰਕੇ, ਨਾ ਕੋਈ ਕੰਟਰੈਕਟ, ਕੁਝ ਵੀ ਨਹੀਂ ਕਹਿ ਜਾਂਦਾ। ਸ਼ਰਮਾ ਜੀ ਇੱਕ ਗੱਲ ਹੋਰ ਦੱਸੋ। ਹਾਂਜੀ, ਉਹ ਲਿਖਤ ਪੜਨ ਤੋਂ ਕੋਈ ਬਹੁਤ ਅੱਗੇ ਅਤਾਵਾਂ ਕਰਮ ਉਹ ਹਜੇ ਹੈ, ਜੋ ਲਿਖੀਦਾ ਹੈ ਉਹ ਤੇ ਉਹੀ ਹੁੰਦਾ ਹੈ। ਮੈਂ ਤੁਹਾਨੂੰ ਉਹੀ ਗੱਲ ਕਰਦਾ, ਅੱਗੇ ਚਲਾ ਗਿਆ ਕੰਮ। ਮੈਂ ਉਹੀ ਗੱਲ ਕਰਦਾ, ਰਾਜਕਰਮਵੀਰ ਸਿੰਘ ਹੋਰਾਂ ਨਾਲ ਸਭ ਤੋਂ ਪਹਿਲਾਂ ਰਾਬਤਾ ਹੋਇਆ ਸੀਗਾ ਨਾ ਜੀ। ਇਹਨਾਂ ਨੇ ਕਿਹਾ ਕਿ ਪ੍ਰਵੀਨ ਖਬਰਾਂ ਕਰਿਆ ਕਰ, ਹਨਾ, ਚਲੋ ਖਬਰਾਂ ਤੋਂ ਸ਼ੁਰੂਆਤ ਹੋਈ। ਅੱਛਾ, ਮਤਲਬ ਰਾਜ ਹੋਣਾ ਦੀ ਖੋਜ ਹੈ ਸਾਰਿਆਂ ਦੀ, ਭੈਣ ਜੀ ਹੋਰਾਂ ਦੀ, ਸਾਰਿਆਂ ਦੀ, ਹਨਾ, ਮਿਲ ਕੇ, ਤੇ ਉਹ ਚਲੋ ਸਪੀਡ ਦਾ ਸੀਗਾ ਮਸਲਾ, ਉਹ ਹੱਲ ਹੋ ਗਿਆ। ਪਰ ਉਸ ਤੋਂ ਬਾਅਦ ਇੱਕ ਨਾ ਤੁਹਾਡੀ ਵਾਈਬ ਹੁੰਦੀ ਹੈ, ਮਿਲਦੀ ਜੀ, ਤੁਹਾਡੀ ਥਾਟ ਮਿਲਦਾ ਹੁੰਦਾ, ਤੁਹਾਡੀ ਆਈਡੀਓਲੋਜੀ ਮਿਲਦੀ ਹੁੰਦੀ, ਤੁਹਾਡਾ ਵਿਚਾਰ ਦਾ ਸਾਂਝ ਹੁੰਦਾ। ਉਸ ਤੋਂ ਬਾਅਦ ਕਦੇ ਵੀ ਜਿੱਦੇ ਇਹਨਾਂ ਨੇ ਕਹਿਣਾ ਕਿ ਅੱਜ ਆਹ ਭੇਜਦੇ, ਅੱਜ ਐ ਹੋ ਜੇ, ਉਹ ਮਤਲਬ ਇੱਕ ਅੰਦਰੋਂ ਹੀ ਤੁਹਾਡੇ ਨਾਲ ਇੱਕ ਕਮਿਟਮੈਂਟ ਜੀ ਹੋ ਜਾਂਦੀ। ਜੀ ਬਿਲਕੁਲ। ਤੇ ਅਦਾਰੇ ਨਾਲ ਇੰਨਾ ਸੋਹਣਾ ਪ੍ਰੇਮ ਬਣਿਆ, ਇੰਨਾ ਵਧੀਆ ਬਣਿਆ, ਤੇ ਅਮਰੀਕਾ ਆਉਣ ਦਾ ਬਹੁਤ ਵੱਡਾ ਸਬਬ ਪੰਜਾਬੀ ਰੇਡੀਓ USA ਬਣਿਆ। ਔਰ ਅੱਜ ਆਪਣੇ ਜਨਰੇਸ਼ਨ ਮੱਲੀ ਸਾਹਿਬ ਇੱਥੇ ਨੇ ਰੇਡੀਓ ਦੀ ਬਦੌਲਤ ਨੇ, ਔਰ ਕੋਈ ਦੋ ਰਾਏ ਨਹੀਂ ਕਿ ਇਹਦੇ ਚ ਦੇਣ। ਮੈਂ ਕਹਿਣਾ ਸ਼ੁਰੂ ਅੱਜ ਸਵੇਰ ਤੋਂ ਹੀ ਮੈਂ ਨਿਸ਼ਬਦੀ ਹਾਂ, ਮੈਨੂੰ ਲੱਗਦਾ ਸਰੋਤਿਆਂ ਦੇ ਪਿਆਰ ਸਾਹਮਣੇ ਜੀ। ਹਾਂਜੀ, ਚਲੋ ਜੀ, ਬਹੁਤ ਵਧੀਆ ਪ੍ਰੋਗਰੈਸ ਹੁੰਦੀ ਰਹਿੰਦੀ, ਇੱਕ ਦੂਜੇ ਦੇ ਨਾਲ ਆਪਾਂ ਵੱਧਦੇ ਆ, ਫੁੱਲਦੇ ਆ, ਕਿਸੇ ਚ ਕੋਈ ਵਾਧਾ ਹੁੰਦਾ, ਕਿਸੇ ਚ ਕੋਈ ਘਾਟਾ ਹੁੰਦਾ। ਐਜ਼ ਏ ਫੈਮਿਲੀ ਆਪਾਂ ਇੱਥੇ ਕੰਮ ਕਰਦੇ ਆ, ਸੋ ਆਪਾਂ ਨੂੰ ਇਹੀ ਹੁੰਦਾ ਆ, ਜਿੱਥੇ ਪ੍ਰੋਫੈਸ਼ਨਲ ਆ ਉੱਥੇ ਪ੍ਰੋਫੈਸ਼ਨਲ ਆ, ਜਿੱਥੇ ਪਰਸਨਲ ਆ, ਜਿੱਥੇ ਫੈਮਿਲੀ ਆ, ਉੱਥੇ ਹਰ ਇੱਕ ਚੀਜ਼ ਦੇ ਵਿੱਚ। ਹਾਂਜੀ, ਕਈ ਮੋਹਨ ਚੀਮਾ ਜੀ ਨਹੀਂ, ਕਈ ਹੋਰ ਲੋਕ ਨੇ ਜਿਹੜੇ ਮਤਲਬ ਰੇਡੀਓ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਲਿਖ ਕੇ ਨਹੀਂ, ਕੋਈ ਪੜ੍ਹ ਕੇ ਨਹੀਂ, ਕੁਝ ਨਹੀਂ ਗਾ। ਨਹੀਂ, ਦੇਖੋ ਫਸਾਉਣ ਵਾਲੇ ਫਸਾ ਵੀ ਲੈਂਦੇ ਆ, ਪਰ ਅਸੀਂ ਦੇਖੋ ਹਰ ਇੱਕ ਨੂੰ ਰੱਖਿਆ। ਦੇਖੋ ਇਹ ਵੀ ਖੱਟੀ ਹੈ ਜੀ ਰੇਡੀਓ, ਇਹ ਦੇਖੋ ਇਹ ਬਿਜ਼ਨਸ ਦੇ ਵਿੱਚ ਏਦਾਂ ਆ, ਅਸੀਂ ਕਿਸੇ ਨੂੰ ਏਦਾਂ ਨਹੀਂ ਵੀ ਕੁੰਡੀ ਫਸਾ ਲਓ, ਵੀ ਏਦਾਂ ਨਹੀਂ ਆਪਾਂ ਜਿਹੜਾ ਉਹ ਕਰਨਾ ਚਾਹੁੰਦੇ ਵੀ ਨਹੀਂ ਵੀ ਤੇਰੇ ਧੱਕੇ ਨਾਲ ਤੇਰੀ ਸੰਗੀ ਦੇ ਉੱਤੇ ਅੰਗੂਠਾ ਰੱਖਣਾ ਹੀ ਰੱਖਣਾ, ਏਦਾਂ ਨਹੀਂ। ਹਰ ਇੱਕ ਦਾ ਜਿੰਨਾ ਸਰਦਾ ਪੁੱਜਦਾ ਜਿਸ ਹਿਸਾਬ ਦੇ ਨਾਲ ਆ, ਉਸ ਹਿਸਾਬ ਦੇ ਨਾਲ ਆਪਾਂ ਕਰ ਲਈਦਾ। ਉਹ ਗੱਲ ਕਹਿ ਸਕਦਾ, ਜੋ ਜੀ ਆਵੇ ਰਾਜੀ ਜਾਵੇ। ਬਿਲਕੁਲ ਬਿਲਕੁਲ, ਪ੍ਰਮਾਤਮਾ ਦੇ ਸ਼ੁਕਰੀਆ, ਉਹਦਾ ਧੰਨਵਾਦ ਜਿਹੜਾ ਉਹ ਕਰਦੇ ਆ। ਬਸ ਤੁਹਾਡੇ ਸਾਥ ਦੇ ਨਾਲ ਏਦਾਂ ਜਿਹੜਾ ਉਹ ਚੱਲਦਾ ਰਹੇ। ਆਪਣੇ ਅਗਲੇ ਸ਼ਾਇਰ ਵੀਰ ਜਿਹੜੇ ਜੁੜੇ ਨੇ, ਇੰਦਰਜੀਤ ਗਰੇਵਾਲ ਜੀ। ਹਾਂਜੀ ਗਰੇਵਾਲ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ ਸਤਿ ਸ੍ਰੀ ਅਕਾਲ ਜੀ, ਬਹੁਤ ਪਿਆਰਿਓ। ਤੇ ਮੈਂ ਤਾਂ ਨਾ ਆਪਣੇ ਪਹਿਲਾਂ ਤਾਂ
ਕਵਿਤਾ ਦੇ ਨਾਲ ਹੀ ਤੁਹਾਨੂੰ ਵਧਾਈਆਂ ਦੇ ਦਵਾਂ। ਆਉਣ ਦਿਓ ਜੀ, ਆਉਣ ਦਿਓ ਇਰਸ਼ਾਦ। ਤੇ ਮੈਂ ਕਿਹਾ ਸਾਲ 16ਵਾਂ ਚੜਿਆ, ਸਾਲ 15ਵਾਂ ਚੜਿਆ, 14 ਹੋ ਗਏ ਪੂਰੇ ਜੀ। ਸਾਲ 15ਵਾਂ ਚੜਿਆ, 14 ਹੋ ਗਏ ਪੂਰੇ ਜੀ। ਸੇਵਾ ਮਾਂ ਬੋਲੀ ਦੀ ਕੀਤੀ, ਹਰ ਥਾਂ ਹੋ ਮੂਹਰੇ ਜੀ। ਕਿਆ ਬਾਤ। ਪੰਜਾਬ ਪੰਜਾਬੀ ਦੀ ਹੈ ਪੂਰੀ ਕਰੀ ਚੜਾਈ ਜੀ। ਪੰਜਾਬ ਪੰਜਾਬੀ ਦੀ ਹੈ ਪੂਰੀ ਕਰੀ ਚੜਾਈ ਜੀ। ਮੇਰੇ ਵੱਲੋਂ ਸ਼ੁਭ ਦਿਨ ਤੇ ਆਪ ਸਭ ਨੂੰ ਹੋਏ ਵਧਾਈ ਜੀ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਦੁਨੀਆ ਦੇ ਵਿੱਚ ਪੰਜਾਬੀਅਤ ਦੀ ਇਹ ਸ਼ਾਨ ਬਣ ਗਿਆ ਏ। ਦੁਨੀਆ ਵਿੱਚ ਪੰਜਾਬੀਅਤ ਦੀ ਇਹ ਸ਼ਾਨ ਬਣ ਗਿਆ ਏ। ਪੰਜਾਬੀ ਰੇਡੀਓ USA ਸਾਡੀ ਜਾਨ ਬਣ ਗਈ। ਜਿੰਦੀ ਕੱਢ ਕੇ ਲੈ ਗਏ ਹੁਣ ਤਾਂ। ਕੀ ਬਾਤ, ਕੀ ਬਾਤ। ਪੰਜਾਬੀ ਰੇਡੀਓ USA ਸਾਡੀ ਜਿੰਦ ਜਾਨ ਤੇ ਜਿਹੜੇ ਸਾਡੇ ਦਿਲੋਂ ਪਿਆਰੇ ਨੇ, ਸਾਰੀ ਹੀ ਟੀਮ ਜੀ। ਧੰਨਵਾਦ। ਖਾਲਸਾ ਜੀ, ਭੈਣ ਜੀ ਬਲਵਿੰਦਰ ਕੌਰ ਜੀ, ਤੇ ਸਾਡੇ ਪਿਆਰੇ ਵੀਰ ਰਾਜਕਰਨ ਵੀਰ ਜੀ, ਪ੍ਰਵੀਨ ਸ਼ਰਮਾ ਜੀ, ਮੱਲੀ ਸਾਹਿਬ, ਭੈਣ ਜੀ ਪ੍ਰਵੀਨ ਜੀ, ਮੈਂ ਕਹਿੰਦਾ ਸਾਰੀ ਟੀਮ ਜੀ, ਟੀਮ ਨੂੰ ਬਹੁਤ ਵਧਾਈਆਂ ਜੀ। ਬਹੁਤ ਧੰਨਵਾਦ। ਜਿੱਥੇ ਵੀ ਮਿਲਦੇ ਆ, ਕਈ ਵਾਰੀ ਨਾ ਫੋਨ ਮੈਂ ਘੱਟ ਕਰਦਾ, ਪਰ ਮੈਨੂੰ ਮਾਣ ਆ ਮੇਰੇ ਤਾਂ ਬੋਲਾਂ ਨੂੰ, ਮੇਰੇ ਸ਼ਬਦਾਂ ਨੂੰ ਪੰਜਾਬੀ ਰੇਡੀਓ USA ਨੇ ਬੜਾ ਮਾਣ ਦਿੱਤਾ। ਬਹੁਤ ਚਿਰ ਤੋਂ ਜੀ, ਸ਼ੁਰੂ ਤੋਂ ਹੀ ਕਹਿ ਲਓ, ਤੇ ਬਹੁਤ ਸੁਣੀਦਾ। ਕਈ ਵਾਰੀ ਕਾਲ ਕਰ ਜਾਈਦੀ ਆ, ਗੱਲ ਕਰਦੇ ਵੀ ਆਪਾਂ ਮਿਲਦੇ ਆ ਐਨ ਪਿਆਰ ਵਾਂਗੂ ਜੀ, ਜਿੱਦਾਂ ਪਰਿਵਾਰ ਹੁੰਦੇ ਆ, ਭਰਾਵਾਂ ਵਾਂਗੂ ਮਿਲੀਦਾ। ਤੇ ਤੁਸੀਂ ਬੇਨਤੀ ਕਰਦੇ ਆ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡਾ ਪੰਜਾਬੀ ਰੇਡੀਓ USA ਸਾਡਾ ਜੀ, ਅਸੀਂ ਆਪ ਕਹਿੰਦੇ ਮਾਣ ਨਾਲ ਕਿ ਸਾਡਾ ਪੰਜਾਬੀ ਰੇਡੀਓ USA ਦਿਨ ਦੁੱਗਣੀ ਰਾਤ ਚੌਗਣੀ ਕਰੇ ਤਰੱਕੀ, ਤੇ ਏਦਾਂ ਹੀ ਪੰਜਾਬੀ ਤੇ ਪੰਜਾਬੀਅਤ ਦਾ ਬੋਲਬਾਲਾ ਹੁੰਦਾ ਰਹੇ ਜੀ। ਕੀ ਬਾਤ। ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਤੁਹਾਡਾ ਹੀ ਹੈ ਜੀ, ਇਹ ਸਾਰੇ ਪੰਜਾਬੀਆਂ ਦਾ ਹੀ ਹੈ। ਬਹੁਤ ਸ਼ੁਕਰੀਆ ਜੀ। ਆਪਣੇ ਅਗਲੇ ਕਾਲਰ ਨੇ ਜੀ ਜਸਵਿੰਦਰ ਜੀ। ਹਾਂਜੀ, ਜੀ ਆਇਆਂ ਨੂੰ ਜੀ। ਜਸਵਿੰਦਰ ਜੀ ਆਇਆਂ ਨੂੰ। ਸਤਿ ਸ੍ਰੀ ਅਕਾਲ ਜੀ, ਵੈਲਕਮ ਟੂ ਦੀ ਸ਼ੋ, ਵੈਲਕਮ ਟੂ ਦੀ ਪ੍ਰੋਗਰਾਮ ਜੀ। ਜਸਵਿੰਦਰ ਹੁਣਾਂ ਦੀ ਪਹਿਲੇ ਵੀ ਕਾਲ ਮਿਸ ਹੁੰਦੀ ਰਹੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਭਾਜੀ ਮੈਂ ਜਸਵਿੰਦਰ ਸਿੰਘ ਬੋਲਦਾ। ਹਾਂਜੀ ਆਇਆਂ ਨੂੰ ਜੀ। ਭਾਜੀ ਤੁਹਾਡੇ ਚਰਨਾਂ 'ਚ ਬੇਨਤੀ ਆ, ਪਹਿਲੀ ਗੱਲ ਤਾਂ ਤੁਹਾਨੂੰ 14ਵੀਂ ਵਰ੍ਹੇਗੰਢ ਤੇ ਲੱਖ ਲੱਖ ਮੁਬਾਰਕ। ਥੈਂਕ ਯੂ ਜੀ। ਤੇ ਮੇਰੀ ਇੱਕ ਤੁਹਾਨੂੰ ਬੇਨਤੀ ਹੈ ਜੀ, ਜਦੋਂ ਆਪਾਂ ਕੋਈ ਵੀ ਪ੍ਰੋਗਰਾਮ ਕਰਦੇ ਆ, ਤੁਹਾਡੇ ਉਹਦੇ ਨਾਲ ਹੋ ਸਕਦਾ ਵਿਚਾਰ ਮਿਲਣ ਚਾਹੇ ਨਾ ਮਿਲਣ। ਐਮ ਰਾਈਟ? ਠੀਕ ਹੈ ਜੀ, ਜੇ ਗੱਲ ਕਰੋਗੇ ਤਾਂ ਫੇਰ ਨਾ। ਹਾਂ, ਇੱਥੇ ਤੁਹਾਡਾ ਪ੍ਰੋਗਰਾਮ ਚੱਲਦਾ ਸੀ ਤਾਂ ਬਲਵਿੰਦਰ ਮੈਡਮ ਜਿਹੜਾ ਉਹ ਪ੍ਰੋਗਰਾਮ ਕਰਦੇ ਸੀ, ਤਾਂ ਮੈਂ ਉਸ ਟੌਪਿਕ ਤੇ ਇੱਕੋ ਗੱਲ ਕੀਤੀ ਸੀ ਕਿ ਮੈਨੂੰ ਦੱਸੋ ਵੀ ਆਹ ਕਿੱਦਾਂ ਹੋ ਸਕਦਾ। ਠੀਕ ਹੈ। ਉਹਨਾਂ ਨੇ ਮਤਲਬ ਉਹ ਸ਼ਬਦ ਬੋਲੇ ਮੈਨੂੰ, ਕਈ ਇਹ ਉਹ ਬੰਦੇ ਨੇ ਜਿਹੜੇ ਬੇਗੈਰਤ ਨੇ, ਅਨਪੜ੍ਹ ਨੇ, ਮਤਲਬ ਜਿਹਨਾਂ ਨੂੰ ਆਉਂਦਾ ਕੱਖ ਨਹੀਂ, ਬੇਗੈਰਤ ਨੇ, ਖਾਲਸਾ ਦੇ ਨਾਂ ਤੇ ਇੱਥੇ ਆਏ ਹੈ। ਕੀ ਇਹ ਗੱਲਾਂ ਕਰਨ ਵਾਲੀਆਂ ਹੈਗੀਆਂ? ਫॉर योर काइंड इन्फॉर्मेशन। ਅੱਛਾ। ਇਹ ਹਾਂਜੀ, ਇਹ ਮੈਂ ਉਸ ਤੋਂ ਬਾਅਦ ਦੂਏ ਦਿਨ ਮੱਲੀ ਸਾਹਿਬ ਦੇ ਚਰਨ ਵਿੱਚ ਵੀ ਬੇਨਤੀ ਕੀਤੀ ਸੀ, ਮੇਰੇ ਨਾਲ ਏਦਾਂ ਹੋਇਆ। ਠੀਕ ਹੈ। ਉਹਨਾਂ ਨੇ ਵੀ ਮਤਲਬ ਜਿਹੜੀ ਹੈ ਨਾ ਵੀ ਉਹ ਸ਼ੁਕਰ ਕਰੋੜੀ ਕੀਤਾ ਕੰਮ। ਮਤਲਬ ਭਾਜੀ ਤੁਸੀਂ ਕੋਈ ਵਿਚਾਰ ਰੱਖਦੇ ਆ, ਉਹਦੇ ਉੱਤੇ ਤੁਹਾਡਾ ਮਤਲਬ ਜਾਂ ਤਾਂ ਤੁਸੀਂ ਰੱਬ ਬੋਲੋ ਉਹ ਮਾੜਾ ਆ, ਤੁਸੀਂ ਆਪਣੀ ਦਲੀਲ ਤਾਂ ਦੇ ਸਕਦੇ ਆ ਨਾ। ਠੀਕ ਹੈ। ਤੁਸੀਂ ਇਹ ਕਹੋ ਵੀ ਅਨਪੜ੍ਹਿਆ, ਹੋ ਸਕਦਾ ਵੀ ਮੈਂ ਉਹਦੋਂ ਜ਼ਿਆਦਾ ਪੜ੍ਹਿਆ ਹੋਵਾਂ। ਠੀਕ ਹੈ, ਗੱਲ ਹੋ ਗਈ ਜੀ, ਪੂਰੀ ਗੱਲ ਹੋ ਗਈ ਜੀ। ਹਾਂ ਹੋ ਗਏ। ਹੁਣ ਸਾਨੂੰ ਬੋਲਣ ਦੇਣਾ ਜੀ। ਜੀ ਪਹਿਲੀ ਗੱਲ ਇਹ ਹੈ ਕਿ ਤੁਹਾਡੀ ਮਿਹਰਬਾਨੀ, ਵਧਾਈਆਂ ਦਿੱਤੀਆਂ ਤੁਸੀਂ। ਇੱਕ ਨਜ਼ਰੀਆ ਹੈ, ਉਸ ਨਜ਼ਰੀਏ 'ਚ ਇੱਕ ਖੋਟ ਨਹੀਂ ਹੁੰਦੀ, ਉਸ ਨਜ਼ਰੀਏ ਦੇ ਉੱਤੇ ਸਿਰਫ ਪੈਰਾ ਹੁੰਦਾ ਹੈ। ਉਸ ਨਜ਼ਰੀਏ ਦੇ ਬਾਰੇ ਕੋਈ ਵੀ ਨੈਗੇਟਿਵ ਗੱਲ ਹੈ ਜਿਹੜੀ, ਉਹ ਉਹਨੂੰ ਵੱਟਾ ਮਾਰਨਾ, ਢੇਮ ਮਾਰਨਾ, ਉਹਨੂੰ ਦਤਕਾਰਨ ਦੇ ਬਰਾਬਰ ਹੈ। ਦੇਖੋ ਤੁਸੀਂ ਦੱਸਿਆ ਹੈ ਕਿ ਜੀ ਮੈਨੂੰ ਇਹ ਕਿਹਾ ਗਿਆ, ਮੈਨੂੰ ਇਹ ਸ਼ਬਦ ਬੋਲੇ ਗਏ, ਇਹ ਮੈਨੂੰ ਵਰਡਿੰਗ ਕਹੀ ਗਈ, ਅਗਲੇ ਦਿਨ ਆਏ ਹੋਏ। ਇਲਤਜਾ ਇਹ ਹੈ ਸਾਡੇ ਲਈ ਮੁਹਤਰਮ ਜੇ ਤੁਸੀਂ ਆ ਕੇ ਆਪਣੀ ਸਾਰੀ ਗੱਲ ਕੀਤੀ। ਇੱਕ ਨਜ਼ਰੀਆ ਹੈ ਪੰਜਾਬੀ ਰੇਡੀਓ USA ਦਾ, ਜਿਹੜਾ ਇੱਕ ਖੁੱਲਾ, ਜਿਹਨੂੰ ਕਹਿੰਦੇ ਨੇ ਕਿ ਇੱਟ ਗੱਡ ਕਿਸਮ ਦਾ ਸਟਾਂਸ ਹੈ। ਸਾਡੇ ਕੋਲ ਕੋਈ ਕੰਪਰੋਮਾਈਜ਼ ਨਹੀਂ ਹੈ, ਭਾਵੇਂ ਉਹ ਮੈਂ ਆ, ਭਾਵੇਂ ਰਾਜਕਰਨ ਵੀਰ ਨੇ, ਭਾਵੇਂ ਬਲਵਿੰਦਰ ਕੌਰ ਨੇ, ਭਾਵੇਂ ਕੋਈ ਵੀ ਹੈ, ਅਸੀਂ ਸਾਰੇ ਇੱਕ ਨਜ਼ਰੀਏ ਦੇ ਤਹਿਤ ਇਕੱਠੇ ਹਾਂ। ਸੋ ਉਸ ਨਜ਼ਰੀਏ ਦੇ ਉੱਤੇ ਮਾਫੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂਗਾ। ਉਹ ਤੁਹਾਨੂੰ ਬੁਰਾ ਲੱਗਦਾ, ਉਹ ਤੁਹਾਨੂੰ ਚੰਗਾ ਲੱਗਦਾ ਹੈ। ਹਾਂ, ਤੁਹਾਡੇ ਵਿਚਾਰ ਨਹੀਂ ਰਲਦੇ, ਤੁਹਾਨੂੰ ਨਹੀਂ ਚੰਗਾ ਲੱਗਦਾ। ਚੰਗੇ ਰਿਸ਼ਤੇਦਾਰ ਨਹੀਂ ਹੁੰਦੇ, ਅਸੀਂ ਨਹੀਂ ਉਹਨਾਂ ਨਾਲ ਲਾਉਂਦੇ ਜਾਂਦੇ। ਚੰਗੇ ਯਾਰ ਬੇਲੀ ਮਿਲਣ ਵਰਤਣ ਵਾਲੇ ਨਹੀਂ ਹੁੰਦੇ, ਨਹੀਂ ਬੰਦਾ ਉਹਨਾਂ ਦੇ ਨਾਲ ਤਾਲੁਕ ਰੱਖਦਾ। ਔਰ ਜੇ ਇਹੋ ਜਿਹੇ ਮਾਮਲੇ ਹੈ ਨੇ, ਤੇ ਮੇਰਾ ਖਿਆਲ ਹੈ ਕਿ ਤੁਸੀਂ ਆਪਣੇ ਨਜ਼ਰੀਏ ਦਾ ਆਪ ਪ੍ਰਚਾਰ ਜ਼ਰੂਰ ਕਰੋ।
ਉਸ ਨਜ਼ਰੀਏ ਦੇ ਹਾਮੀ ਨੇ ਜਿਹੜੇ ਉਹਨਾਂ ਨੂੰ ਮੰਦਾ ਚੰਗਾ ਨਾ ਕਹੋ। ਜੀ ਰਾਜ ਜੀ ਤੁਸੀਂ ਕੁਝ ਕਹਿਣਾ ਚਾਹ ਰਹੇ? ਨਹੀਂ ਬਿਲਕੁਲ ਦੈਟਸ ਓਕੇ, ਉਹਨਾਂ ਨੇ ਆਪਣੀ ਗੱਲ ਜਿਹੜੀ ਉਹ ਕਰਤੀ, ਅਸੀਂ ਵੀ ਆਪਣੀ ਕਰਤੀ। ਦੈਟ ਸਿੰਪਲ ਜੀ ਜਿਹੜੀ ਗੱਲ ਆ, ਤੁਸੀਂ ਇਸੇ ਮੰਚ ਨੂੰ ਵਰਤ ਲਿਆ, ਅਸੀਂ ਵੀ ਜਿਹੜਾ ਉਸੇ ਮੰਚ ਨੂੰ ਜਿਹੜਾ ਵਰਤ ਲਿਆ। ਬਾਕੀ ਜਿੱਦਾਂ ਮਸੂਦ ਜੀ ਤੁਸੀਂ ਗੱਲ ਕਰਦੇ, ਗੱਲ ਤੇ ਉਹੀ ਸੇਮ ਹੀ ਆ। ਜਿਹੜੀ ਗੱਲ ਤੇ ਅਸੀਂ ਡਟੇ ਆ ਉੱਤੇ ਡਟੇ ਆ, ਉੱਤੇ ਪਹਿਰਾ ਦਿੰਦੇ ਆ। ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਜਿਹੜੇ ਉਹ ਦਿੰਦੇ ਰਵਾਂਗੇ। ਹੁਣ ਤੁਸੀਂ ਆਪਣੀ ਗੱਲ ਤਾਂ ਪੂਰੀ ਦੱਸੀ ਨਹੀਂ, ਤੁਸੀਂ ਨਹੀਂ ਨਾ ਪਤਾ ਕੀ ਕੀ ਜਿਹੜਾ ਹੋਰ ਚੀਜ਼ ਜਿਹੜੀ ਉਹ ਆਖੀ ਹੋਵੇ। ਕਹਿਣ ਵਾਲੇ ਕਈ ਕੁਛ ਜਿਹੜਾ ਉਹ ਕਹੀ ਜਾਂਦੇ ਆ। ਹਾਂ, ਇਹ ਮੰਚ ਦਾ ਤੁਹਾਨੂੰ ਮੌਕਾ ਦਿੱਤਾ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਤੁਹਾਡੀਆਂ ਗੱਲਾਂ ਹੀ ਸੁਣਨੀਆਂ ਆ, ਅਸੀਂ ਤੁਹਾਨੂੰ ਦੱਸਣਾ ਵੀ ਆ ਜੇ ਤੁਹਾਨੂੰ ਉੱਥੇ ਗਲਤ ਵੀ ਚਾਹੇ ਉਦੋਂ ਲੱਗਦਾ ਹੋਵੇ। ਤੇ ਬਾਕੀ ਜਿਹੜੇ ਹਾਂ ਨਹੀਂ ਧੰਨਵਾਦ, ਉਹ ਦੇਖੋ ਉਹ ਧੰਨਵਾਦ ਆ, ਥੈਂਕ ਯੂ ਆ ਉਹਨਾਂ ਦਾ ਜਿਹੜਾ ਉਹਨਾਂ ਨੇ ਕਹਿਤਾ, ਠੀਕ ਆ। ਬਾਕੀ ਹਰ ਇੱਕ ਦੀ ਜਿਹੜੀ ਮਰਜ਼ੀ ਗੱਲ ਜਿਹੜੀ ਸੁਣੀ ਜਾਈਏ, ਐਸੀ ਵੀ ਗੱਲ ਨਹੀਂ ਹੁੰਦੀ ਤੁਸੀਂ ਆ ਕੇ ਕੋਈ ਗਾਲਾਂ ਕੱਢੀ ਜਾਵੇ ਅਸੀਂ ਸੁਣੀ ਜਾਈਏ, ਏਦਾਂ ਦੇ ਨਹੀਂ। ਅਸੀਂ ਬੇਗੈਰਤ ਪੰਜਾਬੀ ਨਹੀਂ, ਅਸੀਂ ਉਹ ਜਿਹੜੀ ਭਾਜੀ ਵੀ ਮੋੜ ਦਈ। ਹਾਂ, ਡਿਫਰੈਂਸ ਆਫ ਓਪੀਨੀਅਨ ਦਾ ਵੀ ਇੱਕ ਹੱਦ ਬੰਨਾ ਹੀ ਆ। ਟਰੱਕਿੰਗ ਦੇ ਵਿੱਚ ਬਹੁਤ ਵਾਰੀ ਵੀਰ ਆ ਕੇ ਕਹਿੰਦੇ ਨੇ ਕਿ ਯਾਰ ਆਹ ਇਨਫੋਰਮੇਸ਼ਨ ਕਹੀ ਹੈ, ਉਹਨਾਂ ਦੀਆਂ ਜਿਹੜੇ ਸ਼ੰਕੇ ਨੇ ਦੂਰ ਕਰ ਦੇਈਦੇ ਨੇ। ਤਾਂਤਰਿਕਾਂ ਦੀਆਂ ਐਡਾਂ ਅਸੀਂ ਨਹੀਂ ਲਾਉਂਦੇ, ਅਸੀਂ ਪਹਿਲੇ ਦਿਨ ਤੋਂ ਹੀ ਲਾਈਨ ਮਿੱਥੀ ਹੋਈ। ਮੈਂ ਤੁਹਾਨੂੰ ਦੱਸ ਦਿੰਦਾ ਪ੍ਰਵੀਨ ਜੀ, 2010-11 ਦੇ ਵਿੱਚ ਮਸੂਦ ਜੀ, ਬਾਕੀ ਵੀ ਆਪਣੇ ਸੁਣਨ ਵਾਲੇ ਦੇਖਣ ਵਾਲਿਆਂ ਨੂੰ ਦੱਸ ਦਈਏ, ਉਸ ਟਾਈਮ ਦੇ ਉੱਤੇ ਯਾਦ ਆ ਨਾ ਜਦੋਂ ਪੰਜਾਬੀਆਂ ਦੇ ਉੱਤੇ ਦਾਗ ਲੱਗਾ ਆ ਭਰੂਣ ਹੱਤਿਆ ਵਾਲਾ, ਵੀ ਕੁੜੀ ਮਾਰ ਤੱਕ ਵੀ ਜਿਹੜਾ ਉਹ ਕਹਿੰਦੇ ਸੀ, ਆਪਾਂ ਨੂੰ ਪਤਾ ਉੱਥੇ ਕੀ ਕੁਛ ਜਿਹੜਾ ਉਹ ਵਾਪਰਿਆ। ਇੱਥੇ ਆ ਕੇ ਡਾਕਟਰਾਂ ਨੇ ਕਹਿੰਦੇ ਵੀ ਬਲੈਂਕ ਚੈੱਕ ਘੱਲ ਦਿੰਦੇ ਸੀ, ਕਹਿੰਦੇ ਜਿੰਨੇ ਮਰਜ਼ੀ ਭਰ ਲਿਓ, ਤੇ ਅਸੀਂ ਜਿਹੜੀ ਤੁਹਾਡੇ ਰੇਡੀਓ ਦੇ ਉੱਤੇ ਐਡ ਲਾਉਣੀ ਆ, ਇਹੀ ਜਿਹੜਾ ਉਹ ਕਰਨ ਦੇ ਜੈਂਡਰ ਪਤਾ ਕਰਨ ਦੀ। ਉਹ ਇੱਥੇ ਉਦਾਂ ਹੀ ਵੈਸੇ ਡਾਕਟਰ ਦੱਸੀ ਜਾਂਦੇ ਆ, ਇੱਥੇ ਤੇ ਤੁਹਾਡੀ ਆਪਣੀ ਜਿਹੜੀ ਇੱਛਾ ਹੈ, ਚੋਇਸ ਜਿਹੜੀ ਹੈਗੀ, ਪਰ ਫਿਰ ਵੀ ਉਹ ਜਿਹੜੀ ਉਹ ਕਰਦੇ ਸੀ। ਫਿਰ ਤਾਂਤਰਿਕ ਕੀ ਤੇ ਹੋਰ ਕੀ, ਹੋਰ ਸਰ ਕਦੀ ਵੀ ਅਸੀਂ ਉਸ ਵੱਲ ਨੂੰ ਜਿਹੜਾ ਮੂੰਹ ਨਹੀਂ ਕੀਤਾ, ਤੇ ਨਾ ਹੀ ਗੁਰੂ ਸਾਹਿਬ ਦੀ ਓਟ ਆਸਰੇ ਦੇ ਵਿੱਚ ਆ, ਤੇ ਨਾ ਹੀ ਕਦੀ ਜਿਹੜਾ ਅਸੀਂ ਉਧਰ ਨੂੰ ਜਿਹੜਾ ਉਹ ਕਰਾਂਗੇ। ਲੋਕਾਂ ਨੂੰ ਸੁਪਰਸਟੀਸ਼ਨ ਚ ਪਾਉਣਾ, ਉਹਨਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ, ਨਹੀਂ ਤਾਂ ਹੋਰ ਬਥੇਰੇ ਜਿਹੜੇ ਅਦਾਰੇ ਇਦਾਂ ਦੇ ਹੈਗੇ ਆ ਜਿੱਥੇ ਸਾਰੀ ਦਿਹਾੜੀ ਇਦਾਂ ਚੱਲਦਾ ਰਹਿੰਦਾ ਹੈ। ਹਾਂ ਵੀ ਮੇਰਾ ਜੀ ਆ ਜਨਮ ਤਰੀਕ ਆ ਤੇ ਆ ਇਦਾਂ ਤੇ ਆ ਮੇਰਾ ਹੱਥ ਦੇਖ ਦੋ, ਕੇ ਦੱਸਦੇ ਫਲਾਨਾ ਸਪਾਂਸਰ ਕਰ ਰਿਹਾ। ਹਾਂਜੀ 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 ਬਿਲਕੁਲ। ਇਹ ਲਾਈਨਾਂ ਕਈ ਹੁੰਦੀਆਂ ਨੇ, ਨਹੀਂ ਖਿੱਚੀਆਂ ਨੇ ਜੀ, ਲਾਈਨਾਂ ਤੇ ਖਿੱਚੀਆਂ ਰਹਿਣਗੀਆਂ। ਹਾਂਜੀ, ਇੱਕ ਹੱਦ ਹੈ ਉਹਦੇ ਵਿੱਚ ਰਹਿ ਕੇ ਉਸ ਦਾਇਰੇ ਤੋਂ ਨਾ ਅੰਦਰ ਆਉਣ ਦੇਣਾ, ਨਾ ਬਾਹਰ ਜਾਣਾ। ਸੋ ਇਹ ਬੇਨਤੀ ਹੈ, ਇਹਦੇ ਗੁੱਸੇ ਵਾਲੀ ਗੱਲ ਨਹੀਂ, ਤੁਸੀਂ ਇਜ਼ਹਾਰ ਕੀਤਾ। ਸੋ ਜਦੋਂ ਕੋਈ ਗੱਲ ਕਰੀਏ ਤੇ ਫਿਰ ਉਹਦੇ ਰਿਐਕਸ਼ਨ ਲਈ ਵੀ ਤਿਆਰ ਰਹੀਦਾ, ਫਿਰ ਉਹਦੇ ਵਾਸਤੇ ਦਿਲ ਗੁਰਦਾ ਜ਼ਰਾ ਤਗੜਾ ਰੱਖੀਦਾ। ਧੰਨਵਾਦ ਤੁਹਾਡੇ ਕਾਲ ਕਰਨ ਲਈ। ਸੁਰਿੰਦਰ ਜੀ ਸਤਿ ਸ਼੍ਰੀ ਅਕਾਲ। ਸੁਰਿੰਦਰ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵੈਲਕਮ ਟੂ ਦ ਸ਼ੋ, ਵੈਲਕਮ ਟੂ ਦ ਪ੍ਰੋਗਰਾਮ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਤੁਹਾਡਾ ਪ੍ਰੋਗਰਾਮ ਤਾਂ ਬਹੁਤ ਚਿਰ ਦਾ 1998 ਦਾ ਸੁਣਦਾ ਆ ਰਿਹਾ, ਕਾਫੀ ਰੇਡੀਓ ਹੋਰ ਸੀਗਾ, ਹੁਣ ਆਪਣਾ ਇਹ ਪੰਜਾਬੀ ਰੇਡੀਓ ਹੈਗਾ। ਹੈਲੋ ਜੀ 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 ਬੋਲੋ ਜੀ, ਬੋਲੋ ਜੀ, ਗੱਲ ਸੁਣ। ਹਾਂਜੀ, ਤੁਹਾਡਾ ਪ੍ਰੋਗਰਾਮ ਸਾਰੇ ਵਧੀਆ ਹੈਗੇ, ਸਾਰੇ ਵਧੀਆ ਹੈਗੇ ਆ। ਗੁਰਬਾਣੀ ਤੋਂ ਲੈ ਕੇ ਆਪਣੇ ਸ਼ਰਮਾ ਸਾਹਿਬ, ਮੱਲੀ ਸਾਹਿਬ, ਤੁਹਾਡਾ ਵੀ, ਤੇ ਆਪਣੇ ਹਰਜੋਤ ਸਿੰਘ ਹੋਣਾ ਦਾ ਵੀ ਗੁਰਬਾਣੀ ਵਿਚਾਰ ਵੀ ਬਹੁਤ ਚੰਗਾ। ਲੇਕਿਨ ਇੱਕ ਮੇਰੀ ਥੋੜੀ ਗੁਜ਼ਾਰਿਸ਼ ਹੈਗੀ ਹੈ। ਹਾਂਜੀ ਹਾਂਜੀ ਹਾਂ, ਜੋ ਕ੍ਰਿਟਿਸਿਜ਼ਮ ਕਰਦਾ ਨਾ, ਉਹਦੇ ਵਾਸਤੇ ਸਹਿਣਸ਼ੀਲਤਾ ਨਾਲ ਤੁਸੀਂ ਉਹਨੂੰ ਐਕਸੈਪਟ ਕਰੋ। ਅਗਰ ਤੁਹਾਨੂੰ ਲੱਗਦਾ ਕਿ ਉਹ ਗਲਤ ਬੋਲ ਰਿਹਾ ਤਾਂ ਵੀ ਉਹਨੂੰ ਐਕਸੈਪਟ ਕਰੋ, ਅਗਰ ਤੁਹਾਨੂੰ ਲੱਗਦਾ ਕਿ ਬੰਦਾ ਸਹੀ ਬੋਲਦਾ ਤਾਂ ਵੀ ਉਹਦੇ ਚ ਮੋਡੀਫਿਕੇਸ਼ਨ ਕਰਨ ਦੀ ਕੋਸ਼ਿਸ਼ ਕਰੋ। ਉਹਨੂੰ ਜਿਹੜਾ ਬੰਦਾ ਜੋ ਕ੍ਰਿਟਿਸਾਈਜ਼ ਕਰਦਾ ਨਾ, ਉਹਦੀ ਪੂਰੀ ਗੱਲ ਸੁਣੋ, ਉਹਨੂੰ ਜਿਹੜੀ ਇੰਟਰਸੈਪਟ ਨਾ ਕਰੋ। ਅਸੀਂ ਦੇਖੋ ਜੀ, ਆਪਾਂ ਉਹਨਾਂ ਦੀ ਪੂਰੀ ਗੱਲ ਸੁਣੀ ਸੀ। ਇੰਨੇ ਸੋਹਣੇ ਪ੍ਰੋਗਰਾਮ ਆ ਤੁਹਾਡੇ ਕਿ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਫਾਦਰ ਸਾਹਿਬ ਤੋਂ ਜਾਣ ਤੋਂ ਬਾਅਦ ਉਹ ਆਪਣੇ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਸੀ, ਤੁਹਾਡਾ ਪ੍ਰੋਗਰਾਮ ਸੁਣਦੇ ਸੀ। ਮੈਂ ਵੀ ਕਾਫੀ ਚਿਰ ਤੋਂ ਜੁੜਿਆ ਹੋਇਆ, ਮੈਂ ਸਿਰਫ ਇੰਨੇ ਹੀ ਮੇਰੀ ਗੁਜ਼ਾਰਿਸ਼ ਹੈਗੀ। ਕੋਈ ਨਹੀਂ, ਧੰਨਵਾਦ ਜੀ, ਸਿਰ ਮੱਥੇ ਜੀ, ਸਿਰ ਮੱਥੇ ਜੀ। ਗੱਲ ਕਰਨ ਦਾ ਮੌਕਾ ਜ਼ਰੂਰ ਦੇਈਦਾ ਜੀ, ਲੇਕਿਨ ਨਜ਼ਰੀਏ ਤੇ ਹਮਲਾ ਜਿਹੜਾ ਉਹ ਨਾ ਤੁਸੀਂ ਕਬੂਲੋਗੇ ਨਾ ਕੋਈ ਹੋਰ ਕਬੂਲਦਾ ਹੈ, ਤੇ ਅਸੀਂ ਵੀ ਉਹੀ ਕੰਮ ਕੀਤਾ ਹੈ। ਮੈਂ ਪਹਿਲਾਂ ਅਰਜ਼ ਕੀਤਾ ਕਿ ਐਕਸ਼ਨ ਦਾ ਰਿਐਕਸ਼ਨ ਹੁੰਦਾ, ਪਹਿਲ ਸਾਡੇ ਵੱਲੋਂ ਨਹੀਂ ਹੁੰਦੀ ਜੀ। ਅਗਲੇ ਜਿਹੜੇ ਆਪਣੇ ਕਾਲਰ ਨੇ ਅਮਰਜੀਤ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸੁਣਨ ਵਾਲਿਆਂ ਨੂੰ ਅਤੇ ਸੁਣਾਉਣ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਅਨਮੋਲ ਵਧਾਈਆਂ ਜੀ। ਜੀ ਥੈਂਕ ਯੂ ਸੋ ਮਚ ਜੀ, ਧੰਨਵਾਦ, ਮਿਹਰਬਾਨੀ। ਇਹੀ ਕਰਦੀ ਆ ਵੀ ਜਿਹੜੇ ਬੇ ਔਲਾਦ ਸੀਗੇ ਉਹ 12-13 ਸਾਲ ਤੋਂ ਔਲਾਦ ਵਾਲੇ ਹੋ ਗਏ। ਬਸ ਮੇਰੀ ਤਾਂ ਇਹੀ ਤਮੰਨਾ ਵਾ, ਤੇ ਉਹ ਆਪਦੇ ਆਰ ਪਰਿਵਾਰ ਵਾਲੇ ਹੋ ਗਏ। ਉਹ ਕਹਿ ਨਹੀਂ ਸਕਦੇ ਸਾਡੇ ਕੋਈ ਬੇਬੀ ਹੈ ਨੀ ਗਾ, ਸਾਡੇ ਕੋਈ ਬੱਚਾ ਹੈ ਨੀ ਗਾ। ਤੁਸੀਂ ਹਰ ਟਾਈਮ ਉਹਨਾਂ ਦੇ ਨਾਲ ਗੱਲਾਂ ਕਰਦੇ ਹੋ, ਦੁੱਖ ਵੰਡਾਉਂਦੇ ਹੋ। ਜੇ ਕੋਈ ਤਕਲੀਫ ਵੀ ਹੁੰਦੀ ਹੈ ਤਾਂ ਵੀ ਉਹਨਾਂ ਨੂੰ ਭੁੱਲ ਜਾਂਦੀ ਆ ਰੇਡੀਓ ਸੁਣ।
ਤੇ ਇਸ ਵਾਸਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਤੁਹਾਡਾ। ਧੰਨਵਾਦ ਜੀ, ਬੜੀ ਮਿਹਰਬਾਨੀ, ਸ਼ੁਕਰੀਆ ਜੀ। ਬਿਲਕੁਲ। ਬਾਕੀ ਇੱਕ ਲਾਸਟ ਗੱਲ ਕਹਿ ਕੇ ਉਸ ਪੂਰੇ ਮਾਮਲੇ ਦੇ ਉੱਤੇ ਇਸ ਨੂੰ ਆਪਾਂ ਅੱਗੇ ਤੁਰਨ ਲੱਗੇ ਹਾਂ। ਜਦੋਂ ਸੰਤਾਂ ਦੇ ਬਾਰੇ ਉਹ ਕੋਈ ਪੁੱਠਾ ਸਿੱਧਾ ਬੋਲੂਗਾ ਤਾਂ ਉਹਨੂੰ ਉਦਾਂ ਦਾ ਹੀ ਜਿਹੜਾ ਜਵਾਬ ਦਿੱਤਾ ਜਾਊਗਾ। ਇਹ ਕਲੀਅਰ ਆ, ਇਹ ਕਲੀਅਰ ਰਹਿਣੀ ਚਾਹੀਦੀ ਆ ਤੇ ਬਾਕੀਆਂ ਨੂੰ ਵੀ ਜਿਹੜਾ ਉਹ ਕੰਨ ਹੋ ਜਾਣੇ ਚਾਹੀਦੇ ਆ ਜੀ। ਅਗਲੀ ਜਿਹੜੇ ਕਾਲਰ ਨੇ ਸਤਦੇਵ ਜੀ। ਸਤਦੇਵ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ, ਤੁਹਾਨੂੰ ਸਭ ਨੂੰ ਬਹੁਤ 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 ਮੁਬਾਰਕਾਂ ਜੀ। ਥੈਂਕ ਯੂ ਜੀ। ਮੈਂ ਕਿਹਾ ਮੈਂ ਦੱਸਦਾ, ਮੈਂ ਸ਼ਿਕਾਗੋ ਤੋਂ ਬੋਲਦਾ ਜੀ। ਹਾਂ ਜੀ, ਵੈਲਕਮ। ਵਿੰਡੀ ਸਿਟੀ ਤੋਂ ਆ ਗਏ ਆ ਤੁਸੀਂ। ਹਵਾ ਹਨੇਰੀਆਂ ਸਾਡੇ ਇੱਥੇ ਸਟੂਡੀਓ 'ਚ ਆ ਤੇ ਹਵਾ ਤੁਹਾਡੇ ਚੱਲਦੀ ਆ। ਕੀ ਬਾਤ। ਕਹਿੰਦੇ ਸੀ ਦੱਸ ਦਿਆ ਕਰੋ ਕਿੱਥੋਂ ਬੋਲਦੇ, ਮੈਂ ਤਾਂ ਦੱਸਾਂ। ਜ਼ਰੂਰ, ਥੈਂਕ ਯੂ, ਬੜੀ ਮਿਹਰਬਾਨੀ, ਬਹੁਤ ਮਿਹਰਬਾਨੀ ਜੀ। ਤੇ ਇਸ ਕਰਕੇ ਬਹੁਤ ਵਧੀਆ ਜੀ, ਕੋਈ ਕਮੀ ਨਹੀਂ। ਜਿਹੜੀ ਕੋਈ ਸੀਗੀ, ਇਹ ਜਿਹੜੇ ਹੁਣ ਆਪਣੇ ਤਿੰਨ ਆਏ ਆ ਮਹਿਮਾਨ ਨਹੀਂ, ਤਿੰਨ ਆਪਣੇ ਆ ਗਏ ਮੈਂਬਰ। ਹਾਂਜੀ, ਇਹਨਾਂ ਨੇ ਪ੍ਰਵੀਨ ਮਸੂਦ ਲੈ ਲਓ, ਪ੍ਰਵੀਨ ਜੀ ਲੈ ਲਓ ਤੇ ਮੱਲੀ ਸਾਹਿਬ ਲੈ ਲਓ। ਜੀ ਜੀ, ਬਹੁਤ ਧੰਨਵਾਦ ਜੀ, ਮਾਣ ਬਖਸ਼ਿਆ। ਰਾਜਕਰਨ ਜੀ, ਮੈਨੂੰ ਇੱਕ ਦਿਨ ਇੰਨਾ ਹੋਇਆ ਨਾ, ਮੈਂ ਇੱਕ ਦਿਨ ਇੱਥੇ ਗਾਣੇ ਦੀ ਫਰਮਾਇਸ਼ ਕੀਤੀ ਜੀ ਜੀ। ਮੈਂ ਕਿਹਾ ਮੇਰਾ ਹਰਜੋਤ ਸਿੰਘ ਉਹਨਾਂ ਨਾਲ ਗੱਲ ਕਰਨ ਨੂੰ ਜੀ ਕਰਦਾ। ਮੈਂ ਕਿਹਾ ਇੱਥੇ ਹੁਣ ਸਾਡੇ ਜਿਨ੍ਹਾਂ ਨੇ 72 ਸਾਡੇ ਇੱਕ ਰਿਸ਼ਤੇਦਾਰ ਆਏ ਸੀ, ਉਹਨਾਂ ਨੇ ਉਹ ਸਭ ਤੋਂ ਪਹਿਲਾਂ ਇੱਥੇ ਆਏ। ਉਦੋਂ ਬਾਅਦ ਇਹ ਘੱਟੋ ਘੱਟ 70 ਜੀ ਆ ਇੱਥੇ। ਵਾਹ ਜੀ ਵਾਹ, ਬੱਲੇ ਬੱਲੇ। ਮੈਂ ਕਿਹਾ ਜਿਹੜਾ ਸਿਹਰਾ ਜਾਂਦਾ ਉਹਨਾਂ ਨੂੰ ਹੀ ਜਾਂਦਾ, ਜਿਹੜੇ ਪਹਿਲੇ ਦਿਨ ਇੱਥੇ ਆ ਕੇ ਕਾਗੋ ਆਏ ਸੀ। ਉਹ ਗੱਲਾਂ ਜਦੋਂ ਸਿਹਰਾ ਨਾ ਸਾਰਾ, ਚਲੋ ਤੁਹਾਡਾ ਤਾਂ ਸਾਰੇ ਹੀ ਸਾਥ ਦਿੰਦੇ ਤੁਸੀਂ, ਪਰ ਜਿਹੜਾ ਹੈਡ ਆ ਤਾਂ ਉਹੀ ਆ। ਮੈਂ ਇੱਕ ਦਿਨ ਇਹਨਾਂ ਨੂੰ ਕਿਹਾ ਮੈਂ ਕੀ ਕਰਦਾ ਉਹਨਾਂ ਕਦੇ ਗੱਲ ਕਰਨ, ਮੈਂ ਕੋਈ ਨਹੀਂ ਕਰਾਂਗੇ ਕਦੇ। ਜ਼ਰੂਰ ਜ਼ਰੂਰ, ਥੈਂਕ ਯੂ, ਬਹੁਤ ਧੰਨਵਾਦ। ਸਾਡੇ ਨਿਆਣੇ ਕਹਿੰਦੇ ਰਹਿੰਦੇ ਆ ਤੁਸੀਂ ਆਹੀ ਖਬਰਾਂ ਸੁਣਦੇ ਰਹਿੰਦੇ, ਕਦੇ ਇੱਥੋਂ ਦੀਆਂ ਸੁਣ ਲਿਆ ਕਰੋ। ਮੈਂ ਕਿਹਾ ਇੱਥੋਂ ਦਾ ਪ੍ਰੋਗਰਾਮ ਵੀ ਹੈਗਾ ਅਪਡੇਟ ਅਮਰੀਕਾ। ਲੈ ਕੇ ਇੱਕ ਲਫ਼ਜ਼ ਨਹੀਂ ਤੁਸੀਂ ਇੱਧਰ ਉੱਧਰ ਬੋਲ ਸਕਦੇ। ਬਾਕੀ ਇੱਕ ਹੋਰ ਤੁਹਾਨੂੰ ਕਹਾਣੀ ਥੋੜੀ ਸੁਣਾ ਕੇ ਮੈਂ ਬੰਦ ਕਰ ਦਿੰਦਾ। ਮੈਂ ਕਿਹਾ ਪ੍ਰੇਮਦਾਸ ਹੋਣੀ ਕਰਦੇ, ਮੈਂ ਕਿਹਾ ਪੁਰਾਣੇ ਵਿਰਸੇ ਨਾਲ ਫੇਰ ਵੀ ਤੁਸੀਂ ਕਿਵੇਂ ਜੋੜਿਆ ਹੋਇਆ। ਜਿਵੇਂ ਕੱਲ ਹੁਣ ਪ੍ਰਵੀਨ ਹੋਣਾ ਨਾ ਆਪਣੀ ਬੇਟੀ ਨੇ ਕੱਲ ਲਾਇਆ ਸੀਗਾ ਜਾਗੋ ਤੇ। ਜੀ ਜੀ ਹਨਾ, ਉਹ ਜਿਹੀਆਂ ਚੀਜ਼ਾਂ ਹੁਣ ਫਿਰ ਵੀ ਪੁਰਾਣੇ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ। ਬੜਾ ਵਧੀਆ ਇਹ ਵੀ ਟੌਪਿਕ ਲੈ ਕੇ ਆਉਂਦੇ, ਜਿੱਦੋਂ ਵੀ ਲੈ ਕੇ ਆਉਂਦੇ ਆ। ਤੇ ਉਸ ਤੋਂ ਬਿਨਾਂ ਜਗਤਾਰ ਗਿੱਲ ਦੀ ਵੀ ਗੱਲ ਜ਼ਰੂਰ ਕਰੂੰਗਾ। ਜੀ ਜੀ, ਤੁਹਾਨੂੰ ਹੈਰਾਨੀ ਵਾਲੀ ਗੱਲ ਦੱਸਾਂ, ਜਿਹੜਾ ਇਹਨਾਂ ਦਾ ਪ੍ਰੋਗਰਾਮ ਆਉਂਦਾ ਨਾ, ਜੀ ਜੀ, ਰਾਇਕਨਵੀਰ ਜੀ, ਮੇਰੇ ਕੋਲ ਜਨਵਰੀ ਤੋਂ ਲੈ ਕੇ ਇੱਕ ਰਿਕਾਰਡ ਆ। ਪੁਰਾਣੇ ਗੀਤ ਤੁਸੀਂ ਕਰ ਲਏ ਕਾਬੂ ਫਿਰ ਸਾਰੇ। ਹੈ ਕੀ ਬਾਤ। ਉਹ ਇੱਕ ਰਿਕਾਰਡ ਆ, ਕਿਸੇ ਡੇਟ ਦਾ ਮੇਰੇ ਕੋਲ ਕਢਾ ਲਓ, ਕਿਹੜੇ ਸੰਡੇ ਨੂੰ ਲਾਇਆ ਉਹਨਾਂ ਨੇ। ਕੀ ਬਾਤ, ਲਾਇਬ੍ਰੇਰੀ ਬਣਾ ਲਈ। ਔਰ ਇਹਨਾਂ 2 ਮਿੰਟ ਬਾਅਦ ਹੀ ਭੇਜ ਦੇਣਾ। ਉਦੋਂ ਮੈਨੂੰ ਕਹਿੰਦੇ ਮੈਂ 70 ਲੋਕਾਂ ਨੂੰ ਭੇਜਿਆ ਘੱਟੋ ਘੱਟ। ਵਾਹ ਜੀ, ਥੈਂਕ ਯੂ, ਮਿਹਰਬਾਨੀ। ਹੈ ਨਾ, ਤੇ ਬਾਕੀ ਹੋਰ ਇੱਕ ਦੱਸਦਾ ਤੁਹਾਨੂੰ। ਅੱਛਾ, ਇਹ ਹੈ ਵੀ ਸਾਡੇ ਮੋਗੇ ਦੇ ਕੋਲ ਦੇ, ਤੇ ਹੈ ਵੀ ਮੇਰੀ ਉਮਰ ਦੇ। ਤੁਹਾਨੂੰ ਹੈਰਾਨੀ ਵਾਲੀ ਗੱਲ, ਸਾਡਾ 1 ਹਫ਼ਤੇ ਦਾ ਫਰਕ ਹੈ ਏਜ ਦਾ। ਕੀ ਬਾਤ ਹੈ, ਵੈਰੀ ਨਾਈਸ ਜੀ, ਕੀ ਬਾਤ। ਥੈਂਕ ਯੂ ਸਤਦੇਵ ਜੀ। ਜੀ ਇੱਕ ਮਿੰਟ ਹੋਰ, ਇੱਕ ਤੋਂ ਨਵੀਂ ਗੱਲ ਹੋਰ ਦੱਸਾਂ। ਜਿਹੜੇ ਪ੍ਰੋਫੈਸਰ ਸਿਰ ਸਿੰਘ ਕਮਲ ਆਉਂਦੇ ਆ, ਹਾਂਜੀ, ਮੈਂ ਇਹਨਾਂ ਕੋਲ ਪੜ੍ਹਿਆ, ਦੇਖ ਲਓ 54 ਸਾਲ ਬਾਅਦ ਇਹਨਾਂ ਦੀ ਗੱਲ ਸੁਣੀ। ਇਹੀ ਆ ਜੀ ਰੇਡੀਓ ਜੋੜਨ ਵਾਲਾ। ਮਤਲਬ ਰੇਡੀਓ ਨੇ ਤਾਂ ਬਹੁਤ ਦੂਰ ਤੱਕ ਤਾਰਾਂ ਜੋੜੀਆਂ ਜੀ। ਹਾਂਜੀ, ਉਹਦੇ ਪ੍ਰਵੀਨ ਹੋਣੀ ਕਰ ਰਹੇ ਸੀ। ਮੈਂ ਕਿਹਾ ਯਾਰ ਪ੍ਰੋਫੈਸਰ ਸਾਹਿਬ ਨਾਲ ਗੱਲ ਕਰੀਏ। ਮੈਂ ਕਿਹਾ ਲੱਗਦਾ ਇਹ ਮੋਗੇ ਪੜਾਉਂਦੇ ਰਹੇ ਆ, ਤੇ ਮੈਂ ਕਿਹਾ ਮੈਂ ਇਹਨਾਂ ਦਾ ਸਟੂਡੈਂਟ ਆ। ਉਹ ਬੜੇ ਖੁਸ਼ ਕਿ ਉਹ ਕਹਿੰਦੇ ਕਮਾਲ ਦੀ ਗੱਲ ਆ। ਮੈਂ ਕਿਹਾ ਲੈ ਲਓ, ਤੁਹਾਨੂੰ 54-55 ਸਾਲ ਬਾਅਦ ਵੀ ਲੱਭ ਲਿਆ। ਬਿਲਕੁਲ, ਧੰਨਵਾਦ ਪੰਜਾਬੀ ਰੇਡੀਓ USA ਦਾ ਜਿਹਨੇ ਮੌਕਾ ਬਣਾਇਆ ਹੈ। ਇਸ ਤਰ੍ਹਾਂ ਹੀ, ਬਿਲਕੁਲ ਇਸ ਤਰ੍ਹਾਂ ਹੀ, ਬਿਲਕੁਲ। ਥੈਂਕ ਯੂ ਸਤਦੇਵ ਜੀ, ਬੜੀ ਸ਼ੁਕਰੀਆ। ਓਕੇ ਬਾਏ ਜੀ। ਆਪਣੇ ਅੱਧੀ ਸਦੀ ਤੋਂ ਬਾਅਦ ਵੀ ਜੇ ਕਿਸੇ ਮਿਲਾਉਣ, ਮੈਂ ਕਹਿੰਦਾ ਦੇਖੋ ਇਹ ਕ੍ਰੈਡਿਟ ਮਿਸਾਲਾਂ ਨੇ। ਐਡਮੰਟਨ ਦੇ ਤੋਂ ਸੀਗੇ, ਕੈਨੇਡਾ ਤੋਂ। ਉਹ ਨਿਊਯਾਰਕ ਦੇ ਵਿੱਚ ਜਿਹੜੇ ਸੀ ਪਤਾ ਨਹੀਂ ਕਿੰਨੇ ਦਹਾਕਿਆਂ ਦੇ, ਉਹ ਜੁੜੇ ਆਪਸ ਦੇ ਵਿੱਚ, ਪਿੰਡਾਂ ਵਾਲੇ ਮਿਲ ਗਏ। ਕਿੱਦਾਂ ਜਿਹੜੇ ਆ ਉਹ ਰਿਸ਼ਤੇਦਾਰੀਆਂ ਜਿਹੜੀਆਂ ਜੁੜ ਗਈਆਂ। ਕਿੰਨੀਆਂ ਜਿਹੜੀਆਂ ਰੇਡੀਓ ਦੇ ਜਾਰੀ ਜਿਹੜਾ ਜਾਣਨ ਵਾਲੇ ਆ, ਉਹ ਰਿਸ਼ਤੇਦਾਰੀਆਂ ਦੇ ਵਿੱਚ ਹੋ ਨਿਬੜੀਆਂ। ਇਹ ਕਮਾਲ ਦੀਆਂ ਗੱਲਾਂ ਨੇ ਜੀ। ਆਪਣੇ ਨਾਲ ਜਿਹੜੇ ਨੇ ਜੋਧਾ, ਇਹ ਵੀ ਜਿਹੜੇ ਉਹ ਟਰੱਕ ਡਰਾਈਵਿੰਗ ਟ੍ਰੇਨਿੰਗ ਸਕੂਲ ਵਾਲੇ ਆ, ਤੇ ਆਪਣੇ ਨਾਲ ਐਡਵਰਟਾਈਜ਼ਮੈਂਟ ਵੀ ਕਰਦੇ ਆ। ਤੇ ਥੈਂਕ ਯੂ। ਤੇ ਜੋਧਾ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਹਾਨੂੰ ਵੀ ਭਾਜੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਬਸ ਇਸ ਪ੍ਰੋਗਰਾਮ ਦੇ ਵਿੱਚ ਇਸੇ ਕਰਕੇ ਸ਼ਿਰਕਤ ਕੀਤੀ ਆ ਤੇ ਅੱਜ ਬੜਾ ਖੁਸ਼ੀ ਦਾ ਦਿਨ ਆ ਜੀ। ਸਾਡੀ ਪੰਜਾਬੀਅਤ ਨੂੰ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਪ੍ਰਫੁੱਲਤ ਕਰਨ ਦੇ ਲਈ ਸਾਡੀ ਸਾਰੀ ਟੀਮ, ਜਿਹੜੀ ਪੰਜਾਬੀ ਰੇਡੀਓ USA ਦੀ ਟੀਮ ਹੈ ਜਿਹੜੀ,
ਉਹ ਬੜਾ ਇੱਕ ਯਤਨ ਕਰ ਰਹੇ ਆ, ਯਤਨਸ਼ੀਲ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ ਔਰ ਉਹਨਾਂ ਨੂੰ ਉਹਨਾਂ ਦੀ 14ਵੀਂ ਵਰ੍ਹੇਗੰਢ ਦੇ ਉੱਤੇ ਬਹੁਤ ਬਹੁਤ ਵਧਾਈਆਂ। ਚੜ੍ਹਦੀ ਕਲਾ ਚ ਰਹੋ ਜੀ ਤੁਸੀਂ। ਤੁਹਾਡਾ ਬੜਾ ਬੜਾ ਧੰਨਵਾਦ ਤੁਹਾਡਾ, ਹਰਜੋਤ ਭਾਜੀ ਹੁਣਾਂ ਦਾ, ਰਾਜਕਰਨ ਭਾਜੀ ਦਾ, ਬਲਵਿੰਦਰ ਭਾਈ, ਮੱਲੀ ਸਾਹਿਬ, ਸ਼ਰਮਾ ਸਾਹਿਬ, ਸਾਰੀ ਟੀਮ। ਇੱਕ ਬਹੁਤ ਖੁਸ਼ੀ ਵਾਲੀ ਗੱਲ ਇਹ ਆ ਕਿ ਤੁਸੀਂ ਬੜੀ ਚਿਰ ਤੋਂ, ਨਹੀਂ ਤਾਂ ਕੀ ਹੁੰਦਾ ਕਿ ਰੇਡੀਓ 1 ਉਸ ਤੋਂ ਬਾਅਦ 6 ਮਹੀਨਿਆਂ ਬਾਅਦ 2 ਉਸ ਤੋਂ ਬਾਅਦ 4 ਉਹ ਟੀਮ ਚੋਂ ਟੁੱਟਦੇ ਹੀ ਜਾਂਦੇ ਬੰਦੇ ਹਨਾ। ਇਹ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇੱਕ ਯੂਨਿਟੀ ਦਾ ਪ੍ਰੂਫ ਦਿੱਤਾ, ਤੁਸੀਂ ਮੁਜੱਸਮਾ ਹੋ। ਸ਼ੁਕਰਾਨਾ। ਤੁਸੀਂ 14 ਸਾਲ ਤੋਂ ਜਿਹੜੀ ਟੀਮ ਪਹਿਲੇ ਦਿਨ ਤੋਂ ਜੁੜੀ ਹੋਈ ਆ, ਉਹ 14 ਸਾਲ ਬਾਅਦ ਵੀ ਉਹ ਟੀਮ 'ਚ ਵਾਧਾ ਹੀ ਹੋਇਆ, ਘਟੇ ਹੀ ਨਹੀਂ। ਰੱਬ ਦਾ ਸ਼ੁਕਰ, ਬਹੁਤ ਵੱਡੀ ਗੱਲ ਹੈ ਤੁਹਾਡੇ ਤੋਂ। ਇਹ ਤੁਹਾਡੇ ਤੋਂ ਸਾਨੂੰ ਮਤਲਬ ਸਿੱਖਣਾ ਚਾਹੀਦਾ, ਕੁਛ ਵੀ ਜੁੜ ਕੇ ਰਹਿਣਾ ਚਾਹੀਦਾ। ਬਹੁਤ ਖੁਸ਼ੀ ਆ। ਥੈਂਕ ਯੂ। ਮੈਂ ਤੁਹਾਡੇ ਨਾਲ ਬਹੁਤ ਛੋਟੇ ਸਮੇਂ ਤੋਂ ਥੋੜੇ ਤੋਂ ਜੁੜਿਆ ਔਰ ਸਭ ਤੋਂ ਵੱਡਾ ਧੰਨਵਾਦ ਜੀਤ ਭਾਜੀ ਹੁਣਾਂ ਦਾ, ਜਿਨ੍ਹਾਂ ਦੀ ਬਦੌਲਤ ਮੈਂ ਤੁਹਾਡੇ ਨਾਲ ਜੁੜਿਆ। ਭਾਜੀ ਨੇ ਕੁਦਰਤੀ ਸਾਡੀ ਗੱਲ ਹੋਈ, ਭਾਜੀ ਨੇ ਦੱਸਿਆ। ਉਸ ਤੋਂ ਬਾਅਦ ਕਿਉਂਕਿ ਤੁਹਾਡੇ ਜਿਹੜੇ ਫਰੰਟ ਫੇਸ ਕੰਮ ਕਰਦੇ ਉਹ ਤਾਂ ਚਲੋ ਹੈਗੇ, ਜਿਹੜੇ ਪਿਛਲੇ ਬੈਕ ਐਂਡ ਤੇ ਕੰਮ ਕਰਦੇ ਉਹਨਾਂ ਨੂੰ ਵੀ ਬਹੁਤ ਵਧਾਈਆਂ। ਅਸਲ ਸਾਡਾ ਬੈਕਬੋਨ ਤੇ ਉਹ ਹੀ ਨੇ, ਰੀੜ ਦੀ ਹੱਡੀ ਹੁੰਦੇ ਨੇ ਜੀ ਉਹ ਸਾਰੇ ਜਾਣੇ ਸਾਡੇ। ਬਿਲਕੁਲ ਬੇਨਤੀ ਇਹ ਆ ਕਿ ਉਹਨਾਂ ਨੂੰ ਵੀ ਥੋੜਾ ਜਿਹਾ ਜ਼ਰੂਰ ਉਹਨਾਂ ਦਾ ਮੈਂਸ਼ਨ ਕਰਿਓ ਤੇ ਟੀਮ ਦਾ ਨਾਮ। ਅਸੀਂ ਦੇਖੋ ਬਿਲਕੁਲ ਕਰ ਰਹੇ ਹਾਂ। ਹਾਥੀ ਦੀ ਪੈਰ ਤੇ ਸਾਰੇ ਆ ਜਾਂਦੇ, ਜਦੋਂ ਪੰਜਾਬੀ ਰੇਡੀਓ USA ਆ ਗਿਆ ਸਾਰੇ ਹੀ ਆ ਜਾਂਦੇ। ਉਹਦੇ ਵਿਆਹ ਦੇ ਕਿਸੇ ਵੀ ਸੁਣਾਤੇ, ਉਹਨੇ ਬਥੇਰੇ ਵਿਆਹ ਕਰਾਏ ਆ ਨਾਲੇ। ਹਾਂਜੀ ਜੀ ਨਹੀਂ ਬਹੁਤ ਸ਼ੁਕਰਾਨਾ, ਬੜਾ ਚੜ੍ਹਦੀ ਕਲਾ ਚ ਰਹੋ ਯੋਧਾ ਜੀ। ਅਸੀਂ ਮੇਰੇ ਵੱਲੋਂ ਅੱਗੇ ਜੀ ਥੈਂਕ ਯੂ ਜੀ। ਅਸੀਂ ਵਿਗਾੜ ਸਕਦੇ ਨਹੀਂ ਕਿਉਂਕਿ ਅਗਲੀ ਵਾਰ ਪਤੀਸੇ ਦਾ ਡੱਬਾ ਜਿਹੜਾ ਖੁੱਲਣਾ ਜਿੱਦਾਂ ਖੁੱਲਦਾ ਆ। ਮੈਂ ਵੈਸੇ ਕੋਸ਼ਿਸ਼ ਕਰੂੰਗਾ, ਮੈਂ ਇੱਕ ਟਰਕਿੰਗ ਦੇ ਵਿੱਚ ਜਦੋਂ ਵੀ ਕਿਤੇ ਹੋਇਆ ਤੇ ਆਪਾਂ ਇੱਕ ਇੰਟਰਵਿਊ ਆਪਾਂ ਕੰਡਕਟ ਕਰਾਂਗੇ, ਜਿਹਦੇ ਵਿੱਚ ਜਿੰਨੇ ਕਿ ਜੋਗੇ ਵੀ ਹੋਵਾਂਗੇ ਆਪਾਂ ਜ਼ਰੂਰ ਆਵਾਂਗੇ। ਪਰ ਫਿਲਹਾਲ ਦੇ ਲਈ ਮੇਰੇ ਵੱਲੋਂ ਵਧਾਈਆਂ। ਮੈਂ ਬਹੁਤ ਵਧੀਆ ਇੱਕ ਪਲੇਟਫਾਰਮ ਆ ਜਿਹੜਾ ਪੰਜਾਬੀ ਰੇਡੀਓ USA ਦੇ ਵਿੱਚ। ਮੈਨੂੰ ਲੱਗਦਾ USA ਸ਼ਾਇਦ ਇੱਕ ਮਾਤਰ ਹੀ ਇੱਕ ਇਹੋ ਜਿਹਾ ਰੇਡੀਓ ਜਿਹੜਾ ਐਡੇ ਵੱਡੇ ਪਲੇਟਫਾਰਮ ਦੇ ਉੱਤੇ ਆ। ਮੈਂ ਕੈਨੇਡਾ ਤੋਂ ਮਾਈਗ੍ਰੇਟ ਹੋਇਆ ਬੰਦਾ, ਕੈਨੇਡਾ ਦੇ ਵਿੱਚ ਵੀ ਰੇਡੀਓ ਚੱਲਦੇ, ਪਰ ਇੱਥੇ ਮੈਂ ਇੱਕ ਰੇਡੀਓ ਇਹੋ ਜਿਹਾ ਦੇਖਦਾ ਤੇ ਜਿਹੜੀ ਟੀਮ ਬਹੁਤ ਵਧੀਆ ਆ। ਸਾਰਿਆਂ ਨੂੰ ਇੱਕ ਵਾਰੀ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਧੰਨਵਾਦ, ਬੜੀ ਮਿਹਰਬਾਨੀ, ਬਹੁਤ ਹੌਸਲਾ ਵਧਾਇਆ। ਧੰਨਵਾਦ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਬਲਜਿੰਦਰ ਜੀ ਸਤਿ ਸ਼੍ਰੀ ਅਕਾਲ ਜੀ। ਰਾਜਕਰਨ ਭਾਜੀ ਸਤਿ ਸ਼੍ਰੀ ਅਕਾਲ। ਸੌਰੀ ਮੈਂ ਦੂਜੀ ਵਾਰ ਆਇਆ, ਵੈਸੇ ਮੈਂ ਆਫ 에ਅਰ ਗੱਲ ਕਰ ਸਕਦਾ ਆਪਣੇ? ਹਾਂਜੀ ਤੁਹਾਡੇ ਨਾਲ ਬ੍ਰੇਕ ਦੇ ਵਿੱਚ ਕਰ ਲੈਂਦੇ ਆ ਜੀ। ਬ੍ਰੇਕ ਚ ਕਰਨੇ, ਹੋਲਡ ਰੱਖਣਾ, ਹੋਲਡ ਰਹਿਣਾ ਜੀ। ਬਿਲਕੁਲ। ਉਹਨਾਂ ਤੋਂ ਅਗਲੇ ਜਿਹੜੇ ਕਾਲਰ ਆਪਾਂ ਉਹਨਾਂ ਨੂੰ ਵੱਧਦੇ ਆ। ਹਰਜੀਤ ਕੌਰ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਹੋਣ। ਥੈਂਕ ਯੂ ਜੀ, ਥੈਂਕ ਯੂ। ਧੰਨਵਾਦ ਜੀ। ਆਕਾਸ਼ ਬਾਣੀ ਆਲ ਇੰਡੀਆ ਰੇਡੀਓ ਤੋਂ 8 ਜੂਨ 1936 ਨੂੰ ਦਿੱਲੀ ਤੋਂ ਰੇਡੀਓ ਸਟੇਸ਼ਨ ਚੱਲਿਆ ਸੀ। 155 ਇਹਦੇ ਸਟੇਸ਼ਨ ਨੇ ਤੇ 3 ਲੱਖ ਤੋਂ ਵੱਧ ਘੰਟਿਆਂ ਦੇ ਪ੍ਰੋਗਰਾਮ ਪ੍ਰਕਾਸ਼ਿਤ ਕਰਦਾ ਹੈ। ਪਰ ਸਾਡੇ ਲਈ ਤੁਸੀਂ ਧੰਨਤਾ ਦੇ ਯੋਗ ਜਿਹੜਾ ਅਸੀਂ ਹੁਣ ਸੁਣਦੇ ਆ, ਉਹ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਥੈਂਕ ਯੂ ਸੋ ਮਚ। ਥੈਂਕ ਯੂ। ਪਰਮਾਤਮਾ ਤੁਹਾਡੇ ਤੇ ਐਦੋਂ ਵੀ ਵੱਧ ਕੇ ਹੋਰ ਕਿਰਪਾ ਕਰੇ। ਅਰਦਾਸ ਕਰਦੇ ਕਿਉਂ ਤੁਹਾਡੇ ਰੇਡੀਓ ਸਟੇਸ਼ਨ ਤੇ ਬਾਣੀ ਚੱਲਦੀ ਆ, ਤੇ ਜਿੱਥੇ ਬਾਣੀ ਚੱਲਦੀ ਹੋਵੇ ਨਾ ਜੀ, ਉਹ ਫਿਰ ਸਭ ਤੋਂ ਉੱਚਾ ਤੇ ਸੁੱਚਾ ਰੱਬ ਦਾ ਰੂਪ ਰੇਡੀਓ ਜੀ। ਓ ਥੈਂਕ ਯੂ, ਥੈਂਕ ਯੂ, ਥੈਂਕ ਯੂ। ਵਾਹਿਗੁਰੂ ਜੀ ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਮਾਣ ਬਖਸ਼ਿਆ ਜੀ। ਤੇ ਆਪਣੇ ਅਗਲੇ ਕਾਲਰ ਨੇ ਜਤਿੰਦਰ ਜੀ। ਫਿਰ ਇਸ ਤੋਂ ਬਾਅਦ ਦੇ ਵਿੱਚ ਇੱਕ ਅੱਧੀ ਕਾਲ ਲੈ ਕੇ ਤੇ ਫਿਰ ਆਪਾਂ ਇੱਕ ਬ੍ਰੇਕ ਲੈਣੀ ਜੀ। ਹਾਂਜੀ ਜਤਿੰਦਰ ਜੀ, ਜੀ ਆਇਆਂ ਨੂੰ ਜੀ। ਹਾਂਜੀ ਭਾਜੀ, ਸਾਰਿਆਂ ਨੂੰ ਲਾਸਟ ਵਾਲਾ ਮੈਨੂੰ ਹੀ ਬਣਾ ਲਿਆ। ਨਹੀਂ ਤੁਹਾਡੇ ਮਗਰ ਰੱਖਿਆ ਇੱਕ ਜਣਾ ਜੀ। ਪ੍ਰਵੀਨ ਮੱਲੀ ਜੀ ਨੇ ਚੱਕਿਆ ਫੋਨ ਤੇ, ਮਸੂਦ ਮੱਲੀ ਜੀ ਨੂੰ, ਪ੍ਰਵੀਨ ਜੀ ਨੂੰ, ਸ਼ਰਮਾ ਜੀ ਨੂੰ ਤੇ ਰਾਜਕਰਨ ਵੀਰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਧੰਨਵਾਦ। ਮੇਰੀ ਮਿਹਰਬਾਨੀ। ਬਾਕੀ ਅੱਜ ਸਾਡਾ ਕਹਿੰਦੇ ਆਪਣਾ ਹੀ ਘਰ ਦਾ ਇੱਕ ਟੀਨੇਜਰ ਹੋਇਆ, ਕਹਿੰਦੇ 14 ਸਾਲ ਦਾ, ਤੇ ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਮੈਂ ਉਹਦੇ ਲਈ 2 ਬੋਲ ਬੋਲਣੇ ਚਾਹੁੰਦਾ, ਕਿਉਂ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ। ਜੀ ਜੀ ਹਾਂਜੀ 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 ਜਤਿੰਦਰ ਜੀ, ਹਾਂਜੀ ਜੀ ਹਾਂਜੀ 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 2 ਬੋਲ ਬੋਲਣੇ ਚਾਹੁੰਦਾ ਜੀ। ਪਹਿਲਾਂ ਤਾਂ ਵੀਰਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਖੁਸ਼ੀ ਦਾ ਦਿਨ ਆ। ਜੇ ਕਿਸੇ ਦੀ ਕੋਈ ਗੱਲ ਹੈਗੀ ਆ ਤੇ
ਉਹਨੂੰ ਬਾਅਦ ਦੇ ਵਿੱਚ ਸਹੀ ਕਰ ਲੈਣ ਤੇ ਕੰਪਲੇਂਟ ਨਾ ਕਰਨ। ਕੋਈ ਨਹੀਂ। ਦੂਜਾ ਮੈਂ ਬੋਲਣਾ ਚਾਹੁੰਦਾ, ਹਾਂਜੀ, ਤੇ ਅਸੀਂ ਸੀੜੀਆਂ ਲਗਾਉਣੀਆਂ ਭੁੱਲ ਗਏ ਜਦੋਂ ਦਾ ਪੰਜਾਬੀ ਰੇਡੀਓ USA ਚੱਲਿਆ। ਡਰਾਈਵਾਂ ਲਗਾਉਣੀਆਂ ਭੁੱਲ ਗਏ ਜਦੋਂ ਦਾ ਪੰਜਾਬੀ ਰੇਡੀਓ USA ਚੱਲਿਆ। ਅੰਮ੍ਰਿਤ ਵੇਲੇ ਗੁਰਬਾਣੀ ਸੁਣਾਓ, ਅੰਮ੍ਰਿਤ ਵੇਲੇ ਗੁਰਬਾਣੀ ਸੁਣਾਉਂਦਾ ਏ, 8 ਵਜੇ ਪੁੰਨੀਆਂ ਖਬਰਾਂ ਲਿਆਉਂਦਾ ਏ। ਅਪਡੇਟ ਅਮਰੀਕਾ ਨੀ ਸੁਣਨਾ ਭੁੱਲਦੇ ਜਦੋਂ ਦਾ ਪੰਜਾਬੀ ਰੇਡੀਓ USA ਚੱਲਿਆ। ਅਸੀਂ ਸੀੜੀਆਂ ਡਰਾਈਵਾਂ ਲਗਾਉਣੀਆਂ ਭੁੱਲ ਗਏ ਜਦੋਂ ਦਾ ਪੰਜਾਬੀ ਰੇਡੀਓ USA ਚੱਲਿਆ। ਵਾਹ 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 ਵਾਹ, ਫੇਰ ਹੀ ਸੁਣਾਉਣਾ। ਇੱਕ ਦਿਨ ਮੱਲੀ ਸਾਹਿਬ ਨੂੰ ਕਿਹਾ ਸੀ ਪੂਰਾ ਫੇਰ ਹੀ ਸੁਣਾਉਣਾ ਜਦ ਮੈਂ ਸਟੂਡੀਓ ਦੇ ਵਿੱਚ ਇਹਨੂੰ ਕਲੀਅਰ ਕਰ ਲਿਆ। ਅਸੀਂ ਉਡੀਕਣ ਹਾਰਾਂਗੇ। ਅੱਜ ਮੈਂ ਹਾਂਜੀ ਜ਼ਰੂਰ ਜੀ ਜ਼ਰੂਰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਪਰਮਾਤਮਾ ਕਰੇ ਸਾਰਿਆਂ ਨੂੰ ਏਦਾਂ ਹੀ, ਜਿਵੇਂ ਸਾਨੂੰ ਤੁਸੀਂ ਆਪਣੇ ਲੱਗਦੇ ਹੋ। ਕਿੰਨੇ ਬੰਦਿਆਂ ਨੂੰ ਤਾਂ ਮੈਂ ਮਿਲਿਆ ਵੀ ਨਹੀਂ, ਪਰ ਏਦਾਂ ਹੀ ਲੱਗਦਾ ਕਿ ਮੈਂ ਸਾਡੇ ਫੈਮਿਲੀ ਮੈਂਬਰ ਹੀ ਹੁੰਦੇ। ਸ਼ੱਕ ਵੀ ਕੋਈ ਨਹੀਂ, ਤੁਸੀਂ ਫੈਮਿਲੀ ਮੈਂਬਰ ਹੋ ਜੀ। ਤੁਸੀਂ ਇਹ ਦੇਖ ਲਓ, ਪੁਰਾਣਾ ਰੇਡੀਓ ਸੈੱਟ ਵੀ ਮੇਰੇ ਕੋਲੇ ਸੰਭਾਲ ਕੇ ਰੱਖਿਆ। ਮੈਨੂੰ ਬਥੇਰਾ ਕਿਹਾ ਵੀ ਤੁਸੀਂ ਵਾਪਸ ਦੇ ਕੇ ਹੋਰ ਲੈ ਜਾਓ, ਨਹੀਂ ਵਾਪਸ ਨਹੀਂ ਦੇਣਾ, ਉਹ ਵੀ ਮੈਂ ਸਾਂਭ ਕੇ ਰੱਖਿਆ। ਸਾਂਭ ਕੇ ਰੱਖਣਾ। ਥੈਂਕ ਯੂ। ਗਹਿਣੇ ਨੇ ਜੀ, ਬਿਲਕੁਲ। ਸਤਿ ਸ੍ਰੀ ਅਕਾਲ। ਧੰਨਵਾਦ ਜੀ ਤੁਹਾਡਾ ਜੀ। ਹਰਜੀਤ ਸਿੰਘ ਜੀ, ਹੈਲੋ ਜੀ। ਹਰਜੀਤ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਮੱਲੀ ਸਾਹਿਬ, ਪ੍ਰਵੀਨ ਜੀ, ਸਾਰਿਆਂ ਨੂੰ ਤੇ ਸਾਰੀ ਟੀਮ ਨੂੰ ਤੇ ਪੰਜਾਬੀ ਰੇਡੀਓ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਮੈਂ ਸਵੇਰੇ ਵੀ ਟਾਈਮ ਲਿਆ ਸੀਗਾ, ਲੇਕਿਨ ਮੈਂ ਹੁਣ ਬੜਾ ਚੇਤਾ ਆਇਆ ਸੀ ਮੈਨੂੰ, ਮੈਂ ਕਿਹਾ ਗੱਲ ਕਰ ਦੇਵਾਂ। ਸੁਣ ਰਹੀ ਮੇਰੀ ਆਵਾਜ਼ ਤੁਹਾਨੂੰ? ਹਾਂਜੀ ਸੁਣ ਰਿਹਾ ਤੁਹਾਨੂੰ। ਅੱਛਾ, ਮੈਂ ਕਿਹਾ ਪਿੱਛੋਂ ਹਜ਼ਾਰਾਂ ਹੀ ਨਾ ਮਿਲਿਆ ਕੋਈ ਵੀ, ਨਾ ਰਾਜਕਰਨ ਬੋਲਿਆ, ਨਾ ਪ੍ਰਵੀਨ ਬੋਲਿਆ, ਨਾ ਨਹੀਂ ਜੀ ਅਸੀਂ ਤਿੰਨੇ ਬੋਲ ਪਏ। ਅਸੀਂ ਪੂਰੀ ਹੀ ਬੋਲਾਂਗੇ ਜਦੋਂ ਬੋਲਾਂਗੇ। ਨਾ ਦੇਖੋ ਇਹ ਕਦਰ ਹੁੰਦੀ ਹੈ। ਥੱਕ ਗਿਆ। ਨਹੀਂ ਮੈਂ ਇੱਕ ਵਜ਼ਾਹਤ ਕਰਾਂ। ਸਭ ਤੋਂ ਵੱਡੀ ਕਦਰ ਅਫਜ਼ਾਈ ਇਹ ਹੁੰਦੀ ਹੈ ਕਿ ਬੋਲਣ ਵਾਲੇ ਚੁੱਪ ਕਰ ਜਾਣ। ਇਹਦਾ ਮਤਲਬ ਹੈ ਕਿ ਉਹ ਪੂਰਾ ਸੀਨੇ ਤੇ ਹੱਥ ਰੱਖ ਕੇ ਝੁੱਕ ਕੇ ਮਾਣ ਦੇ ਰਹੇ ਨੇ। ਇਹਨੂੰ ਓਦਾਂ ਕਬੂਲ ਕਰੋ ਜੀ। ਨਹੀਂ ਬਹੁਤ ਚੰਗੀ ਗੱਲ ਸੁਣਨਾ ਵੀ ਚਾਹੀਦਾ। ਜਿੱਦਾਂ ਭਾਈ ਸਾਹਿਬ ਚਲੋ ਗੁੱਸੇ ਚ ਕੋਈ ਬੋਲ ਕੇ ਗਏ ਆ, ਪਰ ਹੋ ਸਕਦਾ ਕਿਉਂਕਿ ਇਹ ਸਾਡਾ ਜਿਹੜਾ ਇਹ ਰੇਡੀਓ ਪੰਜਾਬੀ ਰੇਡੀਓ ਕਮਿਊਨਿਟੀ ਦੀ ਸੇਵਾ ਕਰਨ ਵਾਲਾ ਆ। ਵਾਹ ਵਾਹ, ਥੈਂਕ ਯੂ। ਉਹ ਸੇਵਾ ਕਰਨ ਵਾਲਾ ਕਮਿਊਨਿਟੀ ਦੀ ਜੋ ਦੂਜੇ ਰੇਡੀਓ ਸਟੇਸ਼ਨ ਨਹੀਂ ਕਰ ਸਕੇ ਜੀ। ਥੈਂਕ ਯੂ ਜੀ। ਤੁਸੀਂ ਕਮਿਊਨਿਟੀ ਦੀ ਨਾ ਉਹਨਾਂ ਨੇ ਕਮਿਊਨਿਟੀ ਦੀ ਖੁਸ਼ੀ ਦੀ ਗੱਲ ਕੀਤੀ ਆ, ਕਮਿਊਨਿਟੀ ਕਿੱਥੇ ਪਹੁੰਚੀ ਆ, ਨਾ ਉਹਨਾਂ ਨੇ ਕਮਿਊਨਿਟੀ ਦੀ ਗਮੀ ਦੀ ਗੱਲ ਕੀਤੀ ਆ, ਨਿੱਜਰ ਨੂੰ ਸ਼ਹੀਦ ਕੀਤਾ ਗਿਆ। ਉਹ ਚੁੱਪ ਦੇ ਚੁੱਪ ਰਹੇ। ਪੰਜਾਬੀ ਰੇਡੀਓ ਉਹ ਵੀ ਨੇ, ਪਰ ਇੱਕ ਪੰਜਾਬੀ ਰੇਡੀਓ ਇਹ ਵੀ ਆ ਜਿਹੜਾ ਸਦਾ ਬੋਲਦਾ, 14 ਸਾਲ ਤੋਂ ਬੋਲਦਾ ਆ ਰਿਹਾ। ਸ਼ੁਕਰਾਨਾ। ਉਹ ਠੀਕ ਆ, ਉਹ ਹੋ ਸਕਦਾ ਉਹ ਭਾਈ ਸਾਹਿਬ ਉਹਦੇ ਮਾਲਕ ਹੋਣਗੇ ਜਾਂ ਉਹਨੂੰ ਸਪੋਰਟ ਕਰਦੇ ਹੋਣਗੇ ਦੂਜੇ ਰੇਡੀਓ ਸਟੇਸ਼ਨ ਨੂੰ, ਜਿਨ੍ਹਾਂ ਨੂੰ ਇਹ ਗੁੱਸਾ ਲੱਗਦਾ ਗੱਲਾਂ ਦਾ। ਪਰ ਨਹੀਂ, ਇਹ ਸਹੀ ਹੈ ਗੱਲਾਂ। ਇਹ ਸਿਰਫ ਪੰਜਾਬੀ ਰੇਡੀਓ ਤੋਂ ਥੋੜੇ ਲੋਕ ਹੈਗੇ ਨੇ ਅਪਸੈਟ, ਉਹ ਜਿਹੜੇ ਹੈਗੇ ਸਾਰਿਆਂ ਨੂੰ ਪਤਾ ਹੈ। ਤਾਂ ਪੰਜਾਬੀ ਰੇਡੀਓ ਦੀ ਚੜ੍ਹਦੀ ਕਲਾ ਹੀ ਸਦਾ ਹੀ ਆਪਾਂ ਅਰਦਾਸ ਕਰਦੇ ਹਾਂ। ਬਾਕੀ ਆ ਇੱਕ ਮੱਲੀ ਸਾਹਿਬ ਜੀ ਜੇ ਸਾਡੇ ਕੋਲ ਲਹਿੰਦੇ ਪੰਜਾਬ ਦੀ ਪੰਜਾਬੀ ਲੈ ਕੇ ਆ ਰਹੇ, ਜਿੱਦਾਂ ਸੁਣਨ ਨੂੰ ਬੜਾ ਆਨੰਦ ਜਿਹਾ ਵੱਜਦਾ। ਜਿੱਦਾਂ ਤੁਸੀਂ ਐਡ ਨਹੀਂ ਬਣਾਈ, ਨਵੀਂ ਐਡ ਬਣਾਈ ਆ ਇੱਕ ਲੋਨ ਵਾਸਤੇ ਹਨਾ। ਕ੍ਰੈਡਿਟ ਖਰਾਬ ਹੋ ਗਿਆ, ਪ੍ਰਵੀਨ ਕਹਿੰਦੀ ਆ ਕ੍ਰੈਡਿਟ ਲੈ ਸਕਦੇ, ਮੈਨੂੰ ਹੈਲਪ ਚਾਹੀਦੀ ਏ। ਮਤਲਬ ਪਹਿਲਾਂ ਥੱਲੇ ਤੋਂ ਉੱਪਰ ਫਿਰ ਯੂਰਪ ਵੀ ਪੂਰਾ ਰੱਖਣਾ, ਹੈਲਪ ਚਾਹੀਦੀ ਹੈ ਮੈਨੂੰ। ਅੱਕਿਆ ਬੰਦਾ ਏਦਾਂ ਹੀ ਬੋਲਦਾ ਜੀ। ਉਹ ਵੈਸੇ ਉਹ ਬਹੁਤ ਵਧੀਆ ਲੱਗਦੀ ਹੈ ਐਡ, ਮਤਲਬ ਗਾਣਿਆਂ ਵਰਗਾ ਸਾਨੂੰ ਸਵਾਦ ਜਿਹੜਾ ਰੇਡੀਓ ਤੋਂ ਉਹ ਤੋਂ ਵੀ ਆ ਰਿਹਾ। ਐਡਾਂ ਤੋਂ ਵੀ ਇੰਨੀਆਂ ਵਧੀਆ ਵਧੀਆ। ਰਾਜਕਰਨ ਨੇ ਐਡ ਬਣਾਈ ਸੀ ਟਰੱਕਿੰਗ ਦੀ, ਉਹ ਬਹੁਤ ਵਧੀਆ ਸੀ। ਮੈਨੂੰ ਚੇਤੇ ਨਹੀਂ ਆ ਰਿਹਾ ਹੁਣ ਕਿਹੜੀ ਸੀਗੀ ਉਹ। ਲੰਬੜਾ ਦੇ ਮੁੰਡੇ ਦੇ ਜੀਤੇ ਦੀ ਚੜਾਈ ਉਹ ਤੇ ਅੱਛਾ, ਆਪਸ ਦੀ ਗੱਲ ਜੇ ਇਹ ਆਈਡੀਆ ਜਦੋਂ ਅਸੀਂ ਕਮਰਸ਼ੀਅਲ ਬਣਾਉਂਦੇ ਆ, ਇੱਥੇ ਬਹਿ ਕੇ ਡਿਸਕਸ ਕਰਨੇ ਆ, ਤੁਹਾਨੂੰ ਅੰਦਾਜ਼ਾ ਨਹੀਂ ਹੋਣਾ ਜਿੱਡਾ ਸਾਡਾ ਇੱਥੇ ਹਾਸਾ ਨਿਕਲਦਾ ਹੈ। ਔਰ ਉਸ ਤੋਂ ਬਾਅਦ ਜਦੋਂ ਸਾਰੇ ਰਲ ਕੇ ਹੱਸ ਪਈਏ, ਸਾਨੂੰ ਇਹ ਪਤਾ ਹੁੰਦਾ ਸਾਡਾ ਇਹ ਕਮਰਸ਼ੀਅਲ ਹਿੱਟ ਹੈ। ਬਿਲਕੁਲ ਸਹੀ ਹੈ ਜੀ। ਨਹੀਂ ਉਹ ਬਹੁਤ ਵਧੀਆ ਲੱਗਦਾ ਆਵਾਜ਼ ਸੁਣ ਕੇ। ਪ੍ਰਵੀਨ ਕਹਿੰਦੀ ਹੈ ਸਾਨੂੰ ਹੈਲਪ ਚਾਹੀਦੀ ਹੈ, ਪੂਰਾ ਰੋਬ ਰੱਖਿਆ। ਅੱਛਾ, ਉਹ ਜਿਹੜਾ ਪ੍ਰਵੀਨ ਨੂੰ
ਸਰੋਤੇ ਨੇ ਕਿਸੇ ਨੇ ਕਿਹਾ ਨਾ ਪ੍ਰਵੀਨ ਨੂੰ ਪਿਆਰ ਚ ਆ ਕੇ ਤੇ ਉਹ ਸੁਰਿੰਦਰ ਕੌਰ ਦੀ ਆਵਾਜ਼ ਚ ਸੁਣਾਓ, ਉਹ ਸਹੀ ਗੱਲ ਕੀਤੀ। ਅੱਜ ਦਾ ਨਾ ਗੁਰਦਾਸ ਮਾਨ ਦਾ ਅਖਾੜਾ ਲੱਗਿਆ ਸੀਗਾ ਪਹਿਲੇ ਪੁਰਾਣੇ ਸਮੇਂ ਚ, ਉਹਨੂੰ ਕਹਿੰਦਾ ਉਹ ਮਾਨਾ, ਉਹ ਗੁਰਦਾਸ ਮਾਨਾ, ਉਹ ਪ੍ਰਕਾਸ਼ ਕੌਰ ਦੀ ਆਵਾਜ਼ ਚ ਕੋਈ ਗੀਤ ਸੁਣਾ ਦੇ। ਮਤਲਬ ਕਿਆ ਬਾਤ, ਥੈਂਕ ਯੂ ਅਰਜੀਤ ਜੀ, ਬੜੀ ਮਿਹਰਬਾਨੀ, ਸ਼ੁਕਰੀਆ ਜੀ, ਥੈਂਕ ਯੂ, ਧੰਨਵਾਦ ਤੁਹਾਡਾ ਜੀ। ਇਹ ਕਾਲ ਲੈ ਕੇ ਫਿਰ ਆਪਾਂ ਬ੍ਰੇਕ ਆ, ਉਹ ਥੋੜਾ ਜਿਹਾ ਲੰਮਾ ਸਮਾਂ ਹੋ ਗਿਆ ਇੰਤਜ਼ਾਰ ਦੇ ਵਿੱਚ ਨੇ, ਤੇ ਆਪਾਂ ਇੱਕ ਕਾਲ ਲੈ ਕੇ ਫਿਰ ਵੱਧਦੇ ਹਾਂ। ਬਲਵਿੰਦਰ ਪਾਲ ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਬਹੁਤ ਲੰਮਾ ਹੋਲਡ ਰੱਖਣਾ ਪਿਆ ਜੀ, ਮਾਫੀ। ਹਾਂਜੀ ਕੋਈ ਗੱਲ ਨਹੀਂ ਜੀ, ਮੈਂ ਵਧਾਈਆਂ ਦੇਣੀਆਂ ਸੀ ਤੇ ਮੈਂ ਹੈ ਨਹੀਂ ਸੀ ਇੱਥੇ, ਤੇ ਹੁਣ ਮੈਂ ਆਇਆ ਤੇ ਆਉਂਦੇ ਹੀ ਮੈਂ ਪਹਿਲਾਂ ਰੇਡੀਓ ਸਟੇਸ਼ਨ ਹੀ ਆਨ ਕੀਤਾ। ਕਿਆ ਬਾਤ ਹੈ ਜੀ, ਇਹਨੂੰ ਜੀ ਧੰਨਵਾਦ ਤੁਹਾਡਾ। ਬੜੀ ਖੁਸ਼ੀ ਹੈ ਵੀ 14 ਸਾਲ ਨਿਰਵਿਘਨਤਾ ਦੇ ਨਾਲ ਤੁਸੀਂ ਸ਼ੁਕਰਾਨਾ ਭਾਈਚਾਰੇ ਦੀ ਸੇਵਾ ਕੀਤੀ ਆ। ਥੈਂਕ ਯੂ ਜੀ, ਥੈਂਕ ਯੂ। ਤੇ ਬਾਕੀ ਤੁਹਾਡਾ ਜਿਹੜਾ ਨਜ਼ਰੀਆ ਹੈਗਾ ਉਹ ਤਾਂ ਮਤਲਬ ਮੇਰੇ ਹਿਸਾਬ ਨਾਲ ਜਿੰਨਾ ਕੁ ਮਤਲਬ ਮੇਰੀ ਆਪਣੀ ਓਪੀਨੀਅਨ ਹੈ ਉਹ ਇਹ ਹੈ ਵੀ ਤੁਸੀਂ ਮੀਰੀ ਪੀਰੀ ਦੇ ਇਲਾਹੀ ਸਿੱਖ ਸਿਧਾਂਤ ਦੇ ਅਨੁਸਾਰ ਚੱਲਦੇ ਹੋ। ਮਤਲਬ ਹੈ ਉਸੇ ਸਿਧਾਂਤ ਦੇ ਅਧੀਨ ਤੁਸੀਂ ਰਾਜਨੀਤੀ ਦੀ ਗੱਲ ਕਰਦੇ ਹੋ ਤੇ ਜਿਹਦੀ ਰਹਿਨੁਮਾਈ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਉਂਦੀ ਹੈ। ਬਿਲਕੁਲ ਠੀਕ। ਤੁਸੀਂ ਕੌਮ ਦੀ ਆਜ਼ਾਦੀ ਦੀ ਵੀ ਗੱਲ ਕਰਦੇ ਹੋ, ਕੌਮ ਦੀ ਗੁਲਾਮੀ ਦੀ ਵੀ ਗੱਲ ਕਰਦੇ ਹੋ, ਤੇ ਕੌਮ ਦੀ ਜਿਹੜੀ ਗੁਲਾਮੀ ਹੈ ਉਸ ਤੋਂ ਆਜ਼ਾਦੀ ਕਿਵੇਂ ਹਾਸਲ ਕਰਨੀ ਹੈ, ਇਹਦੇ ਬਾਰੇ ਵੀ ਤੁਹਾਡਾ ਨਜ਼ਰੀਆ ਬਾ ਕਮਾਲ ਹੁੰਦਾ। ਧੰਨਵਾਦ ਜੀ, ਧੰਨਵਾਦ। ਜਿੰਨੇ ਤੁਹਾਡੇ ਰੇਡੀਓ ਟਾਕ ਸ਼ੋਅ ਨੇ ਜਾਂ ਜਿੰਨੇ ਵੀ ਤੁਸੀਂ ਬਾਹਰੋਂ ਕੁਲਵੰਤ ਸਿੰਘ ਜਿਵੇਂ ਇੰਗਲੈਂਡ ਤੋਂ ਆਉਂਦੇ ਨੇ, ਜਾਂ ਤੁਹਾਡਾ ਆਪਣੀਆਂ ਵੀ ਨਜ਼ਰੀਆ ਜਿਹੜਾ ਹੁੰਦਾ ਹੈ, ਸੋ ਉਹਦੇ ਵਿੱਚ ਮੈਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ। ਮਤਲਬ ਜਦੋਂ ਸ਼ਿਕਾਇਤ ਦਾ ਮੌਕਾ ਦਿਓਗੇ ਮੈਂ ਬੋਲਾਂਗਾ ਜ਼ਰੂਰ, ਪਰ ਤੁਸੀਂ ਦਿੱਤਾ ਨਹੀਂ ਹਾਲੇ ਤੱਕ। ਥੈਂਕ ਯੂ ਜੀ, ਮਿਹਰਬਾਨੀ। ਇਹ ਹਮ ਨਜ਼ਰੀਆ ਹੋਣ ਦੀ ਨਿਸ਼ਾਨੀ ਹੈ ਜੀ। ਹਾਂਜੀ, ਸੋ ਤੁਹਾਡਾ ਨਜ਼ਰੀਆ ਮਤਲਬ ਅਸੀਂ ਉਹਦੀ ਤਾਰੀਫ ਕਰਦੇ ਹਾਂ, ਤਾਈਦ ਵੀ ਕਰਦੇ ਹਾਂ। ਮਿਹਰਬਾਨੀ। ਤੇ ਤੁਸੀਂ ਇਦਾਂ ਹੀ ਤਰੱਕੀਆਂ ਕਰਦੇ ਰਹੋ। ਸਾਰੇ ਤੁਹਾਡੇ ਜਿਹੜੇ ਸਰੋਤੇ ਨੇ ਉਹ ਮਤਲਬ ਹੈ ਵੀ ਦੇਖੋ, ਜੇ ਕੌਮ ਦੀ ਜਿਹੜੀ ਹਕੀਕਤ ਹੈ, ਜਿਹੜੀ ਕੌਮ ਦੀ ਚਲਦੀ ਹੋਈ ਸੱਭਿਆਚਾਰਕ ਨਸਲਕੁਸ਼ੀ ਹੈ, ਜੇ ਉਹਦੇ ਬਾਰੇ ਕਿਸੇ ਨੇ ਬੋਲਣਾ ਨਹੀਂ ਤਾਂ ਮਹਾਰਾਜ ਤਾਂ ਕਹਿੰਦੇ ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ। ਤੁਸੀਂ ਇਹਦੇ ਤੇ ਪੂਰੇ ਉਤਰਦੇ ਹੋ। ਥੈਂਕ ਯੂ। ਤੇ ਬਹੁਤ ਖੁਸ਼ੀ ਬਹੁਤ ਹੈ, ਸ਼ੁਕਰੀਆ। ਨਿਰਵਿਘਨਤਾ ਦੇ ਨਾਲ ਚੱਲੇ ਤੇ ਵਾਹਿਗੁਰੂ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ। ਬਹੁਤ ਧੰਨਵਾਦ, ਬੜੀ ਵਾਹਿਗੁਰੂ ਜੀ ਫਤਿਹ। ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਅਸੀਂ ਵਾਪਸ ਆਉਂਦੇ ਹਾਂ। ਇਦਾਂ ਹੀ ਜੁੜੇ ਰਹੋ ਪੰਜਾਬੀ ਰੇਡੀਓ USA ਦੇ ਨਾਲ। ਪ੍ਰੋਗਰਾਮ ਅੱਜ ਦਾ ਜਿਹੜਾ ਇਹ ਇਦਾਂ ਹੀ ਵਧਾਈਆਂ ਵਾਲਾ ਐਨੀਵਰਸਰੀ ਦੇ ਉੱਤੇ, ਵਰ੍ਹੇਗੰਢ ਦੇ ਉੱਤੇ ਵਿਸ਼ੇਸ਼ ਪ੍ਰੋਗਰਾਮ ਚੱਲਦਾ ਰਹੇਗਾ।
ਜੀ ਵੈਲਕਮ ਬੈਕ ਇੱਕ ਵਾਰ ਫਿਰ ਜੀ ਆਇਆਂ ਨੂੰ ਕਹਿੰਦੇ ਪੰਜਾਬੀ ਰੇਡੀਓ USA ਦੇ ਨੈਸ਼ਨਲ ਨੈਟਵਰਕ ਤੇ ਇੰਟਰਨੈਸ਼ਨਲ ਨੈਟਵਰਕ ਤੇ ਬੜਾ ਨਿੱਘਾ ਜਿਹਾ ਸਵਾਗਤ ਹੈ। ਅੱਜ ਆ ਖੁਸ਼ੀਆਂ ਵਾਲਾ ਦਿਨ, ਅੱਜ ਹੈ ਚਾਵਾਂ ਵਾਲਾ ਦਿਨ, ਅੱਜ ਹੈ ਮਨ ਨੂੰ ਨਿੱਘਾ ਕਰਨ ਵਾਲਾ ਦਿਨ ਔਰ ਇਹ ਸਭ ਕੁਝ ਸਾਨੂੰ ਨਸੀਬ ਹੋ ਰਿਹਾ ਹੈ ਤੁਹਾਡੇ ਵਰਗੇ ਸਤਿਕਾਰਯੋਗ ਸਰੋਤਿਆਂ ਰਾਹੀਂ, ਸਾਡੇ ਦਰਸ਼ਕਾਂ ਰਾਹੀਂ ਜਿਨ੍ਹਾਂ ਨੇ ਪੰਜਾਬੀ ਰੇਡੀਓ USA ਨੂੰ ਵੈਲਿਊ ਦਿੱਤੀ। ਸੋ ਇਹ ਲਾਈਵ ਮੈਰਾਥਨ ਟ੍ਰਾਂਸਮਿਸ਼ਨ, ਇਹ ਜਿਹੜੀ ਸੈਲੀਬ੍ਰੇਸ਼ਨ ਚੱਲ ਰਹੀ ਹੈ, ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਰਾਜੀ ਮੈਂ ਤੇ ਬਾਹਰ ਗਿਆ ਸਵੇਰੇ ਜਦੋਂ ਮੈਂ ਪ੍ਰੋਗਰਾਮ ਕਰਨ ਆਇਆ ਤੇ ਇੱਕ ਸਰਪ੍ਰਾਈਜ਼ ਸੀਗਾ, ਬਾਹਰ ਪੇ 3 ਬੁਕੇ। ਤੇ ਜਦੋਂ ਮੈਂ ਵੇਖਿਆ ਤੇ ਉਹ 3 ਅੱਡੋ ਅੱਡ ਸਾਡੇ ਜਿਹੜੇ ਜੀ ਸਨ, ਮੈਂ ਨਾਮ ਹੀ ਲੈਣਾ ਚਾਹਾਂਗਾ, ਮਨਜੀਤ ਹੋਣਾ ਦਾ ਵੀ ਬਹੁਤ ਧੰਨਵਾਦ ਹੈ ਫ੍ਰੈਜ਼ਨੋ ਤੋਂ, ਉਹਨਾਂ ਨੇ ਬੁਕੇ ਭੇਜਿਆ। ਇਸ ਤੋਂ ਇਲਾਵਾ ਪ੍ਰੀਤ ਕੌਰ ਹੋਣੇ ਨੇ ਜਿਹੜੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ, ਔਰ ਕਿਰਨ ਕੌਰ ਹੋਣਾ ਦਾ ਵੀ ਬਹੁਤ ਧੰਨਵਾਦ ਹੈ। ਇਹਨਾਂ ਤਿੰਨਾਂ ਨੇ ਅੱਡੋ ਅੱਡ ਬੁਕੇ ਨੇ ਜਿਹੜੇ ਭੇਜੇ। ਸਿਰਫ ਇਹ ਹੀ ਨਹੀਂ, ਹੁਣ ਬਾਹਰ ਗਿਆ ਤੇ ਉੱਥੇ ਡੱਬੇ ਵੀ ਮੈਂ ਕਹਿਣ ਡਿਆ ਮੈਨੂੰ ਅੰਦਰ ਟੱਕਿਆ ਯਾਰ ਸਵੇਰ ਤੁਸੀਂ, ਇਹ ਤਾਂ ਵਾਵਾ ਮੌਜਾਂ ਵਾਲਾ ਕੰਮ ਆ, ਕਿਉਂਕਿ ਮੇਰੀ ਪਹਿਲੀ ਸੈਲੀਬ੍ਰੇਸ਼ਨ ਆ ਪੰਜਾਬੀ ਰੇਡੀਓ USA ਨਾਲ, ਤੇ ਇਹ ਸਰਪ੍ਰਾਈਜ਼ ਨਾ ਜਿਹੜੇ, ਇਹ ਤੇ ਮੈਂ ਕਹਿਣ ਡਿਆ ਮਾਈਕ ਤੇ ਬਹਿਣ ਤੋਂ ਬਾਹਰ ਬਹੁਤੀਆਂ ਮੌਜਾਂ ਲੱਗੀਆਂ ਰਹੀਆਂ। ਨਹੀਂ ਦੇਖੋ ਇਸ ਵੇਲੇ ਨਹੀਂ, ਅੰਦਰ ਵੀ ਬਾਹਰ ਵੀ ਸਾਰੇ ਪਾਸੇ ਮੌਜਾਂ ਹੀ ਮੌਜਾਂ ਆ। ਤੇ ਅੱਜ ਆਪਣੇ ਨਾਲ ਇਸ ਟਾਈਮ ਸਟੂਡੀਓ ਦੇ ਵਿੱਚ ਲੱਡੂਆਂ ਦੇ ਡੱਬੇ, ਮਠਿਆਈ ਦੇ ਡੱਬੇ ਜਿਹੜੇ ਉਹ ਲੈ ਕੇ ਪਹੁੰਚੇ ਨੇ ਬਲਵਿੰਦਰ ਸਿੰਘ ਜੀ। ਮੈਂ ਦੱਸਦਾ ਜਾਵਾਂ ਆਪਣੇ ਸਰੋਤਿਆਂ ਨੂੰ ਵੀ ਜਦੋਂ ਪਹਿਲੀ ਦਿਨ ਟ੍ਰਾਂਸਮਿਸ਼ਨ ਮੈਂ ਇੱਥੋਂ ਕੀਤੀ ਸੀ, ਮੈਂ ਦਿਲਪ੍ਰੀਤ ਦੇ ਨਾਲ ਆਇਆ ਸੀ ਜਦੋਂ ਆਪਾਂ ਰੇਡੀਓ 1300 ਟੇਕ ਓਵਰ ਕੀਤਾ ਸੀ। ਇਹ ਸਾਡੇ ਪਹਿਲੇ ਲਿਸਨਰ ਸੀਗੇ ਜਿਨ੍ਹਾਂ ਨੇ ਸੁਣ ਕੇ ਚਾਹ ਜਿਹੜੀ ਉਹ ਮੇਰੇ ਲਈ ਇੱਥੇ ਲੈ ਕੇ ਆਉਂਦੇ ਸੀ। ਤੇ ਅੱਜ ਜਿਹੜੇ ਆ ਇਹ 14ਵੀਂ ਵਰ੍ਹੇਗੰਢ ਦੇ ਉੱਤੇ ਬਲਵਿੰਦਰ ਜੀ ਆ,
ਉਹ ਮਠਿਆਈ ਦਾ ਡੱਬਾ ਵੀ ਲੈ ਕੇ ਆਏ ਆ ਜੀ, ਇੱਕ ਨਹੀਂ ਦੋ ਜੀ ਆਇਆਂ ਨੂੰ ਕਹਿੰਦੇ ਆ ਬਲਵਿੰਦਰ ਜੀ, ਬੜੀ ਮਿਹਰਬਾਨੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਕੀ ਤੁਹਾਡਾ ਰਾਜਕਰਨ ਤੇ ਮਸੂਦ ਮੱਲੀਵਾ ਜੀ ਵੈਲਕਮ ਜੀ, ਸਿਰ ਮੱਤੇ ਸਾਰੇ ਸਰੋਤਿਆਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਪੰਜਾਬੀ ਰੇਡੀਓ USA ਦੀ ਟੀਮ ਨੂੰ ਲੱਖ ਲੱਖ ਕਰੋੜ ਮਿਲੀਅਨ ਥੈਂਕ ਯੂ ਜੀ, ਥੈਂਕ ਯੂ ਦੋਵੇਂ ਹੱਥ ਜੋੜ ਕੇ, ਕਿਉਂਕਿ ਇਹ ਸਾਰਾ ਆਪਣਾ ਸਾਰਿਆਂ ਦਾ ਰੇਡੀਓ ਆ ਜੀ, ਬਿਲਕੁਲ, ਕਿਉਂਕਿ ਜੇ ਆਪਾਂ ਸੁਣਾਂਗੇ ਤਾਂ ਹੀ ਇਹ ਰੇਡੀਓ ਚੱਲੂਗਾ। ਇਹਦੇ 'ਚ ਖੱਟੀਆਂ ਮਿੱਠੀਆਂ ਯਾਦਾਂ ਸਾਰੀਆਂ ਆਉਂਦੀਆਂ ਹੁੰਦੀਆਂ ਤੇ ਕਦੇ ਕਿਸੇ ਦਾ ਗੁੱਸਾ ਨਹੀਂ ਕਰੀਦਾ ਤੇ ਚਲੋ ਜੋ ਵੀ ਹੁੰਦਾ ਚੰਗੇ ਲਈ ਹੁੰਦਾ, ਕੁਝ ਆਪਾਂ ਨੂੰ ਸੁਧਾਰ ਕੇ ਹੀ ਜਾਂਦਾ। ਥੈਂਕ ਯੂ। ਕੰਮਕਾਰ ਵਾਲੇ ਦਿਨ ਬਲਵਿੰਦਰ ਜੀ ਸਵੇਰੇ ਵਿੱਚ ਹੀ ਆਏ ਤੇ ਜਿੰਨਾ ਢੇਰ ਲੱਗਾ ਅਸੀਂ ਕੈਮਰੇ 'ਚ ਕਿਤੇ ਨਜ਼ਰ ਪੈਂਦੀ ਸੀਗੀ, ਫੜਾ ਕੇ ਧੰਨਵਾਦ ਕਰਕੇ ਚਲੇ ਜਾਂਦੇ ਸੀਗੇ। ਬੜੀ ਹਿੰਮਤ ਕੀਤੀ, ਤੁਸੀਂ ਆਏ ਔਰ ਬਹੁਤ ਵਧੀਆ ਲੱਗਾ ਸਾਨੂੰ ਕਿ ਤੁਸੀਂ ਕੁਝ ਸਮਾਂ ਕੱਢਿਆ। ਕਿੱਥੇ ਵੇਖਦੇ ਜੀ ਅੱਜ ਤੋਂ 14 ਸਾਲ ਪਹਿਲੇ ਪੰਜਾਬੀ ਰੇਡੀਓ USA ਨੂੰ, ਔਰ ਅੱਜ ਜਦੋਂ ਇਸ ਸੀਟ ਤੇ ਬਹਿ ਕੇ ਬਹੁਤ ਸਾਰੀਆਂ ਗਵਾਹੀਆਂ, ਬਹੁਤ ਸਾਰੀਆਂ ਗੱਲਾਂ ਤੁਹਾਡੇ ਕੋਲ ਨੇ, ਸਾਡੇ ਨਾਲ ਉਹ ਤੇ ਜ਼ਰਾ ਸਾਂਝੀਆਂ ਕਰੋ। ਇਹ ਯਾਦਾਂ ਤੁਹਾਨੂੰ ਦੱਸਣ ਲੱਗੀਏ ਤਾਂ ਮੈਨੂੰ ਲੱਗਦਾ ਇਹ ਪ੍ਰੋਗਰਾਮ ਮੇਰੇ ਤੇ ਹੀ ਮੁੱਕ ਜਾਣਾ। ਰਾਜਕਰਨ ਨੂੰ ਪਤਾ ਵੀ ਅਸੀਂ ਰਾਤ ਨੂੰ ਜਦੋਂ ਜਿਹੜੀ ਚੱਲਦੀ ਹੁੰਦੀ ਕ੍ਰਿਕਟ ਚੱਲਦੀ ਹੁੰਦੀ ਸੀ ਜਾਂ ਵੋਟਾਂ ਚੱਲਦੀਆਂ ਹੁੰਦੀਆਂ ਸੀਗੀਆਂ ਵੀ ਅੱਜ ਕਿਹੜਾ ਮੋਹਰੇ ਜਾ ਰਿਹਾ ਕਿਹੜਾ ਪਿੱਛੇ ਜਾ ਰਿਹਾ, ਸਾਰਿਆਂ ਤੋਂ ਐਕਸਾਈਟਮੈਂਟ ਹੁੰਦੀ ਪਾਕਿਸਤਾਨ ਦੀ ਤੇ ਹਿੰਦੁਸਤਾਨ ਦੇ ਮੈਚ ਦੀ। ਅਸੀਂ ਦੋਨੋਂ ਹੀ ਹੁੰਦੇ ਸੀਗੇ ਆਮੋ ਸਾਹਮਣੇ, ਅੱਜ ਬੈਠੇ ਆ ਅਸੀਂ ਸੁਣਨ ਵਾਲੇ। ਫਿਰ ਕਿਹਨੇ ਜੇ ਕੋਈ ਜਿਹੜਾ ਪੁਆਇੰਟ ਨਹੀਂ ਲਿਆ ਤਾਂ ਕਿਹਨੇ ਉਹਨੂੰ ਕੀਤਾ ਵੀ ਕਿਹਨੇ ਲਵਾਇਆ, ਕਿਹਨੇ ਆਊਟ ਕੀਤਾ, ਕਿਹਨੇ ਕੀਤਾ, ਤੇ ਉਹਨੂੰ ਆਪਾਂ ਕੀ ਕਹਦੇ ਨੇ ਵੀ ਉਹਨੂੰ ਉਹਦੇ ਤੇ ਕਿਹਨੇ ਆਪਾਂ ਕਹਿੰਦੇ ਪੈਸੇ ਲਾਏ ਹੈਨਾ। ਉਹ ਸਾਰੇ ਉਹ ਯਾਦਾਂ ਨਾ ਰਾਤ ਨੂੰ ਬੈਠ ਕੇ ਅਸੀਂ ਰੇਡੀਓ ਸੁਣਨਾ ਤੇ ਕਾਲਾਂ ਕਰਨੀਆਂ। ਥੈਂਕ ਯੂ। ਉਹ ਟਾਈਮ ਕਿੱਥੇ, ਹੁਣ ਉਹ ਦਿਨੋਂ ਦਿਨ ਚੇਂਜ ਹੋਈ ਜਾਂਦੇ ਤੇ ਹੁਣ ਤਾਂ ਆਪਦੀ ਸਿਹਤ ਵੀ ਉਹ 14 ਸਾਲ ਪਹਿਲਾਂ ਵਾਲੀ ਰਹੀ ਨਹੀਂ, ਫਰਕ ਪੈ ਜਾਂਦਾ। ਪਰਮਾਤਮਾ ਤੁਹਾਨੂੰ ਸਿਹਤਯਾਬੀ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਬਹੁਤ ਬਹੁਤ ਤੁਹਾਡਾ ਹੁਣ ਵੀ ਮਤਲਬ ਸਾਡੇ 2 ਰੇਡੀਓ ਆ, ਇੱਕ ਲਿਵਿੰਗ ਰੂਮ 'ਚ ਪਿਆ, ਇੱਕ ਰੂਮ 'ਚ ਪਿਆ। ਅਸੀਂ ਮਿਸ ਨਹੀਂ ਕਰਦੇ ਕੋਈ, ਜੇ ਗੱਲ ਇੱਥੋਂ ਛੱਡੀ ਹੈ ਨਾ ਥੱਲੇ ਵਾਲੇ ਤੱਕ ਜਦ ਤੱਕ ਪਹੁੰਚ ਤੱਕ ਸੁਣਦੇ ਨਹੀਂ। ਯਾਦ ਕਰਨੇ ਕੀ ਕਿਹਾ, ਮੱਲੀ ਨੇ ਕੀ ਕਿਹਾ, ਜਾਂ ਕਿਹੜਾ ਗਾਣਾ ਲਾਇਆ ਜਾਂ ਕਿਹੜਾ ਲਵਾਉਣਾ। ਜੀ ਥੈਂਕ ਯੂ, ਬਹੁਤ ਬਲਵਿੰਦਰ ਜੀ, ਬਹੁਤ ਧੰਨਵਾਦ ਤੇ ਤੁਹਾਡੇ ਮਠਿਆਈ ਲੈ ਕੇ ਆਉਣ ਦੇ ਲਈ, ਮੂੰਹ ਮਿੱਠਾ ਕਰਨ ਦੇ ਲਈ। ਉਹ ਮੈਂ ਧੰਨ ਭਾਗ ਜੀ, ਇਹ ਅਸੀਂ ਬਿਲਕੁਲ ਜੀ ਇਹ ਮੈਂ ਜਿਹੜੇ ਮਿਲ ਕੇਕ ਦੀਆਂ ਗੱਲਾਂ ਕਰਦੇ ਅਸੀਂ ਪਹੁੰਚ ਗਏ ਆ। ਵੇਖੋ ਬਾਹਰ ਵੀ ਬਹੁਤ ਕੁਝ ਪਿਆ ਜੇ, ਲੇਕਿਨ ਇਹ ਦੇਖੋ ਨਾ, ਇਹ ਹੁਣ ਪਿਆਰ ਮਿਠਾਸ ਔਰ ਜਿੱਡੇ ਚਾਹ ਦੇ ਨਾਲ ਮੂੰਹ ਮਿੱਠਾ ਕਰ ਲਓ। ਮੈਂ ਨਹੀਂ, ਪਹਿਲੇ ਅਸੀਂ ਮੇਰਾ ਖਿਆਲ ਬਲਵਿੰਦਰ ਜੀ ਆਏ, ਇੱਕ ਤੇ ਉਮਰ 'ਚ ਵੀ ਸਾਡੇ ਤੋਂ ਵੱਡੇ, ਦੂਜਾ ਇਹਨਾਂ ਦਾ ਪਿਆਰ ਸਤਿਕਾਰ। ਬਲਵਿੰਦਰ ਜੀ ਕੀ ਐਵੇਂ ਵੱਡਾ ਬਣਾਈ ਹੈ। ਚਲੋ ਮੈਂ ਇੱਕ ਵਡਿਆਈ ਕੀਤਾ ਜੀ। ਮਸੂਦ ਜੀ ਵਾਲ ਤੁਹਾਡੇ ਚਿੱਟੇ ਆ ਤੇ ਕਾਲੇ ਉਹਨਾਂ ਦੇ, ਤੇ ਬੁੱਢੇ ਤੋਂ ਹੀ ਉਦਾਂ ਨੂੰ ਆਕੀ ਜਾਂਦੇ ਆ। ਗੱਲ ਇਹ ਹੈ ਮੇਰੇ ਤੇ ਹੋਏ ਰਾਜ ਜੀ ਧੁੱਪੇ ਬਹਿ ਕੇ, ਠੀਕ ਹੈ ਨਾ, ਇਹ ਕੋਈ ਵਡਿਆਈ ਨਾਲ ਨਹੀਂ ਹੋਏ। ਬਲਵਿੰਦਰ ਜੀ ਤੁਹਾਡਾ ਪਹਿਲਾਂ ਤੇ ਬਹੁਤ ਧੰਨਵਾਦ, ਤੁਹਾਡੇ ਰਿਜ਼ਕ 'ਚ ਬਰਕਤ ਦੀ ਢੇਰਾਂ ਸਾਰੀਆਂ ਦੁਆਵਾਂ ਤਾਸਾਂ। ਤੁਸੀਂ ਸ਼ੁਰੂਆਤ ਕਰੋ ਇਸ ਲੰਗਰ ਦੀਆਂ। ਬਾਬਾ ਇਹ ਲੰਗਰ ਹੈ ਜਿਹੜਾ ਇਹਦੇ 'ਚ ਕੋਈ ਕਮੀ ਨਾ ਆਉਣ ਦੇਵੇ ਸਦਾ। ਇਹ ਵਾਹ ਜੀ ਵਾਹ, ਥੈਂਕ ਯੂ, ਬਹੁਤ ਸ਼ੁਕਰੀਆ ਰਾਜੀ। ਹੁਣ ਫਿਰ ਲੱਗੇ ਹੱਥ, ਨਹੀਂ ਤੁਸੀਂ ਵੀ ਪਾਣੀ ਆਉਣ ਡਿਆ। ਨਹੀਂ ਮੈਂ ਫਿਰ ਤੁਹਾਨੂੰ ਬ੍ਰੇਕ ਲੈਣੀ ਪੈਣੀ ਜਿੱਦਾਂ ਫਿਰ ਖਾਣਾ। ਨਹੀਂ ਜੀ, ਬ੍ਰੇਕ ਆਪਾਂ ਲੈਣੀ ਨਹੀਂ ਦੇਣੀ ਆਪਾਂ ਤੁਹਾਨੂੰ। ਲਓ ਜੀ, ਬਲਵਿੰਦਰ ਜੀ ਦੇ ਧੰਨਵਾਦ ਦੇ ਨਾਲ ਔਰ ਰਿਜ਼ਕ 'ਚ ਬਰਕਤਾਂ ਦੀ ਹੈ ਜੀ। ਲਓ ਜੀ, ਮੂੰਹ ਮਿੱਠਾ ਕਰ ਦਿਓ ਜੀ। ਰਾਜੀ ਹੈ, ਲਓ ਜੀ, ਪੜੋ ਜੀ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਆ ਦੇਖ ਲਓ ਤੁਸੀਂ ਲਾਈਵ ਮਠਿਆਈ ਖਾਂਦੇ ਵੀ ਦੇਖੀ ਜਾਂਦੇ, ਨਾਲੇ ਸੁਣੀ ਜਾਂਦੇ ਆ। ਮੌਜਾਂ ਕਦੀ ਲੱਗਣੀਆਂ ਹੁੰਦੀਆਂ ਨਸੀਬਾਂ ਨਾਲ ਇਹ ਘੜੀਆਂ। ਦੇਖੋ ਉਦਾਂ ਦਾ ਬੈਨ ਆ ਅੰਦਰ ਖਾਣਾ। ਅੱਜ ਪਰ ਅੱਜ ਦੇ ਦਿਨ ਤੁਹਾਨੂੰ ਕਰਤੀ ਜੀ, ਕਿਉਂਕਿ ਆਪ ਹੀ ਛਕਣ ਲੱਗੇ ਅਸੀਂ ਨਾਲ। ਤੇ ਬਹੁਤ ਸ਼ੁਕਰੀਆ ਬਲਵਿੰਦਰ ਜੀ, ਬੜੀ ਮਿਹਰਬਾਨੀ। ਆਪਾਂ ਬ੍ਰੇਕ ਲਾ ਕੇ ਬਾਹਰ ਨਹੀਂ, ਆਪਾਂ ਜਿੱਦਾਂ ਲਾਈਨਾਂ ਲੱਗੀਆਂ ਬ੍ਰੇਕ ਦੇ ਅੱਜ ਵੈਸੇ ਮੈਂ ਕਹਿਣ ਡਿਆ ਸਾਡੀ ਟਾਵੀ ਚੱਲਣ ਡਈ। ਬਿਲਕੁਲ। ਤੇ ਆਪਾਂ ਅਗਲੇ ਕਾਲਰਸ ਵੱਲ ਵੀ ਵਧਦੇ ਆ। ਆਪਣੇ ਨਾਲ ਇਸ ਟਾਈਮ ਮਸੂਦ ਜੀ ਜੁੜ ਚੁੱਕੇ ਨੇ, ਖਾਦਮ ਜੁਐਲਰਸ ਵਾਲੇ। ਉਹ ਵੀ ਆਪਣੇ ਨਾਲ ਪਿਛਲੇ ਸਾਲ ਤੋਂ ਜਿਹੜੇ ਉਹ ਜੁੜੇ ਨੇ, ਤੇ ਆਓ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਆ। ਤੇ ਹਾਂਜੀ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ। ਜੀ ਰਾਹਤ ਸਾਹਿਬ, अस्सलाम वालेकुम, जी आयन ਨੂੰ। ਹਾਂਜੀ ਵਾਲੇਕੁਮ ਸਲਾਮ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਥੈਂਕ ਯੂ ਜੀ, ਥੈਂਕ ਯੂ। ਸਾਡੇ ਵੱਲੋਂ ਬਹੁਤ ਲੱਖ ਮੁਬਾਰਕਾਂ ਜੀ। ਤੁਹਾਡਾ ਮਾਸ਼ਾਅੱਲਾ ਪ੍ਰੋਗਰਾਮ ਬਹੁਤ ਵਧੀਆ ਜਾ ਰਿਹਾ, ਤੁਸੀਂ ਬਹੁਤ ਹਾਰਡ ਵਰਕ ਕਰ ਰਹੇ ਹੋ। ਥੈਂਕ ਯੂ। ਅਗੇਨ ਸਾਰਿਆਂ ਨੂੰ ਬਹੁਤ ਮੁਬਾਰਕਾਂ ਸਾਡੇ ਵੱਲੋਂ। ਬੜੀ ਮੁਹੱਬਤ ਤੁਸੀਂ ਆਏ ਔਰ ਖੁਸ਼ੀ ਦੀ ਇਸ ਘੜੀ 'ਚ ਸਾਡੇ ਨਾਲ ਸਾਂਝ ਬਣਾਈ। ਰਾਹਤ ਸਾਹਿਬ, ਤੇ ਕੀ ਮਹਿਸੂਸ ਕਰ ਰਹੇ ਜੇ ਕਿ 14 ਵਰਿਆਂ ਦੀ ਮੁਹੱਬਤ, ਡੁਲਮਾ ਪਿਆਰ ਜਿਹੜਾ ਲੋਕਾਂ ਨੇ ਇਸ ਰੇਡੀਓ ਨੂੰ ਦਿੱਤਾ, ਤੁਸੀਂ
ਜ਼ਾਹਰ ਹੈ ਕਿ ਐਡਵਰਟਾਈਜ਼ਮੈਂਟ ਵੀ ਕਰਦੇ ਜੇ। ਕਿੱਦਾਂ ਦੇਖਦੇ ਜੇ ਤੁਸੀਂ ਪੰਜਾਬੀ ਰੇਡੀਓ USA ਨੂੰ? ਤੁਸੀਂ ਬਲੀਵ ਕਰੋ ਕਿ ਬਹੁਤ ਅੱਛਾ, ਔਰ ਸਾਨੂੰ ਇਸ ਲਈ ਸਾਡੇ ਸਟੋਰ ਤੇ ਆ ਕੇ ਸਪੈਸ਼ਲੀ ਤੁਹਾਡੇ ਤੇ ਪ੍ਰੋਗਰਾਮ ਨੂੰ ਤੇ ਸਾਰਿਆਂ ਨੂੰ ਬਹੁਤ ਅੱਛਾ, ਸਪੈਸ਼ਲੀ ਤੁਹਾਡਾ ਨਾਮ ਲੈ ਕੇ ਔਰ ਤੁਹਾਨੂੰ ਇੰਨਾ ਉਹ ਮਿਸ ਕਰਦੇ ਨੇ ਔਰ ਐਪਰੀਸ਼ੀਏਟ ਕਰਦੇ ਨੇ। ਤੁਹਾਡਾ ਪ੍ਰੋਗਰਾਮ ਬਹੁਤ ਹੀ ਮਿਸ ਕਰਦੇ ਨੇ ਔਰ ਤੁਸੀਂ ਵਰਕ ਕਰ ਰਹੇ ਹੋ ਸਾਰੀ ਪੂਰੀ ਟੀਮ, ਉਹਦੇ ਤੁਸੀਂ ਹੱਕਦਾਰ ਹੋ। ਮੁਬਾਰਕਾਂ ਦਿਓ ਪੂਰੀ ਤੁਹਾਨੂੰ ਟੀਮ ਨੂੰ, ਤੁਹਾਡੇ CEO ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ, ਕਿਉਂਕਿ ਜੋ ਤੁਸੀਂ ਕੰਮ ਕਰ ਰਹੇ ਹੋ ਹਰ ਬੰਦਾ ਲਾਈਕ ਕਰ ਰਿਹਾ ਤੁਹਾਡੇ ਕੰਮ ਨੂੰ। ਤੁਹਾਡੀ ਬੜੀ ਬਹੁਤ ਬਹੁਤ ਧੰਨਵਾਦ ਰਾਹਤ ਜੀ। ਬਲੀਵ ਕਰੋ ਕਿ ਕਸਟਮਰ ਆ ਕੇ ਸਾਨੂੰ ਕਹਿੰਦੇ ਨੇ ਕਿ ਜੀ ਤੁਹਾਡੇ ਪ੍ਰੋਗਰਾਮ ਅਸੀਂ ਜਦੋਂ ਵੇਖਦੇ ਹਾਂ ਤੇ ਅਸੀਂ ਤੁਹਾਨੂੰ ਮਿਲਣ ਵਾਸਤੇ ਸਾਡੇ ਸਟੋਰ ਤੇ ਆਉਂਦੇ ਹਾਂ। ਉਸ ਤੋਂ ਬਾਅਦ ਜੋ ਤੁਸੀਂ ਕੰਮ ਕਰ ਰਹੇ ਹੋ ਬਹੁਤ ਵਧੀਆ ਕੰਮ ਕਰ ਰਹੇ ਹੋ। ਧੰਨਵਾਦ ਰਾਹਤ ਸਾਹਿਬ, ਤੁਸੀਂ ਇੰਨਾ ਕੁ ਮਨ ਵਧਾ ਦਿੱਤਾ ਔਰ ਕਹਿ ਲਓ ਕਿ ਜਜ਼ਬੇ ਨੂੰ ਸ਼ਾਬਾਸ਼ੀ ਥਪਕੀ ਦੇ ਦਿੱਤੀ ਹੈ। ਤੁਹਾਡੇ ਵਾਸਤੇ ਦਿਲੋਂ ਦੁਆਵਾਂ ਨਿਕਲ ਰਹੀਆਂ ਔਰ ਬੜੀ ਬੜੀ ਮਿਹਰਬਾਨੀ ਕਿ ਖੁਸ਼ੀ ਦੇ ਅੱਜ ਇਸ ਦਿਨ ਤੇ ਸਾਨੂੰ ਯਾਦ ਕੀਤਾ ਤੁਸੀਂ। ਹਾਂਜੀ ਨਹੀਂ ਦੇਖੋ ਜੀ, ਦੇਖੋ ਤੇ ਤੁਹਾਡਾ ਹੱਕ ਬਣਦਾ, ਲੋਕ ਤੁਹਾਨੂੰ ਯਾਦ ਕਰਦੇ ਨੇ। ਤੁਸੀਂ ਕੋਈ ਵੀ ਬੰਦਾ ਕੋਈ ਵੀ ਕੰਮ ਅੱਛਾ ਕਰਦਾ ਹੈ ਤੇ ਉਹਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਆਟੋਮੈਟਿਕਲੀ ਉਹਨੂੰ ਲੋਕ ਯਾਦ ਕਰਦੇ ਨੇ। ਤੇ ਸਾਡੇ ਕੋਲ ਤੁਹਾਡੇ ਸੁਨਾਹ ਆਏ ਨੇ ਤੇ ਸਾਡਾ ਕੰਮ ਕਿ ਤੁਹਾਨੂੰ ਦੱਸਣਾ, ਅਗਰ ਮਾੜਾ ਵੀ ਹੋਵੇ ਤੇ ਬੰਦੇ ਨੂੰ ਦੱਸਣਾ ਚਾਹੀਦਾ ਤੇ ਅੱਛਾ ਤੇ ਉਹ ਵੀ ਦੱਸਣਾ ਚਾਹੀਦਾ। ਥੈਂਕ ਯੂ ਸੋ ਮਚ। ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਜਿਸ ਤੁਸੀਂ ਕੰਮ ਕਰਦੇ ਰਹੇ ਹੋ, ਰੱਬ ਕਰੇ ਤੁਸੀਂ ਇਸੇ ਤਰ੍ਹਾਂ ਕਰਦੇ ਰਹੋ ਔਰ ਇਸੇ ਤਰ੍ਹਾਂ ਹੀ ਤੁਹਾਡਾ ਵਧੀਆ ਕੰਮ ਲੋਕ ਲਾਈਕ ਕਰਦੇ ਰਹੇ। ਬਹੁਤ ਸ਼ੁਕਰੀਆ ਸੋ ਮਚ ਰਾਹਤ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਇਹ ਸਨ ਖਾਦਿਮ ਜਿਊਲਰਸ ਤੋਂ ਰਾਹਤ ਸਾਹਿਬ, ਜਿਨ੍ਹਾਂ ਨੇ ਆ ਕੇ ਸਾਡੀਆਂ ਖੁਸ਼ੀਆਂ ਨੂੰ ਦੁਣਾ ਕਰ ਦਿੱਤਾ। ਧੰਨਵਾਦ ਜੀ ਇਹਨਾਂ ਦਾ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ ਇਹਨਾਂ ਦੇ, ਧੰਨਵਾਦ ਜੀ। ਤੇ ਆਪਣੇ ਜਿਹੜੇ ਅਗਲੇ ਕਾਲਰ ਆ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਕੁਲਬੀਰ ਜੀ, ਹਾਂਜੀ ਕੁਲਬੀਰ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ ਕੁਲਬੀਰ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਵੈਲਕਮ ਟੂ ਦ ਸ਼ੋ, ਵੈਲਕਮ ਟੂ ਦ ਪ੍ਰੋਗਰਾਮ ਜੀ। ਮੱਲੀ ਸਾਹਿਬ ਥੈਂਕ ਯੂ ਜੀ। ਮੈਂ ਰਾਜਕਰਨਵੀਰ ਜੀ ਅੱਗੇ ਵੀ ਆਇਆ ਸੀ, ਬੇਨਤੀ ਕਰਨੀ ਸੀ ਇੱਕ ਸਰੋਤਿਆਂ ਨੂੰ। ਜੀ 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 ਦੱਸੋ ਜੀ। ਮੇਰੇ ਵੱਲੋਂ ਇੱਕ ਰਿਕੁਐਸਟ ਹੈ, ਬੇਨਤੀ ਹੈ ਜੀ ਸਾਰੇ ਭੈਣ ਭਰਾਵਾਂ ਨੂੰ, ਕਿਉਂਕਿ ਜਿਹੜਾ ਆਪਾਂ ਪ੍ਰੋਗਰਾਮ ਸੁਣਦੇ ਆ ਨਾ, ਜਿਵੇਂ ਮਿੰਟੂ ਦਾ ਜਾਂ ਅਪਡੇਟ ਅਮਰੀਕਾ ਜਾਂ ਹੋਰ ਬੜੇ ਖਾਸ ਪ੍ਰੋਗਰਾਮ ਨੇ, ਉਹਨਾਂ ਨੂੰ ਤੁਸੀਂ YouTube ਤੇ ਜਾ ਕੇ ਨਾ ਤੇ ਪਲੀਜ਼ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਉੱਥੇ ਮੈਂ ਜਾ ਕੇ ਮੈਂ ਲਾਈਕਸ ਦੇਖਦਾ ਤੇ ਬਹੁਤ ਥੋੜੇ ਜਿਹੇ ਹੁੰਦੇ ਆ ਯਾਰ। ਕੋਈ ਨਹੀਂ, ਤੇ ਉਹ ਇਸ ਤਰ੍ਹਾਂ ਨਹੀਂ ਚਾਹੀਦਾ, ਕਿਉਂਕਿ ਇੰਨੀ ਕਾਲਸ ਮੈਂ ਵੇਖੋ 45 ਮਿੰਟ ਹੋਲਡ ਕੀਤਾ ਸੈਕੰਡ ਟਾਈਮ ਕਾਲ ਕਰਨ ਵਾਸਤੇ। ਮੈਂ ਕਿਹਾ ਕਿੰਨੇ ਭੈਣ ਭਰਾਵਾਂ ਦਾ ਪਿਆਰ ਹੈ। ਪਰ ਇੱਕ ਛੋਟੀ ਜਿਹੀ ਬੇਨਤੀ ਆ, ਕਿਉਂਕਿ ਉੱਥੇ ਜਾ ਕੇ ਜ਼ਰੂਰ, ਚਾਹੇ ਤੁਸੀਂ ਲਾਈਵ ਸੁਣਦੇ ਹੋ ਪਰ YouTube ਤੇ ਜਾ ਕੇ ਇੱਕ ਲਾਈਕ ਜਾਂ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਜੋ ਵੀ ਤੁਹਾਡਾ ਉੱਥੇ ਦਿਲ ਕਰਦਾ। ਕਿੰਨੀ ਮਿਹਨਤ ਕਰਦੇ ਆ ਸਾਰੇ ਜਣੇ ਆਪਣਾ, ਤੁਸੀਂ ਇਹ ਸੋਚੋ ਗੱਲ। ਸੌਰੀ ਮੈਨੂੰ ਨਾ ਆਨ 에ਅਰ ਆਉਣ ਕੋਈ ਗੱਲ ਨਹੀਂ ਕੁਲਵੀਰ ਜੀ, ਕੋਈ ਨਹੀਂ, ਤੁਸੀਂ ਗੱਲ ਸੋਹਣੀ ਕਰ ਗਏ ਜੀ। ਧੰਨਵਾਦ ਤੁਹਾਡਾ, ਥੈਂਕ ਯੂ ਤੁਹਾਡਾ। ਨਹੀਂ ਤੇ ਬਾਕੀ ਜਿਹੜੇ 14ਵੇਂ ਜਨਮ ਦਿਨ ਤੇ ਮੇਰੇ ਵੱਲੋਂ ਟਰੱਕ ਭਰ ਕੇ ਵਧਾਈਆਂ ਜੀ। ਥੈਂਕ ਯੂ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਹਾਂ ਥੈਂਕ ਯੂ ਜੀ। ਮੈਂ ਬੜੀ ਹਿੰਮਤ ਕਰਕੇ ਕਾਲ ਕਰਦਾ ਹਾਂ। ਨਹੀਂ ਬਹੁਤ ਧੰਨਵਾਦ ਜੀ। ਜਮ ਆਓ ਜੀ, ਤੁਹਾਡਾ ਆਪਣਾ ਰੇਡੀਓ ਆਉਂਦੇ ਰਿਹਾ ਕਰੋ, ਸੁਝਾਅ ਲਿਆਉਂਦੇ ਰਿਹਾ ਕਰੋ। ਸ਼ੁਕਰੀਆ, ਥੈਂਕ ਯੂ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਇਸੇ ਮੌਕੇ ਦੇ ਉੱਤੇ ਨਾਲ ਹੀ ਕਹਿ ਦਈਏ, ਕਿਉਂਕਿ ਜਿੱਦਾਂ ਪਹਿਲਾਂ ਵੀ ਸਵੇਰੇ ਅਸੀਂ ਗੱਲ ਕਰਕੇ ਗਏ ਸੀਗੇ ਵੀ ਕਿਸ ਤਰੀਕੇ ਦੇ ਨਾਲ ਭਾਰਤ ਵਾਲਿਆਂ ਨੇ ਆਪਣਾ ਜਿਹੜਾ ਮੇਨ ਸੋਸ਼ਲ ਮੀਡੀਆ ਚੈਨਲ ਆ ਉੱਥੇ ਬੰਦ ਕੀਤਾ ਹੋਇਆ ਆ। ਉਸ ਦੇ ਮੁਤਲਕ ਉਸ ਦੇ ਕਰਕੇ ਇੱਕ ਆਪਾਂ ਜਿਹੜਾ ਵਿਸ਼ੇਸ਼ ਸ਼ੁਰੂ ਕੀਤਾ ਹੈ ਨਵਾਂ ਜਿਹੜਾ ਚੈਨਲ, ਜਿਹੜਾ ਸਿਰਫ ਤੇ ਸਿਰਫ ਜਿਹੜਾ ਪੰਜਾਬ ਭਾਰਤ ਲਈ ਉਦਾਂ ਦਾ ਚੱਲਦਾ ਸਾਰੇ ਪਾਸੇ ਆ, ਪੰਜਾਬੀ TV USA। ਜੇ ਤੁਸੀਂ YouTube ਤੇ ਜਾਓਗੇ ਜਾਂ ਤੁਸੀਂ ਜਿਹੜਾ Facebook ਤੇ ਜਾਓਗੇ, ਜਿਹੜੇ ਇੱਥੇ ਵੀ ਪੰਜਾਬੀ ਰੇਡੀਓ USA ਨਾਲ ਵੀ ਜੁੜੇ, ਉਹ ਆਪਣੇ ਜਿਹੜੇ ਪੰਜਾਬ 'ਚ ਸੱਜਣ ਸਨੇਹੀ ਆ ਉਹਨਾਂ ਨੂੰ ਜਿਹੜਾ ਭਾਰਤ ਵਿੱਚ ਜਿਹੜੇ ਨੇ ਉਹਨਾਂ ਨੂੰ ਦੱਸੋ, ਤਾਂ ਜੋ ਉੱਥੇ ਜਾ ਕੇ ਪੰਜਾਬੀ TV USA ਦੇ ਪੇਜ ਦੇ ਨਾਲ, YouTube ਚੈਨਲ ਦੇ ਨਾਲ ਜਿਹੜਾ ਜੁੜ ਸਕਣ, ਤਾਂ ਜੋ ਉੱਥੇ ਤੱਕ ਵੀ ਇਹ ਜਿਹੜਾ ਕੰਟੈਂਟ ਆ ਉਹਨਾਂ ਨੂੰ ਪਹੁੰਚਦਾ ਰਹੇ। ਕਿਉਂਕਿ ਪੰਜਾਬੀ ਰੇਡੀਓ USA ਦਾ ਅਫੀਸ਼ੀਅਲ ਪੇਜ ਤੇ ਭਾਰਤੀ ਸਰਕਾਰ ਵੱਲੋਂ ਬੈਨ ਕੀਤਾ ਗਿਆ, ਬਲੌਕ ਕੀਤਾ ਗਿਆ। ਸੋ ਇਹ ਆਲਟਰਨੇਟਿਵ ਹੈ। ਇਹ ਜ਼ਰੂਰ ਆਪਣੇ ਅਜ਼ੀਜ਼ ਰਿਸ਼ਤੇਦਾਰ ਭੈਣ ਭਰਾ ਨੇ ਜਿਹੜੇ, ਉਹਨਾਂ ਨੂੰ ਇਸ ਬਾਰੇ ਦੱਸੋ ਜੀ ਕਿ ਪੰਜਾਬੀ TV USA ਜੁਆਇਨ ਕਰੋ। ਜੀ ਜੀ ਬਿਲਕੁਲ ਬਿਲਕੁਲ। ਤੇ ਆਪਣੇ ਅਗਲੇ ਕਾਲਰ ਨੇ ਜਸਪਾਲ ਵਿਰਕ ਜੀ। ਹਾਂਜੀ ਜੀ ਆਇਆਂ ਨੂੰ ਜੀ ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ ਜੀ। ਰਾਜਕਰਨ ਜੀ ਸਤਿ ਸ਼੍ਰੀ ਅਕਾਲ, ਪ੍ਰਵੀਨ ਜੀ ਤੇ ਮਸੂਦ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਪੰਜਾਬੀ ਰੇਡੀਓ ਦੀ ਪੂਰੀ ਟੀਮ ਨੂੰ ਸਾਡੇ ਵੱਲੋਂ ਤਹਿ ਦਿਲੋਂ ਵਧਾਈਆਂ। ਥੈਂਕ ਯੂ, ਥੈਂਕ ਯੂ। ਤੇ ਪ੍ਰੋਗਰਾਮ ਸਾਰੇ ਹੀ ਬਹੁਤ ਵਧੀਆ ਨੇ। ਪੰਜਾਬੀ ਰੇਡੀਓ ਤੇ ਹਾਸਿਆਂ ਨੂੰ ਬਹੁਤ ਖਿਲਾਰਿਆ ਤੇ ਦਿਲ ਸਭ ਦੇ ਮੋਹ ਲਏ ਨੇ। ਕੀ ਬਾਤ ਹੈ। ਪੰਜਾਬੀ ਰੇਡੀਓ ਨੇ ਹਾਸਿਆਂ ਨੂੰ ਬਹੁਤ ਖਿਲਾਰਿਆ ਤੇ ਦਿਲ ਸਾਡੇ ਮੋਹ ਲਏ ਨੇ। ਅੰਤਾਸ਼ਰੀ
ਮੱਲੀ ਸਾਹਿਬ ਤੇ ਰਾਣੀ ਭੈਣ ਜੀ ਨੇ ਬਹੁਤ ਸ਼ਿੰਗਾਰਿਆ ਤੇ ਦਿਲ ਸਾਡੇ ਮੋਹ ਲੈ। ਥੈਂਕ ਯੂ ਜੀ, ਥੈਂਕ ਯੂ, ਧੰਨਵਾਦ ਤੁਹਾਡਾ। ਤੇ ਚਲੋ ਜੀ, ਇੰਨੀਆਂ ਲਾਈਨਾਂ ਨੇ, ਬਹੁਤ ਵਧੀਆ ਜੀ। ਸਿਰ ਮੱਤੇ ਜੀ, ਇਹ ਵੀ ਬਹੁਤ ਨੇ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਥੈਂਕ ਯੂ। ਮਾਣ ਸਾਡਾ ਵਧਾਇਆ। ਪ੍ਰਵੀਨ ਜੀ ਦੇ ਹੋਸਟ ਦਾ ਇੰਨਾ ਵਧੀਆ ਪ੍ਰੋਗਰਾਮ ਹੁੰਦਾ ਨਾ, ਜਦੋਂ ਗਾਣਿਆਂ ਦਾ ਸੁਣਾਉਂਦੇ ਨੇ, ਇੱਕ ਇੱਕ ਗਾਣੇ ਦੀ ਡਿਟੇਲ ਤੇ ਪਲੱਸ ਕਿੰਨੇ ਵਿਊ ਨੇ, ਕਿਹਦਾ ਗਾਇਆ, ਕਦੋਂ ਦਾ ਲਿਖਿਆ ਹੋਇਆ ਤੇ ਕਿੰਨੇ ਲਿਖਿਆ, ਬਹੁਤ ਹੀ ਵਧੀਆ ਇਹਨਾਂ ਦੀ ਹੁੰਦੀ ਹੈ ਹੋਸਟ। ਸਾਡੇ ਪੰਜਾਬੀ ਰੇਡੀਓ ਦੇ ਵੇਖੋ, ਸਭ ਤੋਂ ਛੋਟੀ ਬੱਚੀ ਤੇ ਸਭ ਤੋਂ ਵੱਡੇ ਉੱਤੇ ਖਾਲਸਾ ਜੀ, ਵੇਖੋ ਕਿੰਨੇ ਪਰਿਵਾਰ ਦੇ ਮੈਂਬਰ ਨੇ ਸਾਡੇ। ਸ਼ੁਕਰਾਨਾ ਰੱਬ ਬਰਕਤਾਂ ਚ ਰੱਖੇ ਸਰ। 2 ਸਾਲ ਤੋਂ ਲੈ ਕੇ ਤੇ ਕਿੱਥੋਂ ਤੱਕ ਸਾਰੇ ਹੀ ਸਾਡੇ ਹੋਸਟ, ਔਰ ਬਹੁਤ ਵਧੀਆ, ਸਾਰਿਆਂ ਵਾਸਤੇ ਬਹੁਤ ਵਧੀਆ। ਤੇ ਇੱਕ ਹੋਰ ਨਿੱਕੀ ਜੀ ਹੈਗੀ ਗੱਲ, ਤੇ ਪਿਛਲੇ ਫਰਾਈਡੇ ਨੂੰ ਹੀ ਰਾਣੀ ਭੈਣ ਜੀ ਤੇ ਬਲਵਿੰਦਰ ਕੌਰ ਭੈਣ ਜੀ ਕਹਿ ਰਹੇ ਸੀ ਵੀ ਸਾਡਾ ਰੇਡੀਓ 14 ਸਾਲ ਦਾ ਹੋ ਗਿਆ। ਪਹਿਲਾਂ ਹੁਣ ਕਿੰਨਰ ਗਾਰਡਨ ਚ ਗਿਆ, ਫਿਰ ਦੂਸਰੇ ਸਕੂਲ ਚ ਗਿਆ, ਫਿਰ ਤੀਸਰੇ ਚ ਗਿਆ, ਹੁਣ ਉਹ ਚਲਾ ਗਿਆ ਜੀ, ਹੁਣ ਕਾਲਜ ਚ ਜਾਣ ਜੋਗਾ ਹੋ ਗਿਆ, 14 ਸਾਲ ਗ੍ਰੈਜੂਏਟ ਹੋ ਗਿਆ ਜੀ ਹੁਣ। ਹਾਂ, ਮੈਂ ਕਰਨਾ ਵਾ ਕੁਛ ਜਮਾ ਜੀ। ਤੇ ਸਾਡਾ ਪੰਜਾਬੀ ਰੇਡੀਓ ਕਾਲਜ ਚ ਬਹੁਤੀ ਦੇਰ ਵੇਟ ਨਹੀਂ ਕਰਿਆ, ਇਹਨੇ ਆਈਲੈਟਸ ਕਰ ਲਈ, ਇਹਨੇ ਪੂਰੇ ਵਰਲਡ ਚ ਛਾ ਜਾਣਾ। ਰੱਬ ਦਾ ਸ਼ੁਕਰਾਨਾ ਜੀ, ਰੱਬ ਦਾ ਸ਼ੁਕਰਾਨਾ। ਇਹ ਤੁਹਾਡੇ ਵਰਗੇ ਜੀਆਂ ਦੇ ਨਾਲ ਜੁੜਨ ਨਾਲ ਬਰਕਤਾਂ, ਕਿਉਂਕਿ ਆਈਲੈਟਸ ਹੋ ਗਈ ਤੇ ਵੇਖੋ ਪੂਰੇ ਵਰਲਡ ਚ ਅਸੀਂ ਜਿੱਥੇ ਮਰਜ਼ੀ, ਲੋਕਾਂ ਨੇ ਕਹਿਣਾ ਆਜੋ ਵੀਜ਼ਾ ਅਸੀਂ ਦਿੰਨੇ, ਆਜੋ ਵੀਜ਼ਾ ਅਸੀਂ ਦਿੰਨੇ। ਸਾਡੇ ਆਈਲੈਟਸ ਕਰ ਲਈ ਹੁਣ, ਸਾਡੇ ਪੰਜਾਬੀ ਰੇਡੀਓ ਨੇ ਆਈਲੈਟਸ ਕਰ ਲਈ, ਪੂਰੇ 10 ਨੰਬਰ ਲਏ ਨੇ ਪੂਰੇ ਕੰਟਰੀਆਂ ਵਾਸਤੇ ਵੀਜ਼ਾ ਲੈਣ ਵਾਸਤੇ। ਕੀ ਬਾਤ, ਸ਼ੁਕਰੀਆ, ਸ਼ੁਕਰੀਆ, ਥੈਂਕ ਯੂ ਸਾਰਿਆਂ ਨੂੰ। 14 ਸਾਲ ਦੇ 15ਵੇਂ ਦੇ ਹੋਣਗੀਆਂ, ਸਾਰਿਆਂ ਨੂੰ ਲੱਖ ਵਧਾਈਆਂ ਜੀ। ਬਹੁਤ ਸ਼ੁਕਰੀਆ, ਥੈਂਕ ਯੂ, ਧੰਨਵਾਦ ਜੀ, ਮਿਹਰਬਾਨੀ। ਤੇ ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਜਾਈਏ, ਮਸੂਦ ਜੀ, ਵੀ ਪੰਜਾਬੀ ਟੀਵੀ USA ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਫੋਲੋ ਕਰੋ, ਤਾਂ ਜੋ ਜਿਹੜੇ ਸਾਡੇ ਉੱਥੇ ਭਾਈ ਭੈਣ ਹੈਗੇ ਨੇ, ਜਿੱਥੇ ਸਰਕਾਰਾਂ ਨੇ ਸਾਡਾ ਚੈਨਲ ਬੰਦ ਕੀਤਾ ਆ, ਵੀ ਉੱਥੇ ਵੀ ਜਿਹੜਾ ਉਸ ਦੇ ਨਾਲ ਜੁੜ ਸਕਣ। ਬਿਲਕੁਲ ਜੀ। ਇੰਦਰਜੀਤ ਬਰਾੜ ਜੀ, ਹਾਂਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਟੀਮ ਨੂੰ। ਹਾਂਜੀ, USA ਪੰਜਾਬੀ ਰੇਡੀਓ ਦੇ ਸਾਰੇ ਸਮੁੱਚੇ, ਮਤਲਬ ਸਾਰੇ, ਕੋਈ ਮਤਲਬ ਕਹਿ ਲਈਏ ਵੀ ਪੂਰੇ ਟੱਬਰ ਨੂੰ ਬੈਕਫੁੱਟ ਤੇ ਕੋਈ ਨਹੀਂ, ਸਾਰੇ ਅੱਗੇ, ਔਰ ਸਾਰਿਆਂ ਦਾ ਹੀ ਇਹਨਾਂ ਦਿਲੋਂ ਪਿਆਰ ਹੈ ਇਹਨਾਂ। ਜਿਵੇਂ ਮੱਲੀ ਸਾਹਿਬ ਦੀ ਛੋਟੀ ਬੱਚੀ ਆ, ਉਹਨਾਂ ਨੂੰ ਪੁੱਛੀ ਕਿੰਨਾ ਪਿਆਰ ਕਰਦੇ ਹੋ, ਹੱਥ ਖੋਲ ਕੇ ਕਿੰਨਾ ਹੱਥ ਜੋੜੇ ਕਰ ਦਿੰਦੀ ਹੈ, ਵੇਲੇ ਇੰਨਾ ਪਿਆਰ ਕਰਦੀਆਂ ਵਾ। ਤੇ ਉਹ ਸਾਨੂੰ, ਅਸੀਂ ਹੁਣ ਸ਼ਬਦਾਂ ਦੇ ਵਿੱਚ ਉਹ ਗੱਲ ਨੂੰ ਕਹਿ ਨਹੀਂ ਸਕਦੇ, ਕਿ ਸ਼ਬਦ ਹੈ ਨਹੀਂ ਸਾਡੇ ਕੋਲ। ਬਹੁਤ ਵਧੀਆ, ਤੁਸੀਂ ਬੜੇ ਵਡਮੁੱਲੇ ਪ੍ਰੋਗਰਾਮ ਹੁੰਦੇ ਆ, ਔਰ ਜਾਣਕਾਰੀ ਭਰਪੂਰ ਹੁੰਦੇ ਆ, ਤੇ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਔਰ ਸਾਰੀ ਸਮੁੱਚੀ ਟੀਮ ਨੂੰ, ਹਰਜੋਤ ਭਾਜੀ ਹੋਣਾ ਦਾ, ਤੇ ਬਲਵਿੰਦਰ ਕੌਰ ਭੈਣ ਜੀ ਹੋਣਾ ਦਾ, ਤੇ ਰਾਜਕਰਨਵੀਰ ਜੀ, ਮੱਲੀ ਸਾਹਿਬ, ਪ੍ਰਵੀਨ ਸ਼ਰਮਾ ਜੀ, ਸਾਰਿਆਂ ਨੇ ਬਹੁਤ ਵੱਡਾ, ਯਾਨੀ ਕਿ ਕੋਈ ਆਪਾਂ ਕਹਿ ਲਈਏ ਨਾ ਵੀ ਮਿਸ ਕਰ ਗਿਆ ਤਾਂ ਸਮਝੋਗੇ ਵੀ ਯਾਰ ਇਸ ਪੰਜਾਬੀ ਵਾਲੀ ਗੱਲ ਜੀ ਬਣੇ ਨਹੀਂ। ਤੇ ਹੁਣ ਉਹ ਇਹ ਜੀ ਚੈਨ ਬਣੇ ਆ, ਤੇ ਅਸੀਂ ਮਿਸ ਕਰਦੇ ਨਹੀਂ, ਅਸੀਂ ਭਾਉਂਦੀ ਨਾ ਕੋਈ ਕਿਸੇ ਕੰਮ ਕਰਦੇ ਹੋਈਏ, ਫਿਰ ਵੀ ਜਦੋਂ ਜੇ ਮਤਲਬ ਰੇਡੀਓ ਪੰਜਾਬੀ ਹੈ ਨਹੀਂ ਤਾਂ ਮਤਲਬ ਕੁਝ ਨਹੀਂ ਹੈਗਾ। ਧੰਨਵਾਦ ਬਰਾੜ ਸਾਹਿਬ, ਬੜੀ ਬਹੁਤ ਮਾਣ ਦਿੱਤਾ। ਥੈਂਕ ਯੂ ਇੰਦਰਜੀਤ ਜੀ, ਥੈਂਕ ਯੂ। ਰਾਸਤੇ ਜਾਈਏ, ਸਲਾਮਤੀ ਤੰਦਰੁਸਤੀ ਚ ਰੱਖੇ ਜੀ। ਬਿਲਕੁਲ ਮਸੂਦ ਜੀ, ਦੱਸ ਜਾਈਏ, ਜਦੋਂ ਕੋਈ ਵੀ ਕੰਮ ਹੋਵੇ ਨਾ, ਸਾਨੂੰ ਉਹ ਲੱਡੂ, ਅਸੀਂ ਹੁਣ ਲੱਡੂ ਖਾਣੋਂ ਜੀ ਕਰੇ, ਆ ਜਾਓ ਲੱਡੂ ਛਕ ਲਓ ਮਹਾਰਾਜ। ਢੇਰੀਆਂ ਲੱਗ ਗਈਆਂ ਅੱਜ, ਅਸੀਂ ਤੇ ਅੰਦਰ ਰਹਿ ਕੇ ਭਲੇਖੇ ਚ ਰਹੇ, ਬਾਹਰ ਦੇ ਮੌਜਾਂ ਹੀ ਬੜੀਆਂ ਲੱਗੀਆਂ ਜੇ। ਮੈਂ ਦੱਸਦੇ ਜਾਈਏ ਆਪਣੇ ਜਿਹੜੇ ਸਰੋਤਿਆਂ ਦਰਸ਼ਕਾਂ ਨੂੰ ਵੀ ਇੰਦਰਜੀਤ ਬਰਾੜ ਜੀ ਜਦੋਂ ਵੀ ਕੋਈ ਵੀ ਕੰਮ ਹੋਵੇ, ਸਾਨੂੰ ਫਰੈਜ਼ਨੋ ਦੇ ਵਿੱਚ, ਚਾਹੇ ਪੰਜਾਬੀ ਕਲਚਰਲ ਸੈਂਟਰ ਦਾ ਆ ਜਾਂ ਪੰਜਾਬੀ ਰੇਡੀਓ USA ਦਾ ਆ, ਤੇ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਮਦਦ ਕਰਦੇ ਨੇ, ਸੇਵਾ ਦੇ ਵਿੱਚ ਭਿੱਜੇ ਹੁੰਦੇ ਆ। ਬਹੁਤ ਧੰਨਵਾਦ ਇਹਨਾਂ ਦਾ, ਕਬੂਲ ਕਰੇ, ਔਰ ਇਸੇ ਤਰ੍ਹਾਂ ਤੰਦਰੁਸਤੀ ਚ ਰਹਿਣ। ਥੈਂਕ ਯੂ ਸੋ ਮਚ, ਮਾਣ ਬਖਸ਼ਦੇ ਹੋ, ਬਹੁਤ ਬਹੁਤ ਆਪ ਜੀ ਦਾ ਬਹੁਤ ਬਹੁਤ ਤੁਹਾਡਾ ਆਪਣਾ ਖੱਟਿਆ ਜੀ। ਬਿਲਕੁਲ ਜੀ, ਦੇਖੋ ਜੀ, ਦੁਨੀਆ ਦੇ ਵਿੱਚ ਇਦਾਂ ਹੀ ਆ ਜੀ, ਜਿੱਦਾਂ ਤੁਸੀਂ ਕਰੋਗੇ ਉਦਾਂ ਦਾ ਤੁਹਾਨੂੰ ਜਿਹੜਾ ਉਹ ਮਿਲਦਾ ਹੈ, ਤੇ ਤੁਸੀਂ ਪਿਆਰ ਦੇ ਨਾਲ ਮਿਲਦੇ ਆ, ਇਸ ਲਈ ਤੁਹਾਨੂੰ ਵੀ ਸਾਰੇ ਜਾਣੇ ਪਿਆਰ ਨਾਲ ਮਿਲਦੇ ਆ। ਧੰਨਵਾਦ ਇੰਦਰਜੀਤ ਜੀ, ਫਿਰ ਤੋਂ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਪਣੇ ਅਗਲੇ ਕਾਲਰ ਨੇ ਹਰਵਿੰਦਰ ਕੌਰ ਜੀ, ਤੇ ਜੇ ਤੁਸੀਂ ਵੀ ਕਾਲ ਕਰਨਾ ਚਾਹੁੰਦੇ ਹੋ ਤਾਂ ਨੰਬਰ ਹੈ ਜੀ 462 272 52। ਮੈਨੂੰ ਇੱਕ ਮਸਲਾ ਹੋ ਰਿਹਾ ਰਾਜ, ਇਸ ਵੇਲੇ ਦੱਸੋ ਜੀ। ਮੈਂ ਅੱਜ ਕਿਹਾ ਨਹੀਂਗਾ ਟੱਲੀਆਂ ਖੜਕਾ ਦੋ, ਘੰਟੀਆਂ ਵਜਾ ਦੋ, ਫਿਰਕੀਆਂ ਕਮਾ ਦੋ, ਮੇਰਾ ਸਾਹ ਸੋਕਾ ਹੋਇਆ। ਹਨੇਰੀ ਜੀ ਤਾਂ ਹੁਣ ਬਣੀ ਆ ਯਾਰ, ਕੀ ਸਵੇਰ ਦਾ ਮੈਂ ਘੁੱਟ ਕੇ ਬੈਠੀ ਜੀ। ਹਰਵਿੰਦਰ ਜੀ, ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਲੋੜ ਹੀ ਨਹੀਂ ਪਈ ਕਹਿਣ ਦੀ, ਹਨੇਰੀਆਂ ਹੀ ਸਵੇਰ ਦੀਆਂ ਵੱਜੀਆਂ। ਅੱਜ ਟੱਲੀਆਂ ਆਪੇ ਵੱਜੀ ਗਈਆਂ। ਸ਼ੁਕਰਾਨਾ, ਸ਼ੁਕਰਾਨਾ। ਇਹ ਤੁਹਾਡਾ ਪਿਆਰ ਆ ਜੀ, ਸਾਰਿਆਂ ਦਾ, ਸਭ ਦਾ ਪਿਆਰ। ਫਿਰਕੀਆਂ ਵੀ ਘੁੰਮੀ ਗਈਆਂ। ਹਾਂ, ਸਹੀ ਗੱਲ, ਸਹੀ ਗੱਲ। ਏਦਾਂ ਹੀ। ਬਹੁਤ ਸ਼ੁਕਰੀਆ ਜੀ। ਜੀ ਹੋਰ ਮੈਂ ਉਦੋਂ ਦੱਸਿਆ ਨਹੀਂ ਸੀ, ਮੈਂ ਅਮਰੀਕਾ ਵਿੱਚ ਰਹਿੰਦੀ ਆ। ਜੀ ਜੀ, ਹਾਂਜੀ, ਠੀਕ ਹੈ ਜੀ। ਪਹਿਲਾਂ ਮੈਂ ਯੂਨੀਵਰਸਿਟੀ ਚ ਰਹਿੰਦੀ ਸੀ। ਅੱਛਾ, ਯੂਨੀਵਰਸਿਟੀ, ਠੀਕ ਹੈ, ਠੀਕ ਹੈ। ਹਾਂਜੀ, ਮੇਰੀ ਬੇਟੀ ਆਈ, 8 ਸਾਲ ਹੋ ਗਏ ਉਹਨੂੰ ਵੀ ਆਈ ਨੂੰ।
ਫਿਰ ਹੁਣ 2-2.5 ਸਾਲ ਹੋ ਗਏ ਇੱਥੇ ਆਏ ਆਪਣਾ ਮੈਰਿਜਵਿਲ ਆਏ ਨੂੰ। ਮੈਰਿਜਵਿਲ ਨਾਲ ਦਾ ਹੀ ਸ਼ਹਿਰ ਹੈ ਤਾਂ। ਹਾਂਜੀ ਹਾਂਜੀ। ਅੱਛਾ, ਹੁਣ ਮੈਂ ਦੱਸਣ ਲੱਗੀ ਸੀ ਇਹ ਪਹਿਲਾ ਰੇਡੀਓ ਮੈਂ ਲਿਆ ਸੀ ਆਪਣੇ ਆਈ ਵਾਈਫਾਈ, ਉਹ ਲਾਇਆ ਸੀ ਆਪਣੇ ਨੇ ਹਰਵਿੰਦਰ ਨੇ। ਅੱਛਾ, ਵਾਹ। ਹਾਂ, ਤੇ ਉਹ ਹਰਵਿੰਦਰ ਨੇ ਲਾਇਆ ਸੀ, ਉਹ ਕਾਫੀ ਦੇਰ ਚੱਲਿਆ ਮੇਰੇ ਕੋਲੇ 2-3 ਸਾਲ। ਉਸ ਤੋਂ ਬਾਅਦ ਕੀ ਹੋਇਆ ਵੀ ਜਗਤਾਰ ਸਿੰਘ ਗਿੱਲ ਨੇ ਕਿਹਾ ਵੀ ਮਤਲਬ ਸਾਡੇ ਕੋਲ ਚਾਰਜੇਬਲ ਰੇਡੀਓ ਆਏ ਹੋਏ ਆ, ਤੇ ਮੈਂ ਉਹ ਲੈ ਲਿਆ। ਬੜਾ ਵਧੀਆ ਰਿਹਾ ਉਹ ਚੱਲਿਆ ਤਾਂ 6 ਮਹੀਨੇ, ਪਰ ਮਤਲਬ ਮੈਨੂੰ ਵਧੀਆ ਰਿਹਾ। 5-6 ਘੰਟੇ ਉਹ ਚੱਲ ਜਾਂਦਾ ਸੀ। ਅੱਛਾ, ਬਾਅਦ ਚ ਪਤਾ ਨੀ ਕੀ ਨੁਕਸਾ ਆਇਆ ਤੇ ਉਹ ਚਾਰਜ ਕਰਨੋਂ ਹਟ ਗਿਆ। ਉਸ ਤੋਂ ਬਾਅਦ ਮੈਂ 2 ਰੇਡੀਓ ਇਕੱਠੇ ਲੈ ਲਏ ਤੇ ਪਰ ਉਹ ਹੁਣ ਚਾਰਜ ਨਹੀਂ ਹੁੰਦਾ। ਰੇਡੀਓ ਚੱਲਦਾ ਪਰ ਚਾਰਜ ਨਹੀਂ ਹੁੰਦਾ। ਇਹ ਟੈਕਨੀਕਲ ਟੀਮ ਤੱਕ ਅਸੀਂ ਅਪਣਾਉਂਦੇ ਹਾਂ, ਤੁਹਾਡੇ ਨਾਲ ਆਪ ਰਾਬਤਾ ਕਰਕੇ ਸੰਪਰਕ ਕਰਦੇ ਹਾਂ। ਹਾਂਜੀ, ਇਹ ਦੇਖੋ ਮੌਕਾ ਹੁੰਦਾ ਹੈ ਇਦਾਂ ਦੀਆਂ ਚੀਜ਼ਾਂ ਦਾ। ਮੈਨੂਫੈਕਚਰਿੰਗ ਹੈ ਨਾ ਰਾਜੀ, ਔਰ ਸਾਰੀ ਜ਼ਾਹਿਰ ਹੈ ਟੈਕਨੀਕਲ ਡਿਫਿਕਲਟੀ ਕਿਤੇ ਵੀ। ਠੀਕ ਹੈ, ਕੰਟੇਨਰ ਆਇਆ ਉਹਦੇ ਵਿੱਚੋਂ ਹੁਣ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੈੱਟ ਨੇ, ਤੇ ਇੱਕ ਅੱਧਾ ਕਿਤੇ ਕੋਈ ਦੱਬ ਪੈ ਗਿਆ, ਕੋਈ ਮਸਲਾ ਹੋ ਸਕਦਾ ਹੈ, ਪਰ ਅਸੀਂ ਉਹਨੂੰ ਵੀ ਔਨ ਕਰਨੇ ਆ ਕਿਉਂਕਿ ਸਾਡੇ ਵਾਸਤੇ ਤੁਸੀਂ ਮਾਣਯੋਗ ਜੇ, ਤੁਸੀਂ ਹੈ ਜੇ, ਤੁਸੀਂ ਸੁਣਦੇ ਜੇ ਤੇ ਵਡਿਆਈਆਂ। ਬਹੁਤ ਸ਼ੁਕਰੀਆ, ਸੋ ਧੰਨਵਾਦ ਤੁਹਾਡਾ। ਤੁਸੀਂ ਬਾਅਦ ਦੇ ਵਿੱਚ ਕਾਲ ਕਰ ਲੈਣਾ ਚਾਹੇ ਕੱਲ ਨੂੰ, ਜੀ ਆਓ ਫਿਰ ਕਾਲ ਕਰਕੇ ਤੁਸੀਂ ਇਹ ਮਸਲਾ ਦੱਸੋ, ਉਹਦਾ ਹੱਲ ਨਿਬੇੜਨਾ ਜੀ। ਕਰਦੇ ਹਾਂ ਜੀ, ਜ਼ਰੂਰ ਕਰਦੇ ਹਾਂ। ਤੇ ਆਪਣੇ ਅਗਲੇ ਮਸੂਦ ਜੀ ਕਾਲਰ ਨੇ ਪ੍ਰਗਟ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਇੱਕ ਵਾਰੀ 14 ਸਾਲਾਂ ਦੀਆਂ 14 ਲੱਖ ਵਧਾਈਆਂ ਦੇਣਾ। ਥੈਂਕ ਯੂ, ਧੰਨਵਾਦ। ਚਲੋ, ਮਿਹਰਬਾਨੀ ਪ੍ਰਗਟ ਸਿੰਘ ਜੀ, ਬੜੀ ਮਿਹਰਬਾਨੀ। ਤੇ ਮੈਨੂੰ 11-12 ਸਾਲ ਹੋ ਗਏ ਆ ਤੁਹਾਡੇ ਤੋਂ ਬਹੁਤ ਕੁਝ ਸਿੱਖ ਕੇ, ਤੇ ਮੈਂ ਵੀ ਤੁਹਾਡੇ ਕਦੀ ਕਾਲ ਕਰ ਲੈਣਾ, ਕਿੰਨੇ ਜੋਗਾ ਹੋ ਗਿਆ ਨੇ, ਤੇ ਮੈਨੂੰ ਨਹੀਂ ਪਤਾ ਹੁੰਦਾ ਕਾਲ ਕੀ ਹੁੰਦੀ ਹੈ। ਵੈਲਕਮ ਜੀ, ਵੈਲਕਮ ਜੀ ਆਇਆਂ ਨੂੰ। ਤੁਸੀਂ ਸਭ ਖਜ਼ਾਨਾ ਭਰਪੂਰ ਭਰੇ ਹੋਏ ਆ। ਰੱਬ ਦਾ ਸ਼ੁਕਰਾਨਾ ਜੀ, ਉਹਦੀ ਜਿਹੜੇ ਬਲਤੇਜ ਪੰਨੂ ਵਾਸਤੇ ਬੜੀਆਂ ਦੁਆਵਾਂ ਕੀਤੀਆਂ, ਹੁਣ ਉਹ ਮੁੱਖ ਮੰਤਰੀ ਦਾ ਰਾਈਟ ਹੈਂਡ ਹੈ, ਉਹਨੂੰ ਆ ਵੇਖ ਕੇ ਕੋਈ ਪੈਦਾ ਲੈ ਲਓ ਜਿਹੜੇ ਸਟੇਸ਼ਨ ਬੰਦ ਹੋਏ ਉੱਥੇ। ਨਹੀਂ ਜੀ, ਨਾ ਅਸੀਂ ਪਹਿਲਾਂ ਸਰਕਾਰ ਨਾਲ ਜੁੜੇ, ਨਾ ਅਸੀਂ ਪਹਿਲਾਂ ਜੁੜੇ, ਨਾ ਹੀ ਹੁਣ ਜੁੜਨਾ। ਨਜ਼ਰੀਆ ਹੈ ਇੱਕ ਇੱਟ ਵਰਗਾ ਜੀ, ਬਈ ਬੰਦਾ ਤੇ ਆਪਣਾ ਰਿਹਾ ਨਾ, ਉਹਦੀਆਂ ਦੁਆਵਾਂ ਜਦੋਂ ਉਹਦੇ ਤੇ ਭੀੜ ਹੀ ਸਾਰੇ ਇੱਥੇ ਦੁਆਵਾਂ ਤੇ ਕਰਦੇ ਰਹੇ ਕਿ ਨਹੀਂ ਆਪਾਂ ਜੀ। ਅਸੀਂ ਦੇਖੋ ਹੱਕ ਦੇ ਨਾਲ ਖਲੋਤੇ ਸਾਂ, ਹੱਕ ਕਿਸੇ ਵੀ ਰੂਪ 'ਚ ਹੈ ਪੰਜਾਬੀ ਰੇਡੀਓ USA ਉਹਦੇ ਨਾਲ। ਨਹੀਂ ਆਹੋ ਉਹ ਹੀ ਨਾ, ਦੇਖੋ ਦੁਆਵਾਂ ਕਰਦੇ ਰਹੇ, ਦੁਆਵਾਂ ਲੱਗੀਆਂ ਭਰੀ ਹੋ ਗਏ, ਉਹ ਜਰੀ ਹੋ ਗਏ। ਉਸ ਤੋਂ ਬਾਅਦ ਸਪੀਡਾਂ ਚੈੱਕ ਕਰੋ ਨਾ ਕਿ ਪਹੁੰਚਾ ਅਪਰੋਚਾਂ ਕਿੱਥੇ ਤੱਕ। ਤੇਰੇ ਤਾਂ ਮਤਲਬ ਮੰਨਦੇ ਜੇ ਨਾ ਕਿ ਪੰਜਾਬੀ ਰੇਡੀਓ USA ਦੀ ਥਪਕੀ ਬੜੀ ਜਾਨਦਾਰ ਹੈ। ਵਾਹ ਜੀ ਵਾਹ, ਬਹੁਤ ਧੰਨਵਾਦ ਪ੍ਰਗਟ ਸਿੰਘ ਜੀ, ਮਿਹਰਬਾਨੀ, ਸ਼ੁਕਰੀਆ, ਥੈਂਕ ਯੂ। ਸਿੱਖੀ ਜਾਣਦੇ ਅਜੇ ਵੀ ਧੰਨਵਾਦ ਤੁਹਾਡਾ ਜੀ। ਬਿਲਕੁਲ ਜੀ, ਸਿੱਖਦੇ ਰਹਿਣਾ ਜੀ ਇੱਕ ਦੂਜੇ ਤੋਂ ਜੀ। ਇਸ ਤਰ੍ਹਾਂ ਬੇਸਨ ਰਾਏ ਜੀ ਨੇ ਜੀ ਸਾਡੇ ਨਾਲ, ਰਾਜ ਜੀ ਬਹੁਤ ਸਾਨੂੰ ਵਧਾਈਆਂ ਦੇ ਰਹੀ ਨੇ, ਮਨਜੀਤ ਕੌਰ ਜੀ, ਔਰ ਬਹੁਤ ਐਪਰੀਸ਼ੀਏਟ ਕੀਤਾ ਇਹਨਾਂ ਨੇ ਸਾਰੀ ਟੀਮ ਨੂੰ। ਜਸਪ੍ਰੀਤ ਕੌਰ ਜੀ ਨੇ, ਇਹਨਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ, ਵਧਾਈਆਂ ਦਿੱਤੀਆਂ। ਪੰਜਾਬੀ ਰੇਡੀਓ USA ਦੇ 14 ਵਰੇ ਪੂਰੇ ਹੋਣ ਤੇ ਬਹੁਤ ਰਾਜ਼ੀਬਾਜ਼ੀ ਜਿਹਾ ਮੈਸੇਜ ਆਇਆ ਗੁਰਦੇਵ ਕੌਰ ਜੀ ਵੱਲੋਂ। ਇਸ ਤੋਂ ਅੱਡ ਇਹਨਾਂ ਨੇ ਵਧਾਈਆਂ ਵੀ ਦਿੱਤੀਆਂ, ਐਪਰੀਸ਼ੀਏਟ ਵੀ ਕੀਤਾ ਸਭ ਨੂੰ। ਮੈਂ ਅਗਰ ਗਲਤ ਨਹੀਂ ਤੇ ਬਲਤੀ ਪੌਲ, ਇਹਨਾਂ ਨੇ ਵੀ। ਬਲੈਤੀ ਪੌਲ ਜੀ, ਅੱਛਾ ਜੀ, ਇਹ ਸਾਡੇ ਯੂਨੀਵਰਸਿਟੀ ਤੋਂ ਬਹੁਤ ਹਰ ਵਾਰੀ ਸਾਨੂੰ ਉੱਥੇ ਮਿਲਦੇ ਹੁੰਦੇ ਆ। ਇਹ ਬੀਬੀ ਜੀ ਨੇ ਜੀ, ਇਹਨਾਂ ਨੇ ਵੀ ਪੂਰੀ ਮੁਹੱਬਤ ਆ ਜਿਹੜੀ ਉਹ ਨਿਛਾਵਰ ਕੀਤੀ ਹੈ, ਦੇਖ ਵੀ ਰਹੇ ਨੇ ਸਾਨੂੰ, ਸੋਸ਼ਲ ਮੀਡੀਆ ਰਾਹੀਂ ਜੁੜੇ ਹੋਏ ਨੇ ਸਾਡੇ ਨਾਲ, ਔਰ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੱਤੀਆਂ, ਅੱਜ ਦੇ ਦਿਨ ਦੀਆਂ ਵਧਾਈਆਂ ਦਿੱਤੀਆਂ। ਸਰੋਤਿਓ, ਤੁਸੀਂ ਸਾਡੀ ਜਿਹੜੀ ਸਪੈਸ਼ਲ ਮੈਰਾਥਨ ਸੈਲੀਬ੍ਰੇਸ਼ਨ ਟਰਾਂਸਮਿਸ਼ਨ ਹੈ, ਇਹਨੂੰ ਸਿਰਫ ਰੇਡੀਓ ਤੇ ਸੁਣ ਹੀ ਨਹੀਂ ਰਹੇ, ਨਾਲ ਸਾਡੇ ਫੇਸਬੁੱਕ ਪੇਜ, ਸਾਡੇ YouTube ਚੈਨਲ ਦੇ ਉੱਤੇ, ਇੰਸਟਾਗ੍ਰਾਮ ਤੇ ਤੁਸੀਂ ਸਾਨੂੰ ਦੇਖ ਵੀ ਰਹੇ ਜੀ। ਬਿਲਕੁਲ ਜੀ, ਇਹਦੇ ਵਿੱਚ ਕੁਝ ਹੋਰ ਜਿਹੜੇ ਸਾਡੇ ਆਨਲਾਈਨ ਸਰੋਤੇ ਦਰਸ਼ਕ ਆ, ਉਹਨਾਂ ਨੂੰ ਵੀ ਆਪਾਂ ਜੋੜ ਲਈਏ। ਰਣਦੀਪ ਸਰੋਇਆ, ਗੁੱਡੂ ਗਰੇਵਾਲ, ਜਰਨੈਲ ਬੋਇਲ, ਵਿਕਰਮਜੀਤ ਜੋਸਨ, ਅਰਵਿੰਦਰ ਸਹੋਤਾ, ਮਨਜੀਤ ਕੌਰ, ਜਸਪ੍ਰੀਤ ਕੌਰ, ਹਰਬੰਸ ਸਿੰਘ ਹੁੰਜਣ, ਸ਼ਰਨ ਕੌਰ, ਸੰਜੀਵ ਸ਼ਰਮਾ, ਰੁਪਿੰਦਰ ਤੱਖਰ, ਗੁਰਦੇਵ ਕੌਰ, ਜਗਦੀਪ ਸਿੰਘ, ਬਲੈਤੀ ਪੌਲ ਜੀ, ਇੰਦਰਜੀਤ ਗਰੇਵਾਲ, ਚੰਦ ਸਿੰਘ ਸਰਾਂ, ਅਮਰੀਕ ਸਿੰਘ, ਗਗਨਦੀਪ, ਗੁਰਵਿੰਦਰ ਸਿੰਘ, ਕੋਮਲ ਤੇ ਗੁਰਬਚਨ ਸਿੰਘ ਜੀ। ਅਸੀਂ ਇਹਨਾਂ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਧੰਨਵਾਦ ਜਿਹੜਾ ਉਹ ਕਰਦੇ ਆ ਜੀ। ਦੇਖੋ, ਬਾਕੀਆਂ ਦੇ ਨਾਲੋਂ ਕਈ ਵਾਰੀ ਨਾ ਡਿਫਰੈਂਸ ਕੀ ਜਿਹੜਾ ਉਹ ਰਹਿੰਦਾ ਆ, ਬਹੁਤ ਸਾਰੇ ਲੋਕ ਜਿਹੜੇ ਕਈ ਵਾਰੀ ਨਾ ਜਿੱਦਾਂ ਦਾ
ਥੋੜਾ ਨਾਮ ਬਣ ਜਾਂਦਾ, ਉਹ ਲੋਕਾਂ 'ਚ ਜਾਣ ਤੋਂ ਗੁਰੇਜ਼ ਕਰਦੇ ਨੇ। ਸਾਡਾ ਇਹ ਕੋਸ਼ਿਸ਼ ਹੁੰਦੀ ਵੀ ਅਸੀਂ ਵੱਧ ਤੋਂ ਵੱਧ ਸਾਡੇ ਜਿਹੜੇ ਸਰੋਤੇ ਆ, ਕਮਿਊਨਿਟੀ ਆ, ਉਹਦੇ ਵਿੱਚ ਵਿਚਰੀਏ, ਉਹਨਾਂ ਨੂੰ ਮਿਲੀਏ। ਅਸੀਂ ਤਾਂ ਹੀ ਤੁਹਾਡੇ ਨਾਲ ਰੂਬਰੂ ਹੁੰਦੇ ਆ। ਜਿਹੜਾ ਮਰਜ਼ੀ ਪ੍ਰੋਗਰਾਮ ਹੋਵੇ, ਕਿਤੇ ਵੀ ਹੋਵੇ, ਅਸੀਂ ਉਸ ਨੂੰ ਵੱਧ ਤੋਂ ਵੱਧ ਇੱਕ ਤਾਂ ਕਵਰ ਕਰਦੇ ਹਾਂ, ਤੇ ਬਾਕੀ ਨਾਲ ਦੇ ਨਾਲ ਇਹ ਹੁੰਦੀ ਵੀ ਤੁਹਾਨੂੰ ਸਾਰਿਆਂ ਨੂੰ ਜਿਹੜਾ ਉਹ ਮਿਲਿਆ ਜਾਵੇ, ਤਾਂ ਜੋ ਫੇਸ ਟੂ ਫੇਸ ਜਿਹੜੀ ਆ ਉਹ ਫੀਡਬੈਕ ਆ ਉਹ ਸਾਨੂੰ ਮਿਲਦੀ ਜਿਹੜੀ ਉਹ ਰਹਿੰਦੀ ਆ। ਤਾਂ ਹੀ ਕਈਆਂ ਨੂੰ ਅਸੀਂ ਜਾਣਦੇ ਹਾਂ ਨਾ, ਚਿਰ ਦਾ ਉਹ ਪਛਾਣ ਲਈਦਾ ਆ। ਉਹ ਇਹ ਜਿਹੜੀ ਉਹ ਚੀਜ਼ ਆ, ਕਿਉਂਕਿ ਇੱਕ ਦੂਜੇ ਦੇ ਨਾਲ ਮੋਹ ਆ। ਮਾਈਂਡ ਨਾ ਕਰਿਓ, ਕਈਆਂ ਨੂੰ ਅਸੀਂ ਨਹੀਂ ਵੀ ਕਈ ਵਾਰੀ ਪਤਾ ਲੱਗਦਾ। ਉਹ ਸਰੋਤੇ ਸਾਡੇ ਦਰਸ਼ਕ ਕੋਈ ਵਾਰੀ ਆਪ ਵੀ ਕਹਿ ਦਿੰਦੇ ਹੁੰਦੇ ਆ, ਜਦੋਂ ਕਿਤੇ ਬਾਹਰ ਗਏ ਹੋਏ, ਜਦੋਂ ਕਿਤੇ ਮਿਲਦੇ ਆ, ਤੁਸੀਂ ਤਾਂ ਕਈਆਂ ਨੂੰ ਮਿਲਦੇ, ਅਸੀਂ ਪਰ ਤੁਹਾਨੂੰ ਕਦੀ ਕਦੀ ਮਿਲਦੇ ਆ, ਇਸ ਲਈ ਜਿਹੜਾ ਜਾਣਦੇ। ਪਰ ਤੁਹਾਡਾ ਵੱਡਪਨ, ਤੁਹਾਡਾ ਇਹ ਵੱਡਾਪਨ, ਤੁਹਾਡੇ ਦਿਲਾਂ ਦੇ ਵਿੱਚ ਇਹ ਪਿਆਰ ਆ, ਤੇ ਪ੍ਰਮਾਤਮਾ ਇਦਾਂ ਹੀ ਜਿਹੜਾ ਪਿਆਰ ਆ ਉਹ ਇੱਕ ਦੂਜੇ ਦੇ ਨਾਲ ਜਿਹੜਾ ਇਹ ਸਾਥ ਆ ਸਾਡਾ ਇਦਾਂ ਹੀ ਬਰਕਰਾਰ ਰੱਖੇ, ਸਲਾਮਤ ਰੱਖੇ। ਆਪਣੇ ਅਗਲੇ ਕਾਲਰ ਨੇ ਮਨਜੀਤ ਕੌਰ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਰੇਡੀਓ ਦੇ ਜਨਮ ਦਿਨ ਦੀਆਂ। ਮੈਂ ਤੁਹਾਨੂੰ ਦੱਸਦੀ ਹਾਂ, ਮੈਂ 11 'ਚ ਜੁੜੀ ਰੇਡੀਓ ਦੇ ਨਾਲ ਜੀ। ਮੈਨੂੰ ਤਾਂ ਰੇਡੀਓ ਬਾਰੇ ਕੋਈ ਪਤਾ ਨਹੀਂ ਸੀ। ਮੇਰੇ ਬੇਟੇ ਨੇ ਸੁਣਿਆ ਸੀਗਾ ਰੇਡੀਓ, ਤਾਂ ਉਹਨੇ ਮੈਨੂੰ ਘਰ ਦੇ ਵਿੱਚ ਰੇਡੀਓ ਲਿਆ ਕੇ ਦਿੱਤਾ। ਠੀਕ ਹੈ ਜੀ। ਕਹਿੰਦਾ ਲੈ ਮਾਤਾ ਹੁਣ ਤੂੰ ਉਦਾਸ ਨਹੀਂ ਹੁੰਦੀ। ਮੈਨੂੰ ਥੋੜਾ ਚਿਰ ਹੋਇਆ ਸੀ ਇੰਡੀਆ ਤੇ ਆਈ ਨੂੰ। ਅੱਛਾ ਜੀ। ਤੇ ਹੁਣ ਤੇਰੇ ਕੋਲ ਰੌਣਕਾਂ ਲੱਗੀਆਂ ਰਹਿਣੀਆਂ। ਕਿਹੜੇ ਸਾਲ ਦੀ ਗੱਲ ਆ ਮਨਜੀਤ ਜੀ? ਮੈਂ 11 ਦੇ ਵਿੱਚ। ਹਾਂ, 10 ਦੇ ਵਿੱਚ ਸ਼ੁਰੂ ਕੀਤਾ ਸੀ ਆਪਾਂ ਜੀ। ਹਾਂਜੀ, ਮੈਂ 11 'ਚ ਜੁੜੀ ਸੀਗੀ। ਤਾਂ ਅਸੀਂ ਘਰ ਵੀ ਨਵੇਂ 'ਚ ਮੂਵ ਹੋਏ ਸੀ, ਰੇਡੀਓ ਵੀ ਨਵਾਂ ਮਿਲ ਗਿਆ। ਪਹਿਲਾ ਪ੍ਰੋਗਰਾਮ ਸੁਣਿਆ ਸੀਗਾ ਗਾਣਿਆਂ ਦਾ, ਸੀਗਾ ਰਾਣੀ ਹੁਣੀ ਗਾਣੇ ਗਾਉਂਦੀਆਂ ਹੁੰਦੀਆਂ ਸੀਗੀਆਂ ਪੰਜਾਬ ਦੇ। ਹਾਂਜੀ, ਸੁਰ ਪੰਜਾਬ ਦੇ। ਤਾਂ ਉਹਦੇ ਵਿੱਚ ਮੈਂ ਵੀ ਭਾਗ ਲਿਆ। ਮੇਰਾ ਬੇਟਾ ਮੈਨੂੰ ਰੇਡੀਓ ਬਣਾ ਕੇ ਬਾਹਰ ਚਲ ਗਿਆ, ਮੈਂ ਕਾਲ ਲਾਈ ਤਾਂ ਉਸੇ ਵੇਲੇ ਮੇਰਾ ਨੰਬਰ ਲੱਗ ਗਿਆ, ਮੈਂ ਗਾਣਾ ਗਾ ਲਿਆ। ਜਦੋਂ ਅੰਦਰ ਵੜਿਆ ਤਾਂ ਮੈਂ ਉਹਨੂੰ ਹੱਸਣ ਲੱਗ ਪਈ। ਮੈਂ ਕਿਹਾ ਤੇਰੀ ਮਾਂ ਤਾਂ ਗਾਣਾ ਗਾ ਵੀ ਹਟੀ, ਮੈਂ ਤਾਂ ਬੀਬੀਆਂ ਨਾਲ ਗੱਲਾਂ ਬਾਤਾਂ ਕਰ ਵੀ ਹਟੀ। ਸੁਣਨ ਵਾਲਾ ਜਿਹੜਾ ਮੌਕੇ ਤੇ ਨਹੀਂ, ਦਿਲ ਲੱਗ ਗਿਆ। ਹਾਂਜੀ, ਉਹ ਕਹਿੰਦਾ ਮੈਂ ਨਹੀਂ ਸੁਣਿਆ ਮਾਂ। ਮੈਂ ਕਿਹਾ ਲੈ ਮੈਂ ਹੁਣ ਦੁਬਾਰਾ ਫੇਰ ਕਾਲ ਕਰਦੀ। ਮੇਰਾ ਫੇਰ ਨੰਬਰ ਲੱਗ ਗਿਆ, ਮੈਂ ਫੇਰ ਗਾਣਾ ਗਾ ਲਿਆ। ਬਸ ਉਸ ਦਿਨ ਤੋਂ ਜੁੜੇ ਹੋ ਆ। ਸਾਰੇ ਪ੍ਰੋਗਰਾਮ ਤੁਹਾਡੇ ਸੁਣੀਦੇ ਆ, ਬਹੁਤ ਵਧੀਆ ਪ੍ਰੋਗਰਾਮ ਹੁੰਦੇ ਆ। ਮੈਂ ਤਾਂ ਤੁਹਾਨੂੰ ਵਧਾਈਆਂ ਦਿੰਦੀ ਹਾਂ ਵੀ ਮੇਰੇ ਸਤਿਗੁਰ ਹੱਥ ਵਡਿਆਈਆਂ ਜਿਸ ਭਾਵੇਂ ਤਿਸ ਦੇ। ਤੁਹਾਨੂੰ ਇਸੇ ਤਰ੍ਹਾਂ ਵਡਿਆਈਆਂ ਮਿਲਦੀਆਂ ਰਹਿਣ, ਤੁਸੀਂ ਖੁਸ਼ ਰਹੋ, ਤਾਂ ਸੁਣਨ ਵਾਲੇ ਵੀ ਖੁਸ਼ ਰਹਿਣ। ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਬਹੁਤ ਵਧੀਆ ਤੁਹਾਡਾ ਪ੍ਰੋਗਰਾਮ ਹੈ ਜੀ। ਤੁਹਾਡਾ ਬਹੁਤ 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 ਦੇਖੋ 9:30 ਵਜੇ ਦੇ ਆਪਾਂ ਲੱਗੇ ਬਿਲਕੁਲ ਇਸ ਤਰ੍ਹਾਂ ਵੀ, ਔਰ 2:30 ਹੋਣ ਲੱਗੇ ਨੇ, ਔਰ ਮੁਹੱਬਤਾਂ ਦੀ ਕੋਈ ਕਮੀ ਘਾਟਾ ਨਹੀਂ ਆ ਰਿਹਾ। ਟੈਲੀਫੋਨ ਦੀ ਮੈਂ ਕਿਹਾ ਵੀ ਨਜ਼ਾਰਾ ਆ ਗਿਆ। ਇਹ ਤੁਹਾਡਾ ਜਿਹੜਾ ਪਿਆਰ ਆ, ਡੁੱਲ ਜਿਹੜਾ ਪਿਆ ਆ, ਉਹਦੇ ਵਿੱਚ ਅਸੀਂ ਨਹਾਤੇ ਆ, ਇਸ਼ਨਾਨ ਕੀਤਾ ਅੱਜ, ਨਜ਼ਾਰਾ ਆ ਗਿਆ। ਬਹੁਤ ਬਹੁਤ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ, ਜਿੱਦਾਂ ਕਹਿੰਦੇ ਨਾ ਵੀ ਰੋਮ ਰੋਮ ਜਿਹੜਾ ਆ, ਉਹ ਤੁਹਾਡਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਪਿਆਰ ਮੁਹੱਬਤਾਂ ਦੇ ਨਾਲ ਆਪਾਂ ਚੱਲ ਰਹੇ ਹਾਂ। ਸੋ ਜੀ 2010 ਦੇ ਵਿੱਚ ਜਦੋਂ ਸ਼ੁਰੂਆਤ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ, ਮੈਂ ਉਦੋਂ ਤਾਂ ਨਹੀਂ ਸੀ ਇੱਥੇ, ਪਰ ਮੈਂ ਜਿੱਦਾਂ ਦੱਸਿਆ ਗੁਰਦੁਆਰਾ ਸਾਹਿਬ ਦੇ ਵਿੱਚ ਸੀ, ਗੁਰਦੁਆਰਾ ਸਾਹਿਬ ਫਰੀਮੌਂਟ ਦੇ ਵਿੱਚ। ਉੱਥੋਂ ਸ਼ੁਰੂਆਤ ਹੋਈ। ਉਦੋਂ ਸੀਡੀਆਂ ਬਣਾਈਆਂ ਪਹਿਲੀ ਰੀ, ਜਦੋਂ ਪਹਿਲਾ ਜਿਹੜਾ SC ਸਟੇਸ਼ਨ ਲਿਆ ਗਿਆ ਬੇ ਏਰੀਏ ਦੇ ਵਿੱਚ। ਉਹ ਸਟੇਸ਼ਨ ਵੀ ਪਤਾ ਨਹੀਂ ਸੀ, ਕਿਸੇ ਨੂੰ ਨਹੀਂ ਸੀ ਪਤਾ ਕਿੱਦਾਂ ਕਰਨਾ, ਕਿੱਦਾਂ ਰੇਡੀਓ ਚੱਲਦੇ ਆ। ਇੱਕ ਵਿਜ਼ਨ ਸੀ, ਮਿਸ਼ਨ ਸੀਗਾ ਵੀ ਆਪਣੇ ਪੰਜਾਬੀਆਂ ਦੀ ਆਵਾਜ਼ ਜਿਹੜੀ ਉਹ ਗਾਇਬ ਆ, ਗੁੰਮ ਆ, ਉਹਦੀ ਆਵਾਜ਼ ਹੈ ਨਹੀਂ, ਕਿਤੇ ਜ਼ੁਬਾਨ ਹੈ ਨਹੀਂ। ਸੋ ਉਸ ਮਿਸ਼ਨ ਦੇ ਨਾਲ ਆਪਾਂ ਜਿਹੜਾ ਉਹ ਚੱਲੇ, ਤੇ ਉਹਨੂੰ ਹੌਲੀ ਹੌਲੀ ਜਿਹੜਾ ਉਹ ਅੱਗੇ ਵਧਾਇਆ। ਸੀਡੀਆਂ ਬਣਾ ਕੇ ਉੱਥੇ ਟਰਾਂਸਮੀਟਰਾਂ ਤੇ ਘੱਲੀਆਂ, ਉੱਥੋਂ ਸ਼ੁਰੂ ਕੀਤਾ। ਓਨੇ ਚਿਰ ਦੇ ਵਿੱਚ ਫਿਰ ਸਟੂਡੀਓ ਸੈਟਅਪ ਕੀਤਾ। ਫਿਰ ਹੌਲੀ ਹੌਲੀ ਜਿਹੜਾ ਟੀਮ ਦੇ ਵਿੱਚ ਜਿਹੜਾ ਉਹ ਵਾਧਾ ਹੁੰਦਾ ਗਿਆ। ਰੇਡੀਓ ਸੈਟਸ ਜਿਹੜੇ ਚਿੱਪਾਂ ਵਾਲੇ ਆ, ਉੱਥੋਂ ਸ਼ੁਰੂ ਕਰਦੇ ਕਰਦੇ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀਗਾ ਵੀ ਸਾਨੂੰ ਗੱਡੀਆਂ 'ਚ ਵੀ ਚਾਹੀਦਾ ਆ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ, ਪ੍ਰਮਾਤਮਾ ਦੀ ਮਿਹਰ ਦੇ ਨਾਲ ਇਹ ਜਿਹੜਾ ਉਪਰਾਲਾ ਉਹ ਬਣਿਆ। ਤੇ ਅੱਜ 14-15 ਜਿਹੜੇ ਆ ਉਹ AM FM ਸਟੇਸ਼ਨ ਪੰਜਾਬੀ ਰੇਡੀਓ USA ਦੇ ਜਿਹੜੇ ਉਹ ਚੱਲ ਰਹੇ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਾਡੇ ਸਰੋਤੇ ਦਰਸ਼ਕ ਆ, ਉਹ ਸਾਡੇ ਨਾਲ ਜੁੜਦੇ ਨੇ ਵੱਖ-ਵੱਖ ਸਮੇਂ ਦੇ ਉੱਤੇ 24 ਘੰਟੇ 7 ਦਿਨਾਂ ਦੇ ਵਿੱਚ। ਚਾਹੇ ਸਵੇਰੇ ਅੰਮ੍ਰਿਤ ਬਾਣੀ ਤੋਂ, ਨਿਤਨੇਮ ਤੋਂ, ਆਸਾ ਕੀ ਵਾਰ, ਮੰਜੀ ਸਾਹਿਬ ਤੋਂ ਜਿਹੜੀ ਕਥਾ ਆ, ਫਿਰ ਖਬਰਾਂ ਆ, ਇੱਥੋਂ ਤੱਕ ਕਿ ਜਿਹੜੇ ਸ਼ਬਦ ਰਿਕੁਐਸਟ ਦਾ ਜਿਹੜਾ ਪ੍ਰੋਗਰਾਮ ਆ ਉਹ ਆ,
ਫਿਰ ਇੱਥੇ ਦੀਆਂ ਖਬਰਾਂ, ਫਿਰ ਤੁਹਾਡੇ ਵੱਲੋਂ ਜਿਹੜਾ ਪ੍ਰੋਗਰਾਮ ਆ ਹਾਸੇ ਠੱਠੇ ਵਾਲਾ, ਜਾਂ ਫਿਰ ਨਾਲ ਦੇ ਨਾਲ ਜਿਹੜਾ ਪੰਜਾਬ ਵਿਛੜਿਆ ਸੀ ਉਸ ਦੀਆਂ ਜਿਹੜੀਆਂ ਉਹ ਗੱਲਾਂ ਆ, ਹਾਂਜੀ ਬਿਲਕੁਲ। ਤੇ ਇਸੇ ਤਰੀਕੇ ਦੇ ਨਾਲ ਨਜ਼ਰੀਆ ਉਹ ਚੱਲਦਾ ਆ, ਫਰਮੈਸ਼ੀ ਗੀਤ ਚੱਲਦੇ ਆ, ਰਿਸ਼ਤੇ ਹੁੰਦੇ ਆ, ਖਬਰਾਂ ਚੱਲਦੀਆਂ ਆ। ਕੀ ਹੈ ਜਿਹੜਾ ਨਹੀਂ ਇਸ ਟੋਕਰੀ ਹਰ ਇੱਕ ਫਰਕਾ ਭਰੀ ਫੁੱਲਾਂ ਭਰੀ ਚੰਗੇਰ ਚ ਕਿਹੜਾ ਫੁੱਲ ਆ ਜਿਹੜਾ ਕਰਦੇ? ਬਿਲਕੁਲ, ਬਹੁਤ ਬਹੁਤ ਅਸੀਂ ਰਣੀ ਆ, ਬੜੇ ਧੰਨਵਾਦੀ ਆ ਤੁਹਾਡੇ ਸਾਰਿਆਂ ਦੇ। ਤੇ ਤੁਸੀਂ ਨਾਨ ਸਟਾਪ ਕਾਲਾਂ ਕੀਤੀਆਂ, ਗੱਲਬਾਤ ਕੀਤੀ, ਤੇ ਬਹੁਤ ਬਹੁਤ ਅਸੀਂ ਉਸ ਚੀਜ਼ ਦੇ ਲਈ, ਇਸ ਮੈਰਾਥਨ ਜਿਹੜੀ ਟਰਾਂਸਮਿਸ਼ਨ ਦੇ ਵਿੱਚ ਤੁਸੀਂ ਜੁੜੇ ਆ, ਇਸ ਦੇ ਲਈ ਧੰਨਵਾਦ। ਇੱਕ ਕਾਲ ਹੋਰ ਆ, ਫਿਰ ਉਹ ਲੈ ਕੇ ਆਪਾਂ ਸਮਾਪਤੀ ਲੈ ਕੇ ਨਜ਼ਰੀਆ ਵਾਲਿਆਂ ਨੂੰ ਮੌਕਾ ਦੇਣਾ, ਤੇ ਫਿਰ ਉਸ ਤੋਂ ਬਾਅਦ 4 ਵਜੇ ਬਲਵਿੰਦਰ ਜੀ ਦਾ ਪ੍ਰੋਗਰਾਮ, ਉਹਦੇ ਵਿੱਚ ਤੁਹਾਡੀਆਂ ਕਾਲਾਂ ਜਿਹੜੀਆਂ ਉਹ ਚੱਲਣਗੀਆਂ। ਤੇ ਪਾਲ ਸਿੰਘ ਜੀ ਆਪਣੇ ਨਾਲ ਜੁੜੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਪਾਲ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਵਧਾਈਆਂ ਜੀ, ਵਧਾਈਆਂ ਤੁਹਾਨੂੰ 14 ਸਾਲ ਦੀਆਂ। ਮੈਂ ਬਹੁਤ ਵਧਾਈਆਂ ਜੀ। ਇੱਥੇ ਵਾਸ਼ਿੰਗਟਨ ਸਟੇਟ ਦੇ ਵਿੱਚ ਚੀਨੀ ਸ਼ਹਿਰ ਹੈਗਾ, 30,000 ਪੋਪੂਲੇਸ਼ਨ ਆ। ਠੀਕ ਹੈ, ਅਸੀਂ ਇਕੱਲੇ ਪੰਜਾਬੀ ਆ, ਤੁਹਾਡਾ ਰੋਜ਼ ਰੇਡੀਓ ਸੁਣਦਾ। ਥੈਂਕ ਯੂ, ਬੜੀ ਮਿਹਰਬਾਨੀ ਤੁਹਾਡਾ। ਕੀ ਬਾਤ, ਹਾਂਜੀ ਹਾਂਜੀ, ਸ਼ੁਕਰੀਆ ਸ਼ੁਕਰੀਆ ਜੀ, ਬੜੀ ਮਿਹਰਬਾਨੀ, ਧੰਨਵਾਦ। ਓਕੇ, ਥੈਂਕ ਯੂ। ਸੋ ਇਹ ਇੱਥੋਂ ਪਤਾ ਲੱਗਦਾ, ਦੇਖੋ ਕਾਲ ਆਪਣੀ ਯੂਕੇ ਤੋਂ ਵੀ ਆਈ, ਹੋਰ ਕਈ ਜਿਹੜੇ ਆਊਟ ਆਫ ਕੰਟਰੀ ਜਿਹੜੀਆਂ ਕਾਲਾਂ ਆਈਆਂ, ਆਊਟ ਆਫ ਸਟੇਟ ਕਾਲਾਂ ਜਿਹੜੀਆਂ ਉਹ ਪਹੁੰਚੀਆਂ, ਚੱਲ ਰਿਹਾ ਆ। ਬਾਕੀ ਜਿਹੜੇ ਆਨਲਾਈਨ ਜੁੜੇ ਆ ਉਹ ਕਮੈਂਟ ਕਰ ਰਹੇ ਆ, ਉਹਨਾਂ ਦਾ ਨਿਊਜ਼ੀਲੈਂਡ ਤੋਂ ਅਸੀਂ ਸਵੇਰ ਇੱਕ ਕਾਲ ਜਾਂ ਮੈਸੇਜ ਸੀਗਾ ਜੀ, ਇਦਾਂ ਹੀ ਆਈ ਜਾ ਰਹੇ ਲਗਾਤਾਰ, ਨਾਨ ਸਟਾਪ ਜਿਹੜੇ ਉਹ ਚੱਲ ਰਹੇ ਆ। ਸੋ ਉਸ ਦੇ ਲਈ ਅਸੀਂ ਤਹਿ ਦਿਲੋਂ ਜਿਹੜਾ ਉਹ ਧੰਨਵਾਦ ਕਰਦੇ ਆ। ਇਹ ਇੰਨੀਆਂ ਗੱਲਾਂ ਕਹਿ ਕੇ ਫਿਰ ਆਪਾਂ ਹੁਣ ਇਸ ਨੂੰ ਜਿਹੜਾ ਸਮਾਪਤ ਕਰਦੇ ਆ, ਇਸ ਵਿਸ਼ੇਸ਼ ਪ੍ਰੋਗਰਾਮ ਦੀ ਟਰਾਂਸਮਿਸ਼ਨ ਨੂੰ ਥੋੜਾ ਜਿਹਾ ਨਜ਼ਰੀਏ ਵੱਲ ਨੂੰ ਤੋੜ ਕੇ ਫਿਰ ਦੁਬਾਰਾ ਜੁਆਇਨ ਕਰ ਰਹੇ ਆ ਜੀ। ਚੱਲਦਾ ਰਹਿਣਾ ਮਾਮਲਾ, ਚੱਲਦਾ ਹੀ ਰਹਿਣਾ ਲਗਾਤਾਰ, ਤੁਸੀਂ ਕਾਲਾਂ ਦਾ ਕਾਲ ਜਿਹੜੀ ਉਹ ਕਰਦੇ ਰਹਿਣਾ। ਬਹੁਤ ਉਤਾਰ ਚੜਾਵ ਜ਼ਿੰਦਗੀ ਦੇ ਆਪਾਂ ਜਿਹੜੇ ਉਹ ਦੇਖੇ ਜੀ। ਟੀਮ ਮੈਂਬਰਸ ਨੇ ਆਪਣੇ ਪਰਸਨਲ ਤੋਂ ਲੈ ਕੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਹੜਾ ਉਹ ਦੇਖਿਆ, ਚਾਹੇ ਉਹ ਕੋਵਿਡ ਦਾ ਮਸਲਾ ਹੈ, ਹੁਣ ਦੁਨੀਆ ਦੇ ਵਿੱਚ ਕੀ ਚੱਲ ਰਿਹਾ, ਆਪਣੀ ਕਮਿਊਨਿਟੀ ਦਾ ਕਿੱਦਾਂ ਅਸਰ ਆ, ਚਾਹੇ ਟਰੱਕਿੰਗ ਨੂੰ ਲੈ ਕੇ ਆ, ਖੇਤੀਬਾੜੀ ਨੂੰ ਲੈ ਕੇ ਆ, ਆਮ ਜਿਹੜੀ ਆ ਪੜ੍ਹਾਈ ਦੇ ਮਾਮਲਿਆਂ ਨੂੰ ਲੈ ਕੇ ਆ, ਬਿਜ਼ਨਸ ਦੇ ਪੱਖ ਤੋਂ। ਜਦੋਂ ਟੈਕਸੀ ਦੇ ਕੰਮ ਹੁੰਦਾ ਸੀ ਉਦੋਂ ਸਪੈਸ਼ਲ ਬ੍ਰੌਡਕਾਸਟ ਉਹ ਚੱਲਦੇ ਸੀ, ਫਿਰ ਤਾਂ ਉਬਰ ਨੇ ਕੰਮ ਡੈਡ ਜਿਹੜਾ ਉਹ ਕਰਤਾ। ਮੌਜੂਦਾ ਕੀ ਮਸਲੇ ਇੱਥੇ ਆ, ਕੀ ਮਸਲੇ ਉੱਥੇ ਪੰਜਾਬ ਦੇ ਆ, ਹੁਣ ਤਾਂ ਤੁਹਾਡੇ ਜ਼ਰੀਏ ਅਸੀਂ ਜਿਹੜੇ ਲਹਿੰਦੇ ਪੰਜਾਬ ਦੇ ਮਸਲਿਆਂ ਦਾ ਵੀ ਸਾਨੂੰ ਜਿਹੜਾ ਉਹ ਪਤਾ ਜਿਹੜਾ ਉਹ ਲੱਗਣ ਲੱਗ ਗਿਆ। ਤੇ ਸੋ ਇਹ ਇਸ ਗੁਲਦਸਤੇ ਦੇ ਵਿੱਚ ਨਵੇਂ ਤੋਂ ਨਵੇਂ ਤਰ੍ਹਾਂ ਦਾ ਜਿਹੜਾ ਫੁੱਲ ਆ ਉਹ ਐਡ ਹੋ ਰਿਹਾ, ਤੇ ਇਹਦੀ ਜਿਹੜੀ ਖੁਸ਼ਬੂ ਆ, ਇਹਦੀ ਜਿਹੜੀ ਮਹਿਕ ਆ, ਉਹ ਚੌਂਸ਼ਫੇਰੀ ਪੂਰੀ ਦੁਨੀਆ ਦੇ ਵਿੱਚ ਫੈਲਾਉਣ ਦਾ ਸਾਡਾ ਯਤਨ ਆ। ਤੇ ਤੁਸੀਂ ਉਸ ਨੂੰ ਪੱਖੀ ਚੱਲਣੀ ਆ, ਤੁਸੀਂ ਉਸ ਨੂੰ ਹਵਾ ਦੇਣੀ ਆ, ਵੀ ਇਹ ਜਿਹੜੀ ਮਹਿਕ ਆ, ਇਹ ਜਿਹੜੀ ਖੁਸ਼ਬੂ ਆ, ਚੌਂਸ਼ਫੇਰੇ ਜਿਹੜੀ ਉਹ ਜਾਂਦੀ ਰਹੇ ਔਰ ਕਾਇਮ। ਬਿਲਕੁਲ। ਤੇ ਇਹੀ ਅਰਦਾਸ, ਇਹੀ ਜਿਹੜੇ ਤੁਹਾਡੇ ਲਈ ਅਸੀਂ ਧੰਨਵਾਦ ਜਿਹੜਾ ਉਹ ਸਾਰਿਆਂ ਦਾ ਜਿਹੜਾ ਉਹ ਕਰਦੇ ਆ। ਤੇ ਕੁਝ ਹੋਰ ਜਿਹੜੇ ਆਨਲਾਈਨ ਕਾਲਰਸ ਜਿਹੜੇ ਆਪਣੇ ਆਨਲਾਈਨ ਨੇ, ਮਿਲਨਵੀਰ ਕਾਲੋਂ ਜੀ, ਜੀਵਨ ਬੈਂਸ, ਗੁਰਜੀਤ ਸਿੰਘ ਸੰਘੇੜਾ, ਪਵਨ ਕਿਰਪਾਲ ਜੀ, ਬਲਬੀਰ ਕੌਰ ਜੀ, ਇੰਦਰ ਬਰਾੜ ਜੀ, ਇਹ ਵੀ ਜਿਹੜੀਆਂ ਆਪਣੀਆਂ ਵਧਾਈਆਂ ਭੇਂਟ ਕਰ ਰਹੇ ਆ, ਵਧਾਈਆਂ ਪੇਸ਼ ਕਰਦੇ ਨੇ। ਇਸ ਲਈ ਧੰਨਵਾਦ। ਇਹ ਮੈਰਾਥਨ ਜਿਹੜੀ ਟਰਾਂਸਮਿਸ਼ਨ ਆ 5 ਘੰਟੇ ਲਗਾਤਾਰ ਜਿਹੜੀ ਉਹ ਆਪਾਂ ਕੀਤੀ ਆ, ਤੇ ਮੈਨੂੰ ਲੱਗਦਾ ਸੀਗਾ ਵੀ ਆਪਾਂ ਸ਼ਾਇਦ ਸਾਹ ਲੈ ਸਕਦੇ, ਮੈਨੂੰ ਲੱਗਦਾ ਸ਼ਾਇਦ ਸਾਹ ਲੈਣ ਨਹੀਂ ਦੇਣਾ। ਕੁਝ ਕਾਲਰ ਹੋਰ ਆ ਗਏ, ਆਪਾਂ ਉਹਨਾਂ ਦੀ ਵੀ ਗੱਲ ਕਰਕੇ ਫਿਰ ਨਜ਼ਰੀਆ ਵਾਲਿਆਂ ਨੂੰ ਬਿਠਾ ਰੱਖਦੇ ਥੋੜਾ ਜਿਹਾ ਹੋਰ। ਠੀਕ ਹੈ, ਬਾਸੀਆਂ ਲੈਣ। ਆਹੋ, ਕੋਈ ਨਹੀਂ, ਇੰਤਜ਼ਾਰ ਕਰਨਾ। ਹਾਂਜੀ, ਅਵਤਾਰ ਗਿੱਲ ਜੀ। ਹਾਂਜੀ, ਸਾਰੇ ਟੀਮ ਨੂੰ ਜੋ ਵੀ ਹੋਰੇ ਕਰਦੇ ਲੱਖ ਲੱਖ ਵਧਾਈਆਂ ਜੀ। ਧੰਨਵਾਦ। ਹਾਂਜੀ, ਮੈਂ ਜਗਦਾਰ ਸਿੰਘ ਦੇ ਪਿੰਡ ਤੋਂ ਹਾਂ ਜੀ। ਜਗਦਾਰ ਸਿੰਘ ਨਾ ਗਿੱਲ, ਸਾਡਾ ਇੱਕੋ ਪਿੰਡ ਹੈ ਦੋਵਾਂ ਦਾ। ਅੱਛਾ, ਪੁਰਾਣੇ ਵਾਲਾ ਪਿੰਡੋਂ ਨਿਕਲ ਗਏ ਫਿਰ ਤਾਂ ਤੁਸੀਂ। ਹਾਂਜੀ ਹਾਂਜੀ, ਬਿਲਕੁਲ ਜੀ, ਕੀ ਬਾਤ ਹੈ। ਬਹੁਤ ਬਹੁਤ ਵਧਾਈਆਂ। ਥੈਂਕ ਯੂ ਅਵਤਾਰ ਜੀ। ਖਬਰਾਂ ਸਾਰੇ ਪਰ ਬਹੁਤ ਵਧੀਆ ਸੁਣਦਾ ਜੀ। ਸ਼ੁਕਰੀਆ, ਬਹੁਤ ਵਧੀਆ ਸਾਡਾ ਪ੍ਰੋਗਰਾਮ ਆ ਜੀ। ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। ਮਿਹਰਬਾਨੀ, ਥੈਂਕ ਯੂ ਜੀ। ਸ਼ੁਕਰੀਆ ਜੀ, ਸ਼ੁਕਰੀਆ। ਥੈਂਕ ਯੂ। ਗੁਰਸਿਮਰਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਰਾਜਕਰਮਵੀਰ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਤੇ ਮੱਲੀ ਸਾਹਿਬ ਹੋਰ ਠੀਕ ਠਾਕ ਜੀ ਸਾਹਿਬ? ਜੀ ਬਿਲਕੁਲ ਜੀ, ਸਿਰ ਮੱਥੇ ਜੀ ਆਏ। ਅੱਜ ਤਾਂ ਜੀ ਬਸ ਕਿਆ ਕਹਿਣਾ ਜੀ, ਰੌਣਕਾਂ ਲੱਗੀਆਂ ਪਈਆਂ। ਮੈਂ 9 ਵਜੇ ਤੋਂ ਹੀ ਬੈਠਾ ਜੀ ਨਾਲ ਤੁਹਾਡੇ। ਧੰਨਵਾਦ ਤੁਹਾਡਾ, ਸ਼ੁਕਰਾਨਾ, ਥੈਂਕ ਯੂ। 9 ਵਜੇ ਦੇ ਜੁੜਿਆ ਪਰ ਮੇਰਾ ਨੰਬਰ ਨਹੀਂ ਸੀ ਲੱਗ ਰਿਹਾ। ਇੱਕ ਵਾਰੀ ਪਿਛਲੀ ਥੋੜਾ ਜਿਹਾ ਲੱਗਿਆ ਸੀਗਾ, ਉਦੋਂ ਰਸ਼ ਬਹੁਤ ਸੀ ਜੀ। ਲਓ ਜੀ ਹੁਣ ਆ ਗਏ ਜੀ। ਹੁਣ ਥੋੜਾ ਜਿਹਾ ਫਰੀ ਹੋਏ ਸੀ, ਮੈਂ ਕਿਹਾ ਹੁਣ ਪੁਰਾਣੀਆਂ ਯਾਦਾਂ ਵੀ ਕਰ ਲਈਏ ਆਪਾਂ ਵੀ। ਜ਼ਰੂਰ ਜੀ ਜ਼ਰੂਰ। ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ 14 ਸਾਲ ਤੇ ਆਪਣਾ ਰੇਡੀਓ ਸਟੇਸ਼ਨ ਦੀ ਵਰ੍ਹੇਗੰਢ ਦੀਆਂ ਜੀ। ਥੈਂਕ ਯੂ ਜੀ। ਸਾਰੀ ਟੀਮ ਤੇ ਸਾਰੇ ਸਰੋਤਿਆਂ ਨੂੰ ਮਿਹਰਬਾਨੀ। ਤੇ ਮੈਂ ਜੀ ਗੁਰਸਿਮਰਤ ਸਿੰਘ, ਤੁਸੀਂ ਮੈਨੂੰ ਸ਼ਾਇਦ ਗੁੱਡੂ ਗਰੇਵਾਲ ਦੇ ਨਾਂ ਤੇ ਜਾਣਦੇ ਆ। ਹਾਂਜੀ ਤੁਸੀਂ ਕਮੈਂਟ ਵੀ ਕਰ ਲਏ ਆਪਣੇ ਆਨਲਾਈਨ। ਬਿਲਕੁਲ ਜੀ। ਹਾਂਜੀ ਮੈਂ ਨਾ ਪਤਾ ਕੀ ਆ, ਮੈਂ ਦੇਖੋ ਰੇਡੀਓ ਘਰੇ ਆ, ਉਹਦੇ ਤੇ ਵੀ ਜੁੜਿਆ। ਪਹਿਲਾਂ ਮੈਂ ਰੇਡੀਓ ਤੇ ਜੁੜਿਆ ਰਿਹਾ। ਠੀਕ ਆ। ਫਿਰ ਮੈਂ ਫੇਸਬੁੱਕ ਤੇ ਵੀ ਤੁਹਾਡੇ ਨਾਲ ਹਾਂ ਜੀ। ਕੀ ਬਾਤ ਹੈ। ਕਾਲ ਕਿੱਥੋਂ ਕਰ ਰਹੇ ਜੀ? YouTube ਤੇ ਵੀ ਨਾਲ ਹਾਂ ਜੀ। ਕਾਲ ਮੈਂ ਕਿੱਥੋਂ ਕਰ ਰਹੇ? ਮੈਂ ਜੀ ਇੱਥੇ ਫ੍ਰਿਜ ਨਾਲ ਰਹਿੰਦਾ ਸੀ, 2013 ਚ ਆਇਆ ਸੀ। ਠੀਕ ਹੈ। ਤੇ 2013 ਚ ਆਇਆ ਸੀ ਇੱਥੇ ਜੀ ਫ੍ਰਿਜ ਨੂੰ, ਉਦੋਂ ਤੇ ਜੁੜੇ ਆ ਜੀ। ਜੀ ਵੈਲਕਮ। ਤੇ ਹੁਣ ਮੇਰੀ ਬੇਟੀ ਹੈ ਇੱਥੇ ਸਨੋਜੇ ਜੀ, ਅੱਜ ਕੱਲ ਮੈਂ ਸਨੋਜੇ ਹਾਂ। ਅੱਛਾ ਜੀ, ਠੀਕ ਹੈ ਵੈਰੀ ਨਾਈਸ। ਹਾਂਜੀ, ਰਾਜਕਰਮਵੀਰ ਜੀ ਤਾਂ ਮੈਂ ਮਿਲਦਾ ਰਿਹਾ। ਆਪਣੀ ਪ੍ਰਜੋਤ ਸਿੰਘ ਖਾਲਸਾ ਜੀ ਡਾਕਟਰਾਂ ਦੇ ਗੁਰਦੁਆਰੇ ਵੀ ਇੱਥੇ ਆਪਾਂ ਇਕੱਠੇ ਚਾਹ ਪਾਣੀ ਇੱਥੇ ਬੈਠ ਕੇ ਪੀਂਦੇ ਰਹੇ ਹਾਂ। ਜੀ। ਮੈਂ ਤੁਹਾਨੂੰ ਦੱਸਿਆ ਜੀ ਨਾ, ਮੈਂ ਮਾਡਲਿੰਗ ਕਰਦਾ ਪੰਜਾਬੀ ਗਾਣੇ ਜੀ। ਹਾਂਜੀ ਠੀਕ ਹੈ। ਹਾਂਜੀ, ਫਗਵਾੜੇ ਤੋਂ ਆਪਣੇ ਸੁਸ਼ੀਲ ਦਸਾਂਝ ਜੀ ਵੀ ਆਪਣੇ ਸਟੂਡੈਂਟ ਨੇ, ਉਹ ਜਿਹੜੇ ਇੱਥੇ ਪਹਿਲਾਂ ਖਬਰਾਂ ਦਿੰਦੇ। ਹਾਂਜੀ ਠੀਕ ਹੈ ਜੀ। ਹਾਂਜੀ ਚਲੋ ਥੈਂਕ ਯੂ ਗੁਰਸਿਮਰਤ ਜੀ। ਮੱਲੀ ਸਾਹਿਬ ਤੇ ਨਹੀਂ ਦਰਸ਼ਨ ਹੋਏ ਕਦੇ, ਬਸ ਰੱਬ ਨੇ ਸਬਬ ਕਰਾ ਦੇਣੇ, ਉਹ ਵੀ ਦਰਸ਼ਨ ਹੋ ਜਾਣੇ ਜੀ। ਹਾਂਜੀ ਉਹ ਪਤਾ ਕੀ ਹੁਣ ਵੀ ਮੈਂ ਇੱਥੋਂ ਅਸੀਂ ਜਿਹੜਾ ਕਨੇਲੀਆ ਗੁਰਦੁਆਰਾ ਨਾਨਕਸਰ ਵਾਲਿਆਂ ਦੇ ਉੱਤੇ ਹਰ ਪੂਰਨਮਾਸ਼ੀ ਨੂੰ ਆਈਦਾ ਜੀ। ਜੀ ਠੀਕ ਹੈ ਜੀ। ਥੈਂਕ ਯੂ ਗੁਰਸਿਮਰਤ ਜੀ, ਬਹੁਤ ਧੰਨਵਾਦ ਜਿਹੜੇ ਕਾਲ ਦੇ ਲਈ, ਬੜੀ ਮਿਹਰਬਾਨੀ ਜੀ। ਅਮਰਜੀਤ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਸਤਿ ਸ਼੍ਰੀ ਅਕਾਲ। ਵਧਾਈਆਂ ਜੀ ਬਹੁਤ ਬਹੁਤ। 4 ਸਾਲ ਕੋਈ ਸੁਣਦਿਆਂ ਨੂੰ ਪਹਿਲੀ ਵਾਰੀ ਕਾਲ ਕੀਤੀ ਹੈ ਜੀ। ਧੰਨਵਾਦ ਜੀ ਬਹੁਤ ਬਹੁਤ। ਤੁਸੀਂ ਤੁਹਾਡੇ ਪ੍ਰੋਗਰਾਮ ਸਾਰੇ ਹੀ ਬਹੁਤ ਵਧੀਆ ਹੁੰਦੇ ਨੇ ਜੀ। ਸ਼ੁਕਰੀਆ। ਮੈਂ ਪ੍ਰਵੀਨ ਸ਼ਰਮਾ ਜੀ ਦਾ ਬਹੁਤ ਬੜਾ ਫੈਨ ਆ ਜੀ। ਜਿੱਦਾਂ ਦੀ ਉਹ ਸਵੇਰੇ ਨਿਊਜ਼ ਕੱਢ ਕੇ ਲਿਆਉਂਦੇ ਨੇ, ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਜੀ ਮੈਂ ਬਹੁਤ ਜ਼ਿਆਦਾ ਉਹਨਾਂ ਦੀ। ਬਾਕੀ ਮੱਲੀ ਸਾਹਿਬ ਤਾਂ ਅਜੇ ਸਾਲ ਦੇ ਹੋਏ ਨੇ, ਹੁਣੇ ਨੇਰੀਆਂ ਲਿਆਉਣ ਲੱਗੇ ਜੀ। ਦੇਖੋ ਜੀ ਹੈ 14 ਸਾਲ ਦਾ ਸੰਸਾਰ, ਅਮਰੀਕਾ 'ਚ 1 ਸਾਲ ਹੋਇਆ ਜੀ। ਤੁਸੀਂ ਸਾਲ ਦੇ ਹੋ ਨਾ ਜੀ ਅਮਰੀਕਾ? ਹਾਂਜੀ, ਥੋੜਾ ਪ੍ਰੋਗਰਾਮ 14 ਸਾਲ ਦਾ ਚੱਲਣ ਤੇ 14 ਸਾਲ ਤੋਂ ਜੀਣਾ ਸਾਲ ਤੋਂ ਸ਼ੁਰੂ ਕੀਤਾ ਸਾਰੇ ਹੁਣ ਆਏ ਆ। ਨਹੀਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ, ਬਹੁਤ ਵਧੀਆ ਪ੍ਰੋਗਰਾਮ ਨੇ। ਵੀਰ ਜੀ ਇੱਕ ਛੋਟੀ ਜੀ ਬੇਨਤੀ ਆ ਕਿ ਕੋਈ ਸਿਹਤ ਦਾ ਪ੍ਰੋਗਰਾਮ ਜ਼ਰੂਰ ਲਿਆ ਕਰੋ। ਜਿੱਦਾਂ ਆਪਣੇ ਪੰਜਾਬੀ ਅਸੀਂ ਲੋਕ ਬਿਮਾਰ ਬਹੁਤ ਹੋ ਗਏ ਆ, ਦਵਾਈਆਂ ਪ੍ਰੋਗਰਾਮ ਚੱਲਦਾ ਜੀ ਮੰਗਲਵਾਰ ਨੂੰ। ਹਾਂਜੀ ਉਹ ਚੱਲਦਾ ਹੈ। ਇੱਕ ਅੱਧਾ ਹੋਰ ਵੀ ਕੋਈ ਨੂੰ ਕਦੇ ਕੋਈ ਡਾਕਟਰ ਲਿਆਂਦਾ ਜਾਂ ਕੋਈ ਕੁਛ, ਪਲੀਜ਼ ਕੋਸ਼ਿਸ਼ ਕਰਿਆ ਕਰੋ। ਕੋਈ ਗੱਲ ਨਹੀਂ, ਉਹ ਵੀ ਕਰਦੇ। ਬੇਨਤੀ ਆ ਮਤਲਬ ਕਿ ਸਾਡੀ ਹੁਣ ਦੇ। ਮੈਂ ਜੀ 50 ਸਾਲ ਦਾ ਹੋ ਗਿਆ, ਮੈਂ ਕੋਈ ਦਵਾਈ ਨਹੀਂ ਖਾਂਦਾ। ਮੈਂ ਇਹੀ ਕਹਿੰਦਾ ਵੀ ਕੋਸ਼ਿਸ਼ ਕਰੋ ਕਿ ਆਪਣੇ ਲੋਕਾਂ ਦੀਆਂ ਦਵਾਈਆਂ ਜਿੰਨੀਆਂ ਘਟਾਈਆਂ ਜਾਣ। ਬਿਲਕੁਲ ਜੀ। ਸੋ ਅਮਰਜੀਤ ਜੀ ਬਹੁਤ ਸ਼ੁਕਰੀਆ। ਜਿਹੜਾ ਸਿਹਤ ਸੰਭਾਲ ਦਾ ਪ੍ਰੋਗਰਾਮ ਉਹ ਦਵਾਈਆਂ ਤੋਂ ਬਚਣ ਵਾਲਾ ਹੀ ਆ। ਉਹ ਵੀ ਘਰੇਲੂ ਨੁਸਖੇ, ਹੋਮ ਰੈਮਡੀਜ਼ ਜਿਹੜੀਆਂ ਉਹ ਕਰੋ। ਡਾਕਟਰ ਤਾਂ ਕਈ ਵਾਰੀ ਸਾਡੇ ਨਾਲ ਨਾਰਾਜ਼ ਵੀ ਹੋ ਜਾਂਦੇ ਵੀ ਤੁਸੀਂ ਸਾਡੀਆਂ ਜਿਹੜਾ ਬੰਦ ਕਰ ਦੇਣਾ ਹੈ ਕੰਮ, ਉਹ ਕਹਿ ਦਿੰਦੇ ਨੇ, ਕਈ ਵਾਰੀ ਲੜ ਵੀ ਪੈਂਦੇ ਨੇ। ਪਰ ਚਲੋ ਕੋਈ ਨਹੀਂ, ਇਹ ਗਿਲੇ ਚਿਕਵੇ ਜਿਹੜੇ ਮਾੜੇ ਮੋਟੇ ਚੱਲਦੇ ਰਹਿੰਦੇ ਆ। ਅਗਲੇ ਕਾਲਰ ਉਹਨਾਂ ਦਾ ਨਾਮ ਹੀ ਅਮਰਜੀਤ ਹੀ ਆ ਜੀ। ਹਾਂਜੀ ਅਮਰਜੀਤ ਕੌਰ ਜੀ। ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਡੀ ਸਾਰੀ ਟੀਮ ਨੂੰ, ਪੰਜਾਬੀ ਰੇਡੀਓ ਪੰਜਾਬ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਲੱਖ ਵਧਾਈਆਂ। ਜੀ ਮੈਂ ਸਵੇਰ ਦੀ ਹੁਣ ਸੁਣਦੀ ਸੀਗੀ ਤੁਹਾਡਾ ਪ੍ਰੋਗਰਾਮ। ਮੈਂ ਕਿਹਾ ਹੁਣ ਥੋੜੇ ਜਿਹੇ ਟਾਈਮ ਮਿਲ ਗਿਆ ਕਿ ਹੁਣ ਮੈਂ ਰੀਡਾਇਲ ਕੀਤਾ ਤੇ ਮੈਂ ਕਿਹਾ ਹੁਣ ਮਿਲ ਗਈ ਲਾਈਨ, ਤੇ ਮੈਂ ਕਿਹਾ ਹੁਣ ਭਾਜੀ ਹੁਣਾਂ ਨੂੰ ਸਾਰਿਆਂ ਨੂੰ ਮੁਬਾਰਕਾਂ ਦੇ ਦੇਵਾਂ। ਥੈਂਕ ਯੂ ਜੀ। ਬਹੁਤ ਸੋਹਣਾ ਪ੍ਰੋਗਰਾਮ ਹੁੰਦਾ ਆ। ਥੈਂਕ ਯੂ ਤੁਹਾਡਾ ਬਹੁਤ ਬਹੁਤ ਸਾਰਿਆਂ ਤੇ ਪਛਾਣ ਦਾ। ਹਾਂਜੀ ਧੰਨਵਾਦ, ਬੜੀ ਮਿਹਰਬਾਨੀ, ਸ਼ੁਕਰੀਆ ਜੀ। ਮੁਹੰਮਦ ਵਸੀਮ ਜੀ। ਹਾਂਜੀ ਜੀ ਆਇਆਂ ਨੂੰ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਵਾਲੇਕੁਮ ਅਸਲਾਮ। ਜੀ ਆਇਆਂ ਨੂੰ ਵਸੀਮ ਸਾਹਿਬ, ਜੀ ਆਇਆਂ ਨੂੰ, ਸਵਾਗਤ ਹੈ ਆਪ ਜੀ ਦਾ। ਕੀ ਹਾਲ ਹੈ ਜੀ? ਸਭ ਰਾਜੀ ਬਾਜੀ ਨੇ ਮਾਸ਼ਾਅੱਲਾ, ਬਹੁਤ ਜੀ ਬਿਲਕੁਲ ਠੀਕ ਠਾਕ, ਚੜ੍ਹਦੀ ਕਲਾ ਜੀ। ਮੈਂ ਪੰਜਾਬੀ ਰੇਡੀਓ ਦਾ ਲਿਸਨਰ ਆ ਕੋਈ 6-7 ਸਾਲ ਤੋਂ ਜੀ। ਤੇ ਕਾਲ ਕਦੀ ਨਹੀਂ ਸੀ ਕੀਤੀ, ਅੱਜ ਮੈਂ ਸਵੇਰ ਦਾ ਸੁਣ ਰਿਹਾ ਸੀ। ਮੈਂ ਕਿਹਾ ਚਲੋ ਅੱਜ ਅਸੀਂ ਵੀ ਹਿੱਸਾ ਪਾ ਲਈਏ, ਮੁਬਾਰਕਬਾਦ ਦੇ ਦਈਏ ਸਾਰਿਆਂ ਨੂੰ। ਜ਼ਰੂਰ ਸਾਨੂੰ ਬੜਾ ਚਾਅ ਚੜਿਆ ਜੀ ਤੁਹਾਡੇ ਆਉਣ ਦਾ। ਬਹੁਤ ਚੰਗਾ ਕੀਤਾ ਜੀ। ਸਾਡੇ ਵੱਲੋਂ ਬਹੁਤ ਢੇਰਾਂ ਮੁਬਾਰਕਾਂ ਜੀ। ਰੱਬ ਰਾਖਾ ਜੀ। ਬੜੀ ਮਿਹਰਬਾਨੀ, ਥੈਂਕ ਯੂ।
ਰੱਬ ਰਾਖਾ ਜੀ। ਜੀ ਧੰਨਵਾਦ ਜੀ। ਤੇ ਬਾਕੀ ਜਿਹੜੀਆਂ 1-2 ਕਾਲਸ ਲੈ ਕੇ ਫਿਰ ਆਪਾਂ ਇਹਨੂੰ ਸਮਾਪਤੀ ਕਰਨੀ ਆ, ਤੇ ਫਿਰ ਤੁਸੀਂ 4 ਵਜੇ ਦੁਬਾਰਾ ਕਾਲ ਜਿਹੜੀਆਂ ਉਹ ਕਰਨਾ ਪ੍ਰੋਗਰਾਮ 'ਚ ਕਰ ਸਕਦੇ ਬਲਵਿੰਦਰ ਜੀ ਦੇ ਜਿਹੜਾ ਸ਼ੋਅ ਆਉਣਾ ਹੈ ਉਹਦੇ ਵਿੱਚ ਜਿਹੜਾ ਤੁਸੀਂ ਕਰਨਾ। ਕੁਝ ਹੋਰ ਕਾਲਸ ਲੈ ਕੇ ਫਿਰ ਆਪਾਂ ਨਜ਼ਰੀਏ ਵੱਲ ਨੂੰ ਜਿਹੜਾ ਉਹ ਵਧਣਾ ਆ। ਕੁਲਵੰਤ ਜੀ, ਜੀ ਆਇਆਂ ਨੂੰ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਅੱਜ USA ਰੈਡਗੀਅਰ ਨੂੰ ਗਿਫਟ ਮਿਲ ਗਿਆ ਵਾ। ਕਿਹੜਾ ਜੀ? ਮੈਂ ਇੱਕ ਰੈਡੀਓ ਆਰਡਰ ਕੀਤਾ ਸੀ ਆਪਦੀ ਫਰੈਂਡ ਦਾ। ਹਾਂ, ਅੱਛਾ ਮਿਲ ਗਿਆ ਉਹਨਾਂ ਨੂੰ? ਅੱਜ ਆਇਆ। ਲੈ ਜੀ, ਵਧਾਈਆਂ ਹੋ ਗਈਆਂ ਫਿਰ ਤਾਂ ਜੀ ਅੱਜ। ਅਸੀਂ ਤਾਂ ਸਵੇਰ ਤੋਂ ਮੁਹੱਬਤਾਂ ਕੱਟ ਰਹੇ ਜੀ। ਹਾਂਜੀ, ਮੈਂ ਕਿਹਾ ਇਹ ਵੀ ਸਾਂਝਾ ਕਰਨਾ। ਤੇ ਇੱਕ ਮੈਂ ਦੱਸਣਾ ਸੀ, ਜਿਹੜੀ ਮੱਲੀ ਜੀ ਐਡ ਦਿੰਦੇ ਹੁੰਦੇ ਆ, ਉਹ ਜਿਹੜੀ ਕਹਿੰਦੇ ਹੁੰਦੇ ਮੈਂ ਥੱਕ ਗਿਆ ਤੁਹਾਨੂੰ ਗਰੋਸਰੀ ਲਿਆਉਂਦਾ ਤੇ ਜੁਐਲਰੀ ਕਿਤੇ ਤੇ ਗਰੋਸਰੀ ਕਿਤੇ। ਅਸਲ ਚ ਉਹ ਦਿਲ ਚੋਂ ਆਵਾਜ਼ ਨਿਕਲੀ ਇਹਨਾਂ ਦੇ। ਜਦੋਂ ਪਰਮੀਨ ਜੀ ਕਹਿੰਦੇ ਆ, ਉਹ ਤਾਂ ਮੈਨੂੰ ਤਾਂ ਚੇਤਾ ਭੁੱਲ ਜਾਂਦਾ ਮੱਲੀ ਦੀ ਆਵਾਜ਼ ਸੁਣ। ਮੱਲੀ ਅੱਗੋਂ ਕਹਿੰਦੇ ਹੈ। ਧੰਨਵਾਦ ਜੀ ਤੁਹਾਡਾ, ਬਹੁਤ ਐਪਰੀਸ਼ੀਏਟ ਕਰ ਰਹੇ ਜੀ। ਜਿਹਦੇ ਵਾਸਤੇ ਰੋ, ਬੜੀ ਮਿਹਰਬਾਨੀ ਜੀ, ਬੜੀ ਬਹੁਤ ਐਪਰੀਸ਼ੀਏਟ ਕਰ ਰਹੇ। ਆਵਾਜ਼ ਬਹੁਤ ਵਧੀਆ ਲੱਗਦੀ। ਓਕੇ ਜੀ, ਧੰਨਵਾਦ ਧੰਨਵਾਦ। ਮੁਖਤਿਆਰ ਜੀ, ਹਾਂਜੀ ਜੀ ਆਇਆਂ ਨੂੰ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਮੇਰਾ ਰੇਡੀਓ ਦੇ ਨਾਲ ਬਹੁਤ ਪਿਆਰ ਹੈ ਪਹਿਲਾਂ ਤੋਂ ਹੀ। ਸ਼ੁਕਰੀਆ। 50 ਦੇ ਵਿੱਚ ਮੈਂ ਨੈਰੋਬੀ ਗਿਆ, ਉੱਥੇ ਜਾ ਕੇ ਮੈਂ ਕ੍ਰਿਸਟਲ ਸੈੱਟ, ਪਹਿਲਾਂ ਕ੍ਰਿਸਟਲ ਰੇਡੀਓ ਬਣਾਇਆ ਕ੍ਰਿਸਟਲ ਸੈੱਟ ਦਾ। ਠੀਕ ਆ। ਉਦੋਂ ਸ਼ੁਰੂ ਕਰਕੇ ਫਿਰ ਹੌਲੀ ਹੌਲੀ ਡਿਵੈਲਪ ਕਰਕੇ ਪੜ੍ਹ ਕੇ ਬੁੱਕਸ ਤੋਂ ਮੈਂ ਫਿਰ ਸ਼ਾਪ ਵੀ ਖੋਲ ਲਈ। ਅੱਛਾ, ਰੇਡੀਓ ਫਿਕਸਿੰਗ ਦੀ। ਹਾਂਜੀ, ਕੀ ਬਾਤ ਹੈ। ਤੇ ਉੱਥੇ ਮੈਂ 20 ਸਾਲ ਰਿਹਾ। 20 ਸਾਲ ਮੇਰੀ ਸਰਵਿਸ ਸੀ ਉੱਥੇ ਪੋਸਟ ਆਫਿਸ ਦੇ ਵਿੱਚ। ਪੋਸਟ ਆਫਿਸ ਹੁੰਦਿਆਂ ਹੋਇਆ ਵੀ ਮੈਂ ਸਾਈਡ ਤੇ ਮਿਲਦਾ ਨਹੀਂ ਸੀ ਰਹਿੰਦਾ, ਇਹ ਕਰਦਾ ਰਹਿੰਦਾ ਸੀ ਰੇਡੀਓ ਨਾਲ ਇੰਨੇ ਚਿਰ ਦੇ ਜੁੜੇ ਆ ਤੁਸੀਂ। ਹਾਂਜੀ, ਕੀ ਬਾਤ ਹੈ, ਕੀ ਬਾਤ ਹੈ ਜੀ। ਬਹੁਤ ਧੰਨਵਾਦ ਜੀ, ਸ਼ੇਅਰ ਕਰਨ ਦੇ ਲਈ ਬਹੁਤ ਸ਼ੁਕਰੀਆ ਜੀ। ਥੈਂਕ ਯੂ। ਹਾਂਜੀ, ਵੈਲਕਮ ਜੀ। ਥੈਂਕ ਯੂ, ਮਿਹਰਬਾਨੀ, ਸ਼ੁਕਰੀਆ ਜੀ। ਅਗਲੇ ਕਾਲਰ ਨੇ ਜਗਤਾਰ ਗਿੱਲ ਜੀ। ਹਾਂਜੀ ਜੀ ਆਇਆਂ ਨੂੰ ਜੀ ਇੱਕ ਵਾਰੀ ਫੇਰ। ਹਾਂਜੀ, ਮੁਬਾਰਕਾਂ ਬਹੁਤ ਬਹੁਤ। ਤੇ ਮੈਂ ਕਹਿੰਦਾ ਅੱਗੇ ਜਦੋਂ ਮੁੰਡੇ ਕੰਮ ਕਰਦੇ ਹੁੰਦੇ ਖੇਤ ਦੇ ਵਿੱਚ ਤੇ ਬਜ਼ੁਰਗ ਘਰੋਂ ਹੋਕਰਾ ਮਾਰਦੇ ਸੀ, ਉਹ 2 ਘੰਟੇ ਬ੍ਰੇਕ ਕਰ ਲਓ, ਬਹੁਤ ਟਾਈਮ ਹੋ ਗਿਆ ਜੀ, ਤੁਸੀਂ ਪਹਿਲੇ ਵੀ ਅਨਾਉਂਸ ਕਰਤਾ ਬ੍ਰੇਕ ਨੂੰ। ਧੰਨਵਾਦ ਤੁਹਾਡਾ, ਧੰਨਵਾਦ। ਸੋਚੀ ਜਾਂਦੇ ਆ। ਉਦੋਂ ਦਾ ਨਾਲ ਜੁੜਿਆ, ਲਗਾਤਾਰ ਜੁੜਿਆ ਆ ਰਿਹਾ। ਮੈਂ ਕੰਮ ਤੇ ਸੀ, ਘਰੇ ਵੀ ਪਹੁੰਚ ਗਿਆ, ਮੈਂ ਰੇਡੀਓ ਨੇ ਆਫ ਕੀਤਾ। ਮੈਂ ਕਿਹਾ ਸਾਰਿਆਂ ਦੀਆਂ ਮੁਬਾਰਕਾਂ ਸੁਣੀਆਂ। ਦੇਖ ਲਓ ਲੋਕ ਕਿਵੇਂ ਜੁੜੇ ਹੋਏ ਆਪਣੇ ਨਾਲ, ਦਿਲ ਦੁਆਵਾਂ ਮੰਗ ਰਹੇ ਆਪਣੀਆਂ, ਕਿਵੇਂ ਅਨੇਰਾ ਕਰ ਰਹੇ ਆ। ਦੇਖੋ ਜੀ, ਬਿਲਕੁਲ ਇਹ ਏਦਾਂ ਹੀ ਆ ਜਗਤਾਰ ਗਿੱਲ ਜੀ। ਇਹਨਾਂ ਦੀਆਂ ਅਰਦਾਸਾਂ ਆ, ਇਹਨਾਂ ਦੀਆਂ ਅਸੀਸਾਂ ਆ, ਜਿਹਦੇ ਨਾਲ ਭੱਜੇ ਫਿਰਦੇ ਆ, ਦੌੜੇ ਫਿਰਦੇ ਆ। ਨਹੀਂ ਤਾਂ ਆਪਾਂ ਨੂੰ ਪਤਾ ਹੀ ਆ ਵੀ ਬੰਦਾ ਮਾੜਾ ਜਿਹਾ ਕੰਮ ਕਰਕੇ ਉਦਾਂ ਹੀ ਥੱਕ ਜਾਂਦਾ। ਬਿਲਕੁਲ। ਆ ਜਿਹੜਾ ਹੁਣੇ ਮੁੰਡਾ ਬੋਲ ਕੇ ਗਿਆ ਸੀ, ਉਹ ਮੇਰਾ ਪਿੰਡੂ ਹੀ ਆ ਸੀ, ਮੇਰੇ ਤੋਂ 1 ਸਾਲ ਅੱਗੇ ਪੜਦਾ ਹੁੰਦਾ ਸੀ। ਪੁਰਾਣੇ ਵਾਲੇ ਤੋਂ। ਹਾਂ, ਪੁਰਾਣੇ ਵਾਲੇ ਤੋਂ ਅਵਤਾਰ। ਫ੍ਰਿਜ ਨੂੰ ਮੇਰਾ ਸਾਰਾ ਹੀ ਆਪਣਾ 81 ਤੋਂ 90 ਤੱਕ ਫ੍ਰਿਜ ਨੂੰ ਹੀ ਰਹੇ ਹੈ ਜੀ। ਹੁਣ ਤੁਸੀਂ ਉੱਥੇ ਜਾ ਵੜਿਆ, ਆਪਣਾ ਰੇਡੀਓ ਜਾ ਵੜਿਆ, ਬੱਲੇ ਬੱਲੇ ਹੋ ਗਈ। ਬਹੁਤ ਬਹੁਤ ਮੁਬਾਰਕਾਂ। ਆਪਣੀ ਟੀਮ ਦੇ ਵਿੱਚ ਇੱਕ ਤੋਂ ਵੱਧ ਮੈਂਬਰਸ ਜੁੜਦੇ ਗਏ। ਹੁਣ ਤੱਕ ਤਾਂ ਜਿਵੇਂ ਕਹਿੰਦੇ ਹੀਰਿਆਂ ਦਾ ਹਾਰ ਬਣ ਗਿਆ। ਕੀ ਬਾਤ, ਸ਼ੁਕਰੀਆ। ਹਾਂਜੀ, ਓਕੇ ਜੀ, ਬਹੁਤ ਧੰਨਵਾਦ, ਮਿਹਰਬਾਨੀ, ਬੜੀ ਮਿਹਰਬਾਨੀ ਜੀ। ਜਗਤਾਰ ਗਿੱਲ ਜੀ ਆ ਵੀ ਸਾਡੇ ਬੀਬੇ ਜੀਆਂ ਦੇ ਵਿੱਚੋਂ ਆ। ਇਹਨਾਂ ਦੀਆਂ ਮੁਹੱਬਤਾਂ ਜਿਹੜੀਆਂ, ਇਹਨਾਂ ਦਾ ਪਿਆਰ ਸਤਿਕਾਰ ਆ ਜਿਹੜਾ, ਹਮੇਸ਼ਾ ਹਿੰਮਤ ਹੌਸਲਾ ਵਧਾਉਂਦਾ ਸਾਡਾ ਸਾਰਿਆਂ ਦਾ। ਟੀਮ ਮੈਂਬਰ ਤੇ ਹੈ ਹੀ ਹੈ ਨੇ, ਹਮੇਸ਼ਾ ਵੱਡੇ ਹੋਣ ਨਾਤੇ ਉਹਨਾਂ ਨੇ ਹਲਾਸ਼ੇਰੀ ਦਿੱਤੀ। ਬਿਲਕੁਲ। ਬਲਜਿੰਦਰ ਜੀ। ਭਾਜੀ ਅੱਗੇ ਫੋਨ ਮੇਰਾ ਅੱਧਾ ਘੰਟਾ ਹੋਲਡ ਕਰਕੇ ਮੈਨੂੰ ਫੋਨ ਕੱਟਣਾ ਪਿਆ। ਉਹ ਤੁਹਾਡੀ ਬੋਲੀ ਆਜੋ ਜੀ ਆਇਆਂ। ਲੰਘੋ ਮਿਲਕ ਕੇਕ, ਪਹਿਲਾਂ ਮਿਲਕ ਕੇਕ ਛਕੋ। ਪਹਿਲਾਂ ਤਾਂ ਮਿਲਕ ਕੇਕ ਛਕੋ, ਬਰਫੀ ਵੀ ਪਈ ਹੈ ਨਾਲ, ਗੁਲਾਬ ਜਾਮਨ ਔਰ ਰਸਗੁੱਲੇ, ਚਾਹ ਵੀ ਬਣੀ ਪਈ ਆ। ਤੁਸੀਂ ਕਹਿਤਾ ਅਸੀਂ ਖਾ ਲਿਆ। ਨਹੀਂ, ਇਹ ਸਾਡੇ ਕੋਲ ਤਾਂ ਪੀਤੀ ਨਹੀਂ ਜਾਣ ਦੀ, ਤੁਸੀਂ ਪੀਓ ਨਾ। ਤੁਹਾਨੂੰ ਤਾਂ ਸਾਹ ਨਹੀਂ ਆਉਣ ਡਿਆ। ਨਹੀਂ ਏਦਾਂ ਕਹੋ ਨਾ, ਬਾਹਰ ਵੀ ਤਾਂ ਨਿਕਲੀ। ਨਹੀਂ, ਇਹ ਜਿਹੜਾ ਪਿਆਰ ਆਇਆ ਇਹ ਜੀ ਏਦਾਂ ਨਹੀਂ, ਇਹ ਸਿਰ ਮੱਥੇ ਨਹੀਂ। ਇਹ ਤਾਂ ਮੰਮੀਆਂ ਹੀ ਕਹਿੰਦੀਆਂ ਹੁੰਦੀਆਂ ਸੀਗੀਆਂ, ਉਹ ਖਾ ਲੋ ਓਏ, ਨਹੀਂ ਤਾਂ ਕੁੱਤੇ ਨੂੰ ਹੀ ਪਾਉਣੀ ਆ ਉੱਥੇ ਤਾਂ। ਅੱਛਾ, ਮੈਂ ਪਹਿਲਾਂ ਵੀ ਕਹਿ ਕੇ ਗਿਆ ਕਿ ਮੈਂ ਆਫ 에ਅਰ ਗੱਲ ਕਰਨੀ ਸੀ। ਮੁਬਾਰਕਾਂ ਤਾਂ ਚਲੋ ਮੈਂ ਪਹਿਲਾਂ ਸਵੇਰੇ ਦੇਤੀਆਂ ਸੀਗੀਆਂ। ਹੁਣ ਬਸ ਬਲਜਿੰਦਰ ਜੀ, ਬਸ
ਅੱਧਾ ਘੰਟਾ ਹੋਰ ਬ੍ਰੇਕ ਤੇ ਰਹੋ। ਉਮੀਦ ਹੈ ਕਿ ਛੇਤੀ ਕੰਮ ਨਿਬੜ ਜੂ ਹੁਣ। ਨਹੀਂ ਬਸ ਆਪਾਂ ਹੁਣ ਬ੍ਰੇਕ ਤੇ ਜਾਣ ਵਾਲੇ ਹੀ ਆ, ਤੇ ਮੈਂ ਤੁਹਾਡਾ ਨੰਬਰ ਤੁਹਾਡਾ ਨੋਟ ਕਰ ਲਿਆ ਬਲਜਿੰਦਰ ਜੀ, ਤੇ ਕਾਲ ਬੈਕ ਕਰ ਮੇਰੀ ਵੀ ਸੁਣ ਲਓ, ਮੇਰੀ ਗੱਡੀ ਚੋਂ ਕਸਟਮਰ ਉਤਰ ਕੇ ਭੱਜਣ ਜਾਂਦਾ। ਅੱਛਾ, ਤੁਹਾਨੂੰ ਹੁਣੇ ਹੀ ਗੱਲ ਕਰਦੇ ਆ ਜੀ, ਹੁਣੇ ਹੀ ਗੱਲ ਕਰਦੇ ਆ। ਠੀਕ ਹੈ ਜੀ, ਹੋਲਡ ਕਰ ਲਿਓ ਜੀ। ਔਰ ਆਪਣੇ ਸੁਣਨ ਵਾਲਿਆਂ ਨੂੰ ਦੱਸ ਜਾਈਏ, ਤੁਸੀਂ ਸੁਣ ਰਹੇ ਹੋ ਪੰਜਾਬੀ ਰੇਡੀਓ USA, ਜਿੱਥੋਂ ਤੁਹਾਡੇ ਵਾਸਤੇ ਅੱਜ ਸਾਡੀ ਸੈਲੀਬ੍ਰੇਸ਼ਨ 14 ਸਾਲਾਂ ਦੀ ਚੱਲ ਰਹੀ ਹੈ। ਸਾਡੀ ਮੈਰਾਥਨ ਟਰਾਂਸਮਿਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ, ਔਰ ਸਾਡੀ ਇਹ ਸਪੈਸ਼ਲ ਪ੍ਰੋਗਰਾਮ ਨੇ ਜਿਹੜੇ ਇਹ ਤੁਹਾਡੇ ਵਾਸਤੇ ਸਵੇਰ ਤੋਂ ਲਾਈਵ ਪ੍ਰਸਾਰਿਤ ਕੀਤੇ ਜਾ ਰਹੇ ਨੇ। ਤੁਸੀਂ ਸਾਨੂੰ ਸਾਡੇ ਨੈਸ਼ਨਲ ਨੈਟਵਰਕ ਔਰ ਇੰਟਰਨੈਸ਼ਨਲ ਨੈਟਵਰਕ ਤੇ ਤਾਂ ਸੁਣ ਹੀ ਰਹੇ ਜੇ, ਨਾਲ ਸਾਡੇ ਡਿਜੀਟਲ ਪਲੇਟਫਾਰਮ ਤੇ, ਸਾਡੇ YouTube ਚੈਨਲ ਤੇ, ਸਾਡੇ Facebook ਤੇ, ਇੰਸਟਾ ਤੇ, ਟਵਿੱਟਰ ਤੇ ਔਰ ਟਿਕਟੌਕ ਚੈਨਲ ਸਭ ਦੇ ਉੱਤੇ ਤੁਸੀਂ ਪੰਜਾਬੀ ਰੇਡੀਓ USA ਨੂੰ ਇਸ ਵੇਲੇ ट्यून कर सकते जी, सुन भी सकते जी और देख भी सकते जी। और लाइव ट्रांसमिशन तुहाडे तक इस तरह मैराथन ट्रांसमिशन आज पहुंचती रहेगी जी। ते अगले कॉलर ने सुखवंत सुखी जी। सुखवंत सुखी जी, जी आਇਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੀ ਸਾਰੀ ਪੰਜਾਬੀ ਟੀਮ ਨੂੰ, ਸਾਰੇ ਰੇਡੀਓ ਪੰਜਾਬ ਨੂੰ, ਪੰਜਾਬੀ ਰੇਡੀਓ USA ਜੀ, ਮੁਬਾਰਕਾਂ ਜੀ, ਵਧਾਈਆਂ ਜੀ ਤੁਹਾਡੇ 14 ਸਾਲ ਪੂਰੇ ਹੋਣ ਤੇ। ਸ਼ੁਕਰਾਨਾ, 15ਵਾਂ ਲੱਗ ਗਿਆ ਜੀ। ਤੇ ਮੈਨੂੰ ਵੀ 14 ਸਾਲ ਹੋ ਗਏ ਇੱਥੇ ਆਈ ਨੂੰ USA ਚ। ਓ ਵਾਹ ਵਾਹ ਵਾਹ, ਮੁਬਾਰਕਾਂ ਫਿਰ ਨਾਲੇ ਨਾਲ ਜੀ। ਹਾਂ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ ਜੀ, ਠੀਕ ਹੈ, ਮਿਹਰਬਾਨੀ ਜੀ। ਬਹੁਤ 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 ਵਧੀਆ ਪ੍ਰੋਗਰਾਮ ਨੇ ਜੀ ਤੁਹਾਡੇ, ਮੈਂ ਸੁਣਦੀ ਰਹਿੰਦੀ ਆ। ਥੈਂਕ ਯੂ ਜੀ, ਸੁਣਦੀ, ਗੱਡੀ 'ਚ ਵੀ ਸੁਣਦੀ ਆ। ਬੜੀ ਮਿਹਰਬਾਨੀ, ਥੈਂਕ ਯੂ ਜੀ, ਬਹੁਤ ਥੈਂਕ ਯੂ ਤੁਹਾਡਾ ਜੀ। ਜਿੰਦੇ ਵਾਸਤੇ ਰਹੋ, ਚੜ੍ਹਦੀ ਕਲਾ ਚ ਰਹੋ, ਹੋਰ ਤਰੱਕੀਆਂ ਕਰੋ ਜੀ। ਬੜੀ ਮਿਹਰਬਾਨੀ, ਓਕੇ ਜੀ, ਥੈਂਕ ਯੂ, ਮਿਹਰਬਾਨੀ ਜੀ, ਬੜੀ ਮਿਹਰਬਾਨੀ। ਰਾਜਵਿੰਦਰ ਜੀ, ਰਾਜਵਿੰਦਰ ਜੀ, ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ। ਵੈਲਕਮ ਟੂ ਦ ਸ਼ੋ, ਵੈਲਕਮ ਟੂ ਦ ਪ੍ਰੋਗਰਾਮ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਵੀ ਜੀ, ਥੈਂਕ ਯੂ ਜੀ, ਬਹੁਤ ਬਹੁਤ ਵਧਾਈਆਂ। ਹਾਂਜੀ, ਰਾਜ ਭਾਜੀ, ਮੇਰੇ ਮੰਮੀ ਤੁਹਾਨੂੰ ਔਰ ਹਰਜੋਤ ਭਾਜੀ ਨੂੰ ਬਹੁਤ ਪਿਆਰ ਕਰਦੇ ਆ, ਬਹੁਤ ਤੁਹਾਨੂੰ ਮਿਸ ਕਰਦੇ ਰਹਿੰਦੇ ਆ। ਸਾਡੀਆਂ ਖਬਰਾਂ ਜਦੋਂ ਸੁਣਦੇ ਆ, ਤੇ ਜਦੋਂ ਕਈ ਵਾਰੀ ਇੰਡੀਆ ਤੋਂ ਹੋਰ ਖਬਰਾਂ ਕਈ ਵਾਰੀ ਵਿੱਚ ਹੋਰ ਹੁਣ ਚੱਲ ਪੈਣ, ਤਾਂ ਬਹੁਤ ਕਾਲੀ ਕਾਲੀ ਖਬਰਾਂ ਦਿੰਦੇ ਆ, ਤੇ ਮੇਰੀ ਮਾਂ ਕਹੂਗੀ ਆਹ ਦੇਖੋ ਕਿੱਦਾਂ ਕੁਤਰਾ ਕਰਦੇ ਆ, ਇਹਨਾਂ ਨੂੰ ਪਤਾ ਨੀ ਖਬਰਾਂ ਕਿੱਦਾਂ ਦੇਈਆਂ। ਤੇ ਜਦੋਂ ਤੁਹਾਡੀਆਂ ਖਬਰਾਂ ਸੁਣਦੇ, ਲੈ ਆਹ ਤਾਂ ਹੋਈ ਨਾ ਗੱਲ, ਬੰਦੇ ਨੂੰ ਸਮਝ ਆ ਗਈ ਕਿ ਨਹੀਂ ਕਹਿੰਦੇ ਕੀ ਆ। ਮੇਰੇ ਮੰਮੀ ਜੁਬਾ ਸਿਟੀ ਆਏ ਸੀ, ਤਾਂ ਉਹ ਸਿਆਣੇ ਹੈਗੇ, ਬੜਾ ਨਹੀਂ ਹੁੰਦਾ ਹੈਗਾ, ਤਾਂ ਭੀੜ ਦਾ ਕਰਕੇ ਅਸੀਂ ਆ ਨਹੀਂ ਸਕੇ। ਤਾਂ ਮੇਰੀ ਮੰਮੀ ਬਹੁਤ ਤੁਹਾਨੂੰ ਮਿਲਣਾ ਚਾਹੁੰਦੇ, ਮੈਨੂੰ ਬਾਰ-ਬਾਰ ਕਹਿ ਹਟੇ ਆ ਕਿ ਮੈਂ ਹਰਜੋਤ ਨੂੰ ਤਾਂ ਰਾਜਕਰਨ ਨੂੰ ਮਿਲਣਾ ਹੈ। ਕੋਈ ਨਹੀਂ, ਯੂਬਾ ਸਿਟੀ ਅਸੀਂ ਆ ਜਾਣਾ, ਯੂਬਾ ਸਿਟੀ ਨਗਰ ਕੀਰਤਨ ਤੇ ਤੁਸੀਂ ਜ਼ਰੂਰ ਆਇਓ ਮਿਲਣ ਜੀ। ਹਾਂਜੀ, ਤਾਂ ਤੁਸੀਂ ਇੱਥੇ ਆਏ ਸੀਗੇ, ਸੈਕਰਾਮੈਂਟੋ ਵੀ ਆਏ ਸੀਗੇ, ਬਰਾੜ ਸਾਹਿਬ ਗੁਰਦੁਆਰਾ ਸਾਹਿਬ ਤੋਂ ਸਾਡੇ ਘਰ ਦੇ ਲੱਗੇ ਹੀ ਆ, ਤਾਂ ਉਦੋਂ ਹੈਪਨ ਹੋ ਗਿਆ ਸੀ, ਅਸੀਂ ਉਦੋਂ ਨਹੀਂ ਪਹੁੰਚ ਸਕੇ। ਕੋਈ ਗੱਲ, ਮੈਂ ਆਪਣੀ ਮਾਂ ਨੂੰ ਕਿਹਾ ਕਿ ਤੁਸੀਂ ਇੰਨੇ ਉਦਾਸ ਨਾ ਆਵੋ, ਮੈਂ ਹੋ ਸਕੇ ਤੁਹਾਨੂੰ ਸਟੂਡੀਓ 'ਚ ਲੈ ਜੂ ਮਿਲਾਉਣ ਵਾਸਤੇ। ਜ਼ਰੂਰ ਜੀ ਆਇਆਂ ਨੂੰ ਜੀ, ਜੀ ਆਇਆਂ ਬਾਕੀ ਮੱਲੀ ਭਾਜੀ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਪ੍ਰਵੀਨ ਭੈਣ ਜੀ ਨੂੰ ਵੀ, ਤੁਹਾਡੀਆਂ ਗੱਲਾਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ। ਔਰ ਖੁਸ਼ੀ ਦੀ ਗੱਲ ਇਹ ਆ ਕਿ ਮੈਂ ਤੁਹਾਡੇ ਮੁਲਕ ਵਿੱਚ ਅਗਲੇ ਸਾਲ ਜਾ ਰਹੀ ਹਾਂ। ਰੱਬ ਖੈਰ ਸੁੱਖ ਨਾਲ ਲੈ ਕੇ ਜਾਏ, ਔਰ ਸੋਹਣੀਆਂ ਯਾਦਾਂ ਝੋਲੀਆਂ ਬਾਬੇ ਦੇ ਦਰ ਤੋਂ ਭਰ ਕੇ ਆਓ। ਹਾਂਜੀ, ਤੇ ਪਾਕਿਸਤਾਨ ਦਾ ਪਰਿਵਾਰ ਆ ਮੇਰੇ ਨਾਲ ਬਹੁਤ ਚਿਰ ਤੋਂ ਜੁੜਿਆ ਹੋਇਆ, ਅਸੀਂ ਬਹੁਤ ਫਰੈਂਡਲੀ ਹੈਗੇ ਆ। ਤਾਂ ਨਨਕਾਣਾ ਸਾਹਿਬ ਜਾਣਾ ਦਰਸ਼ਨ ਕਰਨ, ਔਰ ਵੱਧ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਨਨਕਾਣਾ ਸਾਹਿਬ ਜੀ ਤੋਂ 3 ਘੰਟੇ ਦੀ ਵਾਰਡ ਤੇ ਪਿੰਡ ਆ ਚੱਕ 47, ਮੇਰੇ ਨਾਨਕਿਆਂ ਦਾ ਪਿੰਡ, ਮੈਂ ਉਸ ਘਰ ਵੀ ਜਾ ਰਹੀ ਹਾਂ। ਕਿਆ ਬਾਤ, ਜ਼ਰੂਰ ਜੀ, ਜ਼ਰੂਰ ਯਾਦਾਂ ਨੂੰ ਤਾਜ਼ਾ ਕਰਕੇ ਆਓ। ਜਦੋਂ ਆਓ ਤੇ ਆ ਕੇ ਸਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਬਹੁਤ ਨੂੰ ਸਵੇਰੇ 10 ਵਜੇ। ਜ਼ਰੂਰ ਜੀ। ਤਾਂ ਮੈਂ ਇਹ ਜਦੋਂ ਸੁਣਦੀ ਹੁੰਦੀ ਹਾਂ ਤਾਂ ਮੈਨੂੰ ਭੈਣ ਜੀ ਦੀਆਂ ਗੱਲਾਂ ਬਹੁਤ ਚੰਗੀਆਂ ਲੱਗਦੀਆਂ। ਮੈਂ ਕਹਿੰਦੀ ਮੇਰੀ ਇਹ ਫਰੈਂਡ ਫੈਮਿਲੀ ਉਹ ਵੀ ਏਦਾਂ ਹੀ ਬੋਲਦੇ ਆ, ਦੇਖੋ ਇਹ ਵੀ ਉਦਾਂ ਹੀ ਬੋਲਦੇ, ਉਹਨਾਂ ਦੀਆਂ ਗੱਲਾਂ ਮਿਲਦੀਆਂ ਜੁਲਦੀਆਂ। ਔਰ ਈਦ ਵਾਲੇ ਦਿਨ ਜਿੱਦਣ ਤੁਸੀਂ ਪ੍ਰੋਗਰਾਮ ਇਕੱਠਿਆਂ ਨੇ ਕੀਤਾ ਸੀ, ਮੈਨੂੰ ਬਹੁਤ ਚੰਗਾ ਲੱਗਾ। ਮੇਰੀ ਫਰੈਂਡ ਦੇ ਘਰੋਂ ਮੈਨੂੰ ਖੀਰ ਦਾ ਕੌਲਾ ਆਇਆ ਬੱਲੇ ਬੱਲੇ ਹੋ ਗਈ ਜੀ, ਵਾਹ। ਤੇ ਮੈਂ ਆਪਣੇ ਜਦੋਂ ਲੋਹੜੀ ਦੀਵਾਲੀ ਹੁੰਦੀ ਹੈ ਤਾਂ ਮੈਂ ਉਹਨੂੰ ਤਿਆਰ ਦਿੰਦੀ ਹਾਂ, ਤਾਂ ਉਹ ਈਦ ਤੇ ਮੈਨੂੰ ਦੇ ਕੇ ਜਾਂਦੀ। ਇਹੀ ਪਿਆਰ ਹੈ ਜੀ, ਇਹੀ ਭਾਈਚਾਰਾ, ਇਹੀ ਪਿਆਰ ਹੈ। ਇੱਕ ਵੀਰ ਜੀ ਹੋਰ ਗੱਲ ਦੱਸਣੀ ਸੀ ਕਿ ਇੱਥੇ ਆਪਣੇ ਮੇਰਾ ਭਤੀਜਾ ਆਇਆ ਸੀ, ਤੇ ਮੈਂ ਉਹਨੂੰ ਦੱਸਦੀ ਹੁੰਦੀ ਸੀ ਕਿ ਰੇਡੀਓ ਤੇ ਖਬਰਾਂ ਸੁਣਿਆ ਕਰੋ, ਇਮੀਗ੍ਰੇਸ਼ਨ ਦੇ ਬਾਰੇ ਪਤਾ ਲੱਗਦਾ ਬਹੁਤ ਸਾਰਾ। ਉਹਦੇ ਇੰਨੇ ਫਰੈਂਡ ਸੀਗੇ, ਇੰਨਿਆਂ ਨੇ ਦੱਸਿਆ ਮੇਰਾ ਇੱਕ ਭਤੀਜਾ ਸੀ, ਤੁਹਾਡੇ ਜ਼ਰੀਏ ਮੇਰੇ 50 ਭਤੀਜੇ ਹੋ ਗਏ। ਤੁਹਾਡਾ ਪਰਿਵਾਰ ਤੇ ਜਿਹੜਾ ਵਧੀਆ, ਮੇਰਾ ਮਾਇਕਾ ਪਰਿਵਾਰ ਬਹੁਤ ਵੱਡਾ ਹੋ ਗਿਆ। ਬਹੁਤ ਖੁਸ਼ੀਆਂ ਵਾਲੀਆਂ, ਬਹੁਤ ਖੁਸ਼ੀਆਂ।
ਬਹੁਤ ਚੰਗਾ ਲੱਗਦਾ ਵੀਰ ਜੀ। ਮੈਂ ਪਹਿਲੀ ਵਾਰ ਤੁਹਾਨੂੰ ਅੱਜ ਕਾਲ ਕੀਤੀ ਹੈ ਤੇ ਮੇਰੀਆਂ ਲੱਤਾਂ ਕੰਬ ਰਹੀਆਂ ਇਹਦੇ ਜਿੱਦਾਂ ਓਹ ਕਮ ਔਨ, ਤੁਸੀਂ ਘਰ ਦੇ ਜੀਆਂ ਚ ਜੇ ਕੰਬਣ ਦੀ ਲੋੜ ਨਹੀਂ ਜੀ, ਅਸੀਂ ਵੀ ਇਦਾਂ ਹੀ ਸਿੱਖੇ ਸੀਗੇ ਬੋਲ ਬੋਲ ਕੇ। ਹਾਂਜੀ, ਜਿਸ ਦਿਨ ਵੀਰ ਜੀ ਤੁਸੀਂ ਆਪਣੇ ਫਾਰਮ ਤੋਂ ਦਿੱਤਾ ਸੀ ਪ੍ਰੋਗਰਾਮ, ਬੜਾ ਚੰਗਾ ਲੱਗਾ ਉਦੋਂ ਵੀ। ਹਰਜੋਤ ਭਾਈ ਤੁਹਾਡੇ ਨਾਲ ਸੀ। ਹਾਂਜੀ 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 ਬਿਲਕੁਲ ਜੀ, ਚੰਗਾ ਲੱਗਾ ਦੇਖ ਕੇ, ਬਹੁਤ ਸੋਹਣਾ ਮਾਹੌਲ ਲੱਗਾ ਉਹ ਦੇਖ ਕੇ। ਥੈਂਕ ਯੂ ਜੀ। ਤੇ ਇੱਕ ਮੈਂ ਹੋਰ ਕਹਿਣਾ ਸੀ ਕਿ 2 ਮਿੰਟ ਪਹਿਲਾਂ ਇੱਕ ਵੀਰ ਭਾਈ ਸਾਹਿਬ ਨੇ ਗੱਲ ਕੀਤੀ ਸੀ, ਉਹ ਪੋਸਟ ਆਫਿਸ ਕਹਿੰਦੇ ਕੰਮ ਕਰਦੇ ਸੀ, ਤੇ ਮੈਂ ਵੀ ਪੋਸਟ ਆਫਿਸ 'ਚ ਕੰਮ ਕਰਦੀ ਤੇ ਇਸ ਟਾਈਮ ਪੋਸਟ ਆਫਿਸ ਦੀ ਪਾਰਕਿੰਗ ਲਾਟ 'ਚ ਗੱਡੀ ਲਾਈ ਆ। ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ, ਸ਼ੁਕਰੀਆ। ਮਜ਼ੇ ਦੀ ਗੱਲ ਇਹ ਹੈ ਕਿ ਵੀਰ ਜੀ ਜਿੰਨੇ ਦੇਸੀ ਕੰਮ ਇੱਥੇ ਕਰਦੇ ਆ, ਇੰਨੀ ਗਰਮੀ ਵਿੱਚ ਵੀ ਟੋਪੀਆਂ ਸਿਰ ਤੇ ਲੈ ਕੇ ਰੱਖਦੇ, ਬਲੂਟੂਥ ਲਾਈਵ ਤੇ ਸਿਰਫ ਰੇਡੀਓ ਸੁਣਦਾ ਕਰਕੇ। ਥੈਂਕ ਯੂ ਤੁਹਾਡਾ ਪਿਆਰ ਆ, ਤੁਹਾਡਾ ਪਿਆਰ ਹੈ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਚੜ੍ਹਦੀ ਕਲਾ ਹੈ ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਤੁਸੀਂ ਸੋਚ ਨਹੀਂ ਸਕਦੇ, ਤੁਹਾਨੂੰ ਪਤਾ ਨਹੀਂ ਹੈਗਾ ਕਿ ਤੁਹਾਨੂੰ ਕਿੰਨੀ ਦੁਨੀਆ ਪਿਆਰ ਕਰਦੀ ਆ, ਕਿੰਨੇ ਲੋਕ ਤੁਹਾਨੂੰ ਪਿਆਰ ਕਰਦੇ ਆ, ਕਿੰਨਾ ਤੁਹਾਨੂੰ ਪਸੰਦ ਕਰਦੇ ਆ। ਪਰਮਾਤਮਾ ਕਰੇ ਸਾਡੇ ਹਿੱਸੇ ਦੀਆਂ ਵੀ ਉਮਰਾਂ ਤੁਹਾਨੂੰ ਲਾਵੇ ਜੀ। ਥੈਂਕ ਯੂ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ ਜੀ, ਥੈਂਕ ਯੂ। ਬਹੁਤ ਦੇਖੋ ਜਿਹੜੇ ਵੀ ਪੇਸ਼ੇ ਦੇ ਨਾਲ ਜੁੜੇ ਆ ਉਸ ਦੇ ਲਈ ਬਲਵਿੰਦਰ ਜੀ ਸਾਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਆਏ ਆ, ਜਿਹੜੇ ਡੱਬਾ ਲੈ ਕੇ ਆਏ ਸੀ ਉਹਨਾਂ ਦਾ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਬਲਵਿੰਦਰ ਜੀ। ਤੇ ਢੀਂਡਸਾ ਪਰਿਵਾਰ ਹੁਣੇ ਸਮੋਸੇ ਆ ਗਏ ਨੇ, ਵੇਖੋ ਨਾ ਆਈ ਕਾਲੇ ਪਏ ਆ ਤੁਸੀਂ। ਹੁਣ ਵੀ ਚਲੋ ਚੱਲੀਏ ਬ੍ਰੇਕ ਲੈ ਲਈਏ। ਸਮੋਸੇ ਤੇ ਫਿਰ ਤੱਤੇ ਹੀ ਚੰਗੇ ਲੱਗਦੇ। ਪ੍ਰਵੀਰ ਜਿੱਦਾਂ ਜਵਾਨ ਜੀ ਫੇਰਨ ਦੇ ਦੰਦਾਂ ਤੇ ਮਿਲਦਾ ਸ਼ੱਕ ਵੀ ਆਇਆ ਆ। ਸਵੇਰ ਦਾ ਇੱਕ ਬੰਦੇ ਨੂੰ ਬਿਠਾਇਆ, ਉੱਠਣ ਨਹੀਂ ਦਿੱਤੇ ਅੰਡੇ ਕੋਈ ਆ ਵੀ ਸਾਂਝੇ ਜਿਹੜੇ ਇਕੱਠੇ ਛਕਣਾ ਨਾ, ਉਹਦਾ ਸਵਾਦ ਹੀ ਬਹੁਤ ਬਰਕਤਾਂ ਨੇ। ਨਹੀਂ ਕੋਈ ਨਹੀਂ, ਲੂਣ ਮਿਰਚ ਕਰ ਲੈਣੀ ਸੀ ਟੈਸਟ। ਨਹੀਂ ਬਹੁਤ ਧੰਨਵਾਦ ਹੈ ਜੀ ਬਲਵਿੰਦਰ ਜੀ, ਗਰਮੀ ਦੇ ਵਿੱਚ ਆਏ ਔਰ ਇੰਨਾ ਪਿਆਰ ਦਿੱਤਾ। ਥੈਂਕ ਯੂ ਜੀ ਤੁਹਾਡਾ ਜੀ। ਆਪਣੇ ਅਗਲੇ ਕਾਲਰ ਨੇ ਇਸ ਟਾਈਮ ਅਮਨਦੀਪ ਜੀ, ਸਤਿ ਸ਼੍ਰੀ ਅਕਾਲ। ਅਮਨਦੀਪ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਪੰਜਾਬ ਰੇਡੀਓ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਯੂਐਸਏ ਦੇ ਜੀ। ਹਾਂਜੀ ਭਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ। ਬੜੀ ਮਿਹਰਬਾਨੀ ਜੀ, ਬੜੀ ਮਿਹਰਬਾਨੀ, ਧੰਨਵਾਦ। ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਅਮਨਦੀਪ ਜੀ? ਅਸੀਂ ਭਾਜੀ ਸਪੇਨ ਤੋਂ ਬੋਲ ਰਹੇ ਹਾਂ। ਓ ਵਾਹ ਜੀ ਵਾਹ, ਵੈਲਕਮ ਜੀ, ਵੈਲਕਮ। ਕੀ ਵਕਤ ਹੋਇਆ ਉੱਥੇ ਸਪੇਨ 'ਚ? ਹਾਂਜੀ, ਕੀ ਵਕਤ ਕੀ ਹੋਇਆ ਉੱਥੇ, ਕੀ ਟਾਈਮ ਹੈ? ਟਾਈਮ ਭਾਈ 11:30 ਵਜੇ ਰਾਤ ਦੇ। ਅੱਛਾ, ਵਾਹ ਕੀ ਬਾਤ ਹੈ, ਧੰਨਵਾਦ ਜੀ ਸਾਡੇ ਨਾਲ ਜੁੜਨ ਦਾ। ਉਹਦਾ ਹਾਂਜੀ, ਮੈਂ ਜਿੱਦਾਂ ਟਰੱਕ ਡਰਾਈਵਰ ਹਾਂ ਤੇ ਰਾਤ ਨੂੰ ਅਸੀਂ ਡਰਾਈਵ ਕਰੀਦਾ ਆਪਣਾ ਪੰਜਾਬ ਰੇਡੀਓ ਲਾ ਕੇ ਤੇ ਆਪਾਂ ਐਨ ਫੁੱਲ ਇੰਜੋਏ। ਪਹਿਲਾਂ ਤੁਹਾਡਾ ਨਾਂ ਸਿੱਧਾ ਕਰਾਵਾਂ ਮੈਂ, ਬੋਲਣਾ ਆਪਾਂ ਪੰਜਾਬੀ ਰੇਡੀਓ ਯੂਐਸਏ। ਹਾਂਜੀ, ਪੰਜਾਬੀ ਰੇਡੀਓ ਯੂਐਸਏ। ਹਾਂਜੀ ਬਿਲਕੁਲ ਜੀ। ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਥੈਂਕ ਯੂ ਟੀਮ ਨੂੰ। ਹਾਂਜੀ ਥੈਂਕ ਯੂ ਮੇਰਾ ਵੀਰ, ਥੈਂਕ ਯੂ, ਬਹੁਤ ਸ਼ੁਕਰੀਆ। ਟਾਈਮ ਨਹੀਂ ਮੈਂ ਲੈਣਾ, ਥੈਂਕ ਯੂ, ਬੜੀ ਸ਼ੁਕਰੀਆ, ਬਹੁਤ ਸ਼ੁਕਰੀਆ, ਥੈਂਕ ਯੂ। ਜਦੋਂ ਆਪਾਂ ਸਵੇਰੇ 11 ਵਜੇ ਦੇ ਵਿੱਚ ਸੀਗੇ ਪ੍ਰੋਗਰਾਮ ਕਰ ਰਹੇ ਤੇ ਉਦੋਂ ਪੰਜਾਬ ਦੇ ਵਿੱਚ 12 ਵਜੇ ਹੋਏ ਸੀ। ਉੱਥੋਂ ਫੇਸਬੁੱਕ ਤੇ ਕਮੈਂਟ ਆ ਰਹੇ ਸੀ ਜੀ। ਬਿਲਕੁਲ, ਉੱਥੇ ਸਟ੍ਰੀਮ ਦੇ ਨਾਲ ਜੁੜੇ ਹੋਏ ਸੀ ਜੀ। ਲਾਜਪਤ ਰਾਏ ਜੀ, ਜੀ ਆਇਆਂ ਨੂੰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਪੰਜਾਬ ਸੁਣਨ ਵਾਲਿਆਂ ਨੂੰ ਜੀ। ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ। ਤੇ ਆਪਣੇ ਕੋਲ ਟਰਾਲਾ ਭਰਿਆ ਪਿਆ ਜੀ, ਦੱਸੋ ਬੈਕ ਯਾਰ ਚਲਾਈਏ ਜਾਂ ਕਿ ਫਰੰਟ ਯਾਰ ਚਲਾਉਣਾ? ਮੁਬਾਰਕਾਂ। ਇਹ ਬਾਦਲ ਵਾਲੇ ਟਰਾਲੇ ਨਾ ਹੋਣ, ਬਾਕੀ ਜਿੱਦਾਂ ਮਰਜ਼ੀ ਲੈ ਜਾਓ। ਨਹੀਂ ਜੀ, ਬਾਦਲ ਵਾਲੇ ਨਹੀਂ, ਮੁਬਾਰਕਾਂ ਦਾ ਫੇਰ ਠੀਕ ਆ। ਮੁਬਾਰਕਾਂ ਦਾ ਬਹੁਤ ਬਹੁਤ। ਆਉਣ ਦਿਓ ਜੀ, ਆਉਣ ਦਿਓ, ਪਹੁੰਚ ਗਏ ਜੀ। 53 ਫੁੱਟਾ ਭਰਿਆ ਜੀ। ਸਹੀ ਆ। ਬਹੁਤ ਥੈਂਕ ਯੂ ਤੁਹਾਡਾ। ਪ੍ਰੋਗਰਾਮ ਮਾਰੇ ਬਹੁਤ ਵਧੀਆ ਚੱਲ ਰਿਹਾ। ਅਸੀਂ ਬਹੁਤ ਲਰਨ ਕਰਦੇ ਆ, ਟਰੱਕ ਚਲਾਉਂਦੇ ਆ ਤੇ ਤੁਹਾਡਾ ਹੀ ਰੇਡੀਓ ਸੁਣ ਕੇ ਬਸ ਘਰ ਪਹੁੰਚ ਜਾਈਦਾ। ਕੀ ਬਾਤ, ਥੈਂਕ ਯੂ, ਬੜੀ ਮਿਹਰਬਾਨੀ, ਸ਼ੁਕਰੀਆ। ਬਹੁਤ ਵਧੀਆ ਪ੍ਰੋਗਰਾਮ ਹੈ, ਸਾਨੂੰ ਜਾਣਕਾਰੀ ਤੁਹਾਤੋਂ ਇੰਨੀ ਵਧੀਆ ਮਿਲਦੀ ਆ ਵੀ ਗੱਲ ਹੀ ਛੱਡ ਦਿਓ। ਸਾਨੂੰ ਜਿਹੜੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ, ਉਹ ਬਹੁਤ ਵਧੀਆ ਗੱਲਾਂ ਸਾਨੂੰ ਪਤਾ ਲੱਗਦਾ, ਬਹੁਤ ਨੌਲੇਜ ਵੱਧਦੀ ਆ ਜੀ। ਥੈਂਕ ਯੂ। ਹਾਂਜੀ, ਪ੍ਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਜੀ ਅਸੀਂ ਵੀ ਤੁਹਾਡਾ ਰੇਡੀਓ ਤੇ ਤੁਸੀਂ ਤੰਦਰੁਸਤ ਹੋ, ਚੱਲਦਾ ਰਹੇ ਤਾਂ ਸਾਰੀ ਰਹਿੰਦੀ ਦੁਨੀਆ ਤੱਕ। ਥੈਂਕ ਯੂ, ਬੜੀ ਮਿਹਰਬਾਨੀ ਲਾਜਪਤ ਰਾਏ ਜੀ, ਸ਼ੁਕਰੀਆ, ਥੈਂਕ ਯੂ। ਆਪਣੇ ਅਗਲੇ ਕਾਲਰ ਨੇ ਬਲਵਿੰਦਰ ਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅਸੀਂ ਵੀ ਮੋਰਚੇ ਸੰਭਾਲ ਲਏ ਆ। ਹੁਣ 2 ਵਜੇ ਤਾਈਂ ਇੱਥੇ ਤੁਹਾਡਾ ਕੰਮ ਚੱਲੂਗਾ ਸਾਡੇ ਨਾਲ। ਆਓ ਜੀ ਆਇਆਂ ਨੂੰ। ਇਹ ਬਲਵਿੰਦਰ ਜੀ ਸਾਨੂੰ ਘੜੀ ਦੇ ਕੇ ਗਏ ਆ, ਇੱਥੇ ਪਿੱਛੇ ਜਿਹੜੀ ਨਿਊਯਾਰਕ ਵਾਲੀ ਲੱਗੀ ਆ। ਆਹ ਦੇਖੋ, ਆ ਜਿਹੜੀ ਤੁਹਾਨੂੰ ਦਿਸਦੀ ਆ। ਬਹੁਤ ਧੰਨਵਾਦ। ਬਿਲਕੁਲ, ਇਹ ਪਰਿਵਾਰ ਸਮੇਤ ਪਹੁੰਚੇ ਸੀਗੇ। ਅਸੀਂ ਡਿਜੀਟਲ ਮਾਸਟਰ ਟਾਈਮ ਮਸ਼ੀਨ ਤੇ, ਪਰ ਇੱਧਰ ਧਿਆਨ ਜਾਂਦਾ। ਥੈਂਕ ਯੂ, ਧੰਨਵਾਦ ਤੁਹਾਡਾ। ਹਾਂਜੀ ਜੀ। ਓਕੇ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ।
ਮੇਰੇ ਵੱਲੋਂ ਇੰਨਾ ਹੀ, ਬਹੁਤ ਲਾਈਨਾਂ ਲੱਗੀਆਂ। ਲੋਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੁਬਾਰਕਾਂ ਹੋਣ ਜੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਸ਼ੁਕਰੀਆ। ਮੈਂ ਸੁਣੀ ਜਾਂਦਾ ਸੀਗਾ ਜਦੋਂ ਤੁਸੀਂ ਗੱਲ ਕਰ ਰਹੇ ਸੀਗੇ, ਵਾਈਂਡ ਅਪ ਦੀ ਗੱਲ ਕਰ ਰਹੇ ਸੀ। ਹਾਂਜੀ ਹਾਂਜੀ, ਪਿਆਰ ਸਰੋਤਿਆਂ ਦਾ ਕਰਨ ਦਿੰਦਾ ਵਾਈਂਡ ਅਪ? ਨਹੀਂ ਜੀ, ਨਹੀਂ। 2 ਵਜੇ ਤੇ ਵਾਈਂਡ ਅਪ ਹੋਣ ਡੇ ਆ, ਪੌਣੇ 3 ਹੋ ਗਏ ਵਾਈਂਡ ਅਪ ਕਰਦੇ। ਲੈਟਸ ਸੀ ਜੀ। ਹਾਂਜੀ ਜੀ, ਟੋਨੀ ਜੀ, ਜੀ ਆਇਆਂ ਨੂੰ ਜੀ। ਟੋਨੀ ਜੀ ਆਇਆਂ ਨੂੰ। ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਲੀ ਸਾਹਿਬ। ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਸਵਾਗਤ ਹੈ ਆਪ ਜੀ ਦਾ। ਮੁਤਾਲਿਕ ਫਰਮ ਜਾਂਤੇਪੁਰ ਸੈਨ ਫ੍ਰਾਂਸਿਸਕੋ। ਹਾਂਜੀ, ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਤੁਹਾਨੂੰ ਵੀ। ਥੈਂਕ ਯੂ ਜੀ, ਥੈਂਕ ਗੋਡ ਬlesਸ ਯੂ ਆਲ। ਯੂ। ਥੈਂਕ ਯੂ ਸੋ ਮਚ। ਸ਼ੁਕਰੀਆ ਸ਼ੁਕਰੀਆ। ਕੀਪ ਇਟ ਅਪ। ਥੈਂਕ ਯੂ ਜੀ, ਬੜੀ ਮਿਹਰਬਾਨੀ। ਥੈਂਕ ਯੂ, ਵੈਲਕਮ ਬੈਕ ਜੀ। ਮਿਹਰਬਾਨੀ ਜੀ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਵਾਗਤ ਹੈ। ਸਵਾਗਤ ਹੈ। ਹਾਂਜੀ ਮੋਲੂ ਜੀ। ਹਾਂਜੀ ਮੋਨੂ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਸਰ, ਹਾਂਜੀ ਸਰ, ਯੂਐਸ ਤੇ ਪੰਜਾਬੀ ਰੇਡੀਓ ਯੂਐਸਸੀ ਸਾਰੀ ਟੀਮ ਨੂੰ ਜੀ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ ਤੁਹਾਨੂੰ ਵੀ ਜੀ। ਪਰਮਾਤਮਾ ਫੇਰ ਜਾਬੀ ਕਾਮਯਾਬੀ ਇੱਜ਼ਤ ਬਖਸ਼ੇ ਤੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਥੈਂਕ ਯੂ। ਜਗਜੀਤ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ। ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ। ਮੇਰੇ ਵੱਲੋਂ ਫੇਰ ਜੀ ਦੁਬਾਰਾ ਟਾਈਮ ਦੇਣ ਦਾ। ਜੀ ਆਇਆਂ ਨੂੰ, ਧੰਨਵਾਦ ਤੁਹਾਡਾ। ਹਾਂਜੀ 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 ਹਾਂਜੀ, ਤੇ ਮੈਂ ਬੇਨਤੀ ਕਰਨੀ ਸੀ ਵੀ ਹੁਣ ਸ਼ਾਮ ਦਾ ਟਾਈਮ ਹੋ ਗਿਆ। ਹਾਂਜੀ, ਹੋ ਗਿਆ ਜੀ, ਪਤਾ ਨਹੀਂ ਲੱਗਾ। ਅਸਲ ਪਤਾ ਨਹੀਂ ਲੱਗਾ ਜੀ ਦੇਖੋ ਇਹ ਚਾਹ ਦੇ ਵਿੱਚ। ਹੁਣ ਕੇਕ ਕੱਟਣ ਦਾ ਟਾਈਮ ਆ ਗਿਆ ਨਾ। ਹਾਂ ਸਹੀ ਗੱਲ, ਬਿਲਕੁਲ। ਮੈਂ ਕੇਕ ਹੀ ਖਾ ਰਿਹਾ ਸੀਗਾ, ਤੁਹਾਨੂੰ ਫੋਨ ਕਰ ਸੁਣ ਕੇ। ਥੈਂਕ ਯੂ ਜਗਜੀਤ ਜੀ, ਬੜੀ ਮਿਹਰਬਾਨੀ। ਮੈਂ ਕੇਕ ਖਾਈ ਤੋਂ ਬਹੁਤ ਬਹੁਤ ਵਧਾਈਆਂ। ਪਰ ਮੈਂ ਇੱਕ ਸਰੋਤਿਆਂ ਨੂੰ ਬੇਨਤੀ ਕਰਨੀ ਸਾਰਿਆਂ ਨੂੰ ਵੀ, ਸਵੇਰੇ ਵੀ ਬੇਨਤੀ ਕੀਤੀ ਵੀ ਭਾਈ ਹੁਣ ਸ਼ਗਨ ਦੇਣ ਦਾ ਵੀ ਟਾਈਮ ਹੈ ਤੇ ਪੰਜਾਬੀ ਰੇਡੀਓ ਵੱਧ ਤੋਂ ਵੱਧ ਸਪਾਂਸਰ ਕਰੋ ਤੇ ਵੱਧ ਤੋਂ ਵੱਧ ਇਹਨਾਂ ਨੂੰ ਚੜ੍ਹਦੀ ਕਲਾ ਦੇਖੋ ਜੀ। ਥੈਂਕ ਯੂ, ਬਹੁਤ ਸ਼ੁਕਰੀਆ। ਹੌਸਲਾ ਵਧਾ ਦਿੰਦਾ ਜੀ, ਬੜੀ ਮਿਹਰਬਾਨੀ। ਹਾਂਜੀ ਹਾਂਜੀ, ਠੀਕ ਹੈ, ਸ਼ੁਕਰੀਆ। ਓਕੇ। ਦੇ ਇਹ ਆਪਣੀ ਆਹ ਵਾਲੀ ਟਰਾਂਸਮਿਸ਼ਨ ਦੀ ਲਾਸਟ ਕਾਲ ਸੀਗੀ। ਹਾਂਜੀ ਠੀਕ ਹੈ। ਕਾਲਾਂ ਮੈਨੂੰ ਪਤਾ ਅਜੇ ਵੀ ਬਹੁਤ ਕਰ ਰਹੇ ਆ, ਪਰ ਨਜ਼ਰੀਏ ਵਾਲੇ ਹੁਣ ਲੱਤਾਂ ਖਿੱਚਣ ਲੱਗ ਗਏ ਆ। ਉਹ ਕਾਲੇ ਪਏ ਆ ਬੜੇ ਹੀ ਜ਼ਿਆਦਾ, ਹਨਾ। ਕਹਿੰਦੇ ਆ ਲੈਣ, ਨਹੀਂ ਉਹਨਾਂ ਨੇ ਵੀ ਤਿਆਰੀ ਕੱਸੀ ਆ। ਉਹਨਾਂ ਨੇ ਗਾਣੇ ਗੁਣੇ ਵੀ ਲਾਉਣੇ ਆ ਨਾਲ, ਤੁਹਾਨੂੰ ਸੁਣਾਉਣੇ ਆ ਥੋੜੀਆਂ ਗੱਲਾਂ। ਉਹ ਕਾਲਾਂ ਨਹੀਂ ਲੈਣਗੇ, ਉਹ ਤੁਹਾਨੂੰ ਗੱਲਾਂ ਆਪਣੀਆਂ ਸੁਣਾਉਣਗੇ। ਤੇ ਗੱਲਾਂ ਅਸੀਂ ਵੀ ਬਹੁਤ ਸੁਣਾਈਆਂ ਤੇ ਸੁਣੀਆਂ ਵੀ। ਇਸ ਦੇ ਲਈ ਇਸ ਥਾਂ ਪਿਆਰ ਦੇ ਲਈ, ਡੁਲਵੇਂ ਪਿਆਰ ਦੇ ਲਈ, ਜਿੱਦਾਂ ਟਰੱਕ ਭਰ ਕੇ, ਸਮੁੰਦਰ ਭਰ ਕੇ, ਜਿੱਦਾਂ ਮਰਜ਼ੀ ਕਹਿ ਲਓ, ਵੀ ਇੰਨੇ ਪਿਆਰ ਦੇ ਲਈ ਅਸੀਂ ਤੁਹਾਡਾ ਸ਼ੁਕਰੀਆ। ਰਾਜਕਰਮੀਰ ਸਿੰਘ ਜੀ ਸਵੇਰ ਦੇ 9 ਵਜੇ ਦੇ ਲੱਗੇ ਆਪਾਂ। ਬਿਲਕੁਲ ਜੀ। ਤੇ ਹੁਣ ਵੀ ਸਰੋਤਿਆਂ ਨੂੰ ਰਿਕੁਐਸਟ ਕਰਕੇ ਹੀ ਰੁਕਣਾ ਪਿਆ ਵੀ ਇੱਕ ਵਾਰੀ ਦਮ ਲੈ ਲਈਏ। ਹਾਂਜੀ, ਨਹੀਂ ਬਾਕੀਆਂ ਨੂੰ ਵੀ ਮੌਕਾ ਮਿਲਣਾ ਹੈ। 4 ਵਜੇ ਫਿਰ ਹੁਣ ਕਾਲਾਂ ਦਾ ਸਿਲਸਿਲਾ ਦੁਬਾਰਾ ਸ਼ੁਰੂ ਕਰਿਓ ਜੀ, ਜਦੋਂ ਬਲਵਿੰਦਰ ਜੀ ਦਾ ਜਿਹੜਾ ਉਹ ਸ਼ੋਅ ਹੋਣਾ। ਤੇ ਆਉਣ ਦਿਓ, ਕੋਈ ਰੁਕਣ ਦੀ ਲੋੜ ਨਹੀਂ। ਚੱਕ ਲਿਓ ਫੱਟੇ ਉਦੋਂ ਕਾਲਾਂ ਦੇ ਕਰੇ। ਫਿਰ AM ਸਟੇਸ਼ਨਸ ਦੇ ਕੈਲੀਫੋਰਨੀਆ ਚ ਤਾਂ ਕਾਲਾਂ ਆਈਆਂ ਹੀ ਆਈਆਂ। ਤੁਸੀਂ ਦੇਖੋ ਬਹੁਤ ਹੋਰ ਹਿੱਸਿਆਂ ਦੇ ਵਿੱਚੋਂ, ਬਾਕੀ ਸੂਬਿਆਂ ਚੋਂ, ਬਾਕੀ ਸੂਬਿਆਂ ਚੋਂ, ਅਮਰੀਕਾ ਮੁਲਕ ਦੇ ਬਾਹਰੋਂ, ਸਪੇਨ ਚੋਂ, ਯੂਰਪ ਤੋਂ, ਇਟਲੀ ਤੋਂ, ਆਸਟ੍ਰੇਲੀਆ ਤੋਂ, UK ਤੋਂ ਸਵੇਰੇ ਭਾਜੀ। ਹਾਂਜੀ, ਉਹ ਕਹਿੰਦੇ ਮੈਂ ਕਿੰਨੇ ਵਾਰੀ ਟਰਾਈ ਕੀਤਾ, ਕਹਿੰਦੇ ਮੈਨੂੰ ਮੇਰਾ ਮਸਾ ਹੀ ਮਿਲਿਆ। ਹਾਂਜੀ, ਔਰ ਤੁਸੀਂ ਦੇਖੋ ਵੀ ਸਰੋਤਿਆਂ ਦੀ ਜਿਹੜੀ ਤਾਂਘ ਆ ਉਹਦੇ ਸਦਕੇ ਜਾਈਏ, ਦੂਜੀ ਵਾਰ, ਤੀਜੀ ਵਾਰ ਆਪਣੇ ਦਿਲ ਦੇ ਵਲਵਲੇ ਸਾਂਝੇ ਕਰਦੇ। ਕਿੰਨੇ ਸਰੋਤੇ ਆਏ ਨੇ, ਦੇਖੋ ਜਿਨ੍ਹਾਂ ਦਾ ਦਿਲ ਕਰਦਾ ਵਾਰ-ਵਾਰ। ਬਾਕੀ ਜਿਹੜਾ ਉਹ ਜ਼ਰੂਰ ਧੰਨਵਾਦ ਆ। ਹਾਂਜੀ, ਪ੍ਰੋਗਰਾਮ ਜੇ ਤੁਸੀਂ ਕੋਈ ਨਵੇਂ ਚਾਹੁੰਦੇ ਆ, ਹਾਂਜੀ, ਉਹ ਫੀਡਬੈਕ ਵੀ ਦਿਓ ਜ਼ਰੂਰ। ਦੱਸਿਓ ਵੀ ਕਿੱਥੇ ਜਿਹੜਾ ਉਹ ਹੋਰ ਨਵੀਆਂ ਚੀਜ਼ਾਂ ਜਿਹੜੀਆਂ ਆਪਾਂ ਕਰ ਸਕਦੇ ਆ, ਤਾਂ ਜੋ ਆਪਾਂ ਤੁਹਾਡੇ ਨਾਲ ਇੱਕ ਮੁਕੰਮਲ ਜਿਹੜਾ ਉਹ ਰੇਡੀਓ ਵਾ ਹਰ ਇੱਕ ਪਾਸਿਓਂ ਉਸ ਨੂੰ ਦੇਖੋ। ਪੂਰਾ ਤੇ ਸੰਪੂਰਨ ਤਾਂ ਗੁਰੂ ਹੀ ਆ। ਅਸੀਂ ਇਹ ਆ ਵੀ ਉਹਦੇ ਆਸ਼ੀਰਵਾਦ ਦੇ ਨਾਲ ਜੋ ਮੈਕਸਿਮਮ ਆਪਣੀ ਕਮਿਊਨਿਟੀ ਲਈ ਕਰ ਸਕਦੇ ਆ, ਉਹ ਆਪਾਂ ਜਿਹੜਾ ਉਹ ਕਰੀਏ। ਉਹ ਪ੍ਰਮਾਤਮਾ ਬਲ ਬਖਸ਼ੇ। ਆਪਣੀਆਂ ਅਰਦਾਸਾਂ 'ਚ, ਆਪਣੀਆਂ ਅਸੀਸਾਂ 'ਚ, ਆਪਣੇ ਚੜ੍ਹਦੀ ਕਲਾ ਦੀਆਂ ਅਰਦਾਸਾਂ 'ਚ ਜਿਹੜਾ ਉਹ ਸਾਨੂੰ ਜ਼ਰੂਰ ਯਾਦ ਰੱਖਿਓ, ਸ਼ਾਮਲ ਰੱਖਿਓ, ਤਾਂ ਜੋ ਇਦਾਂ ਹੀ ਪ੍ਰਮਾਤਮਾ ਜਿਹੜਾ ਉਹ ਇਹ ਸੇਵਾਵਾਂ ਜਿਹੜੀਆਂ ਉਹ ਲੈਂਦਾ ਰਵੇ। ਤੇ ਬਸ ਇਹੀ ਆ, ਇੰਨੀਆਂ ਗੱਲਾਂ ਦੇ ਨਾਲ ਮਸੂਦ ਜੀ, ਪ੍ਰਵੀਨ ਜੀ, ਲਈਏ ਆਪਾਂ ਇਜਾਜ਼ਤ। ਤੇ ਫਿਰ ਰਾਤ ਨੂੰ ਹੀ ਹੋਣਾ। ਹਾਂ, ਨਹੀਂ ਇੱਥੇ ਹੀ ਆਪਾਂ ਕਿਹੜਾ ਚੱਲਨੇ ਆ ਕਿਤੇ। ਤੇ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਸਭ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।